ਨਾ ਤੁਸੀਂ ਅੰਦਰ ਨਹੀਂ ਜਾ ਸਕਦੇ डिस्क्रिप्शन आई मुनीश एग्जामिनेशन डिस्क्रिप्शन आई नहीं और कोई भी बंदा अंदर नहीं जा सकता। पेपर थोड़ा दे रहे हैं ਤੁਸੀਂ ਚੈੱਕ अंदर की कर रहे हैं तुम ਚੈੱਕ ਕਰੋ ਸਰ अंदर करने नहीं अंदरों ਅੰਦਰੋਂ ਆਏ ਤੁਸੀਂ ਦੋਸਤੋ ਇਸ ਤਰ੍ਹਾਂ ਵਾ ਇਸ ਵੇਲੇ ਅਸੀਂ ਤੁਹਾਡੀ ਵੀਡੀਓ ਬਣੀ ਕਿਤੇ ਜਾਣਾ ਦੋਸਤੋ ਇਸ ਵਕਤ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਬਾਬੇ ਬਕਾਲੇ ਵਿਖੇ ਖੜੇ ਆ ਜੀ ਔਰ ਸਾਨੂੰ ਇਹ ਇਨਫੋਰਮੇਸ਼ਨ ਪੁਖਤਾ ਇਨਫੋਰਮੇਸ਼ਨ ਉਹ ਚਾਰਟ ਲਿਆਓ ਕਿੱਥੇ ਆ ਉਹ ਮੇਰਾ ਚਾਰਟ ਲੈ ਕੇ ਆਓ ਕਿੱਥੇ ਆ ਇਸ ਸੈਂਟਰ ਦੇ ਅੰਦਰ ਜਿਹੜਾ ਸ਼ਹਿਰੀ ਕਲਸੀ ਹੈ ਐਮਐਲਏ ਬਟਾਲੇ ਦਾ ਉਹ ਇੱਥੇ ਆਪਣੇ ਨਾਮ ਦੇ ਹੇਠ ਇੱਕ ਫਰਜ਼ੀ ਬੰਦੇ ਨੂੰ ਅੰਦਰ ਪੇਪਰ ਦਵਾ ਰਿਹਾ ਵਾ ਅਸੀਂ ਅੰਦਰੋਂ ਫਲਾਈਂਗ ਸਕੁਆਡ ਬੁਲਾ ਲਈ ਆ ਚੰਡੀਗੜ੍ਹ ਤੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਫਲਾਈਂਗ ਸਕੁਆਡ ਆ ਚੁੱਕੀ ਹੈ ਔਰ ਸਾਡੇ ਕੋਲ ਪੂਰੀ ਪੁਖਤਾ ਇਨਫੋਰਮੇਸ਼ਨ ਆ ਤਾਈਓ ਅਸੀਂ ਇਹਨਾਂ ਨੂੰ ਰੋਕਿਆ ਬਟਾਲੇ ਦੇ ਨਿਕਲੇ ਨੇ ਅੰਦਰੋਂ ਆਏ ਨੇ ਇਹ ਕਹਿੰਦੇ ਨੇ ਮੈਂ ਹਰਪ੍ਰੀਤ ਸਿੰਘ ਆ ਸਾਡੇ ਕੋਲ ਪੂਰੀ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪ੍ਰੋਪਰ ਇਨਫੋਰਮੇਸ਼ਨ ਹੈ ਜਿਸ ਹਿਸਾਬ ਦੇ ਨਾਲ ਜਿਹੜਾ ਅਮਨ ਸ਼ੇਰ ਸਿੰਘ ਉਰਫ ਸ਼ਹਿਰੀ ਕਲਸੀ ਐਮਐਲਏ ਬਟਾਲਾ ਪੁੱਤਰ ਮਨੋਹਰ ਸਿੰਘ ਮਾਤਾ ਬਲਬੀਰ ਕੌਰ ਇਹਦਾ ਰੋਲ ਨੰਬਰ ਅੱਜ ਦੇ ਸੈਂਟਰ ਅੰਗਰੇਜ਼ੀ ਦਾ ਟੈਸਟ ਹੈ ਇੱਥੇ 2023 7019 701797 ਮੈਂ ਦੁਬਾਰਾ ਰਿਪੀਟ ਕਰ ਦਿੰਦਾ 2023 701797 ਬਲਕਿ ਐਕਚੁਅਲੀ ਇਹਦੀ ਵਾਈਫ ਵੀ ਪੇਪਰ ਦੇ ਰਹੀ ਅੰਦਰ ਕਿਉਂਕਿ ਉਹ ਲੇਡੀ ਆ ਲੜਕੀ ਆ ਮੈਂ ਉਹਦੇ ਬਾਰੇ ਬਹੁਤ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ ਪਰ ਫਿਰ ਵੀ ਉਹਦਾ ਰੋਲ ਨੰਬਰ ਹੈਗਾ ਵਾ 2023 701786 ਰਾਜਵੀਰ ਕੌਰ ਡਾਟਰ ਆਫ ਮਨੋਹਰ ਸਿੰਘ ਮਦਰ ਉਹਦੀ ਦਾ ਨਾਮ ਹੈਗਾ ਮਨਜੀਤ ਕੌਰ ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਹੈ ਇਨਫੋਰਮੇਸ਼ਨ ਇਹ ਰੋਲ ਨੰਬਰਸ ਉਹਨਾਂ ਨੂੰ ਇਸ਼ੂ ਹੋਏ ਨੇ ਪਰੰਤੂ ਪੇਪਰ ਕੋਈ ਹੋਰ ਅੰਦਰ ਦੇ ਰਿਹਾ ਵਾ ਇਹ ਬਹੁਤ ਵੱਡਾ ਇੱਕ ਡੇਂਜਰਸ ਇਸ਼ੂ ਆ ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਜਿਹੜੀ ਆ ਉਹ ਪਹੁੰਚ ਚੁੱਕੀ ਆ ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਉਹਦੀ ਜਿਹੜਾ ਨੇ ਚੈਕਿੰਗ ਕਰਨੀ ਉਹ ਅੰਦਰ ਜਾ ਚੁੱਕੇ ਆ ਹੁਣ ਸਿਰਫ ਰੌਲਾ ਇਹ ਆ ਕਿ ਦੇਖਣਾ ਵਾ ਕਿ ਅਗਰ ਸ਼ਹਿਰੀ ਕਲਸੀ ਐਮਐਲਏ ਹੈਗਾ ਪੇਪਰ ਦੇ ਰਿਹਾ ਤੇ ਉਹ ਇੱਥੋਂ ਗੇਟ ਤੋਂ ਨਿਕਲੂਗਾ ਨਾ ਅਸੀਂ ਰਵਾਂਗੇ ਇੱਥੇ ਇੱਕ ਮਿੰਟ ਜੀ ਇਸ ਵੇਲੇ ਸ਼ਹਿਰੀ ਕਲਸੀ ਜਿਹੜਾ ਵਾ ਉਹ ਬਟਾਲੇ ਦੇ ਐਮਐਲਏ ਫਲੈਟ ਨੰਬਰ 34 ਦੇ ਵਿੱਚ ਬੈਠਾ ਵਾ ਕੁਝ ਮਿਨਿਸਟਰਸ ਨੂੰ ਮਿਲਣ ਗਿਆ ਸੀਗਾ ਔਰ ਸੈਕਟਰ 4 ਦਾ ਐਮਐਲਏ ਐਮਐਲਏ ਗਿਆ ਹੋਇਆ ਅੰਦਰ ਟੀਮ ਗਈ ਆ ਅੰਦਰ ਟੀਮ ਗਈ ਹੋਈ ਆ ਇਹ ਡਿਸਟਰਬ ਕਰ ਰਹੇ ਦੈਟ ਮੀਨਸ ਇਨ ਟਰਸਟਡ ਪਾਰਟੀ ਅਸਲ ਵਿੱਚ ਸ਼ਹਿਰੀ ਕਲਸੀ ਚੰਡੀਗੜ੍ਹ ਹੈ ਇਸ ਵੇਲੇ ਹੁਣ ਦੇਖਣਾ ਹੈ ਕਿ ਸ਼ਹਿਰੀ ਕਲਸੀ ਦੀ ਜਗ੍ਹਾ ਤੇ ਕੌਣ ਪੇਪਰ ਦੇ ਰਿਹਾ ਇਹਦੀ ਪੂਰੀ ਚੈਕਿੰਗ ਕਰਨ ਲਈ ਪਿਛਲੇ ਤਿੰਨ ਪੇਪਰ ਪਿਛਲੇ ਤਿੰਨ ਪੇਪਰ ਰਿਕਾਰਡ ਚੁੱਕ ਕਰੋ ਪਿਛਲੇ ਤਿੰਨ ਆ ਮੇਰਾ ਮਾਈਕ ਲੈ ਕੇ ਆਇਓ ਤੁਸੀਂ ਕਰਦੇ ਚੈੱਕ ਆ ਇੱਕ ਮੇਰਾ ਮਾਈਕ ਲੈ ਕੇ ਇਹ ਪਿਛਲੇ ਤਿੰਨ ਪੇਪਰ ਸ਼ਹਿਰੀ ਕਲਸੀ ਐਮਐਲਏ ਜਿਹੜਾ ਉਹ ਆਪਣੇ ਪ੍ਰੋਕਸੀ ਤੋਂ ਦਵਾ ਚੁੱਕਾ ਵਾ ਤੇ ਚੌਥਾ ਪੇਪਰ ਅੰਗਰੇਜ਼ੀ ਦਾ ਚੱਲ ਰਿਹਾ ਵਾ ਇਹ ਤੁਹਾਡਾ ਭਲੇਖਾ ਜੀ ਚੈੱਕ ਕਰੋ ਸਰ ਤੁਹਾਨੂੰ ਪਤਾ ਨਾ ਤੁਹਾਨੂੰ ਪਤਾ ਤੁਸੀਂ ਚੈੱਕ ਕਰੋ ਇਹਦਾ ਮਤਲਬ ਤੁਹਾਨੂੰ ਪਤਾ ਵਾ ਨਾ ਮੇਰੀ ਗੱਲ ਸੁਣੋ ਤੁਸੀਂ ਸ਼ਹਿਰੀ ਕਲਸੀ ਦੇ ਕੀ ਲੱਗਦੇ ਹੋ ਦੱਸੋ ਮੈਨੂੰ ਤੁਸੀਂ ਦੋਸਤ ਹੋ ਉਹਦੇ ਮੈਂ ਸਰ ਦੋਸਤ ਹਾਂ ਤੁਹਾਨੂੰ ਪਤਾ ਨਾ ਫਿਰ ਤੁਸੀਂ ਨਾ ਕੌਨਫੀਡੈਂਸ ਨਾਲ ਕਹਿ ਰਹੇ ਹੋ ਤੁਹਾਨੂੰ ਕਹਿ ਰਹੇ ਹੋ ਪੇਪਰ ਦੇ ਤੁਸੀਂ confidence- ਮੈਂ ਆਪਣੀ ਗੱਲ ਕਹਿ ਰਿਹਾ ਸਰ ਨਹੀਂ ਮੈਂ ਅੰਦਰ ਕਹਿ ਰਿਹਾ ਅੰਦਰ ਕੌਣ ਬੈਠਾ ਸਰ ਮੇਰੀ ਦੇਖੋ ਮੈਂ ਉਲਝਣਾ ਨਹੀਂ ਚਾਹੁੰਦਾ ਇਸ਼ੂ ਬਹੁਤ ਵੱਡਾ ਜੀ ਇਸ਼ੂ ਬਹੁਤ ਵੱਡਾ ਵਾ ਕਿ ਆਹ ਸਕੂਲ ਆ 12ਵੀਂ ਦਾ ਪੇਪਰ ਓਪਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਉੱਥੇ ਸ਼ਹਿਰੀ ਕਲਸੀ ਦਾ ਅੰਦਰ ਪ੍ਰੋਕਸੀ ਫਰਜ਼ੀ ਬੰਦਾ ਬੈਠਾ ਤਾਂ ਉਹਦੀ ਵਾਈਫ ਦਾ ਵੀ ਕੋਈ ਨਾ ਕੋਈ ਲੇਕਿਨ ਮਾਈਕ ਲਾਓ ਲੱਗ ਗਿਆ ਇੱਕ ਵਾਰੀ ਮਨੀਸ਼ ਆਪਣਾ ਲੱਗਿਆ ਹੋਇਆ ਟਾਈਟਲ ਹਾਂ ਦੁਬਾਰਾ ਲੈ ਲਾ ਟਾਈਟਲ ਲਾ ਉਹਦੇ ਤੇ ਜਾ ਕੇ ਜਸਟ ਹੋਲਡ ਔਨ ਕੋਈ ਗੱਲ ਨਹੀਂ ਗੋ ਟੂ ਦਾ ਮੈਸੇਜ ਉਹਨੂੰ ਕਰ ਲਾ ਡਿਸਕ੍ਰਿਪਸ਼ਨ ਐਡ ਕਰ ਸਕਦਾ ਕਿ ਨਹੀਂ ਚਲਦੀ ਤੇ ਆਲ ਰਾਈਟ ਦੋਸਤੋ ਇੱਕ ਵਾਰ ਮੈਂ ਫਿਰ ਐਕਸਪਲੇਨ ਕਰਨਾ ਚਾਹੁੰਦਾ ਵਾਂ ਕਿ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈ ਅਸੀਂ ਖੜੇ ਆ ਬਾਬਾ ਬਕਾਲਾ ਇਸ ਜਿਹੜਾ ਸੈਂਟਰ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸੈਂਟਰ ਹੈ ਇੱਥੇ ਇਮਤਿਹਾਨਾਂ ਦਾ 12ਵੀਂ ਦੇ ਇਮਤਿਹਾਨ ਹੋ ਰਹੇ ਨੇ ਓਪਨ ਜਿਹੜਾ ਇਮਤਿਹਾਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਉਹਦੇ ਵਿੱਚ ਸ਼ਹਿਰੀ ਕਲਸੀ ਜਿਹੜਾ ਐਮਐਲਏ ਬਟਾਲਾ ਵਾ ਉਹਨੇ ਫਰਜ਼ੀ ਬੰਦਾ ਬਿਠਾਇਆ ਹੋਇਆ 3 ਪੇਪਰ ਪਹਿਲਾਂ ਉਹ ਦੇ ਚੁੱਕਾ ਇਸੇ ਹੀ ਸੈਂਟਰ ਦੇ ਵਿੱਚ ਅੰਦਰ ਉਹਦਾ ਰੋਲ ਨੰਬਰ ਅਗਰ ਤੁਸੀਂ ਦੇਖਣਾ ਚਾਹੁੰਦੇ ਫਿਰ ਦੁਬਾਰਾ ਬੜੇ ਬਰੀਕੀ ਦੇ ਨਾਲ ਦੇਖ ਲਓ ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ ਰੋਲ ਨੰਬਰ ਉਹਦਾ ਹੈਗਾ ਜੀ
2023-701-797 ਮਾਤਾ ਦਾ ਨਾਮ ਬਲਬੀਰ ਕੌਰ। ਵੈਸੇ ਉਹਦੀ ਵਾਈਫ ਵੀ ਪੇਪਰ ਅੰਦਰ ਪ੍ਰੋਕਸੀ ਮੇਰੇ ਖਿਆਲ ਦੇ ਰਹੀ ਹੈਗੀ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਹੋਈ ਹੈ, ਉਹ ਵੀਡੀਓਗ੍ਰਾਫੀ ਕਰ ਰਹੇ ਨੇ। ਹੁਣ ਦੇਖਣਾ ਹੈ ਕਿ ਸਰਕਾਰ ਕਹਿੰਦੀ ਨਾ ਦਿੱਲੀ ਮਾਡਲ ਐਜੂਕੇਸ਼ਨ ਦਾ, ਦਿੱਲੀ ਮਾਡਲ ਅੱਜ ਦਿੱਲੀ ਮਾਡਲ ਹੀ ਦਿਖਾਉਣ ਆਏ ਆ ਤੁਹਾਨੂੰ। ਤੇ ਅਸੀਂ ਇੰਤਜ਼ਾਰ ਕਰਾਂਗੇ ਕਿ ਅਗਰ ਸ਼ੈਰੀਕਲਸੀ ਇੱਥੇ ਰੋਲ ਨੰਬਰ ਹੈਗਾ ਵਾ, ਅੰਗਰੇਜ਼ੀ ਦਾ ਪੇਪਰ ਆ, ਉਹ ਤੇ ਉਹਦੀ ਵਾਈਫ ਅੰਦਰ ਹੋਣਗੇ ਤੇ ਫਿਰ ਬਾਹਰ ਵੀ ਆਉਣਗੇ। ਪਰੰਤੂ ਸ਼ੈਰੀਕਲਸੀ ਇਸ ਵਕਤ ਹੈਗਾ ਵਾ ਚੰਡੀਗੜ੍ਹ ਦੇ MLA ਫਲੈਟ ਨੰਬਰ 34 'ਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਿਆ ਉੱਥੇ ਜਾ ਕੇ, ਔਰ ਉੱਥੇ ਕੰਮਕਾਰ ਕਰਕੇ ਉਹ MLA ਫਲੈਟ 34 ਸੈਕਟਰ 4 ਚੰਡੀਗੜ੍ਹ ਵਿੱਚ ਇਸ ਵੇਲੇ ਉੱਥੇ ਉਹਦੀ ਜਗ੍ਹਾ ਦੇ ਉੱਤੇ ਕੋਈ ਅੰਦਰ ਪ੍ਰੋਕਸੀ। ਉਹਦੀ ਵਾਈਫ ਦਾ ਨਾਮ ਹੈਗਾ ਰਾਜਵੀਰ ਕੌਰ, ਉਹਦਾ ਰੋਲ ਨੰਬਰ ਹੈਗਾ 2023-701-786। ਉਹਦਾ ਵੀ ਪਿਤਾ ਦਾ ਨਾਮ ਮਨੋਹਰ ਸਿੰਘ ਹੈ, ਮਾਤਾ ਦਾ ਨਾਮ ਮਨਜੀਤ ਕੌਰ ਹੈ। ਇਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਨ ਤੋਂ ਬਾਅਦ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਜਿਹੜੇ ਚੇਅਰਪਰਸਨ ਨੇ ਮੈਡਮ ਬੇਦੀ, ਪਹਿਲਾਂ ਉਹਨਾਂ ਨੂੰ ਈਮੇਲ ਕੀਤੀ, ਪਹਿਲਾਂ ਸਾਰੀ ਇਨਫੋਰਮੇਸ਼ਨ ਇਕੱਠੀ ਕੀਤੀ, ਉਹਨਾਂ ਨੂੰ ਈਮੇਲ ਕੀਤੀ। ਉਸ ਤੋਂ ਬਾਅਦ ਉਹਨਾਂ ਨੂੰ ਸ਼ਿਕਾਇਤ ਕਰਕੇ ਇੱਕ ਫਲਾਈਂਗ ਸਕੁਆਡ 3 ਮੈਂਬਰਸ ਦੀ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਆ। ਹੁਣ ਸਿਰਫ ਦੇਖਣਾ ਹੈ ਕਿ ਫਲਾਈਂਗ ਸਕੁਆਡ ਪੰਜਾਬ ਸਰਕਾਰ ਦੀ ਜਿਹੜੇ ਨਕਲ ਮਾਰਦੇ ਨੇ, ਫਰਜ਼ੀਵਾੜਾ ਕਰਦੇ ਨੇ, ਝੂਠੇ ਨੇ, ਅਖੌਤੀ ਦਿੱਲੀ ਮਾਡਲ ਪੇਸ਼ ਕਰਦੇ ਨੇ। ਹੁਣ ਦੇਖਣਾ ਇਹ ਆ ਕਿ ਅੱਜ ਇਹਨਾਂ ਦਾ ਦਿੱਲੀ ਮਾਡਲ ਕਿੱਥੇ ਸਾਬਤ ਹੁੰਦਾ ਵਾ। ਥੋੜਾ ਇੰਤਜ਼ਾਰ ਮੈਂ ਸਭ ਨੂੰ ਕਹੂੰਗਾ, ਵਰਲਡ ਵਾਈਡ ਜਿੰਨੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਫੇਸਬੁੱਕ ਲਾਈਵ ਦੇ ਉੱਤੇ, ਕਿਰਪਾ ਕਰਕੇ ਜੁੜੇ ਰਹਿਣਾ। ਇੰਪੋਰਟੈਂਟ ਮਸਲਾ ਵਾ, 3:30 ਦਾ ਟਾਈਮ ਹੈ। ਬੜਾ ਸੋਚ ਵਿਚਾਰ ਕੇ ਅਸੀਂ ਅੰਦਰ ਸਾਰਾ ਚੈਕਿੰਗ ਕਰਵਾਈ ਆ। ਅੰਦਰ ਫਲਾਈਂਗ ਸਕੁਆਡ ਜਿਹੜੀ ਅੰਦਰ ਗਈ ਹੋਈ ਆ, ਹੁਣ ਪਤਾ ਲੱਗ ਜਾਏਗਾ ਫਲਾਈਂਗ ਸਕੁਆਡ ਜਦੋਂ ਬਾਹਰ ਆਉਂਦੀ ਆ। ਕੁਝ ਬੰਦੇ ਇੱਥੇ ਵਿਗਨ ਪਾਉਣ ਵਾਸਤੇ ਆਏ ਸੀਗੇ, ਸ਼ਹਿਰੀ ਅੰਦਰੋਂ ਨਿਕਲੇ ਨੇ। ਆ ਜਿਹੜਾ ਬੰਦਾ ਇੱਕ ਸਰਦਾਰ ਜੀ ਮੇਰੇ ਨਾਲ ਤੁਹਾਡੇ ਇਸ ਪਿੱਛੇ ਜਾਊਗਾ ਸਕਰੀਨ ਤੇ ਆ, ਇਹ ਹਰਪ੍ਰੀਤ ਸਿੰਘ ਆ। ਇਹ ਬੜਾ ਤਰਲੋ ਮੱਛੀ ਹੋ ਰਿਹਾ ਵਾ ਕਿ ਚੈਕਿੰਗ ਕਰਾ ਲਓ, ਅੰਦਰ ਕੋਈ ਨਹੀਂਗਾ। ਇਹਦਾ ਮਤਲਬ ਕੁਛ ਨਾ ਕੁਛ ਦਾਲ ਵਿੱਚ ਕਾਲਾ ਵਾ। ਆ ਸਾਰੇ ਅਸੀਂ ਇੱਥੇ ਇਸ ਵਕਤ ਗੇਟ ਦੇ ਉੱਤੇ ਤਾਇਨਾਤ ਆ, ਔਰ ਵੀ ਕੈਨ ਡੂ ਲਾਈਵ ਅਗੇਨ ਦੈਨ ਸਡਨਲੀ ਸ਼ੁੱਡ ਵੀ ਡੂ ਦੈਟ। ਤੁਹਾਨੂੰ ਥੋੜਾ ਅਪਡੇਟ ਦਿੰਦੇ ਰਵਾਂ। ਕਿਰਪਾ ਕਰਕੇ ਸਾਡੇ ਲਾਈਵ ਦਾ ਮੌਕੇ ਦੇ ਉੱਤੇ ਧਿਆਨ ਰੱਖਣਾ, ਇੰਤਜ਼ਾਰ ਕਰਦੇ ਰਹਿਣਾ। ਧੰਨਵਾਦ। ਸੁਖਪਾਲ ਸਿੰਘ ਖਹਿਰਾ, ਬਾਬਾ ਬਕਾਲਾ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ, ਜਿਹੜਾ 12ਵੀਂ ਦਾ +2 ਦਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਓਪਨ ਇਮਤਿਹਾਨ ਦਾ ਸੈਂਟਰ, ਜਿੱਥੇ MLA ਸ਼ੇਰੀ ਕਲਸੀ ਬਟਾਲੇ ਦਾ ਬੈਠਾ ਚੰਡੀਗੜ੍ਹ ਆ। ਇਮਤਿਹਾਨ ਕੋਈ ਫਰਜ਼ੀ ਬੰਦਾ ਦੇ ਰਿਹਾ। ਆ ਇਹਨਾਂ ਦੀ ਦਿੱਲੀ ਦੀ ਕਰਤੂਤ ਹੈ ਤੇ ਆ ਇਹਨਾਂ ਦਾ ਦਿੱਲੀ ਦਾ ਮਾਡਲ ਹੈ। ਸਾਡੇ ਨਾਲ ਬਣੇ ਰਹੋ, ਮੈਂ ਤੁਹਾਨੂੰ ਤੁਰੰਤ ਫਿਰ ਦੁਬਾਰਾ ਲਾਈਵ ਅਪਡੇਟ ਕਰੂੰਗਾ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਨਾ ਤੁਸੀਂ ਅੰਦਰ ਨਹੀਂ ਜਾ ਸਕਦੇ। ਡਿਸਕ੍ਰਿਪਸ਼ਨ ਆਈ ਮੁਨੀਸ਼ ਨਾਲ ਦੇ ਐਗਜ਼ਾਮੀਨੇਸ਼ਨ ਮੁਨੀਸ਼ ਡਿਸਕ੍ਰਿਪਸ਼ਨ ਆਈ ਨਹੀਂ, ਔਰ ਕੋਈ ਵੀ ਬੰਦਾ ਅੰਦਰ ਨਹੀਂ ਜਾ ਸਕਦਾ। ਪੇਪਰ ਥੋੜਾ ਦੇ ਰਿਹਾ ਮੈਂ, ਤੁਸੀਂ ਚੈੱਕ ਅੰਦਰ ਕੀ ਕਰ ਰਹੇ ਹੋ ਤੁਸੀਂ? ਚੈੱਕ ਕਰੋ ਸਰ। ਅੰਦਰ ਕਰਨਾ ਨਹੀਂ ਅੰਦਰੋਂ ਆਏ ਤੁਸੀਂ। ਦੋਸਤੋ ਇਸ ਤਰ੍ਹਾਂ ਵਾ, ਇਸ ਵੇਲੇ ਅਸੀਂ ਤੁਹਾਡੀ ਵੀਡੀਓ ਬਣੀ ਹੋਈ ਹੈ। ਦੋਸਤੋ ਇਸ ਵਕਤ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਬਾਬੇ ਬਕਾਲੇ ਵਿਖੇ ਖੜੇ ਆ ਜੀ। ਔਰ ਸਾਨੂੰ ਇਹ ਇਨਫੋਰਮੇਸ਼ਨ, ਪੁਖਤਾ ਇਨਫੋਰਮੇਸ਼ਨ, ਉਹ ਚਾਰਟ ਲਿਆਓ ਕਿੱਥੇ ਆ, ਉਹ ਮੇਰਾ ਚਾਰਟ ਲੈ ਕੇ ਆਓ ਕਿੱਥੇ ਆ। ਇਸ ਸੈਂਟਰ ਦੇ ਅੰਦਰ ਜਿਹੜਾ ਸ਼ਹਿਰੀ ਕਲਸੀ ਹੈ MLA ਬਟਾਲੇ ਦਾ, ਉਹ ਇੱਥੇ ਆਪਣੇ ਨਾਮ ਦੇ ਹੇਠ ਇੱਕ ਫਰਜ਼ੀ ਬੰਦੇ ਨੂੰ ਅੰਦਰ ਪੇਪਰ ਦਵਾ ਰਿਹਾ ਵਾ। ਅਸੀਂ ਅੰਦਰੋਂ ਫਲਾਈਂਗ ਸਕੁਆਡ ਬੁਲਾ ਲਈ ਆ। ਚੰਡੀਗੜ੍ਹ ਤੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਫਲਾਈਂਗ ਸਕੁਆਡ ਆ ਚੁੱਕੀ ਹੈ, ਔਰ ਸਾਡੇ ਕੋਲ ਪੂਰੀ ਪੁਖਤਾ ਇਨਫੋਰਮੇਸ਼ਨ ਆ। ਤਾਈਓ ਅਸੀਂ ਇਹਨਾਂ ਨੂੰ ਰੋਕਿਆ। ਬਟਾਲੇ ਦੇ ਨਿਕਲੇ ਨੇ, ਅੰਦਰੋਂ ਆਏ ਨੇ। ਇਹ ਕਹਿੰਦੇ ਨੇ ਮੈਂ ਹਰਪ੍ਰੀਤ ਸਿੰਘ ਆ। ਸਾਡੇ ਕੋਲ ਪੂਰੀ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪ੍ਰੋਪਰ ਇਨਫੋਰਮੇਸ਼ਨ ਹੈ, ਜਿਸ ਹਿਸਾਬ ਦੇ ਨਾਲ ਜਿਹੜਾ ਅਮਨ ਸ਼ੇਰ ਸਿੰਘ ਉਰਫ ਸ਼ਹਿਰੀ ਕਲਸੀ MLA ਬਟਾਲਾ, ਪੁੱਤਰ ਮਨੋਹਰ ਸਿੰਘ, ਮਾਤਾ ਬਲਬੀਰ ਕੌਰ, ਇਹਦਾ ਰੋਲ ਨੰਬਰ ਅੱਜ ਦੇ ਸੈਂਟਰ ਅੰਗਰੇਜ਼ੀ ਦਾ ਟੈਸਟ ਹੈ ਇੱਥੇ 2023-701-797। ਮੈਂ ਦੁਬਾਰਾ ਰਿਪੀਟ ਕਰ ਦਿੰਦਾ 2023-701-797। ਬਲਕਿ ਐਕਚੁਅਲੀ ਇਹਦੀ ਵਾਈਫ ਵੀ ਪੇਪਰ ਦੇ ਰਹੀ ਅੰਦਰ, ਕਿਉਂਕਿ ਉਹ ਲੇਡੀ ਆ, ਲੜਕੀ ਆ। ਮੈਂ ਉਹਦੇ ਬਾਰੇ ਬਹੁਤ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਪਰ ਫਿਰ ਵੀ ਉਹਦਾ ਰੋਲ ਨੰਬਰ ਹੈਗਾ ਵਾ 2023-701-786। ਰਾਜਵੀਰ ਕੌਰ ਡਾਟਰ ਆਫ ਮਨੋਹਰ ਸਿੰਘ, ਮਦਰ ਉਹਦੀ ਦਾ ਨਾਮ ਹੈਗਾ ਮਨਜੀਤ ਕੌਰ। ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਹੈ ਇਨਫੋਰਮੇਸ਼ਨ, ਇਹ ਰੋਲ ਨੰਬਰਸ ਉਹਨਾਂ ਨੂੰ ਇਸ਼ੂ ਹੋਏ ਨੇ, ਪਰੰਤੂ ਪੇਪਰ ਕੋਈ ਹੋਰ ਅੰਦਰ ਦੇ ਰਿਹਾ ਵਾ। ਇਹ ਬਹੁਤ ਵੱਡਾ ਇੱਕ ਡੇਂਜਰਸ ਇਸ਼ੂ ਆ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਜਿਹੜੀ ਆ ਉਹ ਪਹੁੰਚ ਚੁੱਕੀ ਆ।
ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਉਹਦੀ ਜਿਹੜਾ ਨੇ ਚੈਕਿੰਗ ਕਰਨੀ ਉਹ ਅੰਦਰ ਜਾ ਚੁੱਕੇ ਆ। ਹੁਣ ਸਿਰਫ ਰੌਲਾ ਇਹ ਆ ਕਿ ਦੇਖਣਾ ਵਾ ਕਿ ਅਗਰ ਸ਼ਹਿਰੀ ਕਲਸੀ ਐਮਐਲਏ ਹੈਗਾ ਪੇਪਰ ਦੇ ਰਿਹਾ ਤੇ ਉਹ ਇਥੋਂ ਗੇਟ ਤੋਂ ਨਿਕਲੂਗਾ ਨਾ, ਅਸੀਂ ਰਵਾਂਗੇ ਇੱਥੇ। ਇੱਕ ਮਿੰਟ ਜੀ, ਇਸ ਵੇਲੇ ਸ਼ਹਿਰੀ ਕਲਸੀ ਜਿਹੜਾ ਵਾ ਉਹ ਬਟਾਲੇ ਦੇ ਐਮਐਲਏ ਫਲੈਟ ਨੰਬਰ 34 ਦੇ ਵਿੱਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਣ ਗਿਆ ਸੀਗਾ ਔਰ ਸੈਕਟਰ 4 ਦਾ ਐਮਐਲਏ ਐਮਐਲਏ ਗਿਆ ਹੋਇਆ ਅੰਦਰ ਟੀਮ ਗਈ ਆ, ਅੰਦਰ ਟੀਮ ਗਈ ਹੋਈ ਆ। ਇਹ ਡਿਸਟਰਬ ਕਰ ਰਹੇ ਦੈਟ ਮੀਨਸ ਇਨ ਟਰਸਟਡ ਪਾਰਟੀ। ਅਸਲ ਵਿੱਚ ਸ਼ਹਿਰੀ ਕਲਸੀ ਚੰਡੀਗੜ੍ਹ ਹੈ ਇਸ ਵੇਲੇ। ਹੁਣ ਦੇਖਣਾ ਹੈ ਕਿ ਸ਼ਹਿਰੀ ਕਲਸੀ ਦੀ ਜਗ੍ਹਾ ਤੇ ਕੌਣ ਪੇਪਰ ਦੇ ਰਿਹਾ, ਇਹਦੀ ਪੂਰੀ ਚੈਕਿੰਗ ਕਰਨ ਲਈ ਪਿਛਲੇ 3 ਪੇਪਰ ਪਿਛਲੇ ਤਿੰਨ ਪੇਪਰ ਰਿਕਵੈਸਟ ਚੁੱਕ ਕਰੋ ਸਰ। ਪਿਛਲੇ 3 ਆ ਮੇਰਾ ਮਾਈਕ ਲੈ ਕੇ ਆਇਓ, ਤੁਸੀਂ ਕਰਦੇ ਚੈੱਕ। ਆ ਇੱਕ ਮੇਰਾ ਮਾਈਕ ਲੈ ਕੇ ਆਓ। ਇਹ ਪਿਛਲੇ 3 ਪੇਪਰ ਸ਼ਹਿਰੀ ਕਲਸੀ ਐਮਐਲਏ ਜਿਹੜਾ ਉਹ ਆਪਣੇ ਪ੍ਰੋਕਸੀ ਤੋਂ ਦਵਾ ਚੁੱਕਾ ਵਾ। ਤੇ ਚੌਥਾ ਪੇਪਰ ਅੰਗਰੇਜ਼ੀ ਦਾ ਚੱਲ ਰਿਹਾ ਵਾ। ਇਹ ਤੁਹਾਡਾ ਭਲੇਖਾ ਜੀ, ਚੈੱਕ ਕਰੋ ਸਰ। ਤੁਹਾਨੂੰ ਪਤਾ ਨਾ, ਇਹਦਾ ਤੁਹਾਨੂੰ ਪਤਾ ਤੁਸੀਂ ਚੈੱਕ ਕਰੋ। ਇਹਦਾ ਮਤਲਬ ਤੁਹਾਨੂੰ ਪਤਾ ਵਾ ਨਾ। ਮੇਰੀ ਗੱਲ ਸੁਣੋ, ਤੁਸੀਂ ਸ਼ਹਿਰੀ ਕਲਸੀ ਦੇ ਕੀ ਲੱਗਦੇ ਹੋ ਦੱਸੋ ਮੈਨੂੰ। ਤੁਸੀਂ ਦੋਸਤ ਹੋ ਉਹਦੇ, ਮੈਂ ਸਰ ਦੋਸਤ ਹਾਂ, ਤੁਹਾਨੂੰ ਪਤਾ ਨਾ। ਫਿਰ ਤੁਸੀਂ ਨਾ ਕੌਨਫੀਡੈਂਸ ਨਹੀਂ, ਕੌਨਫੀਡੈਂਸ ਨਾਲ ਕਹਿ ਰਹੇ ਹੋ। ਤੁਹਾਨੂੰ ਕਹਿ ਰਹੇ ਹੋ ਪੇਪਰ ਦੇ ਤੁਸੀਂ confident- ਮੈਂ ਆਪਣੀ ਗੱਲ ਕਹਿ ਰਿਹਾ ਸਰ। ਅੰਦਰ ਕੌਣ ਬੈਠਾ? ਸਰ, ਮੇਰੀ ਗੱਲ ਦੇਖੋ, ਮੈਂ ਉਲਝਣਾ ਨਹੀਂ ਚਾਹੁੰਦਾ। ਇਸ਼ੂ ਬਹੁਤ ਵੱਡਾ ਜੀ, ਇਸ਼ੂ ਬਹੁਤ ਵੱਡਾ ਵਾ ਕਿ ਆਹ ਸਕੂਲ ਆ 12ਵੀਂ ਦਾ ਪੇਪਰ ਓਪਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਉੱਥੇ ਸ਼ਹਿਰੀ ਕਲਸੀ ਦਾ ਅੰਦਰ ਪ੍ਰੋਕਸੀ ਫਰਜ਼ੀ ਬੰਦਾ ਬੈਠਾ ਤਾਂ ਉਹਦੀ ਵਾਈਫ ਦਾ ਵੀ ਕੋਈ ਨਾ ਕੋਈ। ਲੇਕਿਨ ਮਾਈਕ ਲਾਇਆ ਲੱਗ ਗਿਆ। ਇੱਕ ਵਾਰੀ ਮਨੀਸ਼ ਆਪਣਾ ਲੱਗਿਆ ਹੋਇਆ ਟਾਈਟਲ, ਹਾਂ ਦੁਬਾਰਾ ਲੈ ਲਾ ਟਾਈਟਲ, ਲਾ ਉਹਦੇ ਤੇ ਜਾ ਕੇ ਜਸਟ ਹੋਲਡ ਔਨ, ਕੋਈ ਗੱਲ ਨਹੀਂ। ਗੋ ਟੂ ਦਾ ਮੈਸੇਜ, ਉਹਨੂੰ ਕਰ ਲਾ, ਡਿਸਕ੍ਰਿਪਸ਼ਨ ਐਡ ਕਰ ਸਕਦਾ ਕਿ ਨਹੀਂ ਚਲਦੀ ਤੇ। ਆਲ ਰਾਈਟ ਦੋਸਤੋ, ਇੱਕ ਵਾਰ ਮੈਂ ਫਿਰ ਐਕਸਪਲੇਨ ਕਰਨਾ ਚਾਹੁੰਦਾ ਵਾਂ ਕਿ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈ, ਅਸੀਂ ਖੜੇ ਆ ਬਾਬਾ ਬਕਾਲਾ। ਇਸ ਜਿਹੜਾ ਸੈਂਟਰ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸੈਂਟਰ ਹੈ, ਇੱਥੇ ਇਮਤਿਹਾਨਾਂ ਦਾ 12ਵੀਂ ਦੇ ਇਮਤਿਹਾਨ ਹੋ ਰਹੇ ਨੇ। ਓਪਨ ਜਿਹੜਾ ਇਮਤਿਹਾਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ, ਉਹਦੇ ਵਿੱਚ ਸ਼ਹਿਰੀ ਕਲਸੀ ਜਿਹੜਾ ਐਮਐਲਏ ਬਟਾਲਾ ਵਾ, ਉਹਨੇ ਫਰਜ਼ੀ ਬੰਦਾ ਬਿਠਾਇਆ ਹੋਇਆ। 3 ਪੇਪਰ ਪਹਿਲਾਂ ਉਹ ਦੇ ਚੁੱਕਾ ਇਸੇ ਹੀ ਸੈਂਟਰ ਦੇ ਵਿੱਚ ਅੰਦਰ। ਉਹਦਾ ਰੋਲ ਨੰਬਰ ਅਗਰ ਤੁਸੀਂ ਦੇਖਣਾ ਚਾਹੁੰਦੇ ਫਿਰ ਦੁਬਾਰਾ ਬੜੇ ਬਰੀਕੀ ਦੇ ਨਾਲ ਦੇਖ ਲਓ। ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ, ਰੋਲ ਨੰਬਰ ਉਹਦਾ ਹੈਗਾ ਜੀ 2023701797, ਮਾਤਾ ਦਾ ਨਾਮ ਬਲਬੀਰ ਕੌਰ। ਵੈਸੇ ਉਹਦੀ ਵਾਈਫ ਵੀ ਪੇਪਰ ਅੰਦਰ ਪ੍ਰੋਕਸੀ ਮੇਰੇ ਖਿਆਲ ਦੇ ਰਹੀ ਹੈਗੀ ਆ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਹੋਈ ਹੈ, ਉਹ ਵੀਡੀਓਗ੍ਰਾਫੀ ਕਰ ਰਹੇ ਨੇ। ਹੁਣ ਦੇਖਣਾ ਹੈ ਕਿ ਸਰਕਾਰ ਕਹਿੰਦੀ ਨਾ ਦਿੱਲੀ ਮਾਡਲ ਐਜੂਕੇਸ਼ਨ ਦਾ, ਦਿੱਲੀ ਮਾਡਲ ਅੱਜ ਦਿੱਲੀ ਮਾਡਲ ਹੀ ਦਿਖਾਉਣ ਆਏ ਆ ਤੁਹਾਨੂੰ। ਤੇ ਅਸੀਂ ਇੰਤਜ਼ਾਰ ਕਰਾਂਗੇ ਕਿ ਅਗਰ ਸ਼ਹਿਰੀ ਕਲਸੀ ਇੱਥੇ ਰੋਲ ਨੰਬਰ ਹੈਗਾ ਵਾ, ਅੰਗਰੇਜ਼ੀ ਦਾ ਪੇਪਰ ਆ, ਉਹ ਤੇ ਉਹਦੀ ਵਾਈਫ ਅੰਦਰ ਹੋਣਗੇ ਤੇ ਫਿਰ ਬਾਹਰ ਵੀ ਆਉਣਗੇ। ਪਰੰਤੂ ਸ਼ਹਿਰੀ ਕਲਸੀ ਇਸ ਵਕਤ ਹੈਗਾ ਵਾ ਚੰਡੀਗੜ੍ਹ ਦੇ ਐਮਐਲਏ ਫਲੈਟ ਨੰਬਰ 34 'ਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਿਆ ਉੱਥੇ ਜਾ ਕੇ ਔਰ ਉੱਥੇ ਕੰਮਕਾਰ ਕਰਕੇ ਉਹ ਐਮਐਲਏ ਫਲੈਟ 34 ਸੈਕਟਰ 4 ਚੰਡੀਗੜ੍ਹ ਵਿੱਚ ਇਸ ਵੇਲੇ ਉੱਥੇ ਉਹਦੀ ਜਗ੍ਹਾ ਦੇ ਉੱਤੇ ਕੋਈ ਅੰਦਰ ਪ੍ਰੋਕਸੀ। ਉਹਦੀ ਵਾਈਫ ਦਾ ਨਾਮ ਹੈਗਾ ਰਾਜਵੀਰ ਕੌਰ, ਉਹਦਾ ਰੋਲ ਨੰਬਰ ਹੈਗਾ 2023701786। ਉਹਦਾ ਵੀ ਪਿਤਾ ਦਾ ਨਾਮ ਮਨੋਹਰ ਸਿੰਘ ਹੈ, ਮਾਤਾ ਦਾ ਨਾਮ ਮਨਜੀਤ ਕੌਰ ਹੈ। ਇਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਨ ਤੋਂ ਬਾਅਦ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਜਿਹੜੇ ਚੇਅਰਪਰਸਨ ਨੇ ਮੈਡਮ ਬੇਦੀ, ਪਹਿਲਾਂ ਉਹਨਾਂ ਨੂੰ ਈਮੇਲ ਕੀਤੀ, ਪਹਿਲਾਂ ਸਾਰੀ ਇਨਫੋਰਮੇਸ਼ਨ ਇਕੱਠੀ ਕੀਤੀ, ਉਹਨਾਂ ਨੂੰ ਈਮੇਲ ਕੀਤੀ। ਉਸ ਤੋਂ ਬਾਅਦ ਉਹਨਾਂ ਨੂੰ ਸ਼ਿਕਾਇਤ ਕਰਕੇ ਇੱਕ ਫਲਾਈਂਗ ਸਕੁਆਡ 3 ਮੈਂਬਰਸ ਦੀ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਆ। ਹੁਣ ਸਿਰਫ ਦੇਖਣਾ ਹੈ ਕਿ ਫਲਾਈਂਗ ਸਕੁਆਡ ਪੰਜਾਬ ਸਰਕਾਰ ਦੀ ਜਿਹੜੇ ਨਕਲ ਮਾਰਦੇ ਨੇ, ਫਰਜ਼ੀਵਾੜਾ ਕਰਦੇ ਨੇ, ਝੂਠੇ ਨੇ, ਅਖੌਤੀ ਦਿੱਲੀ ਮਾਡਲ ਪੇਸ਼ ਕਰਦੇ ਨੇ। ਹੁਣ ਦੇਖਣਾ ਇਹ ਆ ਕਿ ਅੱਜ ਇਹਨਾਂ ਦਾ ਦਿੱਲੀ ਮਾਡਲ ਕਿੱਥੇ ਸਾਬਤ ਹੁੰਦਾ ਵਾ। ਥੋੜਾ ਇੰਤਜ਼ਾਰ ਮੈਂ ਸਭ ਨੂੰ ਕਹੂੰਗਾ, ਵਰਲਡ ਵਾਈਡ ਜਿੰਨੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਫੇਸਬੁੱਕ ਲਾਈਵ ਦੇ ਉੱਤੇ, ਕਿਰਪਾ ਕਰਕੇ ਜੁੜੇ ਰਹਿਣਾ। ਇੰਪੋਰਟੈਂਟ ਮਸਲਾ ਵਾ, 3:30 ਦਾ ਟਾਈਮ ਹੈ। ਬੜਾ ਸੋਚ ਵਿਚਾਰ ਕੇ ਅਸੀਂ ਅੰਦਰ ਸਾਰਾ ਚੈਕਿੰਗ ਕਰਵਾਈ ਆ। ਅੰਦਰ ਫਲਾਈਂਗ ਸਕੁਆਡ ਜਿਹੜੀ ਅੰਦਰ ਗਈ ਹੋਈ ਆ, ਹੁਣ ਪਤਾ ਲੱਗ ਜਾਏਗਾ ਫਲਾਈਂਗ ਸਕੁਆਡ ਜਦੋਂ ਬਾਹਰ ਆਉਂਦੀ ਆ। ਕੁਝ ਬੰਦੇ ਇੱਥੇ ਬਿਗਨ ਪਾਉਣ ਵਾਸਤੇ ਆਏ ਸੀਗੇ, ਸ਼ਹਿਰੀ ਅੰਦਰੋਂ ਨਿਕਲੇ ਨੇ। ਆ ਜਿਹੜਾ ਬੰਦਾ ਇੱਕ ਸਰਦਾਰ ਜੀ ਮੇਰੇ ਨਾਲ ਤੁਹਾਡੇ ਇਸ ਪਿੱਛੇ ਜਾਊਗਾ ਸਕਰੀਨ ਤੇ ਆ, ਇਹ ਹਰਪ੍ਰੀਤ ਸਿੰਘ ਆ। ਇਹ ਬੜਾ ਤਰਲੋ ਮੱਛੀ ਹੋ ਰਿਹਾ ਵਾ ਕਿ ਚੈਕਿੰਗ ਕਰਾ ਲਓ, ਅੰਦਰ ਕੋਈ ਨਹੀਂਗਾ। ਇਹਦਾ ਮਤਲਬ ਕੁਛ ਨਾ ਕੁਛ ਦਾਲ ਵਿੱਚ ਕਾਲਾ ਵਾ। ਆ ਸਾਰੇ ਅਸੀਂ ਇੱਥੇ ਇਸ ਵਕਤ ਗੇਟ ਦੇ ਉੱਤੇ ਤਾਇਨਾਤ ਆ ਔਰ ਮੈਂ ਵੀ ਕੈਨ ਡੂ ਲਾਈਵ ਅਗੇਨ ਦੈਨ ਸਡਨਲੀ ਸ਼ੁੱਡ ਵੀ ਡੂ ਦੈਟ। ਤੁਹਾਨੂੰ ਥੋੜਾ ਅਪਡੇਟ ਦਿੰਦੇ ਰਵਾਂ। ਕਿਰਪਾ ਕਰਕੇ ਸਾਡੇ ਲਾਈਵ ਦਾ ਮੌਕੇ ਦੇ ਉੱਤੇ ਧਿਆਨ ਰੱਖਣਾ, ਇੰਤਜ਼ਾਰ ਕਰਦੇ ਰਹਿਣਾ। ਧੰਨਵਾਦ। ਸੁਖਪਾਲ ਸਿੰਘ ਖਹਿਰਾ, ਬਾਬਾ ਬਕਾਲਾ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਜਿਹੜਾ
12ਵੀਂ ਦਾ +2 ਦਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਓਪਨ ਇਮਤਿਹਾਨ ਦਾ ਸੈਂਟਰ ਜਿੱਥੇ ਐਮਐਲਏ ਸ਼ਹਿਰੀ ਕਲਸੀ ਬਟਾਲੇ ਦਾ ਬੈਠਾ ਚੰਡੀਗੜ੍ਹ ਆ ਇਮਤਿਹਾਨ ਕੋਈ ਫਰਜ਼ੀ ਬੰਦਾ ਦੇ ਰਿਹਾ ਆ ਇਹਨਾਂ ਦੀ ਦਿੱਲੀ ਦੀ ਕਰਤੂਤ ਹੈ ਤੇ ਆ ਇਹਨਾਂ ਦਾ ਦਿੱਲੀ ਦਾ ਮਾਡਲ ਹੈ ਸਾਡੇ ਨਾਲ ਉਹ ਬਣੇ ਰਹੋ ਮੈਂ ਤੁਹਾਨੂੰ ਤੁਰੰਤ ਫਿਰ ਦੁਬਾਰਾ ਲਾਈਵ ਅਪਡੇਟ ਕਰੂੰਗਾ ਧੰਨਵਾਦ ਸੁਖਪਾਲ ਸਿੰਘ ਖਹਿਰਾ ਰਿਹਾ ਨਾ ਤੁਸੀਂ ਅੰਦਰ ਨਹੀਂ ਜਾ ਸਕਦੇ ਡਿਸਕ੍ਰਿਪਸ਼ਨ ਆਈ ਮਨੀਸ਼ ਨਾਲ ਦੇ ਐਗਜ਼ਾਮੀਨੇਸ਼ਨ ਮਨੀਸ਼ ਡਿਸਕ੍ਰਿਪਸ਼ਨ ਆਈ ਨਹੀਂ ਔਰ ਕੋਈ ਵੀ ਬੰਦਾ ਅੰਦਰ ਨਹੀਂ ਜਾ ਸਕਦਾ ਪੇਪਰ ਥੋੜਾ ਦੇ ਰਿਹਾ ਮੈਂ ਤੁਸੀਂ ਚੈੱਕ ਅੰਦਰ ਕੀ ਕਰ ਰਹੇ ਹੋ ਤੁਸੀਂ ਚੈੱਕ ਕਰੋ ਸਰ ਅੰਦਰ ਕਰਨੇ ਨਹੀਂ ਅੰਦਰੋਂ ਆਏ ਤੁਸੀਂ ਦੋਸਤੋ ਇਸ ਤਰ੍ਹਾਂ ਵਾ ਇਸ ਵੇਲੇ ਅਸੀਂ ਤੁਹਾਡੀ ਵੀਡੀਓ ਬਣੀ ਦੋਸਤੋ ਇਸ ਵਕਤ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਬਾਬੇ ਬਕਾਲੇ ਵਿਖੇ ਖੜੇ ਹਾਂ ਜੀ ਔਰ ਸਾਨੂੰ ਇਹ ਇਨਫੋਰਮੇਸ਼ਨ ਪੁਖਤਾ ਇਨਫੋਰਮੇਸ਼ਨ ਉਹ ਚਾਰਟ ਲਿਆਓ ਕਿੱਥੇ ਆ ਉਹ ਮੇਰਾ ਚਾਰਟ ਲੈ ਕੇ ਆਓ ਕਿੱਥੇ ਆ ਇਹ ਸੈਂਟਰ ਦੇ ਅੰਦਰ ਜਿਹੜਾ ਸ਼ਹਿਰੀ ਕਲਸੀ ਹੈ ਐਮਐਲਏ ਬਟਾਲੇ ਦਾ ਉਹ ਇੱਥੇ ਆਪਣੇ ਨਾਮ ਦੇ ਹੇਠ ਇੱਕ ਫਰਜ਼ੀ ਬੰਦੇ ਨੂੰ ਅੰਦਰ ਪੇਪਰ ਦਵਾ ਰਿਹਾ ਵਾ ਅਸੀਂ ਅੰਦਰੋਂ ਫਲਾਈਂਗ ਸਕਾਡ ਬੁਲਾ ਲਈ ਆ ਚੰਡੀਗੜ੍ਹ ਤੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਫਲਾਈਂਗ ਸਕਾਡ ਆ ਚੁੱਕੀ ਹੈ ਔਰ ਸਾਡੇ ਕੋਲ ਪੂਰੀ ਪੁਖਤਾ ਇਨਫੋਰਮੇਸ਼ਨ ਆ ਤਾਂ ਹੀ ਅਸੀਂ ਇਹਨਾਂ ਨੂੰ ਰੋਕਿਆ ਬਟਾਲੇ ਦੇ ਨਿਕਲੇ ਨੇ ਅੰਦਰੋਂ ਆਏ ਨੇ ਇਹ ਕਹਿੰਦੇ ਨੇ ਮੈਂ ਹਰਪ੍ਰੀਤ ਸਿੰਘ ਆ ਸਾਡੇ ਕੋਲ ਪੂਰੀ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪ੍ਰੋਪਰ ਇਨਫੋਰਮੇਸ਼ਨ ਹੈ ਜਿਸ ਹਿਸਾਬ ਦੇ ਨਾਲ ਜਿਹੜਾ ਅਮਨ ਸ਼ੇਰ ਸਿੰਘ ਉਰਫ ਸ਼ਹਿਰੀ ਕਲਸੀ ਐਮਐਲਏ ਬਟਾਲਾ ਪੁੱਤਰ ਮਨੋਹਰ ਸਿੰਘ ਮਾਤਾ ਬਲਬੀਰ ਕੌਰ ਇਹਦਾ ਰੋਲ ਨੰਬਰ ਅੱਜ ਦੇ ਸੈਂਟਰ ਅੰਗਰੇਜ਼ੀ ਦਾ ਟੈਸਟ ਹੈ ਇੱਥੇ 2023 7019 701797 ਮੈਂ ਦੁਬਾਰਾ ਰਿਪੀਟ ਕਰ ਦਿੰਦਾ 2023 701797 ਬਲਕਿ ਐਕਚੁਅਲੀ ਇਹਦੀ ਵਾਈਫ ਵੀ ਪੇਪਰ ਦੇ ਰਹੀ ਅੰਦਰ ਕਿਉਂਕਿ ਉਹ ਲੇਡੀ ਆ ਲੜਕੀ ਆ ਮੈਂ ਉਹਦੇ ਬਾਰੇ ਬਹੁਤ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ ਪਰ ਫਿਰ ਵੀ ਉਹਦਾ ਰੋਲ ਨੰਬਰ ਹੈਗਾ ਵਾ 2023 701786 ਰਾਜਵੀਰ ਕੌਰ ਡਾਟਰ ਆਫ ਮਨੋਹਰ ਸਿੰਘ ਮਦਰ ਉਹਦੀ ਦਾ ਨਾਮ ਹੈਗਾ ਮਨਜੀਤ ਕੌਰ ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਹੈ ਇਨਫੋਰਮੇਸ਼ਨ ਇਹ ਰੋਲ ਨੰਬਰਸ ਉਹਨਾਂ ਨੂੰ ਇਸ਼ੂ ਹੋਏ ਨੇ ਪਰੰਤੂ ਪੇਪਰ ਕੋਈ ਹੋਰ ਅੰਦਰ ਦੇ ਰਿਹਾ ਵਾ ਇਹ ਬਹੁਤ ਵੱਡਾ ਇੱਕ ਡੇਂਜਰਸ ਇਸ਼ੂ ਆ ਅਸੀਂ ਫਲਾਈਂਗ ਸਕਾਡ ਚੰਡੀਗੜ੍ਹ ਤੋਂ ਫਲਾਈਂਗ ਸਕਾਡ ਜਿਹੜੀ ਆ ਉਹ ਪਹੁੰਚ ਚੁੱਕੀ ਆ ਚੰਡੀਗੜ੍ਹ ਤੋਂ ਫਲਾਈਂਗ ਸਕਾਡ ਉਹਦੀ ਜਿਹੜਾ ਨੇ ਚੈਕਿੰਗ ਕਰਨੀ ਉਹ ਅੰਦਰ ਜਾ ਚੁੱਕੇ ਆ ਹੁਣ ਸਿਰਫ ਰੌਲਾ ਇਹ ਆ ਕਿ ਦੇਖਣਾ ਵਾ ਕਿ ਅਗਰ ਸ਼ਹਿਰੀ ਕਲਸੀ ਐਮਐਲਏ ਹੈਗਾ ਪੇਪਰ ਦੇ ਰਿਹਾ ਤੇ ਉਹ ਇੱਥੋਂ ਗੇਟ ਤੋਂ ਨਿਕਲੂਗਾ ਨਾ ਅਸੀਂ ਰਵਾਂਗੇ ਇੱਥੇ ਇੱਕ ਮਿੰਟ ਜੀ ਇਸ ਵੇਲੇ ਸ਼ਹਿਰੀ ਕਲਸੀ ਜਿਹੜਾ ਵਾ ਉਹ ਬਟਾਲੇ ਦੇ ਐਮਐਲਏ ਫਲੈਟ ਨੰਬਰ 34 ਦੇ ਵਿੱਚ ਬੈਠਾ ਵਾ ਕੁਝ ਮਿਨਿਸਟਰ ਨੂੰ ਮਿਲਣ ਗਿਆ ਸੀਗਾ ਔਰ ਸੈਕਟਰ 4 ਦਾ ਐਮਐਲਏ ਐਮਐਲਏ ਗਿਆ ਹੋਇਆ ਅੰਦਰ ਟੀਮ ਗਈ ਆ ਅੰਦਰ ਟੀਮ ਗਈ ਹੋਈ ਆ ਇਹ ਡਿਸਟਰਬ ਕਰ ਰਹੇ ਦੈਟ ਮੀਨਸ ਇਨ ਟਰਸਟਡ ਪਾਰਟੀ ਅਸਲ ਵਿੱਚ ਸ਼ਹਿਰੀ ਕਲਸੀ ਚੰਡੀਗੜ੍ਹ ਹੈ ਇਸ ਵੇਲੇ ਹੁਣ ਦੇਖਣਾ ਹੈ ਕਿ ਸ਼ਹਿਰੀ ਕਲਸੀ ਦੀ ਜਗ੍ਹਾ ਤੇ ਕੌਣ ਪੇਪਰ ਦੇ ਰਿਹਾ ਇਹਦੀ ਪੂਰੀ ਚੈਕਿੰਗ ਕਰਨ ਲਈ ਪਿਛਲੇ ਤਿੰਨ ਪੇਪਰ ਪਿਛਲੇ ਤਿੰਨ ਪੇਪਰ ਰਿਕਾਰਡ ਚੁੱਕ ਕਰੋ ਪਿਛਲੇ ਤਿੰਨ ਆ ਮੇਰਾ ਮਾਈਕ ਲੈ ਕੇ ਆਇਓ ਚੈੱਕ ਕਰੋ ਕਰਦੇ ਚੈੱਕ ਆ ਇੱਕ ਮੇਰਾ ਮਾਈਕ ਲੈ ਕੇ ਇਹ ਪਿਛਲੇ ਤਿੰਨ ਪੇਪਰ ਸ਼ਹਿਰੀ ਕਲਸੀ ਐਮਐਲਏ ਜਿਹੜਾ ਉਹ ਆਪਣੇ ਪ੍ਰੋਕਸੀ ਤੋਂ ਦਵਾ ਚੁੱਕਾ ਵਾ ਤੇ ਚੌਥਾ ਪੇਪਰ ਅੰਗਰੇਜ਼ੀ ਦਾ ਚੱਲ ਰਿਹਾ ਵਾ ਇਹ ਤੁਹਾਡਾ ਭਲੇਖਾ ਜੀ ਚੈੱਕ ਕਰੋ ਤੁਹਾਨੂੰ ਪਤਾ ਨਾ ਇਹਦਾ ਤੁਹਾਨੂੰ ਪਤਾ ਚੈੱਕ ਕਰੋ ਇਹਦਾ ਮਤਲਬ ਤੁਹਾਨੂੰ ਪਤਾ ਵਾ ਨਾ ਮੇਰੀ ਗੱਲ ਸੁਣੋ ਤੁਸੀਂ ਸ਼ਹਿਰੀ ਕਲਸੀ ਦੇ ਕੀ ਲੱਗਦੇ ਹੋ ਦੱਸੋ ਮੈਨੂੰ ਤੁਸੀਂ ਦੋਸਤ ਹੋ ਦੇ ਮੈਂ ਸਰ ਦੋਸਤ ਹਾਂ ਤੁਹਾਨੂੰ ਪਤਾ ਨਾ ਫਿਰ ਤੁਸੀਂ ਨਾ ਕੌਨਫੀਡੈਂਸ ਨਾਲ ਕਹਿ ਰਹੇ ਹੋ ਤੁਹਾਨੂੰ ਕਹਿ ਰਹੇ ਹੋ ਨਾ ਪੇਪਰ ਦੇ ਤੁਸੀਂ confidence- ਮੈਂ ਆਪਣੀ ਗੱਲ ਕਹਿ ਰਿਹਾ ਸਰ ਨਹੀਂ ਮੈਂ ਅੰਦਰ ਕਹਿ ਰਿਹਾ ਅੰਦਰ ਕੌਣ ਬੈਠਾ ਸਰ, ਮੇਰੀ ਗੱਲ ਦੇਖੋ ਮੈਂ ਉਲਝਣਾ ਨਹੀਂ ਚਾਹੁੰਦਾ ਇਸ਼ੂ ਬਹੁਤ ਵੱਡਾ ਜੀ ਇਸ਼ੂ ਬਹੁਤ ਵੱਡਾ ਵਾ ਕਿ ਆਹ ਸਕੂਲ ਆ 12ਵੀਂ ਦਾ ਪੇਪਰ ਓਪਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਉੱਥੇ ਸ਼ਹਿਰੀ ਕਲਸੀ ਦਾ ਅੰਦਰ ਪ੍ਰੋਕਸੀ ਫਰਜ਼ੀ ਬੰਦਾ ਬੈਠਾ ਤਾਂ ਉਹਦੀ ਵਾਈਫ ਦਾ ਵੀ ਕੋਈ ਨਾ ਕੋਈ ਲੇਕਿਨ ਮਾਈਕ ਲਾਓ ਲੱਗ ਗਿਆ ਇੱਕ ਵਾਰੀ ਮਨੀਸ਼ ਆਪਣਾ ਲੱਗਿਆ ਟਾਈਟਲ ਹਾਂ ਦੁਬਾਰਾ ਲੈ ਲਾ ਟਾਈਟਲ ਲਾ ਉਹਦੇ ਤੇ ਜਾ ਕੇ ਜਸਟ ਹੋਲਡ ਔਨ ਕੋਈ ਗੱਲ ਨਹੀਂ ਗੋ ਟੂ ਦਾ ਮੈਸੇਜ ਉਹਨੂੰ ਕਰ ਲਾ ਡਿਸਕ੍ਰਿਪਸ਼ਨ ਐਡ ਕਰ ਸਕਦਾ ਕਿ ਨਹੀਂ ਚਲਦੀ ਤੇ ਆਲ ਰਾਈਟ ਦੋਸਤੋ ਇੱਕ ਵਾਰ ਮੈਂ ਫਿਰ ਐਕਸਪਲੇਨ ਕਰਨਾ ਚਾਹੁੰਦਾ ਵਾਂ ਕਿ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈ ਅਸੀਂ ਖੜੇ ਆ ਬਾਬਾ ਬਕਾਲਾ ਇਸ ਜਿਹੜਾ ਸੈਂਟਰ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸੈਂਟਰ ਹੈ ਇੱਥੇ ਇਮਤਿਹਾਨਾਂ ਦਾ 12ਵੀਂ ਦੇ ਇਮਤਿਹਾਨ ਹੋ ਰਹੇ ਨੇ ਓਪਨ ਜਿਹੜਾ ਇਮਤਿਹਾਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਉਹਦੇ ਵਿੱਚ
ਸ਼ਹਿਰੀ ਕਲਸੀ ਜਿਹੜਾ ਐਮਐਲਏ ਬਟਾਲਾ ਵਾ ਉਹਨੇ ਫਰਜ਼ੀ ਬੰਦਾ ਬਿਠਾਇਆ ਹੋਇਆ। 3 ਪੇਪਰ ਪਹਿਲਾਂ ਉਹ ਦੇ ਚੁੱਕਾ ਇਸੇ ਹੀ ਸੈਂਟਰ ਦੇ ਵਿੱਚ ਅੰਦਰ। ਉਹਦਾ ਰੋਲ ਨੰਬਰ ਅਗਰ ਤੁਸੀਂ ਦੇਖਣਾ ਚਾਹੁੰਦੇ ਫਿਰ ਦੁਬਾਰਾ ਬੜੇ ਬਰੀਕੀ ਦੇ ਨਾਲ ਦੇਖ ਲਓ। ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ, ਰੋਲ ਨੰਬਰ ਉਹਦਾ ਹੈਗਾ ਜੀ 2023701797, ਮਾਤਾ ਦਾ ਨਾਮ ਬਲਬੀਰ ਕੌਰ। ਵੈਸੇ ਉਹਦੀ ਵਾਈਫ ਵੀ ਪੇਪਰ ਅੰਦਰ ਪ੍ਰੋਕਸੀ ਮੇਰੇ ਖਿਆਲ ਦੇ ਰਹੀ ਹੈਗੀ ਆ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਹੋਈ ਹੈ, ਉਹ ਵੀਡੀਓਗ੍ਰਾਫੀ ਕਰ ਰਹੇ ਨੇ। ਹੁਣ ਦੇਖਣਾ ਹੈ ਕਿ ਸਰਕਾਰ ਕਹਿੰਦੀ ਨਾ ਦਿੱਲੀ ਮਾਡਲ ਐਜੂਕੇਸ਼ਨ ਦਾ, ਦਿੱਲੀ ਮਾਡਲ ਅੱਜ ਦਿੱਲੀ ਮਾਡਲ ਹੀ ਦਿਖਾਉਣ ਆਏ ਆ ਤੁਹਾਨੂੰ। ਤੇ ਅਸੀਂ ਇੰਤਜ਼ਾਰ ਕਰਾਂਗੇ ਕਿ ਅਗਰ ਸ਼ਹਿਰੀ ਕਲਸੀ ਇੱਥੇ ਰੋਲ ਨੰਬਰ ਹੈਗਾ ਵਾ, ਅੰਗਰੇਜ਼ੀ ਦਾ ਪੇਪਰ ਆ, ਉਹ ਤੇ ਉਹਦੀ ਵਾਈਫ ਅੰਦਰ ਹੋਣਗੇ ਤੇ ਬਾਹਰ ਵੀ ਆਉਣਗੇ। ਪਰੰਤੂ ਸ਼ਹਿਰੀ ਕਲਸੀ ਇਸ ਵਕਤ ਹੈਗਾ ਵਾ ਚੰਡੀਗੜ੍ਹ ਦੇ ਐਮਐਲਏ ਫਲੈਟ ਨੰਬਰ 34 'ਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਿਆ ਉੱਥੇ ਜਾ ਕੇ ਔਰ ਉੱਥੇ ਕੰਮਕਾਰ ਕਰਕੇ ਉਹ ਐਮਐਲਏ ਫਲੈਟ 34 ਸੈਕਟਰ 4 ਚੰਡੀਗੜ੍ਹ ਵਿੱਚ ਇਸ ਵੇਲੇ ਉੱਥੇ ਉਹਦੀ ਜਗ੍ਹਾ ਦੇ ਉੱਤੇ ਕੋਈ ਅੰਦਰ ਪ੍ਰੋਕਸੀ। ਉਹਦੀ ਵਾਈਫ ਦਾ ਨਾਮ ਹੈਗਾ ਰਾਜਵੀਰ ਕੌਰ, ਉਹਦਾ ਰੋਲ ਨੰਬਰ ਹੈਗਾ 2023701786। ਉਹਦਾ ਵੀ ਪਿਤਾ ਦਾ ਨਾਮ ਮਨੋਹਰ ਸਿੰਘ ਹੈ, ਮਾਤਾ ਦਾ ਨਾਮ ਮਨਜੀਤ ਕੌਰ ਹੈ। ਇਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਨ ਤੋਂ ਬਾਅਦ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਜਿਹੜੇ ਚੇਅਰਪਰਸਨ ਨੇ ਮੈਡਮ ਬੇਦੀ, ਪਹਿਲਾਂ ਉਹਨਾਂ ਨੂੰ ਈਮੇਲ ਕੀਤੀ, ਪਹਿਲਾਂ ਸਾਰੀ ਇਨਫੋਰਮੇਸ਼ਨ ਇਕੱਠੀ ਕੀਤੀ, ਉਹਨਾਂ ਨੂੰ ਈਮੇਲ ਕੀਤੀ। ਉਸ ਤੋਂ ਬਾਅਦ ਉਹਨਾਂ ਨੂੰ ਸ਼ਿਕਾਇਤ ਕਰਕੇ ਇੱਕ ਫਲਾਈਂਗ ਸਕੁਆਡ 3 ਮੈਂਬਰਸ ਦੀ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਆ। ਹੁਣ ਸਿਰਫ ਦੇਖਣਾ ਹੈ ਕਿ ਫਲਾਈਂਗ ਸਕੁਆਡ ਪੰਜਾਬ ਸਰਕਾਰ ਦੀ ਜਿਹੜੇ ਨਕਲ ਮਾਰਦੇ ਨੇ, ਫਰਜ਼ੀਵਾੜਾ ਕਰਦੇ ਨੇ, ਝੂਠੇ ਨੇ, ਅਖੌਤੀ ਦਿੱਲੀ ਮਾਡਲ ਪੇਸ਼ ਕਰਦੇ ਨੇ। ਹੁਣ ਦੇਖਣਾ ਇਹ ਆ ਕਿ ਅੱਜ ਇਹਨਾਂ ਦਾ ਦਿੱਲੀ ਮਾਡਲ ਕਿੱਥੇ ਸਾਬਤ ਹੁੰਦਾ ਵਾ। ਥੋੜਾ ਇੰਤਜ਼ਾਰ ਮੈਂ ਸਭ ਨੂੰ ਕਹੂੰਗਾ, ਵਰਲਡ ਵਾਈਡ ਜਿੰਨੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਫੇਸਬੁੱਕ ਲਾਈਵ ਦੇ ਉੱਤੇ, ਕਿਰਪਾ ਕਰਕੇ ਜੁੜੇ ਰਹਿਣਾ। ਇੰਪੋਰਟੈਂਟ ਮਸਲਾ ਵਾ, 3:30 ਦਾ ਟਾਈਮ ਹੈ। ਬੜਾ ਸੋਚ ਵਿਚਾਰ ਕੇ ਅਸੀਂ ਅੰਦਰ ਸਾਰਾ ਚੈਕਿੰਗ ਕਰਵਾਈ ਆ। ਅੰਦਰ ਫਲਾਈਂਗ ਸਕੁਆਡ ਜਿਹੜੀ ਅੰਦਰ ਗਈ ਹੋਈ ਆ, ਹੁਣ ਪਤਾ ਲੱਗ ਜਾਏਗਾ ਫਲਾਈਂਗ ਸਕੁਆਡ ਜਦੋਂ ਬਾਹਰ ਆਉਂਦੀ ਆ। ਕੁਝ ਬੰਦੇ ਇੱਥੇ ਵਿਗਨ ਪਾਉਣ ਵਾਸਤੇ ਆਏ ਸੀਗੇ, ਸ਼ਹਿਰੀ ਅੰਦਰੋਂ ਨਿਕਲੇ ਨੇ। ਆ ਜਿਹੜਾ ਬੰਦਾ ਇੱਕ ਸਰਦਾਰ ਜੀ ਮੇਰੇ ਨਾਲ ਤੁਹਾਡੇ ਇਸ ਪਿੱਛੇ ਜਾਊਗਾ ਸਕਰੀਨ ਤੇ ਆ, ਇਹ ਹਰਪ੍ਰੀਤ ਸਿੰਘ ਆ। ਇਹ ਬੜਾ ਤਰਲੋ ਮੱਛੀ ਹੋ ਰਿਹਾ ਵਾ ਕਿ ਚੈਕਿੰਗ ਕਰਾ ਲਓ, ਅੰਦਰ ਕੋਈ ਨਹੀਂਗਾ। ਇਹਦਾ ਮਤਲਬ ਕੁਛ ਨਾ ਕੁਛ ਦਾਲ ਵਿੱਚ ਕਾਲਾ ਵਾ। ਆ ਸਾਰੇ ਅਸੀਂ ਇੱਥੇ ਇਸ ਵਕਤ ਗੇਟ ਦੇ ਉੱਤੇ ਤਾਇਨਾਤ ਆ ਔਰ ਮੈਂ ਵੀ ਕੈਨ ਡੂ ਲਾਈਵ ਅਗੇਨ ਦੈਨ ਸਡਨਲੀ ਸ਼ੁੱਡ ਵੀ ਡੂ ਦੈਟ। ਤੁਹਾਨੂੰ ਥੋੜਾ ਅਪਡੇਟ ਦਿੰਦੇ ਰਵਾਂ। ਕਿਰਪਾ ਕਰਕੇ ਸਾਡੇ ਮੌਕੇ ਦੇ ਉੱਤੇ ਧਿਆਨ ਰੱਖਣਾ, ਇੰਤਜ਼ਾਰ ਕਰਦੇ ਰਹਿਣਾ। ਧੰਨਵਾਦ। ਸੁਖਪਾਲ ਸਿੰਘ ਖਹਿਰਾ, ਬਾਬਾ ਬਕਾਲਾ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ, ਜਿਹੜਾ 12ਵੀਂ ਦਾ +2 ਦਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਓਪਨ ਇਮਤਿਹਾਨ ਦਾ ਸੈਂਟਰ, ਜਿੱਥੇ ਐਮਐਲਏ ਸ਼ਹਿਰੀ ਕਲਸੀ ਬਟਾਲੇ ਦਾ ਬੈਠਾ ਚੰਡੀਗੜ੍ਹ ਆ, ਇਮਤਿਹਾਨ ਕੋਈ ਫਰਜ਼ੀ ਬੰਦਾ ਦੇ ਰਿਹਾ। ਆ ਇਹਨਾਂ ਦੀ ਦਿੱਲੀ ਦੀ ਕਰਤੂਤ ਹੈ ਤੇ ਆ ਇਹਨਾਂ ਦਾ ਦਿੱਲੀ ਦਾ ਮਾਡਲ ਹੈ। ਸਾਡੇ ਨਾਲ ਉਹ ਬਣੇ ਰਹੋ, ਮੈਂ ਤੁਹਾਨੂੰ ਤੁਰੰਤ ਫਿਰ ਦੁਬਾਰਾ ਲਾਈਵ ਅਪਡੇਟ ਕਰੂੰਗਾ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਤੁਸੀਂ ਅੰਦਰ ਨਹੀਂ ਜਾ ਸਕਦੇ। ਡਿਸਕ੍ਰਿਪਸ਼ਨ ਆਈ ਮਨੀਸ਼? ਨਾਲ ਦੇ ਐਗਜ਼ਾਮੀਨੇਸ਼ਨ ਮਨੀਸ਼ ਡਿਸਕ੍ਰਿਪਸ਼ਨ ਆਈ ਨਹੀਂ ਔਰ ਕੋਈ ਵੀ ਬੰਦਾ ਅੰਦਰ ਨਹੀਂ ਜਾ ਸਕਦਾ। ਪੇਪਰ ਥੋੜਾ ਦੇ ਰਿਹਾ ਮੈਂ, ਤੁਸੀਂ ਚੈੱਕ ਅੰਦਰ ਕੀ ਕਰ ਰਹੇ ਹੋ ਤੁਸੀਂ? ਚੈੱਕ ਕਰੋ ਸਰ। ਅੰਦਰ ਕਰਨਾ ਨਹੀਂ ਅੰਦਰੋਂ ਆਏ ਤੁਸੀਂ? ਦੋਸਤੋ ਇਸ ਤਰ੍ਹਾਂ ਵਾ, ਇਸ ਵੇਲੇ ਅਸੀਂ ਤੁਹਾਡੀ ਵੀਡੀਓ ਬਣੀ ਹੋਈ ਹੈ। ਦੋਸਤੋ ਇਸ ਵਕਤ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਬਾਬੇ ਬਕਾਲੇ ਵਿਖੇ ਖੜੇ ਆ ਜੀ। ਔਰ ਸਾਨੂੰ ਇਹ ਇਨਫੋਰਮੇਸ਼ਨ, ਪੁਖਤਾ ਇਨਫੋਰਮੇਸ਼ਨ, ਉਹ ਚਾਰਟ ਲਿਆਓ ਕਿੱਥੇ ਆ, ਉਹ ਮੇਰਾ ਚਾਰਟ ਲੈ ਕੇ ਆਓ ਕਿੱਥੇ ਆ। ਇਸ ਸੈਂਟਰ ਦੇ ਅੰਦਰ ਜਿਹੜਾ ਸ਼ਹਿਰੀ ਕਲਸੀ ਹੈ ਐਮਐਲਏ ਬਟਾਲੇ ਦਾ, ਉਹ ਇੱਥੇ ਆਪਣੇ ਨਾਮ ਦੇ ਹੇਠ ਇੱਕ ਫਰਜ਼ੀ ਬੰਦੇ ਨੂੰ ਅੰਦਰ ਪੇਪਰ ਦਵਾ ਰਿਹਾ ਵਾ। ਅਸੀਂ ਅੰਦਰੋਂ ਫਲਾਈਂਗ ਸਕੁਆਡ ਬੁਲਾ ਲਈ ਆ। ਚੰਡੀਗੜ੍ਹ ਤੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਫਲਾਈਂਗ ਸਕੁਆਡ ਆ ਚੁੱਕੀ ਹੈ ਔਰ ਸਾਡੇ ਕੋਲ ਪੂਰੀ ਪੁਖਤਾ ਇਨਫੋਰਮੇਸ਼ਨ ਆ। ਤਾਈਓ ਅਸੀਂ ਇਹਨਾਂ ਨੂੰ ਰੋਕਿਆ। ਬਟਾਲੇ ਦੇ ਨਿਕਲੇ ਨੇ, ਅੰਦਰੋਂ ਆਏ ਨੇ। ਇਹ ਕਹਿੰਦੇ ਨੇ ਮੈਂ ਹਰਪ੍ਰੀਤ ਸਿੰਘ ਆ। ਸਾਡੇ ਕੋਲ ਪੂਰੀ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪ੍ਰੋਪਰ ਇਨਫੋਰਮੇਸ਼ਨ ਹੈ, ਜਿਸ ਹਿਸਾਬ ਦੇ ਨਾਲ ਜਿਹੜਾ ਅਮਨ ਸ਼ੇਰ ਸਿੰਘ ਉਰਫ ਸ਼ਹਿਰੀ ਕਲਸੀ ਐਮਐਲਏ ਬਟਾਲਾ ਪੁੱਤਰ ਮਨੋਹਰ ਸਿੰਘ, ਮਾਤਾ ਬਲਬੀਰ ਕੌਰ, ਇਹਦਾ ਰੋਲ ਨੰਬਰ ਅੱਜ ਦੇ ਸੈਂਟਰ ਅੰਗਰੇਜ਼ੀ ਦਾ ਟੈਸਟ ਹੈ ਇੱਥੇ 2023701797। ਮੈਂ ਦੁਬਾਰਾ ਰਿਪੀਟ ਕਰ ਦਿੰਦਾ 2023701797। ਬਲਕਿ ਐਕਚੁਅਲੀ ਇਹਦੀ ਵਾਈਫ ਵੀ ਪੇਪਰ ਦੇ ਰਹੀ ਅੰਦਰ, ਕਿਉਂਕਿ ਉਹ ਲੇਡੀ ਆ, ਲੜਕੀ ਆ। ਮੈਂ ਉਹਦੇ ਬਾਰੇ ਬਹੁਤ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਪਰ ਫਿਰ ਵੀ ਉਹਦਾ ਰੋਲ ਨੰਬਰ ਹੈਗਾ ਵਾ 2023701786। ਰਾਜਵੀਰ ਕੌਰ ਡਾਟਰ ਆਫ ਮਨੋਹਰ ਸਿੰਘ, ਮਦਰ ਉਹਦੀ ਦਾ ਨਾਮ ਹੈਗਾ ਮਨਜੀਤ ਕੌਰ। ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਹੈ ਇਨਫੋਰਮੇਸ਼ਨ, ਇਹ ਰੋਲ ਨੰਬਰਸ ਉਹਨਾਂ ਨੂੰ ਇਸ਼ੂ ਹੋਏ ਨੇ
ਪਰੰਤੂ ਪੇਪਰ ਕੋਈ ਹੋਰ ਅੰਦਰ ਦੇ ਰਿਹਾ ਵਾ। ਇਹ ਬਹੁਤ ਵੱਡਾ ਇੱਕ ਡੇਂਜਰਸ ਇਸ਼ੂ ਆ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਜਿਹੜੀ ਆ ਉਹ ਪਹੁੰਚ ਚੁੱਕੀ ਆ। ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਉਹਦੀ ਜਿਹੜਾ ਨੇ ਚੈਕਿੰਗ ਕਰਨੀ ਉਹ ਅੰਦਰ ਜਾ ਚੁੱਕੇ ਆ। ਹੁਣ ਸਿਰਫ ਰੌਲਾ ਇਹ ਆ ਕਿ ਦੇਖਣਾ ਵਾ ਕਿ ਅਗਰ ਸ਼ਹਿਰੀ ਕਲਸੀ ਐਮਐਲਏ ਹੈਗਾ ਪੇਪਰ ਦੇ ਰਿਹਾ ਤੇ ਉਹ ਇੱਥੋਂ ਗੇਟ ਤੋਂ ਨਿਕਲੂਗਾ ਨਾ, ਅਸੀਂ ਰਵਾਂਗੇ ਇੱਥੇ। ਇੱਕ ਮਿੰਟ ਜੀ, ਇਸ ਵੇਲੇ ਸ਼ਹਿਰੀ ਕਲਸੀ ਜਿਹੜਾ ਵਾ ਉਹ ਬਟਾਲੇ ਦੇ ਐਮਐਲਏ ਫਲੈਟ ਨੰਬਰ 34 ਦੇ ਵਿੱਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਣ ਗਿਆ ਸੀਗਾ ਔਰ ਸੈਕਟਰ 4 ਦਾ ਐਮਐਲਏ ਐਮਐਲਏ ਗਿਆ ਹੋਇਆ ਅੰਦਰ ਟੀਮ ਗਈ ਆ, ਅੰਦਰ ਟੀਮ ਗਈ ਹੋਈ ਆ। ਇਹ ਡਿਸਟਰਬ ਕਰ ਰਹੇ ਦੈਟ ਮੀਨਸ ਇਨ ਟਰਸਟਡ ਪਾਰਟੀ। ਅਸਲ ਵਿੱਚ ਸ਼ਹਿਰੀ ਕਲਸੀ ਚੰਡੀਗੜ੍ਹ ਹੈ ਇਸ ਵੇਲੇ। ਹੁਣ ਦੇਖਣਾ ਹੈ ਕਿ ਸ਼ਹਿਰੀ ਕਲਸੀ ਦੀ ਜਗ੍ਹਾ ਤੇ ਕੌਣ ਪੇਪਰ ਦੇ ਰਿਹਾ, ਇਹਦੀ ਪੂਰੀ ਚੈਕਿੰਗ ਕਰਨ ਲਈ ਪਿਛਲੇ ਤਿੰਨ ਪੇਪਰ ਪਿਛਲੇ ਤਿੰਨ ਪੇਪਰ ਚੁੱਕ ਕਰੋ ਸਰ। ਪਿਛਲੇ ਤਿੰਨ ਆ ਮੇਰਾ ਮਾਈਕ ਲੈ ਕੇ ਆਇਓ, ਤੁਸੀਂ ਕਰਦੇ ਚੈੱਕ। ਆ ਇੱਕ ਮੇਰਾ ਮਾਈਕ ਲੈ ਕੇ ਇਹ ਪਿਛਲੇ ਤਿੰਨ ਪੇਪਰ ਸ਼ਹਿਰੀ ਕਲਸੀ ਐਮਐਲਏ ਜਿਹੜਾ ਉਹ ਆਪਣੇ ਪ੍ਰੋਕਸੀ ਤੋਂ ਦਵਾ ਚੁੱਕਾ ਵਾ। ਤੇ ਚੌਥਾ ਪੇਪਰ ਅੰਗਰੇਜ਼ੀ ਦਾ ਚੱਲ ਰਿਹਾ ਵਾ। ਇਹ ਤੁਹਾਡਾ ਭਲੇਖਾ ਜੀ, ਚੈੱਕ ਕਰੋ ਸਰ। ਤੁਹਾਨੂੰ ਪਤਾ ਨਾ ਇਹਦਾ ਤੁਹਾਨੂੰ ਪਤਾ ਤੁਸੀਂ ਚੈੱਕ ਕਰੋ। ਇਹਦਾ ਮਤਲਬ ਤੁਹਾਨੂੰ ਪਤਾ ਵਾ ਨਾ। ਮੇਰੀ ਗੱਲ ਸੁਣੋ, ਤੁਸੀਂ ਸ਼ਹਿਰੀ ਕਲਸੀ ਦੇ ਕੀ ਲੱਗਦੇ ਹੋ ਦੱਸੋ ਮੈਨੂੰ। ਤੁਸੀਂ ਦੋਸਤੋ ਦੇ ਮੈਂ ਸਰ ਦੋਸਤ ਹਾਂ, ਤੁਹਾਨੂੰ ਪਤਾ ਨਾ। ਫਿਰ ਤੁਸੀਂ ਨਾ ਕੌਨਫੀਡੈਂਸ ਨਹੀਂ ਤੁਸੀਂ ਸਾਨੂੰ ਕਹਿ ਰਹੇ ਹੋ ਨਾ ਪੇਪਰ ਦੇ ਰਹੇ। ਮੈਂ ਆਪਣੀ ਗੱਲ ਕਹਿ ਰਿਹਾ ਸਰ। ਨਹੀਂ ਮੈਂ ਅੰਦਰ ਕਹਿ ਰਿਹਾ, ਅੰਦਰ ਕੌਣ ਬੈਠਾ? ਸਰ ਮੇਰੀ ਗੱਲ ਮੈਂ ਉਲਝਣਾ ਨਹੀਂ ਚਾਹੁੰਦਾ। ਇਸ਼ੂ ਬਹੁਤ ਵੱਡਾ ਜੀ, ਇਸ਼ੂ ਬਹੁਤ ਵੱਡਾ ਵਾ ਕਿ ਆਹ ਸਕੂਲ ਆ 12ਵੀਂ ਦਾ ਪੇਪਰ ਓਪਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਉੱਥੇ ਸ਼ਹਿਰੀ ਕਲਸੀ ਦਾ ਅੰਦਰ ਪ੍ਰੋਕਸੀ ਫਰਜ਼ੀ ਬੰਦਾ ਬੈਠਾ ਤਾਂ ਉਹਦੀ ਵਾਈਫ ਦਾ ਵੀ ਕੋਈ ਨਾ ਕੋਈ। ਲੇਕਿਨ ਮਾਈਕ ਲਾਇਆ ਲੱਗ ਗਿਆ। ਇੱਕ ਵਾਰੀ ਮਨੀਸ਼ ਆਪਣਾ ਲੱਗਿਆ ਹੋਇਆ ਟਾਈਟਲ, ਹਾਂ ਦੁਬਾਰਾ ਲੈ ਲਾ ਟਾਈਟਲ, ਲਾ ਉਹਦੇ ਤੇ ਜਾ ਕੇ ਜਸਟ ਹੋਲਡ ਔਨ, ਕੋਈ ਗੱਲ ਨਹੀਂ। ਗੋ ਟੂ ਦਾ ਮੈਸੇਜ, ਉਹਨੂੰ ਕਰ ਲਾ, ਡਿਸਕ੍ਰਿਪਸ਼ਨ ਐਡ ਕਰ ਸਕਦਾ ਕਿ ਨਹੀਂ ਚਲਦੀ ਤੇ। ਆਲ ਰਾਈਟ ਦੋਸਤੋ, ਇੱਕ ਵਾਰ ਮੈਂ ਫਿਰ ਐਕਸਪਲੇਨ ਕਰਨਾ ਚਾਹੁੰਦਾ ਵਾਂ ਕਿ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈ, ਅਸੀਂ ਖੜੇ ਆ ਬਾਬਾ ਬਕਾਲਾ। ਇਸ ਜਿਹੜਾ ਸੈਂਟਰ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸੈਂਟਰ ਹੈ, ਇੱਥੇ ਇਮਤਿਹਾਨਾਂ ਦਾ 12ਵੀਂ ਦੇ ਇਮਤਿਹਾਨ ਹੋ ਰਹੇ ਨੇ। ਓਪਨ ਜਿਹੜਾ ਇਮਤਿਹਾਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ, ਉਹਦੇ ਵਿੱਚ ਸ਼ਹਿਰੀ ਕਲਸੀ ਜਿਹੜਾ ਐਮਐਲਏ ਬਟਾਲਾ ਵਾ, ਉਹਨੇ ਫਰਜ਼ੀ ਬੰਦਾ ਬਿਠਾਇਆ ਹੋਇਆ। 3 ਪੇਪਰ ਪਹਿਲਾਂ ਉਹ ਦੇ ਚੁੱਕਾ ਇਸੇ ਹੀ ਸੈਂਟਰ ਦੇ ਵਿੱਚ ਅੰਦਰ। ਉਹਦਾ ਰੋਲ ਨੰਬਰ ਅਗਰ ਤੁਸੀਂ ਦੇਖਣਾ ਚਾਹੁੰਦੇ ਫਿਰ ਦੁਬਾਰਾ ਬੜੇ ਬਰੀਕੀ ਦੇ ਨਾਲ ਦੇਖ ਲਓ। ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ, ਰੋਲ ਨੰਬਰ ਉਹਦਾ ਹੈਗਾ ਜੀ 2023701797, ਮਾਤਾ ਦਾ ਨਾਮ ਬਲਬੀਰ ਕੌਰ। ਵੈਸੇ ਉਹਦੀ ਵਾਈਫ ਵੀ ਪੇਪਰ ਅੰਦਰ ਪ੍ਰੋਕਸੀ ਮੇਰੇ ਖਿਆਲ ਦੇ ਰਹੀ ਹੈਗੀ ਆ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਹੋਈ ਹੈ, ਉਹ ਵੀਡੀਓਗ੍ਰਾਫੀ ਕਰ ਰਹੇ ਨੇ। ਹੁਣ ਦੇਖਣਾ ਹੈ ਕਿ ਸਰਕਾਰ ਕਹਿੰਦੀ ਨਾ ਦਿੱਲੀ ਮਾਡਲ ਐਜੂਕੇਸ਼ਨ ਦਾ, ਦਿੱਲੀ ਮਾਡਲ ਅੱਜ ਦਿੱਲੀ ਮਾਡਲ ਹੀ ਦਿਖਾਉਣ ਆਏ ਆ ਤੁਹਾਨੂੰ। ਤੇ ਅਸੀਂ ਇੰਤਜ਼ਾਰ ਕਰਾਂਗੇ ਕਿ ਅਗਰ ਸ਼ਹਿਰੀ ਕਲਸੀ ਇੱਥੇ ਰੋਲ ਨੰਬਰ ਹੈਗਾ ਵਾ, ਅੰਗਰੇਜ਼ੀ ਦਾ ਪੇਪਰ ਆ, ਉਹ ਤੇ ਉਹਦੀ ਵਾਈਫ ਅੰਦਰ ਹੋਣਗੇ ਤੇ ਬਾਹਰ ਵੀ ਆਉਣਗੇ। ਪਰੰਤੂ ਸ਼ਹਿਰੀ ਕਲਸੀ ਇਸ ਵਕਤ ਹੈਗਾ ਵਾ ਚੰਡੀਗੜ੍ਹ ਦੇ ਐਮਐਲਏ ਫਲੈਟ ਨੰਬਰ 34 'ਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਿਆ ਉੱਥੇ ਜਾ ਕੇ ਔਰ ਉੱਥੇ ਕੰਮਕਾਰ ਕਰਕੇ ਉਹ ਐਮਐਲਏ ਫਲੈਟ 34 ਸੈਕਟਰ 4 ਚੰਡੀਗੜ੍ਹ ਵਿੱਚ ਇਸ ਵੇਲੇ ਉੱਥੇ ਉਹਦੀ ਜਗ੍ਹਾ ਦੇ ਉੱਤੇ ਕੋਈ ਅੰਦਰ ਪ੍ਰੋਕਸੀ, ਉਹਦੀ ਵਾਈਫ ਦਾ ਨਾਮ ਹੈਗਾ ਰਾਜਵੀਰ ਕੌਰ, ਉਹਦਾ ਰੋਲ ਨੰਬਰ ਹੈਗਾ 2023701786। ਉਹਦਾ ਵੀ ਪਿਤਾ ਦਾ ਨਾਮ ਮਨੋਹਰ ਸਿੰਘ ਹੈ, ਮਾਤਾ ਦਾ ਨਾਮ ਮਨਜੀਤ ਕੌਰ ਹੈ। ਇਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਨ ਤੋਂ ਬਾਅਦ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਜਿਹੜੇ ਚੇਅਰਪਰਸਨ ਨੇ ਮੈਡਮ ਬੇਦੀ, ਪਹਿਲਾਂ ਉਹਨਾਂ ਨੂੰ ਈਮੇਲ ਕੀਤੀ, ਪਹਿਲਾਂ ਸਾਰੀ ਇਨਫੋਰਮੇਸ਼ਨ ਇਕੱਠੀ ਕੀਤੀ, ਉਹਨਾਂ ਨੂੰ ਈਮੇਲ ਕੀਤੀ। ਉਸ ਤੋਂ ਬਾਅਦ ਉਹਨਾਂ ਨੂੰ ਸ਼ਿਕਾਇਤ ਕਰਕੇ ਇੱਕ ਫਲਾਈਂਗ ਸਕੁਆਡ 3 ਮੈਂਬਰਸ ਦੀ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਆ। ਹੁਣ ਸਿਰਫ ਦੇਖਣਾ ਹੈ ਕਿ ਫਲਾਈਂਗ ਸਕੁਆਡ ਪੰਜਾਬ ਸਰਕਾਰ ਦੀ ਜਿਹੜੇ ਨਕਲ ਮਾਰਦੇ ਨੇ, ਫਰਜ਼ੀਵਾੜਾ ਕਰਦੇ ਨੇ, ਝੂਠੇ ਨੇ, ਅਖੌਤੀ ਦਿੱਲੀ ਮਾਡਲ ਪੇਸ਼ ਕਰਦੇ ਨੇ। ਹੁਣ ਦੇਖਣਾ ਇਹ ਆ ਕਿ ਅੱਜ ਇਹਨਾਂ ਦਾ ਦਿੱਲੀ ਮਾਡਲ ਕਿੱਥੇ ਸਾਬਤ ਹੁੰਦਾ ਵਾ। ਥੋੜਾ ਇੰਤਜ਼ਾਰ ਮੈਂ ਸਭ ਨੂੰ ਕਹੂੰਗਾ, ਵਰਲਡ ਵਾਈਡ ਜਿੰਨੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਫੇਸਬੁੱਕ ਲਾਈਵ ਦੇ ਉੱਤੇ, ਕਿਰਪਾ ਕਰਕੇ ਜੁੜੇ ਰਹਿਣਾ। ਇੰਪੋਰਟੈਂਟ ਮਸਲਾ ਵਾ, 3:30 ਦਾ ਟਾਈਮ ਹੈ, ਬੜਾ ਸੋਚ ਵਿਚਾਰ ਕੇ ਅਸੀਂ ਅੰਦਰ ਸਾਰਾ ਚੈਕਿੰਗ ਕਰਵਾਈ ਆ। ਅੰਦਰ ਫਲਾਈਂਗ ਸਕੁਆਡ ਜਿਹੜੀ ਅੰਦਰ ਗਈ ਹੋਈ ਆ, ਹੁਣ ਪਤਾ ਲੱਗ ਜਾਏਗਾ ਫਲਾਈਂਗ ਸਕੁਆਡ ਜਦੋਂ ਬਾਹਰ ਆਉਂਦੀ ਆ। ਕੁਝ ਬੰਦੇ ਇੱਥੇ ਵਿਗਨ ਪਾਉਣ ਵਾਸਤੇ ਆਏ ਸੀਗੇ, ਸ਼ਹਿਰੀ ਅੰਦਰੋਂ ਨਿਕਲੇ ਨੇ। ਆ ਜਿਹੜਾ ਬੰਦਾ ਇੱਕ ਸਰਦਾਰ ਜੀ ਮੇਰੇ ਨਾਲ ਤੁਹਾਡੇ ਇਸ ਪਿੱਛੇ ਜਾਊਗਾ ਸਕਰੀਨ ਤੇ ਆ, ਇਹ ਹਰਪ੍ਰੀਤ ਸਿੰਘ ਆ। ਇਹ ਬੜਾ ਤਰਲੋ ਮੱਛੀ ਹੋ ਰਿਹਾ ਵਾ ਕਿ ਚੈਕਿੰਗ ਕਰਾ ਲਓ, ਅੰਦਰ ਕੋਈ ਨਹੀਂਗਾ। ਇਹਦਾ ਮਤਲਬ ਕੁਛ ਨਾ ਕੁਛ ਦਾਲ ਵਿੱਚ ਕਾਲਾ ਵਾ। ਆ ਸਾਰੇ ਅਸੀਂ ਇੱਥੇ ਇਸ ਵਕਤ ਗੇਟ ਦੇ ਉੱਤੇ ਤਾਇਨਾਤ ਆ ਔਰ ਮੈਂ ਵੀ ਕੈਨ ਡੂ ਲਾਈਵ ਅਗੇਨ ਦੈਨ ਸਡਨਲੀ
ਸ਼ੁੱਡ ਵੀ ਡੂ ਦੈਟ? ਤੁਹਾਨੂੰ ਥੋੜਾ ਅਪਡੇਟ ਦਿੰਦੇ ਰਵਾਂਗੇ। ਕਿਰਪਾ ਕਰਕੇ ਸਾਡੇ ਲਾਈਵ ਦਾ ਮੌਕੇ ਦੇ ਉੱਤੇ ਧਿਆਨ ਰੱਖਣਾ, ਇੰਤਜ਼ਾਰ ਕਰਦੇ ਰਹਿਣਾ। ਧੰਨਵਾਦ। ਸੁਖਪਾਲ ਸਿੰਘ ਖਹਿਰਾ, ਬਾਬਾ ਬਕਾਲਾ ਮਾਤਾ ਗੰਗਾ ਗਰਲਜ਼ ਸੀਨੀਅਰ ਸੈਕੰਡਰੀ ਸਕੂਲ, ਜਿਹੜਾ 12ਵੀਂ ਦਾ +2 ਦਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਓਪਨ ਇਮਤਿਹਾਨ ਦਾ ਸੈਂਟਰ, ਜਿੱਥੇ MLA ਸ਼ਹਿਰੀ ਕਲਸੀ ਬਟਾਲੇ ਦਾ ਬੈਠਾ ਚੰਡੀਗੜ੍ਹ ਆ, ਇਮਤਿਹਾਨ ਕੋਈ ਫਰਜ਼ੀ ਬੰਦਾ ਦੇ ਰਿਹਾ। ਆ ਇਹਨਾਂ ਦੀ ਦਿੱਲੀ ਦੀ ਕਰਤੂਤ ਹੈ ਤੇ ਆ ਇਹਨਾਂ ਦਾ ਦਿੱਲੀ ਦਾ ਮਾਡਲ ਹੈ। ਸਾਡੇ ਨਾਲ ਉਹ ਬਣੇ ਰਹੋ। ਮੈਂ ਤੁਹਾਨੂੰ ਤੁਰੰਤ ਫਿਰ ਦੁਬਾਰਾ ਲਾਈਵ ਅਪਡੇਟ ਕਰੂੰਗਾ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਤੁਸੀਂ ਅੰਦਰ ਨਹੀਂ ਜਾ ਸਕਦੇ। ਡਿਸਕ੍ਰਿਪਸ਼ਨ ਆਈ ਮਨੀਸ਼? ਨਾਲ ਦੇ ਐਗਜ਼ਾਮੀਨੇਸ਼ਨ ਮਨੀਸ਼ ਡਿਸਕ੍ਰਿਪਸ਼ਨ ਆਈ ਨਹੀਂ? ਔਰ ਕੋਈ ਵੀ ਬੰਦਾ ਅੰਦਰ ਨਹੀਂ ਜਾ ਸਕਦਾ। ਪੇਪਰ ਥੋੜਾ ਦੇ ਰਿਹਾ ਮੈਂ, ਤੁਸੀਂ ਚੈੱਕ ਅੰਦਰ ਕੀ ਕਰ ਰਹੇ ਹੋ ਤੁਸੀਂ? ਚੈੱਕ ਕਰੋ ਸਰ। ਅੰਦਰ ਕਰਨਾ ਨਹੀਂ ਅੰਦਰੋਂ ਅੰਦਰੋਂ ਆਏ ਤੁਸੀਂ? ਦੋਸਤੋ ਇਸ ਤਰ੍ਹਾਂ ਵਾ, ਇਸ ਵੇਲੇ ਅਸੀਂ ਤੁਹਾਡੀ ਵੀਡੀਓ ਬਣੀ ਹੋਈ। ਦੋਸਤੋ ਇਸ ਵਕਤ ਅਸੀਂ ਮਾਤਾ ਗੰਗਾ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਬਾਬੇ ਬਕਾਲੇ ਵਿਖੇ ਖੜੇ ਹਾਂ ਜੀ। ਔਰ ਸਾਨੂੰ ਇਹ ਇਨਫੋਰਮੇਸ਼ਨ, ਪੁਖਤਾ ਇਨਫੋਰਮੇਸ਼ਨ, ਉਹ ਚਾਰਟ ਲਿਆਓ ਕਿੱਥੇ ਆ? ਉਹ ਮੇਰਾ ਚਾਰਟ ਲੈ ਕੇ ਆਓ ਕਿੱਥੇ ਆ? ਇਸ ਸੈਂਟਰ ਦੇ ਅੰਦਰ ਜਿਹੜਾ ਸ਼ਹਿਰੀ ਕਲਸੀ ਹੈ MLA ਬਟਾਲੇ ਦਾ, ਉਹ ਇੱਥੇ ਆਪਣੇ ਨਾਮ ਦੇ ਹੇਠ ਇੱਕ ਫਰਜ਼ੀ ਬੰਦੇ ਨੂੰ ਅੰਦਰ ਪੇਪਰ ਦਵਾ ਰਿਹਾ ਵਾ। ਅਸੀਂ ਅੰਦਰੋਂ ਫਲਾਈਂਗ ਸਕਾਡ ਬੁਲਾ ਲਈ ਆ। ਚੰਡੀਗੜ੍ਹ ਤੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਫਲਾਈਂਗ ਸਕਾਡ ਆ ਚੁੱਕੀ ਹੈ ਔਰ ਸਾਡੇ ਕੋਲ ਪੂਰੀ ਪੁਖਤਾ ਇਨਫੋਰਮੇਸ਼ਨ ਆ। ਤਾਈਓ ਅਸੀਂ ਇਹਨਾਂ ਨੂੰ ਰੋਕਿਆ। ਬਟਾਲੇ ਦੇ ਨਿਕਲੇ ਨੇ, ਅੰਦਰੋਂ ਆਏ ਨੇ। ਇਹ ਕਹਿੰਦੇ ਨੇ ਮੈਂ ਹਰਪ੍ਰੀਤ ਸਿੰਘ ਆ। ਸਾਡੇ ਕੋਲ ਪੂਰੀ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪ੍ਰੋਪਰ ਇਨਫੋਰਮੇਸ਼ਨ ਹੈ, ਜਿਸ ਹਿਸਾਬ ਦੇ ਨਾਲ ਜਿਹੜਾ ਅਮਨ ਸ਼ੇਰ ਸਿੰਘ ਉਰਫ ਸ਼ਹਿਰੀ ਕਲਸੀ MLA ਬਟਾਲਾ, ਪੁੱਤਰ ਮਨੋਹਰ ਸਿੰਘ, ਮਾਤਾ ਬਲਬੀਰ ਕੌਰ, ਇਹਦਾ ਰੋਲ ਨੰਬਰ ਅੱਜ ਦੇ ਸੈਂਟਰ ਅੰਗਰੇਜ਼ੀ ਦਾ ਟੈਸਟ ਹੈ ਇੱਥੇ 2023 7019 701797। ਮੈਂ ਦੁਬਾਰਾ ਰਿਪੀਟ ਕਰ ਦਿੰਦਾ 2023 701797। ਬਲਕਿ ਐਕਚੁਅਲੀ ਇਹਦੀ ਵਾਈਫ ਵੀ ਪੇਪਰ ਦੇ ਰਹੀ ਅੰਦਰ, ਕਿਉਂਕਿ ਉਹ ਲੇਡੀ ਆ, ਲੜਕੀ ਆ। ਮੈਂ ਉਹਦੇ ਬਾਰੇ ਬਹੁਤ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਪਰ ਫਿਰ ਵੀ ਉਹਦਾ ਰੋਲ ਨੰਬਰ ਹੈਗਾ ਵਾ 2023 701786। ਰਾਜਵੀਰ ਕੌਰ ਡਾਟਰ ਆਫ ਮਨੋਹਰ ਸਿੰਘ, ਮਦਰ ਉਹਦੀ ਦਾ ਨਾਮ ਹੈਗਾ ਮਨਜੀਤ ਕੌਰ। ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਹੈ ਇਨਫੋਰਮੇਸ਼ਨ, ਇਹ ਰੋਲ ਨੰਬਰਸ ਉਹਨਾਂ ਨੂੰ ਇਸ਼ੂ ਹੋਏ ਨੇ, ਪਰੰਤੂ ਪੇਪਰ ਕੋਈ ਹੋਰ ਅੰਦਰ ਦੇ ਰਿਹਾ ਵਾ। ਇਹ ਬਹੁਤ ਵੱਡਾ ਇੱਕ ਡੇਂਜਰਸ ਇਸ਼ੂ ਆ। ਅਸੀਂ ਫਲਾਈਂਗ ਸਕਾਡ ਚੰਡੀਗੜ੍ਹ ਤੋਂ ਫਲਾਈਂਗ ਸਕਾਡ ਜਿਹੜੀ ਆ ਉਹ ਪਹੁੰਚ ਚੁੱਕੀ ਆ। ਚੰਡੀਗੜ੍ਹ ਤੋਂ ਫਲਾਈਂਗ ਸਕਾਡ ਉਹਦੀ ਜਿਹੜਾ ਨੇ ਚੈਕਿੰਗ ਕਰਨੀ ਉਹ ਅੰਦਰ ਜਾ ਚੁੱਕੇ ਆ। ਹੁਣ ਸਿਰਫ ਰੌਲਾ ਇਹ ਆ ਕਿ ਦੇਖਣਾ ਵਾ ਕਿ ਅਗਰ ਸ਼ਹਿਰੀ ਕਲਸੀ MLA ਹੈਗਾ ਪੇਪਰ ਦੇ ਰਿਹਾ ਤੇ ਉਹ ਇੱਥੋਂ ਗੇਟ ਤੋਂ ਨਿਕਲੂਗਾ ਨਾ, ਅਸੀਂ ਰਵਾਂਗੇ ਇੱਥੇ। ਇੱਕ ਮਿੰਟ ਜੀ, ਇਸ ਵੇਲੇ ਸ਼ਹਿਰੀ ਕਲਸੀ ਜਿਹੜਾ ਵਾ ਉਹ ਬਟਾਲੇ ਦੇ MLA ਫਲੈਟ ਨੰਬਰ 34 ਦੇ ਵਿੱਚ ਬੈਠਾ ਵਾ। ਕੁਝ ਮਿਨਿਸਟਰ ਨੂੰ ਮਿਲਣ ਗਿਆ ਸੀਗਾ ਔਰ ਸੈਕਟਰ 4 ਦਾ MLA ਗਿਆ ਹੋਇਆ ਅੰਦਰ ਟੀਮ ਗਈ ਆ, ਅੰਦਰ ਟੀਮ ਗਈ ਹੋਈ ਆ। ਇਹ ਡਿਸਟਰਬ ਕਰ ਰਹੇ ਦੈਟ ਮੀਨਸ ਇਨ ਟਰਸਟਡ ਪਾਰਟੀ। ਅਸਲ ਵਿੱਚ ਸ਼ਹਿਰੀ ਕਲਸੀ ਚੰਡੀਗੜ੍ਹ ਹੈ ਇਸ ਵੇਲੇ। ਹੁਣ ਦੇਖਣਾ ਹੈ ਕਿ ਸ਼ਹਿਰੀ ਕਲਸੀ ਦੀ ਜਗ੍ਹਾ ਤੇ ਕੌਣ ਪੇਪਰ ਦੇ ਰਿਹਾ, ਇਹਦੀ ਪੂਰੀ ਚੈਕਿੰਗ ਕਰਨ ਲਈ ਪਿਛਲੇ ਤਿੰਨ ਪੇਪਰ ਪਿਛਲੇ ਤਿੰਨ ਪੇਪਰ ਰਿਕਵੈਸਟ ਚੁੱਕ ਕਰੋ ਸਰ। ਪਿਛਲੇ 3 ਤੇ ਆਇਓ, ਤੁਸੀਂ ਕਰਦੇ ਚੈੱਕ। ਆਹ ਇੱਕ ਮੇਰਾ ਮਾਈਕ ਲੈ ਕੇ। ਇਹ ਪਿਛਲੇ 3 ਪੇਪਰ ਸ਼ਹਿਰੀ ਕਲਸੀ MLA ਜਿਹੜਾ ਉਹ ਆਪਣੇ ਪ੍ਰੋਕਸੀ ਤੋਂ ਦਵਾ ਚੁੱਕਾ ਵਾ। ਤੇ ਚੌਥਾ ਪੇਪਰ ਅੰਗਰੇਜ਼ੀ ਦਾ ਚੱਲ ਰਿਹਾ ਵਾ। ਇਹ ਤੁਹਾਡਾ ਭਲੇਖਾ ਜੀ, ਚੈੱਕ ਕਰੋ ਸਰ। ਤੁਹਾਨੂੰ ਪਤਾ ਨਾ, ਤੁਹਾਨੂੰ ਪਤਾ ਕਰੋ। ਨਹੀਂ ਤਾਂ ਤੁਹਾਨੂੰ ਪਤਾ ਵਾ ਨਾ। ਮੇਰੀ ਗੱਲ ਸੁਣੋ, ਤੁਸੀਂ ਸ਼ਹਿਰੀ ਕਲਸੀ ਦੇ ਕੀ ਲੱਗਦੇ ਹੋ ਦੱਸੋ ਮੈਨੂੰ। ਤੁਸੀਂ ਦੋਸਤ ਹੋ ਉਹਦੇ? ਮੈਂ ਸਰ ਦੋਸਤ ਹਾਂ। ਤੁਹਾਨੂੰ ਪਤਾ ਨਾ ਫਿਰ ਤੁਸੀਂ ਨਾ ਕੌਨਫੀਡੈਂਸ ਨਾਲ ਕਹਿ ਰਹੇ ਹੋ। ਤੁਹਾਨੂੰ ਕਹਿ ਰਹੇ ਹੋ ਪੇਪਰ ਦੇ ਰਹੇ। ਮੈਂ ਆਪਣੀ ਗੱਲ ਕਹਿ ਰਿਹਾ ਸਰ। ਨਹੀਂ, ਮੈਂ ਅੰਦਰ ਕਹਿ ਰਿਹਾ ਅੰਦਰ ਕੌਣ ਬੈਠਾ? ਸਰ ਮੇਰੀ ਗੱਲ ਮੈਂ ਉਲਝਣਾ ਨਹੀਂ ਚਾਹੁੰਦਾ। ਇਸ਼ੂ ਬਹੁਤ ਵੱਡਾ ਜੀ, ਇਸ਼ੂ ਬਹੁਤ ਵੱਡਾ ਵਾ ਕਿ ਆਹ ਸਕੂਲ ਆ 12ਵੀਂ ਦਾ ਪੇਪਰ ਓਪਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਉੱਥੇ ਸ਼ਹਿਰੀ ਕਲਸੀ ਦਾ ਅੰਦਰ ਪ੍ਰੋਕਸੀ ਫਰਜ਼ੀ ਬੰਦਾ ਬੈਠਾ ਤਾਂ ਉਹਦੀ ਵਾਈਫ ਦਾ ਵੀ ਕੋਈ ਨਾ ਕੋਈ। ਲੇਕਿਨ ਮਾਈਕ ਲਾਓ ਇੱਕ ਵਾਰੀ। ਮਨੀਸ਼ ਆਪਣਾ ਲੱਗਿਆ ਟਾਈਟਲ, ਹਾਂ ਦੁਬਾਰਾ ਲੈ ਲਾ ਟਾਈਟਲ ਲਾ ਉਹਦੇ ਤੇ ਜਾ ਕੇ। ਜਸਟ ਹੋਲਡ ਔਨ, ਕੋਈ ਗੱਲ ਨਹੀਂ। ਗੋ ਟੂ ਦਾ ਮੈਸੇਜ, ਉਹਨੂੰ ਕਰ ਲਾ। ਡਿਸਕ੍ਰਿਪਸ਼ਨ ਐਡ ਕਰ ਸਕਦਾ ਕਿ ਨਹੀਂ ਚਲਦੀ ਤੇ? ਆਲ ਰਾਈਟ ਦੋਸਤੋ, ਇੱਕ ਵਾਰ ਮੈਂ ਫਿਰ ਐਕਸਪਲੇਨ ਕਰਨਾ ਚਾਹੁੰਦਾ ਵਾਂ ਕਿ ਅਸੀਂ ਮਾਤਾ ਗੰਗਾ ਗਰਲਜ਼ ਸੀਨੀਅਰ ਸੈਕੰਡਰੀ ਸਕੂਲ
ਜਿਹੜਾ ਹੈ ਅਸੀਂ ਖੜੇ ਆ ਬਾਬਾ ਬਕਾਲਾ। ਇਸ ਜਿਹੜਾ ਸੈਂਟਰ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸੈਂਟਰ ਹੈ, ਇੱਥੇ ਇਮਤਿਹਾਨਾਂ ਦਾ 12ਵੀਂ ਦੇ ਇਮਤਿਹਾਨ ਹੋ ਰਹੇ ਨੇ। ਓਪਨ ਜਿਹੜਾ ਇਮਤਿਹਾਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ, ਉਹਦੇ ਵਿੱਚ ਬਟਾਲਾ ਵਾ ਬਿਠਾਇਆ ਹੋਇਆ। 3 ਪੇਪਰ ਸਹੀ ਸੈਂਟਰ ਦੇ ਵਿੱਚ ਅੰਦਰ। ਉਹਦਾ ਰੋਲ ਨੰਬਰ ਅਗਰ ਤੁਸੀਂ ਦੇਖਣਾ ਚਾਹੁੰਦੇ ਫਿਰ ਦੁਬਾਰਾ ਬੜੇ ਬਰੀਕੀ ਦੇ ਨਾਲ ਦੇਖ ਲਓ। ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ। ਰੋਲ ਨੰਬਰ ਉਹਦਾ ਹੈਗਾ ਜੀ 2023701797। ਮਾਤਾ ਦਾ ਨਾਮ ਬਲਬੀਰ ਕੌਰ। ਵੈਸੇ ਉਹਦੀ ਵਾਈਫ ਵੀ ਪੇਪਰ ਅੰਦਰ ਪ੍ਰੋਕਸੀ ਮੇਰੇ ਖਿਆਲ ਦੇ ਰਹੀ ਹੈਗੀ ਆ। ਸੀ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਹੋਈ ਹੈ, ਉਹ ਵੀਡੀਓਗ੍ਰਾਫੀ ਕਰ ਰਹੇ ਨੇ। ਹੁਣ ਦੇਖਣਾ ਹੈ ਕਿ ਸਰਕਾਰ ਕਹਿੰਦੀ ਨਾ ਦਿੱਲੀ ਮਾਡਲ ਐਜੂਕੇਸ਼ਨ ਦਾ ਅੱਜ ਦਿੱਲੀ ਮਾਡਲ ਹੀ ਦਿਖਾਉਣਾ ਆਇਆ ਤੁਹਾਨੂੰ। ਤੇ ਅਸੀਂ ਇੰਤਜ਼ਾਰ ਕਰਾਂਗੇ ਕਿ ਅਗਰ ਸ਼ੈਰੀਕਲ ਸੀ ਇੱਥੇ ਰੋਲ ਨੰਬਰ ਹੈਗਾ ਵਾ, ਅੰਗਰੇਜ਼ੀ ਦਾ ਪੇਪਰ ਆ, ਉਹ ਤੇ ਉਹਦੀ ਵਾਈਫ ਅੰਦਰ ਹੋਣਗੇ ਤੇ ਬਾਹਰ ਵੀ ਹੋਣਗੇ। ਪਰੰਤੂ ਸ਼ੈਰੀਕਲ ਸੀ ਇਸ ਵਕਤ ਹੈਗਾ ਵਾ ਚੰਡੀਗੜ੍ਹ ਦੇ MLA ਫਲੈਟ ਨੰਬਰ 34 'ਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਿਆ ਉੱਥੇ ਜਾ ਕੇ, ਔਰ ਉੱਥੇ ਕੰਮਕਾਰ ਕਰਕੇ ਉਹ MLA ਫਲੈਟ ਬਾਹਰ ਇਸ ਵੇਲੇ ਉੱਥੇ ਉਹਦੀ ਜਗ੍ਹਾ ਦੇ ਉੱਤੇ ਕੋਈ ਅੰਦਰ ਪ੍ਰੋਕਸੀ, ਉਹਦੀ ਵਾਈਫ ਦਾ ਬਲਬੀਰ ਕੌਰ 0237, ਉਹਦਾ ਵੀ ਪਿੰਗਾ, ਮਾਤਾ ਦਾ ਨਾਮ ਮਨਜੀਤ ਕੌਰ ਹੈ। ਅਸੀਂ ਬੋਰਡ ਦੇ ਚੇਅਰ ਮੈਡਮ ਬਿਦ ਨੂੰ ਪਹਿਲਾਂ ਸ਼ਿਕਾਇਤ 3 ਮੈਂਬਰਸ ਦੀ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਆ। ਹੁਣ ਸਿਰਫ ਦੇਖਣਾ ਹੈ ਕਿ ਫਲਾਈਂਗ ਸਕੁਆਡ ਪੰਜਾਬ ਸਰਕਾਰ ਦੀ ਜਿਹੜੇ ਨਕਲ ਮਾਰਦੇ ਨੇ, ਫਰਜ਼ੀਵਾੜਾ ਕਰਦੇ ਨੇ, ਝੂਠੇ ਨੇ, ਅਖੌਤੀ ਦਿੱਲੀ ਮਾਡਲ ਪੇਸ਼ ਕਰਦੇ ਨੇ। ਹੁਣ ਦੇਖਣਾ ਹੈ ਕਿ ਅੱਜ ਇਹਨਾਂ ਦਾ ਦਿੱਲੀ ਮਾਡਲ। ਥੋੜਾ ਇੰਤਜ਼ਾਰ ਮੈਂ ਸਭ ਨੂੰ ਕਹੂੰਗਾ, ਵਰਲਡ ਵਾਈਡ ਜਿੰਨੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਲਾਈਵ ਦੇ ਉੱਤੇ, ਕਿਰਪਾ ਕਰਕੇ ਜੁੜੇ ਰਹਿਣਾ। ਇੰਪੋਰਟੈਂਟ ਮਸਲਾ ਦਾ ਸੋਚ ਵਿਚਾਰ ਕਰਕੇ ਅਸੀਂ ਅੰਦਰ ਸਾਰਾ ਚੈਕਿੰਗ ਕਰਵਾਈ ਆ। ਅੰਦਰ ਫਲਾਈਂਗ ਸਕੁਆਡ ਜਿਹੜੀ ਅੰਦਰ ਗਈ ਹੋਈ ਆ। ਹੁਣ ਪਤਾ ਲੱਗ ਜਾਏਗਾ ਫਲਾਈਂਗ ਸਕੁਆਡ ਜਦੋਂ ਬਾਹਰ ਆਉਂਦੀ ਆ। ਕੁਝ ਬੰਦੇ ਇੱਥੇ ਬਿਗਨ ਪਾਉਣ ਵਾਸਤੇ ਆਏ ਸੀਗੇ, ਸ਼ਹਿਰ ਅੰਦਰੋਂ ਨਿਕਲੇ ਨੇ। ਆ ਜਿਹੜਾ ਬੰਦਾ ਇੱਕ ਸਰਦਾਰ ਜੀ ਮੇਰੇ ਨਾਲ ਤੁਹਾਡੇ ਇਸ ਪਿੱਛੇ ਜਾਊਗਾ ਸਕਰੀਨ ਤੇ ਆ, ਇਹ ਹਰਪ੍ਰੀਤ ਸਿੰਘ ਆ। ਇਹ ਬੜਾ ਤਰਲੋ ਮੱਛੀ ਹੋ ਰਿਹਾ ਵਾ ਕਿ ਚੈਕਿੰਗ ਕਰਾ ਲਓ, ਅੰਦਰ ਕੋਈ ਨਹੀਂਗਾ। ਇਹਦਾ ਮਤਲਬ ਕੁਛ ਨਾ ਕੁਛ ਦਾਲ ਵਿੱਚ ਕਾਲਾ ਵਾ। ਇਸ ਵਕਤ ਗੇਟ ਦੇ ਉੱਤੇ ਤੈਨਾਤ ਆ। ਔਰ ਮੈਂ ਵੀ ਕੈਨ ਡੂ ਲਾਈਵ ਅਗੇਨ ਦੈਨ ਸਡਨਲੀ ਸ਼ੁੱਡ ਵੀ ਡੂ ਦੈਟ। ਤੁਹਾਨੂੰ ਥੋੜਾ ਅਪਡੇਟ ਦਿੰਦੇ ਰਵਾਂ। ਕਿਰਪਾ ਕਰਕੇ ਸਾਡੇ ਲਾਈਵ ਦਾ ਮੌਕੇ ਦੇ ਉੱਤੇ ਧਿਆਨ ਰੱਖਣਾ, ਇੰਤਜ਼ਾਰ ਕਰਦੇ ਰਹਿਣਾ। ਧੰਨਵਾਦ। ਸੁਖਪਾਲ ਸਿੰਘ ਖਹਿਰਾ, ਬਾਬਾ ਬਕਾਲਾ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ, ਜਿਹੜਾ 12ਵੀਂ ਦਾ +2 ਦਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਓਪਨ ਇਮਤਿਹਾਨ ਦਾ ਸੈਂਟਰ, ਜਿੱਥੇ MLA ਸ਼ੇਰੀ ਕਲਸੀ ਬਟਾਲੇ ਦਾ ਬੈਠਾ ਚੰਡੀਗੜ੍ਹ ਆ। ਇਮਤਿਹਾਨ ਕੋਈ ਫਰਜ਼ੀ ਬੰਦਾ ਦੇ ਰਿਹਾ। ਆ ਇਹਨਾਂ ਦੀ ਦਿੱਲੀ ਦੀ ਕਰਤੂਤ ਹੈ ਤੇ ਆ ਇਹਨਾਂ ਦਾ ਦਿੱਲੀ ਦਾ ਮਾਡਲ ਹੈ। ਸਾਡੇ ਨਾਲ ਉਹ ਬਣੇ ਰਹੋ। ਮੈਂ ਤੁਹਾਨੂੰ ਤੁਰੰਤ ਫਿਰ ਦੁਬਾਰਾ ਲਾਈਵ ਅਪਡੇਟ ਕਰੂੰਗਾ। ਧੰਨਵਾਦ। ਸੁਖਪਾਲ ਸਿੰਘ ਖਹਿਰਾ। ਤੁਸੀਂ ਅੰਦਰ ਨਹੀਂ ਜਾ ਸਕਦੇ। ਡਿਸਕ੍ਰਿਪਸ਼ਨ ਆਈ ਮੁਨੀਸ਼? ਨਾਲ ਦੇ ਐਗਜ਼ਾਮੀਨੇਸ਼ਨ ਮੁਨੀਸ਼ ਡਿਸਕ੍ਰਿਪਸ਼ਨ ਆਈ ਨਹੀਂ? ਔਰ ਕੋਈ ਵੀ ਬੰਦਾ ਅੰਦਰ ਨਹੀਂ ਜਾ ਸਕਦਾ। ਪੇਪਰ ਥੋੜਾ ਦੇ ਰਿਹਾ ਮੈਂ, ਤੁਸੀਂ ਚੈੱਕ ਅੰਦਰ ਕੀ ਕਰ ਰਹੇ ਹੋ ਤੁਸੀਂ? ਚੈੱਕ ਕਰੋ ਸਰ। ਅੰਦਰ ਕਰਨੇ ਨਹੀਂ ਅੰਦਰੋਂ ਆਏ ਤੁਸੀਂ? ਦੋਸਤੋ ਇਸ ਤਰ੍ਹਾਂ ਵਾ, ਇਸ ਵੇਲੇ ਅਸੀਂ ਤੁਹਾਡੀ ਵੀਡੀਓ ਬਣੀ ਕਿਤੇ ਜਾਣਾ। ਦੋਸਤੋ ਇਸ ਵਕਤ ਅਸੀਂ ਮਾਤਾ ਰਿਹਾ ਨਾ, ਤੁਸੀਂ ਅੰਦਰ ਨਹੀਂ ਜਾ ਸਕਦੇ। ਮਾਤਾ ਬਲਬੀਰ ਕੌਰ, ਇਹਦਾ ਰੋਲ ਨੰਬਰ ਅੱਜ ਦੇ ਸੈਂਟਰ ਅੰਗਰੇਜ਼ੀ ਦਾ ਟੈਸਟ ਹੈ ਇੱਥੇ 2023701797। ਮੈਂ ਦੁਬਾਰਾ ਰਿਪੀਟ ਕਰ ਦਿੰਦਾ 2023701797। ਬਲਕਿ ਐਕਚੁਅਲੀ ਇਹਦੀ ਵਾਈਫ ਵੀ ਪੇਪਰ ਦੇ ਰਹੀ ਅੰਦਰ, ਕਿਉਂਕਿ ਉਹ ਲੇਡੀ ਆ, ਲੜਕੀ ਆ। ਮੈਂ ਉਹਦੇ ਬਾਰੇ ਬਹੁਤ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਪਰ ਫਿਰ ਵੀ ਉਹਦਾ ਰੋਲ ਨੰਬਰ ਹੈਗਾ ਵਾ 2023701786। ਰਾਜਵੀਰ ਕੌਰ ਡਾਟਰ ਆਫ ਮਨੋਹਰ ਸਿੰਘ, ਮਦਰ ਉਹਦੀ ਦਾ ਨਾਮ ਹੈਗਾ ਮਨਜੀਤ ਕੌਰ। ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਹੈ ਇਨਫੋਰਮੇਸ਼ਨ, ਇਹ ਰੋਲ ਨੰਬਰਸ ਉਹਨਾਂ ਨੂੰ ਇਸ਼ੂ ਹੋਏ ਨੇ, ਪਰੰਤੂ ਪੇਪਰ ਕੋਈ ਹੋਰ ਅੰਦਰ ਦੇ ਰਿਹਾ ਵਾ। ਇਹ ਬਹੁਤ ਵੱਡਾ ਇੱਕ ਡੇਂਜਰਸ ਇਸ਼ੂ ਆ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਜਿਹੜੀ ਆ ਉਹ ਪਹੁੰਚ ਚੁੱਕੀ ਆ। ਚੰਡੀਗੜ੍ਹ ਫਲਾਈਂਗ ਚੈਕਿੰਗ ਕਰਨੀ ਉਹ ਅੰਦਰ ਜਾ ਚੁੱਕੇ ਆ। ਹੁਣ ਸਿਰਫ ਰੌਲਾ ਇਹ ਆ ਕਿ ਦੇਖਣਾ ਵਾ ਕਿ ਅਗਰ ਸ਼ਹਿਰੀ ਕਲਸੀ MLA ਹੈਗਾ ਪੇਪਰ ਦੇ ਰਿਹਾ ਤੇ ਉਹ ਇੱਥੋਂ ਗੇਟ ਤੋਂ ਨਿਕਲੂਗਾ ਨਾ, ਅਸੀਂ ਰਵਾਂਗੇ ਇੱਥੇ। ਇੱਕ ਮਿੰਟ ਜੀ, ਇਸ ਵੇਲੇ ਸ਼ਹਿਰੀ ਕਲਸੀ ਜਿਹੜਾ ਵਾ ਉਹ ਬਟਾਲੇ ਦੇ MLA ਫਲੈਟ ਨੰਬਰ 34 ਦੇ ਵਿੱਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਣ ਗਿਆ ਸੀਗਾ, ਔਰ ਸੈਕਟਰ
ਤੇ 4 ਦਾ ਐਮਐਲਏ ਐਮਐਲਏ ਗਿਆ ਹੋਇਆ ਅੰਦਰ ਟੀਮ ਗਈ ਆ ਅੰਦਰ ਟੀਮ ਗਈ ਹੋਈ ਆ ਇਹ ਡਿਸਟਰਬ ਕਰ ਰਹੇ ਜੱਜ ਨੇ ਇੰਟਰਸਟਡ ਪਾਰਟੀ ਅਸਲ ਵਿੱਚ ਸ਼ਹਿਰੀ ਕਲਸੀ ਚੰਡੀਗੜ੍ਹ ਹੈ ਇਸ ਵੇਲੇ ਹੁਣ ਦੇਖਣਾ ਹੈ ਕਿ ਸ਼ਹਿਰੀ ਕਲਸੀ ਦੀ ਜਗ੍ਹਾ ਤੇ ਕੌਣ ਪੇਪਰ ਦੇ ਰਿਹਾ ਇਹਦੀ ਪੂਰੀ ਚੈਕਿੰਗ ਕਰਨ ਲਈ ਪਿਛਲੇ 3 ਪੇਪਰ ਲਾਈਵ ਜੇ ਚੈੱਕ ਪਿਛਲੇ 3 ਪੇਪਰ ਰਿਕਵੈਸਟ ਚੁੱਕ ਕਰੋ ਪਿਛਲੇ 3 ਆ ਮੇਰਾ ਮਾਈਕ ਲੈ ਕੇ ਆਇਓ ਚੈੱਕ ਕਰੋ ਕਰਦੇ ਚੈੱਕ ਆ ਇੱਕ ਮੇਰਾ ਮਾਈਕ ਲੈ ਕੇ ਆਓ। ਇਹ ਪਿਛਲੇ 3 ਪੇਪਰ ਸ਼ਹਿਰੀ ਕਲਸੀ ਐਮਐਲਏ ਜਿਹੜਾ ਉਹ ਆਪਣੇ ਪ੍ਰੋਕਸੀ ਤੋਂ ਦਵਾ ਚੁੱਕਾ ਵਾ ਤੇ ਚੌਥਾ ਪੇਪਰ ਅੰਗਰੇਜ਼ੀ ਦਾ ਚੱਲ ਰਿਹਾ ਵਾ ਇਹ ਤੁਹਾਡਾ ਭਲੇਖਾ ਜੀ ਚੈੱਕ ਕਰੋ ਤੁਹਾਨੂੰ ਪਤਾ ਨਾ ਇਹਦਾ ਤੁਹਾਨੂੰ ਪਤਾ ਤੁਸੀਂ ਚੈੱਕ ਕਰੋ ਇਹਦਾ ਮਤਲਬ ਤੁਹਾਨੂੰ ਪਤਾ ਵਾ ਨਾ ਮੇਰੀ ਗੱਲ ਸੁਣੋ ਤੁਸੀਂ ਸ਼ਹਿਰੀ ਕਲਸੀ ਦੇ ਕੀ ਲੱਗਦੇ ਹੋ ਦੱਸੋ ਮੈਨੂੰ ਤੁਸੀਂ ਦੋਸਤੋ ਦੇ ਮੈਂ ਸਰ ਦੋਸਤ ਹਾਂ ਤੁਹਾਨੂੰ ਪਤਾ ਨਾ ਫਿਰ ਤੁਸੀਂ ਨਾ ਕੌਨਫੀਡੈਂਸ ਨਾਲ ਕਹਿ ਰਹੇ ਹੋ ਤੁਹਾਨੂੰ ਕਹਿ ਰਹੇ ਹੋ ਪੇਪਰ ਦੇ ਤੁਸੀਂ confidence- ਮੈਂ ਆਪਣੀ ਗੱਲ ਕਹਿ ਰਿਹਾ ਸਰ ਨਹੀਂ ਮੈਂ ਅੰਦਰ ਕਹਿ ਰਿਹਾ ਅੰਦਰ ਕੌਣ ਬੈਠਾ ਸਰ, ਮੇਰੀ ਗੱਲ ਦੇਖੋ ਮੈਂ ਉਲਝਣਾ ਨਹੀਂ ਚਾਹੁੰਦਾ ਮੈਨੂੰ ਕਹਿ ਰਹੇ ਜੇ ਕਿ ਇਸ਼ੂ ਮੈਂ ਬਹੁਤ ਪੇਪਰ ਵੱਡਾ ਦੇ ਜੀ ਇਸ਼ੂ ਬਹੁਤ ਵੱਡਾ ਵਾ ਕਿ ਆਹ ਸਕੂਲ ਆ 12ਵੀਂ ਦਾ ਪੇਪਰ ਓਪਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਉੱਥੇ ਸ਼ਹਿਰੀ ਕਲਸੀ ਦਾ ਅੰਦਰ ਪ੍ਰੋਕਸੀ ਫਰਜ਼ੀ ਬੰਦਾ ਬੈਠਾ ਤਾਂ ਉਹਦੀ ਵਾਈਫ ਦਾ ਵੀ ਕੋਈ ਨਾ ਕੋਈ ਲੇਕਿਨ ਮਾਈਕ ਲਾਓ ਲੱਗ ਗਿਆ ਇੱਕ ਵਾਰੀ ਮਨੀਸ਼ ਆਪਣਾ ਲੱਗਿਆ ਟਾਈਟਲ ਹਾਂ ਦੁਬਾਰਾ ਲੈ ਲਾ ਟਾਈਟਲ ਲਾ ਉਹਦੇ ਤੇ ਜਾ ਕੇ ਜਸਟ ਹੋਲਡ ਔਨ ਕੋਈ ਗੱਲ ਨਹੀਂ ਗੋ ਟੂ ਦਾ ਮੈਸੇਜ ਉਹਨੂੰ ਕਰ ਲਾ ਡਿਸਕ੍ਰਿਪਸ਼ਨ ਐਡ ਕਰ ਸਕਦਾ ਕਿ ਨਹੀਂ ਚਲਦੀ ਤੇ ਆਲ ਰਾਈਟ ਦੋਸਤੋ ਇੱਕ ਵਾਰ ਮੈਂ ਫਿਰ ਐਕਸਪਲੇਨ ਕਰਨਾ ਚਾਹੁੰਦਾ ਵਾਂ ਕਿ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈ ਅਸੀਂ ਖੜੇ ਆ ਬਾਬਾ ਬਕਾਲਾ ਇਸ ਜਿਹੜਾ ਸੈਂਟਰ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸੈਂਟਰ ਹੈ ਇੱਥੇ ਇਮਤਿਹਾਨਾਂ ਦਾ 12ਵੀਂ ਦੇ ਇਮਤਿਹਾਨ ਹੋ ਰਹੇ ਨੇ ਓਪਨ ਜਿਹੜਾ ਇਮਤਿਹਾਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਉਹਦੇ ਵਿੱਚ ਸ਼ਹਿਰੀ ਕਲਸੀ ਜਿਹੜਾ ਐਮਐਲਏ ਬਟਾਲਾ ਵਾ ਉਹਨੇ ਫਰਜ਼ੀ ਬੰਦਾ ਬਿਠਾਇਆ ਹੋਇਆ 3 ਪੇਪਰ ਪਹਿਲਾਂ ਉਹ ਦੇ ਚੁੱਕਾ ਇਸੇ ਹੀ ਸੈਂਟਰ ਦੇ ਵਿੱਚ ਅੰਦਰ ਉਹਦਾ ਰੋਲ ਨੰਬਰ ਅਗਰ ਤੁਸੀਂ ਦੇਖਣਾ ਚਾਹੁੰਦੇ ਫਿਰ ਦੁਬਾਰਾ ਬੜੇ ਬਰੀਕੀ ਦੇ ਨਾਲ ਦੇਖ ਲਓ ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ ਰੋਲ ਨੰਬਰ ਉਹਦਾ ਹੈਗਾ ਜੀ 2023701797 ਮਾਤਾ ਦਾ ਨਾਮ ਬਲਬੀਰ ਕੌਰ ਵੈਸੇ ਉਹਦੀ ਵਾਈਫ ਵੀ ਪੇਪਰ ਅੰਦਰ ਪ੍ਰੋਕਸੀ ਮੇਰੇ ਖਿਆਲ ਦੇ ਰਹੀ ਹੈਗੀ ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਹੋਈ ਹੈ ਉਹ ਵੀਡੀਓਗ੍ਰਾਫੀ ਕਰ ਰਹੇ ਨੇ ਹੁਣ ਦੇਖਣਾ ਹੈ ਕਿ ਸਰਕਾਰ ਕਹਿੰਦੀ ਨਾ ਦਿੱਲੀ ਮਾਡਲ ਐਜੂਕੇਸ਼ਨ ਦਾ ਦਿੱਲੀ ਮਾਡਲ ਅੱਜ ਦਿੱਲੀ ਮਾਡਲ ਹੀ ਦਿਖਾਉਣ ਆਏ ਆ ਤੁਹਾਨੂੰ ਤੇ ਅਸੀਂ ਇੰਤਜ਼ਾਰ ਕਰਾਂਗੇ ਕਿ ਅਗਰ ਸ਼ਹਿਰੀ ਕਲਸੀ ਇੱਥੇ ਰੋਲ ਨੰਬਰ ਹੈਗਾ ਵਾ ਅੰਗਰੇਜ਼ੀ ਦਾ ਪੇਪਰ ਆ ਉਹ ਤੇ ਉਹਦੀ ਵਾਈਫ ਅੰਦਰ ਹੋਣਗੇ ਤੇ ਫਿਰ ਬਾਹਰ ਵੀ ਆਉਣਗੇ ਪਰੰਤੂ ਸ਼ਹਿਰੀ ਕਲਸੀ ਇਸ ਵਕਤ ਹੈਗਾ ਵਾ ਚੰਡੀਗੜ੍ਹ ਦੇ ਐਮਐਲਏ ਫਲੈਟ ਨੰਬਰ 34 'ਚ ਬੈਠਾ ਵਾ ਕੁਝ ਮਿਨਿਸਟਰਸ ਨੂੰ ਮਿਲਿਆ ਉੱਥੇ ਜਾ ਕੇ ਔਰ ਉੱਥੇ ਕੰਮਕਾਰ ਕਰਕੇ ਉਹ ਐਮਐਲਏ ਫਲੈਟ 34 ਸੈਕਟਰ 4 ਚੰਡੀਗੜ੍ਹ ਵਿੱਚ ਇਸ ਵੇਲੇ ਉੱਥੇ ਉਹਦੀ ਜਗ੍ਹਾ ਦੇ ਉੱਤੇ ਕੋਈ ਅੰਦਰ ਪ੍ਰੋਕਸੀ ਉਹਦੀ ਵਾਈਫ ਦਾ ਨਾਮ ਹੈਗਾ ਰਾਜਵੀਰ ਕੌਰ ਉਹਦਾ ਰੋਲ ਨੰਬਰ ਹੈਗਾ 2023701786 ਉਹਦਾ ਵੀ ਪਿਤਾ ਦਾ ਨਾਮ ਮਨੋਹਰ ਸਿੰਘ ਹੈ ਮਾਤਾ ਦਾ ਨਾਮ ਮਨਜੀਤ ਕੌਰ ਹੈ ਇਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਨ ਤੋਂ ਬਾਅਦ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਜਿਹੜੇ ਚੇਅਰਪਰਸਨ ਨੇ ਮੈਡਮ ਬੇਦੀ ਪਹਿਲਾਂ ਉਹਨਾਂ ਨੂੰ ਈਮੇਲ ਕੀਤੀ ਪਹਿਲਾਂ ਸਾਰੀ ਇਨਫੋਰਮੇਸ਼ਨ ਇਕੱਠੀ ਕੀਤੀ ਉਹਨਾਂ ਨੂੰ ਈਮੇਲ ਕੀਤੀ ਉਸ ਤੋਂ ਬਾਅਦ ਉਹਨਾਂ ਨੂੰ ਸ਼ਿਕਾਇਤ ਕਰਕੇ ਇੱਕ ਫਲਾਈਂਗ ਸਕੁਆਡ 3 ਮੈਂਬਰਸ ਦੀ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਆ ਹੁਣ ਸਿਰਫ ਦੇਖਣਾ ਹੈ ਕਿ ਫਲਾਈਂਗ ਸਕੁਆਡ ਪੰਜਾਬ ਸਰਕਾਰ ਦੀ ਜਿਹੜੇ ਨਕਲ ਮਾਰਦੇ ਨੇ ਫਰਜ਼ੀਵਾੜਾ ਕਰਦੇ ਨੇ ਝੂਠੇ ਨੇ ਅਖੌਤੀ ਦਿੱਲੀ ਮਾਡਲ ਪੇਸ਼ ਕਰਦੇ ਨੇ ਹੁਣ ਦੇਖਣਾ ਇਹ ਆ ਕਿ ਅੱਜ ਇਹਨਾਂ ਦਾ ਦਿੱਲੀ ਮਾਡਲ ਕਿੱਥੇ ਸਾਬਤ ਹੁੰਦਾ ਵਾ ਥੋੜਾ ਇੰਤਜ਼ਾਰ ਮੈਂ ਸਭ ਨੂੰ ਕਹੂੰਗਾ ਵਰਲਡ ਵਾਈਡ ਜਿੰਨੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਫੇਸਬੁੱਕ ਲਾਈਵ ਦੇ ਉੱਤੇ ਕਿਰਪਾ ਕਰਕੇ ਜੁੜੇ ਰਹਿਣਾ ਇੰਪੋਰਟੈਂਟ ਮਸਲਾ ਵਾ 3:30 ਦਾ ਟਾਈਮ ਹੈ ਬੜਾ ਸੋਚ ਵਿਚਾਰ ਕੇ ਅਸੀਂ ਅੰਦਰ ਸਾਰਾ ਚੈਕਿੰਗ ਕਰਵਾਈ ਆ ਅੰਦਰ ਫਲਾਈਂਗ ਸਕੁਆਡ ਜਿਹੜੀ ਅੰਦਰ ਗਈ ਹੋਈ ਆ ਹੁਣ ਪਤਾ ਲੱਗ ਜਾਏਗਾ ਫਲਾਈਂਗ ਸਕੁਆਡ ਜਦੋਂ ਬਾਹਰ ਆਉਂਦੀ ਆ ਕੁਝ ਬੰਦੇ ਇੱਥੇ ਵਿਗਨ ਪਾਉਣ ਵਾਸਤੇ ਆਏ ਸੀਗੇ ਸ਼ਹਿਰੀ ਅੰਦਰੋਂ ਨਿਕਲੇ ਨੇ ਆ ਜਿਹੜਾ ਬੰਦਾ ਇੱਕ ਸਰਦਾਰ ਜੀ ਮੇਰੇ ਨਾਲ ਤੁਹਾਡੇ ਇਸ ਪਿੱਛੇ ਜਾਊਗਾ ਸਕਰੀਨ ਤੇ ਆ ਇਹ ਹਰਪ੍ਰੀਤ ਸਿੰਘ ਆ ਇਹ ਬੜਾ ਤਰਲੋ ਮੱਛੀ ਹੋ ਰਿਹਾ ਵਾ ਕਿ ਚੈਕਿੰਗ ਕਰਾ ਲਓ ਅੰਦਰ ਕੋਈ ਨਹੀਂਗਾ ਇਹਦਾ ਮਤਲਬ ਕੁਛ ਨਾ ਕੁਛ ਦਾਲ ਵਿੱਚ ਕਾਲਾ ਵਾ ਆ ਸਾਰੇ ਅਸੀਂ ਇੱਥੇ ਆ ਇਸ ਵਕਤ ਗੇਟ ਦੇ ਉੱਤੇ ਤਾਇਨਾਤ ਆ ਔਰ ਮੈਂ ਵੀ ਕੈਨ ਡੂ ਲਾਈਵ ਅਗੇਨ ਦੈਨ ਸਡਨਲੀ ਸ਼ੁੱਡ ਵੀ ਡੂ ਦੈਟ ਉਸੇ ਹੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਜ਼ ਹਾਈ ਸਕੂਲ ਜਿਹੜਾ ਕਿ +2 ਦਾ ਐਗਜ਼ਾਮੀਨੇਸ਼ਨ ਸੈਂਟਰ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਆ ਮੇਰੇ ਕੋਲ 2 ਰੋਲ ਨੰਬਰਸ ਨੇ ਔਰ ਇਹਨਾਂ ਦੋਨਾਂ ਰੋਲ ਨੰਬਰਸ ਨੂੰ ਮੈਂ ਪਹਿਲਾਂ ਰਿਪੀਟ ਕਰਤਾ ਇੱਕ ਸ਼ਹਿਰੀ ਕਲਸੀ ਐਮਐਲਏ ਬਟਾਲੇ ਦਾ ਰੋਲ ਨੰਬਰ ਹੈ ਥੱਲੜੇ ਪਾਸੇ ਇੱਥੇ ਜੀ ਆ ਦੇਖ ਲਓ ਤੁਸੀਂ ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ ਸ਼ਾਇਦ ਮਦਰ ਦਾ ਨਾਮ ਵੀ ਆ ਤੇ ਇੱਕ ਉਹਦੀ ਵਾਈਫ ਦਾ ਨਾਮ ਹੈਗਾ ਇੱਥੇ ਰਾਜਵੀਰ ਕੌਰ ਇਹ ਦੋਨੋਂ ਰੋਲ ਨੰਬਰਸ ਦੇ ਅੱਜ ਅੰਗਰੇਜ਼ੀ ਦਾ ਪੇਪਰ ਆ ਇਹ ਅੰਦਰ ਇੱਥੇ
ਇਹ ਸੈਂਟਰ ਵਿੱਚ ਇਮਤਿਹਾਨ ਚੱਲ ਰਿਹਾ। ਇੱਥੇ ਇੱਕ ਅਸੀਂ ਫੜਿਆ ਹੁਣੇ ਸੱਜਣ ਚਲੇ ਗਏ, ਉਹ ਪਰੇ ਖੜੇ ਨੇ ਪਿੱਛੇ। ਇਹਦਾ ਨਾਮ ਹੈਗਾ ਵਾ ਹਰਪ੍ਰੀਤ ਸਿੰਘ। ਇਹ ਜੈਤੋ ਸਰਜਾ ਜਿਹੜਾ ਪਿੰਡ ਹੈ ਉੱਥੋਂ ਦਾ ਸ਼ਾਇਦ ਸਰਕਾਰੀ ਟੀਚਰ ਆ, ਸਰਕਾਰੀ ਟੀਚਰ। ਇਹ ਆਪਣੇ ਮੂੰਹੋਂ ਸਵੀਕਾਰ ਕਰਦਾ ਕਿ ਐਮਐਲਏ ਸਾਹਿਬ ਦੇ ਘਰ ਵਾਲੀ ਅੰਦਰ ਪੇਪਰ ਦੇ ਰਹੀ ਆ ਜੀ। ਅਸੀਂ ਉਹਨਾਂ ਨੂੰ ਪੇਪਰ ਦਿਵਾਉਣਾ ਹੈ। ਸਕੂਲ ਦੇ ਅੰਦਰ ਕੈਂਪਸ ਤੇ ਖੜਿਆ, ਦੇਖੋ ਪਿੱਛੇ, ਉਹ ਦੇਖ ਲਓ, ਉਹ ਸਕੂਲ ਦੇ ਅੰਦਰ ਗੱਡੀਆਂ ਇਹਨਾਂ ਦੇ ਅੰਦਰ ਖੜੀਆਂ ਵਾ। ਆ ਵੀ ਸਰਦਾਰ ਸਾਹਿਬ ਨਾਲ ਹੀ ਆ, ਸਰਦਾਰ ਸਾਹਿਬ ਵੀ ਨਾਲ ਹੀ ਆ। ਇਧਰ ਆ, ਇਧਰ ਆ। ਇਹ ਸਾਰੇ ਸਕੂਲ ਦੇ ਅੰਦਰ ਖੜੇ ਨੇ ਔਰ ਆਪਣੇ ਮੂੰਹੋਂ ਮੰਨਿਆ ਇਹਨਾਂ ਨੇ ਕਿ ਅਸੀਂ ਐਮਐਲਏ ਸਾਹਿਬ ਸ਼ਹਿਰੀ ਕਲਸੀ ਦੀ ਘਰਵਾਲੀ ਨੂੰ ਪੇਪਰ ਦਿਵਾਉਣਾ। ਸਾਰਾ ਸਟਾਫ ਆਪਣੀ ਮਰਜ਼ੀ ਨਾਲ ਲਵਾਇਆ ਹੋਊਗਾ, ਸਾਰਾ ਐਜੂਕੇਸ਼ਨ ਡਿਪਾਰਟਮੈਂਟ ਮੈਨੂਪਲੇਟ ਹੋਇਆ ਹੋਊਗਾ ਔਰ ਇਹਦੇ ਪਿੱਛੇ, ਇਹ ਸਾਜ਼ਿਸ਼ ਦੇ ਪਿੱਛੇ ਹਰਜੋਤ ਸਿੰਘ ਬੈਂਸ ਦਾ ਹੱਥ ਆ, ਐਜੂਕੇਸ਼ਨ ਮਿਨਿਸਟਰ ਦਾ ਹੱਥ ਆ, ਜਿਹੜਾ ਕਹਿੰਦਾ ਦਿੱਲੀ ਮਾਡਲ ਆ ਨਕਲ ਦਾ ਤੇ ਫਰਜ਼ੀਵਾੜੇ ਦਾ ਮਾਡਲ ਦਿੱਲੀ ਦਾ ਸਾਡਾ ਇੱਥੇ ਅੰਦਰ ਚੱਲ ਰਿਹਾ। ਔਰ ਇਹਨਾਂ ਨੇ ਹੁਣ ਇਹ ਤੋਂ, ਕਿਉਂਕਿ ਸਰਕਾਰ ਇਹਨਾਂ ਦੀ ਆ, ਸਟਾਫ ਇਹਨਾਂ ਦਾ ਵਾ, ਜਿਹੜੇ ਸਰਕਾਰੀ ਟੀਚਰ ਆ ਉਹ ਕਹਿੰਦਾ ਇੱਕ ਵਾਰੀ ਫੇਰ ਦਿਖਾਈ ਖੜਾ, ਜਿਹੜਾ ਐਡਾ ਵੱਡਾ ਢੀਠ ਆਦਮੀ ਆ, ਜਿਹੜਾ ਕਹਿੰਦਾ ਮੈਂ ਖੜਾ ਅੰਦਰ ਤੇ ਮੈਂ ਪੇਪਰ ਦਿਵਾਉਣਾ। ਤੁਸੀਂ ਪੇਪਰ ਦਿਵਾਉਣ ਆਏ ਉਹਦੀ ਵਾਈਫ ਨੂੰ? ਨਹੀਂ ਪਹਿਲਾਂ ਤੂੰ ਕਿਹਾ ਪੇਪਰ ਦਿਵਾਉਣ ਆਏ ਆ। ਗੱਡੀ ਦੇ ਨਾਲ ਹੀ ਨਹੀਂ ਨਾਲ ਲੈ ਕੇ ਆਉਣਾ। ਉਹਦੀ ਵਾਈਫ ਦਾ ਤੁਸੀਂ ਕੀ ਲੱਗਦੇ ਹੋ? ਤੁਸੀਂ ਉਹਦੀ ਵਾਈਫ ਕੀ ਲੱਗਦੇ ਹੋ? ਤੁਸੀਂ ਉਹਦੀ ਵਾਈਫ ਦੇ ਕੀ ਲੱਗਦੇ ਹੋ? ਮੈਂ ਡਰਾਈਵਰ ਹੈ? ਡਰਾਈਵਰ ਨਹੀਂ ਆ ਕਰੀ ਜਿਹੜਾ ਡਰਾਈਵਰ, ਹੁਣ ਡਰਾਈਵਰ ਨਿਕਾ। ਪਹਿਲਾਂ ਮੈਂ ਕਹਿੰਦਾ ਉਹਨਾਂ ਦੇ ਨਾਲ ਆ, ਫੇਰ ਕਹਿੰਦਾ ਮੈਂ ਡਰਾਈਵਰ ਆ। ਇਹ ਅਸਲ ਸਰਕਾਰੀ ਟੀਚਰ ਆ। ਲੈ ਹਰਜੋਤ ਸਿੰਘ ਬੈਂਸ, ਜੇ ਤੇਰੇ ਚ ਜਾਨ ਆ, ਵਾਟ ਇਜ਼ ਦਿਸ ਗਵਰਨਮੈਂਟ ਟੀਚਰ ਡੂਇੰਗ ਵਿਦ ਇਨ ਦ ਸਕੂਲ ਪ੍ਰੈਮਿਸਿਸ? ਗੱਡੀ ਅੰਦਰ ਲੱਗੀ ਹੋਈ ਆ ਐਮਐਲਏ ਦੀ ਵਾਈਫ ਨੂੰ। ਇਹਦਾ ਮਤਲਬ ਹੈ ਕਿ ਐਮਐਲਏ ਦੀ ਵਾਈਫ ਨੂੰ ਪੇਪਰ ਦਿਵਾਉਣ ਲਈ ਪੂਰਾ ਫੈਸਿਲਿਟੀ। ਆ ਵੀ ਇੱਕ ਟੀਚਰ ਆ, ਨਾਲ ਹੀ ਆਇਆ ਇੱਧਰ। ਤੁਹਾਡਾ ਨਾਂ ਕੀ ਸਰਦਾਰ ਸਾਹਿਬ, ਦੱਸੋ ਜਰਾ, ਬੋਲੋ। ਨਵਦੀਪ ਸਿੰਘ ਆ। ਨਵਦੀਪ ਸਿੰਘ, ਕਿੱਥੇ ਪੜਾਉਣੇ ਤੁਸੀਂ? ਸਰ ਮੈਂ ਪ੍ਰਾਈਵੇਟ ਹੀ ਆ। ਮੈਂ ਉੱਥੇ ਕਿੱਥੇ ਪੜਾਉਣੇ? ਪ੍ਰਾਈਵੇਟ ਬੋਲੋ। ਸਰ ਮੈਂ ਬਟਾਲੇ ਹੀ ਆ ਜੀ। ਬਟਾਲੇ। ਇਹ ਬਟਾਲੇ ਪ੍ਰਾਈਵੇਟ ਸਕੂਲ ਦਾ ਟੀਚਰ ਆ ਔਰ ਅੰਦਰੋਂ ਨਿਕਲਿਆ। ਹੁਣ ਜੇ ਇਹਨਾਂ ਨੇ ਜਿਹੜਾ ਪ੍ਰੋਕਸੀ ਬੰਦਾ ਅਗਰ ਭਜਾਇਆ, ਇਹਦਾ ਮਤਲਬ ਇਹ ਸਾਰੇ ਜ਼ਿੰਮੇਵਾਰ ਨੇ, ਸਰਕਾਰ ਜ਼ਿੰਮੇਵਾਰ ਆ, ਸਰਕਾਰ ਨਾਲ ਆ, ਐਜੂਕੇਸ਼ਨ ਡਿਪਾਰਟਮੈਂਟ ਨਾਲ ਆ, ਫਲਾਈਂਗ ਸਕੁਆਡ ਅੰਦਰ ਭੇਜੀ ਹੋਈ ਆ। ਅਸੀਂ ਆਪਣੇ ਵੱਲੋਂ ਪੂਰਾ ਪ੍ਰੂਫ ਸਾਰੇ ਵੇਰਵਾ ਇਕੱਠਾ ਕਰਨ ਤੋਂ ਬਾਅਦ ਸਕੂਲ ਨੂੰ ਰੇਡ ਕੀਤਾ ਔਰ ਸਕੂਲ ਦੇ ਬਾਹਰ ਖੜੇ। ਅਸੀਂ ਸਕੂਲ ਦੇ ਪ੍ਰੈਮਿਸਿਸ ਅੰਦਰ ਨਹੀਂ ਗਏ ਬਿਕੋਜ਼ ਆਈ ਡੂ ਨਾਟ ਵਾਂਟ ਟੂ ਬ੍ਰੇਕ ਦ ਲਾਅ। ਆਹ ਲਾਅ ਬ੍ਰੇਕਰਸ ਖੜੇ ਨੇ। ਸਰਕਾਰੀ ਟੀਚਰ ਹੁੰਦਿਆਂ ਜੈਤੋ ਸਰਜਾ ਪਿੰਡ ਦੇ ਵਿੱਚ ਇੱਕ ਪ੍ਰਾਈਵੇਟ ਟੀਚਰ ਸਕੂਲ ਦਾ, ਇਹ ਇੱਥੇ ਕੀ ਕਰਦੇ ਨੇ ਪੁੱਛਿਆ ਜਾਵੇ ਇਹਨਾਂ ਨੂੰ। ਇਹ ਸਿਰਫ ਤੇ ਸਿਰਫ ਉਹ ਦੋਨਾਂ ਦੇ, ਸ਼ਹਿਰੀ ਕਲਸੀ 10ਵੀਂ ਪਾਸ ਆ, ਉਹਦਾ ਇਲੈਕਸ਼ਨ ਐਫੀਡੇਵਿਟ ਵੀ ਕੱਢ ਲਿਆ ਹੋਇਆ ਵਾ ਸੀ। ਸ਼ਹਿਰੀ ਕਲਸੀ ਇਸ ਵੇਲੇ ਚੰਡੀਗੜ੍ਹ ਆ। ਇਹਨਾਂ ਨੇ ਜਿਹੜਾ ਅੰਦਰ ਪ੍ਰੋਕਸੀ ਬਿਠਾਇਆ ਹੋਊਗਾ ਉਹਦੇ ਨਕਲ ਮਰਵਾਉਣ ਵਾਸਤੇ, ਉਹਨੂੰ ਇਹਨਾਂ ਨੇ ਜਾਂ ਤਾਂ ਹੁਣ ਮੈਨੂਪਲੇਟ ਕਰਨਗੇ ਜਾਂ ਉਹਨੂੰ ਭਜਾਉਣਗੇ ਜਾਂ ਕੋਈ ਵੱਡੀ ਗੱਲ ਨਹੀਂ। ਆ ਜਿਹੜਾ ਹਰਪ੍ਰੀਤ ਸਿੰਘ ਆ, ਇਹੀ ਅੰਦਰੋਂ ਉੱਠ ਕੇ ਆ ਗਿਆ ਹੋਵੇ ਜਦੋਂ ਗਈ ਫਲਾਈਂਗ ਸਕੁਆਡ ਅੰਦਰ। ਉਹਨਾਂ ਨੇ ਜਦੋਂ ਇਸ਼ਾਰਾ ਕੀਤਾ ਹੋਣਾ, ਇਹ ਭੱਜ ਗਿਆ ਹੋਣਾ ਬਾਹਰ, ਤੇ ਬਾਹਰ ਆਣ ਕੇ ਅਸੀਂ ਇਹਨੂੰ ਘੇਰ ਲਿਆ ਹੋਇਆ ਵਾ। ਹਰਪ੍ਰੀਤ ਸਿੰਘ ਜੈਤੋ ਸਰਜਾ ਦਾ ਜਿਹੜਾ ਸਰਕਾਰੀ ਟੀਚਰ, ਉਹਦਾ ਮਤਲਬ ਕੀ ਆ? ਇੱਕ ਐਜੂਕੇਸ਼ਨ ਡਿਪਾਰਟਮੈਂਟ ਦੇ ਸਰਕਾਰੀ ਸੈਂਟਰ ਦੇ ਅੰਦਰ ਜਿੱਥੇ ਇਮਤਿਹਾਨ ਹੋ ਰਹੇ ਨੇ 12ਵੀਂ ਜਮਾਤ ਦੇ ਬੱਚਿਆਂ ਦੇ, 3 ਪੇਪਰ ਆਲਰੇਡੀ ਹੋ ਚੁੱਕੇ ਨੇ। ਹੁਣ ਸਰਕਾਰ ਜਿੰਨਾ ਮਰਜ਼ੀ ਝੂਠ ਬੋਲੀ ਜਾਵੇ, ਅਸਲ ਕਹਾਣੀ ਇਹ ਆ ਕਿ ਪ੍ਰੋਕਸੀ ਪੇਪਰਸ ਹੋ ਰਹੇ ਸੀਗੇ। ਇਹ ਸ਼ਹਿਰੀ ਦੀ ਵਾਈਫ ਅਤੇ ਐਮਐਲਏ ਸ਼ਹਿਰੀ ਨੂੰ 12ਵੀਂ ਜਮਾਤ ਪਾਸ ਕਰਾਉਣ ਵਾਸਤੇ ਇਹ ਸਾਰਾ ਡਰਾਮਾ ਰਚਿਆ ਗਿਆ ਵਾ। ਇਹ ਐਜੂਕੇਸ਼ਨ ਡਿਪਾਰਟਮੈਂਟ ਦੀ ਤੇ ਐਜੂਕੇਸ਼ਨ ਮਿਨਿਸਟਰ ਦੀ ਮਰਜ਼ੀ ਤੋਂ ਬਗੈਰ ਹਰਗਿਜ਼ ਨਹੀਂ ਹੋ ਸਕਦਾ। ਇਹ ਸਰਾਸਰ ਮਿਲੀਭੁਗਤ ਦੇ ਨਾਲ ਆ। ਅਸੀਂ ਆਪਣੇ ਇਲਜ਼ਾਮ ਤੇ ਕਾਇਮ ਆ। ਅਸੀਂ ਆ ਸਾਰਾ ਉਹਨਾਂ ਦਾ ਰੋਲ। ਅੱਛਾ ਜੀ, ਕਹਿੰਦੇ ਹੁਣ ਸ਼ਹਿਰੀ ਕਲਸੀ ਅੰਦਰ ਨਹੀਂਗਾ। ਮੈਂ ਪੁੱਛਣਾ ਚਾਹੁੰਦਾ, ਜੇ ਸ਼ਹਿਰੀ ਕਲਸੀ ਅੰਦਰ ਨਹੀਂਗਾ ਤਾਂ ਉਹਨੇ ਅਪਲਾਈ ਕਾਹਦੇ ਲਈ ਕੀਤਾ ਇਮਤਿਹਾਨ ਲਈ? ਆ ਉਹਦਾ ਰੋਲ ਨੰਬਰ ਤੇ ਉਹਦਾ ਅਪਲਾਈ, ਉਹਦਾ ਨਾਮ ਕਿਉਂ ਆ ਰਿਹਾ ਇੱਥੇ? 3 ਪੇਪਰ ਕਿਹਨੇ ਦਿੱਤੇ ਨੇ? ਮੈਨੂੰ ਪਤਾ ਨਹੀਂਗਾ ਇਹਨਾਂ ਦੀ ਵਾਈਫ ਦਾ ਕੌਣ ਨੇ, ਉਹ ਕਿੱਥੋਂ ਆਏ ਨੇ। ਔਰ ਪਰਟੀਕੁਲਰਲੀ ਥੋੜਾ ਮੈਂ ਔਰਤਾਂ ਤੋਂ, ਲੜਕੀਆਂ ਦੇ ਖਿਲਾਫ ਕਹਿਣ ਤੇ ਗੁਰੇਜ਼ ਵੀ ਕਰ ਰਿਹਾ। ਪਰ ਸ਼ਹਿਰੀ ਕਲਸੀ ਦੱਸੇ ਕਿ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਉਸਨੇ? ਆ ਰੋਲ ਨੰਬਰ ਦਿਖਾ ਦਿਓ ਇਹਨਾਂ ਨੂੰ। ਆ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਇਸਨੇ? ਅਕਸਰ ਕੁਛ ਤਾਂ ਕਾਰਨ ਹੋਊਗਾ। 10ਵੀਂ ਪਾਸ ਆ, 12ਵੀਂ ਕਰਨਾ ਚਾਹੁੰਦਾ ਹੋਣਾ, ਕਹਿੰਦਾ ਹੋਣਾ ਸਾਡੀ ਸਰਕਾਰ ਹੈ ਵਿੱਚੇ BA ਵੀ ਕਰ ਲੂੰਗਾ, ਫਿਰ ਸ਼ਾਇਦ ਮੈਂ PhD ਵੀ ਕਰ ਲੂੰਗਾ। ਤੇ ਆਪਣੀ ਘਰਵਾਲੀ ਨੂੰ 10ਵੀਂ ਪਾਸ ਸੀਗੀ, ਉਹਨੂੰ ਕਹਿੰਦਾ ਹੋਣਾ 12ਵੀਂ ਪੜ੍ਹਾ ਕੇ ਕੋਈ ਸਰਕਾਰੀ ਜੌਬ ਲੈ ਲੂੰਗਾ। ਇਹ ਸਾਰੀ ਕਹਾਣੀ ਇੱਥੇ ਫਰਜ਼ੀਵਾੜਾ ਚੱਲ ਰਿਹਾ। ਇੱਕ ਵਾਰ ਮੈਂ ਫਿਰ ਇੱਥੇ ਕੱਟਣ ਲੱਗਿਆ ਲਾਈਵ, ਪਰ ਅਸੀਂ ਕਹਿਣਾ ਚਾਹੁੰਦੇ ਆ ਕਿ ਸਰਾਸਰ ਇੱਥੇ ਅੰਦਰ ਫਰਜ਼ੀਵਾੜਾ ਚੱਲਿਆ ਵਾ, ਬੇਈਮਾਨੀ ਹੋਈ ਆ, ਠੱਗੀ ਠੋਰੀ ਹੋਈ ਆ, ਨਕਲੋ ਨਕਲੀ ਹੋਈ ਆ। ਜਿਹੜਾ ਕਹਿੰਦਾ ਹਰਜੋਤ ਬੈਂਸ ਕੇ ਦਿੱਲੀ ਮਾਡਲ, ਆ ਤੁਹਾਡਾ ਦਿੱਲੀ ਮਾਡਲ ਅਸੀਂ ਅੱਜ ਨੰਗਾ ਕਰ ਦਿੱਤਾ। ਬਾਬੇ ਬਕਾਲੇ ਦੇ ਮਾਤਾ ਗੰਗਾ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਵਿੱਚੋਂ। ਹੁਣ ਭਾਵੇਂ ਤੁਸੀਂ ਸ਼ਹਿਰੀ ਨੂੰ ਲੁਕੋ ਲਓ, ਉਹਦਾ ਪ੍ਰੋਕਸੀ ਨੂੰ, ਉਹਦੇ ਫਰਜ਼ੀ ਬੰਦੇ ਨੂੰ, ਹੁਣ ਭਾਵੇਂ ਉਹਨੂੰ ਭਜਾ ਲਓ, ਭਾਵੇਂ ਉਹਨੂੰ ਬਚਾ ਲਓ। ਜੱਗ ਜ਼ਾਹਰ ਕਰ ਦਿੱਤੀ ਗੱਲ ਤੁਹਾਡੀ ਕਿ ਤੁਸੀਂ ਸਾਰੇ
ਨਕਲਚੀ ਬੰਦੇ ਹੋ, ਫਰਾਡ ਬੰਦੇ ਹੋ, ਦੋਗਲੇ ਬੰਦੇ ਹੋ ਔਰ ਤੁਸੀਂ ਇਦਾਂ ਪੇਪਰ ਦਵਾਉਂਦੇ ਹੋ। ਹੁਣ ਕੀ ਕ੍ਰੈਡੀਬਿਲਿਟੀ ਰਹੇਗੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ, ਦੱਸੋ ਮੈਨੂੰ ਜ਼ਰਾ। ਪ੍ਰੋਕਸੀ ਗੈਪ ਕਰਕੇ ਉਹਨੂੰ ਐਬਸੈਂਟ ਕਰ ਸਕਦੇ ਆ ਇਸ ਪ੍ਰੋਕਸੀ ਨੂੰ ਹੁਣ ਕਿਉਂਕਿ ਸਰਕਾਰ ਹੁਣ ਜਾਗੀ ਹੋਣੀ ਜਦ ਤੱਕ ਅਸੀਂ ਸਾਰੀਆਂ ਗੱਲਾਂ ਕੀਤੀਆਂ, ਹੁਣ ਇਹ ਪ੍ਰੋਕਸੀ ਨੂੰ ਗੈਪ ਵੀ ਕਰ ਸਕਦੇ ਨੇ। ਅੰਡਰਸਟੂਡ ਆ, ਡਸਨਟ ਮੈਟਰ। ਪਰ ਅਸੀਂ ਇੱਕ ਗੱਲ ਸਾਬਤ ਕਰ ਦਿੱਤੀ ਆ, ਅਗਰ ਉਹ ਪ੍ਰੋਕਸੀ ਨਹੀਂ ਕੋਈ ਹੈ ਅੰਦਰ ਤੇ ਫਿਰ ਸ਼ਹਿਰੀ ਕਲਸੀ ਨੇ ਰੋਲ ਨੰਬਰ ਕਾਦੇ ਲਈ ਲਿਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਇਮਤਿਹਾਨ ਦੇਣ ਵਾਸਤੇ 12ਵੀਂ 2023-701-797। ਚਲੋ ਉਹਦੀ ਘਰ ਵਾਲੀ ਦਾ ਆਪਾਂ ਗੱਲ ਹੀ ਨਹੀਂ ਕਰਦੇ, ਛੱਡ ਦਿੰਨੇ ਆ। ਐਮਐਲਏ ਕਿੱਥੇ ਆ? ਜੇ ਰੋਲ ਨੰਬਰ ਲਿਆ ਤੇ ਇਮਤਿਹਾਨ ਦੇਣ ਵਾਸਤੇ ਲਿਆ ਨਾ, ਐਮਐਲਏ ਕਿੱਥੇ ਆ? ਐਮਐਲਏ ਬੈਠਾ ਚੰਡੀਗੜ੍ਹ ਸੈਕਟਰ ਐਮਐਲਏ ਫਲੈਟ ਨੰਬਰ 34 ਸੈਕਟਰ 4 ਦੇ ਵਿੱਚ ਬੈਠਾ ਵਾ। ਆਪ ਦੋਸਤੋ, ਭੈਣੋ ਤੇ ਭਰਾਓ, ਤੁਹਾਡੇ ਬੱਚਿਆਂ ਨੂੰ ਕਿੱਥੋਂ ਜੌਬਸ ਮਿਲ ਜਾਣਗੇ ਦੱਸੋ ਜ਼ਰਾ। ਪਹਿਲਾਂ ਨਾਇਬ ਤਹਿਸੀਲਦਾਰਾਂ ਦੀ ਠੱਗੀ ਤੁਹਾਡੇ ਸਾਹਮਣੇ ਲੈ ਕੇ ਆਏ। ਜਿਹੜੇ ਪਟਵਾਰੀ ਫੇਲ ਹੋਏ ਉਹ ਨਾਇਬ ਤਹਿਸੀਲਦਾਰਾਂ ਵਿੱਚ ਟੌਪਰ, ਸਾਰਾ ਕੁਝ ਜਿਹੜਾ ਸਾਹਮਣੇ ਜੱਗ ਜ਼ਾਹਰ ਕਰ ਦਿੱਤਾ ਅਸੀਂ। ਉਸ ਤੋਂ ਬਾਅਦ ਜਿੰਨੇ ਇਮਤਿਹਾਨ ਹੋਏ ਟੈਟ ਪਾਸ ਟੀਚਰਸ ਦੇ, ਉਹਦੇ ਵਿੱਚ ਠੱਗੀ। ਹੁਣ ਤੁਹਾਨੂੰ ਦਿਖਾਤਾ ਵਾ ਕਿ ਸ਼ਹਿਰੀ ਕਲਸੀ ਰੋਲ ਨੰਬਰ ਲਿਆ ਹੋਇਆ ਵਾ, ਪਰੰਤੂ ਅਗਰ ਪੇਪਰ ਅੰਦਰ ਨਹੀਂ ਦੇ ਰਿਹਾ ਤੇ ਕਿਉਂ ਰੋਲ ਨੰਬਰ ਲਿਆ ਵਾ, ਤੇ ਜੇ ਦੇ ਰਿਹਾ ਵਾ ਤੇ ਪ੍ਰੋਕਸੀ ਭਜਾ ਰਹੇ ਨੇ, ਕਿਉਂਕਿ ਹੁਣ ਅਸੀਂ ਇਹ ਪ੍ਰੋਕਸੀ ਨੂੰ ਪਛਾਣ ਨਹੀਂ ਸਕਦੇ ਕਿ ਪ੍ਰੋਕਸੀ ਕੌਣ ਹੈ। ਬਟ देयर इज डेफिनेटली, ਔਰ 3 ਪੇਪਰ ਪਹਿਲਾਂ ਹੋ ਚੁੱਕੇ ਨੇ। ਹੁਣ ਦੇਖਣਾ ਹੋਊਗਾ ਕਿ ਹਰਜੋਤ ਬੈਂਸ ਦੇ ਵਿੱਚ ਕਿੰਨੀ ਕੁ ਜਾਨ ਆ। ਚੇਅਰਮੈਨ ਸਾਹਿਬ ਜਿਹੜੇ ਐਜੂਕੇਸ਼ਨ ਬੋਰਡ ਦੇ ਕਿੰਨੀ ਪਾਰਦਰਸ਼ਤਾ ਨਾਲ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਨੇ। ਉਹ 3 ਪੇਪਰ ਜੇ ਕਢਾਏ ਜਾਣ, ਉਹਨਾਂ ਦੇ ਸਿਗਨੇਚਰਸ ਕਿਹਦੇ ਨਾਲ ਨੇ? ਕੀ ਸ਼ਹਿਰੀ ਕਲਸੀ ਦੇ ਨਾਲ ਪੇਪਰ ਮਿਲਦੇ, ਸਿਗਨੇਚਰ ਮਿਲਦੇ ਨੇ? ਚੈੱਕ ਕਰਾਓ ਜੀ ਸਾਰਾ। ਉਹਦੀ ਰਾਈਟਿੰਗ ਤੁਸੀਂ ਚੈੱਕ ਕਰਾਓ ਕਿ ਇਹਦਾ ਮਤਲਬ ਤੁਸੀਂ ਪੱਕੇ ਕਰਾਏ ਆ। ਹਲੋ, ਇਹਦਾ ਜਿਹੜਾ ਰਵਈਆ ਆ ਨਾ, ਉਹ ਆਪਣੇ ਆਪ ਦੱਸਦਾ ਵਾ ਕਿ ਸ਼ਹਿਰੀ ਕਲਸੀ ਨੇ ਇੱਥੇ ਮੈਨੂਪੂਲੇਟ ਕੀਤਾ ਸਾਰਾ ਸਿਸਟਮ। ਸਭ ਕੁਝ ਮੈਨੂਪੂਲੇਟ ਹੋ ਸਕਦਾ। ਆਨਸਰ ਸ਼ੀਟਸ ਪਹਿਲਾਂ ਪ੍ਰੋਕਸੀ ਦੇਵੇ, ਬਾਅਦ ਚ ਆਨਸਰ ਸ਼ੀਟ ਦੇ ਉੱਤੇ ਸਿਗਨੇਚਰ ਜਿਹੜੇ ਨੇ ਉਹ ਲੈ ਲਵੇ, ਸ਼ਹਿਰੀ ਕਲਸੀ ਦੇ ਲੈ ਲੈਣ। ਸਭ ਕੁਝ ਠੱਗੀ ਠੋਰੀ ਹੋ ਸਕਦੀ ਆ। ਸੋ ਅਸੀਂ ਸਾਡਾ ਕੰਮ ਸੀਗਾ ਦਿਖਾਉਣਾ, ਉਹਨੂੰ ਬੁਲਾ ਲਓ ਇੱਥੇ। ਲੜ ਰਹੇ ਨੇ ਹੁਣ, ਝੂਠੇ ਬੰਦੇ ਹਮੇਸ਼ਾ ਲੜਦੇ ਨੇ। ਇਹ ਚਾਹਣਗੇ ਲੜੀਏ, ਕੋਈ ਪੁਲਿਸ ਸੱਦੀਏ, ਕੋਈ ਕਾਰਵਾਈ ਕਰਾਈਏ। ਆਹੀ ਇਹਨਾਂ ਦੀ ਕਰਤੂਤ ਆ ਸਾਰਿਆਂ ਦੀ। ਲੇਕਿਨ ਮੇਰਾ ਜੋ ਫਰਜ਼ ਸੀਗਾ ਤੁਹਾਨੂੰ ਦੱਸਣਾ, ਇੱਥੇ ਅਸੀਂ ਲਾਈਵ ਬੰਦ ਕਰਦੇ, ਜੋ ਲੋੜ ਪਈ ਤੁਹਾਨੂੰ ਫਿਰ ਕਰਾਂਗੇ। ਇੱਕ ਵਾਰ ਸਾਡਾ ਫਿਰ ਜੁੜਨਾ। ਫਰਜ਼ੀਵਾੜਾ ਆਮ ਆਦਮੀ ਪਾਰਟੀ ਦਾ ਬੋਗਸ ਦਿੱਲੀ ਮਾਡਲ ਬੇਨਕਾਬ ਜਿਹੜਾ ਸਕੂਲ ਹੈ ਸ਼੍ਰੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਜ਼ ਹਾਈ ਸਕੂਲ, ਜਿੱਥੇ ਸ਼ਹਿਰੀ ਕਲਸੀ ਤੇ ਉਹਦੀ ਘਰ ਵਾਲੀ ਇੱਥੇ ਪੇਪਰ ਦੇ ਰਹੇ 12ਵੀਂ ਦਾ। 10ਵੀਂ ਪਾਸ ਸੀਗਾ ਸ਼ਹਿਰੀ, 12ਵੀਂ ਬਣ ਜਾਣਾ, ਫਿਰ ਇੱਥੇ ਵਿੱਚੇ ਕੇਜਰੀਵਾਲ ਦੇ ਹੁੰਦਿਆਂ BA ਕਰ ਜਾਣੀ, ਮੁੜ ਕੇ ਵਿੱਚੇ PhD ਕਰ ਜਾਣੀ, ਫਿਰ ਮੁੜ ਕੇ ਕਿਤੇ ਨਾ ਕਿਤੇ ਵੱਡਾ ਜੌਬ ਲੈ ਜਾਣਾ। ਐਮਐਲਏ ਤਾਂ ਇਹਨਾਂ ਨੇ ਬਣਨਾ ਨਹੀਂ ਮੁੜ ਕੇ ਅਗਲੀ ਵਾਰੀ, ਤੇ ਕਿਤੇ ਨਾ ਕਿਤੇ ਲੋਕਾਂ ਔਰ ਆਪਣੀ ਵਾਈਫ ਨੂੰ ਵੀ ਜੌਬ ਦਿਵਾਉਣ ਦੀ ਕਾਰਨ ਉਹਨੂੰ ਨਹੀਂ। ਹੁਣ ਹੌਲੀ ਹੌਲੀ ਇਹਨਾਂ ਦੇ ਜਿਹੜੇ ਹੋਣਗੇ ਚੇਲੇ ਬਾਲ ਕੇ ਉਹ ਇੱਥੇ ਇਕੱਠੇ ਹੋਣਗੇ। ਫਰਾਡ ਮੈਂ ਉਜਾਗਰ ਕਰ ਦਿੱਤਾ। ਐਂਡ ਆਈ ਵਿਲ ਸੀ ਯੂ ਨੈਕਸਟ ਇਨ ਦ ਲਾਈਫ ਇਫ ਨੀਡ ਬੀ। ਬਟ ਅਦਰਵਾਈਜ਼ ਹੁਣ ਜਿੰਨਾ ਮਰਜ਼ੀ ਭੱਜ ਲੈਣ, ਲੁਕ ਜਾਣ, ਭਜਾ ਲੈਣ, ਦੇ ਹੈਵ ਬੀਨ ਕੌਟ ਰੈਡ ਹੈਂਡਡ। ਥੈਂਕ ਯੂ। ਸੋ ਹੁਣ ਅਸੀਂ ਫਾਈਨਲੀ ਤੁਹਾਨੂੰ ਸਾਰੀ ਕਹਾਣੀ ਦੱਸਣਾ ਚਾਹੁੰਦੇ ਹਾਂ ਕਿ ਇਸ ਵਕਤ ਅਸੀਂ ਫਿਰ ਮਾਤਾ ਗੰਗਾ ਗਰਲਜ਼ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਬਾਹਰ ਆ। ਜਿਹੜਾ ਰੋਲ ਨੰਬਰਸ ਦਾ ਚਾਰਟ ਆ, ਇਸ ਵਿੱਚ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜਿਹੜਾ ਐਮਐਲਏ ਆ, ਉਹਨੇ ਆਪਣਾ ਰੋਲ ਨੰਬਰ ਭਰਿਆ 12ਵੀਂ ਦੇ ਓਪਨ ਵਿੱਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਪੇਪਰ ਦੇਣ ਵਾਸਤੇ। ਇੱਥੇ ਸੈਂਟਰ ਸੀਗਾ, ਚੌਥਾ ਪੇਪਰ ਹੈ ਅੰਗਰੇਜ਼ੀ ਦਾ। ਇੱਕ ਉਹਦੀ ਵਾਈਫ ਤੇ ਨੇ, ਵਾਈਫ ਦੀ ਗੱਲ ਆਪਾਂ ਛੱਡ ਦਿੰਨੇ ਆ। ਜਿਹੜਾ ਸਰਦਾਰ ਸਾਡੇ ਨਾਲ ਲਾਈਵ ਦੇ ਵਿੱਚ ਪਹਿਲਾਂ ਸਭ ਤੋਂ ਆ ਰਿਹਾ, ਅਗਰ ਤੁਸੀਂ ਦੇਖੋਗੇ, ਇਹਦਾ ਨਾਮ ਹਰਪ੍ਰੀਤ ਸਿੰਘ ਆ। ਇਹ ਪ੍ਰੋਬੇਬਲੀ ਸ਼ਹਿਰੀ ਕਲਸੀ ਦਾ ਹੈ, ਸਰਕਾਰੀ ਟੀਚਰ ਹੈ, ਜੈਤੋ ਸਰਜਾ ਪਿੰਡ 'ਚ ਪੜਾਉਂਦਾ। ਅੱਜ ਇਹਦੀ ਉੱਥੇ ਹਾਜ਼ਰੀ ਲੱਗੀ ਹੋਵੇਗੀ। ਇਹ ਜਿਹੜਾ ਇਹੀ ਉਲਝ ਰਿਹਾ ਸਾਰਿਆਂ ਦੇ ਨਾਲ। ਇਹ ਜਦੋਂ ਅਸੀਂ ਆਏ ਆ, ਜਦੋਂ ਫਲਾਈਂਗ ਸਕੁਆਡ ਅੰਦਰ ਵਾੜੀ ਆ, ਇਹ ਅੰਦਰੋਂ ਬਾਹਰ ਨਿਕਲਿਆ ਵਾ। ਇਹਦੀ ਗੱਡੀ ਅੰਦਰ ਖੜੀ ਆ। ਇਹਨੂੰ ਜਦੋਂ ਪੁੱਛਦੇ, ਕਦੀ ਕਹਿੰਦਾ ਮੈਂ ਐਮਐਲਏ ਸਾਹਿਬ ਦਾ ਡਰਾਈਵਰ ਆ, ਕਦੀ ਕਹਿੰਦਾ ਮੈਂ ਉਹਨਾਂ ਦੇ ਨਾਲ ਹੈਲਪਰ ਆ ਜੀ, ਕਦੀ ਮੈਂ ਉਹਦੀ ਵਾਈਫ ਦੇ ਨਾਲ ਆ। ਅਸਲ ਵਿੱਚ ਇਹ PA ਕੰਮ ਸਰਕਾਰੀ ਟੀਚਰ ਆ, ਜੈਤੋ ਸਰਜਾ ਪਿੰਡ ਵਿੱਚ, ਇੱਥੇ ਬਟਾਲੇ ਵਿੱਚ ਹੀ ਹੋਣਾ ਹੈ ਸਰਕਾਰੀ ਸਕੂਲ। ਔਰ ਇਹ ਸਾਰੀ ਮਿਲੀ ਭੁਗਤ ਦੇ ਨਾਲ ਪੇਪਰ ਦਵਾਉਣ ਆਏ ਨੇ ਪ੍ਰੋਕਸੀ। ਹੁਣ ਸਾਰਾ ਕੁਝ ਮੈਨੂਪੂਲੇਟ ਕਰੂਗੀ ਸਰਕਾਰ, ਕਿਉਂਕਿ ਹਰਜੋਤ ਬੈਂਸ ਦਾ ਦਿੱਲੀ ਮਾਡਲ ਅਸੀਂ ਅੱਜ ਉਹਦਾ ਖੁਲਾਸਾ ਕਰ ਦਿੱਤਾ ਵਾ। ਉਹਨੂੰ ਐ ਨੰਗਾ ਕਰ ਦਿੱਤਾ ਰੱਖ ਕੇ ਕਿ ਕਿਹੜਾ ਦਿੱਲੀ ਮਾਡਲ ਆ। ਇਦਾਂ ਇਹ ਪੇਪਰ ਦਵਾਉਂਦੇ ਨੇ ਆਪਣੇ ਚਹੇਤਿਆਂ ਦੇ, ਆਪਣੀ ਘਰ ਵਾਲੀਆਂ ਦੇ, ਆਪਣੇ MLAਆਂ ਦੇ, ਤਾਂ ਕਿ ਘਰ ਵਾਲੀ 12ਵੀਂ ਪੜ੍ਹ ਜਾਏ, ਸਰਕਾਰੀ ਨੌਕਰੀ ਮਿਲ ਜਾਵੇ। MLA ਇਸੇ ਕੇਜਰੀਵਾਲ ਦੇ ਸਰਕਾਰ ਵਿੱਚ ਪਹਿਲਾਂ 12ਵੀਂ ਕਰਾ ਦਿਓ, ਮੁੜ ਕੇ BA ਕਰਾ ਦਿੰਦੇ ਆ, ਤੇ ਮੁੜ ਕੇ PhD ਕਰਾ ਦਿੰਦੇ, ਤੇ ਮੁੜ ਕੇ MLA ਦਾ ਬਣਨਾ ਨਹੀਂ, ਮੁੜ ਕੇ ਪ੍ਰੋਫੈਸਰ ਬਣਾ ਦੇਣਗੇ। ਇਦਾਂ ਦੀ ਕੋਈ ਇਹਨਾਂ ਦੀ ਪਲੈਨਿੰਗ ਹੋਊਗੀ। ਦੋਨਾਂ ਨੇ ਆਪਣੇ ਨੰਬਰ ਭਰੇ ਹੋਏ ਨੇ। ਔਰ ਇਹ ਜਿਹੜਾ ਸਰਦਾਰ ਹੈਗਾ ਵਾ, ਉਹ ਮੈਂ ਤੁਹਾਨੂੰ ਅੱਛੀ ਤਰ੍ਹਾਂ ਦਿਖਾਤਾ। ਸਾਡਾ ਕੰਮ ਵਿਸਲ ਬਲੋਅਰਸ ਦਾ ਇੰਨਾ ਸੀਗਾ ਕਿ ਅਸੀਂ ਇੱਕ ਸਰਕਾਰੀ ਸੈਂਟਰ ਵਿੱਚ ਬਕਾਇਦਾ ਵਿਦ ਪ੍ਰੂਫ ਜਿਹੜਾ MLA ਨੇ ਭਰੇ ਨੇ, ਰੋਲ ਨੰਬਰ ਭਰਿਆ ਵਾ, 12ਵੀਂ ਦੇ ਇਮਤਿਹਾਨ ਦੇਣ ਵਾਸਤੇ ਸੈਂਟਰ ਚੁਣਿਆ ਗਿਆ,
ਇੱਕ ਪਹਿਲਾਂ ਇੱਕ ਸਕੂਲ ਮਹਿਤੇ ਦੇ ਲਾਗੇ ਉੱਥੇ ਐਡਮਿਸ਼ਨ ਕਰਾਈ ਆ। ਇਹ ਪੂਰੀ ਇੱਕ ਕਨਸਪੀਰੇਸੀ, ਪੂਰੇ ਜਾਲ ਦੇ ਤਹਿਤ ਇਹ ਸਾਰਾ ਕੰਮ ਘਟਨਾਕ੍ਰਮ ਵਾਪਰਿਆ ਵਾ। ਔਰ ਹੁਣ ਉਹ ਅੰਦਰ ਫਲਾਈਂਗ ਸਕੁਆਡ, ਸਰਕਾਰੀ ਤੰਤਰ, ਡੀਓ ਵੀ ਇਹਨਾਂ ਦਾ, ਸਰਕਾਰ ਵੀ ਇਹਨਾਂ ਦੀ, ਐਜੂਕੇਸ਼ਨ ਮਿਨਿਸਟਰ ਵੀ ਇਹਨਾਂ ਦਾ, ਐਮਐਲਏ ਵੀ ਇਹਨਾਂ ਦਾ। ਇਹ ਹੁਣ ਜੋ ਮਰਜ਼ੀ ਦਿਖਾਈ ਜਾਣ, ਪਰ ਤੁਹਾਨੂੰ ਮੈਂ ਇੱਕ ਵਾਰੀ ਇਹਨਾਂ ਦਾ ਪਰਦਾਫਾਸ਼ ਕਰਨਾ ਸੀਗਾ, ਇਹਨਾਂ ਦਾ ਚਿਹਰਾ ਬੇਨਕਾਬ ਕਰਨਾ ਸੀਗਾ। ਆਹ ਫਰਜੀ ਜਿਹੜੇ ਰੋਜ਼ ਮਾਰਦੇ ਨੇ ਛਾਲਾਂ ਬੋਕਰ ਵਾਲੇ ਕਿ ਸਾਡਾ ਦਿੱਲੀ ਮਾਡਲ ਹੈ, ਦਿੱਲੀ ਮਾਡਲ, ਬਸ ਉਹਦਾ ਪਰਦਾਫਾਸ਼ ਕਰਨਾ ਸੀਗਾ। ਹੁਣ ਦੇਖਦੇ ਆ ਕਿ ਹਰਜੋਤ ਬੈਂਸ ਜਿਹੜਾ ਨਿੱਕੀ ਨਿੱਕੀ ਗੱਲ ਦੇ ਉੱਤੇ ਟੋਕਦਾ ਦੂਜਿਆਂ ਨੂੰ ਵਿਧਾਨ ਸਭਾ ਦੇ ਵਿੱਚ, ਕਿਆ ਤੁਸੀਂ ਮਾਫੀ ਮੰਗੋ ਜੀ, ਤੁਸੀਂ ਮਾਫੀ ਮੰਗੋ, ਕੀ ਉਹ ਲੋਕਾਂ ਦੇ ਸਾਹਮਣੇ ਆਣ ਕੇ ਤੱਥ ਪੇਸ਼ ਕਰੂਗਾ ਕਿ ਉਹਦੇ ਐਮਐਲਏ ਨੇ ਰੋਲ ਨੰਬਰ ਕਿਉਂ ਲਿਆ, ਉਹਦੀ ਵਾਈਫ ਨੇ ਰੋਲ ਨੰਬਰ ਕਿਉਂ ਲਿਆ, ਕੀ ਉਹ ਪੇਪਰ ਇੱਥੇ ਦਿੱਤੇ ਕਿ ਨਹੀਂ ਦਿੱਤੇ, ਕੀ ਉਹਨਾਂ ਨੇ ਮੈਨੂਪੂਲੇਟ ਕੀਤਾ ਵਾ, ਕੀ ਉਹਨਾਂ ਨੇ ਫਲਾਈਂਗ ਸਕੁਆਡ, ਉਹਨਾਂ ਨੇ ਸਰਕਾਰੀ ਤੰਤਰ ਨੂੰ ਇਸਤੇਮਾਲ ਕਰਕੇ ਇੱਥੋਂ ਭਜਾਤਾ ਕਿ ਇਹੀ ਜਿਹੜਾ ਹਰਪ੍ਰੀਤ ਸਿੰਘ ਜੀ ਦੀ ਫੋਟੋ ਦਿਖਾ ਰਿਹਾ ਤੁਹਾਨੂੰ ਮੈਂ, ਇਹੀ ਤਾਂ ਨਹੀਂ ਸੀ ਅੰਦਰ ਪ੍ਰੋਕਸੀ, ਇਹੀ ਤਾਂ ਨਹੀਂ ਅੰਦਰ ਪੇਪਰ ਦੇ ਕੇ ਨਿਕਲ ਰਿਹਾ। ਕਿਉਂਕਿ ਜਦੋਂ ਅਸੀਂ ਐਂਟਰ ਕਰ ਰਹੇ ਆ, ਜਦੋਂ ਫਲਾਈਂਗ ਸਕੁਆਡ ਚਲੀ ਗਈ ਆ, ਇਹ ਤੁਰੰਤ ਬਾਹਰ ਆ ਗਿਆ। ਇਹਦਾ ਮਤਲਬ there is something absolutely wrong in this entire education system of ਪੰਜਾਬ। ਇਹੀ ਬਸ ਤੁਹਾਡੇ ਸਾਰਿਆਂ ਦੇ ਲੋਕਾਂ ਦੇ ਅੱਗੇ ਲੈ ਕੇ ਆਉਣਾ ਸੀ। ਅਸੀਂ ਕੋਈ ਲੜਾਈ ਨਹੀਂ ਕਰਨ ਆਏ। ਹੁਣ ਤੈਸ਼ ਚਾਉਂਦੇ ਫਿਰਦੇ ਨੇ, ਕਮਲੇ ਹੋਏ ਫਿਰਦੇ ਨੇ, ਬੁਖਲਾਇਆ ਬੰਦਾ ਲੜਦਾ ਹੁੰਦਾ। ਅਸੀਂ ਨਾਲ ਲੜਨਾ, ਸਿਰਫ ਤੁਹਾਨੂੰ ਦੱਸਣਾ ਸੀਗਾ ਕਿ ਆਹ ਬੋਕਰ ਪਾਰਟੀ ਦਾ ਦਿੱਲੀ ਦਾ ਮਾਡਲ ਤੁਸੀਂ ਦੇਖ ਲਿਆ। ਤੁਹਾਡਾ ਸਾਰਿਆਂ ਦਾ ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ। ਤੁਸੀਂ ਅੰਦਰ ਨਹੀਂ ਜਾ ਸਕਦੇ। ਡਿਸਕ੍ਰਿਪਸ਼ਨ ਆਈ ਮੁਨੀਸ਼? ਨਾਲ ਦੇ ਐਗਜ਼ਾਮੀਨੇਸ਼ਨ ਮੁਨੀਸ਼ ਡਿਸਕ੍ਰਿਪਸ਼ਨ ਆਈ ਨਹੀਂ? ਔਰ ਕੋਈ ਵੀ ਬੰਦਾ ਅੰਦਰ ਨਹੀਂ ਜਾ ਸਕਦਾ। ਪੇਪਰ ਥੋੜਾ ਦੇ ਰਿਹਾ ਮੈਂ, ਤੁਸੀਂ ਚੈੱਕ ਅੰਦਰ ਕੀ ਕਰ ਰਹੇ ਹੋ ਤੁਸੀਂ? ਚੈੱਕ ਕਰੋ ਸਰ। ਅੰਦਰ ਕਰਨਾ ਨਹੀਂ ਅੰਦਰੋਂ ਆਏ ਤੁਸੀਂ? ਦੋਸਤੋ ਇਸ ਤਰ੍ਹਾਂ ਵਾ, ਇਸ ਵੇਲੇ ਅਸੀਂ ਤੁਹਾਡੀ ਵੀਡੀਓ ਬਣੀ ਹੋਈ ਕਿਤੇ ਜਾਣਾ। ਦੋਸਤੋ ਇਸ ਵਕਤ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਬਾਬੇ ਬਕਾਲੇ ਵਿਖੇ ਖੜੇ ਆ ਜੀ। ਔਰ ਸਾਨੂੰ ਇਹ ਇਨਫੋਰਮੇਸ਼ਨ, ਪੁਖਤਾ ਇਨਫੋਰਮੇਸ਼ਨ, ਉਹ ਚਾਰਟ ਲਿਆਓ ਕਿੱਥੇ ਆ, ਉਹ ਮੇਰਾ ਚਾਰਟ ਲੈ ਕੇ ਆਓ ਕਿੱਥੇ ਆ। ਇਹ ਸੈਂਟਰ ਦੇ ਅੰਦਰ ਜਿਹੜਾ ਸ਼ਹਿਰੀ ਕਲਸੀ ਹੈ ਐਮਐਲਏ ਬਟਾਲੇ ਦਾ, ਉਹ ਇੱਥੇ ਆਪਣੇ ਨਾਮ ਦੇ ਹੇਠ ਇੱਕ ਫਰਜੀ ਬੰਦੇ ਨੂੰ ਅੰਦਰ ਪੇਪਰ ਦਵਾ ਰਿਹਾ ਵਾ। ਅਸੀਂ ਅੰਦਰੋਂ ਫਲਾਈਂਗ ਸਕੁਆਡ ਬੁਲਾ ਲਈ ਆ। ਚੰਡੀਗੜ੍ਹ ਤੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਫਲਾਈਂਗ ਸਕੁਆਡ ਆ ਚੁੱਕੀ ਹੈ ਔਰ ਸਾਡੇ ਕੋਲ ਪੂਰੀ ਪੁਖਤਾ ਇਨਫੋਰਮੇਸ਼ਨ ਆ। ਤਾਈਓ ਅਸੀਂ ਇਹਨਾਂ ਨੂੰ ਰੋਕਿਆ। ਬਟਾਲੇ ਦੇ ਨਿਕਲੇ ਨੇ, ਅੰਦਰੋਂ ਆਏ ਨੇ। ਇਹ ਕਹਿੰਦੇ ਨੇ ਮੈਂ ਹਰਪ੍ਰੀਤ ਸਿੰਘ ਆ। ਸਾਡੇ ਕੋਲ ਪੂਰੀ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪ੍ਰੋਪਰ ਇਨਫੋਰਮੇਸ਼ਨ ਹੈ, ਜਿਸ ਹਿਸਾਬ ਦੇ ਨਾਲ ਜਿਹੜਾ ਅਮਨ ਸ਼ੇਰ ਸਿੰਘ ਉਰਫ ਸ਼ਹਿਰੀ ਕਲਸੀ, ਐਮਐਲਏ ਬਟਾਲਾ, ਪੁੱਤਰ ਮਨੋਹਰ ਸਿੰਘ, ਮਾਤਾ ਬਲਬੀਰ ਕੌਰ, ਇਹਦਾ ਰੋਲ ਨੰਬਰ ਅੱਜ ਦੇ ਸੈਂਟਰ ਅੰਗਰੇਜ਼ੀ ਦਾ ਟੈਸਟ ਹੈ ਇੱਥੇ 2023 7019 701797। ਮੈਂ ਦੁਬਾਰਾ ਰਿਪੀਟ ਕਰ ਦਿੰਦਾ 2023 701797। ਬਲਕਿ ਐਕਚੁਅਲੀ ਇਹਦੀ ਵਾਈਫ ਵੀ ਪੇਪਰ ਦੇ ਰਹੀ ਅੰਦਰ, ਕਿਉਂਕਿ ਉਹ ਲੇਡੀ ਆ, ਲੜਕੀ ਆ। ਮੈਂ ਉਹਦੇ ਬਾਰੇ ਬਹੁਤ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਪਰ ਫਿਰ ਵੀ ਉਹਦਾ ਰੋਲ ਨੰਬਰ ਹੈਗਾ ਵਾ 2023 701786। ਰਾਜਵੀਰ ਕੌਰ ਡਾਟਰ ਆਫ ਮਨੋਹਰ ਸਿੰਘ, ਮਦਰ ਉਹਦੀ ਦਾ ਨਾਮ ਹੈਗਾ ਮਨਜੀਤ ਕੌਰ। ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਹੈ ਇਨਫੋਰਮੇਸ਼ਨ, ਇਹ ਰੋਲ ਨੰਬਰਸ ਉਹਨਾਂ ਨੂੰ ਇਸ਼ੂ ਹੋਏ ਨੇ, ਪਰੰਤੂ ਪੇਪਰ ਕੋਈ ਹੋਰ ਅੰਦਰ ਦੇ ਰਿਹਾ ਵਾ। ਇਹ ਬਹੁਤ ਵੱਡਾ ਇੱਕ ਡੇਂਜਰਸ ਇਸ਼ੂ ਆ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਜਿਹੜੀ ਆ ਉਹ ਪਹੁੰਚ ਚੁੱਕੀ ਆ। ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਉਹਦੀ ਜਿਹੜਾ ਨੇ ਚੈਕਿੰਗ ਕਰਨੀ ਉਹ ਅੰਦਰ ਜਾ ਚੁੱਕੇ ਆ। ਹੁਣ ਸਿਰਫ ਰੌਲਾ ਇਹ ਆ ਕਿ ਦੇਖਣਾ ਵਾ ਕਿ ਅਗਰ ਸ਼ਹਿਰੀ ਕਲਸੀ ਐਮਐਲਏ ਹੈਗਾ ਪੇਪਰ ਦੇ ਰਿਹਾ ਤੇ ਉਹ ਇੱਥੋਂ ਗੇਟ ਤੋਂ ਨਿਕਲੂਗਾ ਨਾ, ਅਸੀਂ ਰਵਾਂਗੇ ਇੱਥੇ। ਇੱਕ ਮਿੰਟ ਜੀ, ਇਸ ਵੇਲੇ ਸ਼ਹਿਰੀ ਕਲਸੀ ਜਿਹੜਾ ਵਾ ਉਹ ਬਟਾਲੇ ਦੇ ਐਮਐਲਏ ਫਲੈਟ ਨੰਬਰ 34 ਦੇ ਵਿੱਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਣ ਗਿਆ ਸੀਗਾ ਔਰ ਸੈਕਟਰ 4 ਦਾ ਐਮਐਲਏ ਐਮਐਲਏ ਗਿਆ ਹੋਇਆ ਅੰਦਰ ਟੀਮ ਗਈ ਆ, ਅੰਦਰ ਟੀਮ ਗਈ ਹੋਈ ਆ। ਇਹ ਡਿਸਟਰਬ ਕਰ ਰਹੇ ਦੈਟ ਮੀਨਸ ਇਨ ਇੰਟਰਸਟਡ ਪਾਰਟੀ। ਅਸਲ ਵਿੱਚ ਸ਼ਹਿਰੀ ਕਲਸੀ ਚੰਡੀਗੜ੍ਹ ਹੈ ਇਸ ਵੇਲੇ। ਹੁਣ ਦੇਖਣਾ ਹੈ ਕਿ ਸ਼ਹਿਰੀ ਕਲਸੀ ਦੀ ਜਗ੍ਹਾ ਤੇ ਕੌਣ ਪੇਪਰ ਦੇ ਰਿਹਾ, ਇਹਦੀ ਪੂਰੀ ਚੈਕਿੰਗ ਕਰਨ ਲਈ ਪਿਛਲੇ ਤਿੰਨ ਪੇਪਰ ਪਿਛਲੇ ਤਿੰਨ ਪੇਪਰ ਇੱਕ ਚੁੱਪ ਕਰੋ। ਪਿਛਲੇ ਤਿੰਨ ਆ ਮੇਰਾ ਮਾਈਕ ਲੈ ਕੇ ਆਇਓ, ਤੁਸੀਂ ਕਰਦੇ ਚੈੱਕ। ਆ ਇੱਕ ਮੇਰਾ ਮਾਈਕ ਲੈ ਕੇ ਆਓ। ਇਹ ਪਿਛਲੇ ਤਿੰਨ ਪੇਪਰ ਸ਼ਹਿਰੀ ਕਲਸੀ ਐਮਐਲਏ ਜਿਹੜਾ ਉਹ ਆਪਣੇ ਪ੍ਰੋਕਸੀ ਤੋਂ ਦਵਾ ਚੁੱਕਾ ਵਾ।
ਤੇ ਚੌਥਾ ਪੇਪਰ ਅੰਗਰੇਜ਼ੀ ਦਾ ਚੱਲ ਰਿਹਾ ਵਾ। ਇਹ ਤੁਹਾਡਾ ਭਲੇਖਾ ਜੀ, ਚੈੱਕ ਕਰੋ ਸਰ। ਤੁਹਾਨੂੰ ਪਤਾ ਨਾ ਇਹਦਾ ਤੁਹਾਨੂੰ ਪਤਾ ਤੁਸੀਂ ਚੈੱਕ ਕਰੋ। ਨਹੀਂ ਤਾਂ ਤੁਹਾਨੂੰ ਪਤਾ ਵਾ ਨਾ। ਮੇਰੀ ਗੱਲ ਸੁਣੋ। ਨਹੀਂ ਤੁਸੀਂ ਸ਼ੈਰੀ ਕੈਲਸੀ ਦੇ ਕੀ ਲੱਗਦੇ ਹੋ ਦੱਸੋ ਮੈਨੂੰ ਤੁਸੀਂ ਦੋਸਤੋ ਦੇ ਮੈਂ ਸਰ ਦੋਸਤ ਹਾਂ। ਤੁਹਾਨੂੰ ਪਤਾ ਨਾ ਫਿਰ ਤੁਸੀਂ ਨਾ ਕੌਨਫੀਡੈਂਸ ਨਹੀਂ ਕੌਨਫੀਡੈਂਸ ਨਾਲ ਕਹਿ ਰਹੇ ਹੋ। ਤੁਹਾਨੂੰ ਕਹਿ ਰਹੇ ਹੋ ਨਾ ਪੇਪਰ ਦੇ ਤੁਸੀਂ confident- ਮੈਂ ਆਪਣੀ ਗੱਲ ਕਹਿ ਰਿਹਾ ਸਰ। ਨਹੀਂ ਮੈਂ ਅੰਦਰ ਕਹਿ ਰਿਹਾ ਅੰਦਰ ਕੌਣ ਬੈਠਾ ਸਰ ਮੇਰੀ ਗੱਲ ਦੇਖੋ ਮੈਂ ਉਲਝਣਾ ਨਹੀਂ ਚਾਹੁੰਦਾ। ਇਸ਼ੂ ਬਹੁਤ ਵੱਡਾ ਜੀ, ਇਸ਼ੂ ਬਹੁਤ ਵੱਡਾ ਵਾ ਕਿ ਆਹ ਸਕੂਲ ਆ 12ਵੀਂ ਦਾ ਪੇਪਰ ਓਪਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਉੱਥੇ ਸ਼ੈਰੀ ਕਲਸੀ ਦਾ ਅੰਦਰ ਪ੍ਰੋਕਸੀ ਫਰਜ਼ੀ ਬੰਦਾ ਬੈਠਾ ਤਾਂ ਉਹਦੀ ਵਾਈਫ ਦਾ ਵੀ ਕੋਈ ਨਾ ਕੋਈ, ਲੇਕਿਨ ਮਾਈਕ ਲਾਓ ਲੱਗ ਗਿਆ ਇੱਕ ਵਾਰੀ ਮਨੀਸ਼ ਆਪਣਾ ਲੱਗਿਆ ਟਾਈਟਲ ਹਾਂ ਦੁਬਾਰਾ ਲੈ ਲਾ ਟਾਈਟਲ ਲਾ ਉਹਦੇ ਤੇ ਜਾ ਕੇ ਜਸਟ ਹੋਲਡ ਔਨ ਕੋਈ ਗੱਲ ਨਹੀਂ ਗੋ ਟੂ ਦਾ ਮੈਸੇਜ ਉਹਨੂੰ ਕਰ ਲਾ ਡਿਸਕ੍ਰਿਪਸ਼ਨ ਐਡ ਕਰ ਸਕਦਾ ਕਿ ਨਹੀਂ ਚਲਦੀ ਤੇ ਆਲ ਰਾਈਟ ਦੋਸਤੋ ਇੱਕ ਵਾਰ ਮੈਂ ਫਿਰ ਐਕਸਪਲੇਨ ਕਰਨਾ ਚਾਹੁੰਦਾ ਵਾਂ ਕਿ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈ ਅਸੀਂ ਖੜੇ ਆ ਬਾਬਾ ਬਕਾਲਾ ਇਸ ਜਿਹੜਾ ਸੈਂਟਰ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸੈਂਟਰ ਹੈ ਇੱਥੇ ਇਮਤਿਹਾਨਾਂ ਦਾ 12ਵੀਂ ਦੇ ਇਮਤਿਹਾਨ ਹੋ ਰਹੇ ਨੇ ਓਪਨ ਜਿਹੜਾ ਇਮਤਿਹਾਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਉਹਦੇ ਵਿੱਚ ਸ਼ੈਰੀ ਕਲਸੀ ਜਿਹੜਾ ਐਮਐਲਏ ਬਟਾਲਾ ਵਾ ਉਹਨੇ ਫਰਜ਼ੀ ਬੰਦਾ ਬਿਠਾਇਆ ਹੋਇਆ 3 ਪੇਪਰ ਪਹਿਲਾਂ ਉਹ ਦੇ ਚੁੱਕਾ ਇਸੇ ਹੀ ਸੈਂਟਰ ਦੇ ਵਿੱਚ ਅੰਦਰ ਉਹਦਾ ਰੋਲ ਨੰਬਰ ਅਗਰ ਤੁਸੀਂ ਦੇਖਣਾ ਚਾਹੁੰਦੇ ਫਿਰ ਦੁਬਾਰਾ ਬੜੇ ਬਰੀਕੀ ਦੇ ਨਾਲ ਦੇਖ ਲਓ ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ ਰੋਲ ਨੰਬਰ ਉਹਦਾ ਹੈਗਾ ਜੀ 2023701797 ਮਾਤਾ ਦਾ ਨਾਮ ਬਲਬੀਰ ਕੌਰ ਵੈਸੇ ਉਹਦੀ ਵਾਈਫ ਵੀ ਪੇਪਰ ਅੰਦਰ ਪ੍ਰੋਕਸੀ ਮੇਰੇ ਖਿਆਲ ਦੇ ਰਹੀ ਹੈਗੀ ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਹੋਈ ਹੈ ਉਹ ਵੀਡੀਓਗ੍ਰਾਫੀ ਕਰ ਰਹੇ ਨੇ ਹੁਣ ਦੇਖਣਾ ਹੈ ਕਿ ਸਰਕਾਰ ਕਹਿੰਦੀ ਨਾ ਦਿੱਲੀ ਮਾਡਲ ਐਜੂਕੇਸ਼ਨ ਦਾ ਦਿੱਲੀ ਮਾਡਲ ਅੱਜ ਦਿੱਲੀ ਮਾਡਲ ਹੀ ਦਿਖਾਉਣ ਆਏ ਆ ਤੁਹਾਨੂੰ ਤੇ ਅਸੀਂ ਇੰਤਜ਼ਾਰ ਕਰਾਂਗੇ ਕਿ ਅਗਰ ਸ਼ੈਰੀ ਕਲਸੀ ਇੱਥੇ ਰੋਲ ਨੰਬਰ ਹੈਗਾ ਵਾ ਅੰਗਰੇਜ਼ੀ ਦਾ ਪੇਪਰ ਆ ਉਹ ਤੇ ਉਹਦੀ ਵਾਈਫ ਅੰਦਰ ਹੋਣਗੇ ਤੇ ਫਿਰ ਬਾਹਰ ਵੀ ਆਉਣਗੇ ਪਰੰਤੂ ਸ਼ੈਰੀ ਕਲਸੀ ਇਸ ਵਕਤ ਹੈਗਾ ਵਾ ਚੰਡੀਗੜ੍ਹ ਦੇ ਐਮਐਲਏ ਫਲੈਟ ਨੰਬਰ 34 'ਚ ਬੈਠਾ ਵਾ ਕੁਝ ਮਿਨਿਸਟਰਸ ਨੂੰ ਮਿਲਿਆ ਉੱਥੇ ਜਾ ਕੇ ਔਰ ਉੱਥੇ ਕੰਮਕਾਰ ਕਰਕੇ ਉਹ ਐਮਐਲਏ ਫਲੈਟ 34 ਸੈਕਟਰ 4 ਚੰਡੀਗੜ੍ਹ ਵਿੱਚ ਇਸ ਵੇਲੇ ਉੱਥੇ ਉਹਦੀ ਜਗ੍ਹਾ ਦੇ ਉੱਤੇ ਕੋਈ ਅੰਦਰ ਪ੍ਰੋਕਸੀ ਉਹਦੀ ਵਾਈਫ ਦਾ ਨਾਮ ਹੈਗਾ ਰਾਜਵੀਰ ਕੌਰ ਉਹਦਾ ਰੋਲ ਨੰਬਰ ਹੈਗਾ 2023701786 ਉਹਦਾ ਵੀ ਪਿਤਾ ਦਾ ਨਾਮ ਮਨੋਹਰ ਸਿੰਘ ਹੈ ਮਾਤਾ ਦਾ ਨਾਮ ਮਨਜੀਤ ਕੌਰ ਹੈ ਇਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਨ ਤੋਂ ਬਾਅਦ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਜਿਹੜੇ ਚੇਅਰਪਰਸਨ ਨੇ ਮੈਡਮ ਬੇਦੀ ਪਹਿਲਾਂ ਉਹਨਾਂ ਨੂੰ ਈਮੇਲ ਕੀਤੀ ਪਹਿਲਾਂ ਸਾਰੀ ਇਨਫੋਰਮੇਸ਼ਨ ਇਕੱਠੀ ਕੀਤੀ ਉਹਨਾਂ ਨੂੰ ਈਮੇਲ ਕੀਤੀ ਉਸ ਤੋਂ ਬਾਅਦ ਉਹਨਾਂ ਨੂੰ ਸ਼ਿਕਾਇਤ ਕਰਕੇ ਇੱਕ ਫਲਾਈਂਗ ਸਕੁਆਡ 3 ਮੈਂਬਰਸ ਦੀ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਆ ਹੁਣ ਸਿਰਫ ਦੇਖਣਾ ਹੈ ਕਿ ਫਲਾਈਂਗ ਸਕੁਆਡ ਪੰਜਾਬ ਸਰਕਾਰ ਦੀ ਜਿਹੜੇ ਨਕਲ ਮਾਰਦੇ ਨੇ ਫਰਜ਼ੀਵਾੜਾ ਕਰਦੇ ਨੇ ਝੂਠੇ ਨੇ ਅਖੌਤੀ ਦਿੱਲੀ ਮਾਡਲ ਪੇਸ਼ ਕਰਦੇ ਨੇ ਹੁਣ ਦੇਖਣਾ ਇਹ ਆ ਕਿ ਅੱਜ ਇਹਨਾਂ ਦਾ ਦਿੱਲੀ ਮਾਡਲ ਕਿੱਥੇ ਸਾਬਤ ਹੁੰਦਾ ਵਾ ਥੋੜਾ ਇੰਤਜ਼ਾਰ ਮੈਂ ਸਭ ਨੂੰ ਕਹੂੰਗਾ ਵਰਲਡ ਵਾਈਡ ਜਿੰਨੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਫੇਸਬੁੱਕ ਲਾਈਵ ਦੇ ਉੱਤੇ ਕਿਰਪਾ ਕਰਕੇ ਜੁੜੇ ਰਹਿਣਾ ਇੰਪੋਰਟੈਂਟ ਮਸਲਾ ਵਾ 3:30 ਦਾ ਟਾਈਮ ਹੈ ਬੜਾ ਸੋਚ ਵਿਚਾਰ ਕੇ ਅਸੀਂ ਅੰਦਰ ਸਾਰਾ ਚੈਕਿੰਗ ਕਰਵਾਈ ਆ ਅੰਦਰ ਫਲਾਈਂਗ ਸਕੁਆਡ ਜਿਹੜੀ ਅੰਦਰ ਗਈ ਹੋਈ ਆ ਹੁਣ ਪਤਾ ਲੱਗ ਜਾਏਗਾ ਫਲਾਈਂਗ ਸਕੁਆਡ ਜਦੋਂ ਬਾਹਰ ਆਉਂਦੀ ਆ ਕੁਝ ਬੰਦੇ ਇੱਥੇ ਬਿਗਨ ਪਾਉਣ ਵਾਸਤੇ ਆਏ ਸੀਗੇ ਸ਼ਹਿਰੀ ਅੰਦਰੋਂ ਨਿਕਲੇ ਨੇ ਆ ਜਿਹੜਾ ਬੰਦਾ ਇੱਕ ਸਰਦਾਰ ਜੀ ਮੇਰੇ ਨਾਲ ਤੁਹਾਡੇ ਇਸ ਪਿੱਛੇ ਜਾਊਗਾ ਸਕਰੀਨ ਤੇ ਆ ਇਹ ਹਰਪ੍ਰੀਤ ਸਿੰਘ ਆ ਇਹ ਬੜਾ ਤਰਲੋ ਮੱਛੀ ਹੋ ਰਿਹਾ ਵਾ ਕਿ ਚੈਕਿੰਗ ਕਰਾ ਲਓ ਅੰਦਰ ਕੋਈ ਨਹੀਂਗਾ ਇਹਦਾ ਮਤਲਬ ਕੁਛ ਨਾ ਕੁਛ ਦਾਲ ਵਿੱਚ ਕਾਲਾ ਵਾ ਆ ਸਾਰੇ ਅਸੀਂ ਇੱਥੇ ਆ ਇਸ ਵਕਤ ਗੇਟ ਦੇ ਉੱਤੇ ਤਾਇਨਾਤ ਆ ਔਰ ਮੈਂ ਵੀ ਕੈਨ ਡੂ ਲਾਈਵ ਅਗੇਨ ਦੈਨ ਸਡਨਲੀ ਸ਼ੁੱਡ ਵੀ ਡੂ ਦੈਟ ਉਸੇ ਹੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਜ਼ ਹਾਈ ਸਕੂਲ ਜਿਹੜਾ ਕਿ +2 ਦਾ ਐਗਜ਼ਾਮੀਨੇਸ਼ਨ ਸੈਂਟਰ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਆ ਮੇਰੇ ਕੋਲ 2 ਰੋਲ ਨੰਬਰਸ ਨੇ ਔਰ ਇਹਨਾਂ ਦੋਨਾਂ ਰੋਲ ਨੰਬਰਸ ਨੂੰ ਮੈਂ ਪਹਿਲਾਂ ਰਿਪੀਟ ਕਰਤਾ ਇੱਕ ਸ਼ੈਰੀ ਕਲਸੀ ਐਮਐਲਏ ਬਟਾਲੇ ਦਾ ਰੋਲ ਨੰਬਰ ਹੈ ਥੱਲੜੇ ਪਾਸੇ ਇੱਥੇ ਜੀ ਆ ਦੇਖ ਲਓ ਤੁਸੀਂ ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ ਸ਼ਾਇਦ ਮਦਰ ਦਾ ਨਾਮ ਵੀ ਆ ਤੇ ਇੱਕ ਉਹਦੀ ਵਾਈਫ ਦਾ ਨਾਮ ਹੈਗਾ ਇੱਥੇ ਰਾਜਵੀਰ ਕੌਰ ਇਹ ਦੋਨੋਂ ਰੋਲ ਨੰਬਰਸ ਦੇ ਅੱਜ ਅੰਗਰੇਜ਼ੀ ਦਾ ਪੇਪਰ ਆ ਇਹ ਅੰਦਰ ਇੱਥੇ ਇਹ ਸੈਂਟਰ ਵਿੱਚ ਇਮਤਿਹਾਨ ਚੱਲ ਰਿਹਾ ਇੱਥੇ ਇੱਕ ਅਸੀਂ ਫੜਿਆ ਹੁਣੇ ਸੱਜਣ ਚਲੇ ਗਏ ਉਹ ਪਰੇ ਖੜੇ ਨੇ ਪਿੱਛੇ ਇਹਦਾ ਨਾਮ ਹੈਗਾ ਵਾ ਹਰਪ੍ਰੀਤ ਸਿੰਘ ਇਹ ਜੈਤੋ ਸਰਜਾ ਜਿਹੜਾ ਪਿੰਡ ਹੈ ਉੱਥੋਂ ਦਾ ਸ਼ਾਇਦ ਸਰਕਾਰੀ ਟੀਚਰ ਇਹ ਆਪਣੇ ਮੂੰਹੋਂ ਸਵੀਕਾਰ ਕਰਦਾ ਕਿ ਐਮਐਲਏ ਸਾਹਿਬ ਦੇ ਘਰ ਵਾਲੀ ਅੰਦਰ ਪੇਪਰ ਦੇ ਰਹੀ ਹੈ ਜੀ ਅਸੀਂ ਉਹਨਾਂ ਨੂੰ ਪੇਪਰ ਦਿਵਾਉਣਾ ਹੈ ਸਕੂਲ ਦੇ ਅੰਦਰ ਕੈਂਪਸ ਤੇ ਖੜਿਆ ਦੇਖੋ ਪਿੱਛੇ ਉਹ ਦੇਖ ਲਓ ਉਹ ਸਕੂਲ ਦੇ ਅੰਦਰ ਗੱਡੀਆਂ ਇਹਨਾਂ ਦੇ ਅੰਦਰ ਖੜੀਆਂ ਵਾ ਆ ਵੀ ਸਰਦਾਰ ਸਾਹਿਬ ਨਾਲ ਹੀ ਆ ਸਰਦਾਰ ਸਾਹਿਬ ਵੀ ਨਾਲ ਹੀ ਆ ਇਧਰ ਇਹ ਸਾਰੇ ਸਕੂਲ ਦੇ ਅੰਦਰ ਖੜੇ ਨੇ
ਔਰ ਆਪਣੇ ਮੂੰਹੋਂ ਮੰਨਿਆ ਇਹਨਾਂ ਨੇ ਕਿ ਅਸੀਂ ਐਮਐਲਏ ਸਾਹਿਬ ਸ਼ਹਿਰੀ ਕਲਸੀ ਦੀ ਘਰਵਾਲੀ ਨੂੰ ਪੇਪਰ ਦਿਵਾਉਣਾ ਹੈ। ਸਾਰਾ ਸਟਾਫ ਆਪਣੀ ਮਰਜ਼ੀ ਨਾਲ ਲਵਾਇਆ ਹੋਊਗਾ, ਸਾਰਾ ਐਜੂਕੇਸ਼ਨ ਡਿਪਾਰਟਮੈਂਟ ਮੈਨੂਪੂਲੇਟ ਹੋਇਆ ਹੋਊਗਾ ਔਰ ਇਹਦੇ ਪਿੱਛੇ, ਇਹ ਸਾਜ਼ਿਸ਼ ਦੇ ਪਿੱਛੇ ਹਰਜੋਤ ਸਿੰਘ ਬੈਂਸ ਦਾ ਹੱਥ ਆ, ਐਜੂਕੇਸ਼ਨ ਮਿਨਿਸਟਰ ਦਾ ਹੱਥ ਆ, ਜਿਹੜਾ ਕਹਿੰਦਾ ਦਿੱਲੀ ਮਾਡਲ ਆ ਨਕਲ ਦਾ ਤੇ ਫਰਜ਼ੀਵਾੜੇ ਦਾ ਮਾਡਲ ਦਿੱਲੀ ਦਾ ਸਾਡਾ ਇੱਥੇ ਅੰਦਰ ਚੱਲ ਰਿਹਾ। ਔਰ ਇਹਨਾਂ ਨੇ ਹੁਣ ਇਹ ਤੋਂ, ਕਿਉਂਕਿ ਸਰਕਾਰ ਇਹਨਾਂ ਦੀ ਆ, ਸਟਾਫ ਇਹਨਾਂ ਦਾ ਵਾ, ਜਿਹੜੇ ਸਰਕਾਰੀ ਟੀਚਰ ਆ ਉਹ ਕਹਿੰਦਾ ਇੱਕ ਵਾਰੀ ਫੇਰ ਦਿਖਾਈ ਖੜਾ, ਜਿਹੜਾ ਐਡਾ ਵੱਡਾ ਢੀਠ ਆਦਮੀ ਆ, ਜਿਹੜਾ ਕਹਿੰਦਾ ਮੈਂ ਖੜਾ ਅੰਦਰ ਤੇ ਮੈਂ ਪੇਪਰ ਦਿਵਾਉਣਾ। ਤੁਸੀਂ ਪੇਪਰ ਦਿਵਾਉਣ ਆਏ ਉਹਦੀ ਵਾਈਫ ਨੂੰ? ਨਹੀਂ ਪਹਿਲਾਂ ਤੂੰ ਕਿਹਾ ਪੇਪਰ ਦਿਵਾਉਣ ਆਏ ਆ, ਗੱਡੀ ਦੇ ਨਾਲ ਹੀ ਨਹੀਂ ਨਾਲ ਲੈ ਕੇ ਆਉਣਾ। ਉਹਦੀ ਵਾਈਫ ਦਾ ਤੁਸੀਂ ਕੀ ਲੱਗਦੇ ਹੋ? ਤੁਸੀਂ ਕੀ ਲੱਗਦੇ ਹੋ? ਵੀਡੀਓ ਜੋ ਮਰਜ਼ੀ ਬਣਾਈ, ਤੁਸੀਂ ਉਹਦੀ ਵਾਈਫ ਕੀ ਲੱਗਦੇ ਹੋ? ਤੁਸੀਂ ਉਹਦੀ ਵਾਈਫ ਤੇ ਕੀ ਲੱਗਦੇ ਹੋ? ਅਸੀਂ ਮੈਂ ਡਰਾਈਵਰ ਹੈ? ਡਰਾਈਵਰ ਨਹੀਂ ਆ ਕਰੀ ਜਿਹੜਾ ਡਰਾਈਵਰ, ਹੁਣ ਡਰਾਈਵਰ ਨਿਕਾ, ਪਹਿਲਾਂ ਮੈਂ ਕਹਿੰਦਾ ਉਹਨਾਂ ਦੇ ਨਾਲ ਆ, ਫੇਰ ਕਹਿੰਦਾ ਮੈਂ ਡਰਾਈਵਰ ਆ। ਇਹ ਅਸਲ ਸਰਕਾਰੀ ਟੀਚਰ ਆ। ਲੈ ਹਰਜੋਤ ਸਿੰਘ ਬੈਂਸ, ਜੇ ਤੇਰੇ ਚ ਜਾਨ ਆ, ਵਾਟ ਇਜ਼ ਦਿਸ ਗਵਰਨਮੈਂਟ ਟੀਚਰ ਡੂਇੰਗ ਵਿਦ ਇਨ ਦ ਸਕੂਲ ਪ੍ਰੈਮਿਸਿਸ? ਗੱਡੀ ਅੰਦਰ ਲੱਗੀ ਹੋਈ ਆ ਐਮਐਲਏ ਦੀ ਵਾਈਫ ਨੂੰ। ਇਹਦਾ ਮਤਲਬ ਹੈ ਕਿ ਐਮਐਲਏ ਦੀ ਵਾਈਫ ਨੂੰ ਪੇਪਰ ਦਿਵਾਉਣ ਲਈ ਪੂਰਾ ਫੈਸਿਲਿਟੀ। ਆ ਵੀ ਇੱਕ ਟੀਚਰ ਆ, ਨਾਲ ਹੀ ਆਏ ਇੱਧਰ। ਤੁਹਾਡਾ ਨਾਂ ਕੀ ਸਰਦਾਰ ਸਾਹਿਬ, ਦੱਸੋ ਜਰਾ, ਬੋਲੋ। ਨਵਦੀਪ ਸਿੰਘ ਆ ਨਵਦੀਪ ਸਿੰਘ, ਕਿੱਥੇ ਪੜਾਉਨੇ ਤੁਸੀਂ? ਸਰ ਮੈਂ ਪ੍ਰਾਈਵੇਟ ਹੀ ਆ, ਮੈਂ ਉੱਥੇ ਕਿੱਥੇ ਪੜਾਉਨੇ? ਪ੍ਰਾਈਵੇਟ ਬੋਲੋ। ਸਰ ਮੈਂ ਬਟਾਲਾ ਹੀ ਆ ਜੀ। ਬਟਾਲੇ। ਇਹ ਬਟਾਲੇ ਪ੍ਰਾਈਵੇਟ ਸਕੂਲ ਦਾ ਟੀਚਰ ਆ ਔਰ ਅੰਦਰੋਂ ਨਿਕਲਿਆ। ਹੁਣ ਜੇ ਇਹਨਾਂ ਨੇ ਜਿਹੜਾ ਪ੍ਰੋਕਸੀ ਬੰਦਾ ਅਗਰ ਭਜਾਇਆ, ਇਹਦਾ ਮਤਲਬ ਇਹ ਸਾਰੇ ਜ਼ਿੰਮੇਵਾਰ ਨੇ, ਸਰਕਾਰ ਜ਼ਿੰਮੇਵਾਰ ਆ, ਸਰਕਾਰ ਨਾਲ ਆ, ਐਜੂਕੇਸ਼ਨ ਡਿਪਾਰਟਮੈਂਟ ਨਾਲ ਆ, ਫਲਾਈਂਗ ਸਕੁਆਡ ਅੰਦਰ ਭੇਜੀ ਹੋਈ ਆ। ਅਸੀਂ ਆਪਣੇ ਵੱਲੋਂ ਪੂਰਾ ਪ੍ਰੂਫ ਸਾਰੇ ਵੇਰਵਾ ਇਕੱਠਾ ਕਰਨ ਤੋਂ ਬਾਅਦ ਸਕੂਲ ਨੂੰ ਰੇਡ ਕੀਤਾ ਔਰ ਸਕੂਲ ਦੇ ਬਾਹਰ ਖੜੇ ਆ। ਅਸੀਂ ਸਕੂਲ ਦੇ ਪ੍ਰੈਮਿਸਿਸ ਅੰਦਰ ਨਹੀਂ ਗਏ ਬਿਕੋਜ਼ ਆਈ ਡੂ ਨਾਟ ਵਾਂਟ ਟੂ ਬ੍ਰੇਕ ਦ ਲਾਅ। ਆਹ ਲਾਅ ਬ੍ਰੇਕਰਸ ਖੜੇ ਨੇ। ਸਰਕਾਰੀ ਟੀਚਰ ਹੁੰਦਿਆਂ ਜੈਤੋ ਸਰਜਾ ਪਿੰਡ ਦੇ ਵਿੱਚ ਇੱਕ ਪ੍ਰਾਈਵੇਟ ਟੀਚਰ ਸਕੂਲ ਦਾ, ਇਹਦਾ ਇਹ ਇੱਥੇ ਕੀ ਕਰਦੇ ਨੇ ਪੁੱਛਿਆ ਜਾਵੇ ਇਹਨਾਂ ਨੂੰ। ਇਹ ਸਿਰਫ ਤੇ ਸਿਰਫ ਉਹ ਦੋਨਾਂ ਦੇ, ਸ਼ਹਿਰੀ ਕਲਸੀ 10ਵੀਂ ਪਾਸ ਆ, ਉਹਦਾ ਇਲੈਕਸ਼ਨ ਐਫੀਡੇਵਿਟ ਵੀ ਕੱਢ ਲਿਆ ਹੋਇਆ ਸੀ। ਸ਼ਹਿਰੀ ਕਲਸੀ ਚੰਡੀਗੜ੍ਹ, ਇਹਨਾਂ ਨੇ ਜਿਹੜਾ ਅੰਦਰ ਪ੍ਰੋਕਸੀ ਆਇਆ ਹੋਊਗਾ ਉਹਦੇ ਨਕਲ ਮਰਵਾਉਣ ਵਾਸਤੇ, ਉਹਨੂੰ ਇਹਨਾਂ ਨੇ ਜਾਂ ਤਾਂ ਹੁਣ ਮੈਨੂਪੂਲੇਟ ਕਰਨਗੇ ਜਾਂ ਉਹਨੂੰ ਭਜਾਉਣਗੇ, ਜਾਂ ਕੋਈ ਵੱਡੀ ਗੱਲ ਨਹੀਂ। ਆ ਜਿਹੜਾ ਹਰਪ੍ਰੀਤ ਸਿੰਘ ਆ, ਇਹੀ ਅੰਦਰੋਂ ਉੱਠ ਕੇ ਆ ਗਿਆ ਹੋਵੇ ਜਦੋਂ ਗਈ ਫਲਾਈਂਗ ਸਕੁਆਡ ਅੰਦਰ, ਉਹਨਾਂ ਨੇ ਜਦੋਂ ਇਸ਼ਾਰਾ ਕੀਤਾ ਹੋਣਾ, ਇਹ ਭੱਜ ਗਿਆ ਹੋਣਾ ਬਾਹਰ। ਵਾ ਹਰਪ੍ਰੀਤ ਸਿੰਘ ਸਰਜਾ ਦਾ ਜਿਹੜਾ ਸਰਕਾਰੀ ਟੀਚਰ, ਉਹਦਾ ਮਤਲਬ ਐਜੂਕੇਸ਼ਨ ਡਿਪਾਰਟਮੈਂਟ ਦੇ ਸਰ ਨੇ 12ਵੀਂ 3 ਪੇਪਰਾਂ ਅਤੇ ਕਿਹਾ ਗਿਆ ਐਜੂਕੇਸ਼ਨ ਮਿਨਿਸਟਰ ਦੀ ਮਰਜ਼ੀ ਆਪਣੇ ਇਲਜ਼ਾਮ ਤੇ ਕਾਇਮ ਆ। ਅਸੀਂ ਆ ਸਾਰਾ ਉਹਨਾਂ ਦਾ ਰੋਲ। ਅੱਛਾ ਜੀ, ਕਹਿੰਦੇ ਹੁਣ ਸ਼ਹਿਰੀ ਕਲਸੀ ਅੰਦਰ ਨਹੀਂਗਾ। ਮੈਂ ਪੁੱਛਣਾ ਚਾਹੁੰਦਾ, ਜੇ ਸ਼ਹਿਰੀ ਕਲਸੀ ਅੰਦਰ ਨਹੀਂਗਾ ਤਾਂ ਉਹਨੇ ਅਪਲਾਈ ਕਾਹਦੇ ਲਈ ਕੀਤਾ ਇਮਤਿਹਾਨ ਲਈ? ਆ ਉਹਦਾ ਰੋਲ ਨੰਬਰ ਤੇ ਉਹਦਾ ਅਪਲਾਈ, ਉਹਦਾ ਨਾਮ ਕਿਉਂ ਆ ਰਿਹਾ ਇੱਥੇ? 3 ਪੇਪਰ ਕਿਹਨੇ ਦਿੱਤੇ ਨੇ? ਮੈਨੂੰ ਪਤਾ ਨਹੀਂਗਾ ਇਹਨਾਂ ਦੀ ਵਾਈਫ ਦਾ ਕੌਣ ਨੇ, ਉਹ ਕਿੱਥੋਂ ਆਏ ਨੇ। ਔਰ ਪਰਟੀਕੁਲਰਲੀ ਥੋੜਾ ਮੈਂ ਔਰਤਾਂ ਤੋਂ, ਲੜਕੀਆਂ ਦੇ ਖਿਲਾਫ ਕਹਿਣ ਤੇ ਗੁਰੇਜ਼ ਵੀ ਕਰ ਰਿਹਾ। ਪਰ ਸ਼ਹਿਰੀ ਕਲਸੀ ਦੱਸੇ ਕਿ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਉਸਨੇ? ਆਹ ਰੋਲ ਨੰਬਰ ਦਿਖਾ ਦਿਓ ਇਹਨਾਂ ਨੂੰ। ਆ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਇਸਨੇ? ਅਕਸਰ ਕੁਛ ਤਾਂ ਕਾਰਨ ਹੋਊਗਾ। 10ਵੀਂ ਪਾਸ ਆ, 12ਵੀਂ ਕਰਨਾ ਚਾਹੁੰਦਾ ਹੋਣਾ, ਕਹਿੰਦਾ ਹੋਣਾ ਸਾਡੀ ਸਰਕਾਰ ਹੈ, ਵਿੱਚੇ BA ਵੀ ਕਰ ਲੂੰਗਾ, ਫਿਰ ਸ਼ਾਇਦ ਮੈਂ PhD ਵੀ ਕਰ ਲੂੰਗਾ। ਤੇ ਆਪਣੀ ਘਰਵਾਲੀ ਨੂੰ 10ਵੀਂ ਪਾਸ ਸੀਗੀ, ਉਹਨੂੰ ਕਹਿੰਦਾ ਹੋਣਾ 12ਵੀਂ ਪੜ੍ਹਾ ਕੇ ਕੋਈ ਸਰਕਾਰੀ ਜੌਬ ਲੈ ਲੂੰਗਾ। ਇਹ ਸਾਰੀ ਕਹਾਣੀ ਇੱਥੇ ਫਰਜ਼ੀਵਾੜਾ ਚੱਲ ਰਿਹਾ। ਇੱਕ ਵਾਰ ਮੈਂ ਫਿਰ ਇੱਥੇ ਕੱਟਣ ਲੱਗਿਆ ਲਾਈਵ, ਪਰ ਅਸੀਂ ਕਹਿਣਾ ਚਾਹੁੰਦੇ ਆ ਕਿ ਸਰਾਸਰ ਇੱਥੇ ਅੰਦਰ ਫਰਜ਼ੀਵਾੜਾ ਚੱਲਿਆ ਵਾ, ਬੇਈਮਾਨੀ ਹੋਈ ਆ, ਠੱਗੀ ਠੋਰੀ ਹੋਈ ਆ, ਨਕਲੋ ਨਕਲੀ ਹੋਈ ਆ। ਜਿਹੜਾ ਕਹਿੰਦਾ ਹਰਜੋਤ ਬੈਂਸ ਕੇ ਦਿੱਲੀ ਮਾਡਲ, ਆਹ ਤੁਹਾਡਾ ਦਿੱਲੀ ਮਾਡਲ ਅਸੀਂ ਅੱਜ ਨੰਗਾ ਕਰ ਦਿੱਤਾ। ਬਾਬੇ ਬਕਾਲੇ ਦੇ ਮਾਤਾ ਗੰਗਾ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਵਿੱਚੋਂ। ਹੁਣ ਭਾਵੇਂ ਤੁਸੀਂ ਸ਼ਹਿਰੀ ਨੂੰ ਲੁਕੋ ਲਓ, ਉਹਦਾ ਪ੍ਰੋਕਸੀ ਨੂੰ, ਉਹਦੇ ਫਰਜ਼ੀ ਬੰਦੇ ਨੂੰ, ਹੁਣ ਭਾਵੇਂ ਉਹਨੂੰ ਭਜਾ ਲਓ, ਭਾਵੇਂ ਉਹਨੂੰ ਬਚਾ ਲਓ। ਜੱਗ ਜ਼ਾਹਰ ਕਰ ਦਿੱਤੀ ਗੱਲ ਤੁਹਾਡੀ ਕਿ ਤੁਸੀਂ ਸਾਰੇ ਨਕਲਚੀ ਬੰਦੇ ਹੋ, ਫਰਾਡ ਬੰਦੇ ਹੋ, ਦੋਗਲੇ ਬੰਦੇ ਹੋ, ਔਰ ਤੁਸੀਂ ਏਦਾਂ ਪੇਪਰ ਦਵਾਉਂਦੇ ਹੋ। ਹੁਣ ਕੀ ਕ੍ਰੈਡੀਬਿਲਿਟੀ ਰਹੇਗੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ? ਦੱਸੋ ਮੈਨੂੰ ਜ਼ਰਾ। ਪ੍ਰੋਕਸੀ ਗੈਪ ਕਰਕੇ ਉਹਨੂੰ ਐਬਸੈਂਟ ਕਰ ਸਕਦੇ ਆ ਇਸ ਪ੍ਰੋਕਸੀ ਨੂੰ। ਹੁਣ ਕਿਉਂਕਿ ਸਰਕਾਰ ਹੁਣ ਜਾਗੀ ਹੋਣੀ, ਜਦ ਤੱਕ ਅਸੀਂ ਸਾਰੀਆਂ ਗੱਲਾਂ ਕੀਤੀਆਂ, ਹੁਣ ਇਹ ਪ੍ਰੋਕਸੀ ਨੂੰ ਗੈਪ ਵੀ ਕਰ ਸਕਦੇ ਨੇ। ਅੰਡਰਸਟੂਡ ਆ, ਡਸਨਟ ਮੈਟਰ। ਪਰ ਅਸੀਂ ਇੱਕ ਗੱਲ ਸਾਬਤ ਕਰ ਦਿੱਤੀ ਆ, ਅਗਰ ਉਹ ਪ੍ਰੋਕਸੀ ਨਹੀਂ ਕੋਈ ਹੈ ਅੰਦਰ, ਤੇ ਫਿਰ ਸ਼ਹਿਰੀ ਕਲਸੀ ਨੇ ਰੋਲ ਨੰਬਰ ਕਾਹਦੇ ਲਈ ਲਿਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਇਮਤਿਹਾਨ ਦੇਣ ਵਾਸਤੇ? 12ਵੀਂ 2023 701
797 ਚਲੋ ਉਹਦੀ ਘਰ ਵਾਲੀ ਦਾ ਆਪਾਂ ਗੱਲ ਹੀ ਨਹੀਂ ਕਰਦੇ, ਛੱਡ ਦਿੰਨੇ ਆ। ਐਮਐਲਏ ਕਿੱਥੇ ਆ? ਜੇ ਰੋਲ ਨੰਬਰ ਲਿਆ ਤੇ ਇਮਤਿਹਾਨ ਦੇਣ ਵਾਸਤੇ ਲਿਆ ਨਾ, ਐਮਐਲਏ ਕਿੱਥੇ ਆ? ਐਮਐਲਏ ਬੈਠਾ ਚੰਡੀਗੜ੍ਹ ਸੈਕਟਰ ਐਮਐਲਏ ਫਲੈਟ ਨੰਬਰ 34 ਸੈਕਟਰ 4 ਦੇ ਵਿੱਚ ਬੈਠਾ ਵਾ। ਆਪ ਦੋਸਤੋ ਭੈਣੋ ਤੇ ਭਰਾਓ, ਤੁਹਾਡੇ ਬੱਚਿਆਂ ਨੂੰ ਕਿੱਥੋਂ ਜੌਬਸ ਮਿਲ ਜਾਣਗੇ ਦੱਸੋ ਜ਼ਰਾ। ਆ ਪਹਿਲਾਂ ਨਾਇਬ ਤਹਿਸੀਲਦਾਰਾਂ ਦੀ ਠੱਗੀ ਤੁਹਾਡੇ ਸਾਹਮਣੇ ਲੈ ਕੇ ਆਏ। ਜਿਹੜੇ ਪਟਵਾਰੀ ਫੇਲ ਹੋਏ ਉਹ ਨਾਇਬ ਤਹਿਸੀਲਦਾਰਾਂ ਵਿੱਚ ਟੌਪਰ, ਸਾਰਾ ਕੁਝ ਜਿਹੜਾ ਸਾਹਮਣੇ ਜੱਗ ਜ਼ਾਹਰ ਕਰ ਦਿੱਤਾ ਅਸੀਂ। ਉਸ ਤੋਂ ਬਾਅਦ ਜਿੰਨੇ ਇਮਤਿਹਾਨ ਹੋਏ ਟੈਟ ਪਾਸ ਟੀਚਰਸ ਦੇ, ਉਹਦੇ ਵਿੱਚ ਠੱਗੀ। ਆ ਹੁਣ ਤੁਹਾਨੂੰ ਦਿਖਾਤਾ ਵਾ ਕਿ ਸ਼ਹਿਰੀ ਕਲਸੀ ਰੋਲ ਨੰਬਰ ਲਿਆ ਹੋਇਆ ਵਾ, ਪਰੰਤੂ ਅਗਰ ਪੇਪਰ ਅੰਦਰ ਨਹੀਂ ਦੇ ਰਿਹਾ ਤੇ ਕਿਉਂ ਰੋਲ ਨੰਬਰ ਲਿਆ ਵਾ, ਤੇ ਜੇ ਦੇ ਰਿਹਾ ਵਾ ਤੇ ਪ੍ਰੋਕਸੀ ਭਜਾ ਰਹੇ ਨੇ, ਕਿਉਂਕਿ ਹੁਣ ਅਸੀਂ ਇਹ ਪ੍ਰੋਕਸੀ ਨੂੰ ਪਛਾਣ ਨਹੀਂ ਸਕਦੇ ਕਿ ਪ੍ਰੋਕਸੀ ਕੌਣ ਹੈ। ਬਟ देयर इज डेफिनेटली, ਔਰ 3 ਪੇਪਰ ਪਹਿਲਾਂ ਹੋ ਚੁੱਕੇ ਨੇ। ਹੁਣ ਦੇਖਣਾ ਹੋਊਗਾ ਕਿ ਹਰਜੋਤ ਬੈਂਸ ਦੇ ਵਿੱਚ ਕਿੰਨੀ ਕੁ ਜਾਨ ਆ। ਚੇਅਰਮੈਨ ਸਾਹਿਬ ਜਿਹੜੇ ਐਜੂਕੇਸ਼ਨ ਬੋਰਡ ਦੇ ਕਿੰਨੀ ਪਾਰਦਰਸ਼ਤਾ ਨਾਲ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਨੇ। ਉਹ 3 ਪੇਪਰ ਜੇ ਕਢਾਏ ਜਾਣ, ਉਹਨਾਂ ਦੇ ਸਿਗਨੇਚਰਸ ਕਿਹਦੇ ਨਾਲ ਨੇ? ਕੀ ਸ਼ਹਿਰੀ ਕਲਸੀ ਦੇ ਨਾਲ ਪੇਪਰ ਮਿਲਦੇ, ਸਿਗਨੇਚਰ ਮਿਲਦੇ ਨੇ? ਚੈੱਕ ਕਰਾਓ ਜੀ ਸਾਰਾ। ਉਹਦੀ ਰਾਈਟਿੰਗ ਤੁਸੀਂ ਚੈੱਕ ਕਰਾਓ ਕਿ ਇਹਦਾ ਮਤਲਬ ਤੁਸੀਂ ਪੱਕੇ ਕਰਾਏ ਆ। ਹਲੋ ਇਹਦਾ ਜਿਹੜਾ ਰਵਈਆ ਆ ਨਾ, ਉਹ ਆਪਣੇ ਆਪ ਦੱਸਦਾ ਵਾ ਕਿ ਸ਼ਹਿਰੀ ਕਲਸੀ ਨੇ ਇੱਥੇ ਮੈਨੂਪੂਲੇਟ ਕੀਤਾ ਸਾਰਾ ਸਿਸਟਮ। ਸਭ ਕੁਝ ਮੈਨੂਪੂਲੇਟ ਹੋ ਸਕਦਾ। ਆਨਸਰ ਸ਼ੀਟਸ ਪਹਿਲਾਂ ਪ੍ਰੋਕਸੀ ਦੇਵੇ, ਬਾਅਦ ਚ ਆਨਸਰ ਸ਼ੀਟ ਦੇ ਉੱਤੇ ਸਿਗਨੇਚਰ ਜਿਹੜੇ ਨੇ ਉਹ ਲੈ ਲਵੇ, ਸ਼ਹਿਰੀ ਕਲਸੀ ਦੇ ਲੈ ਲੈਣ। ਸਭ ਕੁਝ ਠੱਗੀ ਠੋਰੀ ਹੋ ਸਕਦੀ ਆ। ਸੋ ਅਸੀਂ ਸਾਡਾ ਕੰਮ ਸੀਗਾ ਦਿਖਾਉਣਾ, ਉਹਨੂੰ ਬੁਲਾ ਲਓ ਇੱਥੇ। ਆਹ ਲੜ ਰਹੇ ਨੇ ਹੁਣ, ਝੂਠੇ ਬੰਦੇ ਹਮੇਸ਼ਾ ਲੜਦੇ ਨੇ। ਇਹ ਚਾਹਣਗੇ ਲੜੀਏ, ਕੋਈ ਪੁਲਿਸ ਸੱਦੀਏ, ਕੋਈ ਕਾਰਵਾਈ ਕਰਾਈਏ, ਆਹੀ ਇਹਨਾਂ ਦੀ ਕਰਤੂਤ ਆ ਸਾਰਿਆਂ ਦੀ। ਲੇਕਿਨ ਮੇਰਾ ਜੋ ਫਰਜ਼ ਸੀਗਾ ਤੁਹਾਨੂੰ ਦੱਸਣਾ, ਇੱਥੇ ਅਸੀਂ ਲਾਈਵ ਬੰਦ ਕਰਦੇ, ਜੋ ਲੋੜ ਪਈ ਤੁਹਾਨੂੰ ਫਿਰ ਕਰਾਂਗੇ। ਇੱਕ ਵਾਰ ਸਾਡਾ ਫਿਰ ਜੁੜਨਾ। ਫਰਜ਼ੀਵਾੜਾ ਆਮ ਆਦਮੀ ਪਾਰਟੀ ਦਾ ਬੋਗਸ ਦਿੱਲੀ ਮਾਡਲ ਬੇਨਕਾਬ ਜਿਹੜਾ ਸਕੂਲ ਹੈ ਸ਼੍ਰੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਜ਼ ਹਾਈ ਸਕੂਲ, ਜਿੱਥੇ ਸ਼ਹਿਰੀ ਕਲਸੀ ਤੇ ਉਹਦੀ ਘਰ ਵਾਲੀ ਇੱਥੇ ਪੇਪਰ ਦੇ ਰਹੇ 12ਵੀਂ ਦਾ। 10ਵੀਂ ਪਾਸ ਸੀਗਾ ਸ਼ਹਿਰੀ, 12ਵੀਂ ਬਣ ਜਾਣਾ, ਫਿਰ ਇੱਥੇ ਵਿੱਚੇ ਕੇਜਰੀਵਾਲ ਦੇ ਹੁੰਦਿਆਂ BA ਕਰ ਜਾਣੀ, ਮੁੜ ਕੇ ਵਿੱਚੇ PhD ਕਰ ਜਾਣੀ, ਫਿਰ ਮੁੜ ਕੇ ਕਿਤੇ ਨਾ ਕਿਤੇ ਵੱਡਾ ਜੌਬ ਲੈ ਜਾਣਾ। ਐਮਐਲਏ ਤਾਂ ਇਹਨਾਂ ਨੇ ਬਣਨਾ ਨਹੀਂ ਮੁੜ ਕੇ ਅਗਲੀ ਵਾਰੀ, ਤੇ ਕਿਤੇ ਨਾ ਕਿਤੇ ਲੋਕਾਂ ਔਰ ਆਪਣੀ ਵਾਈਫ ਨੂੰ ਵੀ ਜੌਬ ਦਿਵਾਉਣ ਦੀ ਕਾਰਨ ਉਹਨਾਂ ਨੇ। ਹੁਣ ਹੌਲੀ ਹੌਲੀ ਇਹਨਾਂ ਦੇ ਜਿਹੜੇ ਹੋਣਗੇ ਚੇਲੇ ਬਾਲ ਕੇ, ਉਹ ਇੱਥੇ ਇਕੱਠੇ ਹੋਣਗੇ। ਫਰਾਡ ਮੈਂ ਉਜਾਗਰ ਕਰ ਦਿੱਤਾ। ਐਂਡ ਆਈ ਵਿਲ ਸੀ ਯੂ ਨੈਕਸਟ ਇਨ ਦ ਲਾਈਫ ਇਫ ਨੀਡ ਬੀ, ਬਟ ਅਦਰਵਾਈਜ਼ ਹੁਣ ਜਿੰਨਾ ਮਰਜ਼ੀ ਭੱਜ ਲੈਣ, ਲੁਕ ਜਾਣ, ਭਜਾ ਲੈਣ, ਦੇ ਹੈਵ ਬੀਨ ਕੌਟ ਰੈਡ ਹੈਂਡਡ। ਥੈਂਕ ਯੂ। ਸੋ ਹੁਣ ਅਸੀਂ ਫਾਈਨਲੀ ਤੁਹਾਨੂੰ ਸਾਰੀ ਕਹਾਣੀ ਦੱਸਣਾ ਚਾਹੁੰਦੇ ਹਾਂ ਕਿ ਇਸ ਵਕਤ ਅਸੀਂ ਫਿਰ ਮਾਤਾ ਗੰਗਾ ਗਰਲਜ਼ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਬਾਹਰ ਆ। ਜਿਹੜਾ ਰੋਲ ਨੰਬਰਸ ਦਾ ਚਾਰਟ ਆ, ਇਸ ਵਿੱਚ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜਿਹੜਾ ਐਮਐਲਏ ਆ, ਉਹਨੇ ਆਪਣਾ ਰੋਲ ਨੰਬਰ ਭਰਿਆ 12ਵੀਂ ਦੇ ਓਪਨ ਵਿੱਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਪੇਪਰ ਦੇਣ ਵਾਸਤੇ। ਇੱਥੇ ਆ ਸੈਂਟਰ ਸੀਗਾ, ਚੌਥਾ ਪੇਪਰ ਹੈ ਅੰਗਰੇਜ਼ੀ ਦਾ। ਇੱਕ ਉਹਦੀ ਵਾਈਫ ਤੇ ਨੇ, ਵਾਈਫ ਦੀ ਗੱਲ ਆਪਾਂ ਛੱਡ ਦਿੰਨੇ ਆ। ਆ ਜਿਹੜਾ ਸਰਦਾਰ ਸਾਡੇ ਨਾਲ ਲਾਈਵ ਦੇ ਵਿੱਚ ਪਹਿਲਾਂ ਸਭ ਤੋਂ ਆ ਰਿਹਾ, ਅਗਰ ਤੁਸੀਂ ਦੇਖੋਗੇ, ਇਹਦਾ ਨਾਮ ਹਰਪ੍ਰੀਤ ਸਿੰਘ ਆ। ਇਹ ਪ੍ਰੋਬੇਬਲੀ ਸ਼ਹਿਰੀ ਕਲਸੀ ਦਾ ਹੈ, ਸਰਕਾਰੀ ਟੀਚਰ ਹੈ, ਜੈਤੋ ਸਰਜਾ ਪਿੰਡ ਚ ਪੜਾਉਂਦਾ। ਅੱਜ ਇਹਦੀ ਉੱਥੇ ਹਾਜ਼ਰੀ ਲੱਗੀ ਹੋਵੇਗੀ। ਇਹ ਜਿਹੜਾ ਇਹੀ ਉਲਝ ਰਿਹਾ ਸਾਰਿਆਂ ਦੇ ਨਾਲ। ਇਹ ਜਦੋਂ ਅਸੀਂ ਆਏ ਆ, ਜਦੋਂ ਫਲਾਈਂਗ ਸਕੁਆਡ ਅੰਦਰ ਵਾੜੀ ਆ, ਇਹ ਅੰਦਰੋਂ ਬਾਹਰ ਨਿਕਲਿਆ ਵਾ। ਇਹਦੀ ਗੱਡੀ ਅੰਦਰ ਖੜੀ ਆ। ਇਹਨੂੰ ਜਦੋਂ ਪੁੱਛਦੇ, ਕਦੀ ਕਹਿੰਦਾ ਮੈਂ ਐਮਐਲਏ ਸਾਹਿਬ ਦਾ ਡਰਾਈਵਰ ਆ, ਕਦੀ ਕਹਿੰਦਾ ਮੈਂ ਉਹਨਾਂ ਦੇ ਨਾਲ ਹੈਲਪਰ ਆ ਜੀ, ਕਦੀ ਮੈਂ ਉਹਦੀ ਵਾਈਫ ਦੇ ਨਾਲ ਆ। ਅਸਲ ਵਿੱਚ ਇਹ PA ਕੰਮ ਸਰਕਾਰੀ ਟੀਚਰ ਆ, ਜੈਤੋ ਸਰਜਾ ਪਿੰਡ ਵਿੱਚ, ਇੱਥੇ ਬਟਾਲੇ ਵਿੱਚ ਹੀ ਹੋਣਾ ਹੈ ਸਰਕਾਰੀ ਸਕੂਲ। ਔਰ ਇਹ ਸਾਰੀ ਮਿਲੀ ਭੁਗਤ ਦੇ ਨਾਲ ਪੇਪਰ ਦਿਵਾਉਣ ਆਏ ਨੇ ਪ੍ਰੋਕਸੀ। ਹੁਣ ਸਾਰਾ ਕੁਝ ਮੈਨੂਪੂਲੇਟ ਕਰੂਗੀ ਸਰਕਾਰ, ਕਿਉਂਕਿ ਹਰਜੋਤ ਬੈਂਸ ਦਾ ਦਿੱਲੀ ਮਾਡਲ ਅਸੀਂ ਅੱਜ ਉਹਦਾ ਖੁਲਾਸਾ ਕਰ ਦਿੱਤਾ ਵਾ। ਉਹਨੂੰ ਐ ਨੰਗਾ ਕਰ ਦਿੱਤਾ ਰੱਖ ਕੇ ਕਿ ਕਿਹੜਾ ਦਿੱਲੀ ਮਾਡਲ ਆ। ਇਦਾਂ ਇਹ ਪੇਪਰ ਦਿਵਾਉਂਦੇ ਨੇ ਆਪਣੇ ਚਹੇਤਿਆਂ ਦੇ, ਆਪਣੀ ਘਰ ਵਾਲੀਆਂ ਦੇ, ਆਪਣੇ MLAਆਂ ਦੇ, ਤਾਂ ਕਿ ਘਰ ਵਾਲੀ 12ਵੀਂ ਪੜ੍ਹ ਜਾਏ, ਸਰਕਾਰੀ ਨੌਕਰੀ ਮਿਲ ਜਾਵੇ। MLA ਇਸੇ ਕੇਜਰੀਵਾਲ ਦੇ ਸਰਕਾਰ ਵਿੱਚ ਪਹਿਲਾਂ 12ਵੀਂ ਕਰਾ ਦਿਓ, ਮੁੜ ਕੇ BA ਕਰਾ ਦਿੰਦੇ ਆ, ਤੇ ਮੁੜ ਕੇ PhD ਕਰਾ ਦਿੰਦੇ, ਤੇ ਮੁੜ ਕੇ MLA ਦਾ ਬਣਨਾ ਨਹੀਂ, ਮੁੜ ਕੇ ਪ੍ਰੋਫੈਸਰ ਬਣਾ ਦੇਣਗੇ। ਇਦਾਂ ਦੀ ਕੋਈ ਇਹਨਾਂ ਦੀ ਪਲੈਨਿੰਗ ਹੋਊਗੀ। ਦੋਨਾਂ ਨੇ ਆਪਣੇ ਨੰਬਰ ਭਰੇ ਹੋਏ ਨੇ। ਔਰ ਇਹ ਜਿਹੜਾ ਸਰਦਾਰ ਹੈਗਾ ਵਾ, ਉਹ ਮੈਂ ਤੁਹਾਨੂੰ ਅੱਛੀ ਤਰ੍ਹਾਂ ਦਿਖਾਤਾ। ਸਾਡਾ ਕੰਮ ਵਿਸਲ ਬਲੋਅਰਸ ਦਾ ਇੰਨਾ ਸੀਗਾ ਕਿ ਅਸੀਂ ਇੱਕ ਸਰਕਾਰੀ ਸੈਂਟਰ ਵਿੱਚ ਬਕਾਇਦਾ ਵਿਦ ਪ੍ਰੂਫ ਜਿਹੜਾ MLA ਨੇ ਭਰੇ ਨੇ, ਰੋਲ ਨੰਬਰ ਭਰਿਆ ਵਾ, 12ਵੀਂ ਦੇ ਇਮਤਿਹਾਨ ਦੇਣ ਵਾਸਤੇ ਸੈਂਟਰ ਚੁਣਿਆ ਗਿਆ। ਇੱਕ ਪਹਿਲਾਂ ਇੱਕ ਸਕੂਲ ਮਹਿਤੇ ਦੇ ਲਾਗੇ, ਉੱਥੇ ਐਡਮਿਸ਼ਨ ਕਰਾਈ ਆ। ਇਹ ਪੂਰੀ ਇੱਕ ਕਨਸਪੀਰੇਸੀ, ਪੂਰੇ ਜਾਲ ਦੇ ਤਹਿਤ ਇਹ ਸਾਰਾ ਕੰਮ ਘਟਨਾਕ੍ਰਮ ਵਾਪਰਿਆ ਵਾ। ਔਰ ਹੁਣ ਉਹ ਅੰਦਰ ਫਲਾਈਂਗ ਸਕੁਆਡ, ਸਰਕਾਰੀ ਤੰਤਰ, DO ਵੀ ਇਹਨਾਂ ਦਾ, ਸਰਕਾਰ ਵੀ ਇਹਨਾਂ ਦੀ, ਐਜੂਕੇਸ਼ਨ ਮਿਨਿਸਟਰ ਵੀ ਇਹਨਾਂ ਦਾ, MLA ਵੀ ਇਹਨਾਂ ਦਾ। ਇਹ ਹੁਣ ਜੋ ਮਰਜ਼ੀ ਦਿਖਾਈ ਜਾਣ, ਪਰ ਤੁਹਾਨੂੰ ਮੈਂ ਇੱਕ ਵਾਰੀ ਇਹਨਾਂ ਦਾ ਪਰਦਾਫਾਸ਼ ਕਰਨਾ ਸੀਗਾ, ਇਹਨਾਂ ਦਾ ਚਿਹਰਾ ਬੇਨਕਾਬ ਕਰਨਾ ਸੀਗਾ। ਆਹ ਫਰਜੀ ਜਿਹੜੇ ਰੋਜ਼ ਮਾਰਦੇ ਨੇ ਛਾਲਾਂ ਬੋਕਰ ਵਾਲੇ ਕਿ ਸਾਡਾ ਦਿੱਲੀ ਮਾਡਲ ਹੈ, ਦਿੱਲੀ ਮਾਡਲ, ਬਸ ਉਹਦਾ ਪਰਦਾਫਾਸ਼ ਕਰਨਾ ਸੀਗਾ। ਹੁਣ ਦੇਖਦੇ ਆ ਕਿ ਹਰਜੋਤ ਬੈਂਸ
ਜਿਹੜਾ ਨਿੱਕੀ ਨਿੱਕੀ ਗੱਲ ਦੇ ਉੱਤੇ ਟੋਕਦਾ ਦੂਜਿਆਂ ਨੂੰ ਵਿਧਾਨ ਸਭਾ ਦੇ ਵਿੱਚ। ਕਿਆ ਤੁਸੀਂ ਮਾਫੀ ਮੰਗੋ ਜੀ, ਤੁਸੀਂ ਮਾਫੀ ਮੰਗੋ। ਕੀ ਉਹ ਲੋਕਾਂ ਦੇ ਸਾਹਮਣੇ ਆਣ ਕੇ ਤੱਥ ਪੇਸ਼ ਕਰੂਗਾ ਕਿ ਉਹਦੇ ਐਮਐਲਏ ਨੇ ਰੋਲ ਨੰਬਰ ਕਿਉਂ ਲਿਆ, ਉਹਦੀ ਵਾਈਫ ਨੇ ਰੋਲ ਨੰਬਰ ਕਿਉਂ ਲਿਆ, ਕੀ ਉਹ ਪੇਪਰ ਇੱਥੇ ਦਿੱਤੇ ਕਿ ਨਹੀਂ ਦਿੱਤੇ, ਕੀ ਉਹਨਾਂ ਨੇ ਮੈਨੂਪੂਲੇਟ ਕੀਤਾ ਵਾ, ਕੀ ਉਹਨਾਂ ਨੇ ਫਲਾਈਂਗ ਸਕੁਆਡ, ਉਹਨਾਂ ਨੇ ਸਰਕਾਰੀ ਤੰਤਰ ਨੂੰ ਇਸਤੇਮਾਲ ਕਰਕੇ ਇੱਥੋਂ ਭਜਾਤਾ ਕਿ ਇਹੀ ਜਿਹੜਾ ਹਰਪ੍ਰੀਤ ਸਿੰਘ ਜੀ ਦੀ ਫੋਟੋ ਦਿਖਾ ਰਿਹਾ ਤੁਹਾਨੂੰ ਮੈਂ, ਇਹੀ ਤਾਂ ਨਹੀਂ ਸੀ ਅੰਦਰ ਪ੍ਰੋਕਸੀ, ਇਹੀ ਤਾਂ ਨਹੀਂ ਅੰਦਰ ਪੇਪਰ ਦੇ ਕੇ ਨਿਕਲ ਰਿਹਾ। ਕਿਉਂਕਿ ਜਦੋਂ ਅਸੀਂ ਐਂਟਰ ਕਰ ਰਹੇ ਆ, ਜਦੋਂ ਫਲਾਈਂਗ ਸਕੁਆਡ ਚਲੀ ਗਈ ਆ, ਇਹ ਤੁਰੰਤ ਬਾਹਰ ਆ ਗਿਆ। ਇਹਦਾ ਮਤਲਬ देयर इज समथिंग एब्सोल्युटली wrong in this entire education system of ਪੰਜਾਬ। ਇਹੀ ਬਸ ਤੁਹਾਡੇ ਸਾਰਿਆਂ ਦੇ ਲੋਕਾਂ ਦੇ ਅੱਗੇ ਲੈ ਕੇ ਆਉਣਾ ਸੀ। ਅਸੀਂ ਕੋਈ ਲੜਾਈ ਨਹੀਂ ਕਰਨ ਆਏ। ਹੁਣ ਤੈਸ਼ ਚਾਉਂਦੇ ਫਿਰਦੇ ਨੇ, ਕਮਲੇ ਹੋਏ ਫਿਰਦੇ ਨੇ, ਬੁਖਲਾਇਆ ਬੰਦਾ ਲੜਦਾ ਹੁੰਦਾ। ਅਸੀਂ ਨਾਲ ਲੜਨਾ, ਸਿਰਫ ਤੁਹਾਨੂੰ ਦੱਸਣਾ ਸੀਗਾ ਕਿ ਆਹ ਬੌਕਰ ਪਾਰਟੀ ਦਾ ਦਿੱਲੀ ਦਾ ਮਾਡਲ ਤੁਸੀਂ ਦੇਖ ਲਿਆ। ਤੁਹਾਡਾ ਸਾਰਿਆਂ ਦਾ ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਿਹਾ ਨਾ ਤੁਸੀਂ ਅੰਦਰ ਨਹੀਂ ਜਾ ਸਕਦੇ। डिस्क्रिप्शन आई मुनीश, ਨਾਲ ਦੇ ਐਗਜ਼ਾਮੀਨੇਸ਼ਨ मुनीश डिस्क्रिप्शन आई नहीं ਔਰ ਕੋਈ ਵੀ ਬੰਦਾ ਅੰਦਰ ਨਹੀਂ ਜਾ ਸਕਦਾ। ਪੇਪਰ ਥੋੜਾ ਦੇ ਰਿਹਾ ਮੈਂ, ਤੁਸੀਂ ਚੈੱਕ ਅੰਦਰ ਕੀ ਕਰ ਰਹੇ ਹੋ ਤੁਸੀਂ? ਅੰਦਰ ਕਰਨਾ ਨਹੀਂ ਅੰਦਰੋਂ ਆਏ ਤੁਸੀਂ। ਦੋਸਤੋ ਇਸ ਤਰ੍ਹਾਂ ਵਾ, ਇਸ ਵੇਲੇ ਅਸੀਂ ਤੁਹਾਡੀ ਵੀਡੀਓ ਬਣੀ ਕਿਤੇ ਜਾਣਾ। ਦੋਸਤੋ ਇਸ ਵਕਤ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਬਾਬੇ ਬਕਾਲੇ ਵਿਖੇ ਖੜੇ ਹਾਂ ਜੀ। ਔਰ ਸਾਨੂੰ ਇਹ ਇਨਫੋਰਮੇਸ਼ਨ, ਪੁਖਤਾ ਇਨਫੋਰਮੇਸ਼ਨ, ਉਹ ਚਾਰਟ ਲਿਆਓ ਕਿੱਥੇ ਆ, ਉਹ ਮੇਰਾ ਚਾਰਟ ਲੈ ਕੇ ਆਓ ਕਿੱਥੇ ਆ। ਇਹ ਸੈਂਟਰ ਦੇ ਅੰਦਰ ਜਿਹੜਾ ਸ਼ਹਿਰੀ ਕਲਸੀ ਹੈ ਐਮਐਲਏ ਬਟਾਲੇ ਦਾ, ਉਹ ਇੱਥੇ ਆਪਣੇ ਨਾਮ ਦੇ ਹੇਠ ਇੱਕ ਫਰਜ਼ੀ ਬੰਦੇ ਨੂੰ ਅੰਦਰ ਪੇਪਰ ਦਵਾ ਰਿਹਾ ਵਾ। ਅਸੀਂ ਅੰਦਰੋਂ ਫਲਾਈਂਗ ਸਕੁਆਡ ਬੁਲਾ ਲਈ ਆ। ਚੰਡੀਗੜ੍ਹ ਤੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਫਲਾਈਂਗ ਸਕੁਆਡ ਆ ਚੁੱਕੀ ਹੈ ਔਰ ਸਾਡੇ ਕੋਲ ਪੂਰੀ ਪੁਖਤਾ ਇਨਫੋਰਮੇਸ਼ਨ ਆ। ਤਾਈਓ ਅਸੀਂ ਇਹਨਾਂ ਨੂੰ ਰੋਕਿਆ। ਬਟਾਲੇ ਦੇ ਨਿਕਲੇ ਨੇ, ਅੰਦਰੋਂ ਆਏ ਨੇ। ਇਹ ਕਹਿੰਦੇ ਨੇ ਮੈਂ ਹਰਪ੍ਰੀਤ ਸਿੰਘ ਆ। ਸਾਡੇ ਕੋਲ ਪੂਰੀ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪ੍ਰੋਪਰ ਇਨਫੋਰਮੇਸ਼ਨ ਹੈ, ਜਿਸ ਹਿਸਾਬ ਦੇ ਨਾਲ ਜਿਹੜਾ ਅਮਨ ਸ਼ੇਰ ਸਿੰਘ ਉਰਫ ਸ਼ਹਿਰੀ ਕਲਸੀ ਐਮਐਲਏ ਬਟਾਲਾ, ਪੁੱਤਰ ਮਨੋਹਰ ਸਿੰਘ, ਮਾਤਾ ਬਲਬੀਰ ਕੌਰ, ਇਹਦਾ ਰੋਲ ਨੰਬਰ ਅੱਜ ਦੇ ਸੈਂਟਰ ਅੰਗਰੇਜ਼ੀ ਦਾ ਟੈਸਟ ਹੈ ਇੱਥੇ 2023 7019 701797। ਮੈਂ ਦੁਬਾਰਾ ਰਿਪੀਟ ਕਰ ਦਿੰਦਾ 2023 701797। ਬਲਕਿ ਐਕਚੁਅਲੀ ਇਹਦੀ ਵਾਈਫ ਵੀ ਪੇਪਰ ਦੇ ਰਹੀ ਅੰਦਰ, ਕਿਉਂਕਿ ਉਹ ਲੇਡੀ ਆ, ਲੜਕੀ ਆ। ਮੈਂ ਉਹਦੇ ਬਾਰੇ ਬਹੁਤ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਪਰ ਫਿਰ ਵੀ ਉਹਦਾ ਰੋਲ ਨੰਬਰ ਹੈਗਾ ਵਾ 2023 701786। ਰਾਜਵੀਰ ਕੌਰ ਡਾਟਰ ਆਫ ਮਨੋਹਰ ਸਿੰਘ, ਮਦਰ ਉਹਦੀ ਦਾ ਨਾਮ ਹੈਗਾ ਮਨਜੀਤ ਕੌਰ। ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਹੈ ਇਨਫੋਰਮੇਸ਼ਨ, ਇਹ ਰੋਲ ਨੰਬਰਸ ਉਹਨਾਂ ਨੂੰ ਇਸ਼ੂ ਹੋਏ ਨੇ, ਪਰੰਤੂ ਪੇਪਰ ਕੋਈ ਹੋਰ ਅੰਦਰ ਦੇ ਰਿਹਾ ਵਾ। ਇਹ ਬਹੁਤ ਵੱਡਾ ਇੱਕ ਡੇਂਜਰਸ ਇਸ਼ੂ ਆ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਜਿਹੜੀ ਆ ਉਹ ਪਹੁੰਚ ਚੁੱਕੀ ਆ। ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਉਹਦੀ ਜਿਹੜਾ ਨੇ ਚੈਕਿੰਗ ਕਰਨੀ ਉਹ ਅੰਦਰ ਜਾ ਚੁੱਕੇ ਆ। ਹੁਣ ਸਿਰਫ ਰੌਲਾ ਇਹ ਆ ਕਿ ਦੇਖਣਾ ਵਾ ਕਿ ਅਗਰ ਸ਼ਹਿਰੀ ਕਲਸੀ ਐਮਐਲਏ ਹੈਗਾ ਪੇਪਰ ਦੇ ਰਿਹਾ ਤੇ ਉਹ ਇੱਥੋਂ ਗੇਟ ਤੋਂ ਨਿਕਲੂਗਾ ਨਾ, ਅਸੀਂ ਰਵਾਂਗੇ ਇੱਥੇ। ਇੱਕ ਮਿੰਟ ਜੀ, ਇਸ ਵੇਲੇ ਸ਼ਹਿਰੀ ਕਲਸੀ ਜਿਹੜਾ ਵਾ ਉਹ ਬਟਾਲੇ ਦੇ ਐਮਐਲਏ ਫਲੈਟ ਨੰਬਰ 34 ਦੇ ਵਿੱਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਣ ਗਿਆ ਸੀਗਾ ਔਰ ਸੈਕਟਰ 4 ਦਾ ਐਮਐਲਏ ਐਮਐਲਏ ਗਿਆ ਹੋਇਆ ਅੰਦਰ ਟੀਮ ਗਈ ਆ, ਅੰਦਰ ਟੀਮ ਗਈ ਹੋਈ ਆ। ਇਹ ਡਿਸਟਰਬ ਕਰ ਰਹੇ ਦੈਟ ਮੀਨਸ ਇਨ ਇੰਟਰਸਟਡ ਪਾਰਟੀ। ਅਸਲ ਵਿੱਚ ਸ਼ਹਿਰੀ ਕਲਸੀ ਚੰਡੀਗੜ੍ਹ ਹੈ ਇਸ ਵੇਲੇ। ਹੁਣ ਦੇਖਣਾ ਹੈ ਕਿ ਸ਼ਹਿਰੀ ਕਲਸੀ ਦੀ ਜਗ੍ਹਾ ਤੇ ਕੌਣ ਪੇਪਰ ਦੇ ਰਿਹਾ, ਇਹਦੀ ਪੂਰੀ ਚੈਕਿੰਗ ਕਰਨ ਲਈ ਪਿਛਲੇ ਤਿੰਨ ਪੇਪਰ ਪਿਛਲੇ ਤਿੰਨ ਪੇਪਰ ਚੁੱਪ ਕਰੋ। ਪਿਛਲੇ 3 ਆ ਮੇਰਾ ਮਾਈਕ ਲੈ ਕੇ ਆਇਓ, ਤੁਸੀਂ ਕਰਦੇ ਚੈੱਕ। ਆ ਇੱਕ ਮੇਰਾ ਮਾਈਕ ਲੈ ਕੇ ਆਓ। ਇਹ ਪਿਛਲੇ 3 ਪੇਪਰ ਸ਼ਹਿਰੀ ਕਲਸੀ ਐਮਐਲਏ ਜਿਹੜਾ ਉਹ ਆਪਣੇ ਪ੍ਰੋਕਸੀ ਤੋਂ ਦਵਾ ਚੁੱਕਾ ਵਾ। ਤੇ ਚੌਥਾ ਪੇਪਰ ਅੰਗਰੇਜ਼ੀ ਦਾ ਚੱਲ ਰਿਹਾ ਵਾ। ਇਹ ਤੁਹਾਡਾ ਭਲੇਖਾ ਜੀ, ਚੈੱਕ ਕਰੋ। ਤੁਹਾਨੂੰ ਪਤਾ ਨਾ, ਤੁਹਾਨੂੰ ਪਤਾ ਤੁਸੀਂ ਚੈੱਕ ਕਰੋ। ਨਹੀਂ ਤਾਂ ਤੁਹਾਨੂੰ ਪਤਾ ਵਾ ਨਾ। ਮੇਰੀ ਗੱਲ ਸੁਣੋ, ਤੁਸੀਂ ਸ਼ਹਿਰੀ ਕਲਸੀ ਦੇ ਕੀ ਲੱਗਦੇ ਹੋ ਦੱਸੋ ਮੈਨੂੰ। ਤੁਸੀਂ ਦੋਸਤ ਹੋ ਉਹਦੇ? ਮੈਂ ਸਰ ਦੋਸਤ ਹਾਂ। ਤੁਹਾਨੂੰ ਪਤਾ ਨਾ ਫਿਰ ਤੁਸੀਂ ਨਾ ਕੌਨਫੀਡੈਂਸ ਨਹੀਂ, ਕੌਨਫੀਡੈਂਸ ਨਾਲ ਕਹਿ ਰਹੇ ਹੋ। ਤੁਹਾਨੂੰ ਕਹਿ ਰਹੇ ਹੋ ਨਾ ਪੇਪਰ ਦੇ ਰਹੇ। ਮੈਂ ਆਪਣੀ ਗੱਲ ਕਹਿ ਰਿਹਾ ਸਰ। ਨਹੀਂ ਮੈਂ ਅੰਦਰ ਕਹਿ ਰਿਹਾ, ਅੰਦਰ ਕੌਣ ਬੈਠਾ? ਸਰ ਮੇਰੀ ਗੱਲ ਦੇਖੋ ਮੈਂ ਉਲਝਣਾ ਨਹੀਂ ਚਾਹੁੰਦਾ। ਇਸ਼ੂ ਬਹੁਤ ਵੱਡਾ ਜੀ, ਇਸ਼ੂ ਬਹੁਤ ਵੱਡਾ ਵਾ ਕਿ ਆਹ ਸਕੂਲ ਆ 12ਵੀਂ ਦਾ ਪੇਪਰ ਓਪਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਉੱਥੇ ਸ਼ਹਿਰੀ ਕਲਸੀ ਦਾ ਅੰਦਰ ਪ੍ਰੋਕਸੀ ਫਰਜ਼ੀ ਬੰਦਾ ਬੈਠਾ ਤਾਂ ਉਹਦੀ ਵਾਈਫ ਦਾ ਵੀ ਕੋਈ ਨਾ ਕੋਈ। ਲੇਕਿਨ ਮਾਈਕ ਲਾਓ ਲੱਗ ਗਿਆ।
ਇੱਕ ਵਾਰੀ ਮਨੀਸ਼ ਆਪਣਾ ਲੱਗਿਆ ਟਾਈਟਲ ਹਾਂ ਦੁਬਾਰਾ ਲੈ ਲਾ ਟਾਈਟਲ ਲਾ ਉਹਦੇ ਤੇ ਜਾ ਕੇ ਜਸਟ ਹੋਲਡ ਔਨ ਕੋਈ ਗੱਲ ਨਹੀਂ ਗੋ ਟੂ ਦਾ ਮੈਸੇਜ ਉਹਨੂੰ ਕਰ ਲਾ ਡਿਸਕ੍ਰਿਪਸ਼ਨ ਐਡ ਕਰ ਸਕਦਾ ਕਿ ਨਹੀਂ ਚਲਦੀ ਤੇ ਆਲ ਰਾਈਟ ਦੋਸਤੋ ਇੱਕ ਵਾਰ ਮੈਂ ਫਿਰ ਐਕਸਪਲੇਨ ਕਰਨਾ ਚਾਹੁੰਦਾ ਵਾਂ ਕਿ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈ ਅਸੀਂ ਖੜੇ ਆ ਬਾਬਾ ਬਕਾਲਾ ਇਸ ਜਿਹੜਾ ਸੈਂਟਰ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸੈਂਟਰ ਹੈ ਇੱਥੇ ਇਮਤਿਹਾਨਾਂ ਦਾ 12ਵੀਂ ਦੇ ਇਮਤਿਹਾਨ ਹੋ ਰਹੇ ਨੇ ਓਪਨ ਜਿਹੜਾ ਇਮਤਿਹਾਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਉਹਦੇ ਵਿੱਚ ਸ਼ਹਿਰੀ ਕਲਸੀ ਜਿਹੜਾ ਐਮਐਲਏ ਬਟਾਲਾ ਵਾ ਉਹਨੇ ਫਰਜ਼ੀ ਬੰਦਾ ਬਿਠਾਇਆ ਹੋਇਆ 3 ਪੇਪਰ ਪਹਿਲਾਂ ਉਹ ਦੇ ਚੁੱਕਾ ਇਸੇ ਹੀ ਸੈਂਟਰ ਦੇ ਵਿੱਚ ਅੰਦਰ ਉਹਦਾ ਰੋਲ ਨੰਬਰ ਅਗਰ ਤੁਸੀਂ ਦੇਖਣਾ ਚਾਹੁੰਦੇ ਫਿਰ ਦੁਬਾਰਾ ਬੜੇ ਬਰੀਕੀ ਦੇ ਨਾਲ ਦੇਖ ਲਓ ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ ਰੋਲ ਨੰਬਰ ਉਹਦਾ ਹੈਗਾ ਜੀ 2023701797 ਮਾਤਾ ਦਾ ਨਾਮ ਬਲਬੀਰ ਕੌਰ ਵੈਸੇ ਉਹਦੀ ਵਾਈਫ ਵੀ ਪੇਪਰ ਅੰਦਰ ਪ੍ਰੋਕਸੀ ਮੇਰੇ ਖਿਆਲ ਦੇ ਰਹੀ ਹੈਗੀ ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਹੋਈ ਹੈ ਉਹ ਵੀਡੀਓਗ੍ਰਾਫੀ ਕਰ ਰਹੇ ਨੇ ਹੁਣ ਦੇਖਣਾ ਹੈ ਕਿ ਸਰਕਾਰ ਕਹਿੰਦੀ ਨਾ ਦਿੱਲੀ ਮਾਡਲ ਐਜੂਕੇਸ਼ਨ ਦਾ ਦਿੱਲੀ ਮਾਡਲ ਅੱਜ ਦਿੱਲੀ ਮਾਡਲ ਹੀ ਦਿਖਾਉਣ ਆਏ ਆ ਤੁਹਾਨੂੰ ਤੇ ਅਸੀਂ ਇੰਤਜ਼ਾਰ ਕਰਾਂਗੇ ਕਿ ਅਗਰ ਸ਼ੈਰੀਕਲਸੀ ਇੱਥੇ ਰੋਲ ਨੰਬਰ ਹੈਗਾ ਵਾ ਅੰਗਰੇਜ਼ੀ ਦਾ ਪੇਪਰ ਆ ਉਹ ਤੇ ਉਹਦੀ ਵਾਈਫ ਅੰਦਰ ਹੋਣਗੇ ਤੇ ਫਿਰ ਬਾਹਰ ਵੀ ਆਉਣਗੇ ਪਰੰਤੂ ਸ਼ੈਰੀਕਲਸੀ ਇਸ ਵਕਤ ਹੈਗਾ ਵਾ ਚੰਡੀਗੜ੍ਹ ਦੇ ਐਮਐਲਏ ਫਲੈਟ ਨੰਬਰ 34 'ਚ ਬੈਠਾ ਵਾ ਕੁਝ ਮਿਨਿਸਟਰਸ ਨੂੰ ਮਿਲਿਆ ਉੱਥੇ ਜਾ ਕੇ ਔਰ ਉੱਥੇ ਕੰਮਕਾਰ ਕਰਕੇ ਉਹ ਐਮਐਲਏ ਫਲੈਟ 34 ਸੈਕਟਰ 4 ਚੰਡੀਗੜ੍ਹ ਵਿੱਚ ਇਸ ਵੇਲੇ ਉੱਥੇ ਉਹਦੀ ਜਗ੍ਹਾ ਦੇ ਉੱਤੇ ਕੋਈ ਅੰਦਰ ਪ੍ਰੋਕਸੀ ਉਹਦੀ ਵਾਈਫ ਦਾ ਨਾਮ ਹੈਗਾ ਰਾਜਵੀਰ ਕੌਰ ਉਹਦਾ ਰੋਲ ਨੰਬਰ ਹੈਗਾ 2023701786 ਉਹਦਾ ਵੀ ਪਿਤਾ ਦਾ ਨਾਮ ਮਨੋਹਰ ਸਿੰਘ ਹੈ ਮਾਤਾ ਦਾ ਨਾਮ ਮਨਜੀਤ ਕੌਰ ਹੈ ਇਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਨ ਤੋਂ ਬਾਅਦ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਜਿਹੜੇ ਚੇਅਰਪਰਸਨ ਨੇ ਮੈਡਮ ਬੇਦੀ ਪਹਿਲਾਂ ਉਹਨਾਂ ਨੂੰ ਈਮੇਲ ਕੀਤੀ ਪਹਿਲਾਂ ਸਾਰੀ ਇਨਫੋਰਮੇਸ਼ਨ ਇਕੱਠੀ ਕੀਤੀ ਉਹਨਾਂ ਨੂੰ ਈਮੇਲ ਕੀਤੀ ਉਸ ਤੋਂ ਬਾਅਦ ਉਹਨਾਂ ਨੂੰ ਸ਼ਿਕਾਇਤ ਕਰਕੇ ਇੱਕ ਫਲਾਈਂਗ ਸਕੁਆਡ 3 ਮੈਂਬਰਸ ਦੀ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਆ ਹੁਣ ਸਿਰਫ ਦੇਖਣਾ ਹੈ ਕਿ ਫਲਾਈਂਗ ਸਕੁਆਡ ਪੰਜਾਬ ਸਰਕਾਰ ਦੀ ਜਿਹੜੇ ਨਕਲ ਮਾਰਦੇ ਨੇ ਫਰਜ਼ੀਵਾੜਾ ਕਰਦੇ ਨੇ ਝੂਠੇ ਨੇ ਅਖੌਤੀ ਦਿੱਲੀ ਮਾਡਲ ਪੇਸ਼ ਕਰਦੇ ਨੇ ਹੁਣ ਦੇਖਣਾ ਇਹ ਆ ਕਿ ਅੱਜ ਇਹਨਾਂ ਦਾ ਦਿੱਲੀ ਮਾਡਲ ਕਿੱਥੇ ਸਾਬਤ ਹੁੰਦਾ ਵਾ ਥੋੜਾ ਇੰਤਜ਼ਾਰ ਮੈਂ ਸਭ ਨੂੰ ਕਹੂੰਗਾ ਵਰਲਡ ਵਾਈਡ ਜਿੰਨੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਫੇਸਬੁੱਕ ਲਾਈਵ ਦੇ ਉੱਤੇ ਕਿਰਪਾ ਕਰਕੇ ਜੁੜੇ ਰਹਿਣਾ ਇੰਪੋਰਟੈਂਟ ਮਸਲਾ ਵਾ 3:30 ਦਾ ਟਾਈਮ ਹੈ ਬੜਾ ਸੋਚ ਵਿਚਾਰ ਕੇ ਅਸੀਂ ਅੰਦਰ ਸਾਰਾ ਚੈਕਿੰਗ ਕਰਵਾਈ ਆ ਅੰਦਰ ਫਲਾਈਂਗ ਸਕੁਆਡ ਜਿਹੜੀ ਅੰਦਰ ਗਈ ਹੋਈ ਆ ਹੁਣ ਪਤਾ ਲੱਗ ਜਾਏਗਾ ਫਲਾਈਂਗ ਸਕੁਆਡ ਜਦੋਂ ਬਾਹਰ ਆਉਂਦੀ ਆ ਕੁਝ ਬੰਦੇ ਇੱਥੇ ਬਿਗਨ ਪਾਉਣ ਵਾਸਤੇ ਆਏ ਸੀਗੇ ਸ਼ਹਿਰੀ ਅੰਦਰੋਂ ਨਿਕਲੇ ਨੇ ਆ ਜਿਹੜਾ ਬੰਦਾ ਇੱਕ ਸਰਦਾਰ ਜੀ ਮੇਰੇ ਨਾਲ ਤੁਹਾਡੇ ਇਸ ਪਿੱਛੇ ਜਾਊਗਾ ਸਕਰੀਨ ਤੇ ਆ ਇਹ ਹਰਪ੍ਰੀਤ ਸਿੰਘ ਆ ਇਹ ਬੜਾ ਤਰਲੋ ਮੱਛੀ ਹੋ ਰਿਹਾ ਵਾ ਕਿ ਚੈਕਿੰਗ ਕਰਾ ਲਓ ਅੰਦਰ ਕੋਈ ਨਹੀਂਗਾ ਇਹਦਾ ਮਤਲਬ ਕੁਛ ਨਾ ਕੁਛ ਦਾਲ ਵਿੱਚ ਕਾਲਾ ਵਾ ਆ ਸਾਰੇ ਅਸੀਂ ਇੱਥੇ ਆ ਇਸ ਵਕਤ ਗੇਟ ਦੇ ਉੱਤੇ ਤਾਇਨਾਤ ਆ ਔਰ ਮੈਂ ਵੀ ਕੈਨ ਡੂ ਲਾਈਵ ਅਗੇਨ ਦੈਨ ਸਡਨਲੀ ਸ਼ੁੱਡ ਵੀ ਡੂ ਦੈਟ ਉਸੇ ਹੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਜ਼ ਹਾਈ ਸਕੂਲ ਜਿਹੜਾ ਕਿ +2 ਦਾ ਐਗਜ਼ਾਮੀਨੇਸ਼ਨ ਸੈਂਟਰ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਆ ਮੇਰੇ ਕੋਲ 2 ਰੋਲ ਨੰਬਰਸ ਨੇ ਔਰ ਇਹਨਾਂ ਦੋਨਾਂ ਰੋਲ ਨੰਬਰਸ ਨੂੰ ਮੈਂ ਪਹਿਲਾਂ ਰਿਪੀਟ ਕਰਤਾ ਇੱਕ ਸ਼ਹਿਰੀ ਕਲਸੀ ਐਮਐਲਏ ਬਟਾਲੇ ਦਾ ਰੋਲ ਨੰਬਰ ਹੈ ਥੱਲੜੇ ਪਾਸੇ ਇੱਥੇ ਜੀ ਆ ਦੇਖ ਲਓ ਤੁਸੀਂ ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ ਸ਼ਾਇਦ ਮਦਰ ਦਾ ਨਾਮ ਵੀ ਆ ਤੇ ਇੱਕ ਉਹਦੀ ਵਾਈਫ ਦਾ ਨਾਮ ਹੈਗਾ ਇੱਥੇ ਰਾਜਵੀਰ ਕੌਰ ਇਹ ਦੋਨੋਂ ਰੋਲ ਨੰਬਰਸ ਦੇ ਅੱਜ ਅੰਗਰੇਜ਼ੀ ਦਾ ਪੇਪਰ ਆ ਇਹ ਅੰਦਰ ਇੱਥੇ ਇਹ ਸੈਂਟਰ ਵਿੱਚ ਇਮਤਿਹਾਨ ਚੱਲ ਰਿਹਾ ਇੱਥੇ ਇੱਕ ਅਸੀਂ ਫੜਿਆ ਹੁਣੇ ਸੱਜਣ ਚਲੇ ਗਏ ਉਹ ਪਰੇ ਖੜੇ ਨੇ ਪਿੱਛੇ ਇਹਦਾ ਨਾਮ ਹੈਗਾ ਵਾ ਹਰਪ੍ਰੀਤ ਸਿੰਘ ਇਹ ਜੈਤੋ ਸਰਜਾ ਜਿਹੜਾ ਪਿੰਡ ਹੈ ਉੱਥੋਂ ਦਾ ਸ਼ਾਇਦ ਸਰਕਾਰੀ ਟੀਚਰ ਇਹ ਆਪਣੇ ਮੂੰਹੋਂ ਸਵੀਕਾਰ ਕਰਦਾ ਕਿ ਐਮਐਲਏ ਸਾਹਿਬ ਦੇ ਘਰ ਵਾਲੀ ਅੰਦਰ ਪੇਪਰ ਦੇ ਰਹੀ ਹੈ ਜੀ ਅਸੀਂ ਉਹਨਾਂ ਨੂੰ ਪੇਪਰ ਦਿਵਾਉਣਾ ਹੈ ਸਕੂਲ ਦੇ ਅੰਦਰ ਕੈਂਪਸ ਤੇ ਖੜਿਆ ਦੇਖੋ ਪਿੱਛੇ ਉਹ ਦੇਖ ਲਓ ਉਹ ਸਕੂਲ ਦੇ ਅੰਦਰ ਗੱਡੀਆਂ ਇਹਨਾਂ ਦੇ ਅੰਦਰ ਖੜੀਆਂ ਵਾ ਆ ਵੀ ਸਰਦਾਰ ਸਾਹਿਬ ਨਾਲ ਹੀ ਆ ਸਰਦਾਰ ਸਾਹਿਬ ਵੀ ਨਾਲ ਹੀ ਆ ਇਧਰ ਇਹ ਸਾਰੇ ਸਕੂਲ ਦੇ ਅੰਦਰ ਖੜੇ ਨੇ ਔਰ ਆਪਣੇ ਮੂੰਹੋਂ ਮੰਨਿਆ ਇਹਨਾਂ ਨੇ ਕਿ ਅਸੀਂ ਐਮਐਲਏ ਸਾਹਿਬ ਸ਼ਹਿਰੀ ਕਲਸੀ ਦੀ ਘਰ ਵਾਲੀ ਨੂੰ ਪੇਪਰ ਦਿਵਾਉਣਾ ਸਾਰਾ ਸਟਾਫ ਆਪਣੀ ਮਰਜ਼ੀ ਨਾਲ ਲਵਾਇਆ ਹੋਊਗਾ ਸਾਰਾ ਐਜੂਕੇਸ਼ਨ ਡਿਪਾਰਟਮੈਂਟ ਮੈਨੂਪੂਲੇਟ ਹੋਇਆ ਹੋਊਗਾ ਔਰ ਇਹਦੇ ਪਿੱਛੇ ਇਹ ਸਾਜ਼ਿਸ਼ ਦੇ ਪਿੱਛੇ ਹਰਜੋਤ ਸਿੰਘ ਬੈਂਸ ਦਾ ਹੱਥ ਆ ਐਜੂਕੇਸ਼ਨ ਮਿਨਿਸਟਰ ਦਾ ਹੱਥ ਆ ਜਿਹੜਾ ਕਹਿੰਦਾ ਦਿੱਲੀ ਮਾਡਲ ਆ ਨਕਲ ਦਾ ਤੇ ਫਰਜ਼ੀਵਾੜੇ ਦਾ ਮਾਡਲ ਦਿੱਲੀ ਦਾ ਸਾਡਾ ਇੱਥੇ ਅੰਦਰ ਚੱਲ ਰਿਹਾ ਔਰ ਇਹਨਾਂ ਨੇ ਹੁਣ ਇਹ ਤੋਂ ਕਿਉਂਕਿ ਸਰਕਾਰ ਇਹਨਾਂ ਦੀ ਆ ਸਟਾਫ ਇਹਨਾਂ ਦਾ ਵਾ ਜਿਹੜੇ ਸਰਕਾਰੀ ਟੀਚਰ ਆ ਉਹ ਕਹਿੰਦਾ ਇੱਕ ਵਾਰੀ ਫੇਰ ਦਿਖਾਈ ਖੜਾ ਜਿਹੜਾ ਐਡਾ ਵੱਡਾ ਢੀਠ ਆਦਮੀ ਆ ਜਿਹੜਾ ਕਹਿੰਦਾ ਮੈਂ ਖੜਾ ਅੰਦਰ ਤੇ ਮੈਂ ਪੇਪਰ ਦਿਵਾਉਣਾ ਤੁਸੀਂ ਪੇਪਰ ਦਿਵਾਉਣ ਆਏ ਉਹਦੀ ਵਾਈਫ ਨੂੰ ਨਹੀਂ ਪਹਿਲਾਂ ਤੂੰ ਕਿਹਾ ਪੇਪਰ ਦਿਵਾਉਣ ਆਏ ਆ ਗੱਡੀ ਦੇ ਨਾਲ ਹੀ ਨਹੀਂ ਨਾਲ ਲੈ ਕੇ ਆਉਣਾ ਉਹਦੀ ਵਾਈਫ ਦਾ ਤੁਸੀਂ ਕੀ ਲੱਗਦੇ ਹੋ ਤੁਸੀਂ ਵੀਡੀਓ ਚ ਮਰਜ਼ੀ ਬਣਾਈ ਤੁਸੀਂ ਉਹਦੀ ਵਾਈਫ ਕੀ ਲੱਗਦੇ ਹੋ ਤੁਸੀਂ ਉਹਦੀ ਵਾਈਫ ਤੇ ਕੀ ਲੱਗਦੇ ਹੋ ਅਸੀਂ ਮੈਂ ਡਰਾਈਵਰ ਹੈ
ਡਰਾਈਵਰ ਨਹੀਂ ਆ ਕਰੀ ਜਿਹੜਾ ਡਰਾਈਵਰ ਹੁਣ ਡਰਾਈਵਰ ਨਿਕਾ ਪਹਿਲਾਂ ਮੈਂ ਕਹਿੰਦਾ ਉਹਨਾਂ ਦੇ ਨਾਲ ਆ ਫਿਰ ਕਹਿੰਦਾ ਮੈਂ ਡਰਾਈਵਰ ਆ ਇਹ ਅਸਲ ਸਰਕਾਰੀ ਟੀਚਰ ਆ ਲੈ ਹਰਜੋਤ ਸਿੰਘ ਬੈਂਸ ਜੇ ਤੇਰੇ ਚ ਜਾਨ ਆ ਵਾਟ ਇਜ਼ ਦਿਸ ਗਵਰਨਮੈਂਟ ਟੀਚਰ ਡੂਇੰਗ ਵਿਦ ਇਨ ਦ ਸਕੂਲ ਪ੍ਰੈਮਿਸਿਸ ਗੱਡੀ ਅੰਦਰ ਲੱਗੀ ਹੋਈ ਆ ਐਮਐਲਏ ਦੀ ਵਾਈਫ ਨੂੰ ਇਹਦਾ ਮਤਲਬ ਹੈ ਕਿ ਐਮਐਲਏ ਦੀ ਵਾਈਫ ਨੂੰ ਪੇਪਰ ਦਿਵਾਉਣ ਲਈ ਪੂਰਾ ਫੈਸਿਲਿਟੀ ਆ ਵੀ ਇੱਕ ਟੀਚਰ ਆ ਨਾਲ ਹੀ ਆਏ ਇੱਧਰ ਤੁਹਾਡਾ ਨਾਂ ਕੀ ਸਰਦਾਰ ਸਾਹਿਬ ਦੱਸੋ ਜਰਾ ਬੋਲੋ ਨਵਦੀਪ ਸਿੰਘ ਆ ਨਵਦੀਪ ਸਿੰਘ ਕਿੱਥੇ ਪੜਾਉਨੇ ਤੁਸੀਂ ਸਰ ਮੈਂ ਪ੍ਰਾਈਵੇਟ ਹੀ ਆ ਮੈਂ ਉੱਥੇ ਕਿੱਥੇ ਪੜਾਉਨੇ ਪ੍ਰਾਈਵੇਟ ਬੋਲੋ ਸਰ ਮੈਂ ਬਟਾਲੇ ਹੀ ਆ ਜੀ ਬਟਾਲੇ ਇਹ ਬਟਾਲੇ ਪ੍ਰਾਈਵੇਟ ਸਕੂਲ ਦਾ ਟੀਚਰ ਆ ਔਰ ਅੰਦਰੋਂ ਨਿਕਲਿਆ ਹੁਣ ਜੇ ਇਹਨਾਂ ਨੇ ਜਿਹੜਾ ਪ੍ਰੋਕਸੀ ਬੰਦਾ ਅਗਰ ਭਜਾਇਆ ਇਹਦਾ ਮਤਲਬ ਇਹ ਸਾਰੇ ਜ਼ਿੰਮੇਵਾਰ ਨੇ ਸਰਕਾਰ ਜ਼ਿੰਮੇਵਾਰ ਆ ਸਰਕਾਰ ਨਾਲ ਆ ਐਜੂਕੇਸ਼ਨ ਡਿਪਾਰਟਮੈਂਟ ਨਾਲ ਆ ਫਲਾਈਂਗ ਸਕੁਆਡ ਅੰਦਰ ਭੇਜੀ ਹੋਈ ਆ ਅਸੀਂ ਆਪਣੇ ਵੱਲੋਂ ਪੂਰਾ ਪ੍ਰੂਫ ਸਾਰੇ ਵੇਰਵਾ ਇਕੱਠਾ ਕਰਨ ਤੋਂ ਬਾਅਦ ਸਕੂਲ ਨੂੰ ਰੇਡ ਕੀਤਾ ਔਰ ਸਕੂਲ ਦੇ ਬਾਹਰ ਖੜੇ ਆ ਅਸੀਂ ਸਕੂਲ ਦੇ ਪ੍ਰੈਮਿਸਿਸ ਅੰਦਰ ਨਹੀਂ ਗਏ ਬਿਕੋਜ਼ ਆਈ ਡੂ ਨਾਟ ਵਾਂਟ ਟੂ ਬ੍ਰੇਕ ਦ ਲਾਅ ਆ ਲਾਅ ਬ੍ਰੇਕਰਸ ਖੜੇ ਨੇ ਸਰਕਾਰੀ ਟੀਚਰ ਹੁੰਦਿਆਂ ਜੈਤੋ ਸਰਜਾ ਪਿੰਡ ਦੇ ਵਿੱਚ ਇੱਕ ਪ੍ਰਾਈਵੇਟ ਟੀਚਰ ਸਕੂਲ ਦਾ ਇਹਦਾ ਇਹ ਇੱਥੇ ਕੀ ਕਰਦੇ ਨੇ ਪੁੱਛਿਆ ਜਾਵੇ ਇਹਨਾਂ ਨੂੰ ਇਹ ਸਿਰਫ ਤੇ ਸਿਰਫ ਉਹ ਦੋਨਾਂ ਦੇ ਸ਼ਹਿਰੀ ਕਲਸੀ 10ਵੀਂ ਪਾਸ ਆ ਉਹਦਾ ਇਲੈਕਸ਼ਨ ਐਫੀਡੇਵਿਟ ਵੀ ਕੱਢ ਲਿਆ ਹੋਇਆ ਵਾ ਸੀ ਸ਼ਹਿਰੀ ਕਲਸੀ ਇਸ ਵੇਲੇ ਚੰਡੀਗੜ੍ਹ ਆ ਇਹਨਾਂ ਨੇ ਜਿਹੜਾ ਅੰਦਰ ਪ੍ਰੋਕਸੀ ਬਿਠਾਇਆ ਹੋਊਗਾ ਉਹਦੇ ਨਕਲ ਮਰਵਾਉਣ ਵਾਸਤੇ ਉਹਨੂੰ ਇਹਨਾਂ ਨੇ ਜਾਂ ਤਾਂ ਹੁਣ ਮੈਨੂਪਲੇਟ ਕਰਨਗੇ ਜਾਂ ਉਹਨੂੰ ਭਜਾਉਣਗੇ ਜਾਂ ਕੋਈ ਵੱਡੀ ਗੱਲ ਨਹੀਂ ਆ ਜਿਹੜਾ ਹਰਪ੍ਰੀਤ ਸਿੰਘ ਆ ਇਹੀ ਅੰਦਰੋਂ ਉੱਠ ਕੇ ਆ ਗਿਆ ਹੋਵੇ ਜਦੋਂ ਗਈ ਫਲਾਈਂਗ ਸਕੁਆਡ ਅੰਦਰ ਉਹਨਾਂ ਨੇ ਜਦੋਂ ਇਸ਼ਾਰਾ ਕੀਤਾ ਹੋਣਾ ਇਹ ਭੱਜ ਗਿਆ ਹੋਣਾ ਬਾਹਰ ਤੇ ਬਾਹਰ ਆਣ ਕੇ ਅਸੀਂ ਇਹਨੂੰ ਘੇਰ ਲਿਆ ਹੋਇਆ ਵਾ ਹਰਪ੍ਰੀਤ ਸਿੰਘ ਜੈਤੋ ਸਰਜਾ ਦਾ ਜਿਹੜਾ ਸਰਕਾਰੀ ਟੀਚਰ ਉਹਦਾ ਮਤਲਬ ਕੀ ਆ ਇੱਕ ਐਜੂਕੇਸ਼ਨ ਡਿਪਾਰਟਮੈਂਟ ਦੇ ਸਰਕਾਰੀ ਸੈਂਟਰ ਦੇ ਅੰਦਰ ਜਿੱਥੇ ਇਮਤਿਹਾਨ ਹੋ ਰਹੇ ਨੇ 12ਵੀਂ ਜਮਾਤ ਦੇ ਬੱਚਿਆਂ ਦੇ 3 ਪੇਪਰ ਆਲਰੇਡੀ ਹੋ ਚੁੱਕੇ ਨੇ ਹੁਣ ਸਰਕਾਰ ਜਿੰਨਾ ਮਰਜ਼ੀ ਝੂਠ ਬੋਲੀ ਜਾਵੇ ਅਸਲ ਕਹਾਣੀ ਇਹ ਆ ਕਿ ਪ੍ਰੋਕਸੀ ਪੇਪਰਸ ਹੋ ਰਹੇ ਸੀਗੇ ਇਹ ਸ਼ਹਿਰੀ ਦੀ ਵਾਈਫ ਅਤੇ ਐਮਐਲਏ ਸ਼ਹਿਰੀ ਨੂੰ 12ਵੀਂ ਜਮਾਤ ਪਾਸ ਕਰਾਉਣ ਵਾਸਤੇ ਇਹ ਸਾਰਾ ਡਰਾਮਾ ਰਚਿਆ ਗਿਆ ਵਾ ਇਹ ਐਜੂਕੇਸ਼ਨ ਡਿਪਾਰਟਮੈਂਟ ਦੀ ਤੇ ਐਜੂਕੇਸ਼ਨ ਮਿਨਿਸਟਰ ਦੀ ਮਰਜ਼ੀ ਤੋਂ ਬਗੈਰ ਹਰਗਿਜ਼ ਨਹੀਂ ਹੋ ਸਕਦਾ ਇਹ ਸਰਾਸਰ ਮਿਲੀਭੁਗਤ ਦੇ ਨਾਲ ਆ ਅਸੀਂ ਆਪਣੇ ਇਲਜ਼ਾਮ ਤੇ ਕਾਇਮ ਆ ਅਸੀਂ ਆ ਸਾਰਾ ਉਹਨਾਂ ਦਾ ਰੋਲ ਅਖੇ ਜੀ ਕਹਿੰਦੇ ਹੁਣ ਸ਼ਹਿਰੀ ਕਲਸੀ ਅੰਦਰ ਨਹੀਂਗਾ ਮੈਂ ਪੁੱਛਣਾ ਚਾਹੁੰਦਾ ਜੇ ਸ਼ਹਿਰੀ ਕਲਸੀ ਅੰਦਰ ਨਹੀਂਗਾ ਤਾਂ ਉਹਨੇ ਅਪਲਾਈ ਕਾਹਦੇ ਲਈ ਕੀਤਾ ਇਮਤਿਹਾਨ ਲਈ ਆ ਉਹਦਾ ਰੋਲ ਨੰਬਰ ਤੇ ਉਹਦਾ ਅਪਲਾਈ ਉਹਦਾ ਨਾਮ ਕਿਉਂ ਆ ਰਿਹਾ ਇੱਥੇ 3 ਪੇਪਰ ਕਿਹਨੇ ਦਿੱਤੇ ਨੇ ਮੈਨੂੰ ਪਤਾ ਨਹੀਂਗਾ ਇਹਨਾਂ ਦੀ ਵਾਈਫ ਦਾ ਕੌਣ ਨੇ ਉਹ ਕਿੱਥੋਂ ਆਏ ਨੇ ਔਰ ਪਾਰਟਿਕੂਲਰਲੀ ਥੋੜਾ ਮੈਂ ਔਰਤਾਂ ਤੋਂ ਲੜਕੀਆਂ ਦੇ ਖਿਲਾਫ ਕਹਿਣ ਤੇ ਗੁਰੇਜ਼ ਵੀ ਕਰ ਰਿਹਾ ਪਰ ਸ਼ਹਿਰੀ ਕਲਸੀ ਦੱਸੇ ਕਿ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਉਸਨੇ ਆ ਰੋਲ ਨੰਬਰ ਦਿਖਾ ਦਿਓ ਇਹਨਾਂ ਨੂੰ ਆ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਇਸਨੇ ਅਕਸਰ ਕੁਛ ਤਾਂ ਕਾਰਨ ਹੋਊਗਾ 10ਵੀਂ ਪਾਸ ਆ 12ਵੀਂ ਕਰਨਾ ਚਾਹੁੰਦਾ ਹੋਣਾ ਕਹਿੰਦਾ ਹੋਣਾ ਸਾਡੀ ਸਰਕਾਰ ਹੈ ਵਿੱਚੇ BA ਵੀ ਕਰ ਲੂੰਗਾ ਫਿਰ ਸ਼ਾਇਦ ਮੈਂ PhD ਵੀ ਕਰ ਲੂੰਗਾ ਤੇ ਆਪਣੀ ਘਰਵਾਲੀ ਨੂੰ 10ਵੀਂ ਪਾਸ ਸੀਗੀ ਉਹਨੂੰ ਕਹਿੰਦਾ ਹੋਣਾ 12ਵੀਂ ਪੜ੍ਹਾ ਕੇ ਕੋਈ ਸਰਕਾਰੀ ਜੌਬ ਲੈ ਲੂੰਗਾ ਇਹ ਸਾਰੀ ਕਹਾਣੀ ਇੱਥੇ ਫਰਜ਼ੀਵਾੜਾ ਚੱਲ ਰਿਹਾ ਇੱਕ ਵਾਰ ਮੈਂ ਫਿਰ ਇੱਥੇ ਕੱਟਣ ਲੱਗਿਆ ਲਾਈਵ ਪਰ ਅਸੀਂ ਕਹਿਣਾ ਚਾਹੁੰਦੇ ਆ ਕਿ ਸਰਾਸਰ ਇੱਥੇ ਅੰਦਰ ਫਰਜ਼ੀਵਾੜਾ ਚੱਲਿਆ ਵਾ ਬੇਈਮਾਨੀ ਹੋਈ ਆ ਠੱਗੀ ਠੋਰੀ ਹੋਈ ਆ ਨਕਲੋ ਨਕਲੀ ਹੋਈ ਆ ਜਿਹੜਾ ਕਹਿੰਦਾ ਹਰਜੋਤ ਬੈਂਸ ਕੇ ਦਿੱਲੀ ਮਾਡਲ ਆ ਤੁਹਾਡਾ ਦਿੱਲੀ ਮਾਡਲ ਅਸੀਂ ਅੱਜ ਨੰਗਾ ਕਰ ਦਿੱਤਾ ਬਾਬੇ ਬਕਾਲੇ ਦੇ ਮਾਤਾ ਗੰਗਾ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਵਿੱਚੋਂ ਹੁਣ ਭਾਵੇਂ ਤੁਸੀਂ ਸ਼ਹਿਰੀ ਨੂੰ ਲੁਕੋ ਲਓ ਉਹਦਾ ਪ੍ਰੋਕਸੀ ਨੂੰ ਉਹਦੇ ਫਰਜ਼ੀ ਬੰਦੇ ਨੂੰ ਹੁਣ ਭਾਵੇਂ ਉਹਨੂੰ ਭਜਾ ਲਓ ਭਾਵੇਂ ਉਹਨੂੰ ਬਚਾ ਲਓ ਜੱਗ ਜ਼ਾਹਰ ਕਰ ਦਿੱਤੀ ਗੱਲ ਤੁਹਾਡੀ ਕਿ ਤੁਸੀਂ ਸਾਰੇ ਨਕਲਚੀ ਬੰਦੇ ਹੋ ਫਰਾਡ ਬੰਦੇ ਹੋ ਦੋਗਲੇ ਬੰਦੇ ਹੋ ਔਰ ਤੁਸੀਂ ਐਡਾ ਪੇਪਰ ਦਵਾਉਨੇ ਹੋ ਹੁਣ ਕੀ ਕ੍ਰੈਡੀਬਿਲਿਟੀ ਰਹੇਗੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਦੱਸੋ ਮੈਨੂੰ ਜ਼ਰਾ ਪ੍ਰੋਕਸੀ ਗੈਪ ਕਰਕੇ ਉਹਨੂੰ ਐਬਸੈਂਟ ਕਰ ਸਕਦੇ ਆ ਇਸ ਪ੍ਰੋਕਸੀ ਨੂੰ ਹੁਣ ਕਿਉਂਕਿ ਸਰਕਾਰ ਹੁਣ ਜਾਗੀ ਹੋਣੀ ਜਦ ਤੱਕ ਅਸੀਂ ਸਾਰੀਆਂ ਗੱਲਾਂ ਕੀਤੀਆਂ ਹੁਣ ਇਹ ਪ੍ਰੋਕਸੀ ਨੂੰ ਗੈਪ ਵੀ ਕਰ ਸਕਦੇ ਨੇ ਅੰਡਰਸਟੂਡ ਆ ਡਸਨਟ ਮੈਟਰ ਪਰ ਅਸੀਂ ਇੱਕ ਗੱਲ ਸਾਬਤ ਕਰ ਦਿੱਤੀ ਆ ਅਗਰ ਉਹ ਪ੍ਰੋਕਸੀ ਨਹੀਂ ਕੋਈ ਹੈ ਅੰਦਰ ਤੇ ਫਿਰ ਸ਼ਹਿਰੀ ਕਲਸੀ ਨੇ ਰੋਲ ਨੰਬਰ ਕਾਦੇ ਲਈ ਲਿਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਇਮਤਿਹਾਨ ਦੇਣ ਵਾਸਤੇ 12ਵੀਂ 2023701797 ਚਲੋ ਉਹਦੀ ਘਰ ਵਾਲੀ ਦਾ ਆਪਾਂ ਗੱਲ ਹੀ ਨਹੀਂ ਕਰਦੇ ਛੱਡ ਦਿੰਨੇ ਆ ਐਮਐਲਏ ਕਿੱਥੇ ਆ ਜੇ ਰੋਲ ਨੰਬਰ ਲਿਆ ਤੇ ਇਮਤਿਹਾਨ ਦੇਣ ਵਾਸਤੇ ਲਿਆ ਨਾ ਐਮਐਲਏ ਕਿੱਥੇ ਆ ਐਮਐਲਏ ਬੈਠਾ ਚੰਡੀਗੜ੍ਹ ਸੈਕਟਰ ਐਮਐਲਏ ਫਲੈਟ ਨੰਬਰ 34 ਸੈਕਟਰ 4 ਦੇ ਵਿੱਚ ਬੈਠਾ ਵਾ ਆਪ ਦੋਸਤੋ ਭੈਣੋ ਤੇ ਭਰਾਓ ਤੁਹਾਡੇ ਬੱਚਿਆਂ ਨੂੰ ਕਿੱਥੋਂ ਜੌਬਸ ਮਿਲ ਜਾਣਗੇ ਦੱਸੋ ਜਰਾ ਆ ਪਹਿਲਾਂ ਨਾਇਬ ਤਹਿਸੀਲਦਾਰਾਂ ਦੀ ਠੱਗੀ ਤੁਹਾਡੇ ਸਾਹਮਣੇ ਲੈ ਕੇ ਆਏ ਜਿਹੜੇ ਪਟਵਾਰੀ ਫੇਲ ਹੋਏ ਤਹਿਸੀਲਦਾਰਾਂ ਵਿੱਚ ਸਾਰਾ ਕੁਝ ਜਿਹੜਾ ਸਾਹਮਣੇ ਜੱਗ ਜ਼ਾਹਰ ਕਰ ਦਿੱਤਾ ਅਸੀਂ ਉਸ ਤੋਂ ਬਾਅਦ ਜਿੰਨੇ ਇਮਤਿਹਾਨ ਹੋਏ ਟੈਟ ਪਾਸ ਟੀਚਰਸ ਦੇ ਉਹਦੇ ਵਿੱਚ ਠੱਗੀ ਆ ਹੁਣ ਤੁਹਾਨੂੰ ਦਿਖਾਤਾ ਵਾ ਕਿ ਸ਼ਹਿਰੀ ਕਲਸੀ ਰੋਲ ਨੰਬਰ ਲਿਆ ਹੋਇਆ ਵਾ ਪਰੰਤੂ ਅਗਰ ਪੇਪਰ ਅੰਦਰ ਨਹੀਂ ਦੇ ਰਿਹਾ ਤੇ ਕਿਉਂ ਰੋਲ ਨੰਬਰ ਲਿਆ ਵਾ ਤੇ ਜੇ ਦੇ ਰਿਹਾ ਵਾ ਤੇ ਪ੍ਰੋਕਸੀ ਭਜਾ ਰਹੇ ਨੇ ਕਿਉਂਕਿ ਹੁਣ ਅਸੀਂ ਇਹ ਪ੍ਰੋਕਸੀ ਨੂੰ ਪਛਾਣ ਨਹੀਂ ਸਕਦੇ ਕਿ ਪ੍ਰੋਕਸੀ ਕੌਣ ਹੈ
ਬਟ देयर इज डेफिनेटली ਔਰ 3 ਪੇਪਰ ਪਹਿਲਾਂ ਹੋ ਚੁੱਕੇ ਨੇ। ਹੁਣ ਦੇਖਣਾ ਹੋਊਗਾ ਕਿ ਹਰਜੋਤ ਬੈਂਸ ਦੇ ਵਿੱਚ ਕਿੰਨੀ ਕੁ ਜਾਨ ਆ, ਚੇਅਰਮੈਨ ਸਾਹਿਬ ਜਿਹੜੇ ਐਜੂਕੇਸ਼ਨ ਬੋਰਡ ਦੇ ਕਿੰਨੀ ਪਾਰਦਰਸ਼ਤਾ ਨਾਲ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਨੇ। ਉਹ 3 ਪੇਪਰ ਜੇ ਕਢਾਏ ਜਾਣ, ਉਹਨਾਂ ਦੇ ਸਿਗਨੇਚਰਸ ਕਿਹਦੇ ਨਾਲ ਨੇ, ਕੀ ਸ਼ਹਿਰੀ ਕਲਸੀ ਦੇ ਨਾਲ ਪੇਪਰ ਮਿਲਦੇ, ਸਿਗਨੇਚਰ ਮਿਲਦੇ ਨੇ? ਚੈੱਕ ਕਰਾਓ ਜੀ ਸਾਰਾ ਉਹਦੀ ਰਾਈਟਿੰਗ ਤੁਸੀਂ ਚੈੱਕ ਕਰਾਓ ਕਿ ਇਹਦਾ ਮਤਲਬ ਤੁਸੀਂ ਪੱਕੇ ਕਰਾਏ ਆ। ਹਲੋ ਇਹਦਾ ਜਿਹੜਾ ਰਵਈਆ ਆ ਨਾ, ਉਹ ਆਪਣੇ ਆਪ ਦੱਸਦਾ ਵਾ ਕਿ ਸ਼ਹਿਰੀ ਕਲਸੀ ਨੇ ਇੱਥੇ ਮੈਨੂਪੂਲੇਟ ਕੀਤਾ ਹੋਇਆ ਸਾਰਾ ਸਿਸਟਮ। ਸਭ ਕੁਝ ਮੈਨੂਪੂਲੇਟ ਹੋ ਸਕਦਾ ਆਨਸਰ ਸ਼ੀਟਸ ਪਹਿਲਾਂ ਪ੍ਰੋਕਸੀ ਦੇਵੇ, ਬਾਅਦ ਚ ਆਨਸਰ ਸ਼ੀਟ ਦੇ ਉੱਤੇ ਸਿਗਨੇਚਰ ਜਿਹੜੇ ਨੇ ਉਹ ਲੈ ਲਵੇ, ਸ਼ਹਿਰੀ ਕਲਸੀ ਦੇ ਲੈ ਲੈਣ। ਸਭ ਕੁਝ ਠੱਗੀ ਠੋਰੀ ਹੋ ਸਕਦੀ ਆ। ਸੋ ਅਸੀਂ ਸਾਡਾ ਕੰਮ ਸੀਗਾ ਦਿਖਾਉਣਾ, ਉਹਨੂੰ ਬੁਲਾ ਲਓ ਇੱਥੇ। ਆਹ ਲੜ ਰਹੇ ਨੇ ਹੁਣ, ਝੂਠੇ ਬੰਦੇ ਹਮੇਸ਼ਾ ਲੜਦੇ ਨੇ। ਇਹ ਚਾਹਣਗੇ ਲੜੀਏ, ਕੋਈ ਪੁਲਿਸ ਸੱਦੀਏ, ਕੋਈ ਕਾਰਵਾਈ ਕਰਾਈਏ, ਆਹੀ ਇਹਨਾਂ ਦੀ ਕਰਤੂਤ ਆ ਸਾਰਿਆਂ ਦੀ। ਲੇਕਿਨ ਮੇਰਾ ਜੋ ਫਰਜ਼ ਸੀਗਾ ਤੁਹਾਨੂੰ ਦੱਸਣਾ, ਇੱਥੇ ਅਸੀਂ ਲਾਈਵ ਬੰਦ ਕਰਦੇ, ਜੋ ਲੋੜ ਪਈ ਤੁਹਾਨੂੰ ਫਿਰ ਕਰਾਂਗੇ। ਇੱਕ ਵਾਰ ਸਾਡਾ ਫਿਰ ਜੁੰਡਾ ਫਰਜ਼ੀਵਾੜਾ ਆਮ ਆਦਮੀ ਪਾਰਟੀ ਦਾ ਬੋਗਸ ਦਿੱਲੀ ਮਾਡਲ ਬੇਨਕਾਬ ਜਿਹੜਾ ਸਕੂਲ ਹੈ ਸ਼੍ਰੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਜ਼ ਹਾਈ ਸਕੂਲ, ਜਿੱਥੇ ਸ਼ਹਿਰੀ ਕਲਸੀ ਤੇ ਉਹਦੀ ਘਰਵਾਲੀ ਇੱਥੇ ਪੇਪਰ ਦੇ ਰਹੇ 12ਵੀਂ ਦਾ। 10ਵੀਂ ਪਾਸ ਸੀਗਾ ਸ਼ਹਿਰੀ, 12ਵੀਂ ਬਣ ਜਾਣਾ, ਫਿਰ ਇੱਥੇ ਵਿੱਚੇ ਕੇਜਰੀਵਾਲ ਦੇ ਹੁੰਦੇ ਆ BA ਕਰ ਜਾਣੀ, ਮੁੜ ਕੇ ਵਿੱਚੇ PhD ਕਰ ਜਾਣੀ, ਫਿਰ ਮੁੜ ਕੇ ਕਿਤੇ ਨਾ ਕਿਤੇ ਵੱਡਾ ਜੌਬ ਲੈ ਜਾਣਾ। MLA ਤਾਂ ਇਹਨਾਂ ਨੇ ਬਣਨਾ ਨਹੀਂ ਮੁੜ ਕੇ ਅਗਲੀ ਵਾਰੀ, ਤੇ ਕਿਤੇ ਨਾ ਕਿਤੇ ਲੋਕਾਂ ਔਰ ਆਪਣੀ ਵਾਈਫ ਨੂੰ ਵੀ ਜੌਬ ਦਿਵਾਉਣ ਦੀ ਕਾਰਨ ਉਹਨਾਂ ਨੇ ਹੁਣ ਹੌਲੀ ਹੌਲੀ ਇਹਨਾਂ ਦੇ ਜਿਹੜੇ ਹੋਣਗੇ ਚੇਲੇ ਬਾਲ ਕੇ ਉਹ ਇੱਥੇ ਇਕੱਠੇ ਹੋਣਗੇ। ਫਰਾਡ ਮੈਂ ਉਜਾਗਰ ਕਰ ਦਿੱਤਾ ਐਂਡ ਆਈ ਵਿਲ ਸੀ ਯੂ ਨੈਕਸਟ ਇਨ ਦ ਲਾਈਫ ਇਫ ਨੀਡ ਬੀ, ਬਟ ਅਦਰਵਾਈਜ਼ ਹੁਣ ਜਿੰਨਾ ਮਰਜ਼ੀ ਭੱਜ ਲੈਣ, ਲੁਕ ਜਾਣ, ਭਜਾ ਲੈਣ, ਦੇ ਹੈਵ ਬੀਨ ਕੌਟ ਰੈਡ ਹੈਂਡਡ। ਥੈਂਕ ਯੂ। ਸੋ ਹੁਣ ਅਸੀਂ ਫਾਈਨਲੀ ਤੁਹਾਨੂੰ ਸਾਰੀ ਕਹਾਣੀ ਦੱਸਣਾ ਚਾਹੁੰਦੇ ਹਾਂ ਕਿ ਇਸ ਵਕਤ ਅਸੀਂ ਫਿਰ ਮਾਤਾ ਗੰਗਾ ਗਰਲਜ਼ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਬਾਹਰ ਆ। ਆਹ ਜਿਹੜਾ ਰੋਲ ਨੰਬਰਸ ਦਾ ਚਾਰਟ ਆ, ਇਸ ਵਿੱਚ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜਿਹੜਾ MLA ਆ, ਉਹਨੇ ਆਪਣਾ ਰੋਲ ਨੰਬਰ ਭਰਿਆ 12ਵੀਂ ਦੇ ਓਪਨ ਵਿੱਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਪੇਪਰ ਦੇਣ ਵਾਸਤੇ। ਇੱਥੇ ਆਹ ਸੈਂਟਰ ਸੀਗਾ, ਚੌਥਾ ਪੇਪਰ ਹੈ ਅੰਗਰੇਜ਼ੀ ਦਾ, ਇੱਕ ਉਹਦੀ ਵਾਈਫ ਤੇ ਨੇ। ਵਾਈਫ ਦੀ ਗੱਲ ਆਪਾਂ ਛੱਡ ਦਿੰਨੇ ਆ। ਆਹ ਜਿਹੜਾ ਸਰਦਾਰ ਸਾਡੇ ਨਾਲ ਲਾਈਵ ਦੇ ਵਿੱਚ ਪਹਿਲਾਂ ਸਭ ਤੋਂ ਆ ਰਿਹਾ, ਅਗਰ ਤੁਸੀਂ ਦੇਖੋਗੇ, ਇਹਦਾ ਨਾਮ ਹਰਪ੍ਰੀਤ ਸਿੰਘ ਆ। ਇਹ ਪ੍ਰੋਬੇਬਲੀ ਸ਼ਹਿਰੀ ਕਲਸੀ ਦਾ ਹੈ, ਸਰਕਾਰੀ ਟੀਚਰ ਹੈ, ਜੈਤੋ ਸਰਜਾ ਪਿੰਡ 'ਚ ਪੜਾਉਂਦਾ। ਅੱਜ ਇਹਦੀ ਉੱਥੇ ਹਾਜ਼ਰੀ ਲੱਗੀ ਹੋਵੇਗੀ। ਇਹ ਜਿਹੜਾ ਇਹੀ ਉਲਝ ਰਿਹਾ ਸਾਰਿਆਂ ਦੇ ਨਾਲ। ਇਹ ਜਦੋਂ ਅਸੀਂ ਆਏ ਆ, ਜਦੋਂ ਫਲਾਈਂਗ ਸਕੁਆਡ ਅੰਦਰ ਵਾੜੀ ਆ, ਇਹ ਅੰਦਰੋਂ ਬਾਹਰ ਨਿਕਲਿਆ ਵਾ, ਇਹਦੀ ਗੱਡੀ ਅੰਦਰ ਖੜੀ ਆ। ਇਹਨੂੰ ਜਦੋਂ ਪੁੱਛਦੇ, ਕਦੀ ਕਹਿੰਦਾ ਮੈਂ MLA ਸਾਹਿਬ ਦਾ ਡਰਾਈਵਰ ਆ, ਕਦੀ ਕਹਿੰਦਾ ਮੈਂ ਉਹਨਾਂ ਦੇ ਨਾਲ ਹੈਲਪਰ ਆ ਜੀ, ਕਦੀ ਮੈਂ ਉਹਦੀ ਵਾਈਫ ਦੇ ਨਾਲ ਆ। ਅਸਲ ਵਿੱਚ ਇਹ PA ਕੰਮ ਸਰਕਾਰੀ ਟੀਚਰ ਆ, ਜੈਤੋ ਸਰਜਾ ਪਿੰਡ ਵਿੱਚ, ਇੱਥੇ ਬਟਾਲੇ ਵਿੱਚ ਹੀ ਹੋਣਾ ਹੈ ਸਰਕਾਰੀ ਸਕੂਲ। ਔਰ ਇਹ ਸਾਰੀ ਮਿਲੀ ਭੁਗਤ ਦੇ ਨਾਲ ਪੇਪਰ ਦਵਾਉਣ ਆਏ ਨੇ ਪ੍ਰੋਕਸੀ। ਹੁਣ ਸਾਰਾ ਕੁਝ ਮੈਨੂਪੂਲੇਟ ਕਰੂਗੀ ਸਰਕਾਰ, ਕਿਉਂਕਿ ਹਰਜੋਤ ਬੈਂਸ ਦਾ ਦਿੱਲੀ ਮਾਡਲ ਅਸੀਂ ਅੱਜ ਉਹਦਾ ਖੁਲਾਸਾ ਕਰ ਦਿੱਤਾ ਵਾ, ਉਹਨੂੰ ਐ ਨੰਗਾ ਕਰ ਦਿੱਤਾ ਰੱਖ ਕੇ ਕਿ ਕਿਹੜਾ ਦਿੱਲੀ ਮਾਡਲ ਆ। ਇਦਾਂ ਇਹ ਪੇਪਰ ਦਵਾਉਂਦੇ ਨੇ ਆਪਣੇ ਚਹੇਤਿਆਂ ਦੇ, ਆਪਣੀ ਘਰ ਵਾਲੀਆਂ ਦੇ, ਆਪਣੇ MLAਆਂ ਦੇ, ਤਾਂ ਕਿ ਘਰ ਵਾਲੀ 12ਵੀਂ ਪੜ੍ਹ ਜਾਏ, ਸਰਕਾਰੀ ਨੌਕਰੀ ਮਿਲ ਜਾਵੇ। MLA ਇਸੇ ਕੇਜਰੀਵਾਲ ਦੇ ਸਰਕਾਰ ਵਿੱਚ ਪਹਿਲਾਂ 12ਵੀਂ ਕਰਾ ਦਿਓ, ਮੁੜ ਕੇ BA ਕਰਾ ਦਿੰਦੇ ਆ, ਤੇ ਮੁੜ ਕੇ PhD ਕਰਾ ਦਿੰਦੇ, ਤੇ ਮੁੜ ਕੇ MLA ਦਾ ਬਣਨਾ ਨਹੀਂ, ਮੁੜ ਕੇ ਪ੍ਰੋਫੈਸਰ ਬਣਾ ਦੇਣਗੇ। ਇਦਾਂ ਦੀ ਕੋਈ ਇਹਨਾਂ ਦੀ ਪਲੈਨਿੰਗ ਹੋਊਗੀ। ਦੋਨਾਂ ਨੇ ਆਪਣੇ ਨੰਬਰ ਭਰੇ ਹੋਏ ਨੇ। ਔਰ ਇਹ ਜਿਹੜਾ ਸਰਦਾਰ ਹੈਗਾ ਵਾ, ਉਹ ਮੈਂ ਤੁਹਾਨੂੰ ਅੱਛੀ ਤਰ੍ਹਾਂ ਦਿਖਾਤਾ। ਸਾਡਾ ਕੰਮ ਵਿਸਲ ਬਲੋਅਰਸ ਦਾ ਇੰਨਾ ਸੀਗਾ ਕਿ ਅਸੀਂ ਇੱਕ ਸਰਕਾਰੀ ਸੈਂਟਰ ਵਿੱਚ ਬਕਾਇਦਾ ਵਿਦ ਪ੍ਰੂਫ ਜਿਹੜਾ MLA ਨੇ ਭਰੇ ਨੇ, ਰੋਲ ਨੰਬਰ ਭਰਿਆ ਵਾ, 12ਵੀਂ ਦੇ ਇਮਤਿਹਾਨ ਦੇਣ ਵਾਸਤੇ ਸੈਂਟਰ ਚੁਣਿਆ ਗਿਆ। ਪਹਿਲਾਂ ਇੱਕ ਸਕੂਲ ਮਹਿਤੇ ਦੇ ਲਾਗੇ ਉੱਥੇ ਐਡਮਿਸ਼ਨ ਕਰਾਈ ਆ। ਇਹ ਪੂਰੀ ਇੱਕ ਕਨਸਪੀਰੇਸੀ, ਪੂਰੇ ਜਾਲ ਦੇ ਤਹਿਤ ਇਹ ਸਾਰਾ ਕੰਮ ਘਟਨਾਕ੍ਰਮ ਵਾਪਰਿਆ ਵਾ। ਔਰ ਹੁਣ ਉਹ ਅੰਦਰ ਫਲਾਈਂਗ ਸਕੁਆਡ, ਸਰਕਾਰੀ ਤੰਤਰ, DO ਵੀ ਇਹਨਾਂ ਦਾ, ਸਰਕਾਰ ਵੀ ਇਹਨਾਂ ਦੀ, ਐਜੂਕੇਸ਼ਨ ਮਿਨਿਸਟਰ ਵੀ ਇਹਨਾਂ ਦਾ, MLA ਵੀ ਇਹਨਾਂ ਦਾ। ਇਹ ਹੁਣ ਜੋ ਮਰਜ਼ੀ ਦਿਖਾਈ ਜਾਣ, ਪਰ ਤੁਹਾਨੂੰ ਮੈਂ ਇੱਕ ਵਾਰੀ ਇਹਨਾਂ ਦਾ ਪਰਦਾਫਾਸ਼ ਕਰਨਾ ਸੀਗਾ, ਇਹਨਾਂ ਦਾ ਚਿਹਰਾ ਬੇਨਕਾਬ ਕਰਨਾ ਸੀਗਾ। ਆਹ ਫਰਜੀ ਜਿਹੜੇ ਰੋਜ਼ ਮਾਰਦੇ ਨੇ ਛਾਲਾਂ ਬੋਕਰ ਵਾਲੇ ਕਿ ਸਾਡਾ ਦਿੱਲੀ ਮਾਡਲ ਹੈ, ਦਿੱਲੀ ਮਾਡਲ, ਬਸ ਉਹਦਾ ਪਰਦਾਫਾਸ਼ ਕਰਨਾ ਸੀਗਾ। ਹੁਣ ਦੇਖਦੇ ਆ ਕਿ ਹਰਜੋਤ ਬੈਂਸ ਜਿਹੜਾ ਨਿੱਕੀ ਨਿੱਕੀ ਗੱਲ ਦੇ ਉੱਤੇ ਟੋਕਦਾ ਦੂਜਿਆਂ ਨੂੰ ਵਿਧਾਨ ਸਭਾ ਦੇ ਵਿੱਚ, ਕਿਆ ਤੁਸੀਂ ਮਾਫੀ ਮੰਗੋ ਜੀ, ਤੁਸੀਂ ਮਾਫੀ ਮੰਗੋ, ਕੀ ਉਹ ਲੋਕਾਂ ਦੇ ਸਾਹਮਣੇ ਆਣ ਕੇ ਤੱਥ ਪੇਸ਼ ਕਰੂਗਾ ਕਿ ਉਹਦੇ MLA ਨੇ ਰੋਲ ਨੰਬਰ ਕਿਉਂ ਲਿਆ, ਉਹਦੀ ਵਾਈਫ ਨੇ ਰੋਲ ਨੰਬਰ ਕਿਉਂ ਲਿਆ, ਕੀ ਉਹ ਪੇਪਰ ਇੱਥੇ ਦਿੱਤੇ ਕਿ ਨਹੀਂ ਦਿੱਤੇ, ਕੀ ਉਹਨਾਂ ਨੇ ਮੈਨੂਪੂਲੇਟ ਕੀਤਾ ਵਾ, ਕੀ ਉਹਨਾਂ ਨੇ ਫਲਾਈਂਗ ਸਕੁਆਡ, ਉਹਨਾਂ ਨੇ ਸਰਕਾਰੀ ਤੰਤਰ ਨੂੰ ਇਸਤੇਮਾਲ ਕਰਕੇ ਇੱਥੋਂ ਭਜਾਤਾ। ਕਿ ਇਹੀ ਜਿਹੜਾ ਹਰਪ੍ਰੀਤ ਸਿੰਘ ਜਿਹਦੀ ਫੋਟੋ ਦਿਖਾ ਰਿਹਾ ਤੁਹਾਨੂੰ ਮੈਂ, ਇਹੀ ਤਾਂ ਨਹੀਂ ਸੀ ਅੰਦਰ ਪ੍ਰੋਕਸੀ, ਇਹੀ ਤਾਂ ਨਹੀਂ ਅੰਦਰ ਪੇਪਰ ਦੇ ਕੇ ਨਿਕਲ ਰਿਹਾ। ਕਿਉਂਕਿ ਜਦੋਂ ਅਸੀਂ ਐਂਟਰ ਕਰ ਰਹੇ ਆ, ਜਦੋਂ ਫਲਾਈਂਗ ਸਕੁਆਡ ਚਲੀ ਗਈ ਆ, ਇਹ ਤੁਰੰਤ ਬਾਹਰ ਆ ਗਿਆ। ਇਹਦਾ ਮਤਲਬ ਦੇयर इज ਸਮਥਿੰਗ ਐਬਸੋਲੂਟਲੀ ਰੋਂਗ ਇਨ ਦਿਸ ਇੰਟਾਇਰ ਐਜੂਕੇਸ਼ਨ ਸਿਸਟਮ ਆਫ ਪੰਜਾਬ। ਇਹੀ ਬਸ ਤੁਹਾਡੇ ਸਾਰਿਆਂ ਦੇ ਲੋਕਾਂ ਦੇ ਅੱਗੇ ਲੈ ਕੇ ਆਉਣਾ ਸੀ। ਅਸੀਂ ਕੋਈ ਲੜਾਈ ਨਹੀਂ ਕਰਨ ਆਏ। ਹੁਣ ਤੈਸ਼ ਚਾਉਂਦੇ ਫਿਰਦੇ ਨੇ, ਕਮਲੇ ਹੋਏ ਫਿਰਦੇ ਨੇ, ਬੁਖਲਾਇਆ ਬੰਦਾ ਲੜਦਾ ਹੁੰਦਾ। ਅਸੀਂ ਨਾਲ ਲੜਨਾ, ਸਿਰਫ ਤੁਹਾਨੂੰ ਦੱਸਣਾ ਸੀਗਾ
ਕਿ ਆਹ ਬੌਕਰ ਪਾਰਟੀ ਦਾ ਦਿੱਲੀ ਦਾ ਮਾਡਲ ਤੁਸੀਂ ਦੇਖ ਲਿਆ। ਤੁਹਾਡਾ ਸਾਰਿਆਂ ਦਾ ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਿਹਾ ਨਾ ਤੁਸੀਂ ਅੰਦਰ ਨਹੀਂ ਜਾ ਸਕਦੇ। ਡਿਸਕ੍ਰਿਪਸ਼ਨ ਆਈ ਮਨੀਸ਼? ਨਾਲ ਦੇ ਐਗਜ਼ਾਮੀਨੇਸ਼ਨ ਮਨੀਸ਼ ਡਿਸਕ੍ਰਿਪਸ਼ਨ ਆਈ ਨਹੀਂ? ਔਰ ਕੋਈ ਵੀ ਬੰਦਾ ਅੰਦਰ ਨਹੀਂ ਜਾ ਸਕਦਾ। ਪੇਪਰ ਥੋੜਾ ਦੇ ਰਿਹਾ ਮੈਂ, ਤੁਸੀਂ ਚੈੱਕ ਅੰਦਰ ਕੀ ਕਰ ਰਹੇ ਹੋ ਤੁਸੀਂ? ਚੈੱਕ ਕਰੋ ਸਰ। ਅੰਦਰ ਕਰਨਾ ਨਹੀਂ ਅੰਦਰੋਂ ਆਏ ਤੁਸੀਂ। ਦੋਸਤੋ ਇਸ ਤਰ੍ਹਾਂ ਵਾ, ਇਸ ਵੇਲੇ ਅਸੀਂ ਤੁਹਾਡੀ ਵੀਡੀਓ ਬਣੀ ਹੋਈ। ਦੋਸਤੋ ਇਸ ਵਕਤ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਬਾਬੇ ਬਕਾਲੇ ਵਿਖੇ ਖੜੇ ਹਾਂ ਜੀ। ਔਰ ਸਾਨੂੰ ਇਹ ਇਨਫੋਰਮੇਸ਼ਨ, ਪੁਖਤਾ ਇਨਫੋਰਮੇਸ਼ਨ, ਉਹ ਚਾਰਟ ਲਿਆਓ ਕਿੱਥੇ ਆ? ਉਹ ਮੇਰਾ ਚਾਰਟ ਲੈ ਕੇ ਆਓ ਕਿੱਥੇ ਆ? ਇਸ ਸੈਂਟਰ ਦੇ ਅੰਦਰ ਜਿਹੜਾ ਸ਼ਹਿਰੀ ਕਲਸੀ ਹੈ ਐਮਐਲਏ ਬਟਾਲੇ ਦਾ, ਉਹ ਇੱਥੇ ਆਪਣੇ ਨਾਮ ਦੇ ਹੇਠ ਇੱਕ ਫਰਜ਼ੀ ਬੰਦੇ ਨੂੰ ਅੰਦਰ ਪੇਪਰ ਦਵਾ ਰਿਹਾ ਵਾ। ਅਸੀਂ ਅੰਦਰੋਂ ਫਲਾਈਂਗ ਸਕੁਆਡ ਬੁਲਾ ਲਈ ਆ। ਚੰਡੀਗੜ੍ਹ ਤੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਫਲਾਈਂਗ ਸਕੁਆਡ ਆ ਚੁੱਕੀ ਹੈ ਔਰ ਸਾਡੇ ਕੋਲ ਪੂਰੀ ਪੁਖਤਾ ਇਨਫੋਰਮੇਸ਼ਨ ਆ। ਤਾਈਓ ਅਸੀਂ ਇਹਨਾਂ ਨੂੰ ਰੋਕਿਆ। ਬਟਾਲੇ ਦੇ ਨਿਕਲੇ ਨੇ, ਅੰਦਰੋਂ ਆਏ ਨੇ। ਇਹ ਕਹਿੰਦੇ ਨੇ ਮੈਂ ਹਰਪ੍ਰੀਤ ਸਿੰਘ ਆ। ਸਾਡੇ ਕੋਲ ਪੂਰੀ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪ੍ਰੋਪਰ ਇਨਫੋਰਮੇਸ਼ਨ ਹੈ, ਜਿਸ ਹਿਸਾਬ ਦੇ ਨਾਲ ਜਿਹੜਾ ਅਮਨ ਸ਼ੇਰ ਸਿੰਘ ਉਰਫ ਸ਼ਹਿਰੀ ਕਲਸੀ, ਐਮਐਲਏ ਬਟਾਲਾ, ਪੁੱਤਰ ਮਨੋਹਰ ਸਿੰਘ, ਮਾਤਾ ਬਲਬੀਰ ਕੌਰ, ਇਹਦਾ ਰੋਲ ਨੰਬਰ ਅੱਜ ਦੇ ਸੈਂਟਰ ਅੰਗਰੇਜ਼ੀ ਦਾ ਟੈਸਟ ਹੈ ਇੱਥੇ 2023 7019 701797। ਮੈਂ ਦੁਬਾਰਾ ਰਿਪੀਟ ਕਰ ਦਿੰਦਾ 2023 701797। ਬਲਕਿ ਐਕਚੁਅਲੀ ਇਹਦੀ ਵਾਈਫ ਵੀ ਪੇਪਰ ਦੇ ਰਹੀ ਹੈ ਅੰਦਰ, ਕਿਉਂਕਿ ਉਹ ਲੇਡੀ ਆ, ਲੜਕੀ ਆ। ਮੈਂ ਉਹਦੇ ਬਾਰੇ ਬਹੁਤ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਪਰ ਫਿਰ ਵੀ ਉਹਦਾ ਰੋਲ ਨੰਬਰ ਹੈਗਾ ਵਾ 2023 701786। ਰਾਜਵੀਰ ਕੌਰ ਡਾਟਰ ਆਫ ਮਨੋਹਰ ਸਿੰਘ, ਮਦਰ ਉਹਦੀ ਦਾ ਨਾਮ ਹੈਗਾ ਮਨਜੀਤ ਕੌਰ। ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਹੈ ਇਨਫੋਰਮੇਸ਼ਨ, ਇਹ ਰੋਲ ਨੰਬਰਸ ਉਹਨਾਂ ਨੂੰ ਇਸ਼ੂ ਹੋਏ ਨੇ, ਪਰੰਤੂ ਪੇਪਰ ਕੋਈ ਹੋਰ ਅੰਦਰ ਦੇ ਰਿਹਾ ਵਾ। ਇਹ ਬਹੁਤ ਵੱਡਾ ਇੱਕ ਡੇਂਜਰਸ ਇਸ਼ੂ ਆ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਜਿਹੜੀ ਆ ਉਹ ਪਹੁੰਚ ਚੁੱਕੀ ਆ। ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਉਹਦੀ ਜਿਹੜਾ ਨੇ ਚੈਕਿੰਗ ਕਰਨੀ ਉਹ ਅੰਦਰ ਜਾ ਚੁੱਕੇ ਆ। ਹੁਣ ਸਿਰਫ ਰੌਲਾ ਇਹ ਆ ਕਿ ਦੇਖਣਾ ਵਾ ਕਿ ਅਗਰ ਸ਼ਹਿਰੀ ਕਲਸੀ ਐਮਐਲਏ ਹੈਗਾ ਪੇਪਰ ਦੇ ਰਿਹਾ ਤੇ ਉਹ ਇੱਥੋਂ ਗੇਟ ਤੋਂ ਨਿਕਲੂਗਾ ਨਾ, ਅਸੀਂ ਰਵਾਂਗੇ ਇੱਥੇ। ਇੱਕ ਮਿੰਟ ਜੀ, ਇਸ ਵੇਲੇ ਸ਼ਹਿਰੀ ਕਲਸੀ ਜਿਹੜਾ ਵਾ ਉਹ ਬਟਾਲੇ ਦੇ ਐਮਐਲਏ ਫਲੈਟ ਨੰਬਰ 34 ਦੇ ਵਿੱਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਣ ਗਿਆ ਸੀਗਾ ਔਰ ਸੈਕਟਰ 4 ਦਾ ਐਮਐਲਏ ਐਮਐਲਏ ਗਿਆ ਹੋਇਆ ਅੰਦਰ ਟੀਮ ਗਈ ਆ, ਅੰਦਰ ਟੀਮ ਗਈ ਹੋਈ ਆ। ਇਹ ਡਿਸਟਰਬ ਕਰ ਰਹੇ ਦੈਟ ਮੀਨਸ ਇਨ ਇੰਟਰਸਟਡ ਪਾਰਟੀ। ਅਸਲ ਵਿੱਚ ਸ਼ਹਿਰੀ ਕਲਸੀ ਚੰਡੀਗੜ੍ਹ ਹੈ ਇਸ ਵੇਲੇ। ਹੁਣ ਦੇਖਣਾ ਹੈ ਕਿ ਸ਼ਹਿਰੀ ਕਲਸੀ ਦੀ ਜਗ੍ਹਾ ਤੇ ਕੌਣ ਪੇਪਰ ਦੇ ਰਿਹਾ, ਇਹਦੀ ਪੂਰੀ ਚੈਕਿੰਗ ਕਰਨ ਲਈ ਪਿਛਲੇ ਤਿੰਨ ਪੇਪਰ ਪਿਛਲੇ ਤਿੰਨ ਪੇਪਰ ਰਿਕਵੈਸਟ ਚੁੱਕ ਕਰੋ। ਪਿਛਲੇ ਤਿੰਨ ਆ ਮੇਰਾ ਮਾਈਕ ਲੈ ਕੇ ਆਇਓ, ਤੁਸੀਂ ਕਰਦੇ ਚੈੱਕ। ਆ ਇੱਕ ਮੇਰਾ ਮਾਈਕ ਲੈ ਕੇ ਆਓ। ਇਹ ਪਿਛਲੇ ਤਿੰਨ ਪੇਪਰ ਸ਼ਹਿਰੀ ਕਲਸੀ ਐਮਐਲਏ ਜਿਹੜਾ ਉਹ ਆਪਣੇ ਪ੍ਰੋਕਸੀ ਤੋਂ ਦਵਾ ਚੁੱਕਾ ਵਾ। ਤੇ ਚੌਥਾ ਪੇਪਰ ਅੰਗਰੇਜ਼ੀ ਦਾ ਚੱਲ ਰਿਹਾ ਵਾ। ਇਹ ਤੁਹਾਡਾ ਭਲੇਖਾ ਜੀ, ਚੈੱਕ ਕਰੋ। ਤੁਹਾਨੂੰ ਪਤਾ ਨਾ, ਇਹਦਾ ਤੁਹਾਨੂੰ ਪਤਾ ਤੁਸੀਂ ਚੈੱਕ ਕਰੋ। ਇਹਦਾ ਮਤਲਬ ਤੁਹਾਨੂੰ ਪਤਾ ਵਾ ਨਾ। ਮੇਰੀ ਗੱਲ ਸੁਣੋ, ਤੁਸੀਂ ਸ਼ਹਿਰੀ ਕਲਸੀ ਦੇ ਕੀ ਲੱਗਦੇ ਹੋ ਦੱਸੋ ਮੈਨੂੰ। ਤੁਸੀਂ ਦੋਸਤੋ ਦੇ ਮੈਂ ਸਰ ਦੋਸਤ ਹਾਂ, ਤੁਹਾਨੂੰ ਪਤਾ ਨਾ। ਫਿਰ ਤੁਸੀਂ ਨੇ ਕੌਨਫੀਡੈਂਸ ਨਾਲ ਕਹਿ ਰਹੇ ਹੋ। ਤੁਹਾਨੂੰ ਕਹਿ ਰਹੇ ਹੋ ਪੇਪਰ ਦੇ ਰਹੇ। ਮੈਂ ਆਪਣੀ ਗੱਲ ਕਹਿ ਰਿਹਾ ਸਰ। ਨਹੀਂ, ਮੈਂ ਅੰਦਰ ਕਹਿ ਰਿਹਾ, ਅੰਦਰ ਕੌਣ ਬੈਠਾ? ਸਰ ਮੇਰੀ ਗੱਲ ਸੁਣੋ, ਮੈਂ ਉਲਝਣਾ ਨਹੀਂ ਚਾਹੁੰਦਾ। ਇਸ਼ੂ ਬਹੁਤ ਵੱਡਾ ਜੀ, ਇਸ਼ੂ ਬਹੁਤ ਵੱਡਾ ਵਾ ਕਿ ਆਹ ਸਕੂਲ ਆ 12ਵੀਂ ਦਾ ਪੇਪਰ ਓਪਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਉੱਥੇ ਸ਼ਹਿਰੀ ਕਲਸੀ ਦਾ ਅੰਦਰ ਪ੍ਰੋਕਸੀ ਫਰਜ਼ੀ ਬੰਦਾ ਬੈਠਾ ਤਾਂ ਉਹਦੀ ਵਾਈਫ ਦਾ ਵੀ ਕੋਈ ਨਾ ਕੋਈ। ਲੇਕਿਨ ਮਾਈਕ ਲਾਓ। ਲੱਗ ਗਿਆ ਇੱਕ ਵਾਰੀ ਮਨੀਸ਼ ਆਪਣਾ ਲੱਗਿਆ ਹੋਇਆ ਟਾਈਟਲ, ਹਾਂ ਦੁਬਾਰਾ ਲੈ ਲਾ ਟਾਈਟਲ, ਲਾ ਉਹਦੇ ਤੇ ਜਾ ਕੇ ਜਸਟ ਹੋਲਡ ਔਨ, ਕੋਈ ਗੱਲ ਨਹੀਂ। ਗੋ ਟੂ ਦਾ ਮੈਸੇਜ, ਉਹਨੂੰ ਕਰ ਲਾ। ਡਿਸਕ੍ਰਿਪਸ਼ਨ ਐਡ ਕਰ ਸਕਦਾ ਕਿ ਨਹੀਂ ਚਲਦੀ ਤੇ? ਆਲ ਰਾਈਟ ਦੋਸਤੋ, ਇੱਕ ਵਾਰ ਮੈਂ ਫਿਰ ਐਕਸਪਲੇਨ ਕਰਨਾ ਚਾਹੁੰਦਾ ਵਾਂ ਕਿ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈ, ਅਸੀਂ ਖੜੇ ਆ ਬਾਬਾ ਬਕਾਲਾ। ਇਸ ਜਿਹੜਾ ਸੈਂਟਰ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸੈਂਟਰ ਹੈ, ਇੱਥੇ ਇਮਤਿਹਾਨਾਂ ਦਾ 12ਵੀਂ ਦੇ ਇਮਤਿਹਾਨ ਹੋ ਰਹੇ ਨੇ। ਓਪਨ ਜਿਹੜਾ ਇਮਤਿਹਾਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ, ਉਹਦੇ ਵਿੱਚ ਸ਼ਹਿਰੀ ਕਲਸੀ ਜਿਹੜਾ ਐਮਐਲਏ ਬਟਾਲਾ ਵਾ, ਉਹਨੇ ਫਰਜ਼ੀ ਬੰਦਾ ਬਿਠਾਇਆ ਹੋਇਆ। 3 ਪੇਪਰ ਪਹਿਲਾਂ ਉਹ ਦੇ ਚੁੱਕਾ ਇਸੇ ਹੀ ਸੈਂਟਰ ਦੇ ਵਿੱਚ ਅੰਦਰ।
ਉਹਦਾ ਰੋਲ ਨੰਬਰ ਅਗਰ ਤੁਸੀਂ ਦੇਖਣਾ ਚਾਹੁੰਦੇ ਫਿਰ ਦੁਬਾਰਾ ਬੜੇ ਬਰੀਕੀ ਦੇ ਨਾਲ ਦੇਖ ਲਓ। ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ, ਰੋਲ ਨੰਬਰ ਉਹਦਾ ਹੈਗਾ ਜੀ 2023701797, ਮਾਤਾ ਦਾ ਨਾਮ ਬਲਬੀਰ ਕੌਰ। ਵੈਸੇ ਉਹਦੀ ਵਾਈਫ ਵੀ ਪੇਪਰ ਅੰਦਰ ਪ੍ਰੋਕਸੀ ਮੇਰੇ ਖਿਆਲ ਦੇ ਰਹੀ ਹੈਗੀ ਆ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਹੋਈ ਹੈ, ਉਹ ਵੀਡੀਓਗ੍ਰਾਫੀ ਕਰ ਰਹੇ ਨੇ। ਹੁਣ ਦੇਖਣਾ ਹੈ ਕਿ ਸਰਕਾਰ ਕਹਿੰਦੀ ਨਾ ਦਿੱਲੀ ਮਾਡਲ ਐਜੂਕੇਸ਼ਨ ਦਾ, ਦਿੱਲੀ ਮਾਡਲ ਅੱਜ ਦਿੱਲੀ ਮਾਡਲ ਹੀ ਦਿਖਾਉਣ ਆਏ ਆ ਤੁਹਾਨੂੰ। ਤੇ ਅਸੀਂ ਇੰਤਜ਼ਾਰ ਕਰਾਂਗੇ ਕਿ ਅਗਰ ਸ਼ੈਰੀਕਲਸੀ ਇੱਥੇ ਰੋਲ ਨੰਬਰ ਹੈਗਾ ਵਾ, ਅੰਗਰੇਜ਼ੀ ਦਾ ਪੇਪਰ ਆ, ਉਹ ਤੇ ਉਹਦੀ ਵਾਈਫ ਅੰਦਰ ਹੋਣਗੇ ਤੇ ਫਿਰ ਬਾਹਰ ਵੀ ਆਉਣਗੇ। ਪਰੰਤੂ ਸ਼ੈਰੀਕਲਸੀ ਇਸ ਵਕਤ ਹੈਗਾ ਵਾ ਚੰਡੀਗੜ੍ਹ ਦੇ MLA ਫਲੈਟ ਨੰਬਰ 34 'ਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਿਆ ਉੱਥੇ ਜਾ ਕੇ ਔਰ ਉੱਥੇ ਕੰਮਕਾਰ ਕਰਕੇ ਉਹ MLA ਫਲੈਟ 34 ਸੈਕਟਰ 4 ਚੰਡੀਗੜ੍ਹ ਵਿੱਚ ਇਸ ਵੇਲੇ ਉੱਥੇ ਉਹਦੀ ਜਗ੍ਹਾ ਦੇ ਉੱਤੇ ਕੋਈ ਅੰਦਰ ਪ੍ਰੋਕਸੀ। ਉਹਦੀ ਵਾਈਫ ਦਾ ਨਾਮ ਹੈਗਾ ਰਾਜਵੀਰ ਕੌਰ, ਉਹਦਾ ਰੋਲ ਨੰਬਰ ਹੈਗਾ 2023701786। ਉਹਦਾ ਵੀ ਪਿਤਾ ਦਾ ਨਾਮ ਮਨੋਹਰ ਸਿੰਘ ਹੈ, ਮਾਤਾ ਦਾ ਨਾਮ ਮਨਜੀਤ ਕੌਰ ਹੈ। ਇਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਨ ਤੋਂ ਬਾਅਦ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਜਿਹੜੇ ਚੇਅਰਪਰਸਨ ਨੇ ਮੈਡਮ ਬੇਦੀ, ਪਹਿਲਾਂ ਉਹਨਾਂ ਨੂੰ ਈਮੇਲ ਕੀਤੀ, ਪਹਿਲਾਂ ਸਾਰੀ ਇਨਫੋਰਮੇਸ਼ਨ ਇਕੱਠੀ ਕੀਤੀ, ਉਹਨਾਂ ਨੂੰ ਈਮੇਲ ਕੀਤੀ। ਉਸ ਤੋਂ ਬਾਅਦ ਉਹਨਾਂ ਨੂੰ ਸ਼ਿਕਾਇਤ ਕਰਕੇ ਇੱਕ ਫਲਾਈਂਗ ਸਕੁਆਡ 3 ਮੈਂਬਰਸ ਦੀ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਆ। ਹੁਣ ਸਿਰਫ ਦੇਖਣਾ ਹੈ ਕਿ ਫਲਾਈਂਗ ਸਕੁਆਡ ਪੰਜਾਬ ਸਰਕਾਰ ਦੀ ਜਿਹੜੇ ਨਕਲ ਮਾਰਦੇ ਨੇ, ਫਰਜ਼ੀਵਾੜਾ ਕਰਦੇ ਨੇ, ਝੂਠੇ ਨੇ, ਅਖੌਤੀ ਦਿੱਲੀ ਮਾਡਲ ਪੇਸ਼ ਕਰਦੇ ਨੇ। ਹੁਣ ਦੇਖਣਾ ਇਹ ਆ ਕਿ ਅੱਜ ਇਹਨਾਂ ਦਾ ਦਿੱਲੀ ਮਾਡਲ ਕਿੱਥੇ ਸਾਬਤ ਹੁੰਦਾ ਵਾ। ਥੋੜਾ ਇੰਤਜ਼ਾਰ ਮੈਂ ਸਭ ਨੂੰ ਕਹੂੰਗਾ, ਵਰਲਡ ਵਾਈਡ ਜਿੰਨੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਫੇਸਬੁੱਕ ਲਾਈਵ ਦੇ ਉੱਤੇ, ਕਿਰਪਾ ਕਰਕੇ ਜੁੜੇ ਰਹਿਣਾ। ਇੰਪੋਰਟੈਂਟ ਮਸਲਾ ਵਾ, 3:30 ਦਾ ਟਾਈਮ ਹੈ। ਬੜਾ ਸੋਚ ਵਿਚਾਰ ਕੇ ਅਸੀਂ ਅੰਦਰ ਸਾਰਾ ਚੈਕਿੰਗ ਕਰਵਾਈ ਆ। ਅੰਦਰ ਫਲਾਈਂਗ ਸਕੁਆਡ ਜਿਹੜੀ ਅੰਦਰ ਗਈ ਹੋਈ ਆ, ਹੁਣ ਪਤਾ ਲੱਗ ਜਾਏਗਾ ਫਲਾਈਂਗ ਸਕੁਆਡ ਜਦੋਂ ਬਾਹਰ ਆਉਂਦੀ ਆ। ਕੁਝ ਬੰਦੇ ਇੱਥੇ ਵਿਗਨ ਪਾਉਣ ਵਾਸਤੇ ਆਏ ਸੀਗੇ, ਸ਼ਹਿਰੀ ਅੰਦਰੋਂ ਨਿਕਲੇ ਨੇ। ਆ ਜਿਹੜਾ ਬੰਦਾ ਇੱਕ ਸਰਦਾਰ ਜੀ ਮੇਰੇ ਨਾਲ ਤੁਹਾਡੇ ਇਸ ਪਿੱਛੇ ਜਾਊਗਾ ਸਕਰੀਨ ਤੇ ਆ, ਇਹ ਹਰਪ੍ਰੀਤ ਸਿੰਘ ਆ। ਇਹ ਬੜਾ ਤਰਲੋ ਮੱਛੀ ਹੋ ਰਿਹਾ ਵਾ ਕਿ ਚੈਕਿੰਗ ਕਰਾ ਲਓ, ਅੰਦਰ ਕੋਈ ਨਹੀਂਗਾ। ਇਹਦਾ ਮਤਲਬ ਕੁਛ ਨਾ ਕੁਛ ਦਾਲ ਵਿੱਚ ਕਾਲਾ ਵਾ। ਆ ਸਾਰੇ ਅਸੀਂ ਇੱਥੇ ਆ ਇਸ ਵਕਤ ਗੇਟ ਦੇ ਉੱਤੇ ਤਾਇਨਾਤ ਆ ਔਰ ਵੀ ਕੈਨ ਡੂ ਲਾਈਵ ਅਗੇਨ ਦੈਨ ਸਡਨਲੀ ਸ਼ੁਡ ਵੀ ਡੂ ਦੈਟ। ਉਸੇ ਹੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਜ਼ ਹਾਈ ਸਕੂਲ ਜਿਹੜਾ ਕਿ +2 ਦਾ ਐਗਜ਼ਾਮੀਨੇਸ਼ਨ ਸੈਂਟਰ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਆ ਮੇਰੇ ਕੋਲ 2 ਰੋਲ ਨੰਬਰਸ ਨੇ ਔਰ ਇਹਨਾਂ ਦੋਨਾਂ ਰੋਲ ਨੰਬਰਸ ਨੂੰ ਮੈਂ ਪਹਿਲਾਂ ਰਿਪੀਟ ਕਰਤਾ। ਇੱਕ ਸ਼ਹਿਰੀ ਕਲਸੀ MLA ਬਟਾਲੇ ਦਾ ਰੋਲ ਨੰਬਰ ਹੈ, ਥੱਲੜੇ ਪਾਸੇ ਇੱਥੇ ਜੀ ਆ ਦੇਖ ਲਓ ਤੁਸੀਂ, ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ, ਸ਼ਾਇਦ ਮਦਰ ਦਾ ਨਾਮ ਵੀ ਆ, ਤੇ ਇੱਕ ਉਹਦੀ ਵਾਈਫ ਦਾ ਨਾਮ ਹੈਗਾ ਇੱਥੇ ਰਾਜਵੀਰ ਕੌਰ। ਇਹ ਦੋਨੋਂ ਰੋਲ ਨੰਬਰਸ ਦੇ ਅੱਜ ਅੰਗਰੇਜ਼ੀ ਦਾ ਪੇਪਰ ਆ। ਇਹ ਅੰਦਰ ਇੱਥੇ ਇਹ ਸੈਂਟਰ ਵਿੱਚ ਇਮਤਿਹਾਨ ਚੱਲ ਰਿਹਾ। ਇੱਥੇ ਇੱਕ ਅਸੀਂ ਫੜਿਆ ਹੁਣੇ ਸੱਜਣ ਚਲੇ ਗਏ, ਉਹ ਪਰੇ ਖੜੇ ਨੇ ਪਿੱਛੇ। ਇਹਦਾ ਨਾਮ ਹੈਗਾ ਵਾ ਹਰਪ੍ਰੀਤ ਸਿੰਘ। ਇਹ ਜੈਤੋ ਸਰਜਾ ਜਿਹੜਾ ਪਿੰਡ ਹੈ ਉੱਥੋਂ ਦਾ ਸ਼ਾਇਦ ਸਰਕਾਰੀ ਟੀਚਰ। ਇਹ ਆਪਣੇ ਮੂੰਹੋਂ ਸਵੀਕਾਰ ਕਰਦਾ ਕਿ MLA ਸਾਹਿਬ ਦੇ ਘਰ ਵਾਲੀ ਅੰਦਰ ਪੇਪਰ ਦੇ ਰਹੀ ਆ ਜੀ। ਅਸੀਂ ਉਹਨਾਂ ਨੂੰ ਪੇਪਰ ਦਿਵਾਉਣਾ ਹੈ। ਸਕੂਲ ਦੇ ਅੰਦਰ ਕੈਂਪਸ ਤੇ ਖੜਿਆ, ਦੇਖੋ ਪਿੱਛੇ ਉਹ ਦੇਖ ਲਓ, ਉਹ ਸਕੂਲ ਦੇ ਅੰਦਰ ਗੱਡੀਆਂ ਇਹਨਾਂ ਦੇ ਅੰਦਰ ਖੜੀਆਂ ਵਾ। ਆ ਵੀ ਸਰਦਾਰ ਸਾਹਿਬ ਨਾਲ ਹੀ ਆ, ਸਰਦਾਰ ਸਾਹਿਬ ਵੀ ਨਾਲ ਹੀ ਆ। ਇਧਰ ਆ ਜਰਾ, ਇਹ ਸਾਰੇ ਸਕੂਲ ਦੇ ਅੰਦਰ ਖੜੇ ਨੇ ਔਰ ਆਪਣੇ ਮੂੰਹੋਂ ਮੰਨਿਆ ਇਹਨਾਂ ਨੇ ਕਿ ਅਸੀਂ MLA ਸਾਹਿਬ ਸ਼ਹਿਰੀ ਕਲਸੀ ਦੀ ਘਰ ਵਾਲੀ ਨੂੰ ਪੇਪਰ ਦਿਵਾਉਣਾ। ਸਾਰਾ ਸਟਾਫ ਆਪਣੀ ਮਰਜ਼ੀ ਨਾਲ ਲਵਾਇਆ ਹੋਊਗਾ, ਸਾਰਾ ਐਜੂਕੇਸ਼ਨ ਡਿਪਾਰਟਮੈਂਟ ਮੈਨੂਪੂਲੇਟ ਹੋਇਆ ਹੋਊਗਾ ਔਰ ਇਹਦੇ ਪਿੱਛੇ, ਇਹ ਸਾਜ਼ਿਸ਼ ਦੇ ਪਿੱਛੇ ਹਰਜੋਤ ਸਿੰਘ ਬੈਂਸ ਦਾ ਹੱਥ ਆ, ਐਜੂਕੇਸ਼ਨ ਮਿਨਿਸਟਰ ਦਾ ਹੱਥ ਆ, ਜਿਹੜਾ ਕਹਿੰਦਾ ਦਿੱਲੀ ਮਾਡਲ। ਆ ਨਕਲ ਦਾ ਤੇ ਫਰਜ਼ੀਵਾੜੇ ਦਾ ਮਾਡਲ ਦਿੱਲੀ ਦਾ ਸਾਡਾ ਇੱਥੇ ਅੰਦਰ ਚੱਲ ਰਿਹਾ। ਔਰ ਇਹਨਾਂ ਨੇ ਹੁਣ ਇਹ ਤੋਂ, ਕਿਉਂਕਿ ਸਰਕਾਰ ਇਹਨਾਂ ਦੀ ਆ, ਸਟਾਫ ਇਹਨਾਂ ਦਾ ਵਾ, ਜਿਹੜੇ ਸਰਕਾਰੀ ਟੀਚਰ ਆ ਉਹ ਕਹਿੰਦਾ ਇੱਕ ਵਾਰੀ ਫੇਰ ਦਿਖਾਈ ਖੜਾ, ਜਿਹੜਾ ਐਡਾ ਵੱਡਾ ਢੀਠ ਆਦਮੀ ਆ, ਜਿਹੜਾ ਕਹਿੰਦਾ ਮੈਂ ਖੜਾ ਅੰਦਰ ਤੇ ਮੈਂ ਪੇਪਰ ਦਿਵਾਉਣਾ। ਤੁਸੀਂ ਪੇਪਰ ਦਿਵਾਉਣ ਆਏ ਉਹਦੀ ਵਾਈਫ ਨੂੰ? ਨਹੀਂ ਪਹਿਲਾਂ ਤੂੰ ਕਿਹਾ ਪੇਪਰ ਦਿਵਾਉਣ ਆਏ ਆ। ਗੱਡੀ ਦੇ ਨਾਲ ਹੀ ਨਹੀਂ ਨਾਲ ਲੈ ਕੇ ਆਉਣਾ। ਉਹਦੀ ਵਾਈਫ ਦਾ ਤੁਸੀਂ ਕੀ ਲੱਗਦੇ ਹੋ? ਤੁਸੀਂ ਉਹਦੀ ਵਾਈਫ ਕੀ ਲੱਗਦੇ ਹੋ? ਤੁਸੀਂ ਉਹਦੀ ਵਾਈਫ ਦੇ ਕੀ ਲੱਗਦੇ ਹੋ? ਮੈਂ ਡਰਾਈਵਰ ਹੈ? ਡਰਾਈਵਰ ਨਹੀਂ ਆ ਕਰੀ ਜਿਹੜਾ ਹੁਣ ਡਰਾਈਵਰ ਨਿਕਾ। ਪਹਿਲਾਂ ਮੈਂ ਕਹਿੰਦਾ ਉਹਨਾਂ ਦੇ ਨਾਲ ਆ, ਫਿਰ ਕਹਿੰਦਾ ਮੈਂ ਡਰਾਈਵਰ ਆ। ਇਹ ਅਸਲ ਸਰਕਾਰੀ ਟੀਚਰ ਆ। ਲੈ ਹਰਜੋਤ ਸਿੰਘ ਬੈਂਸ, ਜੇ ਤੇਰੇ ਚ ਜਾਨ ਆ, ਵਾਟ ਇਜ਼ ਦਿਸ ਗਵਰਨਮੈਂਟ ਟੀਚਰ ਡੂਇੰਗ ਵਿਦ ਇਨ ਦ ਸਕੂਲ ਪ੍ਰੈਮਿਸਿਸ? ਗੱਡੀ ਅੰਦਰ ਲੱਗੀ ਹੋਈ ਆ MLA ਦੀ ਵਾਈਫ ਨੂੰ। ਇਹਦਾ ਮਤਲਬ ਹੈ ਕਿ MLA ਦੀ ਵਾਈਫ ਨੂੰ ਪੇਪਰ ਦਿਵਾਉਣ ਲਈ ਪੂਰਾ ਫੈਸਿਲਿਟੀ। ਆ ਵੀ ਇੱਕ ਟੀਚਰ ਆ, ਨਾਲ ਹੀ ਆਏ ਇੱਧਰ। ਤੁਹਾਡਾ ਨਾਂ ਕੀ ਸਰਦਾਰ ਸਾਹਿਬ, ਦੱਸੋ ਜਰਾ, ਬੋਲੋ। ਨਵਦੀਪ ਸਿੰਘ ਆ। ਨਵਦੀਪ ਸਿੰਘ, ਕਿੱਥੇ ਪੜਾਉਣੇ ਤੁਸੀਂ? ਸਰ ਮੈਂ ਪ੍ਰਾਈਵੇਟ ਹੀ ਆ, ਮੈਂ ਉੱਥੇ। ਕਿੱਥੇ ਪੜਾਉਣੇ? ਪ੍ਰਾਈਵੇਟ ਬੋਲੋ। ਸਰ ਮੈਂ ਬਟਾਲੇ ਹੀ ਆ ਜੀ। ਬਟਾਲੇ। ਇਹ ਬਟਾਲੇ ਪ੍ਰਾਈਵੇਟ ਸਕੂਲ ਦਾ ਟੀਚਰ ਆ ਔਰ ਅੰਦਰੋਂ ਨਿਕਲਿਆ। ਹੁਣ ਜੇ ਇਹਨਾਂ ਨੇ ਜਿਹੜਾ ਪ੍ਰੋਕਸੀ ਬੰਦਾ ਅਗਰ ਭਜਾਇਆ,
ਇਹਦਾ ਮਤਲਬ ਇਹ ਸਾਰੇ ਜ਼ਿੰਮੇਵਾਰ ਨੇ, ਸਰਕਾਰ ਜ਼ਿੰਮੇਵਾਰ ਆ, ਸਰਕਾਰ ਨਾਲ ਆ, ਐਜੂਕੇਸ਼ਨ ਡਿਪਾਰਟਮੈਂਟ ਨਾਲ ਆ, ਫਲਾਈਂਗ ਸਕੁਆਡ ਅੰਦਰ ਭੇਜੀ ਹੋਈ ਆ। ਅਸੀਂ ਆਪਣੇ ਵੱਲੋਂ ਪੂਰਾ ਪ੍ਰੂਫ ਸਾਰੇ ਵੇਰਵਾ ਇਕੱਠਾ ਕਰਨ ਤੋਂ ਬਾਅਦ ਸਕੂਲ ਨੂੰ ਰੇਡ ਕੀਤਾ ਔਰ ਸਕੂਲ ਦੇ ਬਾਹਰ ਖੜੇ ਆ। ਅਸੀਂ ਸਕੂਲ ਦੇ ਪ੍ਰੈਮਿਸਿਸ ਅੰਦਰ ਨਹੀਂ ਗਏ ਬਿਕੋਜ਼ ਆਈ ਡੂ ਨਾਟ ਵਾਂਟ ਟੂ ਬ੍ਰੇਕ ਦ ਲਾਅ। ਆਹ ਲਾਅ ਬ੍ਰੇਕਰਸ ਖੜੇ ਨੇ। ਸਰਕਾਰੀ ਟੀਚਰ ਹੁੰਦਿਆਂ ਜੈਤੋ ਸਰਜਾ ਪਿੰਡ ਦੇ ਵਿੱਚ ਇੱਕ ਪ੍ਰਾਈਵੇਟ ਟੀਚਰ ਸਕੂਲ ਦਾ ਇਹਦਾ ਇਹ ਇੱਥੇ ਕੀ ਕਰਦੇ ਨੇ ਪੁੱਛਿਆ ਜਾਵੇ ਇਹਨਾਂ ਨੂੰ। ਇਹ ਸਿਰਫ ਤੇ ਸਿਰਫ ਉਹ ਦੋਨਾਂ ਦੇ ਸ਼ਹਿਰੀ ਕਲਸੀ 10ਵੀਂ ਪਾਸ ਆ, ਉਹਦਾ ਇਲੈਕਸ਼ਨ ਐਫੀਡੇਵਿਟ ਵੀ ਕੱਢ ਲਿਆ ਹੋਇਆ ਵਾ ਸੀ। ਸ਼ਹਿਰੀ ਕਲਸੀ ਇਸ ਵੇਲੇ ਚੰਡੀਗੜ੍ਹ ਆ। ਇਹਨਾਂ ਨੇ ਜਿਹੜਾ ਅੰਦਰ ਪ੍ਰੋਕਸੀ ਬਿਠਾਇਆ ਹੋਊਗਾ ਉਹਦੇ ਨਕਲ ਮਰਵਾਉਣ ਵਾਸਤੇ, ਉਹਨੂੰ ਇਹਨਾਂ ਨੇ ਜਾਂ ਤਾਂ ਹੁਣ ਮੈਨੂਪਲੇਟ ਕਰਨਗੇ ਜਾਂ ਉਹਨੂੰ ਭਜਾਉਣਗੇ ਜਾਂ ਕੋਈ ਵੱਡੀ ਗੱਲ ਨਹੀਂ। ਆ ਜਿਹੜਾ ਹਰਪ੍ਰੀਤ ਸਿੰਘ ਆ ਇਹੀ ਅੰਦਰੋਂ ਉੱਠ ਕੇ ਆ ਗਿਆ ਹੋਵੇ ਜਦੋਂ ਗਈ ਫਲਾਈਂਗ ਸਕੁਆਡ ਅੰਦਰ, ਉਹਨਾਂ ਨੇ ਜਦੋਂ ਇਸ਼ਾਰਾ ਕੀਤਾ ਹੋਣਾ ਇਹ ਭੱਜ ਗਿਆ ਹੋਣਾ ਬਾਹਰ, ਤੇ ਬਾਹਰ ਆਣ ਕੇ ਅਸੀਂ ਇਹਨੂੰ ਘੇਰ ਲਿਆ ਹੋਇਆ ਵਾ। ਹਰਪ੍ਰੀਤ ਸਿੰਘ ਜੈਤੋ ਸਰਜਾ ਦਾ ਜਿਹੜਾ ਸਰਕਾਰੀ ਟੀਚਰ, ਉਹਦਾ ਮਤਲਬ ਕੀ ਆ? ਇੱਕ ਐਜੂਕੇਸ਼ਨ ਡਿਪਾਰਟਮੈਂਟ ਦੇ ਸਰਕਾਰੀ ਸੈਂਟਰ ਦੇ ਅੰਦਰ ਜਿੱਥੇ ਇਮਤਿਹਾਨ ਹੋ ਰਹੇ ਨੇ 12ਵੀਂ ਜਮਾਤ ਦੇ ਬੱਚਿਆਂ ਦੇ 3 ਪੇਪਰ ਆਲਰੇਡੀ ਹੋ ਚੁੱਕੇ ਨੇ। ਹੁਣ ਸਰਕਾਰ ਜਿੰਨਾ ਮਰਜ਼ੀ ਝੂਠ ਬੋਲੀ ਜਾਵੇ, ਅਸਲ ਕਹਾਣੀ ਇਹ ਆ ਕਿ ਪ੍ਰੋਕਸੀ ਪੇਪਰਸ ਹੋ ਰਹੇ ਸੀਗੇ। ਇਹ ਸ਼ਹਿਰੀ ਦੀ ਵਾਈਫ ਅਤੇ ਐਮਐਲਏ ਸ਼ਹਿਰੀ ਨੂੰ 12ਵੀਂ ਜਮਾਤ ਪਾਸ ਕਰਾਉਣ ਵਾਸਤੇ ਇਹ ਸਾਰਾ ਡਰਾਮਾ ਰਚਿਆ ਗਿਆ ਵਾ। ਇਹ ਐਜੂਕੇਸ਼ਨ ਡਿਪਾਰਟਮੈਂਟ ਦੀ ਤੇ ਐਜੂਕੇਸ਼ਨ ਮਿਨਿਸਟਰ ਦੀ ਮਰਜ਼ੀ ਤੋਂ ਬਗੈਰ ਹਰਗਿਜ਼ ਨਹੀਂ ਹੋ ਸਕਦਾ। ਇਹ ਸਰਾਸਰ ਮਿਲੀਭੁਗਤ ਦੇ ਨਾਲ ਆ। ਅਸੀਂ ਆਪਣੇ ਇਲਜ਼ਾਮ ਤੇ ਕਾਇਮ ਆ। ਅਸੀਂ ਆ ਸਾਰਾ ਉਹਨਾਂ ਦਾ ਰੋਲ ਅਖੇ ਜੀ ਕਹਿੰਦੇ ਹੁਣ ਸ਼ਹਿਰੀ ਕਲਸੀ ਅੰਦਰ ਨਹੀਂਗਾ। ਮੈਂ ਪੁੱਛਣਾ ਚਾਹੁੰਦਾ ਜੇ ਸ਼ਹਿਰੀ ਕਲਸੀ ਅੰਦਰ ਨਹੀਂਗਾ ਤਾਂ ਉਹਨੇ ਅਪਲਾਈ ਕਾਹਦੇ ਲਈ ਕੀਤਾ ਇਮਤਿਹਾਨ ਲਈ? ਆ ਉਹਦਾ ਰੋਲ ਨੰਬਰ ਤੇ ਉਹਦਾ ਅਪਲਾਈ, ਉਹਦਾ ਨਾਮ ਕਿਉਂ ਆ ਰਿਹਾ ਇੱਥੇ? 3 ਪੇਪਰ ਕਿਹਨੇ ਦਿੱਤੇ ਨੇ? ਮੈਨੂੰ ਪਤਾ ਨਹੀਂਗਾ ਇਹਨਾਂ ਦੀ ਵਾਈਫ ਦਾ ਕੌਣ ਨੇ, ਉਹ ਕਿੱਥੋਂ ਆਏ ਨੇ। ਔਰ ਪਰਟੀਕੁਲਰਲੀ ਥੋੜਾ ਮੈਂ ਔਰਤਾਂ ਤੋਂ ਲੜਕੀਆਂ ਦੇ ਖਿਲਾਫ ਕਹਿਣ ਤੇ ਗੁਰੇਜ਼ ਵੀ ਕਰ ਰਿਹਾ। ਪਰ ਸ਼ਹਿਰੀ ਕਲਸੀ ਦੱਸੇ ਕਿ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਉਸਨੇ? ਆਹ ਰੋਲ ਨੰਬਰ ਦਿਖਾ ਦਿਓ ਇਹਨਾਂ ਨੂੰ। ਆ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਇਸਨੇ? ਅਕਸਰ ਕੁਛ ਤਾਂ ਕਾਰਨ ਹੋਊਗਾ। 10ਵੀਂ ਪਾਸ ਆ, 12ਵੀਂ ਕਰਨਾ ਚਾਹੁੰਦਾ ਹੋਣਾ, ਕਹਿੰਦਾ ਹੋਣਾ ਸਾਡੀ ਸਰਕਾਰ ਹੈ ਵਿੱਚੇ BA ਵੀ ਕਰ ਲੂੰਗਾ, ਫਿਰ ਸ਼ਾਇਦ ਮੈਂ PhD ਵੀ ਕਰ ਲੂੰਗਾ। ਤੇ ਆਪਣੀ ਘਰਵਾਲੀ ਨੂੰ 10ਵੀਂ ਪਾਸ ਸੀਗੀ, ਉਹਨੂੰ ਕਹਿੰਦਾ ਹੋਣਾ 12ਵੀਂ ਪੜ੍ਹਾ ਕੇ ਕੋਈ ਸਰਕਾਰੀ ਜੌਬ ਲੈ ਲੂੰਗਾ। ਇਹ ਸਾਰੀ ਕਹਾਣੀ ਇੱਥੇ ਫਰਜ਼ੀਵਾੜਾ ਚੱਲ ਰਿਹਾ। ਇੱਕ ਵਾਰ ਮੈਂ ਫਿਰ ਇੱਥੇ ਕੱਟਣ ਲੱਗਿਆ ਲਾਈਵ, ਪਰ ਅਸੀਂ ਕਹਿਣਾ ਚਾਹੁੰਦੇ ਆ ਕਿ ਸਰਾਸਰ ਇੱਥੇ ਅੰਦਰ ਫਰਜ਼ੀਵਾੜਾ ਚੱਲਿਆ ਵਾ, ਬੇਈਮਾਨੀ ਹੋਈ ਆ, ਠੱਗੀ ਠੋਰੀ ਹੋਈ ਆ, ਨਕਲੋ ਨਕਲੀ ਹੋਈ ਆ। ਜਿਹੜਾ ਕਹਿੰਦਾ ਹਰਜੋਤ ਬੈਂਸ ਕੇ ਦਿੱਲੀ ਮਾਡਲ, ਆਹ ਤੁਹਾਡਾ ਦਿੱਲੀ ਮਾਡਲ ਅਸੀਂ ਅੱਜ ਨੰਗਾ ਕਰ ਦਿੱਤਾ। ਬਾਬੇ ਬਕਾਲੇ ਦੇ ਮਾਤਾ ਗੰਗਾ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਵਿੱਚੋਂ ਹੁਣ ਭਾਵੇਂ ਤੁਸੀਂ ਸ਼ਹਿਰੀ ਨੂੰ ਲੁਕੋ ਲਓ, ਉਹਦਾ ਪ੍ਰੋਕਸੀ ਨੂੰ, ਉਹਦੇ ਫਰਜ਼ੀ ਬੰਦੇ ਨੂੰ, ਹੁਣ ਭਾਵੇਂ ਉਹਨੂੰ ਭਜਾ ਲਓ, ਭਾਵੇਂ ਉਹਨੂੰ ਬਚਾ ਲਓ। ਜੱਗ ਜ਼ਾਹਰ ਕਰ ਦਿੱਤੀ ਗੱਲ ਤੁਹਾਡੀ ਕਿ ਤੁਸੀਂ ਸਾਰੇ ਨਕਲਚੀ ਬੰਦੇ ਹੋ, ਫਰਾਡ ਬੰਦੇ ਹੋ, ਦੋਗਲੇ ਬੰਦੇ ਹੋ ਔਰ ਤੁਸੀਂ ਐਡਾ ਪੇਪਰ ਦਵਾਉਂਦੇ ਹੋ। ਹੁਣ ਕੀ ਕ੍ਰੈਡੀਬਿਲਿਟੀ ਰਹੇਗੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ? ਦੱਸੋ ਮੈਨੂੰ ਜ਼ਰਾ। ਪ੍ਰੋਕਸੀ ਗੈਪ ਕਰਕੇ ਉਹਨੂੰ ਐਬਸੈਂਟ ਕਰ ਸਕਦੇ ਆ ਇਸ ਪ੍ਰੋਕਸੀ ਨੂੰ ਹੁਣ, ਕਿਉਂਕਿ ਸਰਕਾਰ ਹੁਣ ਜਾਗੀ ਹੋਣੀ ਜਦ ਤੱਕ ਅਸੀਂ ਸਾਰੀਆਂ ਗੱਲਾਂ ਕੀਤੀਆਂ, ਹੁਣ ਇਹ ਪ੍ਰੋਕਸੀ ਨੂੰ ਗੈਪ ਵੀ ਕਰ ਸਕਦੇ ਨੇ। ਅੰਡਰਸਟੂਡ ਆ, ਡਸਨਟ ਮੈਟਰ। ਪਰ ਅਸੀਂ ਇੱਕ ਗੱਲ ਸਾਬਤ ਕਰ ਦਿੱਤੀ ਆ, ਅਗਰ ਉਹ ਪ੍ਰੋਕਸੀ ਨਹੀਂ ਕੋਈ ਹੈ ਅੰਦਰ ਤੇ ਫਿਰ ਸ਼ਹਿਰੀ ਕਲਸੀ ਨੇ ਰੋਲ ਨੰਬਰ ਕਾਹਦੇ ਲਈ ਲਿਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਇਮਤਿਹਾਨ ਦੇਣ ਵਾਸਤੇ? 12ਵੀਂ 2023-701-797। ਚਲੋ ਉਹਦੀ ਘਰ ਵਾਲੀ ਦਾ ਆਪਾਂ ਗੱਲ ਹੀ ਨਹੀਂ ਕਰਦੇ, ਛੱਡ ਦਿੰਨੇ ਆ। MLA ਕਿੱਥੇ ਆ? ਜੇ ਰੋਲ ਨੰਬਰ ਲਿਆ ਤੇ ਇਮਤਿਹਾਨ ਦੇਣ ਵਾਸਤੇ ਲਿਆ ਨਾ। MLA ਕਿੱਥੇ ਆ? MLA ਬੈਠਾ ਚੰਡੀਗੜ੍ਹ ਸੈਕਟਰ MLA ਫਲੈਟ ਨੰਬਰ 34 ਸੈਕਟਰ 4 ਦੇ ਵਿੱਚ ਬੈਠਾ ਵਾ। ਆਪ ਦੋਸਤੋ, ਭੈਣੋ ਤੇ ਭਰਾਓ, ਤੁਹਾਡੇ ਬੱਚਿਆਂ ਨੂੰ ਕਿੱਥੋਂ ਜੌਬਸ ਮਿਲ ਜਾਣਗੇ ਦੱਸੋ ਜ਼ਰਾ। ਪਹਿਲਾਂ ਨਾਇਬ ਤਹਿਸੀਲਦਾਰਾਂ ਦੀ ਠੱਗੀ ਤੁਹਾਡੇ ਸਾਹਮਣੇ ਲੈ ਕੇ ਆਏ। ਜਿਹੜੇ ਪਟਵਾਰੀ ਫੇਲ ਹੋਏ ਉਹ ਨਾਇਬ ਤਹਿਸੀਲਦਾਰਾਂ ਵਿੱਚ ਟੌਪਰ, ਸਾਰਾ ਕੁਝ ਜਿਹੜਾ ਸਾਹਮਣੇ ਜੱਗ ਜ਼ਾਹਰ ਕਰ ਦਿੱਤਾ ਅਸੀਂ। ਉਸ ਤੋਂ ਬਾਅਦ ਜਿੰਨੇ ਇਮਤਿਹਾਨ ਹੋਏ ਟੈਟ ਪਾਸ ਟੀਚਰਸ ਦੇ, ਉਹਦੇ ਵਿੱਚ ਠੱਗੀ। ਹੁਣ ਤੁਹਾਨੂੰ ਦਿਖਾਤਾ ਵਾ ਕਿ ਸ਼ਹਿਰੀ ਕਲਸੀ ਰੋਲ ਨੰਬਰ ਲਿਆ ਹੋਇਆ ਵਾ, ਪਰੰਤੂ ਅਗਰ ਪੇਪਰ ਅੰਦਰ ਨਹੀਂ ਦੇ ਰਿਹਾ ਤੇ ਕਿਉਂ ਰੋਲ ਨੰਬਰ ਲਿਆ ਵਾ? ਤੇ ਜੇ ਦੇ ਰਿਹਾ ਵਾ ਤੇ ਪ੍ਰੋਕਸੀ ਭਜਾ ਰਹੇ ਨੇ, ਕਿਉਂਕਿ ਹੁਣ ਅਸੀਂ ਇਹ ਪ੍ਰੋਕਸੀ ਨੂੰ ਪਛਾਣ ਨਹੀਂ ਸਕਦੇ ਕਿ ਪ੍ਰੋਕਸੀ ਕੌਣ ਹੈ। ਬਟ देयर इज डेफिनेटली, ਔਰ 3 ਪੇਪਰ ਪਹਿਲਾਂ ਹੋ ਚੁੱਕੇ ਨੇ। ਹੁਣ ਦੇਖਣਾ ਹੋਊਗਾ ਕਿ ਹਰਜੋਤ ਬੈਂਸ ਦੇ ਵਿੱਚ ਕਿੰਨੀ ਕੁ ਜਾਨ ਆ। ਚੇਅਰਮੈਨ ਸਾਹਿਬ ਜਿਹੜੇ ਐਜੂਕੇਸ਼ਨ ਬੋਰਡ ਦੇ ਕਿੰਨੀ ਪਾਰਦਰਸ਼ਤਾ ਨਾਲ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਨੇ। ਉਹ 3 ਪੇਪਰ ਜੇ ਕਢਾਏ ਜਾਣ, ਉਹਨਾਂ ਦੇ ਸਿਗਨੇਚਰਸ ਕਿਹਦੇ ਨਾਲ ਨੇ? ਕੀ ਸ਼ਹਿਰੀ ਕਲਸੀ ਦੇ ਨਾਲ ਪੇਪਰ ਮਿਲਦੇ, ਸਿਗਨੇਚਰ ਮਿਲਦੇ ਨੇ? ਚੈੱਕ ਕਰਾਓ ਜੀ ਸਾਰਾ। ਉਹਦੀ ਰਾਈਟਿੰਗ ਤੁਸੀਂ ਚੈੱਕ ਕਰਾਓ ਕਿ ਇਹਦਾ ਮਤਲਬ ਤੁਸੀਂ ਪੱਕੇ ਕਰਾਏ ਆ। ਹਲੋ, ਇਹਦਾ ਜਿਹੜਾ ਰਵਈਆ ਨਾ, ਉਹ ਆਪਣੇ ਆਪ ਦੱਸਦਾ ਵਾ ਕਿ ਸ਼ਹਿਰੀ ਕਲਸੀ ਨੇ ਇੱਥੇ ਮੈਨੂਪੂਲੇਟ ਕੀਤਾ ਸਾਰਾ ਸਿਸਟਮ। ਸਭ ਕੁਝ ਮੈਨੂਪੂਲੇਟ ਹੋ ਸਕਦਾ। ਆਨਸਰ ਸ਼ੀਟਸ ਪਹਿਲਾਂ ਪ੍ਰੋਕਸੀ ਦੇਵੇ, ਬਾਅਦ ਚ ਆਨਸਰ ਸ਼ੀਟ ਦੇ ਉੱਤੇ ਸਿਗਨੇਚਰ ਜਿਹੜੇ ਨੇ ਉਹ ਲੈ ਲਵੇ।
ਸ਼ਹਿਰੀ ਕਲਸੀ ਦੇ ਲੈ ਲੈਣ, ਸਭ ਕੁਝ ਠੱਗੀ ਠੋਰੀ ਹੋ ਸਕਦੀ ਆ। ਸੋ ਅਸੀਂ ਸਾਡਾ ਕੰਮ ਸੀਗਾ ਦਿਖਾਉਣਾ, ਉਹਨੂੰ ਬੁਲਾ ਲਓ ਇੱਥੇ। ਆਹ ਲੜ ਰਹੇ ਨੇ ਹੁਣ, ਝੂਠੇ ਬੰਦੇ ਹਮੇਸ਼ਾ ਲੜਦੇ ਨੇ। ਇਹ ਚਾਹਣਗੇ ਲੜੀਏ, ਕੋਈ ਪੁਲਿਸ ਸੱਦੀਏ, ਕੋਈ ਕਾਰਵਾਈ ਕਰਾਈਏ, ਆਹੀ ਇਹਨਾਂ ਦੀ ਕਰਤੂਤ ਹੈ ਸਾਰਿਆਂ ਦੀ। ਲੇਕਿਨ ਮੇਰਾ ਜੋ ਫਰਜ਼ ਸੀਗਾ ਤੁਹਾਨੂੰ ਦੱਸਣਾ, ਇੱਥੇ ਅਸੀਂ ਲਾਈਵ ਬੰਦ ਕਰਦੇ, ਜੋ ਲੋੜ ਪਈ ਤੁਹਾਨੂੰ ਫਿਰ ਕਰਾਂਗੇ। ਇੱਕ ਵਾਰ ਸਾਡਾ ਫਿਰ ਜੁੜਨਾ, ਫਰਜ਼ੀਵਾੜਾ ਆਮ ਆਦਮੀ ਪਾਰਟੀ ਦਾ ਬੋਗਸ ਦਿੱਲੀ ਮਾਡਲ ਬੇਨਕਾਬ ਜਿਹੜਾ ਸਕੂਲ ਹੈ ਸ਼੍ਰੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਜ਼ ਹਾਈ ਸਕੂਲ, ਜਿੱਥੇ ਸ਼ਹਿਰੀ ਕਲਸੀ ਤੇ ਉਹਦੀ ਘਰਵਾਲੀ ਇੱਥੇ ਪੇਪਰ ਦੇ ਰਹੇ 12ਵੀਂ ਦਾ। 10ਵੀਂ ਪਾਸ ਸੀਗਾ ਸ਼ਹਿਰੀ, 12ਵੀਂ ਬਣ ਜਾਣਾ, ਫਿਰ ਇੱਥੇ ਵਿੱਚੇ ਕੇਜਰੀਵਾਲ ਦੇ ਹੁੰਦਿਆਂ BA ਕਰ ਜਾਣੀ, ਮੁੜ ਕੇ ਵਿੱਚੇ PhD ਕਰ ਜਾਣੀ, ਫਿਰ ਮੁੜ ਕੇ ਕਿਤੇ ਨਾ ਕਿਤੇ ਵੱਡਾ ਜੌਬ ਲੈ ਜਾਣਾ। MLA ਤਾਂ ਇਹਨਾਂ ਨੇ ਬਣਨਾ ਨਹੀਂ ਮੁੜ ਕੇ ਅਗਲੀ ਵਾਰੀ, ਤੇ ਕਿਤੇ ਨਾ ਕਿਤੇ ਲੋਕਾਂ ਔਰ ਆਪਣੀ ਵਾਈਫ ਨੂੰ ਵੀ ਜੌਬ ਦਿਵਾਉਣ ਦੀ ਕਾਰਨ ਉਹਨਾਂ ਨੇ ਹੁਣ ਹੌਲੀ ਹੌਲੀ ਇਹਨਾਂ ਦੇ ਜਿਹੜੇ ਹੋਣਗੇ ਚੇਲੇ ਬਾਲ ਕੇ ਉਹ ਇੱਥੇ ਇਕੱਠੇ ਹੋਣਗੇ। ਫਰਾਡ ਮੈਂ ਉਜਾਗਰ ਕਰ ਦਿੱਤਾ, ਐਂਡ ਆਈ ਵਿਲ ਸੀ ਯੂ ਨੈਕਸਟ ਇਨ ਦ ਲਾਈਫ ਇਫ ਨੀਡ ਬੀ, ਬਟ ਅਦਰਵਾਈਜ਼ ਹੁਣ ਜਿੰਨਾ ਮਰਜ਼ੀ ਭੱਜ ਲੈਣ, ਲੁਕ ਜਾਣ, ਭਜਾ ਲੈਣ, ਦੇ ਹੈਵ ਬੀਨ ਕੌਟ ਰੈਡ ਹੈਂਡਡ। ਥੈਂਕ ਯੂ। ਸੋ ਹੁਣ ਅਸੀਂ ਫਾਈਨਲੀ ਤੁਹਾਨੂੰ ਸਾਰੀ ਕਹਾਣੀ ਦੱਸਣਾ ਚਾਹੁੰਦੇ ਹਾਂ ਕਿ ਇਸ ਵਕਤ ਅਸੀਂ ਫਿਰ ਮਾਤਾ ਗੰਗਾ ਗਰਲਜ਼ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਬਾਹਰ ਆ। ਆਹ ਜਿਹੜਾ ਰੋਲ ਨੰਬਰਸ ਦਾ ਚਾਰਟ ਆ, ਇਸ ਵਿੱਚ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜਿਹੜਾ MLA ਆ, ਉਹਨੇ ਆਪਣਾ ਰੋਲ ਨੰਬਰ ਭਰਿਆ 12ਵੀਂ ਦੇ ਓਪਨ ਵਿੱਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਪੇਪਰ ਦੇਣ ਵਾਸਤੇ। ਇੱਥੇ ਆਹ ਸੈਂਟਰ ਸੀਗਾ, ਚੌਥਾ ਪੇਪਰ ਹੈ ਅੰਗਰੇਜ਼ੀ ਦਾ। ਇੱਕ ਉਹਦੀ ਵਾਈਫ ਤੇ ਨੇ, ਵਾਈਫ ਦੀ ਗੱਲ ਆਪਾਂ ਛੱਡ ਦਿੰਨੇ ਆ। ਆਹ ਜਿਹੜਾ ਸਰਦਾਰ ਸਾਡੇ ਨਾਲ ਲਾਈਵ ਦੇ ਵਿੱਚ ਪਹਿਲਾਂ ਸਭ ਤੋਂ ਆ ਰਿਹਾ, ਅਗਰ ਤੁਸੀਂ ਦੇਖੋਗੇ, ਇਹਦਾ ਨਾਮ ਹਰਪ੍ਰੀਤ ਸਿੰਘ ਆ। ਇਹ ਪ੍ਰੋਬੇਬਲੀ ਸ਼ਹਿਰੀ ਕਲਸੀ ਦਾ ਹੈ, ਸਰਕਾਰੀ ਟੀਚਰ ਹੈ, ਜੈਤੋ ਸਰਜਾ ਪਿੰਡ 'ਚ ਪੜਾਉਂਦਾ। ਅੱਜ ਇਹਦੀ ਉੱਥੇ ਹਾਜ਼ਰੀ ਲੱਗੀ ਹੋਵੇਗੀ। ਇਹ ਜਿਹੜਾ ਇਹੀ ਉਲਝ ਰਿਹਾ ਸਾਰਿਆਂ ਦੇ ਨਾਲ। ਇਹ ਜਦੋਂ ਅਸੀਂ ਆਏ ਆ, ਜਦੋਂ ਫਲਾਈਂਗ ਸਕੁਆਡ ਅੰਦਰ ਵਾੜੀ ਆ, ਇਹ ਅੰਦਰੋਂ ਬਾਹਰ ਨਿਕਲਿਆ ਵਾ, ਇਹਦੀ ਗੱਡੀ ਅੰਦਰ ਖੜੀ ਆ। ਇਹਨੂੰ ਜਦੋਂ ਪੁੱਛਦੇ, ਕਦੀ ਕਹਿੰਦਾ ਮੈਂ MLA ਸਾਹਿਬ ਦਾ ਡਰਾਈਵਰ ਆ, ਕਦੀ ਕਹਿੰਦਾ ਮੈਂ ਉਹਨਾਂ ਦੇ ਨਾਲ ਹੈਲਪਰ ਆ ਜੀ, ਕਦੀ ਮੈਂ ਉਹਦੀ ਵਾਈਫ ਦੇ ਨਾਲ ਆ। ਅਸਲ ਵਿੱਚ ਇਹ PA ਕੰਮ ਸਰਕਾਰੀ ਟੀਚਰ ਆ, ਜੈਤੋ ਸਰਜਾ ਪਿੰਡ ਵਿੱਚ, ਇੱਥੇ ਬਟਾਲੇ ਵਿੱਚ ਹੀ ਹੋਣਾ ਹੈ ਸਰਕਾਰੀ ਸਕੂਲ। ਔਰ ਇਹ ਸਾਰੀ ਮਿਲੀ ਭੁਗਤ ਦੇ ਨਾਲ ਪੇਪਰ ਦਿਵਾਉਣ ਆਏ ਨੇ ਪ੍ਰੋਕਸੀ। ਹੁਣ ਸਾਰਾ ਕੁਝ ਮੈਨੂਪਲੇਟ ਕਰੂਗੀ ਸਰਕਾਰ, ਕਿਉਂਕਿ ਹਰਜੋਤ ਬੈਂਸ ਦਾ ਦਿੱਲੀ ਮਾਡਲ ਅਸੀਂ ਅੱਜ ਉਹਦਾ ਖੁਲਾਸਾ ਕਰ ਦਿੱਤਾ ਵਾ, ਉਹਨੂੰ ਐ ਨੰਗਾ ਕਰ ਦਿੱਤਾ ਰੱਖ ਕੇ ਕਿ ਕਿਹੜਾ ਦਿੱਲੀ ਮਾਡਲ ਆ। ਇਦਾਂ ਇਹ ਪੇਪਰ ਦਿਵਾਉਂਦੇ ਨੇ ਆਪਣੇ ਚਹੇਤਿਆਂ ਦੇ, ਆਪਣੀ ਘਰ ਵਾਲੀਆਂ ਦੇ, ਆਪਣੇ MLAਆਂ ਦੇ, ਤਾਂ ਕਿ ਘਰ ਵਾਲੀ 12ਵੀਂ ਪੜ੍ਹ ਜਾਏ, ਸਰਕਾਰੀ ਨੌਕਰੀ ਮਿਲ ਜਾਵੇ। MLA ਇਸੇ ਹੀ ਕੇਜਰੀਵਾਲ ਦੇ ਸਰਕਾਰ ਵਿੱਚ ਪਹਿਲਾਂ 12ਵੀਂ ਕਰਾ ਦਿਓ, ਮੁੜ ਕੇ BA ਕਰਾ ਦਿੰਦੇ ਆ, ਤੇ ਮੁੜ ਕੇ PhD ਕਰਾ ਦਿੰਦੇ, ਤੇ ਮੁੜ ਕੇ MLA ਦਾ ਬਣਨਾ ਨਹੀਂ, ਮੁੜ ਕੇ ਪ੍ਰੋਫੈਸਰ ਬਣਾ ਦੇਣਗੇ। ਇਦਾਂ ਦੀ ਕੋਈ ਇਹਨਾਂ ਦੀ ਪਲੈਨਿੰਗ ਹੋਊਗੀ। ਦੋਨਾਂ ਨੇ ਆਪਣੇ ਨੰਬਰ ਭਰੇ ਹੋਏ ਨੇ। ਔਰ ਇਹ ਜਿਹੜਾ ਸਰਦਾਰ ਹੈਗਾ ਵਾ, ਉਹ ਮੈਂ ਤੁਹਾਨੂੰ ਅੱਛੀ ਤਰ੍ਹਾਂ ਦਿਖਾਤਾ। ਸਾਡਾ ਕੰਮ ਵਿਸਲ ਬਲੋਅਰਸ ਦਾ ਇੰਨਾ ਸੀਗਾ ਕਿ ਅਸੀਂ ਇੱਕ ਸਰਕਾਰੀ ਸੈਂਟਰ ਵਿੱਚ ਬਕਾਇਦਾ ਵਿਦ ਪ੍ਰੂਫ ਜਿਹੜਾ MLA ਨੇ ਭਰੇ ਨੇ, ਰੋਲ ਨੰਬਰ ਭਰਿਆ ਵਾ, 12ਵੀਂ ਦੇ ਇਮਤਿਹਾਨ ਦੇਣ ਵਾਸਤੇ ਸੈਂਟਰ ਚੁਣਿਆ ਗਿਆ। ਇੱਕ ਪਹਿਲਾਂ ਇੱਕ ਸਕੂਲ ਮਹਿਤੇ ਦੇ ਲਾਗੇ, ਉੱਥੇ ਐਡਮਿਸ਼ਨ ਕਰਾਈ ਆ। ਇਹ ਪੂਰੀ ਇੱਕ ਕਨਸਪੀਰੇਸੀ, ਪੂਰੇ ਜਾਲ ਦੇ ਤਹਿਤ ਇਹ ਸਾਰਾ ਕੰਮ ਘਟਨਾਕ੍ਰਮ ਵਾਪਰਿਆ ਵਾ। ਔਰ ਹੁਣ ਉਹ ਅੰਦਰ ਫਲਾਈਂਗ ਸਕੁਆਡ, ਸਰਕਾਰੀ ਤੰਤਰ, DO ਵੀ ਇਹਨਾਂ ਦਾ, ਸਰਕਾਰ ਵੀ ਇਹਨਾਂ ਦੀ, ਐਜੂਕੇਸ਼ਨ ਮਿਨਿਸਟਰ ਵੀ ਇਹਨਾਂ ਦਾ, MLA ਵੀ ਇਹਨਾਂ ਦਾ। ਇਹ ਹੁਣ ਜੋ ਮਰਜ਼ੀ ਦਿਖਾਈ ਜਾਣ, ਪਰ ਤੁਹਾਨੂੰ ਮੈਂ ਇੱਕ ਵਾਰੀ ਇਹਨਾਂ ਦਾ ਪਰਦਾਫਾਸ਼ ਕਰਨਾ ਸੀਗਾ, ਇਹਨਾਂ ਦਾ ਚਿਹਰਾ ਬੇਨਕਾਬ ਕਰਨਾ ਸੀਗਾ। ਆਹ ਫਰਜੀ ਜਿਹੜੇ ਰੋਜ਼ ਮਾਰਦੇ ਨੇ ਛਾਲਾਂ ਬੋਕਰ ਵਾਲੇ ਕਿ ਸਾਡਾ ਦਿੱਲੀ ਮਾਡਲ ਹੈ, ਦਿੱਲੀ ਮਾਡਲ, ਬਸ ਉਹਦਾ ਪਰਦਾਫਾਸ਼ ਕਰਨਾ ਸੀਗਾ। ਹੁਣ ਦੇਖਦੇ ਆ ਕਿ ਹਰਜੋਤ ਬੈਂਸ ਜਿਹੜਾ ਨਿੱਕੀ ਨਿੱਕੀ ਗੱਲ ਦੇ ਉੱਤੇ ਟੋਕਦਾ ਦੂਜਿਆਂ ਨੂੰ ਵਿਧਾਨ ਸਭਾ ਦੇ ਵਿੱਚ, ਕਿਆ ਤੁਸੀਂ ਮਾਫੀ ਮੰਗੋ ਜੀ, ਤੁਸੀਂ ਮਾਫੀ ਮੰਗੋ, ਕੀ ਉਹ ਲੋਕਾਂ ਦੇ ਸਾਹਮਣੇ ਆਣ ਕੇ ਤੱਥ ਪੇਸ਼ ਕਰੂਗਾ ਕਿ ਉਹਦੇ MLA ਨੇ ਰੋਲ ਨੰਬਰ ਕਿਉਂ ਲਿਆ, ਉਹਦੀ ਵਾਈਫ ਨੇ ਰੋਲ ਨੰਬਰ ਕਿਉਂ ਲਿਆ, ਕੀ ਉਹ ਪੇਪਰ ਇੱਥੇ ਦਿੱਤੇ ਕਿ ਨਹੀਂ ਦਿੱਤੇ, ਕੀ ਉਹਨਾਂ ਨੇ ਮੈਨੂਪਲੇਟ ਕੀਤਾ ਵਾ, ਕੀ ਉਹਨਾਂ ਨੇ ਫਲਾਈਂਗ ਸਕੁਆਡ, ਉਹਨਾਂ ਨੇ ਸਰਕਾਰੀ ਤੰਤਰ ਨੂੰ ਇਸਤੇਮਾਲ ਕਰਕੇ ਇੱਥੋਂ ਭਜਾਤਾ। ਕਿ ਇਹੀ ਜਿਹੜਾ ਹਰਪ੍ਰੀਤ ਸਿੰਘ ਜਿਹਦੀ ਫੋਟੋ ਦਿਖਾ ਰਿਹਾ ਤੁਹਾਨੂੰ ਮੈਂ, ਇਹੀ ਤਾਂ ਨਹੀਂ ਸੀ ਅੰਦਰ ਪ੍ਰੋਕਸੀ, ਇਹੀ ਤਾਂ ਨਹੀਂ ਅੰਦਰ ਪੇਪਰ ਦੇ ਕੇ ਨਿਕਲ ਰਿਹਾ। ਕਿਉਂਕਿ ਜਦੋਂ ਅਸੀਂ ਐਂਟਰ ਕਰ ਰਹੇ ਆ, ਜਦੋਂ ਫਲਾਈਂਗ ਸਕੁਆਡ ਚਲੀ ਗਈ ਆ, ਇਹ ਤੁਰੰਤ ਬਾਹਰ ਆ ਗਿਆ। ਇਹਦਾ ਮਤਲਬ देयर इज समथिंग एब्सोल्युटली wrong in this entire education system of ਪੰਜਾਬ। ਇਹੀ ਬਸ ਤੁਹਾਡੇ ਸਾਰਿਆਂ ਦੇ ਲੋਕਾਂ ਦੇ ਅੱਗੇ ਲੈ ਕੇ ਆਉਣਾ ਸੀ। ਅਸੀਂ ਕੋਈ ਲੜਾਈ ਨਹੀਂ ਕਰਨ ਆਏ। ਹੁਣ ਤੈਸ਼ ਚਾਉਂਦੇ ਫਿਰਦੇ ਨੇ, ਕਮਲੇ ਹੋਏ ਫਿਰਦੇ ਨੇ, ਬੁਖਲਾਇਆ ਬੰਦਾ ਲੜਦਾ ਹੁੰਦਾ। ਅਸੀਂ ਨਾਲ ਲੜਨਾ, ਸਿਰਫ ਤੁਹਾਨੂੰ ਦੱਸਣਾ ਸੀਗਾ ਕਿ ਆਹ ਬੋਕਰ ਪਾਰਟੀ ਦਾ ਦਿੱਲੀ ਦਾ ਮਾਡਲ ਤੁਸੀਂ ਦੇਖ ਲਿਆ। ਤੁਹਾਡਾ ਸਾਰਿਆਂ ਦਾ ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੰਦਰ ਨਹੀਂ ਜਾ ਸਕਦੇ। डिस्क्रिप्शन आई मुनीश, एग्जामिनेशन मुनीश डिस्क्रिप्शन आई नहीं, और कोई भी बंदा अंदर नहीं जा सकता। ਪੇਪਰ ਥੋੜਾ ਦੇ ਰਿਹਾ ਮੈਂ, ਤੁਸੀਂ ਚੈੱਕ अंदर की कर रहे हैं ਤੁਸੀਂ? ਚੈੱਕ ਕਰੋ ਸਰ। अंदर करने ਨਹੀਂ ਅੰਦਰੋਂ ਆਏ ਤੁਸੀਂ। ਦੋਸਤੋ ਇਸ ਤਰ੍ਹਾਂ ਵਾ, ਇਸ ਵੇਲੇ ਅਸੀਂ ਤੁਹਾਡੀ ਵੀਡੀਓ ਬਣੀ ਹੋਈ ਕਿਤੇ ਜਾਣਾ। ਦੋਸਤੋ ਇਸ ਵਕਤ ਅਸੀਂ ਮਾਤਾ ਗੰਗਾ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਬਾਬੇ ਬਕਾਲੇ ਵਿਖੇ ਖੜੇ ਹਾਂ ਜੀ। ਔਰ ਸਾਨੂੰ ਇਹ ਇਨਫੋਰਮੇਸ਼ਨ, ਪੁਖਤਾ ਇਨਫੋਰਮੇਸ਼ਨ, ਉਹ ਚਾਰਟ ਲਿਆਓ ਕਿੱਥੇ ਆ,
ਉਹ ਮੇਰਾ ਚਾਰਟ ਲੈ ਕੇ ਆਓ ਕਿੱਥੇ ਹੈ। ਇਸ ਸੈਂਟਰ ਦੇ ਅੰਦਰ ਜਿਹੜਾ ਸ਼ਹਿਰੀ ਕਲਸੀ ਹੈ ਐਮਐਲਏ ਬਟਾਲੇ ਦਾ, ਉਹ ਇੱਥੇ ਆਪਣੇ ਨਾਮ ਦੇ ਹੇਠ ਇੱਕ ਫਰਜ਼ੀ ਬੰਦੇ ਨੂੰ ਅੰਦਰ ਪੇਪਰ ਦਵਾ ਰਿਹਾ ਵਾ। ਅਸੀਂ ਅੰਦਰੋਂ ਫਲਾਈਂਗ ਸਕੁਆਡ ਬੁਲਾ ਲਈ ਆ, ਚੰਡੀਗੜ੍ਹ ਤੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਫਲਾਈਂਗ ਸਕੁਆਡ ਆ ਚੁੱਕੀ ਹੈ ਔਰ ਸਾਡੇ ਕੋਲ ਪੂਰੀ ਪੁਖਤਾ ਇਨਫੋਰਮੇਸ਼ਨ ਹੈ। ਤਾਈਓ ਅਸੀਂ ਇਹਨਾਂ ਨੂੰ ਰੋਕਿਆ, ਬਟਾਲੇ ਦੇ ਨਿਕਲੇ ਨੇ, ਅੰਦਰੋਂ ਆਏ ਨੇ। ਇਹ ਕਹਿੰਦੇ ਨੇ ਮੈਂ ਹਰਪ੍ਰੀਤ ਸਿੰਘ ਆ ਸਾਡੇ ਕੋਲ ਪੂਰੀ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪ੍ਰੋਪਰ ਇਨਫੋਰਮੇਸ਼ਨ ਹੈ, ਜਿਸ ਹਿਸਾਬ ਦੇ ਨਾਲ ਜਿਹੜਾ ਅਮਨ ਸ਼ੇਰ ਸਿੰਘ ਉਰਫ ਸ਼ਹਿਰੀ ਕਲਸੀ ਐਮਐਲਏ ਬਟਾਲਾ ਪੁੱਤਰ ਮਨੋਹਰ ਸਿੰਘ ਮਾਤਾ ਬਲਬੀਰ ਕੌਰ, ਇਹਦਾ ਰੋਲ ਨੰਬਰ ਅੱਜ ਦੇ ਸੈਂਟਰ ਅੰਗਰੇਜ਼ੀ ਦਾ ਟੈਸਟ ਹੈ ਇੱਥੇ 2023 7019 701797। ਮੈਂ ਦੁਬਾਰਾ ਰਿਪੀਟ ਕਰ ਦਿੰਦਾ 2023 701797। ਬਲਕਿ ਐਕਚੁਅਲੀ ਇਹਦੀ ਵਾਈਫ ਵੀ ਪੇਪਰ ਦੇ ਰਹੀ ਅੰਦਰ, ਕਿਉਂਕਿ ਉਹ ਲੇਡੀ ਆ ਲੜਕੀ ਆ, ਮੈਂ ਉਹਦੇ ਬਾਰੇ ਬਹੁਤ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਪਰ ਫਿਰ ਵੀ ਉਹਦਾ ਰੋਲ ਨੰਬਰ ਹੈਗਾ ਵਾ 2023 701786। ਰਾਜਵੀਰ ਕੌਰ ਡਾਟਰ ਆਫ ਮਨੋਹਰ ਸਿੰਘ, ਮਦਰ ਉਹਦੀ ਦਾ ਨਾਮ ਹੈਗਾ ਮਨਜੀਤ ਕੌਰ। ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਹੈ ਇਨਫੋਰਮੇਸ਼ਨ, ਇਹ ਰੋਲ ਨੰਬਰਸ ਉਹਨਾਂ ਨੂੰ ਇਸ਼ੂ ਹੋਏ ਨੇ, ਪਰੰਤੂ ਪੇਪਰ ਕੋਈ ਹੋਰ ਅੰਦਰ ਦੇ ਰਿਹਾ ਵਾ। ਇਹ ਬਹੁਤ ਵੱਡਾ ਇੱਕ ਡੇਂਜਰਸ ਇਸ਼ੂ ਆ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਜਿਹੜੀ ਆ ਉਹ ਪਹੁੰਚ ਚੁੱਕੀ ਆ। ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਉਹਦੀ ਜਿਹੜਾ ਨੇ ਚੈਕਿੰਗ ਕਰਨੀ ਉਹ ਅੰਦਰ ਜਾ ਚੁੱਕੇ ਆ। ਹੁਣ ਸਿਰਫ ਰੌਲਾ ਇਹ ਆ ਕਿ ਦੇਖਣਾ ਵਾ ਕਿ ਅਗਰ ਸ਼ਹਿਰੀ ਕਲਸੀ ਐਮਐਲਏ ਹੈਗਾ ਪੇਪਰ ਦੇ ਰਿਹਾ ਤੇ ਉਹ ਇੱਥੋਂ ਗੇਟ ਤੋਂ ਨਿਕਲੂਗਾ ਨਾ, ਅਸੀਂ ਰਵਾਂਗੇ ਇੱਥੇ। ਇੱਕ ਮਿੰਟ ਜੀ, ਇਸ ਵੇਲੇ ਸ਼ਹਿਰੀ ਕਲਸੀ ਜਿਹੜਾ ਵਾ ਉਹ ਬਟਾਲੇ ਦੇ ਐਮਐਲਏ ਫਲੈਟ ਨੰਬਰ 34 ਦੇ ਵਿੱਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਣ ਗਿਆ ਸੀਗਾ ਔਰ ਸੈਕਟਰ 4 ਦਾ ਐਮਐਲਏ ਐਮਐਲਏ ਗਿਆ ਹੋਇਆ ਅੰਦਰ ਟੀਮ ਗਈ ਆ, ਅੰਦਰ ਟੀਮ ਗਈ ਹੋਈ ਆ। ਇਹ ਡਿਸਟਰਬ ਕਰ ਰਹੇ ਦੈਟ ਮੀਨਸ ਇਨ ਇੰਟਰਸਟਡ ਪਾਰਟੀ। ਅਸਲ ਵਿੱਚ ਸ਼ਹਿਰੀ ਕਲਸੀ ਚੰਡੀਗੜ੍ਹ ਹੈ ਇਸ ਵੇਲੇ। ਹੁਣ ਦੇਖਣਾ ਹੈ ਕਿ ਸ਼ਹਿਰੀ ਕਲਸੀ ਦੀ ਜਗ੍ਹਾ ਤੇ ਕੌਣ ਪੇਪਰ ਦੇ ਰਿਹਾ, ਇਹਦੀ ਪੂਰੀ ਚੈਕਿੰਗ ਕਰਨ ਲਈ ਪਿਛਲੇ ਤਿੰਨ ਪੇਪਰ ਚੁੱਪ ਕਰੋ। ਪਿਛਲੇ 3 ਆ ਮੇਰਾ ਮਾਈਕ ਲੈ ਕੇ ਆਇਓ, ਤੁਸੀਂ ਕਰਦੇ ਚੈੱਕ। ਆ ਇੱਕ ਮੇਰਾ ਮਾਈਕ ਲੈ ਕੇ ਆਓ। ਇਹ ਪਿਛਲੇ 3 ਪੇਪਰ ਸ਼ਹਿਰੀ ਕਲਸੀ ਐਮਐਲਏ ਜਿਹੜਾ ਉਹ ਆਪਣੇ ਪ੍ਰੋਕਸੀ ਤੋਂ ਦਵਾ ਚੁੱਕਾ ਵਾ। ਤੇ ਚੌਥਾ ਪੇਪਰ ਅੰਗਰੇਜ਼ੀ ਦਾ ਚੱਲ ਰਿਹਾ ਵਾ। ਇਹ ਤੁਹਾਡਾ ਭਲੇਖਾ ਜੀ, ਚੈੱਕ ਕਰੋ ਸਰ। ਤੁਹਾਨੂੰ ਪਤਾ ਨਾ, ਚੈੱਕ ਕਰੋ ਸਰ, ਚੈੱਕ ਕਰੋ। ਨਹੀਂ ਤਾਂ ਤੁਹਾਨੂੰ ਪਤਾ ਵਾ ਨਾ। ਮੇਰੀ ਗੱਲ ਸੁਣੋ, ਤੁਸੀਂ ਸ਼ਹਿਰੀ ਕਲਸੀ ਦੇ ਕੀ ਲੱਗਦੇ ਹੋ ਦੱਸੋ ਮੈਨੂੰ। ਤੁਸੀਂ ਦੋਸਤੋ ਦੇ ਮੈਂ ਸਰ ਦੋਸਤ ਹਾਂ, ਤੁਹਾਨੂੰ ਪਤਾ ਨਾ। ਫਿਰ ਤੁਸੀਂ ਨਾ ਕੌਨਫੀਡੈਂਸ ਨਹੀਂ, ਕੌਨਫੀਡੈਂਸ ਨਾਲ ਕਹਿ ਰਹੇ ਹੋ। ਤੁਹਾਨੂੰ ਕਹਿ ਰਹੇ ਹੋ ਪੇਪਰ ਦੇ ਰਹੇ, ਮੈਂ ਆਪਣੀ ਗੱਲ ਕਹਿ ਰਿਹਾ ਸਰ। ਨਹੀਂ ਮੈਂ ਅੰਦਰ ਕਹਿ ਰਿਹਾ, ਅੰਦਰ ਕੌਣ ਬੈਠਾ? ਸਰ ਮੇਰੀ ਗੱਲ ਮੈਂ ਉਲਝਣਾ ਨਹੀਂ ਚਾਹੁੰਦਾ। ਇਸ਼ੂ ਬਹੁਤ ਵੱਡਾ ਜੀ, ਇਸ਼ੂ ਬਹੁਤ ਵੱਡਾ ਵਾ ਕਿ ਆਹ ਸਕੂਲ ਆ 12ਵੀਂ ਦਾ ਪੇਪਰ ਓਪਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਉੱਥੇ ਸ਼ਹਿਰੀ ਕਲਸੀ ਦਾ ਅੰਦਰ ਪ੍ਰੋਕਸੀ ਫਰਜ਼ੀ ਬੰਦਾ ਬੈਠਾ ਤਾਂ ਉਹਦੀ ਵਾਈਫ ਦਾ ਵੀ ਕੋਈ ਨਾ ਕੋਈ। ਲੇਕਿਨ ਮਾਈਕ ਲਾਓ ਇੱਕ ਵਾਰੀ ਮਨੀਸ਼ ਆਪਣਾ ਲੱਗਿਆ ਟਾਈਟਲ, ਹਾਂ ਦੁਬਾਰਾ ਲੈ ਲਾ ਟਾਈਟਲ ਲਾ ਉਹਦੇ ਤੇ ਜਾ ਕੇ। ਜਸਟ ਹੋਲਡ ਔਨ, ਕੋਈ ਗੱਲ ਨਹੀਂ। ਗੋ ਟੂ ਦਾ ਮੈਸੇਜ, ਉਹਨੂੰ ਕਰ ਲਾ, ਡਿਸਕ੍ਰਿਪਸ਼ਨ ਐਡ ਕਰ ਸਕਦਾ ਕਿ ਨਹੀਂ ਚਲਦੀ ਤੇ। ਆਲ ਰਾਈਟ ਦੋਸਤੋ, ਇੱਕ ਵਾਰ ਮੈਂ ਫਿਰ ਐਕਸਪਲੇਨ ਕਰਨਾ ਚਾਹੁੰਦਾ ਵਾਂ ਕਿ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈ, ਅਸੀਂ ਖੜੇ ਆ ਬਾਬਾ ਬਕਾਲਾ। ਇਸ ਜਿਹੜਾ ਸੈਂਟਰ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸੈਂਟਰ ਹੈ, ਇੱਥੇ ਇਮਤਿਹਾਨਾਂ ਦਾ 12ਵੀਂ ਦੇ ਇਮਤਿਹਾਨ ਹੋ ਰਹੇ ਨੇ। ਓਪਨ ਜਿਹੜਾ ਇਮਤਿਹਾਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ, ਉਹਦੇ ਵਿੱਚ ਸ਼ਹਿਰੀ ਕਲਸੀ ਜਿਹੜਾ ਐਮਐਲਏ ਬਟਾਲਾ ਵਾ, ਉਹਨੇ ਫਰਜ਼ੀ ਬੰਦਾ ਬਿਠਾਇਆ ਹੋਇਆ। 3 ਪੇਪਰ ਪਹਿਲਾਂ ਉਹ ਦੇ ਚੁੱਕਾ ਇਸੇ ਹੀ ਸੈਂਟਰ ਦੇ ਵਿੱਚ ਅੰਦਰ। ਉਹਦਾ ਰੋਲ ਨੰਬਰ ਅਗਰ ਤੁਸੀਂ ਦੇਖਣਾ ਚਾਹੁੰਦੇ ਫਿਰ ਦੁਬਾਰਾ ਬੜੇ ਬਰੀਕੀ ਦੇ ਨਾਲ ਦੇਖ ਲਓ। ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ, ਰੋਲ ਨੰਬਰ ਉਹਦਾ ਹੈਗਾ ਜੀ 2023 701 797। ਮਾਤਾ ਦਾ ਨਾਮ ਬਲਬੀਰ ਕੌਰ। ਵੈਸੇ ਉਹਦੀ ਵਾਈਫ ਵੀ ਪੇਪਰ ਅੰਦਰ ਪ੍ਰੋਕਸੀ ਮੇਰੇ ਖਿਆਲ ਦੇ ਰਹੀ ਹੈਗੀ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਹੋਈ ਹੈ, ਉਹ ਵੀਡੀਓਗ੍ਰਾਫੀ ਕਰ ਰਹੇ ਨੇ। ਹੁਣ ਦੇਖਣਾ ਹੈ ਕਿ ਸਰਕਾਰ ਕਹਿੰਦੀ ਨਾ ਦਿੱਲੀ ਮਾਡਲ ਐਜੂਕੇਸ਼ਨ ਦਾ, ਦਿੱਲੀ ਮਾਡਲ ਅੱਜ ਦਿੱਲੀ ਮਾਡਲ ਹੀ ਦਿਖਾਉਣ ਆਏ ਆ ਤੁਹਾਨੂੰ। ਤੇ ਅਸੀਂ ਇੰਤਜ਼ਾਰ ਕਰਾਂਗੇ ਕਿ ਅਗਰ ਸ਼ਹਿਰੀ ਕਲਸੀ ਇੱਥੇ ਰੋਲ ਨੰਬਰ ਹੈਗਾ ਵਾ, ਅੰਗਰੇਜ਼ੀ ਦਾ ਪੇਪਰ ਆ, ਉਹ ਤੇ ਉਹਦੀ ਵਾਈਫ ਅੰਦਰ ਹੋਣਗੇ ਤੇ ਫਿਰ ਬਾਹਰ ਵੀ ਆਉਣਗੇ। ਪਰੰਤੂ ਸ਼ਹਿਰੀ ਕਲਸੀ ਇਸ ਵਕਤ ਹੈਗਾ ਵਾ ਚੰਡੀਗੜ੍ਹ ਦੇ ਐਮਐਲਏ ਫਲੈਟ ਨੰਬਰ 34 'ਚ ਬੈਠਾ ਵਾ।
ਕੁਝ ਮਿਨਿਸਟਰਸ ਨੂੰ ਮਿਲਿਆ ਉੱਥੇ ਜਾ ਕੇ ਔਰ ਉੱਥੇ ਕੰਮਕਾਰ ਕਰਕੇ ਉਹ ਐਮਐਲਏ ਫਲੈਟ 34 ਸੈਕਟਰ 4 ਚੰਡੀਗੜ੍ਹ ਵਿੱਚ ਇਸ ਵੇਲੇ ਉੱਥੇ ਉਹਦੀ ਜਗ੍ਹਾ ਦੇ ਉੱਤੇ ਕੋਈ ਅੰਦਰ ਪ੍ਰੋਕਸੀ, ਉਹਦੀ ਵਾਈਫ ਦਾ ਨਾਮ ਹੈਗਾ ਰਾਜਵੀਰ ਕੌਰ, ਉਹਦਾ ਰੋਲ ਨੰਬਰ ਹੈਗਾ 2023701786, ਉਹਦਾ ਵੀ ਪਿਤਾ ਦਾ ਨਾਮ ਮਨੋਹਰ ਸਿੰਘ ਹੈ, ਮਾਤਾ ਦਾ ਨਾਮ ਮਨਜੀਤ ਕੌਰ ਹੈ। ਇਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਨ ਤੋਂ ਬਾਅਦ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਜਿਹੜੇ ਚੇਅਰਪਰਸਨ ਨੇ ਮੈਡਮ ਬੇਦੀ, ਪਹਿਲਾਂ ਉਹਨਾਂ ਨੂੰ ਈਮੇਲ ਕੀਤੀ, ਪਹਿਲਾਂ ਸਾਰੀ ਇਨਫੋਰਮੇਸ਼ਨ ਇਕੱਠੀ ਕੀਤੀ, ਉਹਨਾਂ ਨੂੰ ਈਮੇਲ ਕੀਤੀ, ਉਸ ਤੋਂ ਬਾਅਦ ਉਹਨਾਂ ਨੂੰ ਸ਼ਿਕਾਇਤ ਕਰਕੇ ਇੱਕ ਫਲਾਈਂਗ ਸਕੁਆਡ 3 ਮੈਂਬਰਸ ਦੀ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਆ। ਹੁਣ ਸਿਰਫ ਦੇਖਣਾ ਹੈ ਕਿ ਫਲਾਈਂਗ ਸਕੁਆਡ ਪੰਜਾਬ ਸਰਕਾਰ ਦੀ ਜਿਹੜੇ ਨਕਲ ਮਾਰਦੇ ਨੇ, ਫਰਜ਼ੀਵਾੜਾ ਕਰਦੇ ਨੇ, ਝੂਠੇ ਨੇ, ਅਖੌਤੀ ਦਿੱਲੀ ਮਾਡਲ ਪੇਸ਼ ਕਰਦੇ ਨੇ। ਹੁਣ ਦੇਖਣਾ ਇਹ ਆ ਕਿ ਅੱਜ ਇਹਨਾਂ ਦਾ ਦਿੱਲੀ ਮਾਡਲ ਕਿੱਥੇ ਸਾਬਤ ਹੁੰਦਾ ਵਾ। ਥੋੜਾ ਇੰਤਜ਼ਾਰ ਮੈਂ ਸਭ ਨੂੰ ਕਹੂੰਗਾ, ਵਰਲਡ ਵਾਈਡ ਜਿੰਨੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਫੇਸਬੁੱਕ ਲਾਈਵ ਦੇ ਉੱਤੇ, ਕਿਰਪਾ ਕਰਕੇ ਜੁੜੇ ਰਹਿਣਾ। ਇੰਪੋਰਟੈਂਟ ਮਸਲਾ ਵਾ, 3:30 ਦਾ ਟਾਈਮ ਹੈ, ਬੜਾ ਸੋਚ ਵਿਚਾਰ ਕੇ ਅਸੀਂ ਅੰਦਰ ਸਾਰਾ ਚੈਕਿੰਗ ਕਰਵਾਈ ਆ। ਅੰਦਰ ਫਲਾਈਂਗ ਸਕੁਆਡ ਜਿਹੜੀ ਅੰਦਰ ਗਈ ਹੋਈ ਆ, ਹੁਣ ਪਤਾ ਲੱਗ ਜਾਏਗਾ ਫਲਾਈਂਗ ਸਕੁਆਡ ਜਦੋਂ ਬਾਹਰ ਆਉਂਦੀ ਆ। ਕੁਝ ਬੰਦੇ ਇੱਥੇ ਵਿਗਨ ਪਾਉਣ ਵਾਸਤੇ ਆਏ ਸੀਗੇ, ਸ਼ਹਿਰੀ ਅੰਦਰੋਂ ਨਿਕਲੇ ਨੇ। ਆ ਜਿਹੜਾ ਬੰਦਾ ਇੱਕ ਸਰਦਾਰ ਜੀ ਮੇਰੇ ਨਾਲ ਤੁਹਾਡੇ ਇਸ ਪਿੱਛੇ ਜਾਊਗਾ ਸਕਰੀਨ ਤੇ ਆ, ਇਹ ਹਰਪ੍ਰੀਤ ਸਿੰਘ ਆ। ਇਹ ਬੜਾ ਤਰਲੋ ਮੱਛੀ ਹੋ ਰਿਹਾ ਵਾ ਕਿ ਚੈਕਿੰਗ ਕਰਾ ਲਓ, ਅੰਦਰ ਕੋਈ ਨਹੀਂਗਾ। ਇਹਦਾ ਮਤਲਬ ਕੁਛ ਨਾ ਕੁਛ ਦਾਲ ਵਿੱਚ ਕਾਲਾ ਵਾ। ਆ ਸਾਰੇ ਅਸੀਂ ਇੱਥੇ ਇਸ ਵਕਤ ਗੇਟ ਦੇ ਉੱਤੇ ਤਾਇਨਾਤ ਆ ਔਰ ਮੈਂ ਵੀ ਕੈਨ ਡੂ ਲਾਈਵ ਅਗੇਨ ਦੈਨ ਸਡਨਲੀ ਸ਼ੁੱਡ ਵੀ ਡੂ ਦੈਟ। ਉਸੇ ਹੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਜ਼ ਹਾਈ ਸਕੂਲ ਜਿਹੜਾ ਕਿ +2 ਦਾ ਐਗਜ਼ਾਮੀਨੇਸ਼ਨ ਸੈਂਟਰ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ, ਆ ਮੇਰੇ ਕੋਲ 2 ਰੋਲ ਨੰਬਰਸ ਨੇ ਔਰ ਇਹਨਾਂ ਦੋਨਾਂ ਰੋਲ ਨੰਬਰਸ ਨੂੰ ਮੈਂ ਪਹਿਲਾਂ ਰਿਪੀਟ ਕਰਤਾ। ਇੱਕ ਸ਼ਹਿਰੀ ਕਲਸੀ ਐਮਐਲਏ ਬਟਾਲੇ ਦਾ ਰੋਲ ਨੰਬਰ ਹੈ, ਥੱਲੜੇ ਪਾਸੇ ਇੱਥੇ ਜੀ ਆ ਦੇਖ ਲਓ ਤੁਸੀਂ, ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ, ਸ਼ਾਇਦ ਮਦਰ ਦਾ ਨਾਮ ਵੀ ਆ, ਤੇ ਇੱਕ ਉਹਦੀ ਵਾਈਫ ਦਾ ਨਾਮ ਹੈਗਾ ਇੱਥੇ ਰਾਜਵੀਰ ਕੌਰ। ਇਹ ਦੋਨੋਂ ਰੋਲ ਨੰਬਰਸ ਦੇ ਅੱਜ ਅੰਗਰੇਜ਼ੀ ਦਾ ਪੇਪਰ ਆ। ਇਹ ਅੰਦਰ ਇੱਥੇ ਇਹ ਸੈਂਟਰ ਵਿੱਚ ਇਮਤਿਹਾਨ ਚੱਲ ਰਿਹਾ। ਇੱਥੇ ਇੱਕ ਅਸੀਂ ਫੜਿਆ ਹੁਣੇ ਸੱਜਣ ਚਲੇ ਗਏ, ਉਹ ਪਰੇ ਖੜੇ ਨੇ ਪਿੱਛੇ, ਇਹਦਾ ਨਾਮ ਹੈਗਾ ਵਾ ਹਰਪ੍ਰੀਤ ਸਿੰਘ। ਇਹ ਜੈਤੋ ਸਰਜਾ ਜਿਹੜਾ ਪਿੰਡ ਹੈ ਉੱਥੋਂ ਦਾ ਸ਼ਾਇਦ ਸਰਕਾਰੀ ਟੀਚਰ ਆ, ਸਰਕਾਰੀ ਟੀਚਰ। ਇਹ ਆਪਣੇ ਮੂੰਹੋਂ ਸਵੀਕਾਰ ਕਰਦਾ ਕਿ ਐਮਐਲਏ ਸਾਹਿਬ ਦੇ ਘਰ ਵਾਲੀ ਅੰਦਰ ਪੇਪਰ ਦੇ ਰਹੀ ਆ ਜੀ, ਅਸੀਂ ਉਹਨਾਂ ਨੂੰ ਪੇਪਰ ਦਿਵਾਉਣਾ ਹੈ। ਸਕੂਲ ਦੇ ਅੰਦਰ ਕੈਂਪਸ ਤੇ ਖੜਿਆ, ਦੇਖੋ ਪਿੱਛੇ ਉਹ ਦੇਖ ਲਓ, ਉਹ ਸਕੂਲ ਦੇ ਅੰਦਰ ਗੱਡੀਆਂ ਇਹਨਾਂ ਦੇ ਅੰਦਰ ਖੜੀਆਂ ਵਾ। ਆ ਵੀ ਸਰਦਾਰ ਸਾਹਿਬ ਨਾਲ ਹੀ ਆ, ਸਰਦਾਰ ਸਾਹਿਬ ਵੀ ਨਾਲ ਹੀ ਆ, ਇਧਰ ਆ। ਇਹ ਸਾਰੇ ਸਕੂਲ ਦੇ ਅੰਦਰ ਖੜੇ ਨੇ ਔਰ ਆਪਣੇ ਮੂੰਹੋਂ ਮੰਨਿਆ ਇਹਨਾਂ ਨੇ ਕਿ ਅਸੀਂ ਐਮਐਲਏ ਸਾਹਿਬ ਸ਼ਹਿਰੀ ਕਲਸੀ ਦੀ ਘਰ ਵਾਲੀ ਨੂੰ ਪੇਪਰ ਦਿਵਾਉਣਾ। ਸਾਰਾ ਸਟਾਫ ਆਪਣੀ ਮਰਜ਼ੀ ਨਾਲ ਲਵਾਇਆ ਹੋਊਗਾ, ਸਾਰਾ ਐਜੂਕੇਸ਼ਨ ਡਿਪਾਰਟਮੈਂਟ ਮੈਨੂਪਲੇਟ ਹੋਇਆ ਹੋਊਗਾ ਔਰ ਇਹਦੇ ਪਿੱਛੇ, ਇਹ ਸਾਜ਼ਿਸ਼ ਦੇ ਪਿੱਛੇ ਹਰਜੋਤ ਸਿੰਘ ਬੈਂਸ ਦਾ ਹੱਥ ਆ, ਐਜੂਕੇਸ਼ਨ ਮਿਨਿਸਟਰ ਦਾ ਹੱਥ ਆ, ਜਿਹੜਾ ਕਹਿੰਦਾ ਦਿੱਲੀ ਮਾਡਲ ਆ ਨਕਲ ਦਾ ਤੇ ਫਰਜ਼ੀਵਾੜੇ ਦਾ ਮਾਡਲ ਦਿੱਲੀ ਦਾ ਸਾਡਾ ਇੱਥੇ ਅੰਦਰ ਚੱਲ ਰਿਹਾ। ਔਰ ਇਹਨਾਂ ਨੇ ਹੁਣ ਇਹ ਤੋਂ, ਕਿਉਂਕਿ ਸਰਕਾਰ ਇਹਨਾਂ ਦੀ ਆ, ਸਟਾਫ ਇਹਨਾਂ ਦਾ ਵਾ, ਜਿਹੜੇ ਸਰਕਾਰੀ ਟੀਚਰ ਆ ਉਹ ਕਹਿੰਦਾ ਇੱਕ ਵਾਰੀ ਫੇਰ ਦਿਖਾਈ ਖੜਾ, ਜਿਹੜਾ ਐਡਾ ਵੱਡਾ ਢੀਠ ਆਦਮੀ ਆ, ਜਿਹੜਾ ਕਹਿੰਦਾ ਮੈਂ ਖੜਾ ਅੰਦਰ ਤੇ ਮੈਂ ਪੇਪਰ ਦਿਵਾਉਣਾ। ਤੁਸੀਂ ਪੇਪਰ ਦਿਵਾਉਣ ਆਏ ਉਹਦੀ ਵਾਈਫ ਨੂੰ? ਨਹੀਂ ਪਹਿਲਾਂ ਤੂੰ ਕਿਹਾ ਪੇਪਰ ਦਿਵਾਉਣ ਆਏ ਆ, ਗੱਡੀ ਦੇ ਨਾਲ ਹੀ ਨਹੀਂ ਨਾਲ ਲੈ ਕੇ ਉਹਦੀ ਵਾਈਫ ਦਾ ਤੁਸੀਂ ਕੀ ਲੱਗਦੇ ਹੋ? ਤੁਸੀਂ ਵੀਡੀਓ ਜੋ ਮਰਜ਼ੀ ਬਣਾਏ, ਤੁਸੀਂ ਉਹਦੀ ਵਾਈਫ ਕੀ ਲੱਗਦੇ ਹੋ? ਤੁਸੀਂ ਉਹਦੀ ਵਾਈਫ ਦੇ ਕੀ ਲੱਗਦੇ ਹੋ? ਅਸੀਂ ਮੈਂ ਡਰਾਈਵਰ ਹੈ, ਡਰਾਈਵਰ ਨਹੀਂ ਆ ਕਰੀ ਜਿਹੜਾ ਡਰਾਈਵਰ, ਹੁਣ ਡਰਾਈਵਰ ਨਿਕਾ। ਪਹਿਲਾਂ ਮੈਂ ਕਹਿੰਦਾ ਉਹਨਾਂ ਦੇ ਨਾਲ ਆ, ਫੇਰ ਕਹਿੰਦਾ ਮੈਂ ਡਰਾਈਵਰ ਆ। ਇਹ ਅਸਲ ਸਰਕਾਰੀ ਟੀਚਰ ਆ। ਲੈ ਹਰਜੋਤ ਸਿੰਘ ਬੈਂਸ, ਜੇ ਤੇਰੇ ਚ ਜਾਨ ਆ, ਵਾਟ ਇਜ਼ ਦਿਸ ਗਵਰਨਮੈਂਟ ਟੀਚਰ ਡੂਇੰਗ ਵਿਦ ਇਨ ਦ ਸਕੂਲ ਪ੍ਰੈਮਿਸਿਸ? ਗੱਡੀ ਅੰਦਰ ਲੱਗੀ ਹੋਈ ਆ ਐਮਐਲਏ ਦੀ ਵਾਈਫ ਨੂੰ। ਇਹਦਾ ਮਤਲਬ ਹੈ ਕਿ ਐਮਐਲਏ ਦੀ ਵਾਈਫ ਨੂੰ ਪੇਪਰ ਦਿਵਾਉਣ ਲਈ ਪੂਰਾ ਫੈਸਿਲਿਟੀ। ਆ ਵੀ ਇੱਕ ਟੀਚਰ ਆ, ਨਾਲ ਹੀ ਆਏ ਇੱਧਰ। ਤੁਹਾਡਾ ਨਾਂ ਕੀ ਸਰਦਾਰ ਸਾਹਿਬ, ਦੱਸੋ ਜਰਾ, ਬੋਲੋ। ਨਵਦੀਪ ਸਿੰਘ ਆ। ਨਵਦੀਪ ਸਿੰਘ, ਕਿੱਥੇ ਪੜਾਉਨੇ ਤੁਸੀਂ? ਸਰ ਮੈਂ ਪ੍ਰਾਈਵੇਟ ਹੀ ਆ, ਮੈਂ ਉੱਥੇ ਕਿੱਥੇ ਪੜਾਉਨੇ? ਪ੍ਰਾਈਵੇਟ ਬੋਲੋ। ਸਰ ਮੈਂ ਬਟਾਲੇ ਹੀ ਆ ਜੀ। ਬਟਾਲੇ, ਇਹ ਬਟਾਲੇ ਪ੍ਰਾਈਵੇਟ ਸਕੂਲ ਦਾ ਟੀਚਰ ਆ ਔਰ ਅੰਦਰੋਂ ਨਿਕਲਿਆ। ਹੁਣ ਜੇ ਇਹਨਾਂ ਨੇ ਜਿਹੜਾ ਪ੍ਰੋਕਸੀ ਬੰਦਾ ਅਗਰ ਭਜਾਇਆ, ਇਹਦਾ ਮਤਲਬ ਇਹ ਸਾਰੇ ਜ਼ਿੰਮੇਵਾਰ ਨੇ, ਸਰਕਾਰ ਜ਼ਿੰਮੇਵਾਰ ਆ, ਸਰਕਾਰ ਨਾਲ ਆ, ਐਜੂਕੇਸ਼ਨ ਡਿਪਾਰਟਮੈਂਟ ਨਾਲ ਆ, ਫਲਾਈਂਗ ਸਕੁਆਡ ਅੰਦਰ ਭੇਜੀ ਹੋਈ ਆ। ਅਸੀਂ ਆਪਣੇ ਵੱਲੋਂ ਪੂਰਾ ਪ੍ਰੂਫ ਸਾਰੇ ਵੇਰਵਾ ਇਕੱਠਾ ਕਰਨ ਤੋਂ ਬਾਅਦ ਸਕੂਲ ਨੂੰ ਰੇਡ ਕੀਤਾ ਔਰ ਸਕੂਲ ਦੇ ਬਾਹਰ ਖੜੇ ਆ। ਅਸੀਂ ਸਕੂਲ ਦੇ ਪ੍ਰੈਮਿਸਿਸ ਅੰਦਰ ਨਹੀਂ ਗਏ ਬਿਕੋਜ਼ ਆਈ ਡੂ ਨਾਟ ਵਾਂਟ ਟੂ ਬ੍ਰੇਕ ਦ ਲਾਅ। ਆਹ ਲਾਅ ਬ੍ਰੇਕਰਸ ਖੜੇ ਨੇ, ਸਰਕਾਰੀ ਟੀਚਰ ਹੁੰਦਿਆਂ ਜੈਤੋ ਸਰਜਾ ਪਿੰਡ ਦੇ ਵਿੱਚ ਇੱਕ ਪ੍ਰਾਈਵੇਟ ਟੀਚਰ ਸਕੂਲ ਦਾ। ਇਹਦਾ ਇਹ ਇੱਥੇ ਕੀ ਕਰਦੇ ਨੇ ਪੁੱਛਿਆ ਜਾਵੇ ਇਹਨਾਂ ਨੂੰ। ਇਹ ਸਿਰਫ ਤੇ ਸਿਰਫ ਉਹ ਦੋਨਾਂ ਦੇ, ਸ਼ਹਿਰੀ ਕਲਸੀ 10ਵੀਂ ਪਾਸ ਆ, ਉਹਦਾ ਇਲੈਕਸ਼ਨ ਐਫੀਡੇਵਿਟ ਵੀ ਕੱਢ ਲਿਆ ਹੋਇਆ ਸੀ। ਸ਼ਹਿਰੀ ਕਲਸੀ ਇਸ ਵੇਲੇ ਚੰਡੀਗੜ੍ਹ ਆ। ਇਹਨਾਂ ਨੇ ਜਿਹੜਾ ਅੰਦਰ ਪ੍ਰੋਕਸੀ ਬਿਠਾਇਆ ਹੋਊਗਾ ਉਹਦੇ ਨਕਲ ਮਰਵਾਉਣ ਵਾਸਤੇ, ਉਹਨੂੰ ਇਹਨਾਂ ਨੇ ਜਾਂ ਤਾਂ ਹੁਣ ਮੈਨੂਪਲੇਟ ਕਰਨਗੇ ਜਾਂ ਉਹਨੂੰ ਭਜਾਉਣਗੇ ਜਾਂ ਕੋਈ ਵੱਡੀ ਗੱਲ ਨਹੀਂ। ਆ ਜਿਹੜਾ ਹਰਪ੍ਰੀਤ ਸਿੰਘ ਆ,
ਇਹੀ ਅੰਦਰੋਂ ਉੱਠ ਕੇ ਆ ਗਿਆ ਹੋਵੇ ਜਦੋਂ ਗਈ ਫਲਾਈਂਗ ਸਕੁਆਡ ਅੰਦਰ, ਉਹਨਾਂ ਨੇ ਜਦੋਂ ਇਸ਼ਾਰਾ ਕੀਤਾ ਹੋਣਾ ਇਹ ਭੱਜ ਗਿਆ ਹੋਣਾ ਬਾਹਰ, ਤੇ ਬਾਹਰ ਆਣ ਕੇ ਅਸੀਂ ਇਹਨੂੰ ਘੇਰ ਲਿਆ ਹੋਇਆ ਵਾ। ਹਰਪ੍ਰੀਤ ਸਿੰਘ ਜੈਤੋ ਸਰਜਾ ਦਾ ਜਿਹੜਾ ਸਰਕਾਰੀ ਟੀਚਰ, ਉਹਦਾ ਮਤਲਬ ਕੀ ਆ, ਇੱਕ ਐਜੂਕੇਸ਼ਨ ਡਿਪਾਰਟਮੈਂਟ ਦੇ ਸਰਕਾਰੀ ਸੈਂਟਰ ਦੇ ਅੰਦਰ ਜਿੱਥੇ ਇਮਤਿਹਾਨ ਹੋ ਰਹੇ ਨੇ 12ਵੀਂ ਜਮਾਤ ਦੇ ਬੱਚਿਆਂ ਦੇ 3 ਪੇਪਰ ਆਲਰੇਡੀ ਹੋ ਚੁੱਕੇ ਨੇ। ਹੁਣ ਸਰਕਾਰ ਜਿੰਨਾ ਮਰਜ਼ੀ ਝੂਠ ਬੋਲੀ ਜਾਵੇ, ਅਸਲ ਕਹਾਣੀ ਇਹ ਆ ਕਿ ਪ੍ਰੋਕਸੀ ਪੇਪਰਸ ਹੋ ਰਹੇ ਸੀਗੇ। ਇਹ ਸ਼ਹਿਰੀ ਦੀ ਵਾਈਫ ਅਤੇ ਐਮਐਲਏ ਸ਼ਹਿਰੀ ਨੂੰ 12ਵੀਂ ਜਮਾਤ ਪਾਸ ਕਰਾਉਣ ਵਾਸਤੇ ਇਹ ਸਾਰਾ ਡਰਾਮਾ ਰਚਿਆ ਗਿਆ ਵਾ। ਇਹ ਐਜੂਕੇਸ਼ਨ ਡਿਪਾਰਟਮੈਂਟ ਦੀ ਤੇ ਐਜੂਕੇਸ਼ਨ ਮਿਨਿਸਟਰ ਦੀ ਮਰਜ਼ੀ ਤੋਂ ਬਗੈਰ ਹਰਗਿਜ਼ ਨਹੀਂ ਹੋ ਸਕਦਾ। ਇਹ ਸਰਾਸਰ ਮਿਲੀਭੁਗਤ ਦੇ ਨਾਲ ਆ। ਅਸੀਂ ਆਪਣੇ ਇਲਜ਼ਾਮ ਤੇ ਕਾਇਮ ਆ। ਅਸੀਂ ਆ ਸਾਰਾ ਉਹਨਾਂ ਦਾ ਰੋਲ ਅਖੇ ਜੀ ਕਹਿੰਦੇ ਹੁਣ ਸ਼ੇਰੀ ਕਲਸੀ ਅੰਦਰ ਨਹੀਂਗਾ। ਮੈਂ ਪੁੱਛਣਾ ਚਾਹੁੰਦਾ ਜੇ ਸ਼ੇਰੀ ਕਲਸੀ ਅੰਦਰ ਨਹੀਂਗਾ ਤਾਂ ਉਹਨੇ ਅਪਲਾਈ ਕਾਹਦੇ ਲਈ ਕੀਤਾ ਇਮਤਿਹਾਨ ਲਈ? ਆ ਉਹਦਾ ਰੋਲ ਨੰਬਰ ਤੇ ਉਹਦਾ ਅਪਲਾਈ, ਉਹਦਾ ਨਾਮ ਕਿਉਂ ਆ ਰਿਹਾ ਇੱਥੇ? 3 ਪੇਪਰ ਕਿਹਨੇ ਦਿੱਤੇ ਨੇ ਮੈਨੂੰ ਪਤਾ ਨਹੀਂਗਾ। ਇਹਨਾਂ ਦੀ ਵਾਈਫ ਦਾ ਕੌਣ ਨੇ, ਉਹ ਕਿੱਥੋਂ ਆਏ ਨੇ? ਔਰ ਪਰਟੀਕੁਲਰਲੀ ਥੋੜਾ ਮੈਂ ਔਰਤਾਂ ਤੋਂ ਲੜਕੀਆਂ ਦੇ ਖਿਲਾਫ ਕਹਿਣ ਤੇ ਗੁਰੇਜ਼ ਵੀ ਕਰ ਰਿਹਾ, ਪਰ ਸ਼ੇਰੀ ਕਲਸੀ ਦੱਸੇ ਕਿ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਉਸਨੇ? ਆ ਰੋਲ ਨੰਬਰ ਦਿਖਾ ਦਿਓ ਇਹਨਾਂ ਨੂੰ। ਆ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਇਸਨੇ? ਅਕਸਰ ਕੁਛ ਤਾਂ ਕਾਰਨ ਹੋਊਗਾ। 10ਵੀਂ ਪਾਸ ਆ, 12ਵੀਂ ਕਰਨਾ ਚਾਹੁੰਦਾ ਹੋਣਾ, ਕਹਿੰਦਾ ਹੋਣਾ ਸਾਡੀ ਸਰਕਾਰ ਹੈ ਵਿੱਚੇ BA ਵੀ ਕਰ ਲੂੰਗਾ, ਫਿਰ ਸ਼ਾਇਦ ਮੈਂ PhD ਵੀ ਕਰ ਲੂੰਗਾ। ਤੇ ਆਪਣੀ ਘਰਵਾਲੀ ਨੂੰ 10ਵੀਂ ਪਾਸ ਸੀਗੀ, ਉਹਨੂੰ ਕਹਿੰਦਾ ਹੋਣਾ 12ਵੀਂ ਪੜ੍ਹਾ ਕੇ ਕੋਈ ਸਰਕਾਰੀ ਜੌਬ ਲੈ ਲੂੰਗਾ। ਇਹ ਸਾਰੀ ਕਹਾਣੀ ਇੱਥੇ ਫਰਜ਼ੀਵਾੜਾ ਚੱਲ ਰਿਹਾ। ਇੱਕ ਵਾਰ ਮੈਂ ਫਿਰ ਇੱਥੇ ਕੱਟਣ ਲੱਗਿਆ ਲਾਈਵ, ਪਰ ਅਸੀਂ ਕਹਿਣਾ ਚਾਹੁੰਦੇ ਆ ਕਿ ਸਰਾਸਰ ਇੱਥੇ ਅੰਦਰ ਫਰਜ਼ੀਵਾੜਾ ਚੱਲਿਆ ਵਾ, ਬੇਈਮਾਨੀ ਹੋਈ ਆ, ਠੱਗੀ ਠੋਰੀ ਹੋਈ ਆ, ਨਕਲੋ ਨਕਲੀ ਹੋਈ ਆ। ਜਿਹੜਾ ਕਹਿੰਦਾ ਹਰਜੋਤ ਬੈਂਸ ਕੇ ਦਿੱਲੀ ਮਾਡਲ, ਆ ਤੁਹਾਡਾ ਦਿੱਲੀ ਮਾਡਲ ਅਸੀਂ ਅੱਜ ਨੰਗਾ ਕਰ ਦਿੱਤਾ। ਬਾਬੇ ਬਕਾਲੇ ਦੇ ਮਾਤਾ ਗੰਗਾ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਵਿੱਚੋਂ ਹੁਣ ਭਾਵੇਂ ਤੁਸੀਂ ਸ਼ਹਿਰੀ ਨੂੰ ਲੁਕੋ ਲਓ, ਉਹਦਾ ਪ੍ਰੋਕਸੀ ਨੂੰ, ਉਹਦੇ ਫਰਜ਼ੀ ਬੰਦੇ ਨੂੰ, ਹੁਣ ਭਾਵੇਂ ਉਹਨੂੰ ਭਜਾ ਲਓ, ਭਾਵੇਂ ਉਹਨੂੰ ਬਚਾ ਲਓ। ਜੱਗ ਜ਼ਾਹਰ ਕਰ ਦਿੱਤੀ ਗੱਲ ਤੁਹਾਡੀ ਕਿ ਤੁਸੀਂ ਸਾਰੇ ਨਕਲਚੀ ਬੰਦੇ ਹੋ, ਫਰਾਡ ਬੰਦੇ ਹੋ, ਦੋਗਲੇ ਬੰਦੇ ਹੋ, ਔਰ ਤੁਸੀਂ ਐਡਾ ਪੇਪਰ ਦਵਾਉਂਦੇ ਹੋ। ਹੁਣ ਕੀ ਕ੍ਰੈਡੀਬਿਲਿਟੀ ਰਹੇਗੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ? ਦੱਸੋ ਮੈਨੂੰ ਜ਼ਰਾ। ਪ੍ਰੋਕਸੀ ਗੈਪ ਕਰਕੇ ਉਹਨੂੰ ਐਬਸੈਂਟ ਕਰ ਸਕਦੇ ਆ ਇਸ ਪ੍ਰੋਕਸੀ ਨੂੰ ਹੁਣ, ਕਿਉਂਕਿ ਸਰਕਾਰ ਹੁਣ ਜਾਗੀ ਹੋਣੀ ਜਦ ਤੱਕ ਅਸੀਂ ਸਾਰੀਆਂ ਗੱਲਾਂ ਕੀਤੀਆਂ, ਹੁਣ ਇਹ ਪ੍ਰੋਕਸੀ ਨੂੰ ਗੈਪ ਵੀ ਕਰ ਸਕਦੇ ਨੇ। ਅੰਡਰਸਟੂਡ ਆ, ਡਸਨਟ ਮੈਟਰ। ਪਰ ਅਸੀਂ ਇੱਕ ਗੱਲ ਸਾਬਤ ਕਰ ਦਿੱਤੀ ਆ, ਅਗਰ ਉਹ ਪ੍ਰੋਕਸੀ ਨਹੀਂ ਕੋਈ ਹੈ ਅੰਦਰ, ਤੇ ਫਿਰ ਸ਼ਹਿਰੀ ਕਲਸੀ ਨੇ ਰੋਲ ਨੰਬਰ ਕਾਹਦੇ ਲਈ ਲਿਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਇਮਤਿਹਾਨ ਦੇਣ ਵਾਸਤੇ? 12ਵੀਂ 2023701797। ਚਲੋ ਉਹਦੀ ਘਰ ਵਾਲੀ ਦਾ ਆਪਾਂ ਗੱਲ ਹੀ ਨਹੀਂ ਕਰਦੇ, ਛੱਡ ਦਿੰਨੇ ਆ। ਐਮਐਲਏ ਕਿੱਥੇ ਆ? ਜੇ ਰੋਲ ਨੰਬਰ ਲਿਆ ਤੇ ਇਮਤਿਹਾਨ ਦੇਣ ਵਾਸਤੇ ਲਿਆ ਨਾ, ਐਮਐਲਏ ਕਿੱਥੇ ਆ? ਐਮਐਲਏ ਬੈਠਾ ਚੰਡੀਗੜ੍ਹ ਸੈਕਟਰ, ਐਮਐਲਏ ਫਲੈਟ ਨੰਬਰ 34 ਸੈਕਟਰ 4 ਦੇ ਵਿੱਚ ਬੈਠਾ ਵਾ। ਆਪ ਦੋਸਤੋ, ਭੈਣੋ ਤੇ ਭਰਾਓ, ਤੁਹਾਡੇ ਬੱਚਿਆਂ ਨੂੰ ਕਿੱਥੋਂ ਜੌਬਸ ਮਿਲ ਜਾਣਗੇ ਦੱਸੋ ਜ਼ਰਾ। ਆ ਪਹਿਲਾਂ ਨਾਇਬ ਤਹਿਸੀਲਦਾਰਾਂ ਦੀ ਠੱਗੀ ਤੁਹਾਡੇ ਸਾਹਮਣੇ ਲੈ ਕੇ ਆਏ। ਜਿਹੜੇ ਪਟਵਾਰੀ ਫੇਲ ਹੋਏ ਉਹ ਨਾਇਬ ਤਹਿਸੀਲਦਾਰਾਂ ਵਿੱਚ ਟੌਪਰ, ਸਾਰਾ ਕੁਝ ਜਿਹੜਾ ਸਾਹਮਣੇ ਜੱਗ ਜ਼ਾਹਰ ਕਰ ਦਿੱਤਾ ਅਸੀਂ। ਉਸ ਤੋਂ ਬਾਅਦ ਜਿੰਨੇ ਇਮਤਿਹਾਨ ਹੋਏ ਟੈਟ ਪਾਸ ਟੀਚਰਸ ਦੇ, ਉਹਦੇ ਵਿੱਚ ਠੱਗੀ। ਆ ਹੁਣ ਤੁਹਾਨੂੰ ਦਿਖਾਤਾ ਵਾ ਕਿ ਸ਼ਹਿਰੀ ਕਲਸੀ ਰੋਲ ਨੰਬਰ ਲਿਆ ਹੋਇਆ ਵਾ, ਪਰੰਤੂ ਅਗਰ ਪੇਪਰ ਅੰਦਰ ਨਹੀਂ ਦੇ ਰਿਹਾ ਤੇ ਕਿਉਂ ਰੋਲ ਨੰਬਰ ਲਿਆ ਵਾ? ਤੇ ਜੇ ਦੇ ਰਿਹਾ ਵਾ ਤੇ ਪ੍ਰੋਕਸੀ ਭਜਾ ਰਹੇ ਨੇ, ਕਿਉਂਕਿ ਹੁਣ ਅਸੀਂ ਇਹ ਪ੍ਰੋਕਸੀ ਨੂੰ ਪਛਾਣ ਨਹੀਂ ਸਕਦੇ ਕਿ ਪ੍ਰੋਕਸੀ ਕੌਣ ਹੈ। ਬਟ ਦੇयर इज ਡੈਫੀਨਿਟਲੀ, ਔਰ 3 ਪੇਪਰ ਪਹਿਲਾਂ ਹੋ ਚੁੱਕੇ ਨੇ। ਹੁਣ ਦੇਖਣਾ ਹੋਊਗਾ ਕਿ ਹਰਜੋਤ ਬੈਂਸ ਦੇ ਵਿੱਚ ਕਿੰਨੀ ਕੁ ਜਾਨ ਆ। ਚੇਅਰਮੈਨ ਸਾਹਿਬ ਜਿਹੜੇ ਐਜੂਕੇਸ਼ਨ ਬੋਰਡ ਦੇ ਕਿੰਨੀ ਪਾਰਦਰਸ਼ਤਾ ਨਾਲ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਨੇ। ਉਹ 3 ਪੇਪਰ ਜੇ ਕਢਾਏ ਜਾਣ, ਉਹਨਾਂ ਦੇ ਸਿਗਨੇਚਰਸ ਕਿਹਦੇ ਨਾਲ ਨੇ? ਕੀ ਸ਼ਹਿਰੀ ਕਲਸੀ ਦੇ ਨਾਲ ਪੇਪਰ ਮਿਲਦੇ, ਸਿਗਨੇਚਰ ਮਿਲਦੇ ਨੇ? ਚੈੱਕ ਕਰਾਓ ਜੀ ਸਾਰਾ। ਉਹਦੀ ਰਾਈਟਿੰਗ ਤੁਸੀਂ ਚੈੱਕ ਕਰਾਓ ਕਿ ਉਹਦਾ ਇਹਦਾ ਮਤਲਬ ਤੁਸੀਂ ਪੱਕੇ ਕਰਾਏ ਆ। ਹਲੋ, ਇਹਦਾ ਜਿਹੜਾ ਰਵੱਈਆ ਆ ਨਾ, ਉਹ ਆਪਣੇ ਆਪ ਦੱਸਦਾ ਵਾ ਕਿ ਸ਼ਹਿਰੀ ਕਲਸੀ ਨੇ ਇੱਥੇ ਮੈਨੂਪੂਲੇਟ ਕੀਤਾ ਸਾਰਾ ਸਿਸਟਮ। ਸਭ ਕੁਝ ਮੈਨੂਪੂਲੇਟ ਹੋ ਸਕਦਾ। ਆਨਸਰ ਸ਼ੀਟਸ ਪਹਿਲਾਂ ਪ੍ਰੋਕਸੀ ਦੇਵੇ, ਬਾਅਦ ਚ ਆਨਸਰ ਸ਼ੀਟ ਦੇ ਉੱਤੇ ਸਿਗਨੇਚਰ ਜਿਹੜੇ ਨੇ ਉਹ ਲੈ ਲਵੇ, ਸ਼ਹਿਰੀ ਕਲਸੀ ਦੇ ਲੈ ਲੈਣ। ਸਭ ਕੁਝ ਠੱਗੀ ਠੋਰੀ ਹੋ ਸਕਦੀ ਆ। ਸੋ ਅਸੀਂ, ਸਾਡਾ ਕੰਮ ਸੀਗਾ ਦਿਖਾਉਣਾ, ਉਹਨੂੰ ਬੁਲਾ ਲਓ ਇੱਥੇ। ਆਹ ਲੜ ਰਹੇ ਨੇ ਹੁਣ, ਝੂਠੇ ਬੰਦੇ ਹਮੇਸ਼ਾ ਲੜਦੇ ਨੇ। ਇਹ ਚਾਹਣਗੇ ਲੜੀਏ, ਕੋਈ ਪੁਲਿਸ ਸੱਦੀਏ, ਕੋਈ ਕਾਰਵਾਈ ਕਰਾਈਏ, ਆਹੀ ਇਹਨਾਂ ਦੀ ਕਰਤੂਤ ਹੈ ਸਾਰਿਆਂ ਦੀ। ਲੇਕਿਨ ਮੇਰਾ ਜੋ ਫਰਜ਼ ਸੀਗਾ ਤੁਹਾਨੂੰ ਦੱਸਣਾ, ਇੱਥੇ ਅਸੀਂ ਲਾਈਵ ਬੰਦ ਕਰਦੇ, ਜੋ ਲੋੜ ਪਈ ਤੁਹਾਨੂੰ ਫਿਰ ਕਰਾਂਗੇ। ਇੱਕ ਵਾਰ ਸਾਡਾ ਫਿਰ ਜੁੰਡਾ ਫਰਜ਼ੀਵਾੜਾ, ਆਮ ਆਦਮੀ ਪਾਰਟੀ ਦਾ ਬੋਗਸ ਦਿੱਲੀ ਮਾਡਲ, ਬੇਨਕਾਬ ਜਿਹੜਾ ਸਕੂਲ ਹੈ ਸ਼੍ਰੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਸ ਹਾਈ ਸਕੂਲ, ਜਿੱਥੇ ਸ਼ਹਿਰੀ ਕਲਸੀ ਤੇ ਉਹਦੀ ਘਰਵਾਲੀ ਇੱਥੇ ਪੇਪਰ ਦੇ ਰਹੇ 12ਵੀਂ ਦਾ। 10ਵੀਂ ਪਾਸ ਸੀਗਾ ਸ਼ਹਿਰੀ, 12ਵੀਂ ਬਣ ਜਾਣਾ, ਫਿਰ ਇੱਥੇ ਵਿੱਚੇ ਕੇਜਰੀਵਾਲ ਦੇ ਹੁੰਦਿਆਂ BA ਕਰ ਜਾਣੀ, ਮੁੜ ਕੇ ਵਿੱਚੇ PhD ਕਰ ਜਾਣੀ, ਫਿਰ ਮੁੜ ਕੇ ਕਿਤੇ ਨਾ ਕਿਤੇ ਵੱਡਾ ਜੌਬ ਲੈ ਜਾਣਾ। ਐਮਐਲਏ ਤਾਂ ਇਹਨਾਂ ਨੇ ਬਣਨਾ ਨਹੀਂ ਮੁੜ ਕੇ ਅਗਲੀ ਵਾਰੀ, ਤੇ ਕਿਤੇ ਨਾ ਕਿਤੇ ਲੋਕਾਂ, ਔਰ ਆਪਣੀ ਵਾਈਫ ਨੂੰ ਵੀ ਜੌਬ ਦਿਵਾਉਣ ਦੀ ਕਾਰਨ ਉਹਨਾਂ ਨੇ। ਹੁਣ ਹੌਲੀ ਹੌਲੀ ਇਹਨਾਂ ਦੇ ਜਿਹੜੇ ਹੋਣਗੇ ਚੇਲੇ ਬਾਲ ਕੇ,
ਉਹ ਇੱਥੇ ਇਕੱਠੇ ਹੋਣਗੇ। ਫਰਾਡ ਮੈਂ ਉਜਾਗਰ ਕਰ ਦਿੱਤਾ ਐਂਡ ਆਈ ਵਿਲ ਸੀ ਯੂ ਨੈਕਸਟ ਇਨ ਦ ਲਾਈਵ ਇਫ ਨੀਡ ਬੀ, ਬਟ ਅਦਰਵਾਈਜ਼ ਹੁਣ ਜਿੰਨਾ ਮਰਜ਼ੀ ਭੱਜ ਲੈਣ, ਲੁਕ ਜਾਣ, ਭਜਾ ਲੈਣ, ਦੇ ਹੈਵ ਬੀਨ ਕੌਟ ਰੈਡ ਹੈਂਡਡ। ਥੈਂਕ ਯੂ। ਸੋ ਹੁਣ ਅਸੀਂ ਫਾਈਨਲੀ ਤੁਹਾਨੂੰ ਸਾਰੀ ਕਹਾਣੀ ਦੱਸਣਾ ਚਾਹੁੰਦੇ ਹਾਂ ਕਿ ਇਸ ਵਕਤ ਅਸੀਂ ਫਿਰ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਬਾਹਰ ਆ ਜਿਹੜਾ ਰੋਲ ਨੰਬਰਸ ਦਾ ਚਾਰਟ ਆ, ਇਸ ਵਿੱਚ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜਿਹੜਾ ਐਮਐਲਏ ਆ, ਉਹਨੇ ਆਪਣਾ ਰੋਲ ਨੰਬਰ ਭਰਿਆ 12ਵੀਂ ਦੇ ਓਪਨ ਵਿੱਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਪੇਪਰ ਦੇਣ ਵਾਸਤੇ। ਇੱਥੇ ਆ ਸੈਂਟਰ ਸੀਗਾ, ਚੌਥਾ ਪੇਪਰ ਹੈ ਅੰਗਰੇਜ਼ੀ ਦਾ, ਇੱਕ ਉਹਦੀ ਵਾਈਫ ਤੇ ਨੇ। ਵਾਈਫ ਦੀ ਗੱਲ ਆਪਾਂ ਛੱਡ ਦਿੰਨੇ ਆ। ਆ ਜਿਹੜਾ ਸਰਦਾਰ ਸਾਡੇ ਨਾਲ ਲਾਈਵ ਦੇ ਵਿੱਚ ਪਹਿਲਾਂ ਸਭ ਤੋਂ ਆ ਰਿਹਾ, ਅਗਰ ਤੁਸੀਂ ਦੇਖੋਗੇ, ਇਹਦਾ ਨਾਮ ਹਰਪ੍ਰੀਤ ਸਿੰਘ ਆ। ਇਹ ਪ੍ਰੋਬੇਬਲੀ ਸ਼ਹਿਰੀ ਕਲਸੀ ਦਾ ਹੈ, ਸਰਕਾਰੀ ਟੀਚਰ ਹੈ, ਜੈਤੋ ਸਰਜਾ ਪਿੰਡ 'ਚ ਪੜਾਉਂਦਾ। ਅੱਜ ਇਹਦੀ ਉੱਥੇ ਹਾਜ਼ਰੀ ਲੱਗੀ ਹੋਵੇਗੀ। ਇਹ ਜਿਹੜਾ ਇਹੀ ਉਲਝ ਰਿਹਾ ਸਾਰਿਆਂ ਦੇ ਨਾਲ। ਇਹ ਜਦੋਂ ਅਸੀਂ ਆਏ ਆ, ਜਦੋਂ ਫਲਾਈਂਗ ਸਕੁਆਡ ਅੰਦਰ ਵਾੜੀ ਆ, ਇਹ ਅੰਦਰੋਂ ਬਾਹਰ ਨਿਕਲਿਆ ਵਾ, ਇਹਦੀ ਗੱਡੀ ਅੰਦਰ ਖੜੀ ਆ। ਇਹਨੂੰ ਜਦੋਂ ਪੁੱਛਦੇ, ਕਦੀ ਕਹਿੰਦਾ ਮੈਂ ਐਮਐਲਏ ਸਾਹਿਬ ਦਾ ਡਰਾਈਵਰ ਆ, ਕਦੀ ਕਹਿੰਦਾ ਮੈਂ ਉਹਨਾਂ ਦੇ ਨਾਲ ਹੈਲਪਰ ਆ ਜੀ, ਕਦੀ ਮੈਂ ਉਹਦੀ ਵਾਈਫ ਦੇ ਨਾਲ ਆ। ਅਸਲ ਵਿੱਚ ਇਹ ਪੀਏ ਕੰਮ ਸਰਕਾਰੀ ਟੀਚਰ ਆ, ਜੈਤੋ ਸਰਜਾ ਪਿੰਡ ਵਿੱਚ, ਇੱਥੇ ਬਟਾਲੇ ਵਿੱਚ ਹੀ ਹੋਣਾ ਹੈ ਸਰਕਾਰੀ ਸਕੂਲ। ਔਰ ਇਹ ਸਾਰੀ ਮਿਲੀ ਭੁਗਤ ਦੇ ਨਾਲ ਪੇਪਰ ਦਿਵਾਉਣ ਆਏ ਨੇ ਪ੍ਰੋਕਸੀ। ਹੁਣ ਸਾਰਾ ਕੁਝ ਮੈਨੂਪਲੇਟ ਕਰੂਗੀ ਸਰਕਾਰ, ਕਿਉਂਕਿ ਹਰਜੋਤ ਬੈਂਸ ਦਾ ਦਿੱਲੀ ਮਾਡਲ ਅਸੀਂ ਅੱਜ ਉਹਦਾ ਖੁਲਾਸਾ ਕਰ ਦਿੱਤਾ ਵਾ, ਉਹਨੂੰ ਐ ਨੰਗਾ ਕਰ ਦਿੱਤਾ ਰੱਖ ਕੇ ਕਿ ਕਿਹੜਾ ਦਿੱਲੀ ਮਾਡਲ ਆ। ਇਦਾਂ ਇਹ ਪੇਪਰ ਦਿਵਾਉਂਦੇ ਨੇ ਆਪਣੇ ਚਹੇਤਿਆਂ ਦੇ, ਆਪਣੀ ਘਰ ਵਾਲੀਆਂ ਦੇ, ਆਪਣੇ ਐਮਐਲਏਆਂ ਦੇ, ਤਾਂ ਕਿ ਘਰ ਵਾਲੀ 12ਵੀਂ ਪੜ੍ਹ ਜਾਏ, ਸਰਕਾਰੀ ਨੌਕਰੀ ਮਿਲ ਜਾਵੇ। ਐਮਐਲਏ ਇਸੇ ਕੇਜਰੀਵਾਲ ਦੇ ਸਰਕਾਰ ਵਿੱਚ ਪਹਿਲਾਂ 12ਵੀਂ ਕਰਾ ਦਿਓ, ਮੁੜ ਕੇ ਬੀਏ ਕਰਾ ਦਿੰਦੇ ਆ, ਤੇ ਮੁੜ ਕੇ ਪੀਐਚਡੀ ਕਰਾ ਦਿੰਦੇ, ਤੇ ਮੁੜ ਕੇ ਐਮਐਲਏ ਦਾ ਬਣਨਾ ਨਹੀਂ, ਮੁੜ ਕੇ ਪ੍ਰੋਫੈਸਰ ਬਣਾ ਦੇਣਗੇ। ਇਦਾਂ ਦੀ ਕੋਈ ਇਹਨਾਂ ਦੀ ਪਲੈਨਿੰਗ ਹੋਊਗੀ। ਦੋਨਾਂ ਨੇ ਆਪਣੇ ਨੰਬਰ ਭਰੇ ਹੋਏ ਨੇ। ਔਰ ਇਹ ਜਿਹੜਾ ਸਰਦਾਰ ਹੈਗਾ ਵਾ, ਉਹ ਮੈਂ ਤੁਹਾਨੂੰ ਅੱਛੀ ਤਰ੍ਹਾਂ ਦਿਖਾਤਾ। ਸਾਡਾ ਕੰਮ ਵਿਸਲ ਬਲੋਅਰਸ ਦਾ ਇੰਨਾ ਸੀਗਾ ਕਿ ਅਸੀਂ ਇੱਕ ਸਰਕਾਰੀ ਸੈਂਟਰ ਵਿੱਚ ਬਕਾਇਦਾ ਵਿਦ ਪ੍ਰੂਫ ਜਿਹੜਾ ਐਮਐਲਏ ਨੇ ਭਰੇ ਨੇ, ਰੋਲ ਨੰਬਰ ਭਰਿਆ ਵਾ, 12ਵੀਂ ਦੇ ਇਮਤਿਹਾਨ ਦੇਣ ਵਾਸਤੇ ਸੈਂਟਰ ਚੁਣਿਆ ਗਿਆ। ਇੱਕ ਪਹਿਲਾਂ ਇੱਕ ਸਕੂਲ ਮਹਿਤੇ ਦੇ ਲਾਗੇ, ਉੱਥੇ ਐਡਮਿਸ਼ਨ ਕਰਾਈ ਆ। ਇਹ ਪੂਰੀ ਇੱਕ ਕਨਸਪੀਰੇਸੀ, ਪੂਰੇ ਜਾਲ ਦੇ ਤਹਿਤ ਇਹ ਸਾਰਾ ਕੰਮ ਘਟਨਾਕ੍ਰਮ ਵਾਪਰਿਆ ਵਾ। ਔਰ ਹੁਣ ਉਹ ਅੰਦਰ ਫਲਾਈਂਗ ਸਕੁਆਡ, ਸਰਕਾਰੀ ਤੰਤਰ, ਡੀਓ ਵੀ ਇਹਨਾਂ ਦਾ, ਸਰਕਾਰ ਵੀ ਇਹਨਾਂ ਦੀ, ਐਜੂਕੇਸ਼ਨ ਮਿਨਿਸਟਰ ਵੀ ਇਹਨਾਂ ਦਾ, ਐਮਐਲਏ ਵੀ ਇਹਨਾਂ ਦਾ। ਇਹ ਹੁਣ ਜੋ ਮਰਜ਼ੀ ਦਿਖਾਈ ਜਾਣ, ਪਰ ਤੁਹਾਨੂੰ ਮੈਂ ਇੱਕ ਵਾਰੀ ਇਹਨਾਂ ਦਾ ਪਰਦਾਫਾਸ਼ ਕਰਨਾ ਸੀਗਾ, ਇਹਨਾਂ ਦਾ ਚਿਹਰਾ ਬੇਨਕਾਬ ਕਰਨਾ ਸੀਗਾ। ਆਹ ਫਰਜੀ ਜਿਹੜੇ ਰੋਜ਼ ਮਾਰਦੇ ਨੇ ਛਾਲਾਂ ਬੋਕਰ ਵਾਲੇ ਕਿ ਸਾਡਾ ਦਿੱਲੀ ਮਾਡਲ ਹੈ, ਦਿੱਲੀ ਮਾਡਲ, ਬਸ ਉਹਦਾ ਪਰਦਾਫਾਸ਼ ਕਰਨਾ ਸੀਗਾ। ਹੁਣ ਦੇਖਦੇ ਆ ਕਿ ਹਰਜੋਤ ਬੈਂਸ ਜਿਹੜਾ ਨਿੱਕੀ ਨਿੱਕੀ ਗੱਲ ਦੇ ਉੱਤੇ ਟੋਕਦਾ ਦੂਜਿਆਂ ਨੂੰ ਵਿਧਾਨ ਸਭਾ ਦੇ ਵਿੱਚ, ਕਿਆ ਤੁਸੀਂ ਮਾਫੀ ਮੰਗੋ ਜੀ, ਤੁਸੀਂ ਮਾਫੀ ਮੰਗੋ, ਕੀ ਉਹ ਲੋਕਾਂ ਦੇ ਸਾਹਮਣੇ ਆਣ ਕੇ ਤੱਥ ਪੇਸ਼ ਕਰੂਗਾ ਕਿ ਉਹਦੇ ਐਮਐਲਏ ਨੇ ਰੋਲ ਨੰਬਰ ਕਿਉਂ ਲਿਆ, ਉਹਦੀ ਵਾਈਫ ਨੇ ਰੋਲ ਨੰਬਰ ਕਿਉਂ ਲਿਆ, ਕੀ ਉਹ ਪੇਪਰ ਇੱਥੇ ਦਿੱਤੇ ਕਿ ਨਹੀਂ ਦਿੱਤੇ, ਕੀ ਉਹਨਾਂ ਨੇ ਮੈਨੂਪਲੇਟ ਕੀਤਾ ਵਾ, ਕੀ ਉਹਨਾਂ ਨੇ ਫਲਾਈਂਗ ਸਕੁਆਡ, ਉਹਨਾਂ ਨੇ ਸਰਕਾਰੀ ਤੰਤਰ ਨੂੰ ਇਸਤੇਮਾਲ ਕਰਕੇ ਇੱਥੋਂ ਭਜਾਤਾ। ਕਿ ਇਹੀ ਜਿਹੜਾ ਹਰਪ੍ਰੀਤ ਸਿੰਘ ਜਿਹਦੀ ਫੋਟੋ ਦਿਖਾ ਰਿਹਾ ਤੁਹਾਨੂੰ ਮੈਂ, ਇਹੀ ਤਾਂ ਨਹੀਂ ਸੀ ਅੰਦਰ ਪ੍ਰੋਕਸੀ, ਇਹੀ ਤਾਂ ਨਹੀਂ ਅੰਦਰ ਪੇਪਰ ਦੇ ਕੇ ਨਿਕਲ ਰਿਹਾ। ਕਿਉਂਕਿ ਜਦੋਂ ਅਸੀਂ ਐਂਟਰ ਕਰ ਰਹੇ ਆ, ਜਦੋਂ ਫਲਾਈਂਗ ਸਕੁਆਡ ਚਲੀ ਗਈ ਆ, ਇਹ ਤੁਰੰਤ ਬਾਹਰ ਆ ਗਿਆ। ਇਹਦਾ ਮਤਲਬ ਦੇयर इज ਸਮਥਿੰਗ ਐਬਸੋਲੂਟਲੀ ਰੋਂਗ ਇਨ ਦਿਸ ਇੰਟਾਇਰ ਐਜੂਕੇਸ਼ਨ ਸਿਸਟਮ ਆਫ ਪੰਜਾਬ। ਇਹੀ ਬਸ ਤੁਹਾਡੇ ਸਾਰਿਆਂ ਦੇ ਲੋਕਾਂ ਦੇ ਅੱਗੇ ਲੈ ਕੇ ਆਉਣਾ ਸੀ। ਅਸੀਂ ਕੋਈ ਲੜਾਈ ਨਹੀਂ ਕਰਨਾ ਹੈ। ਹੁਣ ਟੈਸਟ ਚਾਉਂਦੇ ਫਿਰਦੇ ਨੇ, ਕਮਲੇ ਹੋਏ ਫਿਰਦੇ ਨੇ, ਬੁਖਲਾਇਆ ਬੰਦਾ ਲੜਦਾ ਹੁੰਦਾ। ਅਸੀਂ ਨਾਲ ਲੜਨਾ, ਸਿਰਫ ਤੁਹਾਨੂੰ ਦੱਸਣਾ ਸੀਗਾ ਕਿ ਆਹ ਬੋਕਰ ਪਾਰਟੀ ਦਾ ਦਿੱਲੀ ਦਾ ਮਾਡਲ ਤੁਸੀਂ ਦੇਖ ਲਿਆ। ਤੁਹਾਡਾ ਸਾਰਿਆਂ ਦਾ ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਤੁਸੀਂ ਅੰਦਰ ਨਹੀਂ ਜਾ ਸਕਦੇ। ਡਿਸਕ੍ਰਿਪਸ਼ਨ ਆਈ ਮੁਨੀਸ਼, ਨਾਲ ਦੇ ਐਗਜ਼ਾਮੀਨੇਸ਼ਨ ਮੁਨੀਸ਼ ਡਿਸਕ੍ਰਿਪਸ਼ਨ ਆਈ ਨਹੀਂ, ਔਰ ਕੋਈ ਵੀ ਬੰਦਾ ਅੰਦਰ ਨਹੀਂ ਜਾ ਸਕਦਾ। ਪੇਪਰ ਥੋੜਾ ਦੇ ਰਿਹਾ ਮੈਂ, ਤੁਸੀਂ ਚੈੱਕ ਅੰਦਰ ਕੀ ਕਰ ਰਹੇ ਹੋ ਤੁਸੀਂ? ਚੈੱਕ ਕਰੋ ਸਰ। ਅੰਦਰ ਕਰਨਾ ਨਹੀਂ ਅੰਦਰੋਂ ਆਏ ਤੁਸੀਂ। ਦੋਸਤੋ ਇਸ ਤਰ੍ਹਾਂ ਵਾ, ਇਸ ਵੇਲੇ ਅਸੀਂ ਤੁਹਾਡੀ ਵੀਡੀਓ ਬਣੀ ਹੋਈ। ਦੋਸਤੋ ਇਸ ਵਕਤ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਬਾਬੇ ਬਕਾਲੇ ਵਿਖੇ ਖੜੇ ਆ ਜੀ। ਔਰ ਸਾਨੂੰ ਇਹ ਇਨਫੋਰਮੇਸ਼ਨ, ਪੁਖਤਾ ਇਨਫੋਰਮੇਸ਼ਨ, ਉਹ ਚਾਰਟ ਲਿਆਓ ਕਿੱਥੇ ਆ, ਉਹ ਮੇਰਾ ਚਾਰਟ ਲੈ ਕੇ ਆਓ ਕਿੱਥੇ ਆ। ਇਸ ਸੈਂਟਰ ਦੇ ਅੰਦਰ ਜਿਹੜਾ ਸ਼ਹਿਰੀ ਕਲਸੀ ਹੈ ਐਮਐਲਏ ਬਟਾਲੇ ਦਾ, ਉਹ ਇੱਥੇ ਆਪਣੇ ਨਾਮ ਦੇ ਹੇਠ ਇੱਕ ਫਰਜੀ ਬੰਦੇ ਨੂੰ ਅੰਦਰ ਪੇਪਰ ਦਵਾ ਰਿਹਾ ਵਾ। ਅਸੀਂ ਅੰਦਰੋਂ ਫਲਾਈਂਗ ਸਕੁਆਡ ਬੁਲਾ ਲਈ ਆ, ਚੰਡੀਗੜ੍ਹ ਤੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਫਲਾਈਂਗ ਸਕੁਆਡ ਆ ਚੁੱਕੀ ਹੈ। ਔਰ ਸਾਡੇ ਕੋਲ ਪੂਰੀ ਪੁਖਤਾ ਇਨਫੋਰਮੇਸ਼ਨ ਆ, ਤਾਈਓ ਅਸੀਂ ਇਹਨਾਂ ਨੂੰ ਰੋਕਿਆ। ਬਟਾਲੇ ਦੇ ਨਿਕਲੇ ਨੇ, ਅੰਦਰੋਂ ਆਏ ਨੇ। ਇਹ ਕਹਿੰਦੇ ਨੇ ਮੈਂ ਹਰਪ੍ਰੀਤ ਸਿੰਘ ਆ। ਸਾਡੇ ਕੋਲ ਪੂਰੀ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪ੍ਰੋਪਰ ਇਨਫੋਰਮੇਸ਼ਨ ਹੈ, ਜਿਸ ਹਿਸਾਬ ਦੇ ਨਾਲ ਜਿਹੜਾ ਅਮਨ ਸ਼ੇਰ ਸਿੰਘ ਉਰਫ ਸ਼ਹਿਰੀ ਕਲਸੀ, ਐਮਐਲਏ ਬਟਾਲਾ, ਪੁੱਤਰ ਮਨੋਹਰ ਸਿੰਘ, ਮਾਤਾ ਬਲਬੀਰ ਕੌਰ, ਇਹਦਾ ਰੋਲ ਨੰਬਰ ਅੱਜ ਦੇ ਸੈਂਟਰ ਅੰਗਰੇਜ਼ੀ ਦਾ ਟੈਸਟ ਹੈ ਇੱਥੇ 2023
701797 हाँ मैं दोबारा रिपीट कर देना 2023701797 बल्कि एक्चुअली ਇਹਦੀ ਵਾਈਫ ਵੀ ਪੇਪਰ ਦੇ ਰਹੀ ਅੰਦਰ ਕਿਉਂਕਿ ਉਹ ਲੇਡੀ ਆ ਲੜਕੀ ਆ ਮੈਂ ਉਹਦੇ ਬਾਰੇ ਬਹੁਤ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ ਪਰ ਫਿਰ ਵੀ ਉਹਦਾ ਰੋਲ ਨੰਬਰ ਹੈਗਾ ਵਾ 2023701786 ਰਾਜਵੀਰ ਕੌਰ ਡਾਟਰ ਆਫ ਮਨੋਹਰ ਸਿੰਘ ਮਦਰ ਉਹਦੀ ਦਾ ਨਾਮ ਹੈਗਾ ਮਨਜੀਤ ਕੌਰ ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਹੈ ਇਨਫੋਰਮੇਸ਼ਨ ਇਹ ਰੋਲ ਨੰਬਰਸ ਉਹਨਾਂ ਨੂੰ ਇਸ਼ੂ ਹੋਏ ਨੇ ਪਰੰਤੂ ਪੇਪਰ ਕੋਈ ਹੋਰ ਅੰਦਰ ਦੇ ਰਿਹਾ ਵਾ ਇਹ ਬਹੁਤ ਵੱਡਾ ਇੱਕ ਡੇਂਜਰਸ ਇਸ਼ੂ ਆ ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਜਿਹੜੀ ਆ ਉਹ ਪਹੁੰਚ ਚੁੱਕੀ ਆ ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਉਹਦੀ ਜਿਹੜਾ ਨੇ ਚੈਕਿੰਗ ਕਰਨੀ ਉਹ ਅੰਦਰ ਜਾ ਚੁੱਕੇ ਆ ਹੁਣ ਸਿਰਫ ਰੌਲਾ ਇਹ ਆ ਕਿ ਦੇਖਣਾ ਵਾ ਕਿ ਅਗਰ ਸ਼ਹਿਰੀ ਕਲਸੀ ਐਮਐਲਏ ਹੈਗਾ ਪੇਪਰ ਦੇ ਰਿਹਾ ਤੇ ਉਹ ਇਥੋਂ ਗੇਟ ਤੋਂ ਨਿਕਲੂਗਾ ਨਾ ਅਸੀਂ ਰਵਾਂਗੇ ਇੱਥੇ ਇੱਕ ਮਿੰਟ ਜੀ ਇਸ ਵੇਲੇ ਸ਼ਹਿਰੀ ਕਲਸੀ ਜਿਹੜਾ ਵਾ ਉਹ ਬਟਾਲੇ ਦੇ ਐਮਐਲਏ ਫਲੈਟ ਨੰਬਰ 34 ਦੇ ਵਿੱਚ ਬੈਠਾ ਵਾ ਕੁਝ ਮਿਨਿਸਟਰਸ ਨੂੰ ਮਿਲਣ ਗਿਆ ਸੀਗਾ ਔਰ ਸੈਕਟਰ 4 ਦਾ ਐਮਐਲਏ ਐਮਐਲਏ ਗਿਆ ਹੋਇਆ ਅੰਦਰ ਟੀਮ ਗਈ ਆ ਅੰਦਰ ਟੀਮ ਗਈ ਹੋਈ ਆ ਇਹ ਡਿਸਟਰਬ ਕਰ ਰਹੇ ਦੈਟ ਮੀਨਸ ਇਨ ਟਰਸਟਡ ਪਾਰਟੀ ਅਸਲ ਵਿੱਚ ਸ਼ਹਿਰੀ ਕਲਸੀ ਚੰਡੀਗੜ੍ਹ ਇਸ ਵੇਲੇ ਹੁਣ ਦੇਖਣਾ ਹੈ ਕਿ ਸ਼ਹਿਰੀ ਕਲਸੀ ਦੀ ਜਗ੍ਹਾ ਤੇ ਕੌਣ ਪੇਪਰ ਦੇ ਰਿਹਾ ਇਹਦੀ ਪੂਰੀ ਚੈਕਿੰਗ ਕਰਨ ਲਈ ਪਿਛਲੇ ਤਿੰਨ ਪੇਪਰ ਪਿਛਲੇ ਤਿੰਨ ਪੇਪਰ ਚੁੱਪ ਕਰੋ ਪਿਛਲੇ ਤਿੰਨ ਆ ਮੇਰਾ ਮਾਈਕ ਲੈ ਕੇ ਆਇਓ ਤੁਸੀਂ ਕਰਦੇ ਚੈੱਕ ਆ ਇੱਕ ਮੇਰਾ ਮਾਈਕ ਲੈ ਕੇ ਇਹ ਪਿਛਲੇ ਤਿੰਨ ਪੇਪਰ ਸ਼ਹਿਰੀ ਕਲਸੀ ਐਮਐਲਏ ਜਿਹੜਾ ਉਹ ਆਪਣੇ ਪ੍ਰੋਕਸੀ ਤੋਂ ਦਵਾ ਚੁੱਕਾ ਵਾ ਤੇ ਚੌਥਾ ਪੇਪਰ ਅੰਗਰੇਜ਼ੀ ਦਾ ਚੱਲ ਰਿਹਾ ਵਾ ਇਹ ਤੁਹਾਡਾ ਭਲੇਖਾ ਜੀ ਚੈੱਕ ਕਰੋ ਤੁਹਾਨੂੰ ਪਤਾ ਨਾ ਇਹਦਾ ਤੁਹਾਨੂੰ ਪਤਾ ਚੈੱਕ ਕਰੋ ਇਹਦਾ ਮਤਲਬ ਤੁਹਾਨੂੰ ਪਤਾ ਨਾ ਮੇਰੀ ਗੱਲ ਸੁਣੋ ਤੁਸੀਂ ਸ਼ਹਿਰੀ ਕਲਸੀ ਦੇ ਕੀ ਲੱਗਦੇ ਹੋ ਦੱਸੋ ਮੈਨੂੰ ਤੁਸੀਂ ਦੋਸਤੋ ਦੇ ਮੈਂ ਸਰ ਦੋਸਤ ਹਾਂ ਤੁਹਾਨੂੰ ਪਤਾ ਨਾ ਫਿਰ ਤੁਸੀਂ ਨਾ ਕੌਨਫੀਡੈਂਸ ਨਹੀਂ ਕੌਨਫੀਡੈਂਸ ਨਾਲ ਕਹਿ ਰਹੇ ਹੋ ਤੁਹਾਨੂੰ ਕਹਿ ਰਹੇ ਹੋ ਪੇਪਰ ਦੇ ਤੁਸੀਂ confident- ਮੈਂ ਆਪਣੀ ਗੱਲ ਕਹਿ ਰਿਹਾ ਸਰ ਨਹੀਂ ਮੈਂ ਅੰਦਰ ਕਹਿ ਰਿਹਾ ਅੰਦਰ ਕੌਣ ਬੈਠਾ ਸਰ ਮੇਰੀ ਗੱਲ ਦੇਖੋ ਮੈਂ ਉਲਝਣਾ ਨਹੀਂ ਚਾਹੁੰਦਾ ਇਸ਼ੂ ਬਹੁਤ ਵੱਡਾ ਜੀ ਇਸ਼ੂ ਬਹੁਤ ਵੱਡਾ ਵਾ ਕਿ ਆਹ ਸਕੂਲ ਆ 12ਵੀਂ ਦਾ ਪੇਪਰ ਓਪਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਉੱਥੇ ਸ਼ਹਿਰੀ ਕਲਸੀ ਦਾ ਅੰਦਰ ਪ੍ਰੋਕਸੀ ਫਰਜ਼ੀ ਬੰਦਾ ਬੈਠਾ ਤਾਂ ਉਹਦੀ ਵਾਈਫ ਦਾ ਵੀ ਕੋਈ ਨਾ ਕੋਈ ਲੇਕਿਨ ਮਾਈਕ ਲਾਇਆ ਲੱਗ ਗਿਆ ਇੱਕ ਵਾਰੀ ਮਨੀਸ਼ ਆਪਣਾ ਲੱਗਿਆ ਹੋਇਆ ਟਾਈਟਲ ਹਾਂ ਦੁਬਾਰਾ ਲੈ ਲਾ ਟਾਈਟਲ ਲਾ ਉਹਦੇ ਤੇ ਜਾ ਕੇ ਜਸਟ ਹੋਲਡ ਔਨ ਕੋਈ ਗੱਲ ਨਹੀਂ ਗੋ ਟੂ ਦਾ ਮੈਸੇਜ ਉਹਨੂੰ ਕਰ ਲਾ ਡਿਸਕ੍ਰਿਪਸ਼ਨ ਐਡ ਕਰ ਸਕਦਾ ਕਿ ਨਹੀਂ ਚਲਦੀ ਤੇ ਆਲ ਰਾਈਟ ਦੋਸਤੋ ਇੱਕ ਵਾਰ ਮੈਂ ਫਿਰ ਐਕਸਪਲੇਨ ਕਰਨਾ ਚਾਹੁੰਦਾ ਵਾਂ ਕਿ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈ ਅਸੀਂ ਖੜੇ ਆ ਬਾਬਾ ਬਕਾਲਾ ਇਸ ਜਿਹੜਾ ਸੈਂਟਰ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸੈਂਟਰ ਹੈ ਇੱਥੇ ਇਮਤਿਹਾਨਾਂ ਦਾ 12ਵੀਂ ਦੇ ਇਮਤਿਹਾਨ ਹੋ ਰਹੇ ਨੇ ਓਪਨ ਜਿਹੜਾ ਇਮਤਿਹਾਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਉਹਦੇ ਵਿੱਚ ਸ਼ਹਿਰੀ ਕਲਸੀ ਜਿਹੜਾ ਐਮਐਲਏ ਬਟਾਲਾ ਵਾ ਉਹਨੇ ਫਰਜ਼ੀ ਬੰਦਾ ਬਿਠਾਇਆ ਹੋਇਆ 3 ਪੇਪਰ ਪਹਿਲਾਂ ਉਹ ਦੇ ਚੁੱਕਾ ਇਸੇ ਹੀ ਸੈਂਟਰ ਦੇ ਵਿੱਚ ਅੰਦਰ ਉਹਦਾ ਰੋਲ ਨੰਬਰ ਅਗਰ ਤੁਸੀਂ ਦੇਖਣਾ ਚਾਹੁੰਦੇ ਫਿਰ ਦੁਬਾਰਾ ਬੜੇ ਬਰੀਕੀ ਦੇ ਨਾਲ ਦੇਖ ਲਓ ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ ਰੋਲ ਨੰਬਰ ਉਹਦਾ ਹੈਗਾ ਜੀ 2023701797 ਮਾਤਾ ਦਾ ਨਾਮ ਬਲਬੀਰ ਕੌਰ ਵੈਸੇ ਉਹਦੀ ਵਾਈਫ ਵੀ ਪੇਪਰ ਅੰਦਰ ਪ੍ਰੋਕਸੀ ਮੇਰੇ ਖਿਆਲ ਦੇ ਰਹੀ ਹੈਗੀ ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਹੋਈ ਹੈ ਉਹ ਵੀਡੀਓਗ੍ਰਾਫੀ ਕਰ ਰਹੇ ਨੇ ਹੁਣ ਦੇਖਣਾ ਹੈ ਕਿ ਸਰਕਾਰ ਕਹਿੰਦੀ ਨਾ ਦਿੱਲੀ ਮਾਡਲ ਐਜੂਕੇਸ਼ਨ ਦਾ ਦਿੱਲੀ ਮਾਡਲ ਅੱਜ ਦਿੱਲੀ ਮਾਡਲ ਹੀ ਦਿਖਾਉਣ ਆਏ ਆ ਤੁਹਾਨੂੰ ਤੇ ਅਸੀਂ ਇੰਤਜ਼ਾਰ ਕਰਾਂਗੇ ਕਿ ਅਗਰ ਸ਼ਹਿਰੀ ਕਲਸੀ ਇੱਥੇ ਰੋਲ ਨੰਬਰ ਹੈਗਾ ਵਾ ਅੰਗਰੇਜ਼ੀ ਦਾ ਪੇਪਰ ਆ ਉਹ ਤੇ ਉਹਦੀ ਵਾਈਫ ਅੰਦਰ ਹੋਣਗੇ ਤੇ ਬਾਹਰ ਵੀ ਆਉਣਗੇ ਪਰੰਤੂ ਸ਼ਹਿਰੀ ਕਲਸੀ ਇਸ ਵਕਤ ਹੈਗਾ ਵਾ ਚੰਡੀਗੜ੍ਹ ਦੇ ਐਮਐਲਏ ਫਲੈਟ ਨੰਬਰ 34 'ਚ ਬੈਠਾ ਵਾ ਕੁਝ ਮਿਨਿਸਟਰਸ ਨੂੰ ਮਿਲਿਆ ਉੱਥੇ ਜਾ ਕੇ ਔਰ ਉੱਥੇ ਕੰਮਕਾਰ ਕਰਕੇ ਉਹ ਐਮਐਲਏ ਫਲੈਟ 34 ਸੈਕਟਰ 4 ਚੰਡੀਗੜ੍ਹ ਵਿੱਚ ਇਸ ਵੇਲੇ ਉੱਥੇ ਉਹਦੀ ਜਗ੍ਹਾ ਦੇ ਉੱਤੇ ਕੋਈ ਅੰਦਰ ਪ੍ਰੋਕਸੀ ਉਹਦੀ ਵਾਈਫ ਦਾ ਨਾਮ ਹੈਗਾ ਰਾਜਵੀਰ ਕੌਰ ਉਹਦਾ ਰੋਲ ਨੰਬਰ ਹੈਗਾ 2023701786 ਉਹਦਾ ਵੀ ਪਿਤਾ ਦਾ ਨਾਮ ਮਨੋਹਰ ਸਿੰਘ ਹੈ ਮਾਤਾ ਦਾ ਨਾਮ ਮਨਜੀਤ ਕੌਰ ਹੈ ਇਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਨ ਤੋਂ ਬਾਅਦ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਜਿਹੜੇ ਚੇਅਰਪਰਸਨ ਨੇ ਮੈਡਮ ਬੇਦੀ ਪਹਿਲਾਂ ਉਹਨਾਂ ਨੂੰ ਈਮੇਲ ਕੀਤੀ ਪਹਿਲਾਂ ਸਾਰੀ ਇਨਫੋਰਮੇਸ਼ਨ ਇਕੱਠੀ ਕੀਤੀ ਉਹਨਾਂ ਨੂੰ ਈਮੇਲ ਕੀਤੀ ਉਸ ਤੋਂ ਬਾਅਦ ਉਹਨਾਂ ਨੂੰ ਸ਼ਿਕਾਇਤ ਕਰਕੇ ਇੱਕ ਫਲਾਈਂਗ ਸਕੁਆਡ 3 ਮੈਂਬਰਸ ਦੀ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਆ ਹੁਣ ਸਿਰਫ ਦੇਖਣਾ ਹੈ ਕਿ ਫਲਾਈਂਗ ਸਕੁਆਡ ਪੰਜਾਬ ਸਰਕਾਰ ਦੀ ਜਿਹੜੇ ਨਕਲ ਮਾਰਦੇ ਨੇ ਫਰਜ਼ੀਵਾੜਾ ਕਰਦੇ ਨੇ ਝੂਠੇ ਨੇ ਅਖੌਤੀ ਦਿੱਲੀ ਮਾਡਲ ਪੇਸ਼ ਕਰਦੇ ਨੇ ਹੁਣ ਦੇਖਣਾ ਇਹ ਆ ਕਿ ਅੱਜ ਇਹਨਾਂ ਦਾ ਦਿੱਲੀ ਮਾਡਲ ਕਿੱਥੇ ਸਾਬਤ ਹੁੰਦਾ ਵਾ
ਥੋੜਾ ਇੰਤਜ਼ਾਰ ਮੈਂ ਸਭ ਨੂੰ ਕਹੂੰਗਾ ਵਰਲਡ ਵਾਈਡ ਜਿੰਨੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਫੇਸਬੁੱਕ ਲਾਈਵ ਦੇ ਉੱਤੇ ਕਿਰਪਾ ਕਰਕੇ ਜੁੜੇ ਰਹਿਣਾ। ਇੰਪੋਰਟੈਂਟ ਮਸਲਾ ਵਾ, 3:30 ਦਾ ਟਾਈਮ ਹੈ, ਬੜਾ ਸੋਚ ਵਿਚਾਰ ਕੇ ਅਸੀਂ ਅੰਦਰ ਸਾਰਾ ਚੈਕਿੰਗ ਕਰਵਾਈ ਆ। ਅੰਦਰ ਫਲਾਈਂਗ ਸਕੁਆਡ ਜਿਹੜੀ ਅੰਦਰ ਗਈ ਹੋਈ ਆ, ਹੁਣ ਪਤਾ ਲੱਗ ਜਾਏਗਾ ਫਲਾਈਂਗ ਸਕੁਆਡ ਜਦੋਂ ਬਾਹਰ ਆਉਂਦੀ ਆ। ਕੁਝ ਬੰਦੇ ਇੱਥੇ ਵਿਗਨ ਪਾਉਣ ਵਾਸਤੇ ਆਏ ਸੀਗੇ, ਸ਼ਹਿਰੀ ਅੰਦਰੋਂ ਨਿਕਲੇ ਨੇ। ਆ ਜਿਹੜਾ ਬੰਦਾ ਇੱਕ ਸਰਦਾਰ ਜੀ ਮੇਰੇ ਨਾਲ ਤੁਹਾਡੇ ਇਸ ਪਿੱਛੇ ਜਾਊਗਾ ਸਕਰੀਨ ਤੇ ਆ, ਇਹ ਹਰਪ੍ਰੀਤ ਸਿੰਘ ਆ। ਇਹ ਬੜਾ ਤਰਲੋ ਮੱਛੀ ਹੋ ਰਿਹਾ ਵਾ ਕਿ ਚੈਕਿੰਗ ਕਰਾ ਲਓ, ਅੰਦਰ ਕੋਈ ਨਹੀਂਗਾ। ਇਹਦਾ ਮਤਲਬ ਕੁਛ ਨਾ ਕੁਛ ਦਾਲ ਵਿੱਚ ਕਾਲਾ ਵਾ। ਆ ਸਾਰੇ ਅਸੀਂ ਇੱਥੇ ਇਸ ਵਕਤ ਗੇਟ ਦੇ ਉੱਤੇ ਤਾਇਨਾਤ ਆ ਔਰ ਮੈਂ ਵੀ ਕੈਨ ਡੂ ਲਾਈਵ ਅਗੇਨ ਦੈਨ ਸਡਨਲੀ ਸ਼ੁੱਡ ਵੀ ਡੂ ਦੈਟ। ਉਸੇ ਹੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਜ਼ ਹਾਈ ਸਕੂਲ ਜਿਹੜਾ ਕਿ +2 ਦਾ ਐਗਜ਼ਾਮੀਨੇਸ਼ਨ ਸੈਂਟਰ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਆ ਮੇਰੇ ਕੋਲ 2 ਰੋਲ ਨੰਬਰਸ ਨੇ ਔਰ ਇਹਨਾਂ ਦੋਨਾਂ ਰੋਲ ਨੰਬਰਸ ਨੂੰ ਮੈਂ ਪਹਿਲਾਂ ਰਿਪੀਟ ਕਰਤਾ। ਇੱਕ ਸ਼ਹਿਰੀ ਕਲਸੀ ਐਮਐਲਏ ਬਟਾਲੇ ਦਾ ਰੋਲ ਨੰਬਰ ਹੈ, ਥੱਲੜੇ ਪਾਸੇ ਇੱਥੇ ਜੀ ਆ ਦੇਖ ਲਓ ਤੁਸੀਂ, ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ, ਸ਼ਾਇਦ ਮਦਰ ਦਾ ਨਾਮ ਵੀ ਆ, ਤੇ ਇੱਕ ਉਹਦੀ ਵਾਈਫ ਦਾ ਨਾਮ ਹੈਗਾ ਇੱਥੇ ਰਾਜਵੀਰ ਕੌਰ। ਇਹ ਦੋਨੋਂ ਰੋਲ ਨੰਬਰਸ ਦੇ ਅੱਜ ਅੰਗਰੇਜ਼ੀ ਦਾ ਪੇਪਰ ਆ। ਇਹ ਅੰਦਰ ਇੱਥੇ ਇਹ ਸੈਂਟਰ ਵਿੱਚ ਇਮਤਿਹਾਨ ਚੱਲ ਰਿਹਾ। ਇੱਥੇ ਇੱਕ ਅਸੀਂ ਫੜਿਆ ਹੁਣੇ ਸੱਜਣ ਚਲੇ ਗਏ, ਉਹ ਪਰੇ ਖੜੇ ਨੇ ਪਿੱਛੇ। ਇਹਦਾ ਨਾਮ ਹੈਗਾ ਵਾ ਹਰਪ੍ਰੀਤ ਸਿੰਘ। ਇਹ ਜੈਤੋ ਸਰਜਾ ਜਿਹੜਾ ਪਿੰਡ ਹੈ ਉੱਥੋਂ ਦਾ ਸ਼ਾਇਦ ਸਰਕਾਰੀ ਟੀਚਰ ਆ, ਸਰਕਾਰੀ ਟੀਚਰ। ਇਹ ਆਪਣੇ ਮੂੰਹੋਂ ਸਵੀਕਾਰ ਕਰਦਾ ਕਿ ਐਮਐਲਏ ਸਾਹਿਬ ਦੇ ਘਰ ਵਾਲੀ ਅੰਦਰ ਪੇਪਰ ਦੇ ਰਹੀ ਆ ਜੀ। ਅਸੀਂ ਉਹਨਾਂ ਨੂੰ ਪੇਪਰ ਦਿਵਾਉਣਾ ਹੈ। ਸਕੂਲ ਦੇ ਅੰਦਰ ਕੈਂਪਸ ਤੇ ਖੜਿਆ, ਦੇਖੋ ਪਿੱਛੇ ਉਹ ਦੇਖ ਲਓ, ਉਹ ਸਕੂਲ ਦੇ ਅੰਦਰ ਗੱਡੀਆਂ ਇਹਨਾਂ ਦੇ ਅੰਦਰ ਖੜੀਆਂ ਵਾ। ਆ ਵੀ ਸਰਦਾਰ ਸਾਹਿਬ ਨਾਲ ਹੀ ਆ, ਸਰਦਾਰ ਸਾਹਿਬ ਵੀ ਨਾਲ ਹੀ ਆ। ਇਧਰ ਆ ਇਹ ਸਾਰੇ ਇਹ ਸਕੂਲ ਦੇ ਅੰਦਰ ਖੜੇ ਨੇ ਔਰ ਆਪਣੇ ਮੂੰਹੋਂ ਮੰਨਿਆ ਇਹਨਾਂ ਨੇ ਕਿ ਅਸੀਂ ਐਮਐਲਏ ਸਾਹਿਬ ਸ਼ਹਿਰੀ ਕਲਸੀ ਦੀ ਘਰ ਵਾਲੀ ਨੂੰ ਪੇਪਰ ਦਿਵਾਉਣਾ। ਸਾਰਾ ਸਟਾਫ ਆਪਣੀ ਮਰਜ਼ੀ ਨਾਲ ਲਵਾਇਆ ਹੋਊਗਾ, ਸਾਰਾ ਐਜੂਕੇਸ਼ਨ ਡਿਪਾਰਟਮੈਂਟ ਮੈਨੂਪਲੇਟ ਹੋਇਆ ਹੋਊਗਾ ਔਰ ਇਹਦੇ ਪਿੱਛੇ, ਇਹ ਸਾਜ਼ਿਸ਼ ਦੇ ਪਿੱਛੇ ਹਰਜੋਤ ਸਿੰਘ ਬੈਂਸ ਦਾ ਹੱਥ ਆ, ਐਜੂਕੇਸ਼ਨ ਮਿਨਿਸਟਰ ਦਾ ਹੱਥ ਆ, ਜਿਹੜਾ ਕਹਿੰਦਾ ਦਿੱਲੀ ਮਾਡਲ ਆ ਨਕਲ ਤੇ ਫਰਜ਼ੀਵਾੜੇ ਦਾ ਮਾਡਲ ਦਿੱਲੀ ਦਾ ਸਾਡਾ ਇੱਥੇ ਅੰਦਰ ਚੱਲ ਰਿਹਾ। ਔਰ ਇਹਨਾਂ ਨੇ ਹੁਣ ਇਹ ਤੋਂ, ਕਿਉਂਕਿ ਸਰਕਾਰ ਇਹਨਾਂ ਦੀ ਆ, ਸਟਾਫ ਇਹਨਾਂ ਦਾ ਵਾ, ਜਿਹੜੇ ਸਰਕਾਰੀ ਟੀਚਰ ਆ ਉਹ ਕਹਿੰਦਾ ਇੱਕ ਵਾਰੀ ਫੇਰ ਦਿਖਾਈ ਖੜਾ, ਜਿਹੜਾ ਐਡਾ ਵੱਡਾ ਢੀਠ ਆਦਮੀ ਆ ਜਿਹੜਾ ਕਹਿੰਦਾ ਮੈਂ ਖੜਾ ਅੰਦਰ ਤੇ ਮੈਂ ਪੇਪਰ ਦਿਵਾਉਣਾ। ਤੁਸੀਂ ਪੇਪਰ ਦਿਵਾਉਣ ਆਏ ਉਹਦੀ ਵਾਈਫ ਨੂੰ? ਨਹੀਂ ਪਹਿਲਾਂ ਤੂੰ ਕਿਹਾ ਪੇਪਰ ਦਿਵਾਉਣ ਆਏ ਆ, ਗੱਡੀ ਦੇ ਨਾਲ ਹੀ ਨਹੀਂ ਨਾਲ ਲੈ ਕੇ ਆਉਣਾ। ਉਹਦੀ ਵਾਈਫ ਦਾ ਤੁਸੀਂ ਕੀ ਲੱਗਦੇ ਹੋ? ਤੁਸੀਂ ਉਹਦੀ ਵਾਈਫ ਕੀ ਲੱਗਦੇ ਹੋ? ਤੁਸੀਂ ਉਹਦੀ ਵਾਈਫ ਦੇ ਕੀ ਲੱਗਦੇ ਹੋ? ਮੈਂ ਡਰਾਈਵਰ ਹੈ, ਡਰਾਈਵਰ ਨਹੀਂ ਆ ਕਰੀ ਜਿਹੜਾ ਹੁਣ ਡਰਾਈਵਰ ਨਿਕਾ। ਪਹਿਲਾਂ ਮੈਂ ਕਹਿੰਦਾ ਉਹਨਾਂ ਦੇ ਨਾਲ ਆ, ਫੇਰ ਕਹਿੰਦਾ ਮੈਂ ਡਰਾਈਵਰ ਆ। ਇਹ ਅਸਲ ਸਰਕਾਰੀ ਟੀਚਰ ਆ। ਲੈ ਹਰਜੋਤ ਸਿੰਘ ਬੈਂਸ, ਜੇ ਤੇਰੇ ਚ ਜਾਨ ਆ, ਵਾਟ ਇਜ਼ ਦਿਸ ਗਵਰਨਮੈਂਟ ਟੀਚਰ ਡੂਇੰਗ ਵਿਦ ਇਨ ਦ ਸਕੂਲ ਪ੍ਰੈਮਿਸਿਸ? ਗੱਡੀ ਅੰਦਰ ਲੱਗੀ ਹੋਈ ਆ ਐਮਐਲਏ ਦੀ ਵਾਈਫ ਨੂੰ। ਇਹਦਾ ਮਤਲਬ ਹੈ ਕਿ ਐਮਐਲਏ ਦੀ ਵਾਈਫ ਨੂੰ ਪੇਪਰ ਦਿਵਾਉਣ ਲਈ ਪੂਰਾ ਫੈਸਿਲਿਟੀ। ਆ ਵੀ ਇੱਕ ਟੀਚਰ ਆ, ਨਾਲ ਹੀ ਆਏ ਇੱਧਰ। ਤੁਹਾਡਾ ਨਾਂ ਕੀ ਸਰਦਾਰ ਸਾਹਿਬ, ਦੱਸੋ ਜਰਾ, ਬੋਲੋ। ਨਵਦੀਪ ਸਿੰਘ ਆ। ਨਵਦੀਪ ਸਿੰਘ, ਕਿੱਥੇ ਪੜਾਉਨੇ ਤੁਸੀਂ? ਸਰ ਮੈਂ ਪ੍ਰਾਈਵੇਟ ਹੀ ਆ, ਮੈਂ ਉੱਥੇ। ਕਿੱਥੇ ਪੜਾਉਨੇ ਪ੍ਰਾਈਵੇਟ? ਬੋਲੋ। ਸਰ ਮੈਂ ਬਟਾਲੇ ਹੀ ਆ ਜੀ। ਬਟਾਲੇ। ਇਹ ਬਟਾਲੇ ਪ੍ਰਾਈਵੇਟ ਸਕੂਲ ਦਾ ਟੀਚਰ ਆ ਔਰ ਅੰਦਰੋਂ ਨਿਕਲਿਆ। ਹੁਣ ਜੇ ਇਹਨਾਂ ਨੇ ਜਿਹੜਾ ਪ੍ਰੋਕਸੀ ਬੰਦਾ ਅਗਰ ਭਜਾਇਆ, ਇਹਦਾ ਮਤਲਬ ਇਹ ਸਾਰੇ ਜ਼ਿੰਮੇਵਾਰ ਨੇ, ਸਰਕਾਰ ਜ਼ਿੰਮੇਵਾਰ ਆ, ਸਰਕਾਰ ਨਾਲ ਆ, ਐਜੂਕੇਸ਼ਨ ਡਿਪਾਰਟਮੈਂਟ ਨਾਲ ਆ, ਫਲਾਈਂਗ ਸਕੁਆਡ ਅੰਦਰ ਭੇਜੀ ਹੋਈ ਆ। ਅਸੀਂ ਆਪਣੇ ਵੱਲੋਂ ਪੂਰਾ ਪ੍ਰੂਫ ਸਾਰੇ ਵੇਰਵਾ ਇਕੱਠਾ ਕਰਨ ਤੋਂ ਬਾਅਦ ਸਕੂਲ ਨੂੰ ਰੇਡ ਕੀਤਾ ਔਰ ਸਕੂਲ ਦੇ ਬਾਹਰ ਖੜੇ ਆ। ਅਸੀਂ ਸਕੂਲ ਦੇ ਪ੍ਰੈਮਿਸਿਸ ਅੰਦਰ ਨਹੀਂ ਗਏ ਬਿਕੋਜ਼ ਆਈ ਡੂ ਨਾਟ ਵਾਂਟ ਟੂ ਬ੍ਰੇਕ ਦ ਲਾਅ। ਆ ਲਾਅ ਬ੍ਰੇਕਰਸ ਖੜੇ ਨੇ। ਸਰਕਾਰੀ ਟੀਚਰ ਹੁੰਦਿਆਂ ਜੈਤੋ ਸਰਜਾ ਪਿੰਡ ਦੇ ਵਿੱਚ ਇੱਕ ਪ੍ਰਾਈਵੇਟ ਟੀਚਰ ਸਕੂਲ ਦਾ, ਇਹਦਾ ਇਹ ਇੱਥੇ ਕੀ ਕਰਦੇ ਨੇ ਪੁੱਛਿਆ ਜਾਵੇ ਇਹਨਾਂ ਨੂੰ। ਇਹ ਸਿਰਫ ਤੇ ਸਿਰਫ ਉਹ ਦੋਨਾਂ ਦੇ, ਸ਼ਹਿਰੀ ਕਲਸੀ 10ਵੀਂ ਪਾਸ ਆ, ਉਹਦਾ ਇਲੈਕਸ਼ਨ ਐਫੀਡੇਵਿਟ ਵੀ ਕੱਢ ਲਿਆ ਹੋਇਆ ਸੀ। ਸ਼ਹਿਰੀ ਕਲਸੀ ਇਸ ਵੇਲੇ ਚੰਡੀਗੜ੍ਹ ਆ। ਇਹਨਾਂ ਨੇ ਜਿਹੜਾ ਅੰਦਰ ਪ੍ਰੋਕਸੀ ਬਿਠਾਇਆ ਹੋਊਗਾ ਉਹਦੇ ਨਕਲ ਮਰਵਾਉਣ ਵਾਸਤੇ, ਉਹਨੂੰ ਇਹਨਾਂ ਨੇ ਜਾਂ ਤਾਂ ਹੁਣ ਮੈਨੂਪਲੇਟ ਕਰਨਗੇ ਜਾਂ ਉਹਨੂੰ ਭਜਾਉਣਗੇ ਜਾਂ ਕੋਈ ਵੱਡੀ ਗੱਲ ਨਹੀਂ। ਆ ਜਿਹੜਾ ਹਰਪ੍ਰੀਤ ਸਿੰਘ ਆ, ਇਹੀ ਅੰਦਰੋਂ ਉੱਠ ਕੇ ਆ ਗਿਆ ਹੋਵੇ ਜਦੋਂ ਗਈ ਫਲਾਈਂਗ ਸਕੁਆਡ ਅੰਦਰ। ਉਹਨਾਂ ਨੇ ਜਦੋਂ ਇਸ਼ਾਰਾ ਕੀਤਾ ਹੋਣਾ, ਇਹ ਭੱਜ ਗਿਆ ਹੋਣਾ ਬਾਹਰ, ਤੇ ਬਾਹਰ ਆਣ ਕੇ ਅਸੀਂ ਇਹਨੂੰ ਘੇਰ ਲਿਆ ਹੋਇਆ ਵਾ। ਹਰਪ੍ਰੀਤ ਸਿੰਘ ਜੈਤੋ ਸਰਜਾ ਦਾ ਜਿਹੜਾ ਸਰਕਾਰੀ ਟੀਚਰ, ਉਹਦਾ ਮਤਲਬ ਕੀ ਆ? ਇੱਕ ਐਜੂਕੇਸ਼ਨ ਡਿਪਾਰਟਮੈਂਟ ਦੇ ਸਰਕਾਰੀ ਸੈਂਟਰ ਦੇ ਅੰਦਰ ਜਿੱਥੇ ਇਮਤਿਹਾਨ ਹੋ ਰਹੇ ਨੇ 12ਵੀਂ ਜਮਾਤ ਦੇ ਬੱਚਿਆਂ ਦੇ, 3 ਪੇਪਰ ਆਲਰੇਡੀ ਹੋ ਚੁੱਕੇ ਨੇ। ਹੁਣ ਸਰਕਾਰ ਜਿੰਨਾ ਮਰਜ਼ੀ ਝੂਠ ਬੋਲੀ ਜਾਵੇ, ਅਸਲ ਕਹਾਣੀ ਇਹ ਆ ਕਿ ਪ੍ਰੋਕਸੀ ਪੇਪਰਸ ਹੋ ਰਹੇ ਸੀਗੇ। ਇਹ ਸ਼ਹਿਰੀ ਦੀ ਵਾਈਫ ਅਤੇ ਐਮਐਲਏ ਸ਼ਹਿਰੀ ਨੂੰ 12ਵੀਂ ਜਮਾਤ ਪਾਸ ਕਰਾਉਣ ਵਾਸਤੇ ਇਹ ਸਾਰਾ ਡਰਾਮਾ ਰਚਿਆ ਗਿਆ ਵਾ। ਇਹ ਐਜੂਕੇਸ਼ਨ ਡਿਪਾਰਟਮੈਂਟ ਦੀ ਤੇ ਐਜੂਕੇਸ਼ਨ ਮਿਨਿਸਟਰ ਦੀ ਮਰਜ਼ੀ ਤੋਂ ਬਗੈਰ ਹਰਗਿਜ਼ ਨਹੀਂ ਹੋ ਸਕਦਾ। ਇਹ ਸਰਾਸਰ ਮਿਲੀਭੁਗਤ ਦੇ ਨਾਲ ਆ। ਅਸੀਂ ਆਪਣੇ ਇਲਜ਼ਾਮ ਤੇ ਕਾਇਮ ਆ। ਅਸੀਂ ਆ ਸਾਰਾ ਉਹਨਾਂ ਦਾ ਰੋਲ। ਅਖੇ ਜੀ ਕਹਿੰਦੇ ਹੁਣ ਸ਼ਹਿਰੀ ਕਲਸੀ ਅੰਦਰ ਨਹੀਂਗਾ। ਮੈਂ ਪੁੱਛਣਾ ਚਾਹੁੰਦਾ, ਜੇ ਸ਼ਹਿਰੀ ਕਲਸੀ ਅੰਦਰ ਨਹੀਂਗਾ ਤਾਂ ਉਹਨੇ ਅਪਲਾਈ ਕਾਹਦੇ ਲਈ ਕੀਤਾ ਇਮਤਿਹਾਨ ਲਈ?
ਆ ਉਹਦਾ ਰੋਲ ਨੰਬਰ ਤੇ ਉਹਦਾ ਅਪਲਾਈ, ਉਹਦਾ ਨਾਮ ਕਿਉਂ ਆ ਰਿਹਾ ਇੱਥੇ? 3 ਪੇਪਰ ਕਿਹਨੇ ਦਿੱਤੇ ਨੇ ਮੈਨੂੰ ਪਤਾ ਨਹੀਂਗਾ। ਇਹਨਾਂ ਦੀ ਵਾਈਫ ਦਾ ਕੌਣ ਨੇ, ਉਹ ਕਿੱਥੋਂ ਆਏ ਨੇ? ਔਰ ਪਰਟੀਕੁਲਰਲੀ ਥੋੜਾ ਮੈਂ ਔਰਤਾਂ ਤੋਂ, ਲੜਕੀਆਂ ਦੇ ਖਿਲਾਫ ਕਹਿਣ ਤੇ ਗੁਰੇਜ਼ ਵੀ ਕਰ ਰਿਹਾ, ਪਰ ਸ਼ਹਿਰੀ ਕਲਸੀ ਦੱਸੇ ਕਿ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਉਸਨੇ? ਆਹ ਰੋਲ ਨੰਬਰ ਦਿਖਾ ਦਿਓ ਇਹਨਾਂ ਨੂੰ, ਆ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਇਸਨੇ? ਅਕਸਰ ਕੁਛ ਤਾਂ ਕਾਰਨ ਹੋਊਗਾ, 10ਵੀਂ ਪਾਸ ਆ, 12ਵੀਂ ਕਰਨਾ ਚਾਹੁੰਦਾ ਹੋਣਾ, ਕਹਿੰਦਾ ਹੋਣਾ ਸਾਡੀ ਸਰਕਾਰ ਹੈ ਵਿੱਚੇ BA ਵੀ ਕਰ ਲੂੰਗਾ, ਫਿਰ ਸ਼ਾਇਦ ਮੈਂ PhD ਵੀ ਕਰ ਲੂੰਗਾ, ਤੇ ਆਪਣੀ ਘਰਵਾਲੀ ਨੂੰ 10ਵੀਂ ਪਾਸ ਸੀਗੀ, ਉਹਨੂੰ ਕਹਿੰਦਾ ਹੋਣਾ 12ਵੀਂ ਪੜ੍ਹਾ ਕੇ ਕੋਈ ਸਰਕਾਰੀ ਜੌਬ ਲੈ ਲੂੰਗਾ। ਇਹ ਸਾਰੀ ਕਹਾਣੀ ਇੱਥੇ ਫਰਜ਼ੀਵਾੜਾ ਚੱਲ ਰਿਹਾ। ਇੱਕ ਵਾਰ ਮੈਂ ਫਿਰ ਇੱਥੇ ਕੱਟਣ ਲੱਗਿਆ ਲਾਈਵ, ਪਰ ਅਸੀਂ ਕਹਿਣਾ ਚਾਹੁੰਦੇ ਆ ਕਿ ਸਰਾਸਰ ਇੱਥੇ ਅੰਦਰ ਫਰਜ਼ੀਵਾੜਾ ਚੱਲਿਆ ਵਾ, ਬੇਈਮਾਨੀ ਹੋਈ ਆ, ਠੱਗੀ ਠੋਰੀ ਹੋਈ ਆ, ਨਕਲੋ ਨਕਲੀ ਹੋਈ ਆ। ਜਿਹੜਾ ਕਹਿੰਦਾ ਹਰਜੋਤ ਬੈਂਸ ਕੇ ਦਿੱਲੀ ਮਾਡਲ, ਦਿੱਲੀ ਮਾਡਲ, ਆਹ ਤੁਹਾਡਾ ਦਿੱਲੀ ਮਾਡਲ ਅਸੀਂ ਅੱਜ ਨੰਗਾ ਕਰ ਦਿੱਤਾ। ਬਾਬੇ ਬਕਾਲੇ ਦੇ ਮਾਤਾ ਗੰਗਾ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਵਿੱਚੋਂ ਹੁਣ ਭਾਵੇਂ ਤੁਸੀਂ ਸ਼ਹਿਰੀ ਨੂੰ ਲੁਕੋ ਲਓ, ਉਹਦਾ ਪ੍ਰੋਕਸੀ ਨੂੰ, ਉਹਦੇ ਫਰਜ਼ੀ ਬੰਦੇ ਨੂੰ, ਹੁਣ ਭਾਵੇਂ ਉਹਨੂੰ ਭਜਾ ਲਓ, ਭਾਵੇਂ ਉਹਨੂੰ ਬਚਾ ਲਓ, ਜੱਗ ਜ਼ਾਹਰ ਕਰ ਦਿੱਤੀ ਗੱਲ ਤੁਹਾਡੀ ਕਿ ਤੁਸੀਂ ਸਾਰੇ ਨਕਲਚੀ ਬੰਦੇ ਹੋ, ਫਰਾਡ ਬੰਦੇ ਹੋ, ਦੋਗਲੇ ਬੰਦੇ ਹੋ, ਔਰ ਤੁਸੀਂ ਐਡਾ ਪੇਪਰ ਦਵਾਉਂਦੇ ਹੋ। ਹੁਣ ਕੀ ਕ੍ਰੈਡੀਬਿਲਿਟੀ ਰਹੇਗੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ? ਦੱਸੋ ਮੈਨੂੰ ਜ਼ਰਾ। ਪ੍ਰੋਕਸੀ ਗੈਪ ਕਰਕੇ ਉਹਨੂੰ ਐਬਸੈਂਟ ਕਰ ਸਕਦੇ ਆ ਇਸ ਪ੍ਰੋਕਸੀ ਨੂੰ ਹੁਣ, ਕਿਉਂਕਿ ਸਰਕਾਰ ਹੁਣ ਜਾਗੀ ਹੋਣੀ ਜਦ ਤੱਕ ਅਸੀਂ ਸਾਰੀਆਂ ਗੱਲਾਂ ਕੀਤੀਆਂ, ਹੁਣ ਇਹ ਪ੍ਰੋਕਸੀ ਨੂੰ ਗੈਪ ਵੀ ਕਰ ਸਕਦੇ ਨੇ। ਅੰਡਰਸਟੂਡ ਆ, ਡਸਨਟ ਮੈਟਰ, ਪਰ ਅਸੀਂ ਇੱਕ ਗੱਲ ਸਾਬਤ ਕਰ ਦਿੱਤੀ ਆ, ਅਗਰ ਉਹ ਪ੍ਰੋਕਸੀ ਨਹੀਂ ਕੋਈ ਹੈ ਅੰਦਰ, ਤੇ ਫਿਰ ਸ਼ਹਿਰੀ ਕਲਸੀ ਨੇ ਰੋਲ ਨੰਬਰ ਕਾਹਦੇ ਲਈ ਲਿਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਇਮਤਿਹਾਨ ਦੇਣ ਵਾਸਤੇ? 12ਵੀਂ 2023701797। ਚਲੋ ਉਹਦੀ ਘਰ ਵਾਲੀ ਦਾ ਆਪਾਂ ਗੱਲ ਹੀ ਨਹੀਂ ਕਰਦੇ, ਛੱਡ ਦਿੰਨੇ ਆ। MLA ਕਿੱਥੇ ਆ? ਜੇ ਰੋਲ ਨੰਬਰ ਲਿਆ ਤੇ ਇਮਤਿਹਾਨ ਦੇਣ ਵਾਸਤੇ ਲਿਆ ਨਾ, MLA ਕਿੱਥੇ ਆ? MLA ਬੈਠਾ ਚੰਡੀਗੜ੍ਹ ਸੈਕਟਰ, MLA ਫਲੈਟ ਨੰਬਰ 34 ਸੈਕਟਰ 4 ਦੇ ਵਿੱਚ ਬੈਠਾ ਵਾ। ਆਪ ਦੋਸਤੋ, ਭੈਣੋ ਤੇ ਭਰਾਓ, ਤੁਹਾਡੇ ਬੱਚਿਆਂ ਨੂੰ ਕਿੱਥੋਂ ਜੌਬਸ ਮਿਲ ਜਾਣਗੇ ਦੱਸੋ ਜ਼ਰਾ। ਆ ਪਹਿਲਾਂ ਨਾਇਬ ਤਹਿਸੀਲਦਾਰਾਂ ਦੀ ਠੱਗੀ ਤੁਹਾਡੇ ਸਾਹਮਣੇ ਲੈ ਕੇ ਆਏ, ਜਿਹੜੇ ਪਟਵਾਰੀ ਫੇਲ ਹੋਏ ਉਹ ਨਾਇਬ ਤਹਿਸੀਲਦਾਰਾਂ ਵਿੱਚ ਟੌਪਰ, ਸਾਰਾ ਕੁਝ ਜਿਹੜਾ ਸਾਹਮਣੇ ਜੱਗ ਜ਼ਾਹਰ ਕਰ ਦਿੱਤਾ ਅਸੀਂ। ਉਸ ਤੋਂ ਬਾਅਦ ਜਿੰਨੇ ਇਮਤਿਹਾਨ ਹੋਏ ਟੈਟ ਪਾਸ ਟੀਚਰਸ ਦੇ, ਉਹਦੇ ਵਿੱਚ ਠੱਗੀ। ਆ ਹੁਣ ਤੁਹਾਨੂੰ ਦਿਖਾਤਾ ਵਾ ਕਿ ਸ਼ਹਿਰੀ ਕਲਸੀ ਰੋਲ ਨੰਬਰ ਲਿਆ ਹੋਇਆ ਵਾ, ਪਰੰਤੂ ਅਗਰ ਪੇਪਰ ਅੰਦਰ ਨਹੀਂ ਦੇ ਰਿਹਾ ਤੇ ਕਿਉਂ ਰੋਲ ਨੰਬਰ ਲਿਆ ਵਾ? ਤੇ ਜੇ ਦੇ ਰਿਹਾ ਵਾ ਤੇ ਪ੍ਰੋਕਸੀ ਭਜਾ ਰਹੇ ਨੇ, ਕਿਉਂਕਿ ਹੁਣ ਅਸੀਂ ਇਹ ਪ੍ਰੋਕਸੀ ਨੂੰ ਪਛਾਣ ਨਹੀਂ ਸਕਦੇ ਕਿ ਪ੍ਰੋਕਸੀ ਕੌਣ ਹੈ, ਬਟ देयर इज डेफिनेटली। ਔਰ 3 ਪੇਪਰ ਪਹਿਲਾਂ ਹੋ ਚੁੱਕੇ ਨੇ। ਹੁਣ ਦੇਖਣਾ ਹੋਊਗਾ ਕਿ ਹਰਜੋਤ ਬੈਂਸ ਦੇ ਵਿੱਚ ਕਿੰਨੀ ਕੁ ਜਾਨ ਆ। ਚੇਅਰਮੈਨ ਸਾਹਿਬ ਜਿਹੜੇ ਐਜੂਕੇਸ਼ਨ ਬੋਰਡ ਦੇ ਕਿੰਨੀ ਪਾਰਦਰਸ਼ਤਾ ਨਾਲ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਨੇ। ਉਹ 3 ਪੇਪਰ ਜੇ ਕਢਾਏ ਜਾਣ, ਉਹਨਾਂ ਦੇ ਸਿਗਨੇਚਰਸ ਕਿਹਦੇ ਨਾਲ ਨੇ? ਕੀ ਸ਼ਹਿਰੀ ਕਲਸੀ ਦੇ ਨਾਲ ਪੇਪਰ ਮਿਲਦੇ, ਸਿਗਨੇਚਰ ਮਿਲਦੇ ਨੇ? ਚੈੱਕ ਕਰਾਓ ਜੀ ਸਾਰਾ, ਉਹਦੀ ਰਾਈਟਿੰਗ ਤੁਸੀਂ ਚੈੱਕ ਕਰਾਓ ਕਿ ਇਹਦਾ ਮਤਲਬ ਤੁਸੀਂ ਪੱਕੇ ਕਰਾਏ ਆ। ਹਲੋ, ਇਹਦਾ ਜਿਹੜਾ ਰਵੱਈਆ ਨਾ, ਉਹ ਆਪਣੇ ਆਪ ਦੱਸਦਾ ਵਾ ਕਿ ਸ਼ਹਿਰੀ ਕਲਸੀ ਨੇ ਇੱਥੇ ਮੈਨੂਪੂਲੇਟ ਕੀਤਾ ਸਾਰਾ ਸਿਸਟਮ। ਸਭ ਕੁਝ ਮੈਨੂਪੂਲੇਟ ਹੋ ਸਕਦਾ। ਆਨਸਰ ਸ਼ੀਟਸ ਪਹਿਲਾਂ ਪ੍ਰੋਕਸੀ ਦੇਵੇ, ਬਾਅਦ ਚ ਆਨਸਰ ਸ਼ੀਟ ਦੇ ਉੱਤੇ ਸਿਗਨੇਚਰ ਜਿਹੜੇ ਨੇ ਉਹ ਲੈ ਲਵੇ, ਸ਼ਹਿਰੀ ਕਲਸੀ ਦੇ ਲੈ ਲੈਣ। ਸਭ ਕੁਝ ਠੱਗੀ ਠੋਰੀ ਹੋ ਸਕਦੀ ਆ। ਸੋ ਅਸੀਂ, ਸਾਡਾ ਕੰਮ ਸੀਗਾ ਦਿਖਾਉਣਾ, ਉਹਨੂੰ ਬੁਲਾ ਲਓ ਇੱਥੇ। ਆਹ ਲੜ ਰਹੇ ਨੇ ਹੁਣ, ਝੂਠੇ ਬੰਦੇ ਹਮੇਸ਼ਾ ਲੜਦੇ ਨੇ। ਇਹ ਚਾਹਣਗੇ ਲੜੀਏ, ਕੋਈ ਪੁਲਿਸ ਸੱਦੀਏ, ਕੋਈ ਕਾਰਵਾਈ ਕਰਾਈਏ, ਆਹੀ ਇਹਨਾਂ ਦੀ ਕਰਤੂਤ ਆ ਸਾਰਿਆਂ ਦੀ। ਲੇਕਿਨ ਮੇਰਾ ਜੋ ਫਰਜ਼ ਸੀਗਾ ਤੁਹਾਨੂੰ ਦੱਸਣਾ, ਇੱਥੇ ਅਸੀਂ ਲਾਈਵ ਬੰਦ ਕਰਦੇ, ਜੋ ਲੋੜ ਪਈ ਤੁਹਾਨੂੰ ਫਿਰ ਕਰਾਂਗੇ। ਇੱਕ ਵਾਰ ਸਾਡਾ ਫਿਰ ਜੁੰਡਾ ਫਰਜ਼ੀਵਾੜਾ, ਆਮ ਆਦਮੀ ਪਾਰਟੀ ਦਾ ਬੋਗਸ ਦਿੱਲੀ ਮਾਡਲ, ਬੇਨਕਾਬ ਜਿਹੜਾ ਸਕੂਲ ਹੈ ਸ਼੍ਰੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਸ ਹਾਈ ਸਕੂਲ, ਜਿੱਥੇ ਸ਼ਹਿਰੀ ਕਲਸੀ ਤੇ ਉਹਦੀ ਘਰਵਾਲੀ ਇੱਥੇ ਪੇਪਰ ਦੇ ਰਹੇ 12ਵੀਂ ਦਾ। 10ਵੀਂ ਪਾਸ ਸੀਗਾ ਸ਼ਹਿਰੀ, 12ਵੀਂ ਬਣ ਜਾਣਾ, ਫਿਰ ਇੱਥੇ ਵਿੱਚੇ ਕੇਜਰੀਵਾਲ ਦੇ ਹੁੰਦੇ ਆ BA ਕਰ ਜਾਣੀ, ਮੁੜ ਕੇ ਵਿੱਚੇ PhD ਕਰ ਜਾਣੀ, ਫਿਰ ਮੁੜ ਕੇ ਕਿਤੇ ਨਾ ਕਿਤੇ ਵੱਡਾ ਜੌਬ ਲੈ ਜਾਣਾ। MLA ਤਾਂ ਇਹਨਾਂ ਨੇ ਬਣਨਾ ਨਹੀਂ ਮੁੜ ਕੇ ਅਗਲੀ ਵਾਰੀ, ਤੇ ਕਿਤੇ ਨਾ ਕਿਤੇ ਲੋਕਾਂ, ਔਰ ਆਪਣੀ ਵਾਈਫ ਨੂੰ ਵੀ ਜੌਬ ਦਿਵਾਉਣ ਦੀ ਕਾਰਨ ਉਹਨਾਂ ਨੇ। ਹੁਣ ਹੌਲੀ ਹੌਲੀ ਇਹਨਾਂ ਦੇ ਜਿਹੜੇ ਹੋਣਗੇ ਚੇਲੇ ਬਾਲ ਕੇ, ਉਹ ਇੱਥੇ ਇਕੱਠੇ ਹੋਣਗੇ। ਫਰਾਡ ਮੈਂ ਉਜਾਗਰ ਕਰ ਦਿੱਤਾ, ਐਂਡ ਆਈ ਵਿਲ ਸੀ ਯੂ ਨੈਕਸਟ ਇਨ ਦ ਲਾਈਵ ਇਫ ਨੀਡ ਬੀ, ਬਟ ਅਦਰਵਾਈਜ਼ ਹੁਣ ਜਿੰਨਾ ਮਰਜ਼ੀ ਭੱਜ ਲੈਣ, ਲੁਕ ਜਾਣ, ਭਜਾ ਲੈਣ, ਦੇ ਹੈਵ ਬੀਨ ਕੌਟ ਰੈਡ ਹੈਂਡਡ। ਥੈਂਕ ਯੂ। ਸੋ ਹੁਣ ਅਸੀਂ ਫਾਈਨਲੀ ਤੁਹਾਨੂੰ ਸਾਰੀ ਕਹਾਣੀ ਦੱਸਣਾ ਚਾਹੁੰਦੇ ਹਾਂ ਕਿ ਇਸ ਵਕਤ ਅਸੀਂ ਫਿਰ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਬਾਹਰ ਆ। ਆ ਜਿਹੜਾ ਰੋਲ ਨੰਬਰਸ ਦਾ ਚਾਰਟ ਆ, ਇਸ ਵਿੱਚ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜਿਹੜਾ MLA ਆ, ਉਹਨੇ ਆਪਣਾ ਰੋਲ ਨੰਬਰ ਭਰਿਆ 12ਵੀਂ ਦੇ ਓਪਨ ਵਿੱਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਪੇਪਰ ਦੇਣ ਵਾਸਤੇ। ਇੱਥੇ ਆ ਸੈਂਟਰ ਸੀਗਾ, ਚੌਥਾ ਪੇਪਰ ਹੈ ਅੰਗਰੇਜ਼ੀ ਦਾ। ਇੱਕ ਉਹਦੀ ਵਾਈਫ ਦੇ ਨੇ, ਵਾਈਫ ਦੀ ਗੱਲ ਆਪਾਂ ਛੱਡ ਦਿੰਨੇ ਆ। ਆ ਜਿਹੜਾ ਸਰਦਾਰ ਸਾਡੇ ਨਾਲ ਲਾਈਵ ਦੇ ਵਿੱਚ ਪਹਿਲਾਂ ਸਭ ਤੋਂ ਆ ਰਿਹਾ, ਅਗਰ ਤੁਸੀਂ ਦੇਖੋਗੇ, ਇਹਦਾ ਨਾਮ ਹਰਪ੍ਰੀਤ ਸਿੰਘ ਆ। ਇਹ ਪ੍ਰੋਬੇਬਲੀ ਸ਼ਹਿਰੀ ਕਲਸੀ ਦਾ ਹੈ, ਸਰਕਾਰੀ ਟੀਚਰ ਹੈ, ਜੈਤੋ ਸਰਜਾ ਪਿੰਡ ਚ ਪੜਾਉਂਦਾ।
ਅੱਜ ਇਹਦੀ ਉੱਥੇ ਹਾਜ਼ਰੀ ਲੱਗੀ ਹੋਵੇਗੀ। ਇਹ ਜਿਹੜਾ ਇਹੀ ਉਲਝ ਰਿਹਾ ਸਾਰਿਆਂ ਦੇ ਨਾਲ। ਇਹ ਜਦੋਂ ਅਸੀਂ ਆਏ ਆ, ਜਦੋਂ ਫਲਾਈਂਗ ਸਕੁਆਡ ਅੰਦਰ ਵਾੜੀ ਆ, ਇਹ ਅੰਦਰੋਂ ਬਾਹਰ ਨਿਕਲਿਆ ਵਾ, ਇਹਦੀ ਗੱਡੀ ਅੰਦਰ ਖੜੀ ਆ। ਇਹਨੂੰ ਜਦੋਂ ਪੁੱਛਦੇ, ਕਦੀ ਕਹਿੰਦਾ ਮੈਂ ਐਮਐਲਏ ਸਾਹਿਬ ਦਾ ਡਰਾਈਵਰ ਆ, ਕਦੀ ਕਹਿੰਦਾ ਮੈਂ ਉਹਨਾਂ ਦੇ ਨਾਲ ਹੈਲਪਰ ਆ ਜੀ, ਕਦੀ ਮੈਂ ਉਹਦੀ ਵਾਈਫ ਦੇ ਨਾਲ ਆ। ਅਸਲ ਵਿੱਚ ਇਹ ਪੀਏ ਕੰਮ ਸਰਕਾਰੀ ਟੀਚਰ ਆ। ਜੈਤੋ ਸਰਜਾ ਪਿੰਡ ਵਿੱਚ, ਇੱਥੇ ਬਟਾਲੇ ਵਿੱਚ ਹੀ ਹੋਣਾ ਹੈ ਸਰਕਾਰੀ ਸਕੂਲ। ਔਰ ਇਹ ਸਾਰੀ ਮਿਲੀ ਭੁਗਤ ਦੇ ਨਾਲ ਪੇਪਰ ਦਵਾਉਣ ਆਏ ਨੇ ਪ੍ਰੋਕਸੀ। ਹੁਣ ਸਾਰਾ ਕੁਝ ਮੈਨੂਪਲੇਟ ਕਰੂਗੀ ਸਰਕਾਰ, ਕਿਉਂਕਿ ਹਰਜੋਤ ਬੈਂਸ ਦਾ ਦਿੱਲੀ ਮਾਡਲ ਅਸੀਂ ਅੱਜ ਉਹਦਾ ਖੁਲਾਸਾ ਕਰ ਦਿੱਤਾ ਵਾ। ਉਹਨੂੰ ਐ ਨੰਗਾ ਕਰ ਦਿੱਤਾ ਰੱਖ ਕੇ ਕਿ ਕਿਹੜਾ ਦਿੱਲੀ ਮਾਡਲ ਆ। ਇਦਾਂ ਇਹ ਪੇਪਰ ਦਵਾਉਂਦੇ ਨੇ ਆਪਣੇ ਚਹੇਤਿਆਂ ਦੇ, ਆਪਣੀ ਘਰ ਵਾਲੀਆਂ ਦੇ, ਆਪਣੇ ਐਮਐਲਏਆਂ ਦੇ, ਤਾਂ ਕਿ ਘਰ ਵਾਲੀ 12ਵੀਂ ਪੜ੍ਹ ਜਾਏ, ਸਰਕਾਰੀ ਨੌਕਰੀ ਮਿਲ ਜਾਵੇ। ਐਮਐਲਏ ਇਸੇ ਕੇਜਰੀਵਾਲ ਦੇ ਸਰਕਾਰ ਵਿੱਚ ਪਹਿਲਾਂ 12ਵੀਂ ਕਰਾ ਦਿਓ, ਮੁੜ ਕੇ ਬੀਏ ਕਰਾ ਦਿੰਦੇ ਆ, ਤੇ ਮੁੜ ਕੇ ਪੀਐਚਡੀ ਕਰਾ ਦਿੰਦੇ, ਤੇ ਮੁੜ ਕੇ ਐਮਐਲਏ ਦਾ ਬਣਨਾ ਨਹੀਂ, ਮੁੜ ਕੇ ਪ੍ਰੋਫੈਸਰ ਬਣਾ ਦੇਣਗੇ। ਇਦਾਂ ਦੀ ਕੋਈ ਇਹਨਾਂ ਦੀ ਪਲੈਨਿੰਗ ਹੋਊਗੀ। ਦੋਨਾਂ ਨੇ ਆਪਣੇ ਨੰਬਰ ਭਰੇ ਹੋਏ ਨੇ। ਔਰ ਇਹ ਜਿਹੜਾ ਸਰਦਾਰ ਹੈਗਾ ਵਾ, ਉਹ ਮੈਂ ਤੁਹਾਨੂੰ ਅੱਛੀ ਤਰ੍ਹਾਂ ਦਿਖਾਤਾ। ਸਾਡਾ ਕੰਮ ਵਿਸਲ ਬਲੋਅਰਸ ਦਾ ਇੰਨਾ ਸੀਗਾ ਕਿ ਅਸੀਂ ਇੱਕ ਸਰਕਾਰੀ ਸੈਂਟਰ ਵਿੱਚ ਬਕਾਇਦਾ ਵਿਦ ਪ੍ਰੂਫ ਜਿਹੜਾ ਐਮਐਲਏ ਨੇ ਭਰੇ ਨੇ, ਰੋਲ ਨੰਬਰ ਭਰਿਆ ਵਾ, 12ਵੀਂ ਦੇ ਇਮਤਿਹਾਨ ਦੇਣ ਵਾਸਤੇ ਸੈਂਟਰ ਚੁਣਿਆ ਗਿਆ। ਇੱਕ ਪਹਿਲਾਂ ਇੱਕ ਸਕੂਲ ਮਹਿਤੇ ਦੇ ਲਾਗੇ ਉੱਥੇ ਐਡਮਿਸ਼ਨ ਕਰਾਈ ਆ। ਇਹ ਪੂਰੀ ਇੱਕ ਕਨਸਪੀਰੇਸੀ, ਪੂਰੇ ਜਾਲ ਦੇ ਤਹਿਤ ਇਹ ਸਾਰਾ ਕੰਮ ਘਟਨਾਕ੍ਰਮ ਵਾਪਰਿਆ ਵਾ। ਔਰ ਹੁਣ ਉਹ ਅੰਦਰ ਫਲਾਈਂਗ ਸਕੁਆਡ, ਸਰਕਾਰੀ ਤੰਤਰ, ਡੀਓ ਵੀ ਇਹਨਾਂ ਦਾ, ਸਰਕਾਰ ਵੀ ਇਹਨਾਂ ਦੀ, ਐਜੂਕੇਸ਼ਨ ਮਿਨਿਸਟਰ ਵੀ ਇਹਨਾਂ ਦਾ, ਐਮਐਲਏ ਵੀ ਇਹਨਾਂ ਦਾ। ਇਹ ਹੁਣ ਜੋ ਮਰਜ਼ੀ ਦਿਖਾਈ ਜਾਣ, ਪਰ ਤੁਹਾਨੂੰ ਮੈਂ ਇੱਕ ਵਾਰੀ ਇਹਨਾਂ ਦਾ ਪਰਦਾਫਾਸ਼ ਕਰਨਾ ਸੀਗਾ, ਇਹਨਾਂ ਦਾ ਚਿਹਰਾ ਬੇਨਕਾਬ ਕਰਨਾ ਸੀਗਾ। ਆਹ ਫਰਜੀ ਜਿਹੜੇ ਰੋਜ਼ ਮਾਰਦੇ ਨੇ ਛਾਲਾਂ ਬੋਕਰ ਵਾਲੇ ਕਿ ਸਾਡਾ ਦਿੱਲੀ ਮਾਡਲ ਹੈ, ਦਿੱਲੀ ਮਾਡਲ, ਬਸ ਉਹਦਾ ਪਰਦਾਫਾਸ਼ ਕਰਨਾ ਸੀਗਾ। ਹੁਣ ਦੇਖਦੇ ਆ ਕਿ ਹਰਜੋਤ ਬੈਂਸ ਜਿਹੜਾ ਨਿੱਕੀ ਗੱਲ ਦੇ ਉੱਤੇ ਟੋਕਦਾ ਦੂਜਿਆਂ ਨੂੰ ਵਿਧਾਨ ਸਭਾ ਦੇ ਵਿੱਚ, ਕਿਆ ਤੁਸੀਂ ਮਾਫੀ ਮੰਗੋ ਜੀ, ਤੁਸੀਂ ਮਾਫੀ ਮੰਗੋ, ਕੀ ਉਹ ਲੋਕਾਂ ਦੇ ਸਾਹਮਣੇ ਆਣ ਕੇ ਤੱਥ ਪੇਸ਼ ਕਰੂਗਾ ਕਿ ਉਹਦੇ ਐਮਐਲਏ ਨੇ ਰੋਲ ਨੰਬਰ ਕਿਉਂ ਲਿਆ, ਉਹਦੀ ਵਾਈਫ ਨੇ ਰੋਲ ਨੰਬਰ ਕਿਉਂ ਲਿਆ, ਕੀ ਉਹ ਪੇਪਰ ਇੱਥੇ ਦਿੱਤੇ ਕਿ ਨਹੀਂ ਦਿੱਤੇ, ਕੀ ਉਹਨਾਂ ਨੇ ਮੈਨੂਪਲੇਟ ਕੀਤਾ ਵਾ, ਕੀ ਉਹਨਾਂ ਨੇ ਫਲਾਈਂਗ ਸਕੁਆਡ, ਉਹਨਾਂ ਨੇ ਸਰਕਾਰੀ ਤੰਤਰ ਨੂੰ ਇਸਤੇਮਾਲ ਕਰਕੇ ਇੱਥੋਂ ਭਜਾਤਾ। ਕਿ ਇਹੀ ਜਿਹੜਾ ਹਰਪ੍ਰੀਤ ਸਿੰਘ ਜਿਹਦੀ ਫੋਟੋ ਦਿਖਾ ਰਿਹਾ ਤੁਹਾਨੂੰ ਮੈਂ, ਇਹੀ ਤਾਂ ਨਹੀਂ ਸੀ ਅੰਦਰ ਪ੍ਰੋਕਸੀ, ਇਹੀ ਤਾਂ ਨਹੀਂ ਅੰਦਰ ਪੇਪਰ ਦੇ ਕੇ ਨਿਕਲ ਰਿਹਾ। ਕਿਉਂਕਿ ਜਦੋਂ ਅਸੀਂ ਐਂਟਰ ਕਰ ਰਹੇ ਆ, ਜਦੋਂ ਫਲਾਈਂਗ ਸਕੁਆਡ ਚਲੀ ਗਈ ਆ, ਇਹ ਤੁਰੰਤ ਬਾਹਰ ਆ ਗਿਆ। ਇਹਦਾ ਮਤਲਬ ਦੇयर इज ਸਮਥਿੰਗ ਐਬਸੋਲੂਟਲੀ ਰੋਂਗ ਇਨ ਦਿਸ ਇੰਟਾਇਰ ਐਜੂਕੇਸ਼ਨ ਸਿਸਟਮ ਆਫ ਪੰਜਾਬ। ਇਹੀ ਬਸ ਤੁਹਾਡੇ ਸਾਰਿਆਂ ਦੇ ਲੋਕਾਂ ਦੇ ਅੱਗੇ ਲੈ ਕੇ ਆਉਣਾ ਸੀ। ਅਸੀਂ ਕੋਈ ਲੜਾਈ ਨਹੀਂ ਕਰਨ ਆਏ। ਹੁਣ ਤੈਸ਼ ਚਾਉਂਦੇ ਫਿਰਦੇ ਨੇ, ਕਮਲੇ ਹੋਏ ਫਿਰਦੇ ਨੇ, ਬੁਖਲਾਇਆ ਬੰਦਾ ਲੜਦਾ ਹੁੰਦਾ। ਅਸੀਂ ਨਾਲ ਲੜਨਾ, ਸਿਰਫ ਤੁਹਾਨੂੰ ਦੱਸਣਾ ਸੀਗਾ ਕਿ ਆਹ ਬੋਕਰ ਪਾਰਟੀ ਦਾ ਦਿੱਲੀ ਦਾ ਮਾਡਲ ਤੁਸੀਂ ਦੇਖ ਲਿਆ। ਤੁਹਾਡਾ ਸਾਰਿਆਂ ਦਾ ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੰਦਰ ਨਹੀਂ ਜਾ ਸਕਦੇ। ਡਿਸਕ੍ਰਿਪਸ਼ਨ ਆਈ ਮੁਨੀਸ਼, ਨਾਲ ਦੇ ਐਗਜ਼ਾਮੀਨੇਸ਼ਨ ਮੁਨੀਸ਼ ਡਿਸਕ੍ਰਿਪਸ਼ਨ ਆਈ ਨਹੀਂ, ਔਰ ਕੋਈ ਵੀ ਬੰਦਾ ਅੰਦਰ ਨਹੀਂ ਜਾ ਸਕਦਾ। ਪੇਪਰ ਥੋੜਾ ਦੇ ਰਿਹਾ ਮੈਂ, ਤੁਸੀਂ ਚੈੱਕ ਅੰਦਰ ਕੀ ਕਰ ਰਹੇ ਹੋ ਤੁਸੀਂ? ਚੈੱਕ ਕਰੋ ਸਰ। ਅੰਦਰ ਕਰਨਾ ਨਹੀਂ ਅੰਦਰੋਂ ਆਏ ਤੁਸੀਂ। ਦੋਸਤੋ ਇਸ ਤਰ੍ਹਾਂ ਵਾ, ਇਸ ਵੇਲੇ ਅਸੀਂ ਤੁਹਾਡੀ ਵੀਡੀਓ ਬਣੀ ਹੋਈ। ਦੋਸਤੋ ਇਸ ਵਕਤ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਬਾਬੇ ਬਕਾਲੇ ਵਿਖੇ ਖੜੇ ਹਾਂ ਜੀ। ਔਰ ਸਾਨੂੰ ਇਹ ਇਨਫੋਰਮੇਸ਼ਨ, ਪੁਖਤਾ ਇਨਫੋਰਮੇਸ਼ਨ, ਉਹ ਚਾਰਟ ਲਿਆਓ ਕਿੱਥੇ ਆ, ਉਹ ਮੇਰਾ ਚਾਰਟ ਲੈ ਕੇ ਆਓ ਕਿੱਥੇ ਆ। ਇਸ ਸੈਂਟਰ ਦੇ ਅੰਦਰ ਜਿਹੜਾ ਸ਼ਹਿਰੀ ਕਲਸੀ ਹੈ ਐਮਐਲਏ ਬਟਾਲੇ ਦਾ, ਉਹ ਇੱਥੇ ਆਪਣੇ ਨਾਮ ਦੇ ਹੇਠ ਇੱਕ ਫਰਜੀ ਬੰਦੇ ਨੂੰ ਅੰਦਰ ਪੇਪਰ ਦਵਾ ਰਿਹਾ ਵਾ। ਅਸੀਂ ਅੰਦਰੋਂ ਫਲਾਈਂਗ ਸਕੁਆਡ ਬੁਲਾ ਲਈ ਆ। ਚੰਡੀਗੜ੍ਹ ਤੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਫਲਾਈਂਗ ਸਕੁਆਡ ਆ ਚੁੱਕੀ ਹੈ। ਔਰ ਸਾਡੇ ਕੋਲ ਪੂਰੀ ਪੁਖਤਾ ਇਨਫੋਰਮੇਸ਼ਨ ਆ। ਤਾਈਓ ਅਸੀਂ ਇਹਨਾਂ ਨੂੰ ਰੋਕਿਆ। ਬਟਾਲੇ ਦੇ ਨਿਕਲੇ ਨੇ, ਅੰਦਰੋਂ ਆਏ ਨੇ। ਇਹ ਕਹਿੰਦੇ ਨੇ ਮੈਂ ਹਰਪ੍ਰੀਤ ਸਿੰਘ ਆ। ਸਾਡੇ ਕੋਲ ਪੂਰੀ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪ੍ਰੋਪਰ ਇਨਫੋਰਮੇਸ਼ਨ ਹੈ, ਜਿਸ ਹਿਸਾਬ ਦੇ ਨਾਲ ਜਿਹੜਾ ਅਮਨ ਸ਼ੇਰ ਸਿੰਘ ਉਰਫ ਸ਼ਹਿਰੀ ਕਲਸੀ, ਐਮਐਲਏ ਬਟਾਲਾ, ਪੁੱਤਰ ਮਨੋਹਰ ਸਿੰਘ, ਮਾਤਾ ਬਲਬੀਰ ਕੌਰ, ਇਹਦਾ ਰੋਲ ਨੰਬਰ ਅੱਜ ਦੇ ਸੈਂਟਰ ਅੰਗਰੇਜ਼ੀ ਦਾ ਟੈਸਟ ਹੈ ਇੱਥੇ 2023 7019 701797। ਮੈਂ ਦੁਬਾਰਾ ਰਿਪੀਟ ਕਰ ਦਿੰਦਾ 2023 701797। ਬਲਕਿ ਐਕਚੁਅਲੀ ਇਹਦੀ ਵਾਈਫ ਵੀ ਪੇਪਰ ਦੇ ਰਹੀ ਅੰਦਰ, ਕਿਉਂਕਿ ਉਹ ਲੇਡੀ ਆ, ਲੜਕੀ ਆ। ਮੈਂ ਉਹਦੇ ਬਾਰੇ ਬਹੁਤ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਪਰ ਫਿਰ ਵੀ ਉਹਦਾ ਰੋਲ ਨੰਬਰ ਹੈਗਾ ਵਾ 2023 701786। ਰਾਜਵੀਰ ਕੌਰ ਡਾਟਰ ਆਫ ਮਨੋਹਰ ਸਿੰਘ, ਮਦਰ ਉਹਦੀ ਦਾ ਨਾਮ ਹੈਗਾ ਮਨਜੀਤ ਕੌਰ। ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਹੈ ਇਨਫੋਰਮੇਸ਼ਨ, ਇਹ ਰੋਲ ਨੰਬਰਸ ਉਹਨਾਂ ਨੂੰ ਇਸ਼ੂ ਹੋਏ ਨੇ, ਪਰੰਤੂ ਪੇਪਰ ਕੋਈ ਹੋਰ ਅੰਦਰ ਦੇ ਰਿਹਾ ਵਾ। ਇਹ ਬਹੁਤ ਵੱਡਾ ਇੱਕ ਡੇਂਜਰਸ ਇਸ਼ੂ ਆ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ
ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਜਿਹੜੀ ਆ ਉਹ ਪਹੁੰਚ ਚੁੱਕੀ ਆ। ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਉਹਦੀ ਜਿਹੜਾ ਨੇ ਚੈਕਿੰਗ ਕਰਨੀ ਉਹ ਅੰਦਰ ਜਾ ਚੁੱਕੇ ਆ। ਹੁਣ ਸਿਰਫ ਰੌਲਾ ਇਹ ਆ ਕਿ ਦੇਖਣਾ ਵਾ ਕਿ ਅਗਰ ਸ਼ਹਿਰੀ ਕਲਸੀ ਐਮਐਲਏ ਹੈਗਾ ਪੇਪਰ ਦੇ ਰਿਹਾ ਤੇ ਉਹ ਇੱਥੋਂ ਗੇਟ ਤੋਂ ਨਿਕਲੂਗਾ ਨਾ, ਅਸੀਂ ਰਵਾਂਗੇ ਇੱਥੇ। ਇੱਕ ਮਿੰਟ ਜੀ, ਇਸ ਵੇਲੇ ਸ਼ਹਿਰੀ ਕਲਸੀ ਜਿਹੜਾ ਵਾ ਉਹ ਬਟਾਲੇ ਦੇ ਐਮਐਲਏ ਫਲੈਟ ਨੰਬਰ 34 ਦੇ ਵਿੱਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਣ ਗਿਆ ਸੀਗਾ ਔਰ ਸੈਕਟਰ 4 ਦਾ ਐਮਐਲਏ ਐਮਐਲਏ ਗਿਆ ਹੋਇਆ ਅੰਦਰ ਟੀਮ ਗਈ ਆ, ਅੰਦਰ ਟੀਮ ਗਈ ਹੋਈ ਆ। ਇਹ ਡਿਸਟਰਬ ਕਰ ਰਹੇ ਦੈਟ ਇਜ਼ ਐਨ ਇੰਟਰਸਟਡ ਪਾਰਟੀ। ਅਸਲ ਵਿੱਚ ਸ਼ਹਿਰੀ ਕਲਸੀ ਚੰਡੀਗੜ੍ਹ ਇਸ ਵੇਲੇ ਹੁਣ ਦੇਖਣਾ ਹੈ ਕਿ ਸ਼ਹਿਰੀ ਕਲਸੀ ਦੀ ਜਗ੍ਹਾ ਤੇ ਕੌਣ ਪੇਪਰ ਦੇ ਰਿਹਾ, ਇਹਦੀ ਪੂਰੀ ਚੈਕਿੰਗ ਕਰਨ ਲਈ ਪਿਛਲੇ ਤਿੰਨ ਪੇਪਰ ਪਿਛਲੇ ਤਿੰਨ ਪੇਪਰ ਰਿਕਵੈਸਟ ਚੁੱਕ ਕਰੋ। ਪਿਛਲੇ ਤਿੰਨ ਆ ਮੇਰਾ ਮਾਈਕ ਲੈ ਕੇ ਆਇਓ, ਤੁਸੀਂ ਕਰਦੇ ਚੈੱਕ। ਆ ਇੱਕ ਮੇਰਾ ਮਾਈਕ ਲੈ ਕੇ ਆਓ। ਇਹ ਪਿਛਲੇ ਤਿੰਨ ਪੇਪਰ ਸ਼ਹਿਰੀ ਕਲਸੀ ਐਮਐਲਏ ਜਿਹੜਾ ਉਹ ਆਪਣੇ ਪ੍ਰੋਕਸੀ ਤੋਂ ਦਵਾ ਚੁੱਕਾ ਵਾ। ਤੇ ਚੌਥਾ ਪੇਪਰ ਅੰਗਰੇਜ਼ੀ ਦਾ ਚੱਲ ਰਿਹਾ ਵਾ। ਇਹ ਤੁਹਾਡਾ ਭਲੇਖਾ ਜੀ, ਚੈੱਕ ਕਰੋ। ਤੁਹਾਨੂੰ ਪਤਾ ਨਾ ਇਹਦਾ ਤੁਹਾਨੂੰ ਪਤਾ ਤੁਸੀਂ ਚੈੱਕ ਕਰੋ। ਇਹਦਾ ਮਤਲਬ ਤੁਹਾਨੂੰ ਪਤਾ ਵਾ ਨਾ। ਮੇਰੀ ਗੱਲ ਸੁਣੋ, ਤੁਸੀਂ ਸ਼ਹਿਰੀ ਕਲਸੀ ਦੇ ਕੀ ਲੱਗਦੇ ਹੋ ਦੱਸੋ ਮੈਨੂੰ ਤੁਸੀਂ ਦੋਸਤ ਹੋ ਦੇ। ਮੈਂ ਸਰ ਦੋਸਤ ਹਾਂ, ਤੁਹਾਨੂੰ ਪਤਾ ਨਾ ਫਿਰ ਤੁਸੀਂ ਨਾ ਕੌਨਫੀਡੈਂਸ ਨਾਲ ਕਹਿ ਰਹੇ ਹੋ। ਤੁਹਾਨੂੰ ਕਹਿ ਰਹੇ ਹੋ ਪੇਪਰ ਦੇ ਰਹੇ ਹੋ। ਮੈਂ ਆਪਣੀ ਗੱਲ ਕਹਿ ਰਿਹਾ ਸਰ। ਨਹੀਂ ਮੈਂ ਅੰਦਰ ਕਹਿ ਰਿਹਾ, ਅੰਦਰ ਕੌਣ ਬੈਠਾ? ਸਰ ਮੇਰੀ ਗੱਲ ਦੇਖੋ ਮੈਂ ਉਲਝਣਾ ਨਹੀਂ ਚਾਹੁੰਦਾ। ਇਸ਼ੂ ਬਹੁਤ ਵੱਡਾ ਜੀ, ਇਸ਼ੂ ਬਹੁਤ ਵੱਡਾ ਵਾ ਕਿ ਆ ਸਕੂਲ ਆ 12ਵੀਂ ਦਾ ਪੇਪਰ ਓਪਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਉੱਥੇ ਸ਼ਹਿਰੀ ਕਲਸੀ ਦਾ ਅੰਦਰ ਪ੍ਰੋਕਸੀ ਫਰਜ਼ੀ ਬੰਦਾ ਬੈਠਾ ਤਾਂ ਉਹਦੀ ਵਾਈਫ ਦਾ ਵੀ ਕੋਈ ਨਾ ਕੋਈ। ਲੇਕਿਨ ਮਾਈਕ ਲਾਇਆ ਲੱਗ ਗਿਆ ਇੱਕ ਵਾਰੀ ਮਨੀਸ਼ ਆਪਣਾ ਲੱਗਿਆ ਟਾਈਟਲ ਹਾਂ ਦੁਬਾਰਾ ਲੈ ਲਾ ਟਾਈਟਲ ਲਾ ਉਹਦੇ ਤੇ ਜਾ ਕੇ ਜਸਟ ਹੋਲਡ ਔਨ ਕੋਈ ਗੱਲ ਨਹੀਂ ਗੋ ਟੂ ਦਾ ਮੈਸੇਜ ਉਹਨੂੰ ਕਰ ਲਾ ਡਿਸਕ੍ਰਿਪਸ਼ਨ ਐਡ ਕਰ ਸਕਦਾ ਕਿ ਨਹੀਂ ਚਲਦੀ ਤੇ ਆਲ ਰਾਈਟ ਦੋਸਤੋ ਇੱਕ ਵਾਰ ਮੈਂ ਫਿਰ ਐਕਸਪਲੇਨ ਕਰਨਾ ਚਾਹੁੰਦਾ ਵਾਂ ਕਿ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈ ਅਸੀਂ ਖੜੇ ਆ ਬਾਬਾ ਬਕਾਲਾ ਇਸ ਜਿਹੜਾ ਸੈਂਟਰ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸੈਂਟਰ ਹੈ ਇੱਥੇ ਇਮਤਿਹਾਨਾਂ ਦਾ 12ਵੀਂ ਦੇ ਇਮਤਿਹਾਨ ਹੋ ਰਹੇ ਨੇ ਓਪਨ ਜਿਹੜਾ ਇਮਤਿਹਾਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਉਹਦੇ ਵਿੱਚ ਸ਼ਹਿਰੀ ਕਲਸੀ ਜਿਹੜਾ ਐਮਐਲਏ ਬਟਾਲਾ ਵਾ ਉਹਨੇ ਫਰਜ਼ੀ ਬੰਦਾ ਬਿਠਾਇਆ ਹੋਇਆ 3 ਪੇਪਰ ਪਹਿਲਾਂ ਉਹ ਦੇ ਚੁੱਕਾ ਇਸੇ ਹੀ ਸੈਂਟਰ ਦੇ ਵਿੱਚ ਅੰਦਰ ਉਹਦਾ ਰੋਲ ਨੰਬਰ ਅਗਰ ਤੁਸੀਂ ਦੇਖਣਾ ਚਾਹੁੰਦੇ ਫਿਰ ਦੁਬਾਰਾ ਬੜੇ ਬਰੀਕੀ ਦੇ ਨਾਲ ਦੇਖ ਲਓ ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ ਰੋਲ ਨੰਬਰ ਉਹਦਾ ਹੈਗਾ ਜੀ 2023701797 ਮਾਤਾ ਦਾ ਨਾਮ ਬਲਬੀਰ ਕੌਰ ਵੈਸੇ ਉਹਦੀ ਵਾਈਫ ਵੀ ਪੇਪਰ ਅੰਦਰ ਪ੍ਰੋਕਸੀ ਮੇਰੇ ਖਿਆਲ ਦੇ ਰਹੀ ਹੈਗੀ ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਹੋਈ ਹੈ ਉਹ ਵੀਡੀਓਗ੍ਰਾਫੀ ਕਰ ਰਹੇ ਨੇ ਹੁਣ ਦੇਖਣਾ ਹੈ ਕਿ ਸਰਕਾਰ ਕਹਿੰਦੀ ਨਾ ਦਿੱਲੀ ਮਾਡਲ ਐਜੂਕੇਸ਼ਨ ਦਾ ਦਿੱਲੀ ਮਾਡਲ ਅੱਜ ਦਿੱਲੀ ਮਾਡਲ ਹੀ ਦਿਖਾਉਣ ਆਇਆ ਤੁਹਾਨੂੰ ਤੇ ਅਸੀਂ ਇੰਤਜ਼ਾਰ ਕਰਾਂਗੇ ਕਿ ਅਗਰ ਸ਼ਹਿਰੀ ਕਲਸੀ ਇੱਥੇ ਰੋਲ ਨੰਬਰ ਹੈਗਾ ਵਾ ਅੰਗਰੇਜ਼ੀ ਦਾ ਪੇਪਰ ਆ ਉਹ ਤੇ ਉਹਦੀ ਵਾਈਫ ਅੰਦਰ ਹੋਣਗੇ ਤੇ ਫਿਰ ਬਾਹਰ ਵੀ ਆਉਣਗੇ ਪਰੰਤੂ ਸ਼ਹਿਰੀ ਕਲਸੀ ਇਸ ਵਕਤ ਹੈਗਾ ਵਾ ਚੰਡੀਗੜ੍ਹ ਦੇ ਐਮਐਲਏ ਫਲੈਟ ਨੰਬਰ 34 'ਚ ਬੈਠਾ ਵਾ ਕੁਝ ਮਿਨਿਸਟਰਸ ਨੂੰ ਮਿਲਿਆ ਉੱਥੇ ਜਾ ਕੇ ਔਰ ਉੱਥੇ ਕੰਮਕਾਰ ਕਰਕੇ ਉਹ ਐਮਐਲਏ ਫਲੈਟ 34 ਸੈਕਟਰ 4 ਚੰਡੀਗੜ੍ਹ ਵਿੱਚ ਇਸ ਵੇਲੇ ਉੱਥੇ ਉਹਦੀ ਜਗ੍ਹਾ ਦੇ ਉੱਤੇ ਕੋਈ ਅੰਦਰ ਪ੍ਰੋਕਸੀ ਉਹਦੀ ਵਾਈਫ ਦਾ ਨਾਮ ਹੈਗਾ ਰਾਜਵੀਰ ਕੌਰ ਉਹਦਾ ਰੋਲ ਨੰਬਰ ਹੈਗਾ 2023701786 ਉਹਦਾ ਵੀ ਪਿਤਾ ਦਾ ਨਾਮ ਮਨੋਹਰ ਸਿੰਘ ਹੈ ਮਾਤਾ ਦਾ ਨਾਮ ਮਨਜੀਤ ਕੌਰ ਹੈ ਇਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਨ ਤੋਂ ਬਾਅਦ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਜਿਹੜੇ ਚੇਅਰਪਰਸਨ ਨੇ ਮੈਡਮ ਬੇਦੀ ਪਹਿਲਾਂ ਉਹਨਾਂ ਨੂੰ ਈਮੇਲ ਕੀਤੀ ਪਹਿਲਾਂ ਸਾਰੀ ਇਨਫੋਰਮੇਸ਼ਨ ਇਕੱਠੀ ਕੀਤੀ ਉਹਨਾਂ ਨੂੰ ਈਮੇਲ ਕੀਤੀ ਉਸ ਤੋਂ ਬਾਅਦ ਉਹਨਾਂ ਨੂੰ ਸ਼ਿਕਾਇਤ ਕਰਕੇ ਇੱਕ ਫਲਾਈਂਗ ਸਕੁਆਡ 3 ਮੈਂਬਰਸ ਦੀ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਆ ਹੁਣ ਸਿਰਫ ਦੇਖਣਾ ਹੈ ਕਿ ਫਲਾਈਂਗ ਸਕੁਆਡ ਪੰਜਾਬ ਸਰਕਾਰ ਦੀ ਜਿਹੜੇ ਨਕਲ ਮਾਰਦੇ ਨੇ ਫਰਜ਼ੀਵਾੜਾ ਕਰਦੇ ਨੇ ਝੂਠੇ ਨੇ ਅਖੌਤੀ ਦਿੱਲੀ ਮਾਡਲ ਪੇਸ਼ ਕਰਦੇ ਨੇ ਹੁਣ ਦੇਖਣਾ ਇਹ ਆ ਕਿ ਅੱਜ ਇਹਨਾਂ ਦਾ ਦਿੱਲੀ ਮਾਡਲ ਕਿੱਥੇ ਸਾਬਤ ਹੁੰਦਾ ਵਾ ਥੋੜਾ ਇੰਤਜ਼ਾਰ ਮੈਂ ਸਭ ਨੂੰ ਕਹੂੰਗਾ ਵਰਲਡ ਵਾਈਡ ਜਿੰਨੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਫੇਸਬੁੱਕ ਲਾਈਵ ਦੇ ਉੱਤੇ ਕਿਰਪਾ ਕਰਕੇ ਜੁੜੇ ਰਹਿਣਾ ਇੰਪੋਰਟੈਂਟ ਮਸਲਾ ਵਾ 3:30 ਦਾ ਟਾਈਮ ਹੈ ਬੜਾ ਸੋਚ ਵਿਚਾਰ ਕੇ ਅਸੀਂ ਅੰਦਰ ਸਾਰਾ ਚੈਕਿੰਗ ਕਰਵਾਈ ਆ ਅੰਦਰ ਫਲਾਈਂਗ ਸਕੁਆਡ ਜਿਹੜੀ ਅੰਦਰ ਗਈ ਹੋਈ ਆ ਹੁਣ ਪਤਾ ਲੱਗ ਜਾਏਗਾ ਫਲਾਈਂਗ ਸਕੁਆਡ ਜਦੋਂ ਬਾਹਰ ਆਉਂਦੀ ਆ ਕੁਝ ਬੰਦੇ ਇੱਥੇ ਵਿਗਨ ਪਾਉਣ ਵਾਸਤੇ ਆਏ ਸੀਗੇ ਸ਼ਹਿਰੀ ਅੰਦਰੋਂ ਨਿਕਲੇ ਨੇ ਆ ਜਿਹੜਾ ਬੰਦਾ ਇੱਕ ਸਰਦਾਰ ਜੀ ਮੇਰੇ ਨਾਲ ਤੁਹਾਡੇ ਇਸ ਪਿੱਛੇ ਜਾਊਗਾ ਸਕਰੀਨ ਤੇ ਆ ਇਹ ਹਰਪ੍ਰੀਤ ਸਿੰਘ ਆ ਇਹ ਬੜਾ ਤਰਲੋ ਮੱਛੀ ਹੋ ਰਿਹਾ ਵਾ ਕਿ ਚੈਕਿੰਗ ਕਰਾ ਲਓ ਅੰਦਰ ਕੋਈ ਨਹੀਂਗਾ ਇਹਦਾ ਮਤਲਬ ਕੁਛ ਨਾ ਕੁਛ ਦਾਲ ਵਿੱਚ ਕਾਲਾ ਵਾ ਆ ਸਾਰੇ ਅਸੀਂ ਇੱਥੇ ਇਸ ਵਕਤ ਗੇਟ ਦੇ ਉੱਤੇ ਤਾਇਨਾਤ ਆ ਔਰ ਮੈਂ ਵੀ ਕੈਨ ਡੂ ਲਾਈਵ ਅਗੇਨ ਦੈਨ ਸਡਨਲੀ ਸ਼ੁੱਡ ਵੀ ਡੂ ਦੈਟ ਉਸੇ ਹੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਜ਼ ਹਾਈ ਸਕੂਲ ਜਿਹੜਾ ਕਿ +2 ਦਾ ਐਗਜ਼ਾਮੀਨੇਸ਼ਨ ਸੈਂਟਰ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ
ਆ ਮੇਰੇ ਕੋਲ 2 ਰੋਲ ਨੰਬਰਸ ਨੇ ਔਰ ਇਹਨਾਂ ਦੋਨਾਂ ਰੋਲ ਨੰਬਰਸ ਨੂੰ ਮੈਂ ਪਹਿਲਾਂ ਰਿਪੀਟ ਕਰਤਾ। ਇੱਕ ਸ਼ੇਰੀ ਕਲਸੀ ਐਮਐਲਏ ਬਟਾਲੇ ਦਾ ਰੋਲ ਨੰਬਰ ਹੈ, ਥੱਲੜੇ ਪਾਸੇ ਇੱਥੇ ਜੀ ਆ ਦੇਖ ਲਓ ਤੁਸੀਂ, ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ, ਸ਼ਾਇਦ ਮਦਰ ਦਾ ਨਾਮ ਵੀ ਆ, ਤੇ ਇੱਕ ਉਹਦੀ ਵਾਈਫ ਦਾ ਨਾਮ ਹੈਗਾ ਇੱਥੇ ਰਾਜਵੀਰ ਕੌਰ। ਇਹ ਦੋਨੋਂ ਰੋਲ ਨੰਬਰਸ ਦੇ ਅੱਜ ਅੰਗਰੇਜ਼ੀ ਦਾ ਪੇਪਰ ਆ। ਇਹ ਅੰਦਰ ਇੱਥੇ ਇਹ ਸੈਂਟਰ ਵਿੱਚ ਇਮਤਿਹਾਨ ਚੱਲ ਰਿਹਾ। ਇੱਥੇ ਇੱਕ ਅਸੀਂ ਫੜਿਆ ਹੁਣੇ ਸੱਜਣ ਚਲੇ ਗਏ, ਉਹ ਪਰੇ ਖੜੇ ਨੇ ਪਿੱਛੇ, ਇਹਦਾ ਨਾਮ ਹੈਗਾ ਵਾ ਹਰਪ੍ਰੀਤ ਸਿੰਘ। ਇਹ ਜੈਤੋ ਸਰਜਾ ਜਿਹੜਾ ਪਿੰਡ ਹੈ ਉੱਥੋਂ ਦਾ ਸ਼ਾਇਦ ਸਰਕਾਰੀ ਟੀਚਰ ਆ, ਸਰਕਾਰੀ ਟੀਚਰ। ਇਹ ਆਪਣੇ ਮੂੰਹੋਂ ਸਵੀਕਾਰ ਕਰਦਾ ਕਿ ਐਮਐਲਏ ਸਾਹਿਬ ਦੇ ਘਰ ਵਾਲੀ ਅੰਦਰ ਪੇਪਰ ਦੇ ਰਹੀ ਆ ਜੀ, ਅਸੀਂ ਉਹਨਾਂ ਨੂੰ ਪੇਪਰ ਦਿਵਾਉਣਾ ਹੈ। ਸਕੂਲ ਦੇ ਅੰਦਰ ਕੈਂਪਸ ਤੇ ਖੜਿਆ, ਦੇਖੋ ਪਿੱਛੇ ਉਹ ਦੇਖ ਲਓ, ਉਹ ਸਕੂਲ ਦੇ ਅੰਦਰ ਗੱਡੀਆਂ ਇਹਨਾਂ ਦੇ ਅੰਦਰ ਖੜੀਆਂ ਵਾ। ਆ ਵੀ ਸਰਦਾਰ ਸਾਹਿਬ ਨਾਲ ਹੀ ਆ, ਸਰਦਾਰ ਸਾਹਿਬ ਵੀ ਨਾਲ ਹੀ ਆ, ਇਧਰ ਆ ਇਧਰ ਆ। ਇਹ ਸਾਰੇ ਸਕੂਲ ਦੇ ਅੰਦਰ ਖੜੇ ਨੇ ਔਰ ਆਪਣੇ ਮੂੰਹੋਂ ਮੰਨਿਆ ਇਹਨਾਂ ਨੇ ਕਿ ਅਸੀਂ ਐਮਐਲਏ ਸਾਹਿਬ ਸ਼ੇਰੀ ਕਲਸੀ ਦੀ ਘਰ ਵਾਲੀ ਨੂੰ ਪੇਪਰ ਦਿਵਾਉਣਾ। ਸਾਰਾ ਸਟਾਫ ਆਪਣੀ ਮਰਜ਼ੀ ਨਾਲ ਲਵਾਇਆ ਹੋਊਗਾ, ਸਾਰਾ ਐਜੂਕੇਸ਼ਨ ਡਿਪਾਰਟਮੈਂਟ ਮੈਨੂਪਲੇਟ ਹੋਇਆ ਹੋਊਗਾ ਔਰ ਇਹਦੇ ਪਿੱਛੇ, ਇਹ ਸਾਜ਼ਿਸ਼ ਦੇ ਪਿੱਛੇ ਹਰਜੋਤ ਸਿੰਘ ਬੈਂਸ ਦਾ ਹੱਥ ਆ, ਐਜੂਕੇਸ਼ਨ ਮਿਨਿਸਟਰ ਦਾ ਹੱਥ ਆ, ਜਿਹੜਾ ਕਹਿੰਦਾ ਦਿੱਲੀ ਮਾਡਲ ਆ ਨਕਲ ਦਾ ਤੇ ਫਰਜ਼ੀਵਾੜੇ ਦਾ ਮਾਡਲ ਦਿੱਲੀ ਦਾ ਸਾਡਾ ਇੱਥੇ ਅੰਦਰ ਚੱਲ ਰਿਹਾ। ਔਰ ਇਹਨਾਂ ਨੇ ਹੁਣ ਇਹ ਤੋਂ, ਕਿਉਂਕਿ ਸਰਕਾਰ ਇਹਨਾਂ ਦੀ ਆ, ਸਟਾਫ ਇਹਨਾਂ ਦਾ ਵਾ, ਜਿਹੜੇ ਸਰਕਾਰੀ ਟੀਚਰ ਆ ਉਹ ਕਹਿੰਦਾ ਇੱਕ ਵਾਰੀ ਫੇਰ ਦਿਖਾਈ ਖੜਾ, ਜਿਹੜਾ ਐਡਾ ਵੱਡਾ ਢੀਠ ਆਦਮੀ ਆ ਜਿਹੜਾ ਕਹਿੰਦਾ ਮੈਂ ਖੜਾ ਅੰਦਰ ਤੇ ਮੈਂ ਪੇਪਰ ਦਿਵਾਉਣਾ। ਤੁਸੀਂ ਪੇਪਰ ਦਿਵਾਉਣ ਆਏ ਉਹਦੀ ਵਾਈਫ ਨੂੰ? ਨਹੀਂ ਪਹਿਲਾਂ ਤੂੰ ਕਿਹਾ ਪੇਪਰ ਦਿਵਾਉਣ ਆਏ ਆ, ਗੱਡੀ ਦੇ ਨਾਲ ਹੀ ਨਹੀਂ ਨਾਲ ਲੈ ਕੇ ਆਉਣਾ। ਉਹਦੀ ਵਾਈਫ ਦਾ ਤੁਸੀਂ ਕੀ ਲੱਗਦੇ ਹੋ? ਤੁਸੀਂ ਉਹਦੀ ਵਾਈਫ ਕੀ ਲੱਗਦੇ ਹੋ? ਤੁਸੀਂ ਉਹਦੀ ਵਾਈਫ ਦੇ ਕੀ ਲੱਗਦੇ ਹੋ? ਮੈਂ ਡਰਾਈਵਰ ਹੈ? ਡਰਾਈਵਰ ਨਹੀਂ ਆ ਕਰੀ ਜਿਹੜਾ ਡਰਾਈਵਰ, ਹੁਣ ਡਰਾਈਵਰ ਨਿਕਾ। ਪਹਿਲਾਂ ਮੈਂ ਕਹਿੰਦਾ ਉਹਨਾਂ ਦੇ ਨਾਲ ਆ, ਫੇਰ ਕਹਿੰਦਾ ਮੈਂ ਡਰਾਈਵਰ ਆ। ਇਹ ਅਸਲ ਸਰਕਾਰੀ ਟੀਚਰ ਆ। ਲੈ ਹਰਜੋਤ ਸਿੰਘ ਬੈਂਸ, ਜੇ ਤੇਰੇ ਚ ਜਾਨ ਆ, ਵਾਟ ਇਜ਼ ਦਿਸ ਗਵਰਨਮੈਂਟ ਟੀਚਰ ਡੂਇੰਗ ਵਿਦ ਇਨ ਦ ਸਕੂਲ ਪ੍ਰੈਮਿਸਿਸ? ਗੱਡੀ ਅੰਦਰ ਲੱਗੀ ਹੋਈ ਆ ਐਮਐਲਏ ਦੀ ਵਾਈਫ ਨੂੰ। ਇਹਦਾ ਮਤਲਬ ਹੈ ਕਿ ਐਮਐਲਏ ਦੀ ਵਾਈਫ ਨੂੰ ਪੇਪਰ ਦਿਵਾਉਣ ਲਈ ਪੂਰਾ ਫੈਸਿਲਿਟੀ। ਆ ਵੀ ਇੱਕ ਟੀਚਰ ਆ, ਨਾਲ ਹੀ ਆਇਆ ਇੱਧਰ। ਤੁਹਾਡਾ ਨਾਂ ਕੀ ਸਰਦਾਰ ਸਾਹਿਬ, ਦੱਸੋ ਜਰਾ, ਬੋਲੋ। ਨਵਦੀਪ ਸਿੰਘ ਆ। ਨਵਦੀਪ ਸਿੰਘ, ਕਿੱਥੇ ਪੜਾਉਣੇ ਤੁਸੀਂ? ਸਰ ਮੈਂ ਪ੍ਰਾਈਵੇਟ ਹੀ ਆ, ਮੈਂ ਉੱਥੇ ਕਿੱਥੇ ਪੜਾਉਣੇ? ਪ੍ਰਾਈਵੇਟ ਬੋਲੋ। ਸਰ ਮੈਂ ਬਟਾਲੇ ਹੀ ਆ ਜੀ। ਬਟਾਲੇ। ਇਹ ਬਟਾਲੇ ਪ੍ਰਾਈਵੇਟ ਸਕੂਲ ਦਾ ਟੀਚਰ ਆ ਔਰ ਅੰਦਰੋਂ ਨਿਕਲਿਆ। ਹੁਣ ਜੇ ਇਹਨਾਂ ਨੇ ਜਿਹੜਾ ਪ੍ਰੋਕਸੀ ਬੰਦਾ ਅਗਰ ਭਜਾਇਆ, ਇਹਦਾ ਮਤਲਬ ਇਹ ਸਾਰੇ ਜ਼ਿੰਮੇਵਾਰ ਨੇ, ਸਰਕਾਰ ਜ਼ਿੰਮੇਵਾਰ ਆ, ਸਰਕਾਰ ਨਾਲ ਆ, ਐਜੂਕੇਸ਼ਨ ਡਿਪਾਰਟਮੈਂਟ ਨਾਲ ਆ, ਫਲਾਈਂਗ ਸਕੁਆਡ ਅੰਦਰ ਭੇਜੀ ਹੋਈ ਆ। ਅਸੀਂ ਆਪਣੇ ਵੱਲੋਂ ਪੂਰਾ ਪ੍ਰੂਫ ਸਾਰੇ ਵੇਰਵਾ ਇਕੱਠਾ ਕਰਨ ਤੋਂ ਬਾਅਦ ਸਕੂਲ ਨੂੰ ਰੇਡ ਕੀਤਾ ਔਰ ਸਕੂਲ ਦੇ ਬਾਹਰ ਖੜੇ। ਅਸੀਂ ਸਕੂਲ ਦੇ ਪ੍ਰੈਮਿਸਿਸ ਅੰਦਰ ਨਹੀਂ ਗਏ ਬਿਕੋਜ਼ ਆਈ ਡੂ ਨਾਟ ਵਾਂਟ ਟੂ ਬ੍ਰੇਕ ਦ ਲਾਅ। ਆ ਲਾਅ ਬ੍ਰੇਕਰਸ ਖੜੇ ਨੇ। ਸਰਕਾਰੀ ਟੀਚਰ ਹੁੰਦਿਆਂ ਜੈਤੋ ਸਰਜਾ ਪਿੰਡ ਦੇ ਵਿੱਚ ਇੱਕ ਪ੍ਰਾਈਵੇਟ ਟੀਚਰ ਸਕੂਲ ਦਾ, ਇਹਦਾ ਇਹ ਇੱਥੇ ਕੀ ਕਰਦੇ ਨੇ ਪੁੱਛਿਆ ਜਾਵੇ ਇਹਨਾਂ ਨੂੰ। ਇਹ ਸਿਰਫ ਤੇ ਸਿਰਫ ਉਹ ਦੋਨਾਂ ਦੇ, ਸ਼ੇਰੀ ਕਲਸੀ 10ਵੀਂ ਪਾਸ ਆ, ਉਹਦਾ ਇਲੈਕਸ਼ਨ ਐਫੀਡੇਵਿਟ ਵੀ ਕੱਢ ਲਿਆ ਹੋਇਆ ਵਾ ਸੀ। ਸ਼ੇਰੀ ਕਲਸੀ ਇਸ ਵੇਲੇ ਚੰਡੀਗੜ੍ਹ ਆ। ਇਹਨਾਂ ਨੇ ਜਿਹੜਾ ਅੰਦਰ ਪ੍ਰੋਕਸੀ ਬਿਠਾਇਆ ਹੋਊਗਾ ਉਹਦੇ ਨਕਲ ਮਰਵਾਉਣ ਵਾਸਤੇ, ਉਹਨੂੰ ਇਹਨਾਂ ਨੇ ਜਾਂ ਤਾਂ ਹੁਣ ਮੈਨੂਪਲੇਟ ਕਰਨਗੇ ਜਾਂ ਉਹਨੂੰ ਭਜਾਉਣਗੇ ਜਾਂ ਕੋਈ ਵੱਡੀ ਗੱਲ ਨਹੀਂ। ਆ ਜਿਹੜਾ ਹਰਪ੍ਰੀਤ ਸਿੰਘ ਆ, ਇਹੀ ਅੰਦਰੋਂ ਉੱਠ ਕੇ ਆ ਗਿਆ ਹੋਵੇ ਜਦੋਂ ਗਈ ਫਲਾਈਂਗ ਸਕੁਆਡ ਅੰਦਰ। ਉਹਨਾਂ ਨੇ ਜਦੋਂ ਇਸ਼ਾਰਾ ਕੀਤਾ ਹੋਣਾ, ਇਹ ਭੱਜ ਗਿਆ ਹੋਣਾ ਬਾਹਰ, ਤੇ ਬਾਹਰ ਆਣ ਕੇ ਅਸੀਂ ਇਹਨੂੰ ਘੇਰ ਲਿਆ ਹੋਇਆ ਵਾ। ਹਰਪ੍ਰੀਤ ਸਿੰਘ ਜੈਤੋ ਸਰਜਾ ਦਾ ਜਿਹੜਾ ਸਰਕਾਰੀ ਟੀਚਰ, ਉਹਦਾ ਮਤਲਬ ਕੀ ਆ? ਇੱਕ ਐਜੂਕੇਸ਼ਨ ਡਿਪਾਰਟਮੈਂਟ ਦੇ ਸਰਕਾਰੀ ਸੈਂਟਰ ਦੇ ਅੰਦਰ ਜਿੱਥੇ ਇਮਤਿਹਾਨ ਹੋ ਰਹੇ ਨੇ 12ਵੀਂ ਜਮਾਤ ਦੇ ਬੱਚਿਆਂ ਦੇ, 3 ਪੇਪਰ ਆਲਰੇਡੀ ਹੋ ਚੁੱਕੇ ਨੇ। ਹੁਣ ਸਰਕਾਰ ਜਿੰਨਾ ਮਰਜ਼ੀ ਝੂਠ ਬੋਲੀ ਜਾਵੇ, ਅਸਲ ਕਹਾਣੀ ਇਹ ਆ ਕਿ ਪ੍ਰੋਕਸੀ ਪੇਪਰਸ ਹੋ ਰਹੇ ਸੀਗੇ। ਇਹ ਸ਼ਹਿਰੀ ਦੀ ਵਾਈਫ ਅਤੇ ਐਮਐਲਏ ਸ਼ਹਿਰੀ ਨੂੰ 12ਵੀਂ ਜਮਾਤ ਪਾਸ ਕਰਾਉਣ ਵਾਸਤੇ ਇਹ ਸਾਰਾ ਡਰਾਮਾ ਰਚਿਆ ਗਿਆ ਵਾ। ਇਹ ਐਜੂਕੇਸ਼ਨ ਡਿਪਾਰਟਮੈਂਟ ਦੀ ਤੇ ਐਜੂਕੇਸ਼ਨ ਮਿਨਿਸਟਰ ਦੀ ਮਰਜ਼ੀ ਤੋਂ ਬਗੈਰ ਹਰਗਿਜ਼ ਨਹੀਂ ਹੋ ਸਕਦਾ। ਇਹ ਸਰਾਸਰ ਮਿਲੀਭੁਗਤ ਦੇ ਨਾਲ ਆ। ਅਸੀਂ ਆਪਣੇ ਇਲਜ਼ਾਮ ਤੇ ਕਾਇਮ ਆ। ਅਸੀਂ ਆ ਸਾਰਾ ਉਹਨਾਂ ਦਾ ਰੋਲ। ਅੱਛਾ ਜੀ, ਕਹਿੰਦੇ ਹੁਣ ਸ਼ੇਰੀ ਕਲਸੀ ਅੰਦਰ ਨਹੀਂਗਾ। ਮੈਂ ਪੁੱਛਣਾ ਚਾਹੁੰਦਾ, ਜੇ ਸ਼ੇਰੀ ਕਲਸੀ ਅੰਦਰ ਨਹੀਂਗਾ ਤਾਂ ਉਹਨੇ ਅਪਲਾਈ ਕਾਹਦੇ ਲਈ ਕੀਤਾ ਇਮਤਿਹਾਨ ਲਈ? ਆ ਉਹਦਾ ਰੋਲ ਨੰਬਰ ਤੇ ਉਹਦਾ ਅਪਲਾਈ, ਉਹਦਾ ਨਾਮ ਕਿਉਂ ਆ ਰਿਹਾ ਇੱਥੇ? 3 ਪੇਪਰ ਕਿਹਨੇ ਦਿੱਤੇ ਨੇ? ਮੈਨੂੰ ਪਤਾ ਨਹੀਂਗਾ ਇਹਨਾਂ ਦੀ ਵਾਈਫ ਦਾ ਕੌਣ ਨੇ, ਉਹ ਕਿੱਥੋਂ ਆਏ ਨੇ। ਔਰ ਪਰਟੀਕੁਲਰਲੀ ਥੋੜਾ ਮੈਂ ਔਰਤਾਂ ਤੋਂ, ਲੜਕੀਆਂ ਦੇ ਖਿਲਾਫ ਕਹਿਣ ਤੇ ਗੁਰੇਜ਼ ਵੀ ਕਰ ਰਿਹਾ। ਪਰ ਸ਼ੇਰੀ ਕਲਸੀ ਦੱਸੇ ਕਿ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਉਸਨੇ? ਆ ਰੋਲ ਨੰਬਰ ਦਿਖਾ ਦਿਓ ਇਹਨਾਂ ਨੂੰ। ਆ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਇਸਨੇ? ਅਕਸਰ ਕੁਛ ਤਾਂ ਕਾਰਨ ਹੋਊਗਾ। 10ਵੀਂ ਪਾਸ ਆ, 12ਵੀਂ ਕਰਨਾ ਚਾਹੁੰਦਾ ਹੋਣਾ, ਕਹਿੰਦਾ ਹੋਣਾ ਸਾਡੀ ਸਰਕਾਰ ਹੈ ਵਿੱਚੇ BA ਵੀ ਕਰ ਲੂੰਗਾ, ਫਿਰ ਸ਼ਾਇਦ ਮੈਂ PhD ਵੀ ਕਰ ਲੂੰਗਾ। ਤੇ ਆਪਣੀ ਘਰ ਵਾਲੀ ਨੂੰ 10ਵੀਂ ਪਾਸ ਸੀਗੀ, ਉਹਨੂੰ ਕਹਿੰਦਾ ਹੋਣਾ 12ਵੀਂ ਪੜ੍ਹਾ ਕੇ ਕੋਈ ਸਰਕਾਰੀ ਜੌਬ ਲੈ ਲੂੰਗਾ। ਇਹ ਸਾਰੀ ਕਹਾਣੀ ਇੱਥੇ ਫਰਜ਼ੀਵਾੜਾ ਚੱਲ ਰਿਹਾ। ਇੱਕ ਵਾਰ ਮੈਂ ਫਿਰ ਇੱਥੇ ਕੱਟਣ ਲੱਗਿਆ ਲਾਈਵ, ਪਰ ਅਸੀਂ ਕਹਿਣਾ ਚਾਹੁੰਦੇ ਆ ਕਿ ਸਰਾਸਰ ਇੱਥੇ ਅੰਦਰ ਫਰਜ਼ੀਵਾੜਾ ਚੱਲਿਆ ਵਾ, ਬੇਈਮਾਨੀ ਹੋਈ ਆ, ਠੱਗੀ ਠੋਰੀ ਹੋਈ ਆ,
ਨਕਲੋ ਨਕਲੀ ਹੋਈ ਆ। ਜਿਹੜਾ ਕਹਿੰਦਾ ਹਰਜੋਤ ਬੈਂਸ ਕੇ ਦਿੱਲੀ ਮਾਡਲ ਆ ਤੁਹਾਡਾ ਦਿੱਲੀ ਮਾਡਲ ਅਸੀਂ ਅੱਜ ਨੰਗਾ ਕਰ ਦਿੱਤਾ। ਬਾਬੇ ਬਕਾਲੇ ਦੇ ਮਾਤਾ ਗੰਗਾ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਵਿੱਚੋਂ ਹੁਣ ਭਾਵੇਂ ਤੁਸੀਂ ਸ਼ਹਿਰੀ ਨੂੰ ਲੁਕੋ ਲਓ, ਉਹਦਾ ਪ੍ਰੋਕਸੀ ਨੂੰ, ਉਹਦੇ ਫਰਜ਼ੀ ਬੰਦੇ ਨੂੰ, ਹੁਣ ਭਾਵੇਂ ਉਹਨੂੰ ਭਜਾ ਲਓ, ਭਾਵੇਂ ਉਹਨੂੰ ਬਚਾ ਲਓ। ਜੱਗ ਜ਼ਾਹਰ ਕਰ ਦਿੱਤੀ ਗੱਲ ਤੁਹਾਡੀ ਕਿ ਤੁਸੀਂ ਸਾਰੇ ਨਕਲਚੀ ਬੰਦੇ ਹੋ, ਫਰਾਡ ਬੰਦੇ ਹੋ, ਦੋਗਲੇ ਬੰਦੇ ਹੋ ਔਰ ਤੁਸੀਂ ਇਦਾਂ ਪੇਪਰ ਦਵਾਉਂਦੇ ਹੋ। ਹੁਣ ਕੀ ਕ੍ਰੈਡੀਬਿਲਿਟੀ ਰਹੇਗੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ, ਦੱਸੋ ਮੈਨੂੰ ਜ਼ਰਾ। ਪ੍ਰੋਕਸੀ ਗੈਪ ਕਰਕੇ ਉਹਨੂੰ ਐਬਸੈਂਟ ਕਰ ਸਕਦੇ ਆ ਇਸ ਪ੍ਰੋਕਸੀ ਨੂੰ ਹੁਣ ਕਿਉਂਕਿ ਸਰਕਾਰ ਹੁਣ ਜਾਗੀ ਹੋਣੀ ਜਦ ਤੱਕ ਅਸੀਂ ਸਾਰੀਆਂ ਗੱਲਾਂ ਕੀਤੀਆਂ, ਹੁਣ ਇਹ ਪ੍ਰੋਕਸੀ ਨੂੰ ਗੈਪ ਵੀ ਕਰ ਸਕਦੇ ਨੇ। ਅੰਡਰਸਟੂਡ ਆ, ਡਸਨਟ ਮੈਟਰ। ਪਰ ਅਸੀਂ ਇੱਕ ਗੱਲ ਸਾਬਤ ਕਰ ਦਿੱਤੀ ਆ, ਅਗਰ ਉਹ ਪ੍ਰੋਕਸੀ ਨਹੀਂ ਕੋਈ ਹੈ ਅੰਦਰ ਤੇ ਫਿਰ ਸ਼ਹਿਰੀ ਕਲਸੀ ਨੇ ਰੋਲ ਨੰਬਰ ਕਾਦੇ ਲਈ ਲਿਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਇਮਤਿਹਾਨ ਦੇਣ ਵਾਸਤੇ 12ਵੀਂ 2023701797। ਚਲੋ ਉਹਦੀ ਘਰ ਵਾਲੀ ਦਾ ਆਪਾਂ ਗੱਲ ਹੀ ਨਹੀਂ ਕਰਦੇ, ਛੱਡ ਦਿੰਨੇ ਆ। ਐਮਐਲਏ ਕਿੱਥੇ ਆ? ਜੇ ਰੋਲ ਨੰਬਰ ਲਿਆ ਤੇ ਇਮਤਿਹਾਨ ਦੇਣ ਵਾਸਤੇ ਲਿਆ ਨਾ, ਐਮਐਲਏ ਕਿੱਥੇ ਆ? ਐਮਐਲਏ ਬੈਠਾ ਚੰਡੀਗੜ੍ਹ ਸੈਕਟਰ ਐਮਐਲਏ ਫਲੈਟ ਨੰਬਰ 34 ਸੈਕਟਰ 4 ਦੇ ਵਿੱਚ ਬੈਠਾ ਵਾ। ਆਪ ਦੋਸਤੋ, ਭੈਣੋ ਤੇ ਭਰਾਓ, ਤੁਹਾਡੇ ਬੱਚਿਆਂ ਨੂੰ ਕਿੱਥੋਂ ਜੌਬਸ ਮਿਲ ਜਾਣਗੇ ਦੱਸੋ ਜ਼ਰਾ। ਪਹਿਲਾਂ ਨਾਇਬ ਤਹਿਸੀਲਦਾਰਾਂ ਦੀ ਠੱਗੀ ਤੁਹਾਡੇ ਸਾਹਮਣੇ ਲੈ ਕੇ ਆਏ। ਜਿਹੜੇ ਪਟਵਾਰੀ ਫੇਲ ਹੋਏ ਉਹ ਨਾਇਬ ਤਹਿਸੀਲਦਾਰਾਂ ਵਿੱਚ ਟੌਪਰ, ਸਾਰਾ ਕੁਝ ਜਿਹੜਾ ਸਾਹਮਣੇ ਜੱਗ ਜ਼ਾਹਰ ਕਰ ਦਿੱਤਾ ਅਸੀਂ। ਉਸ ਤੋਂ ਬਾਅਦ ਜਿੰਨੇ ਇਮਤਿਹਾਨ ਹੋਏ ਟੈਟ ਪਾਸ ਟੀਚਰਸ ਦੇ, ਉਹਦੇ ਵਿੱਚ ਠੱਗੀ। ਹੁਣ ਤੁਹਾਨੂੰ ਦਿਖਾਤਾ ਵਾ ਕਿ ਸ਼ਹਿਰੀ ਕਲਸੀ ਰੋਲ ਨੰਬਰ ਲਿਆ ਹੋਇਆ ਵਾ, ਪਰੰਤੂ ਅਗਰ ਪੇਪਰ ਅੰਦਰ ਨਹੀਂ ਦੇ ਰਿਹਾ ਤੇ ਕਿਉਂ ਰੋਲ ਨੰਬਰ ਲਿਆ ਵਾ, ਤੇ ਜੇ ਦੇ ਰਿਹਾ ਵਾ ਤੇ ਪ੍ਰੋਕਸੀ ਭਜਾ ਰਹੇ ਨੇ, ਕਿਉਂਕਿ ਹੁਣ ਅਸੀਂ ਇਹ ਪ੍ਰੋਕਸੀ ਨੂੰ ਪਛਾਣ ਨਹੀਂ ਸਕਦੇ ਕਿ ਪ੍ਰੋਕਸੀ ਕੌਣ ਹੈ। ਬਟ देयर इज डेफिनेटली, ਔਰ 3 ਪੇਪਰ ਪਹਿਲਾਂ ਹੋ ਚੁੱਕੇ ਨੇ। ਹੁਣ ਦੇਖਣਾ ਹੋਊਗਾ ਕਿ ਹਰਜੋਤ ਬੈਂਸ ਦੇ ਵਿੱਚ ਕਿੰਨੀ ਕੁ ਜਾਨ ਆ। ਚੇਅਰਮੈਨ ਸਾਹਿਬ ਜਿਹੜੇ ਐਜੂਕੇਸ਼ਨ ਬੋਰਡ ਦੇ ਕਿੰਨੀ ਪਾਰਦਰਸ਼ਤਾ ਨਾਲ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਨੇ। ਉਹ 3 ਪੇਪਰ ਜੇ ਕਢਾਏ ਜਾਣ, ਉਹਨਾਂ ਦੇ ਸਿਗਨੇਚਰਸ ਕਿਹਦੇ ਨਾਲ ਨੇ? ਕੀ ਸ਼ਹਿਰੀ ਕਲਸੀ ਦੇ ਨਾਲ ਪੇਪਰ ਮਿਲਦੇ, ਸਿਗਨੇਚਰ ਮਿਲਦੇ ਨੇ? ਚੈੱਕ ਕਰਾਓ ਜੀ ਸਾਰਾ। ਉਹਦੀ ਰਾਈਟਿੰਗ ਤੁਸੀਂ ਚੈੱਕ ਕਰਾਓ ਕਿ ਇਹਦਾ ਮਤਲਬ ਤੁਸੀਂ ਪੱਕੇ ਕਰਾਏ ਆ। ਹਲੋ, ਇਹਦਾ ਜਿਹੜਾ ਰਵਈਆ ਨਾ, ਉਹ ਆਪਣੇ ਆਪ ਦੱਸਦਾ ਵਾ ਕਿ ਸ਼ਹਿਰੀ ਕਲਸੀ ਨੇ ਇੱਥੇ ਮੈਨੂਪੂਲੇਟ ਕੀਤਾ ਸਾਰਾ ਸਿਸਟਮ। ਸਭ ਕੁਝ ਮੈਨੂਪੂਲੇਟ ਹੋ ਸਕਦਾ। ਆਨਸਰ ਸ਼ੀਟਸ ਪਹਿਲਾਂ ਪ੍ਰੋਕਸੀ ਦੇਵੇ, ਬਾਅਦ ਚ ਆਨਸਰ ਸ਼ੀਟ ਦੇ ਉੱਤੇ ਸਿਗਨੇਚਰ ਜਿਹੜੇ ਨੇ ਉਹ ਲੈ ਲਵੇ, ਸ਼ਹਿਰੀ ਕਲਸੀ ਦੇ ਲੈ ਲੈਣ। ਸਭ ਕੁਝ ਠੱਗੀ ਠੋਰੀ ਹੋ ਸਕਦੀ ਆ। ਸੋ ਅਸੀਂ ਸਾਡਾ ਕੰਮ ਸੀਗਾ ਦਿਖਾਉਣਾ, ਉਹਨੂੰ ਬੁਲਾ ਲਓ ਇੱਥੇ। ਲੜ ਰਹੇ ਨੇ ਹੁਣ, ਝੂਠੇ ਬੰਦੇ ਹਮੇਸ਼ਾ ਲੜਦੇ ਨੇ। ਇਹ ਚਾਹਣਗੇ ਲੜੀਏ, ਕੋਈ ਪੁਲਿਸ ਸੱਦੀਏ, ਕੋਈ ਕਾਰਵਾਈ ਕਰਾਈਏ, ਆਹੀ ਇਹਨਾਂ ਦੀ ਕਰਤੂਤ ਆ ਸਾਰਿਆਂ ਦੀ। ਲੇਕਿਨ ਮੇਰਾ ਜੋ ਫਰਜ਼ ਸੀਗਾ ਤੁਹਾਨੂੰ ਦੱਸਣਾ, ਇੱਥੇ ਅਸੀਂ ਲਾਈਵ ਬੰਦ ਕਰਦੇ, ਜੋ ਲੋੜ ਪਈ ਤੁਹਾਨੂੰ ਫਿਰ ਕਰਾਂਗੇ। ਇੱਕ ਵਾਰ ਸਾਡਾ ਫਿਰ ਜੁੜਨਾ। ਫਰਜ਼ੀਵਾੜਾ ਆਮ ਆਦਮੀ ਪਾਰਟੀ ਦਾ ਬੋਗਸ ਦਿੱਲੀ ਮਾਡਲ ਬੇਨਕਾਬ ਜਿਹੜਾ ਸਕੂਲ ਹੈ ਸ਼੍ਰੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਜ਼ ਹਾਈ ਸਕੂਲ, ਜਿੱਥੇ ਸ਼ਹਿਰੀ ਕਲਸੀ ਤੇ ਉਹਦੀ ਘਰਵਾਲੀ ਇੱਥੇ ਪੇਪਰ ਦੇ ਰਹੇ 12ਵੀਂ ਦਾ। 10ਵੀਂ ਪਾਸ ਸੀਗਾ ਸ਼ਹਿਰੀ, 12ਵੀਂ ਬਣ ਜਾਣਾ, ਫਿਰ ਇੱਥੇ ਵਿੱਚੇ ਕੇਜਰੀਵਾਲ ਦੇ ਹੁੰਦਿਆਂ BA ਕਰ ਜਾਣੀ, ਮੁੜ ਕੇ ਵਿੱਚੇ PhD ਕਰ ਜਾਣੀ, ਫਿਰ ਮੁੜ ਕੇ ਕਿਤੇ ਨਾ ਕਿਤੇ ਵੱਡਾ ਜੌਬ ਲੈ ਜਾਣਾ। ਐਮਐਲਏ ਤਾਂ ਇਹਨਾਂ ਨੇ ਬਣਨਾ ਨਹੀਂ ਮੁੜ ਕੇ ਅਗਲੀ ਵਾਰੀ, ਤੇ ਕਿਤੇ ਨਾ ਕਿਤੇ ਲੋਕਾਂ ਔਰ ਆਪਣੀ ਵਾਈਫ ਨੂੰ ਵੀ ਜੌਬ ਦਿਵਾਉਣ ਦੀ ਕਾਰਨ ਉਹਨਾਂ ਨੇ। ਹੁਣ ਹੌਲੀ ਹੌਲੀ ਇਹਨਾਂ ਦੇ ਜਿਹੜੇ ਹੋਣਗੇ ਚੇਲੇ ਬਾਲ ਕੇ, ਉਹ ਇੱਥੇ ਇਕੱਠੇ ਹੋਣਗੇ। ਫਰਾਡ ਮੈਂ ਉਜਾਗਰ ਕਰ ਦਿੱਤਾ। ਐਂਡ ਆਈ ਵਿਲ ਸੀ ਯੂ ਨੈਕਸਟ ਇਨ ਦ ਲਾਈਫ ਇਫ ਨੀਡ ਬੀ, ਬਟ ਅਦਰਵਾਈਜ਼ ਹੁਣ ਜਿੰਨਾ ਮਰਜ਼ੀ ਭੱਜ ਲੈਣ, ਲੁਕ ਜਾਣ, ਭਜਾ ਲੈਣ, ਦੇ ਹੈਵ ਬੀਨ ਕੌਟ ਰੈਡ ਹੈਂਡਡ। ਥੈਂਕ ਯੂ। ਸੋ ਹੁਣ ਅਸੀਂ ਫਾਈਨਲੀ ਤੁਹਾਨੂੰ ਸਾਰੀ ਕਹਾਣੀ ਦੱਸਣਾ ਚਾਹੁੰਦੇ ਹਾਂ ਕਿ ਇਸ ਵਕਤ ਅਸੀਂ ਫਿਰ ਮਾਤਾ ਗੰਗਾ ਗਰਲਜ਼ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਬਾਹਰ ਆ। ਜਿਹੜਾ ਰੋਲ ਨੰਬਰਸ ਦਾ ਚਾਰਟ ਆ, ਇਸ ਵਿੱਚ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜਿਹੜਾ ਐਮਐਲਏ ਆ, ਉਹਨੇ ਆਪਣਾ ਰੋਲ ਨੰਬਰ ਭਰਿਆ 12ਵੀਂ ਦੇ ਓਪਨ ਵਿੱਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਪੇਪਰ ਦੇਣ ਵਾਸਤੇ। ਇੱਥੇ ਸੈਂਟਰ ਸੀਗਾ, ਚੌਥਾ ਪੇਪਰ ਹੈ ਅੰਗਰੇਜ਼ੀ ਦਾ। ਇੱਕ ਉਹਦੀ ਵਾਈਫ ਤੇ ਨੇ, ਵਾਈਫ ਦੀ ਗੱਲ ਆਪਾਂ ਛੱਡ ਦਿੰਨੇ ਆ। ਜਿਹੜਾ ਸਰਦਾਰ ਸਾਡੇ ਨਾਲ ਲਾਈਵ ਦੇ ਵਿੱਚ ਪਹਿਲਾਂ ਸਭ ਤੋਂ ਆ ਰਿਹਾ, ਅਗਰ ਤੁਸੀਂ ਦੇਖੋਗੇ, ਇਹਦਾ ਨਾਮ ਹਰਪ੍ਰੀਤ ਸਿੰਘ ਆ। ਇਹ ਪ੍ਰੋਬੇਬਲੀ ਸ਼ਹਿਰੀ ਕਲਸੀ ਦਾ ਹੈ, ਸਰਕਾਰੀ ਟੀਚਰ ਹੈ, ਜੈਤੋ ਸਰਜਾ ਪਿੰਡ 'ਚ ਪੜਾਉਂਦਾ। ਅੱਜ ਇਹਦੀ ਉੱਥੇ ਹਾਜ਼ਰੀ ਲੱਗੀ ਹੋਵੇਗੀ। ਇਹ ਜਿਹੜਾ ਇਹੀ ਉਲਝ ਰਿਹਾ ਸਾਰਿਆਂ ਦੇ ਨਾਲ। ਇਹ ਜਦੋਂ ਅਸੀਂ ਆਏ ਆ, ਜਦੋਂ ਫਲਾਈਂਗ ਸਕੁਆਡ ਅੰਦਰ ਵਾੜੀ ਆ, ਇਹ ਅੰਦਰੋਂ ਬਾਹਰ ਨਿਕਲਿਆ ਵਾ। ਇਹਦੀ ਗੱਡੀ ਅੰਦਰ ਖੜੀ ਆ। ਇਹਨੂੰ ਜਦੋਂ ਪੁੱਛਦੇ, ਕਦੀ ਕਹਿੰਦਾ ਮੈਂ ਐਮਐਲਏ ਸਾਹਿਬ ਦਾ ਡਰਾਈਵਰ ਆ, ਕਦੀ ਕਹਿੰਦਾ ਮੈਂ ਉਹਨਾਂ ਦੇ ਨਾਲ ਹੈਲਪਰ ਆ ਜੀ, ਕਦੀ ਮੈਂ ਉਹਦੀ ਵਾਈਫ ਦੇ ਨਾਲ ਆ। ਅਸਲ ਵਿੱਚ ਇਹ PA ਕੰਮ ਸਰਕਾਰੀ ਟੀਚਰ ਆ, ਜੈਤੋ ਸਰਜਾ ਪਿੰਡ ਵਿੱਚ, ਇੱਥੇ ਬਟਾਲੇ ਵਿੱਚ ਹੀ ਹੋਣਾ ਹੈ ਸਰਕਾਰੀ ਸਕੂਲ। ਔਰ ਇਹ ਸਾਰੀ ਮਿਲੀ ਭੁਗਤ ਦੇ ਨਾਲ ਪੇਪਰ ਦਵਾਉਣ ਆਏ ਨੇ ਪ੍ਰੋਕਸੀ। ਹੁਣ ਸਾਰਾ ਕੁਝ ਮੈਨੂਪੂਲੇਟ ਕਰੂਗੀ ਸਰਕਾਰ, ਕਿਉਂਕਿ ਹਰਜੋਤ ਬੈਂਸ ਦਾ ਦਿੱਲੀ ਮਾਡਲ ਅਸੀਂ ਅੱਜ ਉਹਦਾ ਖੁਲਾਸਾ ਕਰ ਦਿੱਤਾ ਵਾ। ਉਹਨੂੰ ਐ ਨੰਗਾ ਕਰ ਦਿੱਤਾ ਰੱਖ ਕੇ ਕਿ ਕਿਹੜਾ ਦਿੱਲੀ ਮਾਡਲ ਆ। ਇਦਾਂ ਇਹ ਪੇਪਰ ਦਵਾਉਂਦੇ ਨੇ ਆਪਣੇ ਚਹੇਤਿਆਂ ਦੇ, ਆਪਣੀ ਘਰ ਵਾਲੀਆਂ ਦੇ, ਆਪਣੇ MLAਆਂ ਦੇ, ਤਾਂ ਕਿ ਘਰ ਵਾਲੀ 12ਵੀਂ ਪੜ੍ਹ ਜਾਏ, ਸਰਕਾਰੀ ਨੌਕਰੀ ਮਿਲ ਜਾਵੇ। MLA ਇਸੇ ਕੇਜਰੀਵਾਲ ਦੇ ਸਰਕਾਰ ਵਿੱਚ ਪਹਿਲਾਂ 12ਵੀਂ ਕਰਾ ਦਿਓ, ਮੁੜ ਕੇ BA ਕਰਾ ਦਿੰਦੇ ਆ, ਤੇ ਮੁੜ ਕੇ PhD ਕਰਾ ਦਿੰਦੇ, ਤੇ ਮੁੜ ਕੇ
ਐਮਐਲਏ ਦਾ ਬਣਨਾ ਨਹੀਂ, ਮੁੜ ਕੇ ਪ੍ਰੋਫੈਸਰ ਬਣਾ ਦਾਂਗੇ, ਇਦਾਂ ਦੀ ਕੋਈ ਇਹਨਾਂ ਦੀ ਪਲੈਨਿੰਗ ਹੋਊਗੀ। ਦੋਨਾਂ ਨੇ ਆਪਣੇ ਨੰਬਰ ਭਰੇ ਹੋਏ ਨੇ ਔਰ ਇਹ ਜਿਹੜਾ ਸਰਦਾਰ ਹੈਗਾ ਵਾ ਉਹ ਮੈਂ ਤੁਹਾਨੂੰ ਅੱਛੀ ਤਰ੍ਹਾਂ ਦਿਖਾਤਾ। ਸਾਡਾ ਕੰਮ ਵਿਸਲ ਬਲੋਅਰਸ ਦਾ ਇੰਨਾ ਸੀਗਾ ਕਿ ਅਸੀਂ ਇੱਕ ਸਰਕਾਰੀ ਸੈਂਟਰ ਵਿੱਚ ਬਕਾਇਦਾ ਵਿਦ ਪ੍ਰੂਫ ਜਿਹੜਾ ਐਮਐਲਏ ਨੇ ਭਰੇ ਨੇ, ਰੋਲ ਨੰਬਰ ਭਰਿਆ ਵਾ, 12ਵੀਂ ਦੇ ਇਮਤਿਹਾਨ ਦੇਣ ਵਾਸਤੇ ਸੈਂਟਰ ਚੁਣਿਆ ਗਿਆ। ਇੱਕ ਪਹਿਲਾਂ ਇੱਕ ਸਕੂਲ ਮਹਿਤੇ ਦੇ ਲਾਗੇ ਉੱਥੇ ਐਡਮਿਸ਼ਨ ਕਰਾਈ ਆ। ਇਹ ਪੂਰੀ ਇੱਕ ਕਨਸਪੀਰੇਸੀ, ਪੂਰੇ ਜਾਲ ਦੇ ਤਹਿਤ ਇਹ ਸਾਰਾ ਕੰਮ ਘਟਨਾਕ੍ਰਮ ਵਾਪਰਿਆ ਵਾ। ਔਰ ਹੁਣ ਉਹ ਅੰਦਰ ਫਲਾਈਂਗ ਸਕੁਆਡ, ਸਰਕਾਰੀ ਤੰਤਰ, ਡੀਓ ਵੀ ਇਹਨਾਂ ਦਾ, ਸਰਕਾਰ ਵੀ ਇਹਨਾਂ ਦੀ, ਐਜੂਕੇਸ਼ਨ ਮਿਨਿਸਟਰ ਵੀ ਇਹਨਾਂ ਦਾ, ਐਮਐਲਏ ਵੀ ਇਹਨਾਂ ਦਾ। ਇਹ ਹੁਣ ਜੋ ਮਰਜ਼ੀ ਦਿਖਾਈ ਜਾਣ, ਪਰ ਤੁਹਾਨੂੰ ਮੈਂ ਇੱਕ ਵਾਰੀ ਇਹਨਾਂ ਦਾ ਪਰਦਾਫਾਸ਼ ਕਰਨਾ ਸੀਗਾ, ਇਹਨਾਂ ਦਾ ਚਿਹਰਾ ਬੇਨਕਾਬ ਕਰਨਾ ਸੀਗਾ। ਆਹ ਫਰਜੀ ਜਿਹੜੇ ਰੋਜ਼ ਮਾਰਦੇ ਨੇ ਛਾਲਾਂ ਬੋਕਰ ਵਾਲੇ ਕਿ ਸਾਡਾ ਦਿੱਲੀ ਮਾਡਲ ਹੈ, ਦਿੱਲੀ ਮਾਡਲ, ਬਸ ਉਹਦਾ ਪਰਦਾਫਾਸ਼ ਕਰਨਾ ਸੀਗਾ। ਹੁਣ ਦੇਖਦੇ ਆ ਕਿ ਹਰਜੋਤ ਬੈਂਸ ਜਿਹੜਾ ਨਿੱਕੀ ਨਿੱਕੀ ਗੱਲ ਦੇ ਉੱਤੇ ਟੋਕਦਾ ਦੂਜਿਆਂ ਨੂੰ ਵਿਧਾਨ ਸਭਾ ਦੇ ਵਿੱਚ, ਕਿਆ ਤੁਸੀਂ ਮਾਫੀ ਮੰਗੋ ਜੀ, ਤੁਸੀਂ ਮਾਫੀ ਮੰਗੋ, ਕੀ ਉਹ ਲੋਕਾਂ ਦੇ ਸਾਹਮਣੇ ਆਣ ਕੇ ਤੱਥ ਪੇਸ਼ ਕਰੂਗਾ ਕਿ ਉਹਦੇ ਐਮਐਲਏ ਨੇ ਰੋਲ ਨੰਬਰ ਕਿਉਂ ਲਿਆ, ਉਹਦੀ ਵਾਈਫ ਨੇ ਰੋਲ ਨੰਬਰ ਕਿਉਂ ਲਿਆ, ਕੀ ਉਹ ਪੇਪਰ ਇੱਥੇ ਦਿੱਤੇ ਕਿ ਨਹੀਂ ਦਿੱਤੇ, ਕੀ ਉਹਨਾਂ ਨੇ ਮੈਨੂਪੂਲੇਟ ਕੀਤਾ ਵਾ, ਕੀ ਉਹਨਾਂ ਨੇ ਫਲਾਈਂਗ ਸਕੁਆਡ, ਉਹਨਾਂ ਨੇ ਸਰਕਾਰੀ ਤੰਤਰ ਨੂੰ ਇਸਤੇਮਾਲ ਕਰਕੇ ਇੱਥੋਂ ਭਜਾਤਾ ਕਿ ਇਹੀ ਜਿਹੜਾ ਹਰਪ੍ਰੀਤ ਸਿੰਘ ਜੀ ਦੀ ਫੋਟੋ ਦਿਖਾ ਰਿਹਾ ਤੁਹਾਨੂੰ ਮੈਂ, ਇਹੀ ਤਾਂ ਨਹੀਂ ਸੀ ਅੰਦਰ ਪ੍ਰੋਕਸੀ, ਇਹੀ ਤਾਂ ਨਹੀਂ ਅੰਦਰ ਪੇਪਰ ਦੇ ਕੇ ਨਿਕਲ ਰਿਹਾ। ਕਿਉਂਕਿ ਜਦੋਂ ਅਸੀਂ ਐਂਟਰ ਕਰ ਰਹੇ ਆ, ਜਦੋਂ ਫਲਾਈਂਗ ਸਕੁਆਡ ਚਲੀ ਗਈ ਆ, ਇਹ ਤੁਰੰਤ ਬਾਹਰ ਆ ਗਿਆ। ਇਹਦਾ ਮਤਲਬ there is something absolutely wrong in this entire education system of ਪੰਜਾਬ। ਇਹੀ ਬਸ ਤੁਹਾਡੇ ਸਾਰਿਆਂ ਦੇ ਲੋਕਾਂ ਦੇ ਅੱਗੇ ਲੈ ਕੇ ਆਉਣਾ ਸੀ। ਅਸੀਂ ਕੋਈ ਲੜਾਈ ਨਹੀਂ ਕਰਨ ਆਏ। ਹੁਣ ਤੈਸ਼ ਚਾਉਂਦੇ ਫਿਰਦੇ ਨੇ, ਕਮਲੇ ਹੋਏ ਫਿਰਦੇ ਨੇ, ਬੁਖਲਾਇਆ ਬੰਦਾ ਲੜਦਾ ਹੁੰਦਾ। ਅਸੀਂ ਨਾਲ ਲੜਨਾ, ਸਿਰਫ ਤੁਹਾਨੂੰ ਦੱਸਣਾ ਸੀਗਾ ਕਿ ਆਹ ਬੋਕਰ ਪਾਰਟੀ ਦਾ ਦਿੱਲੀ ਦਾ ਮਾਡਲ ਤੁਸੀਂ ਦੇਖ ਲਿਆ। ਤੁਹਾਡਾ ਸਾਰਿਆਂ ਦਾ ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੰਦਰ ਨਹੀਂ ਜਾ ਸਕਦੇ। ਡਿਸਕ੍ਰਿਪਸ਼ਨ ਆਈ ਮਨੀਸ਼, ਨਾਲ ਦੇ ਐਗਜ਼ਾਮੀਨੇਸ਼ਨ ਮਨੀਸ਼ ਡਿਸਕ੍ਰਿਪਸ਼ਨ ਆਈ ਨਹੀਂ ਔਰ ਕੋਈ ਵੀ ਬੰਦਾ ਅੰਦਰ ਨਹੀਂ ਜਾ ਸਕਦਾ। ਪੇਪਰ ਥੋੜਾ ਦੇ ਰਿਹਾ ਮੈਂ, ਤੁਸੀਂ ਚੈੱਕ ਅੰਦਰ ਕੀ ਕਰ ਰਹੇ ਹੋ ਤੁਸੀਂ? ਚੈੱਕ ਕਰੋ ਸਰ। ਅੰਦਰ ਕਰਨਾ ਨਹੀਂ ਅੰਦਰੋਂ ਆਏ ਤੁਸੀਂ। ਦੋਸਤੋ ਇਸ ਤਰ੍ਹਾਂ ਵਾ, ਇਸ ਵੇਲੇ ਅਸੀਂ ਤੁਹਾਡੀ ਵੀਡੀਓ ਬਣੀ ਹੋਈ। ਦੋਸਤੋ ਇਸ ਵਕਤ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਬਾਬੇ ਬਕਾਲੇ ਵਿਖੇ ਖੜੇ ਹਾਂ ਜੀ। ਔਰ ਸਾਨੂੰ ਇਹ ਇਨਫੋਰਮੇਸ਼ਨ, ਪੁਖਤਾ ਇਨਫੋਰਮੇਸ਼ਨ, ਉਹ ਚਾਰਟ ਲਿਆਓ ਕਿੱਥੇ ਆ, ਉਹ ਮੇਰਾ ਚਾਰਟ ਲੈ ਕੇ ਆਓ ਕਿੱਥੇ ਆ। ਇਹ ਸੈਂਟਰ ਦੇ ਅੰਦਰ ਜਿਹੜਾ ਸ਼ਹਿਰੀ ਕਲਸੀ ਹੈ ਐਮਐਲਏ ਬਟਾਲੇ ਦਾ, ਉਹ ਇੱਥੇ ਆਪਣੇ ਨਾਮ ਦੇ ਹੇਠ ਇੱਕ ਫਰਜੀ ਬੰਦੇ ਨੂੰ ਅੰਦਰ ਪੇਪਰ ਦਵਾ ਰਿਹਾ ਵਾ। ਅਸੀਂ ਅੰਦਰੋਂ ਫਲਾਈਂਗ ਸਕੁਆਡ ਬੁਲਾ ਲਈ ਆ, ਚੰਡੀਗੜ੍ਹ ਤੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਫਲਾਈਂਗ ਸਕੁਆਡ ਆ ਚੁੱਕੀ ਹੈ ਔਰ ਸਾਡੇ ਕੋਲ ਪੂਰੀ ਪੁਖਤਾ ਇਨਫੋਰਮੇਸ਼ਨ ਆ। ਤਾਈਓ ਅਸੀਂ ਇਹਨਾਂ ਨੂੰ ਰੋਕਿਆ। ਬਟਾਲੇ ਦੇ ਨਿਕਲੇ ਨੇ, ਅੰਦਰੋਂ ਆਏ ਨੇ। ਇਹ ਕਹਿੰਦੇ ਨੇ ਮੈਂ ਹਰਪ੍ਰੀਤ ਸਿੰਘ ਆ। ਸਾਡੇ ਕੋਲ ਪੂਰੀ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪ੍ਰੋਪਰ ਇਨਫੋਰਮੇਸ਼ਨ ਹੈ, ਜਿਸ ਹਿਸਾਬ ਦੇ ਨਾਲ ਜਿਹੜਾ ਅਮਨ ਸ਼ੇਰ ਸਿੰਘ ਉਰਫ ਸ਼ਹਿਰੀ ਕਲਸੀ, ਐਮਐਲਏ ਬਟਾਲਾ, ਪੁੱਤਰ ਮਨੋਹਰ ਸਿੰਘ, ਮਾਤਾ ਬਲਬੀਰ ਕੌਰ, ਇਹਦਾ ਰੋਲ ਨੰਬਰ ਅੱਜ ਦੇ ਸੈਂਟਰ ਅੰਗਰੇਜ਼ੀ ਦਾ ਟੈਸਟ ਹੈ ਇੱਥੇ 2023 7019 701797। ਮੈਂ ਦੁਬਾਰਾ ਰਿਪੀਟ ਕਰ ਦਿੰਦਾ 2023 701797। ਬਲਕਿ ਐਕਚੁਅਲੀ ਇਹਦੀ ਵਾਈਫ ਵੀ ਪੇਪਰ ਦੇ ਰਹੀ ਅੰਦਰ, ਕਿਉਂਕਿ ਉਹ ਲੇਡੀ ਆ, ਲੜਕੀ ਆ। ਮੈਂ ਉਹਦੇ ਬਾਰੇ ਬਹੁਤ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਪਰ ਫਿਰ ਵੀ ਉਹਦਾ ਰੋਲ ਨੰਬਰ ਹੈਗਾ ਵਾ 2023 701786। ਰਾਜਵੀਰ ਕੌਰ ਡਾਟਰ ਆਫ ਮਨੋਹਰ ਸਿੰਘ, ਮਦਰ ਉਹਦੀ ਦਾ ਨਾਮ ਹੈਗਾ ਮਨਜੀਤ ਕੌਰ। ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਹੈ ਇਨਫੋਰਮੇਸ਼ਨ, ਇਹ ਰੋਲ ਨੰਬਰਸ ਉਹਨਾਂ ਨੂੰ ਇਸ਼ੂ ਹੋਏ ਨੇ, ਪਰੰਤੂ ਪੇਪਰ ਕੋਈ ਹੋਰ ਅੰਦਰ ਦੇ ਰਿਹਾ ਵਾ। ਇਹ ਬਹੁਤ ਵੱਡਾ ਇੱਕ ਡੇਂਜਰਸ ਇਸ਼ੂ ਆ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਜਿਹੜੀ ਆ ਉਹ ਪਹੁੰਚ ਚੁੱਕੀ ਆ। ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਉਹਦੀ ਜਿਹੜਾ ਨੇ ਚੈਕਿੰਗ ਕਰਨੀ ਉਹ ਅੰਦਰ ਜਾ ਚੁੱਕੇ ਆ। ਹੁਣ ਸਿਰਫ ਰੌਲਾ ਇਹ ਆ ਕਿ ਦੇਖਣਾ ਵਾ ਕਿ ਅਗਰ ਸ਼ਹਿਰੀ ਕਲਸੀ ਐਮਐਲਏ ਹੈਗਾ ਪੇਪਰ ਦੇ ਰਿਹਾ ਤੇ ਉਹ ਇੱਥੋਂ ਗੇਟ ਤੋਂ ਨਿਕਲੂਗਾ ਨਾ, ਅਸੀਂ ਰਵਾਂਗੇ ਇੱਥੇ। ਇੱਕ ਮਿੰਟ ਜੀ, ਇਸ ਵੇਲੇ ਸ਼ਹਿਰੀ ਕਲਸੀ ਜਿਹੜਾ ਵਾ ਉਹ ਬਟਾਲੇ ਦੇ ਐਮਐਲਏ ਫਲੈਟ ਨੰਬਰ 34 ਦੇ ਵਿੱਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਣ ਗਿਆ ਸੀਗਾ ਔਰ ਸੈਕਟਰ 4 ਦਾ ਐਮਐਲਏ ਐਮਐਲਏ ਗਿਆ ਹੋਇਆ ਅੰਦਰ ਟੀਮ ਗਈ ਆ, ਅੰਦਰ ਟੀਮ ਗਈ ਹੋਈ ਆ। ਇਹ ਡਿਸਟਰਬ ਕਰ ਰਹੇ, ਦੈਟ ਮੀਨਸ ਇਨ ਇੰਟਰਸਟਡ ਪਾਰਟੀ। ਅਸਲ ਵਿੱਚ ਸ਼ਹਿਰੀ ਕਲਸੀ ਚੰਡੀਗੜ੍ਹ ਹੈ ਇਸ ਵੇਲੇ। ਹੁਣ ਦੇਖਣਾ ਹੈ ਕਿ ਸ਼ਹਿਰੀ ਕਲਸੀ ਦੀ ਜਗ੍ਹਾ ਤੇ ਕੌਣ ਪੇਪਰ ਦੇ ਰਿਹਾ, ਇਹਦੀ ਪੂਰੀ ਚੈਕਿੰਗ ਕਰਨ ਲਈ ਪਿਛਲੇ ਤਿੰਨ ਪੇਪਰ ਪਿਛਲੇ ਤਿੰਨ ਪੇਪਰ ਇੱਕ ਚੁੱਕ ਕਰੋ। ਪਿਛਲੇ ਤਿੰਨ, ਆ ਮੇਰਾ ਮਾਈਕ ਲੈ ਕੇ ਆਇਓ, ਤੁਸੀਂ ਕਰਦੇ ਚੈੱਕ। ਆ ਇੱਕ ਮੇਰਾ ਮਾਈਕ ਲੈ ਕੇ
ਇਹ ਪਿਛਲੇ 3 ਪੇਪਰ ਸ਼ਹਿਰੀ ਕਲਸੀ ਐਮਐਲਏ ਜਿਹੜਾ ਉਹ ਆਪਣੇ ਪ੍ਰੋਕਸੀ ਤੋਂ ਦਵਾ ਚੁੱਕਾ ਵਾ ਤੇ ਚੌਥਾ ਪੇਪਰ ਅੰਗਰੇਜ਼ੀ ਦਾ ਚੱਲ ਰਿਹਾ ਵਾ। ਇਹ ਤੁਹਾਡਾ ਭਲੇਖਾ ਜੀ, ਚੈੱਕ ਕਰੋ ਸਰ। ਤੁਹਾਨੂੰ ਪਤਾ ਨਾ ਇਹਦਾ ਤੁਹਾਨੂੰ ਪਤਾ ਤੁਸੀਂ ਚੈੱਕ ਕਰੋ। ਇਹਦਾ ਮਤਲਬ ਤੁਹਾਨੂੰ ਪਤਾ ਵਾ ਨਾ। ਮੇਰੀ ਗੱਲ ਸੁਣੋ, ਤੁਸੀਂ ਸ਼ਹਿਰੀ ਕਲਸੀ ਦੇ ਕੀ ਲੱਗਦੇ ਹੋ ਦੱਸੋ ਮੈਨੂੰ ਤੁਸੀਂ ਦੋਸਤੋ ਦੇ ਮੈਂ ਸਰ ਦੋਸਤ ਹਾਂ, ਤੁਹਾਨੂੰ ਪਤਾ ਨਾ ਫਿਰ ਛੱਡ ਤੁਸੀਂ ਨਾ ਕੌਨਫੀਡੈਂਸ ਨਹੀਂ ਕੌਨਫੀਡੈਂਸ ਨਾਲ ਨਹੀਂ, ਕਹਿ ਤੁਸੀਂ ਰਹੇ ਹੋ। ਸਾਨੂੰ ਕਹਿ ਰਹੇ ਹੋ ਨਾ ਪੇਪਰ ਦੇ ਤੁਸੀਂ confidence- ਮੈਂ ਆਪਣੀ ਗੱਲ ਕਹਿ ਰਿਹਾ ਸਰ। ਨਹੀਂ ਮੈਂ ਅੰਦਰ ਕਹਿ ਰਿਹਾ ਅੰਦਰ ਕੌਣ ਬੈਠਾ ਸਰ ਮੇਰੀ ਗੱਲ ਦੇਖੋ ਮੈਂ ਉਲਝਣਾ ਨਹੀਂ ਚਾਹੁੰਦਾ। ਇਸ਼ੂ ਬਹੁਤ ਵੱਡਾ ਜੀ, ਇਸ਼ੂ ਬਹੁਤ ਵੱਡਾ ਵਾ ਕਿ ਆਹ ਸਕੂਲ ਆ 12ਵੀਂ ਦਾ ਪੇਪਰ ਓਪਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਉੱਥੇ ਸ਼ਹਿਰੀ ਕਲਸੀ ਦਾ ਅੰਦਰ ਪ੍ਰੋਕਸੀ ਫਰਜ਼ੀ ਬੰਦਾ ਬੈਠਾ ਤਾਂ ਉਹਦੀ ਵਾਈਫ ਦਾ ਵੀ ਕੋਈ ਨਾ ਕੋਈ, ਲੇਕਿਨ ਮਾਈਕ ਲਾਓ ਲੱਗ ਗਿਆ ਇੱਕ ਵਾਰੀ ਮਨੀਸ਼ ਆਪਣਾ ਲੱਗਿਆ ਟਾਈਟਲ ਹਾਂ ਦੁਬਾਰਾ ਲੈ ਲਾ ਟਾਈਟਲ ਲਾ ਉਹਦੇ ਤੇ ਜਾ ਕੇ ਜਸਟ ਹੋਲਡ ਔਨ ਕੋਈ ਗੱਲ ਨਹੀਂ ਗੋ ਟੂ ਦਾ ਮੈਸੇਜ ਉਹਨੂੰ ਕਰ ਲਾ ਡਿਸਕ੍ਰਿਪਸ਼ਨ ਐਡ ਕਰ ਸਕਦਾ ਕਿ ਨਹੀਂ ਜਲਦੀ ਤੇ ਆਲ ਰਾਈਟ ਦੋਸਤੋ ਇੱਕ ਵਾਰ ਮੈਂ ਫਿਰ ਐਕਸਪਲੇਨ ਕਰਨਾ ਚਾਹੁੰਦਾ ਵਾਂ ਕਿ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈ ਅਸੀਂ ਖੜੇ ਆ ਬਾਬਾ ਬਕਾਲਾ ਇਸ ਜਿਹੜਾ ਸੈਂਟਰ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸੈਂਟਰ ਹੈ ਇੱਥੇ ਇਮਤਿਹਾਨਾਂ ਦਾ 12ਵੀਂ ਦੇ ਇਮਤਿਹਾਨ ਹੋ ਰਹੇ ਨੇ ਓਪਨ ਜਿਹੜਾ ਇਮਤਿਹਾਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਉਹਦੇ ਵਿੱਚ ਸ਼ਹਿਰੀ ਕਲਸੀ ਜਿਹੜਾ ਐਮਐਲਏ ਬਟਾਲਾ ਵਾ ਉਹਨੇ ਫਰਜ਼ੀ ਬੰਦਾ ਬਿਠਾਇਆ ਹੋਇਆ 3 ਪੇਪਰ ਪਹਿਲਾਂ ਉਹ ਦੇ ਚੁੱਕਾ ਇਸੇ ਹੀ ਸੈਂਟਰ ਦੇ ਵਿੱਚ ਅੰਦਰ ਉਹਦਾ ਰੋਲ ਨੰਬਰ ਅਗਰ ਤੁਸੀਂ ਦੇਖਣਾ ਚਾਹੁੰਦੇ ਫਿਰ ਦੁਬਾਰਾ ਬੜੇ ਬਰੀਕੀ ਦੇ ਨਾਲ ਦੇਖ ਲਓ ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ ਰੋਲ ਨੰਬਰ ਉਹਦਾ ਹੈਗਾ ਜੀ 2023701797 ਮਾਤਾ ਦਾ ਨਾਮ ਬਲਬੀਰ ਕੌਰ ਵੈਸੇ ਉਹਦੀ ਵਾਈਫ ਵੀ ਪੇਪਰ ਅੰਦਰ ਪ੍ਰੋਕਸੀ ਮੇਰੇ ਖਿਆਲ ਦੇ ਰਹੀ ਹੈਗੀ ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਹੋਈ ਹੈ ਉਹ ਵੀਡੀਓਗ੍ਰਾਫੀ ਕਰ ਰਹੇ ਨੇ ਹੁਣ ਦੇਖਣਾ ਹੈ ਕਿ ਸਰਕਾਰ ਕਹਿੰਦੀ ਨਾ ਦਿੱਲੀ ਮਾਡਲ ਐਜੂਕੇਸ਼ਨ ਦਾ ਦਿੱਲੀ ਮਾਡਲ ਅੱਜ ਦਿੱਲੀ ਮਾਡਲ ਹੀ ਦਿਖਾਉਣ ਆਏ ਆ ਤੁਹਾਨੂੰ ਤੇ ਅਸੀਂ ਇੰਤਜ਼ਾਰ ਕਰਾਂਗੇ ਕਿ ਅਗਰ ਸ਼ਹਿਰੀ ਕਲਸੀ ਇੱਥੇ ਰੋਲ ਨੰਬਰ ਹੈਗਾ ਵਾ ਅੰਗਰੇਜ਼ੀ ਦਾ ਪੇਪਰ ਆ ਉਹ ਤੇ ਉਹਦੀ ਵਾਈਫ ਅੰਦਰ ਹੋਣਗੇ ਤੇ ਫਿਰ ਬਾਹਰ ਵੀ ਆਉਣਗੇ ਪਰੰਤੂ ਸ਼ਹਿਰੀ ਕਲਸੀ ਇਸ ਵਕਤ ਹੈਗਾ ਵਾ ਚੰਡੀਗੜ੍ਹ ਦੇ ਐਮਐਲਏ ਫਲੈਟ ਨੰਬਰ 34 'ਚ ਬੈਠਾ ਵਾ ਕੁਝ ਮਿਨਿਸਟਰਸ ਨੂੰ ਮਿਲਿਆ ਉੱਥੇ ਜਾ ਕੇ ਔਰ ਉੱਥੇ ਕੰਮਕਾਰ ਕਰਕੇ ਉਹ ਐਮਐਲਏ ਫਲੈਟ 34 ਸੈਕਟਰ 4 ਚੰਡੀਗੜ੍ਹ ਵਿੱਚ ਇਸ ਵੇਲੇ ਉੱਥੇ ਉਹਦੀ ਜਗ੍ਹਾ ਦੇ ਉੱਤੇ ਕੋਈ ਅੰਦਰ ਪ੍ਰੋਕਸੀ ਉਹਦੀ ਵਾਈਫ ਦਾ ਨਾਮ ਹੈਗਾ ਰਾਜਵੀਰ ਕੌਰ ਉਹਦਾ ਰੋਲ ਨੰਬਰ ਹੈਗਾ 2023701786 ਉਹਦਾ ਵੀ ਪਿਤਾ ਦਾ ਨਾਮ ਮਨੋਹਰ ਸਿੰਘ ਹੈ ਮਾਤਾ ਦਾ ਨਾਮ ਮਨਜੀਤ ਕੌਰ ਹੈ ਇਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਨ ਤੋਂ ਬਾਅਦ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਜਿਹੜੇ ਚੇਅਰਪਰਸਨ ਨੇ ਮੈਡਮ ਬੇਦੀ ਪਹਿਲਾਂ ਉਹਨਾਂ ਨੂੰ ਈਮੇਲ ਕੀਤੀ ਪਹਿਲਾਂ ਸਾਰੀ ਇਨਫੋਰਮੇਸ਼ਨ ਇਕੱਠੀ ਕੀਤੀ ਉਹਨਾਂ ਨੂੰ ਈਮੇਲ ਕੀਤੀ ਉਸ ਤੋਂ ਬਾਅਦ ਉਹਨਾਂ ਨੂੰ ਸ਼ਿਕਾਇਤ ਕਰਕੇ ਇੱਕ ਫਲਾਈਂਗ ਸਕੁਆਡ 3 ਮੈਂਬਰਸ ਦੀ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਆ ਹੁਣ ਸਿਰਫ ਦੇਖਣਾ ਹੈ ਕਿ ਫਲਾਈਂਗ ਸਕੁਆਡ ਪੰਜਾਬ ਸਰਕਾਰ ਦੀ ਜਿਹੜੇ ਨਕਲ ਮਾਰਦੇ ਨੇ ਫਰਜ਼ੀਵਾੜਾ ਕਰਦੇ ਨੇ ਝੂਠੇ ਨੇ ਅਖੌਤੀ ਦਿੱਲੀ ਮਾਡਲ ਪੇਸ਼ ਕਰਦੇ ਨੇ ਹੁਣ ਦੇਖਣਾ ਇਹ ਆ ਕਿ ਅੱਜ ਇਹਨਾਂ ਦਾ ਦਿੱਲੀ ਮਾਡਲ ਕਿੱਥੇ ਸਾਬਤ ਹੁੰਦਾ ਵਾ ਥੋੜਾ ਇੰਤਜ਼ਾਰ ਮੈਂ ਸਭ ਨੂੰ ਕਹੂੰਗਾ ਵਰਲਡ ਵਾਈਡ ਜਿੰਨੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਫੇਸਬੁੱਕ ਲਾਈਵ ਦੇ ਉੱਤੇ ਕਿਰਪਾ ਕਰਕੇ ਜੁੜੇ ਰਹਿਣਾ ਇੰਪੋਰਟੈਂਟ ਮਸਲਾ ਵਾ 3:30 ਦਾ ਟਾਈਮ ਹੈ ਬੜਾ ਸੋਚ ਵਿਚਾਰ ਕੇ ਅਸੀਂ ਅੰਦਰ ਸਾਰਾ ਚੈਕਿੰਗ ਕਰਵਾਈ ਆ ਅੰਦਰ ਫਲਾਈਂਗ ਸਕੁਆਡ ਜਿਹੜੀ ਅੰਦਰ ਗਈ ਹੋਈ ਆ ਹੁਣ ਪਤਾ ਲੱਗ ਜਾਏਗਾ ਫਲਾਈਂਗ ਸਕੁਆਡ ਜਦੋਂ ਬਾਹਰ ਆਉਂਦੀ ਆ ਕੁਝ ਬੰਦੇ ਇੱਥੇ ਬਿਗਨ ਪਾਉਣ ਵਾਸਤੇ ਆਏ ਸੀਗੇ ਸ਼ਹਿਰੀ ਅੰਦਰੋਂ ਨਿਕਲੇ ਨੇ ਆ ਜਿਹੜਾ ਬੰਦਾ ਇੱਕ ਸਰਦਾਰ ਜੀ ਮੇਰੇ ਨਾਲ ਤੁਹਾਡੇ ਇਸ ਪਿੱਛੇ ਜਾਊਗਾ ਸਕਰੀਨ ਤੇ ਆ ਇਹ ਹਰਪ੍ਰੀਤ ਸਿੰਘ ਆ ਇਹ ਬੜਾ ਤਰਲੋ ਮੱਛੀ ਹੋ ਰਿਹਾ ਵਾ ਕਿ ਚੈਕਿੰਗ ਕਰਾ ਲਓ ਅੰਦਰ ਕੋਈ ਨਹੀਂਗਾ ਇਹਦਾ ਮਤਲਬ ਕੁਛ ਨਾ ਕੁਛ ਦਾਲ ਵਿੱਚ ਕਾਲਾ ਵਾ ਆ ਸਾਰੇ ਅਸੀਂ ਇੱਥੇ ਆ ਇਸ ਵਕਤ ਗੇਟ ਦੇ ਉੱਤੇ ਤਾਇਨਾਤ ਆ ਔਰ ਮੈਂ ਵੀ ਕੈਨ ਡੂ ਲਾਈਵ ਅਗੇਨ ਦੈਨ ਸਡਨਲੀ ਸ਼ੁਡ ਵੀ ਡੂ ਦੈਟ ਉਸੇ ਹੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਜ਼ ਹਾਈ ਸਕੂਲ ਜਿਹੜਾ ਕਿ +2 ਦਾ ਐਗਜ਼ਾਮੀਨੇਸ਼ਨ ਸੈਂਟਰ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਆ ਮੇਰੇ ਕੋਲ 2 ਰੋਲ ਨੰਬਰਸ ਨੇ ਔਰ ਇਹਨਾਂ ਦੋਨਾਂ ਰੋਲ ਨੰਬਰਸ ਨੂੰ ਮੈਂ ਪਹਿਲਾਂ ਰਿਪੀਟ ਕਰਤਾ ਇੱਕ ਸ਼ਹਿਰੀ ਕਲਸੀ ਐਮਐਲਏ ਬਟਾਲੇ ਦਾ ਰੋਲ ਨੰਬਰ ਹੈ ਥੱਲੜੇ ਪਾਸੇ ਇੱਥੇ ਜੀ ਆ ਦੇਖ ਲਓ ਤੁਸੀਂ ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ ਸ਼ਾਇਦ ਮਦਰ ਦਾ ਨਾਮ ਵੀ ਆ ਤੇ ਇੱਕ ਉਹਦੀ ਵਾਈਫ ਦਾ ਨਾਮ ਹੈਗਾ ਇੱਥੇ ਰਾਜਵੀਰ ਕੌਰ ਇਹ ਦੋਨੋਂ ਰੋਲ ਨੰਬਰਸ ਦੇ ਅੱਜ ਅੰਗਰੇਜ਼ੀ ਦਾ ਪੇਪਰ ਆ ਇਹ ਅੰਦਰ ਇੱਥੇ ਇਹ ਸੈਂਟਰ ਵਿੱਚ ਇਮਤਿਹਾਨ ਚੱਲ ਰਿਹਾ ਇੱਥੇ ਇੱਕ ਅਸੀਂ ਫੜਿਆ ਹੁਣੇ ਸੱਜਣ ਚਲੇ ਗਏ ਉਹ ਪਰੇ ਖੜੇ ਨੇ ਪਿੱਛੇ ਇਹਦਾ ਨਾਮ ਹੈਗਾ ਵਾ ਹਰਪ੍ਰੀਤ ਸਿੰਘ ਇਹ ਜੈਤੋ ਸਰਜਾ ਜਿਹੜਾ ਪਿੰਡ ਹੈ ਉੱਥੋਂ ਦਾ ਸ਼ਾਇਦ ਸਰਕਾਰੀ ਟੀਚਰ ਇਹ ਆਪਣੇ ਮੂੰਹੋਂ ਸਵੀਕਾਰ ਕਰਦਾ ਕਿ ਐਮਐਲਏ ਸਾਹਿਬ ਦੇ ਘਰ ਵਾਲੀ ਅੰਦਰ ਪੇਪਰ ਦੇ ਰਹੀ ਹੈ ਜੀ ਅਸੀਂ ਉਹਨਾਂ ਨੂੰ ਪੇਪਰ ਦਿਵਾਉਣਾ ਹੈ ਸਕੂਲ ਦੇ ਅੰਦਰ ਕੈਂਪਸ ਤੇ ਖੜਿਆ ਦੇਖੋ ਪਿੱਛੇ ਉਹ ਦੇਖ ਲਓ ਉਹ ਸਕੂਲ ਦੇ ਅੰਦਰ ਗੱਡੀਆਂ ਇਹਨਾਂ ਦੇ ਅੰਦਰ ਖੜੀਆਂ ਵਾ
ਆ ਵੀ ਸਰਦਾਰ ਸਾਹਿਬ ਨਾਲ ਹੀ ਆ ਸਰਦਾਰ ਸਾਹਿਬ ਵੀ ਨਾਲ ਹੀ ਆ ਇਧਰ ਆ ਇਧਰ ਇਹ ਸਾਰੇ ਇਹ ਸਕੂਲ ਦੇ ਅੰਦਰ ਖੜੇ ਨੇ ਔਰ ਆਪਣੇ ਮੂੰਹੋਂ ਮੰਨਿਆ ਇਹਨਾਂ ਨੇ ਕਿ ਅਸੀਂ ਐਮਐਲਏ ਸਾਹਿਬ ਸ਼ਹਿਰੀ ਕਲਸੀ ਦੀ ਘਰਵਾਲੀ ਨੂੰ ਪੇਪਰ ਦਿਵਾਉਣਾ ਸਾਰਾ ਸਟਾਫ ਆਪਣੀ ਮਰਜ਼ੀ ਨਾਲ ਲਵਾਇਆ ਹੋਊਗਾ ਸਾਰਾ ਐਜੂਕੇਸ਼ਨ ਡਿਪਾਰਟਮੈਂਟ ਮੈਨੂਪਲੇਟ ਹੋਇਆ ਹੋਊਗਾ ਔਰ ਇਹਦੇ ਪਿੱਛੇ ਇਹ ਸਾਜ਼ਿਸ਼ ਦੇ ਪਿੱਛੇ ਹਰਜੋਤ ਸਿੰਘ ਬੈਂਸ ਦਾ ਹੱਥ ਆ ਐਜੂਕੇਸ਼ਨ ਮਿਨਿਸਟਰ ਦਾ ਹੱਥ ਆ ਜਿਹੜਾ ਕਹਿੰਦਾ ਦਿੱਲੀ ਮਾਡਲ ਆ ਨਕਲ ਦਾ ਤੇ ਫਰਜ਼ੀਵਾੜੇ ਦਾ ਮਾਡਲ ਦਿੱਲੀ ਦਾ ਸਾਡਾ ਇੱਥੇ ਅੰਦਰ ਚੱਲ ਰਿਹਾ ਔਰ ਇਹਨਾਂ ਨੇ ਹੁਣ ਇਹ ਤੋਂ ਕਿਉਂਕਿ ਸਰਕਾਰ ਇਹਨਾਂ ਦੀ ਆ ਸਟਾਫ ਇਹਨਾਂ ਦਾ ਵਾ ਜਿਹੜੇ ਸਰਕਾਰੀ ਟੀਚਰ ਆ ਉਹ ਕਹਿੰਦਾ ਇੱਕ ਵਾਰੀ ਫੇਰ ਦਿਖਾਈ ਖੜਾ ਜਿਹੜਾ ਐਡਾ ਵੱਡਾ ਢੀਠ ਆਦਮੀ ਆ ਜਿਹੜਾ ਕਹਿੰਦਾ ਮੈਂ ਖੜਾ ਅੰਦਰ ਤੇ ਮੈਂ ਪੇਪਰ ਦਵਾਉਣਾ ਤੁਸੀਂ ਪੇਪਰ ਦਵਾਉਣ ਆਏ ਉਹਦੀ ਵਾਈਫ ਨੂੰ ਨਹੀਂ ਪਹਿਲਾਂ ਤੂੰ ਕਿਹਾ ਪੇਪਰ ਦਵਾਉਣ ਆਏ ਆ ਗੱਡੀ ਦੇ ਨਾਲ ਹੀ ਨਹੀਂ ਨਾਲ ਲੈ ਕੇ ਆਉਣਾ ਉਹਦੀ ਵਾਈਫ ਦਾ ਤੁਸੀਂ ਕੀ ਲੱਗਦੇ ਹੋ ਵੀਡੀਓ ਜੋ ਮਰਜ਼ੀ ਬਣਾਈ ਤੁਸੀਂ ਉਹਦੀ ਵਾਈਫ ਕੀ ਲੱਗਦੇ ਹੋ ਤੁਸੀਂ ਉਹਦੀ ਵਾਈਫ ਤੇ ਕੀ ਲੱਗਦੇ ਹੋ ਅਸੀਂ ਮੈਂ ਡਰਾਈਵਰ ਹੈ ਡਰਾਈਵਰ ਨਹੀਂ ਆ ਕਰੀ ਜਿਹੜਾ ਡਰਾਈਵਰ ਹੁਣ ਡਰਾਈਵਰ ਨਿਕਾ ਪਹਿਲਾਂ ਮੈਂ ਕਹਿੰਦਾ ਉਹਨਾਂ ਦੇ ਨਾਲ ਆ ਫੇਰ ਕਹਿੰਦਾ ਮੈਂ ਡਰਾਈਵਰ ਆ ਇਹ ਅਸਲ ਸਰਕਾਰੀ ਟੀਚਰ ਆ ਲੈ ਹਰਜੋਤ ਸਿੰਘ ਬੈਂਸ ਜੇ ਤੇਰੇ ਚ ਜਾਨ ਆ ਵਾਟ ਇਜ਼ ਦਿਸ ਗਵਰਨਮੈਂਟ ਟੀਚਰ ਡੂਇੰਗ ਵਿਦ ਇਨ ਦ ਸਕੂਲ ਪ੍ਰੈਮਿਸਿਸ ਗੱਡੀ ਅੰਦਰ ਲੱਗੀ ਹੋਈ ਆ ਐਮਐਲਏ ਦੀ ਵਾਈਫ ਨੂੰ ਇਹਦਾ ਮਤਲਬ ਹੈ ਕਿ ਐਮਐਲਏ ਦੀ ਵਾਈਫ ਨੂੰ ਪੇਪਰ ਦਿਵਾਉਣ ਲਈ ਪੂਰਾ ਫੈਸਿਲਿਟੀ ਆ ਵੀ ਇੱਕ ਟੀਚਰ ਆ ਨਾਲ ਹੀ ਆਏ ਇੱਧਰ ਤੁਹਾਡਾ ਨਾਂ ਕੀ ਸਰਦਾਰ ਸਾਹਿਬ ਦੱਸੋ ਜਰਾ ਬੋਲੋ ਨਵਦੀਪ ਸਿੰਘ ਆ ਨਵਦੀਪ ਸਿੰਘ ਕਿੱਥੇ ਪੜਾਉਣੇ ਤੁਸੀਂ ਸਰ ਮੈਂ ਪ੍ਰਾਈਵੇਟ ਹੀ ਆ ਮੈਂ ਉੱਥੇ ਕਿੱਥੇ ਪੜਾਉਣੇ ਪ੍ਰਾਈਵੇਟ ਬੋਲੋ ਸਰ ਮੈਂ ਬਟਾਲੇ ਹੀ ਆ ਜੀ ਬਟਾਲੇ ਇਹ ਬਟਾਲੇ ਪ੍ਰਾਈਵੇਟ ਸਕੂਲ ਦਾ ਟੀਚਰ ਆ ਔਰ ਅੰਦਰੋਂ ਨਿਕਲਿਆ ਹੁਣ ਜੇ ਇਹਨਾਂ ਨੇ ਜਿਹੜਾ ਪ੍ਰੋਕਸੀ ਬੰਦਾ ਅਗਰ ਭਜਾਇਆ ਇਹਦਾ ਮਤਲਬ ਇਹ ਸਾਰੇ ਜ਼ਿੰਮੇਵਾਰ ਨੇ ਸਰਕਾਰ ਜ਼ਿੰਮੇਵਾਰ ਆ ਸਰਕਾਰ ਨਾਲ ਆ ਐਜੂਕੇਸ਼ਨ ਡਿਪਾਰਟਮੈਂਟ ਨਾਲ ਆ ਫਲਾਈਂਗ ਸਕੁਆਡ ਅੰਦਰ ਭੇਜੀ ਹੋਈ ਆ ਅਸੀਂ ਆਪਣੇ ਵੱਲੋਂ ਪੂਰਾ ਪ੍ਰੂਫ ਸਾਰੇ ਵੇਰਵਾ ਇਕੱਠਾ ਕਰਨ ਤੋਂ ਬਾਅਦ ਸਕੂਲ ਨੂੰ ਰੇਡ ਕੀਤਾ ਔਰ ਸਕੂਲ ਦੇ ਬਾਹਰ ਖੜੇ ਆ ਅਸੀਂ ਸਕੂਲ ਦੇ ਪ੍ਰੈਮਿਸਿਸ ਅੰਦਰ ਨਹੀਂ ਗਏ ਬਿਕੋਜ਼ ਆਈ ਡੂ ਨਾਟ ਵਾਂਟ ਟੂ ਬ੍ਰੇਕ ਦ ਲਾਅ ਆ ਲਾਅ ਬ੍ਰੇਕਰਸ ਖੜੇ ਨੇ ਸਰਕਾਰੀ ਟੀਚਰ ਹੁੰਦਿਆਂ ਜੈਤੋ ਸਰਜਾ ਪਿੰਡ ਦੇ ਵਿੱਚ ਇੱਕ ਪ੍ਰਾਈਵੇਟ ਟੀਚਰ ਸਕੂਲ ਦਾ ਇਹਦਾ ਇਹ ਇੱਥੇ ਕੀ ਕਰਦੇ ਨੇ ਪੁੱਛਿਆ ਜਾਵੇ ਇਹਨਾਂ ਨੂੰ ਇਹ ਸਿਰਫ ਤੇ ਸਿਰਫ ਉਹ ਦੋਨਾਂ ਦੇ ਸ਼ਹਿਰੀ ਕਲਸੀ 10ਵੀਂ ਪਾਸ ਆ ਉਹਦਾ ਇਲੈਕਸ਼ਨ ਐਫੀਡੇਵਿਟ ਵੀ ਕੱਢ ਲਿਆ ਹੋਇਆ ਵਾ ਸੀ ਸ਼ਹਿਰੀ ਕਲਸੀ ਇਸ ਵੇਲੇ ਚੰਡੀਗੜ੍ਹ ਆ ਇਹਨਾਂ ਨੇ ਜਿਹੜਾ ਅੰਦਰ ਪ੍ਰੋਕਸੀ ਬਿਠਾਇਆ ਹੋਊਗਾ ਉਹਦੇ ਨਕਲ ਮਰਵਾਉਣ ਵਾਸਤੇ ਉਹਨੂੰ ਇਹਨਾਂ ਨੇ ਜਾਂ ਤਾਂ ਹੁਣ ਮੈਨੂਪਲੇਟ ਕਰਨਗੇ ਜਾਂ ਉਹਨੂੰ ਭਜਾਉਣਗੇ ਜਾਂ ਕੋਈ ਵੱਡੀ ਗੱਲ ਨਹੀਂ ਆ ਜਿਹੜਾ ਹਰਪ੍ਰੀਤ ਸਿੰਘ ਆ ਇਹੀ ਅੰਦਰੋਂ ਉੱਠ ਕੇ ਆ ਗਿਆ ਹੋਵੇ ਜਦੋਂ ਗਈ ਫਲਾਈਂਗ ਸਕੁਆਡ ਅੰਦਰ ਉਹਨਾਂ ਨੇ ਜਦੋਂ ਇਸ਼ਾਰਾ ਕੀਤਾ ਹੋਣਾ ਇਹ ਭੱਜ ਗਿਆ ਹੋਣਾ ਬਾਹਰ ਤੇ ਬਾਹਰ ਆਣ ਕੇ ਅਸੀਂ ਇਹਨੂੰ ਘੇਰ ਲਿਆ ਹੋਇਆ ਵਾ ਹਰਪ੍ਰੀਤ ਸਿੰਘ ਜੈਤੋ ਸਰਜਾ ਦਾ ਜਿਹੜਾ ਸਰਕਾਰੀ ਟੀਚਰ ਉਹਦਾ ਮਤਲਬ ਕੀ ਆ ਇੱਕ ਐਜੂਕੇਸ਼ਨ ਡਿਪਾਰਟਮੈਂਟ ਦੇ ਸਰਕਾਰੀ ਸੈਂਟਰ ਦੇ ਅੰਦਰ ਜਿੱਥੇ ਇਮਤਿਹਾਨ ਹੋ ਰਹੇ ਨੇ 12ਵੀਂ ਜਮਾਤ ਦੇ ਬੱਚਿਆਂ ਦੇ 3 ਪੇਪਰ ਆਲਰੇਡੀ ਹੋ ਚੁੱਕੇ ਨੇ ਹੁਣ ਸਰਕਾਰ ਜਿੰਨਾ ਮਰਜ਼ੀ ਝੂਠ ਬੋਲੀ ਜਾਵੇ ਅਸਲ ਕਹਾਣੀ ਇਹ ਆ ਕਿ ਪ੍ਰੋਕਸੀ ਪੇਪਰਸ ਹੋ ਰਹੇ ਸੀਗੇ ਇਹ ਸ਼ਹਿਰੀ ਦੀ ਵਾਈਫ ਅਤੇ ਐਮਐਲਏ ਸ਼ਹਿਰੀ ਨੂੰ 12ਵੀਂ ਜਮਾਤ ਪਾਸ ਕਰਾਉਣ ਵਾਸਤੇ ਇਹ ਸਾਰਾ ਡਰਾਮਾ ਰਚਿਆ ਗਿਆ ਵਾ ਇਹ ਐਜੂਕੇਸ਼ਨ ਡਿਪਾਰਟਮੈਂਟ ਦੀ ਤੇ ਐਜੂਕੇਸ਼ਨ ਮਿਨਿਸਟਰ ਦੀ ਮਰਜ਼ੀ ਤੋਂ ਬਗੈਰ ਹਰਗਿਜ਼ ਨਹੀਂ ਹੋ ਸਕਦਾ ਇਹ ਸਰਾਸਰ ਮਿਲੀਭੁਗਤ ਦੇ ਨਾਲ ਆ ਅਸੀਂ ਆਪਣੇ ਇਲਜ਼ਾਮ ਤੇ ਕਾਇਮ ਆ ਅਸੀਂ ਆ ਸਾਰਾ ਉਹਨਾਂ ਦਾ ਰੋਲ ਅਖੇ ਜੀ ਕਹਿੰਦੇ ਹੁਣ ਸ਼ਹਿਰੀ ਕਲਸੀ ਅੰਦਰ ਨਹੀਂਗਾ ਮੈਂ ਪੁੱਛਣਾ ਚਾਹੁੰਦਾ ਜੇ ਸ਼ਹਿਰੀ ਕਲਸੀ ਅੰਦਰ ਨਹੀਂਗਾ ਤਾਂ ਉਹਨੇ ਅਪਲਾਈ ਕਾਹਦੇ ਲਈ ਕੀਤਾ ਇਮਤਿਹਾਨ ਲਈ ਆ ਉਹਦਾ ਰੋਲ ਨੰਬਰ ਤੇ ਉਹਦਾ ਅਪਲਾਈ ਉਹਦਾ ਨਾਮ ਕਿਉਂ ਆ ਰਿਹਾ ਇੱਥੇ 3 ਪੇਪਰ ਕਿਹਨੇ ਦਿੱਤੇ ਨੇ ਮੈਨੂੰ ਪਤਾ ਨਹੀਂਗਾ ਇਹਨਾਂ ਦੀ ਵਾਈਫ ਦਾ ਕੌਣ ਨੇ ਉਹ ਕਿੱਥੋਂ ਆਏ ਨੇ ਔਰ ਪਾਰਟਿਕੂਲਰਲੀ ਥੋੜਾ ਮੈਂ ਔਰਤਾਂ ਤੋਂ ਲੜਕੀਆਂ ਦੇ ਖਿਲਾਫ ਕਹਿਣ ਤੇ ਗੁਰੇਜ਼ ਵੀ ਕਰ ਰਿਹਾ ਪਰ ਸ਼ਹਿਰੀ ਕਲਸੀ ਦੱਸੇ ਕਿ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਉਸਨੇ ਆ ਰੋਲ ਨੰਬਰ ਦਿਖਾ ਦਿਓ ਇਹਨਾਂ ਨੂੰ ਆ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਇਸਨੇ ਅਕਸਰ ਕੁਛ ਤਾਂ ਕਾਰਨ ਹੋਊਗਾ 10ਵੀਂ ਪਾਸ ਆ 12ਵੀਂ ਕਰਨਾ ਚਾਹੁੰਦਾ ਹੋਣਾ ਕਹਿੰਦਾ ਹੋਣਾ ਸਾਡੀ ਸਰਕਾਰ ਹੈ ਵਿੱਚੇ BA ਵੀ ਕਰ ਲੂੰਗਾ ਫਿਰ ਸ਼ਾਇਦ ਮੈਂ PhD ਵੀ ਕਰ ਲੂੰਗਾ ਤੇ ਆਪਣੀ ਘਰਵਾਲੀ ਨੂੰ 10ਵੀਂ ਪਾਸ ਸੀਗੀ ਉਹਨੂੰ ਕਹਿੰਦਾ ਹੋਣਾ 12ਵੀਂ ਪੜ੍ਹਾ ਕੇ ਕੋਈ ਸਰਕਾਰੀ ਜੌਬ ਲੈ ਲੂੰਗਾ ਇਹ ਸਾਰੀ ਕਹਾਣੀ ਇੱਥੇ ਫਰਜ਼ੀਵਾੜਾ ਚੱਲ ਰਿਹਾ ਇੱਕ ਵਾਰ ਮੈਂ ਫਿਰ ਇੱਥੇ ਕੱਟਣ ਲੱਗਿਆ ਲਾਈਵ ਪਰ ਅਸੀਂ ਕਹਿਣਾ ਚਾਹੁੰਦੇ ਆ ਕਿ ਸਰਾਸਰ ਇੱਥੇ ਅੰਦਰ ਫਰਜ਼ੀਵਾੜਾ ਚੱਲਿਆ ਵਾ ਬੇਈਮਾਨੀ ਹੋਈ ਆ ਠੱਗੀ ਠੋਰੀ ਹੋਈ ਆ ਨਕਲੋ ਨਕਲੀ ਹੋਈ ਆ ਜਿਹੜਾ ਕਹਿੰਦਾ ਹਰਜੋਤ ਬੈਂਸ ਕੇ ਦਿੱਲੀ ਮਾਡਲ ਆ ਤੁਹਾਡਾ ਦਿੱਲੀ ਮਾਡਲ ਅਸੀਂ ਅੱਜ ਨੰਗਾ ਕਰ ਦਿੱਤਾ ਬਾਬੇ ਬਕਾਲੇ ਦੇ ਮਾਤਾ ਗੰਗਾ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਵਿੱਚੋਂ ਹੁਣ ਭਾਵੇਂ ਤੁਸੀਂ ਸ਼ਹਿਰੀ ਨੂੰ ਲੁਕੋ ਲਓ ਉਹਦਾ ਪ੍ਰੋਕਸੀ ਨੂੰ ਉਹਦੇ ਫਰਜ਼ੀ ਬੰਦੇ ਨੂੰ ਹੁਣ ਭਾਵੇਂ ਉਹਨੂੰ ਭਜਾ ਲਓ ਭਾਵੇਂ ਉਹਨੂੰ ਬਚਾ ਲਓ ਜੱਗ ਜ਼ਾਹਰ ਕਰ ਦਿੱਤੀ ਗੱਲ ਤੁਹਾਡੀ ਕਿ ਤੁਸੀਂ ਸਾਰੇ ਨਕਲਚੀ ਬੰਦੇ ਹੋ ਫਰਾਡ ਬੰਦੇ ਹੋ ਦੋਗਲੇ ਬੰਦੇ ਹੋ ਔਰ ਤੁਸੀਂ ਐਡਾ ਪੇਪਰ ਦਵਾਉਂਦੇ ਹੋ ਹੁਣ ਕੀ ਕ੍ਰੈਡੀਬਿਲਿਟੀ ਰਹੇਗੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਦੱਸੋ ਮੈਨੂੰ ਜਰਾ ਪ੍ਰੋਕਸੀ ਗੈਪ ਕਰਕੇ ਉਹਨੂੰ ਐਬਸੈਂਟ ਕਰ ਸਕਦੇ ਆ ਇਸ ਪ੍ਰੋਕਸੀ ਨੂੰ ਹੁਣ ਕਿਉਂਕਿ ਸਰਕਾਰ ਹੁਣ ਜਾਗੀ ਹੋਣੀ ਜਦ ਤੱਕ ਅਸੀਂ ਸਾਰੀਆਂ ਗੱਲਾਂ ਕੀਤੀਆਂ ਹੁਣ ਇਹ ਪ੍ਰੋਕਸੀ ਨੂੰ ਗੈਪ ਵੀ ਕਰ ਸਕਦੇ ਨੇ ਅੰਡਰਸਟੂਡ ਆ ਡਸਨਟ ਮੈਟਰ ਪਰ ਅਸੀਂ ਇੱਕ ਗੱਲ ਸਾਬਤ ਕਰ ਦਿੱਤੀ ਆ ਅਗਰ ਉਹ ਪ੍ਰੋਕਸੀ ਨਹੀਂ ਕੋਈ ਹੈ ਅੰਦਰ ਤੇ ਫਿਰ
ਸ਼ਹਿਰੀ ਕਲਸੀ ਨੇ ਰੋਲ ਨੰਬਰ ਕਾਦੇ ਲਈ ਲਿਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਇਮਤਿਹਾਨ ਦੇਣ ਵਾਸਤੇ 12ਵੀਂ 2023701797 ਚਲੋ ਉਹਦੀ ਘਰ ਵਾਲੀ ਦਾ ਆਪਾਂ ਗੱਲ ਹੀ ਨਹੀਂ ਕਰਦੇ, ਛੱਡ ਦਿੰਨੇ ਆ। ਐਮਐਲਏ ਕਿੱਥੇ ਆ? ਜੇ ਰੋਲ ਨੰਬਰ ਲਿਆ ਤੇ ਇਮਤਿਹਾਨ ਦੇਣ ਵਾਸਤੇ ਲਿਆ ਨਾ, ਐਮਐਲਏ ਕਿੱਥੇ ਆ? ਐਮਐਲਏ ਬੈਠਾ ਚੰਡੀਗੜ੍ਹ ਸੈਕਟਰ ਐਮਐਲਏ ਫਲੈਟ ਨੰਬਰ 34 ਸੈਕਟਰ 4 ਦੇ ਵਿੱਚ ਬੈਠਾ ਵਾ। ਆਪ ਦੋਸਤੋ ਭੈਣੋ ਤੇ ਭਰਾਓ, ਤੁਹਾਡੇ ਬੱਚਿਆਂ ਨੂੰ ਕਿੱਥੋਂ ਜੌਬਸ ਮਿਲ ਜਾਣਗੇ ਦੱਸੋ ਜ਼ਰਾ। ਪਹਿਲਾਂ ਨਾਇਬ ਤਹਿਸੀਲਦਾਰਾਂ ਦੀ ਠੱਗੀ ਤੁਹਾਡੇ ਸਾਹਮਣੇ ਲੈ ਕੇ ਆਏ, ਜਿਹੜੇ ਪਟਵਾਰੀ ਫੇਲ ਹੋਏ ਉਹ ਨਾਇਬ ਤਹਿਸੀਲਦਾਰਾਂ ਵਿੱਚ ਟੌਪਰ, ਸਾਰਾ ਕੁਝ ਜਿਹੜਾ ਸਾਹਮਣੇ ਜੱਗ ਜ਼ਾਹਰ ਕਰ ਦਿੱਤਾ ਅਸੀਂ। ਉਸ ਤੋਂ ਬਾਅਦ ਜਿੰਨੇ ਇਮਤਿਹਾਨ ਹੋਏ ਟੈਟ ਪਾਸ ਟੀਚਰਸ ਦੇ, ਉਹਦੇ ਵਿੱਚ ਠੱਗੀ। ਹੁਣ ਤੁਹਾਨੂੰ ਦਿਖਾਤਾ ਵਾ ਕਿ ਸ਼ਹਿਰੀ ਕਲਸੀ ਰੋਲ ਨੰਬਰ ਲਿਆ ਹੋਇਆ ਵਾ, ਪਰੰਤੂ ਅਗਰ ਪੇਪਰ ਅੰਦਰ ਨਹੀਂ ਦੇ ਰਿਹਾ ਤੇ ਕਿਉਂ ਰੋਲ ਨੰਬਰ ਲਿਆ ਵਾ, ਤੇ ਜੇ ਦੇ ਰਿਹਾ ਵਾ ਤੇ ਪ੍ਰੋਕਸੀ ਭਜਾ ਰਹੇ ਨੇ, ਕਿਉਂਕਿ ਹੁਣ ਅਸੀਂ ਇਹ ਪ੍ਰੋਕਸੀ ਨੂੰ ਪਛਾਣ ਨਹੀਂ ਸਕਦੇ ਕਿ ਪ੍ਰੋਕਸੀ ਕੌਣ ਹੈ, ਬਟ देयर इज डेफिनेटली। ਔਰ 3 ਪੇਪਰ ਪਹਿਲਾਂ ਹੋ ਚੁੱਕੇ ਨੇ। ਹੁਣ ਦੇਖਣਾ ਹੋਊਗਾ ਕਿ ਹਰਜੋਤ ਬੈਂਸ ਦੇ ਵਿੱਚ ਕਿੰਨੀ ਕੁ ਜਾਨ ਆ, ਚੇਅਰਮੈਨ ਸਾਹਿਬ ਜਿਹੜੇ ਐਜੂਕੇਸ਼ਨ ਬੋਰਡ ਦੇ ਕਿੰਨੀ ਪਾਰਦਰਸ਼ਤਾ ਨਾਲ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਨੇ। ਉਹ 3 ਪੇਪਰ ਜੇ ਕਢਾਏ ਜਾਣ, ਉਹਨਾਂ ਦੇ ਸਿਗਨੇਚਰਸ ਕਿਹਦੇ ਨਾਲ ਨੇ? ਕੀ ਸ਼ਹਿਰੀ ਕਲਸੀ ਦੇ ਨਾਲ ਪੇਪਰ ਮਿਲਦੇ, ਸਿਗਨੇਚਰ ਮਿਲਦੇ ਨੇ? ਚੈੱਕ ਕਰਾਓ ਜੀ ਸਾਰਾ। ਉਹਦੀ ਰਾਈਟਿੰਗ ਤੁਸੀਂ ਚੈੱਕ ਕਰਾਓ ਕਿ ਇਹਦਾ ਮਤਲਬ ਤੁਸੀਂ ਪੱਕੇ ਕਰਾਏ ਆ। ਹਲੋ ਇਹਦਾ ਜਿਹੜਾ ਰਵਈਆ ਆ ਨਾ, ਉਹ ਆਪਣੇ ਆਪ ਦੱਸਦਾ ਵਾ ਕਿ ਸ਼ਹਿਰੀ ਕਲਸੀ ਨੇ ਇੱਥੇ ਮੈਨੂਪੂਲੇਟ ਕੀਤਾ ਹੋਇਆ ਸਾਰਾ ਸਿਸਟਮ। ਸਭ ਕੁਝ ਮੈਨੂਪੂਲੇਟ ਹੋ ਸਕਦਾ। ਆਨਸਰ ਸ਼ੀਟਸ ਪਹਿਲਾਂ ਪ੍ਰੋਕਸੀ ਦੇਵੇ, ਬਾਅਦ ਚ ਆਨਸਰ ਸ਼ੀਟ ਦੇ ਉੱਤੇ ਸਿਗਨੇਚਰ ਜਿਹੜੇ ਨੇ ਉਹ ਲੈ ਲਵੇ, ਸ਼ਹਿਰੀ ਕਲਸੀ ਦੇ ਲੈ ਲੈਣ। ਸਭ ਕੁਝ ਠੱਗੀ ਠੋਰੀ ਹੋ ਸਕਦੀ ਆ। ਸੋ ਅਸੀਂ ਸਾਡਾ ਕੰਮ ਸੀਗਾ ਦਿਖਾਉਣਾ, ਉਹਨੂੰ ਬੁਲਾ ਲਓ ਇੱਥੇ। ਲੜ ਰਹੇ ਨੇ ਹੁਣ, ਝੂਠੇ ਬੰਦੇ ਹਮੇਸ਼ਾ ਲੜਦੇ ਨੇ। ਇਹ ਚਾਹਣਗੇ ਲੜੀਏ, ਕੋਈ ਪੁਲਿਸ ਸੱਦੀਏ, ਕੋਈ ਕਾਰਵਾਈ ਕਰਾਈਏ, ਆਹੀ ਇਹਨਾਂ ਦੀ ਕਰਤੂਤ ਆ ਸਾਰਿਆਂ ਦੀ। ਲੇਕਿਨ ਮੇਰਾ ਜੋ ਫਰਜ਼ ਸੀਗਾ ਤੁਹਾਨੂੰ ਦੱਸਣਾ, ਇੱਥੇ ਅਸੀਂ ਲਾਈਵ ਬੰਦ ਕਰਦੇ, ਜੋ ਲੋੜ ਪਈ ਤੁਹਾਨੂੰ ਫਿਰ ਕਰਾਂਗੇ। ਇੱਕ ਵਾਰ ਸਾਡਾ ਫਿਰ ਜੁੜਨਾ। ਫਰਜ਼ੀਵਾੜਾ ਆਮ ਆਦਮੀ ਪਾਰਟੀ ਦਾ ਬੋਗਸ ਦਿੱਲੀ ਮਾਡਲ ਬੇਨਕਾਬ ਜਿਹੜਾ ਸਕੂਲ ਹੈ ਸ਼੍ਰੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਸ ਹਾਈ ਸਕੂਲ, ਜਿੱਥੇ ਸ਼ਹਿਰੀ ਕਲਸੀ ਤੇ ਉਹਦੀ ਘਰ ਵਾਲੀ ਇੱਥੇ ਪੇਪਰ ਦੇ ਰਹੇ 12ਵੀਂ ਦਾ। 10ਵੀਂ ਪਾਸ ਸੀਗਾ ਸ਼ਹਿਰੀ, 12ਵੀਂ ਬਣ ਜਾਣਾ, ਫਿਰ ਇੱਥੇ ਵਿੱਚੇ ਕੇਜਰੀਵਾਲ ਦੇ ਹੁੰਦਿਆਂ BA ਕਰ ਜਾਣੀ, ਮੁੜ ਕੇ ਵਿੱਚੇ PhD ਕਰ ਜਾਣੀ, ਫਿਰ ਮੁੜ ਕੇ ਕਿਤੇ ਨਾ ਕਿਤੇ ਵੱਡਾ ਜੌਬ ਲੈ ਜਾਣਾ। ਐਮਐਲਏ ਤਾਂ ਇਹਨਾਂ ਨੇ ਬਣਨਾ ਨਹੀਂ ਮੁੜ ਕੇ ਅਗਲੀ ਵਾਰੀ, ਤੇ ਕਿਤੇ ਨਾ ਕਿਤੇ ਲੋਕਾਂ ਔਰ ਆਪਣੀ ਵਾਈਫ ਨੂੰ ਵੀ ਜੌਬ ਦਿਵਾਉਣ ਦੀ ਕਾਰਨ ਉਹਨੂੰ ਨਹੀਂ। ਹੁਣ ਹੌਲੀ ਹੌਲੀ ਇਹਨਾਂ ਦੇ ਜਿਹੜੇ ਹੋਣਗੇ ਚੇਲੇ ਬਾਲ ਕੇ, ਉਹ ਇੱਥੇ ਇਕੱਠੇ ਹੋਣਗੇ। ਫਰਾਡ ਮੈਂ ਉਜਾਗਰ ਕਰ ਦਿੱਤਾ, ਐਂਡ ਆਈ ਵਿਲ ਸੀ ਯੂ ਨੈਕਸਟ ਇਨ ਦ ਲਾਈਫ ਇਫ ਨੀਡ ਬੀ, ਬਟ ਅਦਰਵਾਈਜ਼ ਹੁਣ ਜਿੰਨਾ ਮਰਜ਼ੀ ਭੱਜ ਲੈਣ, ਲੁਕ ਜਾਣ, ਭਜਾ ਲੈਣ, ਦੇ ਹੈਵ ਬੀਨ ਕੌਟ ਰੈਡ ਹੈਂਡਡ। ਥੈਂਕ ਯੂ। ਸੋ ਹੁਣ ਅਸੀਂ ਫਾਈਨਲੀ ਤੁਹਾਨੂੰ ਸਾਰੀ ਕਹਾਣੀ ਦੱਸਣਾ ਚਾਹੁੰਦੇ ਹਾਂ ਕਿ ਇਸ ਵਕਤ ਅਸੀਂ ਫਿਰ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਬਾਹਰ ਆ। ਜਿਹੜਾ ਰੋਲ ਨੰਬਰਸ ਦਾ ਚਾਰਟ ਆ, ਇਸ ਵਿੱਚ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜਿਹੜਾ ਐਮਐਲਏ ਆ, ਉਹਨੇ ਆਪਣਾ ਰੋਲ ਨੰਬਰ ਭਰਿਆ 12ਵੀਂ ਦੇ ਓਪਨ ਵਿੱਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਪੇਪਰ ਦੇਣ ਵਾਸਤੇ। ਇੱਥੇ ਸੈਂਟਰ ਸੀਗਾ, ਚੌਥਾ ਪੇਪਰ ਹੈ ਅੰਗਰੇਜ਼ੀ ਦਾ। ਇੱਕ ਉਹਦੀ ਵਾਈਫ ਦੇ ਨੇ, ਵਾਈਫ ਦੀ ਗੱਲ ਆਪਾਂ ਛੱਡ ਦਿੰਨੇ ਆ। ਜਿਹੜਾ ਸਰਦਾਰ ਸਾਡੇ ਨਾਲ ਲਾਈਵ ਦੇ ਵਿੱਚ ਪਹਿਲਾਂ ਸਭ ਤੋਂ ਆ ਰਿਹਾ, ਅਗਰ ਤੁਸੀਂ ਦੇਖੋਗੇ, ਇਹਦਾ ਨਾਮ ਹਰਪ੍ਰੀਤ ਸਿੰਘ ਆ। ਇਹ ਪ੍ਰੋਬੇਬਲੀ ਸ਼ਹਿਰੀ ਕਲਸੀ ਦਾ ਹੈ, ਸਰਕਾਰੀ ਟੀਚਰ ਹੈ, ਜੈਤੋ ਸਰਜਾ ਪਿੰਡ ਚ ਪੜਾਉਂਦਾ। ਅੱਜ ਇਹਦੀ ਉੱਥੇ ਹਾਜ਼ਰੀ ਲੱਗੀ ਹੋਵੇਗੀ। ਇਹ ਜਿਹੜਾ ਇਹੀ ਉਲਝ ਰਿਹਾ ਸਾਰਿਆਂ ਦੇ ਨਾਲ। ਇਹ ਜਦੋਂ ਅਸੀਂ ਆਏ ਆ, ਜਦੋਂ ਫਲਾਈਂਗ ਸਕੁਆਡ ਅੰਦਰ ਵਾੜੀ ਆ, ਇਹ ਅੰਦਰੋਂ ਬਾਹਰ ਨਿਕਲਿਆ ਵਾ, ਇਹਦੀ ਗੱਡੀ ਅੰਦਰ ਖੜੀ ਆ। ਇਹਨੂੰ ਜਦੋਂ ਪੁੱਛਦੇ, ਕਦੀ ਕਹਿੰਦਾ ਮੈਂ ਐਮਐਲਏ ਸਾਹਿਬ ਦਾ ਡਰਾਈਵਰ ਆ, ਕਦੀ ਕਹਿੰਦਾ ਮੈਂ ਉਹਨਾਂ ਦੇ ਨਾਲ ਹੈਲਪਰ ਆ ਜੀ, ਕਦੀ ਮੈਂ ਉਹਦੀ ਵਾਈਫ ਦੇ ਨਾਲ ਆ। ਅਸਲ ਵਿੱਚ ਇਹ PA ਕੰਮ ਸਰਕਾਰੀ ਟੀਚਰ ਆ, ਜੈਤੋ ਸਰਜਾ ਪਿੰਡ ਵਿੱਚ, ਇੱਥੇ ਬਟਾਲੇ ਵਿੱਚ ਹੀ ਹੋਣਾ ਹੈ ਸਰਕਾਰੀ ਸਕੂਲ। ਔਰ ਇਹ ਸਾਰੀ ਮਿਲੀ ਭੁਗਤ ਦੇ ਨਾਲ ਪੇਪਰ ਦਿਵਾਉਣ ਆਏ ਨੇ ਪ੍ਰੋਕਸੀ। ਹੁਣ ਸਾਰਾ ਕੁਝ ਮੈਨੂਪੂਲੇਟ ਕਰੂਗੀ ਸਰਕਾਰ, ਕਿਉਂਕਿ ਹਰਜੋਤ ਬੈਂਸ ਦਾ ਦਿੱਲੀ ਮਾਡਲ ਅਸੀਂ ਅੱਜ ਉਹਦਾ ਖੁਲਾਸਾ ਕਰ ਦਿੱਤਾ ਵਾ। ਉਹਨੂੰ ਐ ਨੰਗਾ ਕਰ ਦਿੱਤਾ ਰੱਖ ਕੇ ਕਿ ਕਿਹੜਾ ਦਿੱਲੀ ਮਾਡਲ ਆ। ਇਦਾਂ ਇਹ ਪੇਪਰ ਦਿਵਾਉਂਦੇ ਨੇ ਆਪਣੇ ਚਹੇਤਿਆਂ ਦੇ, ਆਪਣੀ ਘਰ ਵਾਲੀਆਂ ਦੇ, ਆਪਣੇ MLAਆਂ ਦੇ, ਤਾਂ ਕਿ ਘਰ ਵਾਲੀ 12ਵੀਂ ਪੜ੍ਹ ਜਾਏ, ਸਰਕਾਰੀ ਨੌਕਰੀ ਮਿਲ ਜਾਵੇ। MLA ਇਸੇ ਹੀ ਕੇਜਰੀਵਾਲ ਦੇ ਸਰਕਾਰ ਵਿੱਚ ਪਹਿਲਾਂ 12ਵੀਂ ਕਰਾ ਦਿਓ, ਮੁੜ ਕੇ BA ਕਰਾ ਦਿੰਦੇ ਆ, ਤੇ ਮੁੜ ਕੇ PhD ਕਰਾ ਦਿੰਦੇ, ਤੇ ਮੁੜ ਕੇ MLA ਤਾਂ ਬਣਨਾ ਨਹੀਂ, ਮੁੜ ਕੇ ਪ੍ਰੋਫੈਸਰ ਬਣਾ ਦੇਣਗੇ। ਇਦਾਂ ਦੀ ਕੋਈ ਇਹਨਾਂ ਦੀ ਪਲੈਨਿੰਗ ਹੋਊਗੀ। ਦੋਨਾਂ ਨੇ ਆਪਣੇ ਨੰਬਰ ਭਰੇ ਹੋਏ ਨੇ। ਔਰ ਇਹ ਜਿਹੜਾ ਸਰਦਾਰ ਹੈਗਾ ਵਾ, ਉਹ ਮੈਂ ਤੁਹਾਨੂੰ ਅੱਛੀ ਤਰ੍ਹਾਂ ਦਿਖਾਤਾ। ਸਾਡਾ ਕੰਮ ਵਿਸਲ ਬਲੋਅਰਸ ਦਾ ਇੰਨਾ ਸੀਗਾ ਕਿ ਅਸੀਂ ਇੱਕ ਸਰਕਾਰੀ ਸੈਂਟਰ ਵਿੱਚ ਬਕਾਇਦਾ ਵਿਦ ਪ੍ਰੂਫ ਜਿਹੜਾ MLA ਨੇ ਭਰੇ ਨੇ, ਰੋਲ ਨੰਬਰ ਭਰਿਆ ਵਾ, 12ਵੀਂ ਦੇ ਇਮਤਿਹਾਨ ਦੇਣ ਵਾਸਤੇ ਸੈਂਟਰ ਚੁਣਿਆ ਗਿਆ। ਇੱਕ ਪਹਿਲਾਂ ਇੱਕ ਸਕੂਲ ਮਹਿਤੇ ਦੇ ਲਾਗੇ, ਉੱਥੇ ਐਡਮਿਸ਼ਨ ਕਰਾਈ ਆ। ਇਹ ਪੂਰੀ ਇੱਕ ਕਨਸਪੀਰੇਸੀ, ਪੂਰੇ ਜਾਲ ਦੇ ਤਹਿਤ ਇਹ ਸਾਰਾ ਕੰਮ ਘਟਨਾਕ੍ਰਮ ਵਾਪਰਿਆ ਵਾ। ਔਰ ਹੁਣ ਉਹ ਅੰਦਰ ਫਲਾਈਂਗ ਸਕੁਆਡ, ਸਰਕਾਰੀ ਤੰਤਰ, DO ਵੀ ਇਹਨਾਂ ਦਾ, ਸਰਕਾਰ ਵੀ ਇਹਨਾਂ ਦੀ, ਐਜੂਕੇਸ਼ਨ ਮਿਨਿਸਟਰ ਵੀ ਇਹਨਾਂ ਦਾ, MLA ਵੀ ਇਹਨਾਂ ਦਾ। ਇਹ ਹੁਣ ਜੋ ਮਰਜ਼ੀ ਦਿਖਾਈ ਜਾਣ, ਪਰ ਤੁਹਾਨੂੰ ਮੈਂ ਇੱਕ ਵਾਰੀ ਇਹਨਾਂ ਦਾ ਪਰਦਾਫਾਸ਼ ਕਰਨਾ ਸੀਗਾ, ਇਹਨਾਂ ਦਾ ਚਿਹਰਾ ਬੇਨਕਾਬ ਕਰਨਾ ਸੀਗਾ।
ਆ ਫਰਜੀ ਜਿਹੜੇ ਰੋਜ਼ ਮਾਰਦੇ ਨੇ ਛਾਲਾਂ ਬੋਕਰ ਵਾਲੇ ਕਿ ਸਾਡਾ ਦਿੱਲੀ ਮਾਡਲ ਹੈ ਦਿੱਲੀ ਮਾਡਲ, ਬਸ ਉਹਦਾ ਪਰਦਾਫਾਸ਼ ਕਰਨਾ ਸੀਗਾ। ਹੁਣ ਦੇਖਦੇ ਆ ਕਿ ਹਰਜੋਤ ਬੈਂਸ ਜਿਹੜਾ ਨਿੱਕੀ ਨਿੱਕੀ ਗੱਲ ਦੇ ਉੱਤੇ ਟੋਕਦਾ ਦੂਜਿਆਂ ਨੂੰ ਵਿਧਾਨ ਸਭਾ ਦੇ ਵਿੱਚ, ਕਿਆ ਤੁਸੀਂ ਮਾਫੀ ਮੰਗੋ ਜੀ, ਤੁਸੀਂ ਮਾਫੀ ਮੰਗੋ, ਕੀ ਉਹ ਲੋਕਾਂ ਦੇ ਸਾਹਮਣੇ ਆਣ ਕੇ ਤੱਥ ਪੇਸ਼ ਕਰੂਗਾ ਕਿ ਉਹਦੇ ਐਮਐਲਏ ਨੇ ਰੋਲ ਨੰਬਰ ਕਿਉਂ ਲਿਆ, ਉਹਦੀ ਵਾਈਫ ਨੇ ਰੋਲ ਨੰਬਰ ਕਿਉਂ ਲਿਆ, ਕੀ ਉਹ ਪੇਪਰ ਇੱਥੇ ਦਿੱਤੇ ਕਿ ਨਹੀਂ ਦਿੱਤੇ, ਕੀ ਉਹਨਾਂ ਨੇ ਮੈਨੂਪੂਲੇਟ ਕੀਤਾ ਵਾ, ਕੀ ਉਹਨਾਂ ਨੇ ਫਲਾਈਂਗ ਸਕੁਆਡ ਉਹਨਾਂ ਨੇ ਸਰਕਾਰੀ ਤੰਤਰ ਨੂੰ ਇਸਤੇਮਾਲ ਕਰਕੇ ਇੱਥੋਂ ਭਜਾਤਾ ਕਿ ਇਹੀ ਜਿਹੜਾ ਹਰਪ੍ਰੀਤ ਸਿੰਘ ਜੀ ਦੀ ਫੋਟੋ ਦਿਖਾ ਰਿਹਾ ਤੁਹਾਨੂੰ ਮੈਂ, ਇਹੀ ਤਾਂ ਨਹੀਂ ਸੀ ਅੰਦਰ ਪ੍ਰੋਕਸੀ, ਇਹੀ ਤਾਂ ਨਹੀਂ ਅੰਦਰ ਪੇਪਰ ਦੇ ਕੇ ਨਿਕਲ ਰਿਹਾ, ਕਿਉਂਕਿ ਜਦੋਂ ਅਸੀਂ ਐਂਟਰ ਕਰ ਰਹੇ ਆ, ਜਦੋਂ ਫਲਾਈਂਗ ਸਕੁਆਡ ਚਲੀ ਗਈ ਆ, ਇਹ ਤੁਰੰਤ ਬਾਹਰ ਆ ਗਿਆ। ਇਹਦਾ ਮਤਲਬ there is something absolutely wrong in this entire education system of ਪੰਜਾਬ। ਇਹੀ ਬਸ ਤੁਹਾਡੇ ਸਾਰਿਆਂ ਦੇ ਲੋਕਾਂ ਦੇ ਅੱਗੇ ਲੈ ਕੇ ਆਉਣਾ ਸੀ। ਅਸੀਂ ਕੋਈ ਲੜਾਈ ਨਹੀਂ ਕਰਨਾ ਹੈ। ਹੁਣ ਤੈਸ਼ ਚ ਆਉਂਦੇ ਫਿਰਦੇ ਨੇ, ਕਮਲੇ ਹੋਏ ਫਿਰਦੇ ਨੇ, ਬੁਖਲਾਇਆ ਬੰਦਾ ਲੜਦਾ ਹੁੰਦਾ। ਅਸੀਂ ਨਾਲ ਲੜਨਾ, ਸਿਰਫ ਤੁਹਾਨੂੰ ਦੱਸਣਾ ਸੀਗਾ ਕਿ ਆਹ ਬੌਕਰ ਪਾਰਟੀ ਦਾ ਦਿੱਲੀ ਦਾ ਮਾਡਲ ਤੁਸੀਂ ਦੇਖ ਲਿਆ। ਤੁਹਾਡਾ ਸਾਰਿਆਂ ਦਾ ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਤੁਸੀਂ ਅੰਦਰ ਨਹੀਂ ਜਾ ਸਕਦੇ। ਡਿਸਕ੍ਰਿਪਸ਼ਨ ਆਈ ਮੁਨੀਸ਼, ਨਾਲ ਦੇ ਐਗਜ਼ਾਮੀਨੇਸ਼ਨ ਮੁਨੀਸ਼ ਡਿਸਕ੍ਰਿਪਸ਼ਨ ਆਈ ਨਹੀਂ, ਔਰ ਕੋਈ ਵੀ ਬੰਦਾ ਅੰਦਰ ਨਹੀਂ ਜਾ ਸਕਦਾ। ਪੇਪਰ ਥੋੜਾ ਦੇ ਰਿਹਾ ਮੈਂ, ਤੁਸੀਂ ਚੈੱਕ ਅੰਦਰ ਕੀ ਕਰ ਰਹੇ ਹੋ ਤੁਸੀਂ? ਚੈੱਕ ਕਰੋ ਸਰ। ਅੰਦਰ ਕਰਨਾ ਨਹੀਂ ਅੰਦਰੋਂ ਆਏ ਤੁਸੀਂ। ਦੋਸਤੋ ਇਸ ਤਰ੍ਹਾਂ ਵਾ, ਇਸ ਵੇਲੇ ਅਸੀਂ ਤੁਹਾਡੀ ਵੀਡੀਓ ਬਣੀ ਦੋਸਤੋ ਇਸ ਵਕਤ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਬਾਬੇ ਬਕਾਲੇ ਵਿਖੇ ਖੜੇ ਆ ਜੀ। ਔਰ ਸਾਨੂੰ ਇਹ ਇਨਫੋਰਮੇਸ਼ਨ, ਪੁਖਤਾ ਇਨਫੋਰਮੇਸ਼ਨ, ਉਹ ਚਾਰਟ ਲਿਆਓ ਕਿੱਥੇ ਆ, ਉਹ ਮੇਰਾ ਚਾਰਟ ਲੈ ਕੇ ਆਓ ਕਿੱਥੇ ਆ। ਇਸ ਸੈਂਟਰ ਦੇ ਅੰਦਰ ਜਿਹੜਾ ਸ਼ਹਿਰੀ ਕਲਸੀ ਹੈ ਐਮਐਲਏ ਬਟਾਲੇ ਦਾ, ਉਹ ਇੱਥੇ ਆਪਣੇ ਨਾਮ ਦੇ ਹੇਠ ਇੱਕ ਫਰਜੀ ਬੰਦੇ ਨੂੰ ਅੰਦਰ ਪੇਪਰ ਦਵਾ ਰਿਹਾ ਵਾ। ਅਸੀਂ ਅੰਦਰੋਂ ਫਲਾਈਂਗ ਸਕੁਆਡ ਬੁਲਾ ਲਈ ਆ, ਚੰਡੀਗੜ੍ਹ ਤੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਫਲਾਈਂਗ ਸਕੁਆਡ ਆ ਚੁੱਕੀ ਹੈ ਔਰ ਸਾਡੇ ਕੋਲ ਪੂਰੀ ਪੁਖਤਾ ਇਨਫੋਰਮੇਸ਼ਨ ਆ। ਤਾਈਓ ਅਸੀਂ ਇਹਨਾਂ ਨੂੰ ਰੋਕਿਆ, ਬਟਾਲੇ ਦੇ ਨਿਕਲੇ ਨੇ, ਅੰਦਰੋਂ ਆਏ ਨੇ। ਇਹ ਕਹਿੰਦੇ ਨੇ ਮੈਂ ਹਰਪ੍ਰੀਤ ਸਿੰਘ ਆ ਸਾਡੇ ਕੋਲ ਪੂਰੀ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪ੍ਰੋਪਰ ਇਨਫੋਰਮੇਸ਼ਨ ਹੈ, ਜਿਸ ਹਿਸਾਬ ਦੇ ਨਾਲ ਜਿਹੜਾ ਅਮਨ ਸ਼ੇਰ ਸਿੰਘ ਉਰਫ ਸ਼ਹਿਰੀ ਕਲਸੀ, ਐਮਐਲਏ ਬਟਾਲਾ, ਪੁੱਤਰ ਮਨੋਹਰ ਸਿੰਘ, ਮਾਤਾ ਬਲਬੀਰ ਕੌਰ, ਇਹਦਾ ਰੋਲ ਨੰਬਰ ਅੱਜ ਦੇ ਸੈਂਟਰ ਅੰਗਰੇਜ਼ੀ ਦਾ ਟੈਸਟ ਹੈ ਇੱਥੇ 2023 7019 701797। ਮੈਂ ਦੁਬਾਰਾ ਰਿਪੀਟ ਕਰ ਦਿੰਦਾ 2023 701797। ਬਲਕਿ ਐਕਚੁਅਲੀ ਇਹਦੀ ਵਾਈਫ ਵੀ ਪੇਪਰ ਦੇ ਰਹੀ ਹੈ ਅੰਦਰ, ਕਿਉਂਕਿ ਉਹ ਲੇਡੀ ਆ, ਲੜਕੀ ਆ। ਮੈਂ ਉਹਦੇ ਬਾਰੇ ਬਹੁਤ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਪਰ ਫਿਰ ਵੀ ਉਹਦਾ ਰੋਲ ਨੰਬਰ ਹੈਗਾ ਵਾ 2023 701786। ਰਾਜਵੀਰ ਕੌਰ ਡਾਟਰ ਆਫ ਮਨੋਹਰ ਸਿੰਘ, ਮਦਰ ਉਹਦੀ ਦਾ ਨਾਮ ਹੈਗਾ ਮਨਜੀਤ ਕੌਰ। ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਹੈ ਇਨਫੋਰਮੇਸ਼ਨ, ਇਹ ਰੋਲ ਨੰਬਰਸ ਉਹਨਾਂ ਨੂੰ ਇਸ਼ੂ ਹੋਏ ਨੇ, ਪਰੰਤੂ ਪੇਪਰ ਕੋਈ ਹੋਰ ਅੰਦਰ ਦੇ ਰਿਹਾ ਵਾ। ਇਹ ਬਹੁਤ ਵੱਡਾ ਇੱਕ ਡੇਂਜਰਸ ਇਸ਼ੂ ਆ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਜਿਹੜੀ ਆ ਉਹ ਪਹੁੰਚ ਚੁੱਕੀ ਆ। ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਉਹਦੀ ਜਿਹੜਾ ਨੇ ਚੈਕਿੰਗ ਕਰਨੀ ਉਹ ਅੰਦਰ ਜਾ ਚੁੱਕੇ ਆ। ਹੁਣ ਸਿਰਫ ਰੌਲਾ ਇਹ ਆ ਕਿ ਦੇਖਣਾ ਵਾ ਕਿ ਅਗਰ ਸ਼ਹਿਰੀ ਕਲਸੀ ਐਮਐਲਏ ਹੈਗਾ ਪੇਪਰ ਦੇ ਰਿਹਾ ਤੇ ਉਹ ਇੱਥੋਂ ਗੇਟ ਤੋਂ ਨਿਕਲੂਗਾ ਨਾ, ਅਸੀਂ ਰਵਾਂਗੇ ਇੱਥੇ। ਇੱਕ ਮਿੰਟ ਜੀ, ਇਸ ਵੇਲੇ ਸ਼ਹਿਰੀ ਕਲਸੀ ਜਿਹੜਾ ਵਾ ਉਹ ਬਟਾਲੇ ਦੇ ਐਮਐਲਏ ਫਲੈਟ ਨੰਬਰ 34 ਦੇ ਵਿੱਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਣ ਗਿਆ ਸੀਗਾ ਔਰ ਸੈਕਟਰ 4 ਦਾ ਐਮਐਲਏ ਐਮਐਲਏ ਗਿਆ ਹੋਇਆ ਅੰਦਰ ਟੀਮ ਗਈ ਆ, ਅੰਦਰ ਟੀਮ ਗਈ ਹੋਈ ਆ। ਇਹ ਡਿਸਟਰਬ ਕਰ ਰਹੇ ਦੈਟ ਮੀਨਸ ਇਨ ਇੰਟਰਸਟਡ ਪਾਰਟੀ। ਅਸਲ ਵਿੱਚ ਸ਼ਹਿਰੀ ਕਲਸੀ ਚੰਡੀਗੜ੍ਹ ਹੈ ਇਸ ਵੇਲੇ। ਹੁਣ ਦੇਖਣਾ ਹੈ ਕਿ ਸ਼ਹਿਰੀ ਕਲਸੀ ਦੀ ਜਗ੍ਹਾ ਤੇ ਕੌਣ ਪੇਪਰ ਦੇ ਰਿਹਾ, ਇਹਦੀ ਪੂਰੀ ਚੈਕਿੰਗ ਕਰਨ ਲਈ ਪਿਛਲੇ ਤਿੰਨ ਪੇਪਰ ਪਿਛਲੇ ਤਿੰਨ ਪੇਪਰ ਰਿਕਵੈਸਟ ਚੁੱਕ ਕਰੋ। ਪਿਛਲੇ ਤਿੰਨ ਆ ਮੇਰਾ ਮਾਈਕ ਲੈ ਕੇ ਆਇਓ, ਤੁਸੀਂ ਕਰਦੇ ਚੈੱਕ। ਆ ਇੱਕ ਮੇਰਾ ਮਾਈਕ ਲੈ ਕੇ ਆਓ। ਇਹ ਪਿਛਲੇ ਤਿੰਨ ਪੇਪਰ ਸ਼ਹਿਰੀ ਕਲਸੀ ਐਮਐਲਏ ਜਿਹੜਾ ਉਹ ਆਪਣੇ ਪ੍ਰੋਕਸੀ ਤੋਂ ਦਵਾ ਚੁੱਕਾ ਵਾ। ਤੇ ਚੌਥਾ ਪੇਪਰ ਅੰਗਰੇਜ਼ੀ ਦਾ ਚੱਲ ਰਿਹਾ ਵਾ। ਇਹ ਤੁਹਾਡਾ ਭਲੇਖਾ ਜੀ, ਚੈੱਕ ਕਰੋ। ਤੁਹਾਨੂੰ ਪਤਾ ਨਾ, ਇਹਦਾ ਤੁਹਾਨੂੰ ਪਤਾ ਤੁਸੀਂ ਚੈੱਕ ਕਰੋ। ਇਹਦਾ ਮਤਲਬ ਤੁਹਾਨੂੰ ਪਤਾ ਵਾ ਨਾ। ਮੇਰੀ ਗੱਲ ਸੁਣੋ, ਤੁਸੀਂ ਸ਼ਹਿਰੀ ਕਲਸੀ ਦੇ ਕੀ ਲੱਗਦੇ ਹੋ ਦੱਸੋ ਮੈਨੂੰ। ਤੁਸੀਂ ਦੋਸਤੋ ਦੇ ਮੈਂ ਸਰ ਦੋਸਤ ਹਾਂ, ਤੁਹਾਨੂੰ ਪਤਾ ਨਾ। ਫਿਰ ਤੁਸੀਂ ਨਾ ਕੌਨਫੀਡੈਂਸ ਨਹੀਂ, ਕੌਨਫੀਡੈਂਸ ਨਾਲ ਕਹਿ ਰਹੇ ਹੋ। ਤੁਹਾਨੂੰ ਕਹਿ ਰਹੇ ਹੋ ਪੇਪਰ ਦੇ ਤੁਸੀਂ confidence- ਮੈਂ ਆਪਣੀ ਗੱਲ ਕਹਿ ਰਿਹਾ ਸਰ। ਨਹੀਂ, ਮੈਂ ਅੰਦਰ ਕਹਿ ਰਿਹਾ, ਅੰਦਰ ਕੌਣ ਬੈਠਾ? ਸਰ ਮੇਰੀ ਗੱਲ ਦੇਖੋ, ਮੈਂ ਉਲਝਣਾ ਨਹੀਂ ਚਾਹੁੰਦਾ। ਇਸ਼ੂ ਬਹੁਤ ਵੱਡਾ ਜੀ, ਇਸ਼ੂ ਬਹੁਤ ਵੱਡਾ ਵਾ।
ਕਿ ਆਹ ਸਕੂਲ ਆ 12ਵੀਂ ਦਾ ਪੇਪਰ ਓਪਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ, ਉੱਥੇ ਸ਼ਹਿਰੀ ਕਲਸੀ ਦਾ ਅੰਦਰ ਪ੍ਰੋਕਸੀ ਫਰਜ਼ੀ ਬੰਦਾ ਬੈਠਾ ਤਾਂ ਉਹਦੀ ਵਾਈਫ ਦਾ ਵੀ ਕੋਈ ਨਾ ਕੋਈ, ਲੇਕਿਨ ਮਾਈਕ ਲਾਇਆ ਲੱਗ ਗਿਆ ਇੱਕ ਵਾਰੀ ਮਨੀਸ਼ ਆਪਣਾ ਲੱਗਿਆ ਟਾਈਟਲ ਹਾਂ ਦੁਬਾਰਾ ਲੈ ਲਾ ਟਾਈਟਲ ਲਾ ਉਹਦੇ ਤੇ ਜਾ ਕੇ ਜਸਟ ਹੋਲਡ ਔਨ ਕੋਈ ਗੱਲ ਨਹੀਂ ਗੋ ਟੂ ਦਾ ਮੈਸੇਜ ਉਹਨੂੰ ਕਰ ਲਾ ਡਿਸਕ੍ਰਿਪਸ਼ਨ ਐਡ ਕਰ ਸਕਦਾ ਕਿ ਨਹੀਂ ਚਲਦੀ ਤੇ ਆਲ ਰਾਈਟ ਦੋਸਤੋ ਇੱਕ ਵਾਰ ਮੈਂ ਫਿਰ ਐਕਸਪਲੇਨ ਕਰਨਾ ਚਾਹੁੰਦਾ ਵਾਂ ਕਿ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈ ਅਸੀਂ ਖੜੇ ਆ ਬਾਬਾ ਬਕਾਲਾ ਇਸ ਜਿਹੜਾ ਸੈਂਟਰ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸੈਂਟਰ ਹੈ ਇੱਥੇ ਇਮਤਿਹਾਨਾਂ ਦਾ 12ਵੀਂ ਦੇ ਇਮਤਿਹਾਨ ਹੋ ਰਹੇ ਨੇ ਓਪਨ ਜਿਹੜਾ ਇਮਤਿਹਾਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਉਹਦੇ ਵਿੱਚ ਸ਼ਹਿਰੀ ਕਲਸੀ ਜਿਹੜਾ ਐਮਐਲਏ ਬਟਾਲਾ ਵਾ ਉਹਨੇ ਫਰਜ਼ੀ ਬੰਦਾ ਬਿਠਾਇਆ ਹੋਇਆ 3 ਪੇਪਰ ਪਹਿਲਾਂ ਉਹ ਦੇ ਚੁੱਕਾ ਇਸੇ ਹੀ ਸੈਂਟਰ ਦੇ ਵਿੱਚ ਅੰਦਰ ਉਹਦਾ ਰੋਲ ਨੰਬਰ ਅਗਰ ਤੁਸੀਂ ਦੇਖਣਾ ਚਾਹੁੰਦੇ ਫਿਰ ਦੁਬਾਰਾ ਬੜੇ ਬਰੀਕੀ ਦੇ ਨਾਲ ਦੇਖ ਲਓ ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ ਰੋਲ ਨੰਬਰ ਉਹਦਾ ਹੈਗਾ ਜੀ 2023701797 ਮਾਤਾ ਦਾ ਨਾਮ ਬਲਬੀਰ ਕੌਰ ਵੈਸੇ ਉਹਦੀ ਵਾਈਫ ਵੀ ਪੇਪਰ ਅੰਦਰ ਪ੍ਰੋਕਸੀ ਮੇਰੇ ਖਿਆਲ ਦੇ ਰਹੀ ਹੈਗੀ ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਹੋਈ ਹੈ ਉਹ ਵੀਡੀਓਗ੍ਰਾਫੀ ਕਰ ਰਹੇ ਨੇ ਹੁਣ ਦੇਖਣਾ ਹੈ ਕਿ ਸਰਕਾਰ ਕਹਿੰਦੀ ਨਾ ਦਿੱਲੀ ਮਾਡਲ ਐਜੂਕੇਸ਼ਨ ਦਾ ਦਿੱਲੀ ਮਾਡਲ ਅੱਜ ਦਿੱਲੀ ਮਾਡਲ ਹੀ ਦਿਖਾਉਣ ਆਏ ਆ ਤੁਹਾਨੂੰ ਤੇ ਅਸੀਂ ਇੰਤਜ਼ਾਰ ਕਰਾਂਗੇ ਕਿ ਅਗਰ ਸ਼ਹਿਰੀ ਕਲਸੀ ਇੱਥੇ ਰੋਲ ਨੰਬਰ ਹੈਗਾ ਵਾ ਅੰਗਰੇਜ਼ੀ ਦਾ ਪੇਪਰ ਆ ਉਹ ਤੇ ਉਹਦੀ ਵਾਈਫ ਅੰਦਰ ਹੋਣਗੇ ਤੇ ਫਿਰ ਬਾਹਰ ਵੀ ਆਉਣਗੇ ਪਰੰਤੂ ਸ਼ਹਿਰੀ ਕਲਸੀ ਇਸ ਵਕਤ ਹੈਗਾ ਵਾ ਚੰਡੀਗੜ੍ਹ ਦੇ ਐਮਐਲਏ ਫਲੈਟ ਨੰਬਰ 34 'ਚ ਬੈਠਾ ਵਾ ਕੁਝ ਮਿਨਿਸਟਰਸ ਨੂੰ ਮਿਲਿਆ ਉੱਥੇ ਜਾ ਕੇ ਔਰ ਉੱਥੇ ਕੰਮਕਾਰ ਕਰਕੇ ਉਹ ਐਮਐਲਏ ਫਲੈਟ 34 ਸੈਕਟਰ 4 ਚੰਡੀਗੜ੍ਹ ਵਿੱਚ ਇਸ ਵੇਲੇ ਉੱਥੇ ਉਹਦੀ ਜਗ੍ਹਾ ਦੇ ਉੱਤੇ ਕੋਈ ਅੰਦਰ ਪ੍ਰੋਕਸੀ ਉਹਦੀ ਵਾਈਫ ਦਾ ਨਾਮ ਹੈਗਾ ਰਾਜਵੀਰ ਕੌਰ ਉਹਦਾ ਰੋਲ ਨੰਬਰ ਹੈਗਾ 2023701786 ਉਹਦਾ ਵੀ ਪਿਤਾ ਦਾ ਨਾਮ ਮਨੋਹਰ ਸਿੰਘ ਹੈ ਮਾਤਾ ਦਾ ਨਾਮ ਮਨਜੀਤ ਕੌਰ ਹੈ ਇਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਨ ਤੋਂ ਬਾਅਦ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਜਿਹੜੇ ਚੇਅਰਪਰਸਨ ਨੇ ਮੈਡਮ ਬੇਦੀ ਪਹਿਲਾਂ ਉਹਨਾਂ ਨੂੰ ਈਮੇਲ ਕੀਤੀ ਪਹਿਲਾਂ ਸਾਰੀ ਇਨਫੋਰਮੇਸ਼ਨ ਇਕੱਠੀ ਕੀਤੀ ਉਹਨਾਂ ਨੂੰ ਈਮੇਲ ਕੀਤੀ ਉਸ ਤੋਂ ਬਾਅਦ ਉਹਨਾਂ ਨੂੰ ਸ਼ਿਕਾਇਤ ਕਰਕੇ ਇੱਕ ਫਲਾਈਂਗ ਸਕੁਆਡ 3 ਮੈਂਬਰਸ ਦੀ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਆ ਹੁਣ ਸਿਰਫ ਦੇਖਣਾ ਹੈ ਕਿ ਫਲਾਈਂਗ ਸਕੁਆਡ ਪੰਜਾਬ ਸਰਕਾਰ ਦੀ ਜਿਹੜੇ ਨਕਲ ਮਾਰਦੇ ਨੇ ਫਰਜ਼ੀਵਾੜਾ ਕਰਦੇ ਨੇ ਝੂਠੇ ਨੇ ਅਖੌਤੀ ਦਿੱਲੀ ਮਾਡਲ ਪੇਸ਼ ਕਰਦੇ ਨੇ ਹੁਣ ਦੇਖਣਾ ਇਹ ਆ ਕਿ ਅੱਜ ਇਹਨਾਂ ਦਾ ਦਿੱਲੀ ਮਾਡਲ ਕਿੱਥੇ ਸਾਬਤ ਹੁੰਦਾ ਵਾ ਥੋੜਾ ਇੰਤਜ਼ਾਰ ਮੈਂ ਸਭ ਨੂੰ ਕਹੂੰਗਾ ਵਰਲਡ ਵਾਈਡ ਜਿੰਨੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਫੇਸਬੁੱਕ ਲਾਈਵ ਦੇ ਉੱਤੇ ਕਿਰਪਾ ਕਰਕੇ ਜੁੜੇ ਰਹਿਣਾ ਇੰਪੋਰਟੈਂਟ ਮਸਲਾ ਵਾ 3:30 ਦਾ ਟਾਈਮ ਹੈ ਬੜਾ ਸੋਚ ਵਿਚਾਰ ਕੇ ਅਸੀਂ ਅੰਦਰ ਸਾਰਾ ਚੈਕਿੰਗ ਕਰਵਾਈ ਆ ਅੰਦਰ ਫਲਾਈਂਗ ਸਕੁਆਡ ਜਿਹੜੀ ਅੰਦਰ ਗਈ ਹੋਈ ਆ ਹੁਣ ਪਤਾ ਲੱਗ ਜਾਏਗਾ ਫਲਾਈਂਗ ਸਕੁਆਡ ਜਦੋਂ ਬਾਹਰ ਆਉਂਦੀ ਆ ਕੁਝ ਬੰਦੇ ਇੱਥੇ ਵਿਗਨ ਪਾਉਣ ਵਾਸਤੇ ਆਏ ਸੀਗੇ ਸ਼ਹਿਰੀ ਅੰਦਰੋਂ ਨਿਕਲੇ ਨੇ ਆ ਜਿਹੜਾ ਬੰਦਾ ਇੱਕ ਸਰਦਾਰ ਜੀ ਮੇਰੇ ਨਾਲ ਤੁਹਾਡੇ ਇਸ ਪਿੱਛੇ ਜਾਊਗਾ ਸਕਰੀਨ ਤੇ ਆ ਇਹ ਹਰਪ੍ਰੀਤ ਸਿੰਘ ਆ ਇਹ ਬੜਾ ਤਰਲੋ ਮੱਛੀ ਹੋ ਰਿਹਾ ਵਾ ਕਿ ਚੈਕਿੰਗ ਕਰਾ ਲਓ ਅੰਦਰ ਕੋਈ ਨਹੀਂਗਾ ਇਹਦਾ ਮਤਲਬ ਕੁਛ ਨਾ ਕੁਛ ਦਾਲ ਵਿੱਚ ਕਾਲਾ ਵਾ ਆ ਸਾਰੇ ਅਸੀਂ ਇੱਥੇ ਆ ਇਸ ਵਕਤ ਗੇਟ ਦੇ ਉੱਤੇ ਤਾਇਨਾਤ ਆ ਔਰ ਮੈਂ ਵੀ ਕੈਨ ਡੂ ਲਾਈਵ ਅਗੇਨ ਦੈਨ ਸਡਨਲੀ ਸ਼ੁੱਡ ਵੀ ਡੂ ਦੈਟ ਉਸੇ ਹੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਜ਼ ਹਾਈ ਸਕੂਲ ਜਿਹੜਾ ਕਿ +2 ਦਾ ਐਗਜ਼ਾਮੀਨੇਸ਼ਨ ਸੈਂਟਰ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਆ ਮੇਰੇ ਕੋਲ 2 ਰੋਲ ਨੰਬਰਸ ਨੇ ਔਰ ਇਹਨਾਂ ਦੋਨਾਂ ਰੋਲ ਨੰਬਰਸ ਨੂੰ ਮੈਂ ਪਹਿਲਾਂ ਰਿਪੀਟ ਕਰਤਾ ਇੱਕ ਸ਼ਹਿਰੀ ਕਲਸੀ ਐਮਐਲਏ ਬਟਾਲੇ ਦਾ ਰੋਲ ਨੰਬਰ ਹੈ ਥੱਲੜੇ ਪਾਸੇ ਇੱਥੇ ਜੀ ਆ ਦੇਖ ਲਓ ਤੁਸੀਂ ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ ਸ਼ਾਇਦ ਮਦਰ ਦਾ ਨਾਮ ਵੀ ਆ ਤੇ ਇੱਕ ਉਹਦੀ ਵਾਈਫ ਦਾ ਨਾਮ ਹੈਗਾ ਇੱਥੇ ਰਾਜਵੀਰ ਕੌਰ ਇਹ ਦੋਨੋਂ ਰੋਲ ਨੰਬਰਸ ਦੇ ਅੱਜ ਅੰਗਰੇਜ਼ੀ ਦਾ ਪੇਪਰ ਆ ਇਹ ਅੰਦਰ ਇੱਥੇ ਇਹ ਸੈਂਟਰ ਵਿੱਚ ਇਮਤਿਹਾਨ ਚੱਲ ਰਿਹਾ ਇੱਥੇ ਇੱਕ ਅਸੀਂ ਫੜਿਆ ਹੁਣੇ ਸੱਜਣ ਚਲੇ ਗਏ ਉਹ ਪਰੇ ਖੜੇ ਨੇ ਪਿੱਛੇ ਇਹਦਾ ਨਾਮ ਹੈਗਾ ਵਾ ਹਰਪ੍ਰੀਤ ਸਿੰਘ ਇਹ ਜੈਤੋ ਸਰਜਾ ਜਿਹੜਾ ਪਿੰਡ ਹੈ ਉੱਥੋਂ ਦਾ ਸ਼ਾਇਦ ਸਰਕਾਰੀ ਟੀਚਰ ਇਹ ਆਪਣੇ ਮੂੰਹੋਂ ਸਵੀਕਾਰ ਕਰਦਾ ਕਿ ਐਮਐਲਏ ਸਾਹਿਬ ਦੇ ਘਰ ਵਾਲੀ ਅੰਦਰ ਪੇਪਰ ਦੇ ਰਹੀ ਆ ਜੀ ਅਸੀਂ ਉਹਨਾਂ ਨੂੰ ਪੇਪਰ ਦਿਵਾਉਣਾ ਹੈ ਸਕੂਲ ਦੇ ਅੰਦਰ ਕੈਂਪਸ ਤੇ ਖੜਿਆ ਦੇਖੋ ਪਿੱਛੇ ਉਹ ਦੇਖ ਲਓ ਉਹ ਸਕੂਲ ਦੇ ਅੰਦਰ ਗੱਡੀਆਂ ਇਹਨਾਂ ਦੇ ਅੰਦਰ ਖੜੀਆਂ ਵਾ ਆ ਵੀ ਸਰਦਾਰ ਸਾਹਿਬ ਨਾਲ ਹੀ ਆ ਸਰਦਾਰ ਸਾਹਿਬ ਵੀ ਨਾਲ ਹੀ ਆ ਇਧਰ ਇਹ ਸਾਰੇ ਸਕੂਲ ਦੇ ਅੰਦਰ ਖੜੇ ਨੇ ਔਰ ਆਪਣੇ ਮੂੰਹੋਂ ਮੰਨਿਆ ਇਹਨਾਂ ਨੇ ਕਿ ਅਸੀਂ ਐਮਐਲਏ ਸਾਹਿਬ ਸ਼ਹਿਰੀ ਕਲਸੀ ਦੀ ਘਰ ਵਾਲੀ ਨੂੰ ਪੇਪਰ ਦਿਵਾਉਣਾ ਸਾਰਾ ਸਟਾਫ ਆਪਣੀ ਮਰਜ਼ੀ ਨਾਲ ਲਵਾਇਆ ਹੋਊਗਾ ਸਾਰਾ ਐਜੂਕੇਸ਼ਨ ਡਿਪਾਰਟਮੈਂਟ ਮੈਨੂਪੂਲੇਟ ਹੋਇਆ ਹੋਊਗਾ ਔਰ ਇਹਦੇ ਪਿੱਛੇ ਇਹ ਸਾਜ਼ਿਸ਼ ਦੇ ਪਿੱਛੇ ਹਰਜੋਤ ਸਿੰਘ ਬੈਂਸ ਦਾ ਹੱਥ ਆ ਐਜੂਕੇਸ਼ਨ ਮਿਨਿਸਟਰ ਦਾ ਹੱਥ ਆ ਜਿਹੜਾ ਕਹਿੰਦਾ ਦਿੱਲੀ ਮਾਡਲ ਆ ਨਕਲ ਦਾ ਤੇ ਫਰਜ਼ੀਵਾੜੇ ਦਾ ਮਾਡਲ ਦਿੱਲੀ ਦਾ ਸਾਡਾ ਇੱਥੇ ਅੰਦਰ ਚੱਲ ਰਿਹਾ ਔਰ ਇਹਨਾਂ ਨੇ ਹੁਣ ਇਹ ਤੋਂ ਕਿਉਂਕਿ ਸਰਕਾਰ ਇਹਨਾਂ ਦੀ ਆ
ਸਟਾਫ ਇਹਨਾਂ ਦਾ ਵਾ ਜਿਹੜੇ ਸਰਕਾਰੀ ਟੀਚਰ ਆ ਉਹ ਕਹਿੰਦਾ ਇੱਕ ਵਾਰੀ ਫੇਰ ਦਿਖਾਈ ਖੜਾ ਜਿਹੜਾ ਐਡਾ ਵੱਡਾ ਢੀਠ ਆਦਮੀ ਆ ਜਿਹੜਾ ਕਹਿੰਦਾ ਮੈਂ ਖੜਾ ਅੰਦਰ ਤੇ ਮੈਂ ਪੇਪਰ ਦਵਾਉਣਾ ਤੁਸੀਂ ਪੇਪਰ ਦਵਾਉਣ ਆਏ ਉਹਦੀ ਵਾਈਫ ਨੂੰ ਨਹੀਂ ਪਹਿਲਾਂ ਤੂੰ ਕਿਹਾ ਪੇਪਰ ਦਵਾਉਣ ਆਏ ਆ ਗੱਡੀ ਦੇ ਨਾਲ ਹੀ ਨਹੀਂ ਨਾਲ ਲੈ ਕੇ ਆਉਣਾ ਉਹਦੀ ਵਾਈਫ ਦਾ ਤੁਸੀਂ ਕੀ ਲੱਗਦੇ ਹੋ ਤੁਸੀਂ ਵੀਡੀਓ ਚ ਮਰਜ਼ੀ ਬਣਾਈ ਤੁਸੀਂ ਉਹਦੀ ਵਾਈਫ ਕੀ ਲੱਗਦੇ ਹੋ ਤੁਸੀਂ ਉਹਦੀ ਵਾਈਫ ਤੇ ਕੀ ਲੱਗਦੇ ਹੋ ਅਸੀਂ ਮੈਂ ਡਰਾਈਵਰ ਆ ਡਰਾਈਵਰ ਨਹੀਂ ਆ ਕਰੀ ਜਿਹੜਾ ਡਰਾਈਵਰ ਹੁਣ ਡਰਾਈਵਰ ਨਿਕਾ ਪਹਿਲਾਂ ਮੈਂ ਕਹਿੰਦਾ ਉਹਨਾਂ ਦੇ ਨਾਲ ਆ ਫੇਰ ਕਹਿੰਦਾ ਮੈਂ ਡਰਾਈਵਰ ਆ ਇਹ ਅਸਲ ਸਰਕਾਰੀ ਟੀਚਰ ਆ ਲੈ ਹਰਜੋਤ ਸਿੰਘ ਬੈਂਸ ਜੇ ਤੇਰੇ ਚ ਜਾਨ ਆ ਵਾਟ ਇਜ਼ ਦਿਸ ਗਵਰਨਮੈਂਟ ਟੀਚਰ ਡੂਇੰਗ ਵਿਦ ਇਨ ਦ ਸਕੂਲ ਪ੍ਰੈਮਿਸਿਸ ਗੱਡੀ ਅੰਦਰ ਲੱਗੀ ਹੋਈ ਆ ਐਮਐਲਏ ਦੀ ਵਾਈਫ ਨੂੰ ਇਹਦਾ ਮਤਲਬ ਹੈ ਕਿ ਐਮਐਲਏ ਦੀ ਵਾਈਫ ਨੂੰ ਪੇਪਰ ਦਿਵਾਉਣ ਲਈ ਪੂਰਾ ਫੈਸਿਲਿਟੀ ਆ ਵੀ ਇੱਕ ਟੀਚਰ ਆ ਨਾਲ ਹੀ ਆਏ ਇੱਧਰ ਤੁਹਾਡਾ ਨਾਂ ਕੀ ਸਰਦਾਰ ਸਾਹਿਬ ਦੱਸੋ ਜਰਾ ਬੋਲੋ ਨਵਦੀਪ ਸਿੰਘ ਆ ਨਵਦੀਪ ਸਿੰਘ ਕਿੱਥੇ ਪੜਾਉਣੇ ਤੁਸੀਂ ਸਰ ਮੈਂ ਪ੍ਰਾਈਵੇਟ ਹੀ ਆ ਮੈਂ ਉੱਥੇ ਕਿੱਥੇ ਪੜਾਉਣੇ ਪ੍ਰਾਈਵੇਟ ਬੋਲੋ ਸਰ ਮੈਂ ਬਟਾਲੇ ਹੀ ਆ ਜੀ ਬਟਾਲੇ ਇਹ ਬਟਾਲੇ ਪ੍ਰਾਈਵੇਟ ਸਕੂਲ ਦਾ ਟੀਚਰ ਆ ਔਰ ਅੰਦਰੋਂ ਨਿਕਲਿਆ ਹੁਣ ਜੇ ਇਹਨਾਂ ਨੇ ਜਿਹੜਾ ਪ੍ਰੋਕਸੀ ਬੰਦਾ ਅਗਰ ਭਜਾਇਆ ਇਹਦਾ ਮਤਲਬ ਇਹ ਸਾਰੇ ਜ਼ਿੰਮੇਵਾਰ ਨੇ ਸਰਕਾਰ ਜ਼ਿੰਮੇਵਾਰ ਆ ਸਰਕਾਰ ਨਾਲ ਆ ਐਜੂਕੇਸ਼ਨ ਡਿਪਾਰਟਮੈਂਟ ਨਾਲ ਆ ਫਲਾਈਂਗ ਸਕੁਆਡ ਅੰਦਰ ਭੇਜੀ ਹੋਈ ਆ ਅਸੀਂ ਆਪਣੇ ਵੱਲੋਂ ਪੂਰਾ ਪ੍ਰੂਫ ਸਾਰੇ ਵੇਰਵਾ ਇਕੱਠਾ ਕਰਨ ਤੋਂ ਬਾਅਦ ਸਕੂਲ ਨੂੰ ਰੇਡ ਕੀਤਾ ਔਰ ਸਕੂਲ ਦੇ ਬਾਹਰ ਖੜੇ ਆ ਅਸੀਂ ਸਕੂਲ ਦੇ ਪ੍ਰੈਮਿਸਿਸ ਅੰਦਰ ਨਹੀਂ ਗਏ ਬਿਕੋਜ਼ ਆਈ ਡੂ ਨਾਟ ਵਾਂਟ ਟੂ ਬ੍ਰੇਕ ਦ ਲਾਅ ਆ ਲਾਅ ਬ੍ਰੇਕਰਸ ਖੜੇ ਨੇ ਸਰਕਾਰੀ ਟੀਚਰ ਹੁੰਦਿਆਂ ਜੈਤੋ ਸਰਜਾ ਪਿੰਡ ਦੇ ਵਿੱਚ ਇੱਕ ਪ੍ਰਾਈਵੇਟ ਟੀਚਰ ਸਕੂਲ ਦਾ ਇਹਦਾ ਇਹ ਇੱਥੇ ਕੀ ਕਰਦੇ ਨੇ ਪੁੱਛਿਆ ਜਾਵੇ ਇਹਨਾਂ ਨੂੰ ਇਹ ਸਿਰਫ ਤੇ ਸਿਰਫ ਉਹ ਦੋਨਾਂ ਦੇ ਸ਼ਹਿਰੀ ਕਲਸੀ 10ਵੀਂ ਪਾਸ ਆ ਉਹਦਾ ਇਲੈਕਸ਼ਨ ਐਫੀਡੇਵਿਟ ਵੀ ਕੱਢ ਲਿਆ ਹੋਇਆ ਵਾ ਸੀ ਸ਼ਹਿਰੀ ਕਲਸੀ ਇਸ ਵੇਲੇ ਚੰਡੀਗੜ੍ਹ ਆ ਇਹਨਾਂ ਨੇ ਜਿਹੜਾ ਅੰਦਰ ਪ੍ਰੋਕਸੀ ਬਿਠਾਇਆ ਹੋਊਗਾ ਉਹਦੇ ਨਕਲ ਮਰਵਾਉਣ ਵਾਸਤੇ ਉਹਨੂੰ ਇਹਨਾਂ ਨੇ ਜਾਂ ਤਾਂ ਹੁਣ ਮੈਨੂਪਲੇਟ ਕਰਨਗੇ ਜਾਂ ਉਹਨੂੰ ਭਜਾਉਣਗੇ ਜਾਂ ਕੋਈ ਵੱਡੀ ਗੱਲ ਨਹੀਂ ਆ ਜਿਹੜਾ ਹਰਪ੍ਰੀਤ ਸਿੰਘ ਆ ਇਹੀ ਅੰਦਰੋਂ ਉੱਠ ਕੇ ਆ ਗਿਆ ਹੋਵੇ ਜਦੋਂ ਗਈ ਫਲਾਈਂਗ ਸਕੁਆਡ ਅੰਦਰ ਉਹਨਾਂ ਨੇ ਜਦੋਂ ਇਸ਼ਾਰਾ ਕੀਤਾ ਹੋਣਾ ਇਹ ਭੱਜ ਗਿਆ ਹੋਣਾ ਬਾਹਰ ਤੇ ਬਾਹਰ ਆਣ ਕੇ ਅਸੀਂ ਇਹਨੂੰ ਘੇਰ ਲਿਆ ਹੋਇਆ ਵਾ ਹਰਪ੍ਰੀਤ ਸਿੰਘ ਜੈਤੋ ਸਰਜਾ ਦਾ ਜਿਹੜਾ ਸਰਕਾਰੀ ਟੀਚਰ ਉਹਦਾ ਮਤਲਬ ਕੀ ਆ ਇੱਕ ਐਜੂਕੇਸ਼ਨ ਡਿਪਾਰਟਮੈਂਟ ਦੇ ਸਰਕਾਰੀ ਸੈਂਟਰ ਦੇ ਅੰਦਰ ਜਿੱਥੇ ਇਮਤਿਹਾਨ ਹੋ ਰਹੇ ਨੇ 12ਵੀਂ ਜਮਾਤ ਦੇ ਬੱਚਿਆਂ ਦੇ 3 ਪੇਪਰ ਆਲਰੇਡੀ ਹੋ ਚੁੱਕੇ ਨੇ ਹੁਣ ਸਰਕਾਰ ਜਿੰਨਾ ਮਰਜ਼ੀ ਝੂਠ ਬੋਲੀ ਜਾਵੇ ਅਸਲ ਕਹਾਣੀ ਇਹ ਆ ਕਿ ਪ੍ਰੋਕਸੀ ਪੇਪਰਸ ਹੋ ਰਹੇ ਸੀਗੇ ਇਹ ਸ਼ਹਿਰੀ ਦੀ ਵਾਈਫ ਅਤੇ ਐਮਐਲਏ ਸ਼ਹਿਰੀ ਨੂੰ 12ਵੀਂ ਜਮਾਤ ਪਾਸ ਕਰਾਉਣ ਵਾਸਤੇ ਇਹ ਸਾਰਾ ਡਰਾਮਾ ਰਚਿਆ ਗਿਆ ਵਾ ਇਹ ਐਜੂਕੇਸ਼ਨ ਡਿਪਾਰਟਮੈਂਟ ਦੀ ਤੇ ਐਜੂਕੇਸ਼ਨ ਮਿਨਿਸਟਰ ਦੀ ਮਰਜ਼ੀ ਤੋਂ ਬਗੈਰ ਹਰਗਿਜ਼ ਨਹੀਂ ਹੋ ਸਕਦਾ ਇਹ ਸਰਾਸਰ ਮਿਲੀਭੁਗਤ ਦੇ ਨਾਲ ਆ ਅਸੀਂ ਆਪਣੇ ਇਲਜ਼ਾਮ ਤੇ ਕਾਇਮ ਆ ਅਸੀਂ ਆ ਸਾਰਾ ਉਹਨਾਂ ਦਾ ਰੋਲ ਅੱਛਾ ਜੀ ਕਹਿੰਦੇ ਹੁਣ ਸ਼ਹਿਰੀ ਕਲਸੀ ਅੰਦਰ ਨਹੀਂਗਾ ਮੈਂ ਪੁੱਛਣਾ ਚਾਹੁੰਦਾ ਜੇ ਸ਼ਹਿਰੀ ਕਲਸੀ ਅੰਦਰ ਨਹੀਂਗਾ ਤਾਂ ਉਹਨੇ ਅਪਲਾਈ ਕਾਹਦੇ ਲਈ ਕੀਤਾ ਇਮਤਿਹਾਨ ਲਈ ਆ ਉਹਦਾ ਰੋਲ ਨੰਬਰ ਤੇ ਉਹਦਾ ਅਪਲਾਈ ਉਹਦਾ ਨਾਮ ਕਿਉਂ ਆ ਰਿਹਾ ਇੱਥੇ 3 ਪੇਪਰ ਕਿਹਨੇ ਦਿੱਤੇ ਨੇ ਮੈਨੂੰ ਪਤਾ ਨਹੀਂਗਾ ਇਹਨਾਂ ਦੀ ਵਾਈਫ ਦਾ ਕੌਣ ਨੇ ਉਹ ਕਿੱਥੋਂ ਆਏ ਨੇ ਔਰ ਪਾਰਟਿਕੂਲਰਲੀ ਥੋੜਾ ਮੈਂ ਔਰਤਾਂ ਤੋਂ ਲੜਕੀਆਂ ਦੇ ਖਿਲਾਫ ਕਹਿਣ ਤੇ ਗੁਰੇਜ਼ ਵੀ ਕਰ ਰਿਹਾ ਪਰ ਸ਼ਹਿਰੀ ਕਲਸੀ ਦੱਸੇ ਕਿ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਉਸਨੇ ਆ ਰੋਲ ਨੰਬਰ ਦਿਖਾ ਦਿਓ ਇਹਨਾਂ ਨੂੰ ਆ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਇਸਨੇ ਅਕਸਰ ਕੁਛ ਤਾਂ ਕਾਰਨ ਹੋਊਗਾ 10ਵੀਂ ਪਾਸ ਆ 12ਵੀਂ ਕਰਨਾ ਚਾਹੁੰਦਾ ਹੋਣਾ ਕਹਿੰਦਾ ਹੋਣਾ ਸਾਡੀ ਸਰਕਾਰ ਹੈ ਵਿੱਚੇ BA ਵੀ ਕਰ ਲੂੰਗਾ ਫਿਰ ਸ਼ਾਇਦ ਮੈਂ PhD ਵੀ ਕਰ ਲੂੰਗਾ ਤੇ ਆਪਣੀ ਘਰਵਾਲੀ ਨੂੰ 10ਵੀਂ ਪਾਸ ਸੀਗੀ ਉਹਨੂੰ ਕਹਿੰਦਾ ਹੋਣਾ 12ਵੀਂ ਪੜ੍ਹਾ ਕੇ ਕੋਈ ਸਰਕਾਰੀ ਜੌਬ ਲੈ ਲੂੰਗਾ ਇਹ ਸਾਰੀ ਕਹਾਣੀ ਇੱਥੇ ਫਰਜ਼ੀਵਾੜਾ ਚੱਲ ਰਿਹਾ ਇੱਕ ਵਾਰ ਮੈਂ ਫਿਰ ਇੱਥੇ ਕੱਟਣ ਲੱਗਿਆ ਲਾਈਵ ਪਰ ਅਸੀਂ ਕਹਿਣਾ ਚਾਹੁੰਦੇ ਆ ਕਿ ਸਰਾਸਰ ਇੱਥੇ ਅੰਦਰ ਫਰਜ਼ੀਵਾੜਾ ਚੱਲਿਆ ਵਾ ਬੇਈਮਾਨੀ ਹੋਈ ਆ ਠੱਗੀ ਠੋਰੀ ਹੋਈ ਆ ਨਕਲੋ ਨਕਲੀ ਹੋਈ ਆ ਜਿਹੜਾ ਕਹਿੰਦਾ ਹਰਜੋਤ ਬੈਂਸ ਕੇ ਦਿੱਲੀ ਮਾਡਲ ਆ ਤੁਹਾਡਾ ਦਿੱਲੀ ਮਾਡਲ ਅਸੀਂ ਅੱਜ ਨੰਗਾ ਕਰ ਦਿੱਤਾ ਬਾਬੇ ਬਕਾਲੇ ਦੇ ਮਾਤਾ ਗੰਗਾ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਵਿੱਚੋਂ ਹੁਣ ਭਾਵੇਂ ਤੁਸੀਂ ਸ਼ਹਿਰੀ ਨੂੰ ਲੁਕੋ ਲਓ ਉਹਦਾ ਪ੍ਰੋਕਸੀ ਨੂੰ ਉਹਦੇ ਫਰਜ਼ੀ ਬੰਦੇ ਨੂੰ ਹੁਣ ਭਾਵੇਂ ਉਹਨੂੰ ਭਜਾ ਲਓ ਭਾਵੇਂ ਉਹਨੂੰ ਬਚਾ ਲਓ ਜੱਗ ਜ਼ਾਹਰ ਕਰ ਦਿੱਤੀ ਗੱਲ ਤੁਹਾਡੀ ਕਿ ਤੁਸੀਂ ਸਾਰੇ ਨਕਲਚੀ ਬੰਦੇ ਹੋ ਫਰਾਡ ਬੰਦੇ ਹੋ ਦੋਗਲੇ ਬੰਦੇ ਹੋ ਔਰ ਤੁਸੀਂ ਐਡਾ ਪੇਪਰ ਦਵਾਉਂਦੇ ਹੋ ਹੁਣ ਕੀ ਕ੍ਰੈਡੀਬਿਲਿਟੀ ਰਹੇਗੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਦੱਸੋ ਮੈਨੂੰ ਜ਼ਰਾ ਪ੍ਰੋਕਸੀ ਗੈਪ ਕਰਕੇ ਉਹਨੂੰ ਐਬਸੈਂਟ ਕਰ ਸਕਦੇ ਆ ਇਸ ਪ੍ਰੋਕਸੀ ਨੂੰ ਹੁਣ ਕਿਉਂਕਿ ਸਰਕਾਰ ਹੁਣ ਜਾਗੀ ਹੋਣੀ ਜਦ ਤੱਕ ਅਸੀਂ ਸਾਰੀਆਂ ਗੱਲਾਂ ਕੀਤੀਆਂ ਹੁਣ ਇਹ ਪ੍ਰੋਕਸੀ ਨੂੰ ਗੈਪ ਵੀ ਕਰ ਸਕਦੇ ਨੇ ਅੰਡਰਸਟੂਡ ਆ ਡਸਨਟ ਮੈਟਰ ਪਰ ਅਸੀਂ ਇੱਕ ਗੱਲ ਸਾਬਤ ਕਰ ਦਿੱਤੀ ਆ ਅਗਰ ਉਹ ਪ੍ਰੋਕਸੀ ਨਹੀਂ ਕੋਈ ਹੈ ਅੰਦਰ ਤੇ ਫਿਰ ਸ਼ਹਿਰੀ ਕਲਸੀ ਨੇ ਰੋਲ ਨੰਬਰ ਕਾਦੇ ਲਈ ਲਿਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਇਮਤਿਹਾਨ ਦੇਣ ਵਾਸਤੇ 12ਵੀਂ 2023701797 ਚਲੋ ਉਹਦੀ ਘਰ ਵਾਲੀ ਦਾ ਆਪਾਂ ਗੱਲ ਹੀ ਨਹੀਂ ਕਰਦੇ ਛੱਡ ਦਿੰਨੇ ਆ ਐਮਐਲਏ ਕਿੱਥੇ ਆ ਜੇ ਰੋਲ ਨੰਬਰ ਲਿਆ ਤੇ ਇਮਤਿਹਾਨ ਦੇਣ ਵਾਸਤੇ ਲਿਆ ਨਾ ਐਮਐਲਏ ਕਿੱਥੇ ਆ ਐਮਐਲਏ ਬੈਠਾ ਚੰਡੀਗੜ੍ਹ ਸੈਕਟਰ ਐਮਐਲਏ ਫਲੈਟ ਨੰਬਰ 34 ਸੈਕਟਰ 4 ਦੇ ਵਿੱਚ ਬੈਠਾ ਵਾ ਆਪ ਦੋਸਤੋ ਭੈਣੋ ਤੇ ਭਰਾਓ ਤੁਹਾਡੇ ਬੱਚਿਆਂ ਨੂੰ ਕਿੱਥੋਂ ਜੌਬਸ ਮਿਲ ਜਾਣਗੇ ਦੱਸੋ ਜ਼ਰਾ ਪਹਿਲਾਂ ਨਾਇਬ ਤਹਿਸੀਲਦਾਰਾਂ ਦੀ ਠੱਗੀ ਤੁਹਾਡੇ ਸਾਹਮਣੇ ਲੈ ਕੇ ਆਏ ਜਿਹੜੇ ਪਟਵਾਰੀ ਫੇਲ ਹੋਏ ਉਹ ਨਾਇਬ ਤਹਿਸੀਲਦਾਰਾਂ ਵਿੱਚ ਟੌਪਰ
ਸਾਰਾ ਕੁਝ ਜਿਹੜਾ ਸਾਹਮਣੇ ਜੱਗ ਜ਼ਾਹਰ ਕਰ ਦਿੱਤਾ ਅਸੀਂ। ਉਸ ਤੋਂ ਬਾਅਦ ਜਿੰਨੇ ਇਮਤਿਹਾਨ ਹੋਏ ਟੈਟ ਪਾਸ ਟੀਚਰਸ ਦੇ, ਉਹਦੇ ਵਿੱਚ ਠੱਗੀ। ਆ ਹੁਣ ਤੁਹਾਨੂੰ ਦਿਖਾਤਾ ਵਾ ਕਿ ਸ਼ਹਿਰੀ ਕਲਸੀ ਰੋਲ ਨੰਬਰ ਲਿਆ ਹੋਇਆ ਵਾ, ਪਰੰਤੂ ਅਗਰ ਪੇਪਰ ਅੰਦਰ ਨਹੀਂ ਦੇ ਰਿਹਾ ਤੇ ਕਿਉਂ ਰੋਲ ਨੰਬਰ ਲਿਆ ਵਾ, ਤੇ ਜੇ ਦੇ ਰਿਹਾ ਵਾ ਤੇ ਪ੍ਰੋਕਸੀ ਭਜਾ ਰਹੇ ਨੇ, ਕਿਉਂਕਿ ਹੁਣ ਅਸੀਂ ਇਹ ਪ੍ਰੋਕਸੀ ਨੂੰ ਪਛਾਣ ਨਹੀਂ ਸਕਦੇ ਕਿ ਪ੍ਰੋਕਸੀ ਕੌਣ ਹੈ, ਬਟ देयर इज डेफिनेटली। ਔਰ 3 ਪੇਪਰ ਪਹਿਲਾਂ ਹੋ ਚੁੱਕੇ ਨੇ। ਹੁਣ ਦੇਖਣਾ ਹੋਊਗਾ ਕਿ ਹਰਜੋਤ ਬੈਂਸ ਦੇ ਵਿੱਚ ਕਿੰਨੀ ਕੁ ਜਾਨ ਆ, ਚੇਅਰਮੈਨ ਸਾਹਿਬ ਜਿਹੜੇ ਐਜੂਕੇਸ਼ਨ ਬੋਰਡ ਦੇ ਕਿੰਨੀ ਕੁ ਪਾਰਦਰਸ਼ਤਾ ਨਾਲ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਨੇ। ਉਹ 3 ਪੇਪਰ ਜੇ ਕਢਾਏ ਜਾਣ, ਉਹਨਾਂ ਦੇ ਸਿਗਨੇਚਰਸ ਕਿਹਦੇ ਨਾਲ ਨੇ, ਕੀ ਸ਼ਹਿਰੀ ਕਲਸੀ ਦੇ ਨਾਲ ਪੇਪਰ ਮਿਲਦੇ, ਸਿਗਨੇਚਰ ਮਿਲਦੇ ਨੇ? ਚੈੱਕ ਕਰਾਓ ਜੀ ਸਾਰਾ। ਉਹਦੀ ਰਾਈਟਿੰਗ ਤੁਸੀਂ ਚੈੱਕ ਕਰਾਓ ਕਿ ਇਹਦਾ ਮਤਲਬ ਤੁਸੀਂ ਪੱਕੇ ਕਰਾਏ ਆ। ਹਲੋ, ਇਹਦਾ ਜਿਹੜਾ ਰਵੱਈਆ ਆ ਨਾ, ਉਹ ਆਪਣੇ ਆਪ ਦੱਸਦਾ ਵਾ ਕਿ ਸ਼ਹਿਰੀ ਕਲਸੀ ਨੇ ਇੱਥੇ ਮੈਨੂਪੂਲੇਟ ਕੀਤਾ ਹੋਇਆ ਸਾਰਾ ਸਿਸਟਮ। ਸਭ ਕੁਝ ਮੈਨੂਪੂਲੇਟ ਹੋ ਸਕਦਾ। ਆਨਸਰ ਸ਼ੀਟਸ ਪਹਿਲਾਂ ਪ੍ਰੋਕਸੀ ਦੇਵੇ, ਬਾਅਦ ਚ ਆਨਸਰ ਸ਼ੀਟ ਦੇ ਉੱਤੇ ਸਿਗਨੇਚਰ ਜਿਹੜੇ ਨੇ ਉਹ ਲੈ ਲਵੇ, ਸ਼ਹਿਰੀ ਕਲਸੀ ਦੇ ਲੈ ਲੈਣ। ਸਭ ਕੁਝ ਠੱਗੀ ਠੋਰੀ ਹੋ ਸਕਦੀ ਆ। ਸੋ ਅਸੀਂ ਸਾਡਾ ਕੰਮ ਸੀਗਾ ਦਿਖਾਉਣਾ, ਉਹਨੂੰ ਬੁਲਾ ਲਓ ਇੱਥੇ। ਆਹ ਲੜ ਰਹੇ ਨੇ ਹੁਣ, ਝੂਠੇ ਬੰਦੇ ਹਮੇਸ਼ਾ ਲੜਦੇ ਨੇ। ਇਹ ਚਾਹਣਗੇ ਲੜੀਏ, ਕੋਈ ਪੁਲਿਸ ਸੱਦੀਏ, ਕੋਈ ਕਾਰਵਾਈ ਕਰਾਈਏ, ਆਹੀ ਇਹਨਾਂ ਦੀ ਕਰਤੂਤ ਹੈ ਸਾਰਿਆਂ ਦੀ। ਲੇਕਿਨ ਮੇਰਾ ਜੋ ਫਰਜ਼ ਸੀਗਾ ਤੁਹਾਨੂੰ ਦੱਸਣਾ, ਇੱਥੇ ਅਸੀਂ ਲਾਈਵ ਬੰਦ ਕਰਦੇ, ਜੋ ਲੋੜ ਪਈ ਤੁਹਾਨੂੰ ਫਿਰ ਕਰਾਂਗੇ। ਇੱਕ ਵਾਰ ਸਾਡਾ ਫਿਰ ਜੁੜਨਾ। ਫਰਜ਼ੀਵਾੜਾ ਆਮ ਆਦਮੀ ਪਾਰਟੀ ਦਾ ਬੋਗਸ ਦਿੱਲੀ ਮਾਡਲ ਬੇਨਕਾਬ ਜਿਹੜਾ ਸਕੂਲ ਹੈ ਸ਼੍ਰੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਜ਼ ਹਾਈ ਸਕੂਲ, ਜਿੱਥੇ ਸ਼ਹਿਰੀ ਕਲਸੀ ਤੇ ਉਹਦੀ ਘਰਵਾਲੀ ਇੱਥੇ ਪੇਪਰ ਦੇ ਰਹੇ 12ਵੀਂ ਦਾ। 10ਵੀਂ ਪਾਸ ਸੀਗਾ ਸ਼ਹਿਰੀ, 12ਵੀਂ ਬਣ ਜਾਣਾ, ਫਿਰ ਇੱਥੇ ਵਿੱਚੇ ਕੇਜਰੀਵਾਲ ਦੇ ਹੁੰਦਿਆਂ BA ਕਰ ਜਾਣੀ, ਮੁੜ ਕੇ ਵਿੱਚੇ PhD ਕਰ ਜਾਣੀ, ਫਿਰ ਮੁੜ ਕੇ ਕਿਤੇ ਨਾ ਕਿਤੇ ਵੱਡਾ ਜੌਬ ਲੈ ਜਾਣਾ। MLA ਤਾਂ ਇਹਨਾਂ ਨੇ ਬਣਨਾ ਨਹੀਂ ਮੁੜ ਕੇ ਅਗਲੀ ਵਾਰੀ, ਤੇ ਕਿਤੇ ਨਾ ਕਿਤੇ ਲੋਕਾਂ ਔਰ ਆਪਣੀ ਵਾਈਫ ਨੂੰ ਵੀ ਜੌਬ ਦਿਵਾਉਣ ਦੀ ਕਾਰਨ ਉਹਨਾਂ ਨੇ। ਹੁਣ ਹੌਲੀ ਹੌਲੀ ਇਹਨਾਂ ਦੇ ਜਿਹੜੇ ਹੋਣਗੇ ਚੇਲੇ ਬਾਲ ਕੇ, ਉਹ ਇੱਥੇ ਇਕੱਠੇ ਹੋਣਗੇ। ਫਰਾਡ ਮੈਂ ਉਜਾਗਰ ਕਰ ਦਿੱਤਾ, ਐਂਡ ਆਈ ਵਿਲ ਸੀ ਯੂ ਨੈਕਸਟ ਇਨ ਦ ਲਾਈਫ ਇਫ ਨੀਡ ਬੀ। ਬਟ ਅਦਰਵਾਈਜ਼ ਹੁਣ ਜਿੰਨਾ ਮਰਜ਼ੀ ਭੱਜ ਲੈਣ, ਲੁਕ ਜਾਣ, ਭਜਾ ਲੈਣ, ਦੇ ਹੈਵ ਬੀਨ ਕੌਟ ਰੈਡ ਹੈਂਡਡ। ਥੈਂਕ ਯੂ। ਸੋ ਹੁਣ ਅਸੀਂ ਫਾਈਨਲੀ ਤੁਹਾਨੂੰ ਸਾਰੀ ਕਹਾਣੀ ਦੱਸਣਾ ਚਾਹੁੰਦੇ ਹਾਂ ਕਿ ਇਸ ਵਕਤ ਅਸੀਂ ਫਿਰ ਮਾਤਾ ਗੰਗਾ ਗਰਲਜ਼ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਬਾਹਰ ਆ। ਜਿਹੜਾ ਰੋਲ ਨੰਬਰਸ ਦਾ ਚਾਰਟ ਆ, ਇਸ ਵਿੱਚ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜਿਹੜਾ MLA ਆ, ਉਹਨੇ ਆਪਣਾ ਰੋਲ ਨੰਬਰ ਭਰਿਆ 12ਵੀਂ ਦੇ ਓਪਨ ਵਿੱਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਪੇਪਰ ਦੇਣ ਵਾਸਤੇ। ਇੱਥੇ ਆ ਸੈਂਟਰ ਸੀਗਾ, ਚੌਥਾ ਪੇਪਰ ਹੈ ਅੰਗਰੇਜ਼ੀ ਦਾ। ਇੱਕ ਉਹਦੀ ਵਾਈਫ ਤੇ ਨੇ, ਵਾਈਫ ਦੀ ਗੱਲ ਆਪਾਂ ਛੱਡ ਦਿੰਨੇ ਆ। ਆ ਜਿਹੜਾ ਸਰਦਾਰ ਸਾਡੇ ਨਾਲ ਲਾਈਵ ਦੇ ਵਿੱਚ ਪਹਿਲਾਂ ਸਭ ਤੋਂ ਆ ਰਿਹਾ, ਅਗਰ ਤੁਸੀਂ ਦੇਖੋਗੇ, ਇਹਦਾ ਨਾਮ ਹਰਪ੍ਰੀਤ ਸਿੰਘ ਆ। ਇਹ ਪ੍ਰੋਬੇਬਲੀ ਸ਼ਹਿਰੀ ਕਲਸੀ ਦਾ ਹੈ, ਸਰਕਾਰੀ ਟੀਚਰ ਹੈ, ਜੈਤੋ ਸਰਜਾ ਪਿੰਡ ਚ ਪੜਾਉਂਦਾ। ਅੱਜ ਇਹਦੀ ਉੱਥੇ ਹਾਜ਼ਰੀ ਲੱਗੀ ਹੋਵੇਗੀ। ਇਹ ਜਿਹੜਾ ਇਹੀ ਉਲਝ ਰਿਹਾ ਸਾਰਿਆਂ ਦੇ ਨਾਲ। ਇਹ ਜਦੋਂ ਅਸੀਂ ਆਏ ਆ, ਜਦੋਂ ਫਲਾਈਂਗ ਸਕੁਆਡ ਅੰਦਰ ਵਾੜੀ ਆ, ਇਹ ਅੰਦਰੋਂ ਬਾਹਰ ਨਿਕਲਿਆ ਵਾ, ਇਹਦੀ ਗੱਡੀ ਅੰਦਰ ਖੜੀ ਆ। ਇਹਨੂੰ ਜਦੋਂ ਪੁੱਛਦੇ, ਕਦੀ ਕਹਿੰਦਾ ਮੈਂ MLA ਸਾਹਿਬ ਦਾ ਡਰਾਈਵਰ ਆ, ਕਦੀ ਕਹਿੰਦਾ ਮੈਂ ਉਹਨਾਂ ਦੇ ਨਾਲ ਹੈਲਪਰ ਆ ਜੀ, ਕਦੀ ਮੈਂ ਉਹਦੀ ਵਾਈਫ ਦੇ ਨਾਲ ਆ। ਅਸਲ ਵਿੱਚ ਇਹ PA ਕੰਮ ਸਰਕਾਰੀ ਟੀਚਰ ਆ, ਜੈਤੋ ਸਰਜਾ ਪਿੰਡ ਵਿੱਚ, ਇੱਥੇ ਬਟਾਲੇ ਵਿੱਚ ਹੀ ਹੋਣਾ ਹੈ ਸਰਕਾਰੀ ਸਕੂਲ। ਔਰ ਇਹ ਸਾਰੀ ਮਿਲੀ ਭੁਗਤ ਦੇ ਨਾਲ ਪੇਪਰ ਦਿਵਾਉਣ ਆਏ ਨੇ ਪ੍ਰੋਕਸੀ। ਹੁਣ ਸਾਰਾ ਕੁਝ ਮੈਨੂਪੂਲੇਟ ਕਰੂਗੀ ਸਰਕਾਰ, ਕਿਉਂਕਿ ਹਰਜੋਤ ਬੈਂਸ ਦਾ ਦਿੱਲੀ ਮਾਡਲ ਅਸੀਂ ਅੱਜ ਉਹਦਾ ਖੁਲਾਸਾ ਕਰ ਦਿੱਤਾ ਵਾ। ਉਹਨੂੰ ਐ ਨੰਗਾ ਕਰ ਦਿੱਤਾ ਰੱਖ ਕੇ ਕਿ ਕਿਹੜਾ ਦਿੱਲੀ ਮਾਡਲ ਆ। ਇਦਾਂ ਇਹ ਪੇਪਰ ਦਿਵਾਉਂਦੇ ਨੇ ਆਪਣੇ ਚਹੇਤਿਆਂ ਦੇ, ਆਪਣੀ ਘਰ ਵਾਲੀਆਂ ਦੇ, ਆਪਣੇ MLAਆਂ ਦੇ, ਤਾਂ ਕਿ ਘਰ ਵਾਲੀ 12ਵੀਂ ਪੜ੍ਹ ਜਾਏ, ਸਰਕਾਰੀ ਨੌਕਰੀ ਮਿਲ ਜਾਵੇ। MLA ਇਸੇ ਕੇਜਰੀਵਾਲ ਦੇ ਸਰਕਾਰ ਵਿੱਚ ਪਹਿਲਾਂ 12ਵੀਂ ਕਰਾ ਦਿਓ, ਮੁੜ ਕੇ BA ਕਰਾ ਦਿੰਦੇ ਆ, ਤੇ ਮੁੜ ਕੇ PhD ਕਰਾ ਦਿੰਦੇ, ਤੇ ਮੁੜ ਕੇ MLA ਦਾ ਬਣਨਾ ਨਹੀਂ, ਮੁੜ ਕੇ ਪ੍ਰੋਫੈਸਰ ਬਣਾ ਦੇਣਗੇ। ਇਦਾਂ ਦੀ ਕੋਈ ਇਹਨਾਂ ਦੀ ਪਲੈਨਿੰਗ ਹੋਊਗੀ। ਦੋਨਾਂ ਨੇ ਆਪਣੇ ਨੰਬਰ ਭਰੇ ਹੋਏ ਨੇ। ਔਰ ਇਹ ਜਿਹੜਾ ਸਰਦਾਰ ਹੈਗਾ ਵਾ, ਉਹ ਮੈਂ ਤੁਹਾਨੂੰ ਅੱਛੀ ਤਰ੍ਹਾਂ ਦਿਖਾਤਾ। ਸਾਡਾ ਕੰਮ ਵਿਸਲ ਬਲੋਅਰਸ ਦਾ ਇੰਨਾ ਸੀਗਾ ਕਿ ਅਸੀਂ ਇੱਕ ਸਰਕਾਰੀ ਸੈਂਟਰ ਵਿੱਚ ਬਕਾਇਦਾ ਵਿਦ ਪ੍ਰੂਫ ਜਿਹੜਾ MLA ਨੇ ਭਰੇ ਨੇ, ਰੋਲ ਨੰਬਰ ਭਰਿਆ ਵਾ, 12ਵੀਂ ਦੇ ਇਮਤਿਹਾਨ ਦੇਣ ਵਾਸਤੇ ਸੈਂਟਰ ਚੁਣਿਆ ਗਿਆ। ਇੱਕ ਪਹਿਲਾਂ ਇੱਕ ਸਕੂਲ ਮਹਿਤੇ ਦੇ ਲਾਗੇ, ਉੱਥੇ ਐਡਮਿਸ਼ਨ ਕਰਾਈ ਆ। ਇਹ ਪੂਰੀ ਇੱਕ ਕਨਸਪੀਰੇਸੀ, ਪੂਰੇ ਜਾਲ ਦੇ ਤਹਿਤ ਇਹ ਸਾਰਾ ਕੰਮ ਘਟਨਾਕ੍ਰਮ ਵਾਪਰਿਆ ਵਾ। ਔਰ ਹੁਣ ਉਹ ਅੰਦਰ ਫਲਾਈਂਗ ਸਕੁਆਡ, ਸਰਕਾਰੀ ਤੰਤਰ, DO ਵੀ ਇਹਨਾਂ ਦਾ, ਸਰਕਾਰ ਵੀ ਇਹਨਾਂ ਦੀ, ਐਜੂਕੇਸ਼ਨ ਮਿਨਿਸਟਰ ਵੀ ਇਹਨਾਂ ਦਾ, MLA ਵੀ ਇਹਨਾਂ ਦਾ। ਇਹ ਹੁਣ ਜੋ ਮਰਜ਼ੀ ਦਿਖਾਈ ਜਾਣ, ਪਰ ਤੁਹਾਨੂੰ ਮੈਂ ਇੱਕ ਵਾਰੀ ਇਹਨਾਂ ਦਾ ਪਰਦਾਫਾਸ਼ ਕਰਨਾ ਸੀਗਾ, ਇਹਨਾਂ ਦਾ ਚਿਹਰਾ ਬੇਨਕਾਬ ਕਰਨਾ ਸੀਗਾ। ਆਹ ਫਰਜੀ ਜਿਹੜੇ ਰੋਜ਼ ਮਾਰਦੇ ਨੇ ਛਾਲਾਂ ਬੋਕਰ ਵਾਲੇ ਕਿ ਸਾਡਾ ਦਿੱਲੀ ਮਾਡਲ ਹੈ, ਦਿੱਲੀ ਮਾਡਲ, ਬਸ ਉਹਦਾ ਪਰਦਾਫਾਸ਼ ਕਰਨਾ ਸੀਗਾ। ਹੁਣ ਦੇਖਦੇ ਆ ਕਿ ਹਰਜੋਤ ਬੈਂਸ ਜਿਹੜਾ ਨਿੱਕੀ ਨਿੱਕੀ ਗੱਲ ਦੇ ਉੱਤੇ ਟੋਕਦਾ ਦੂਜਿਆਂ ਨੂੰ ਵਿਧਾਨ ਸਭਾ ਦੇ ਵਿੱਚ, ਕਿਆ ਤੁਸੀਂ ਮਾਫੀ ਮੰਗੋ ਜੀ, ਤੁਸੀਂ ਮਾਫੀ ਮੰਗੋ, ਕੀ ਉਹ ਲੋਕਾਂ ਦੇ ਸਾਹਮਣੇ ਆਣ ਕੇ ਤੱਥ ਪੇਸ਼ ਕਰੂਗਾ ਕਿ ਉਹਦੇ MLA ਨੇ ਰੋਲ ਨੰਬਰ ਕਿਉਂ ਲਿਆ, ਉਹਦੀ ਵਾਈਫ ਨੇ ਰੋਲ ਨੰਬਰ ਕਿਉਂ ਲਿਆ, ਕੀ ਉਹ ਪੇਪਰ ਇੱਥੇ ਦਿੱਤੇ ਕਿ ਨਹੀਂ ਦਿੱਤੇ, ਕੀ ਉਹਨਾਂ ਨੇ ਮੈਨੂਪੂਲੇਟ ਕੀਤਾ ਵਾ, ਕੀ ਉਹਨਾਂ ਨੇ ਫਲਾਈਂਗ ਸਕੁਆਡ, ਉਹਨਾਂ ਨੇ ਸਰਕਾਰੀ ਤੰਤਰ ਨੂੰ ਇਸਤੇਮਾਲ ਕਰਕੇ ਇੱਥੋਂ ਭਜਾਤਾ। ਕਿ ਇਹੀ ਜਿਹੜਾ ਹਰਪ੍ਰੀਤ ਸਿੰਘ ਜਿਹਦੀ ਫੋਟੋ ਦਿਖਾ ਰਿਹਾ ਤੁਹਾਨੂੰ ਮੈਂ, ਇਹੀ ਤਾਂ ਨਹੀਂ ਸੀ ਅੰਦਰ ਪ੍ਰੋਕਸੀ।
ਇਹੀ ਤਾਂ ਨਹੀਂ ਅੰਦਰ ਪੇਪਰ ਦੇ ਕੇ ਨਿਕਲ ਰਿਹਾ, ਕਿਉਂਕਿ ਜਦੋਂ ਅਸੀਂ ਐਂਟਰ ਕਰ ਰਹੇ ਆ, ਜਦੋਂ ਫਲੋਇੰਗ ਸਕੁਆਡ ਚਲੀ ਗਈ ਆ, ਇਹ ਤੁਰੰਤ ਬਾਹਰ ਆ ਗਿਆ। ਇਹਦਾ ਮਤਲਬ देयर इज समथिंग ਐਬਸੋਲੂਟਲੀ ਰੋਂਗ ਇਨ ਦਿਸ ਇੰਟਾਇਰ ਐਜੂਕੇਸ਼ਨ ਸਿਸਟਮ ਆਫ ਪੰਜਾਬ। ਇਹੀ ਬਸ ਤੁਹਾਡੇ ਸਾਰਿਆਂ ਦੇ ਲੋਕਾਂ ਦੇ ਅੱਗੇ ਲੈ ਕੇ ਆਉਣਾ ਸੀ। ਅਸੀਂ ਕੋਈ ਲੜਾਈ ਨਹੀਂ ਕਰਨਾ ਹੈ। ਹੁਣ ਟੈਸਟ ਆਉਂਦੇ ਫਿਰਦੇ ਨੇ, ਕਮਲੇ ਹੋਏ ਫਿਰਦੇ ਨੇ, ਬੁਖਲਾਇਆ ਬੰਦਾ ਲੜਦਾ ਹੁੰਦਾ। ਅਸੀਂ ਨਾਲ ਲੜਨਾ, ਸਿਰਫ ਤੁਹਾਨੂੰ ਦੱਸਣਾ ਸੀਗਾ ਕਿ ਆਹ ਬੌਕਰ ਪਾਰਟੀ ਦਾ ਦਿੱਲੀ ਦਾ ਮਾਡਲ ਤੁਸੀਂ ਦੇਖ ਲਿਆ। ਤੁਹਾਡਾ ਸਾਰਿਆਂ ਦਾ ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੰਦਰ ਨਹੀਂ ਜਾ ਸਕਦੇ। डिस्क्रिप्शन आई मुनीश, ਨਾਲ ਦੇ ਐਗਜ਼ਾਮੀਨੇਸ਼ਨ मुनीश डिस्क्रिप्शन आई नहीं। ਔਰ ਕੋਈ ਵੀ ਬੰਦਾ ਅੰਦਰ ਨਹੀਂ ਜਾ ਸਕਦਾ। ਪੇਪਰ ਥੋੜਾ ਦੇ ਰਿਹਾ ਮੈਂ, ਤੁਸੀਂ ਚੈੱਕ ਅੰਦਰ ਕੀ ਕਰ ਰਹੇ ਹੋ ਤੁਸੀਂ? ਚੈੱਕ ਕਰੋ ਸਰ। ਅੰਦਰ ਕਰਨਾ ਨਹੀਂ ਅੰਦਰੋਂ ਆਏ ਤੁਸੀਂ। ਦੋਸਤੋ ਇਸ ਤਰ੍ਹਾਂ ਵਾ, ਇਸ ਵੇਲੇ ਅਸੀਂ ਤੁਹਾਡੀ ਵੀਡੀਓ ਬਣੀ ਹੋਈ ਕਿਤੇ ਨਹੀਂ ਜਾਣਾ। ਦੋਸਤੋ ਇਸ ਵਕਤ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਬਾਬੇ ਬਕਾਲੇ ਵਿਖੇ ਖੜੇ ਹਾਂ ਜੀ। ਔਰ ਸਾਨੂੰ ਇਹ ਇਨਫੋਰਮੇਸ਼ਨ, ਪੁਖਤਾ ਇਨਫੋਰਮੇਸ਼ਨ, ਉਹ ਚਾਰਟ ਲਿਆਓ ਕਿੱਥੇ ਆ, ਉਹ ਮੇਰਾ ਚਾਰਟ ਲੈ ਕੇ ਆਓ ਕਿੱਥੇ ਆ। ਇਸ ਸੈਂਟਰ ਦੇ ਅੰਦਰ ਜਿਹੜਾ ਸ਼ਹਿਰੀ ਕਲਸੀ ਹੈ ਐਮਐਲਏ ਬਟਾਲੇ ਦਾ, ਉਹ ਇੱਥੇ ਆਪਣੇ ਨਾਮ ਦੇ ਹੇਠ ਇੱਕ ਫਰਜ਼ੀ ਬੰਦੇ ਨੂੰ ਅੰਦਰ ਪੇਪਰ ਦਵਾ ਰਿਹਾ ਵਾ। ਅਸੀਂ ਅੰਦਰੋਂ ਫਲਾਈਂਗ ਸਕੁਆਡ ਬੁਲਾ ਲਈ ਆ। ਚੰਡੀਗੜ੍ਹ ਤੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਫਲਾਈਂਗ ਸਕੁਆਡ ਆ ਚੁੱਕੀ ਹੈ ਔਰ ਸਾਡੇ ਕੋਲ ਪੂਰੀ ਪੁਖਤਾ ਇਨਫੋਰਮੇਸ਼ਨ ਆ। ਤਾਈਓ ਅਸੀਂ ਇਹਨਾਂ ਨੂੰ ਰੋਕਿਆ। ਬਟਾਲੇ ਦੇ ਨਿਕਲੇ ਨੇ, ਅੰਦਰੋਂ ਆਏ ਨੇ। ਇਹ ਕਹਿੰਦੇ ਨੇ ਮੈਂ ਹਰਪ੍ਰੀਤ ਸਿੰਘ ਆ। ਸਾਡੇ ਕੋਲ ਪੂਰੀ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪ੍ਰੋਪਰ ਇਨਫੋਰਮੇਸ਼ਨ ਹੈ, ਜਿਸ ਹਿਸਾਬ ਦੇ ਨਾਲ ਜਿਹੜਾ ਅਮਨ ਸ਼ੇਰ ਸਿੰਘ ਉਰਫ ਸ਼ਹਿਰੀ ਕਲਸੀ ਐਮਐਲਏ ਬਟਾਲਾ, ਪੁੱਤਰ ਮਨੋਹਰ ਸਿੰਘ, ਮਾਤਾ ਬਲਬੀਰ ਕੌਰ, ਇਹਦਾ ਰੋਲ ਨੰਬਰ ਅੱਜ ਦੇ ਸੈਂਟਰ ਅੰਗਰੇਜ਼ੀ ਦਾ ਟੈਸਟ ਹੈ ਇੱਥੇ 2023 7019 701797। ਮੈਂ ਦੁਬਾਰਾ ਰਿਪੀਟ ਕਰ ਦਿੰਦਾ 2023 701797। ਬਲਕਿ ਐਕਚੁਅਲੀ ਇਹਦੀ ਵਾਈਫ ਵੀ ਪੇਪਰ ਦੇ ਰਹੀ ਅੰਦਰ, ਕਿਉਂਕਿ ਉਹ ਲੇਡੀ ਆ, ਲੜਕੀ ਆ। ਮੈਂ ਉਹਦੇ ਬਾਰੇ ਬਹੁਤ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਪਰ ਫਿਰ ਵੀ ਉਹਦਾ ਰੋਲ ਨੰਬਰ ਹੈਗਾ ਵਾ 2023 701786। ਰਾਜਵੀਰ ਕੌਰ ਡਾਟਰ ਆਫ ਮਨੋਹਰ ਸਿੰਘ, ਮਦਰ ਉਹਦੀ ਦਾ ਨਾਮ ਹੈਗਾ ਮਨਜੀਤ ਕੌਰ। ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਹੈ ਇਨਫੋਰਮੇਸ਼ਨ, ਇਹ ਰੋਲ ਨੰਬਰਸ ਉਹਨਾਂ ਨੂੰ ਇਸ਼ੂ ਹੋਏ ਨੇ, ਪਰੰਤੂ ਪੇਪਰ ਕੋਈ ਹੋਰ ਅੰਦਰ ਦੇ ਰਿਹਾ ਵਾ। ਇਹ ਬਹੁਤ ਵੱਡਾ ਇੱਕ ਡੇਂਜਰਸ ਇਸ਼ੂ ਆ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਜਿਹੜੀ ਆ ਉਹ ਪਹੁੰਚ ਚੁੱਕੀ ਆ। ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਉਹਦੀ ਜਿਹੜਾ ਨੇ ਚੈਕਿੰਗ ਕਰਨੀ ਉਹ ਅੰਦਰ ਜਾ ਚੁੱਕੇ ਆ। ਹੁਣ ਸਿਰਫ ਰੌਲਾ ਇਹ ਆ ਕਿ ਦੇਖਣਾ ਵਾ ਕਿ ਅਗਰ ਸ਼ਹਿਰੀ ਕਲਸੀ ਐਮਐਲਏ ਹੈਗਾ ਪੇਪਰ ਦੇ ਰਿਹਾ ਤੇ ਉਹ ਇੱਥੋਂ ਗੇਟ ਤੋਂ ਨਿਕਲੂਗਾ ਨਾ, ਅਸੀਂ ਰਵਾਂਗੇ ਇੱਥੇ। ਇੱਕ ਮਿੰਟ ਜੀ, ਇਸ ਵੇਲੇ ਸ਼ਹਿਰੀ ਕਲਸੀ ਜਿਹੜਾ ਵਾ ਉਹ ਬਟਾਲੇ ਦੇ ਐਮਐਲਏ ਫਲੈਟ ਨੰਬਰ 34 ਦੇ ਵਿੱਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਣ ਗਿਆ ਸੀਗਾ ਔਰ ਸੈਕਟਰ 4 ਦਾ ਐਮਐਲਏ ਐਮਐਲਏ ਗਿਆ ਹੋਇਆ ਅੰਦਰ ਟੀਮ ਗਈ ਆ, ਅੰਦਰ ਟੀਮ ਗਈ ਹੋਈ ਆ। ਇਹ ਡਿਸਟਰਬ ਕਰ ਰਹੇ, ਦੈਟ ਮੀਨਸ ਇਨ ਇੰਟਰਸਟਿਡ ਪਾਰਟੀ। ਅਸਲ ਵਿੱਚ ਸ਼ਹਿਰੀ ਕਲਸੀ ਚੰਡੀਗੜ੍ਹ ਹੈ ਇਸ ਵੇਲੇ। ਹੁਣ ਦੇਖਣਾ ਹੈ ਕਿ ਸ਼ਹਿਰੀ ਕਲਸੀ ਦੀ ਜਗ੍ਹਾ ਤੇ ਕੌਣ ਪੇਪਰ ਦੇ ਰਿਹਾ, ਇਹਦੀ ਪੂਰੀ ਚੈਕਿੰਗ ਕਰਨ ਲਈ। ਪਿਛਲੇ ਤਿੰਨ ਪੇਪਰ ਪਿਛਲੇ ਤਿੰਨ ਪੇਪਰ ਰਿਕਾਰਡ ਚੁੱਕ ਕਰੋ। ਪਿਛਲੇ ਤਿੰਨ ਆ ਮੇਰਾ ਮਾਈਕ ਲੈ ਕੇ ਆਇਓ, ਤੁਸੀਂ ਕਰਦੇ ਚੈੱਕ। ਆ ਇੱਕ ਮੇਰਾ ਮਾਈਕ ਲੈ ਕੇ ਆਓ। ਇਹ ਪਿਛਲੇ 3 ਪੇਪਰ ਸ਼ਹਿਰੀ ਕਲਸੀ ਐਮਐਲਏ ਜਿਹੜਾ ਉਹ ਆਪਣੇ ਪ੍ਰੋਕਸੀ ਤੋਂ ਦਵਾ ਚੁੱਕਾ ਵਾ। ਤੇ ਚੌਥਾ ਪੇਪਰ ਅੰਗਰੇਜ਼ੀ ਦਾ ਚੱਲ ਰਿਹਾ ਵਾ। ਇਹ ਤੁਹਾਡਾ ਭਲੇਖਾ ਜੀ, ਚੈੱਕ ਕਰੋ। ਤੁਹਾਨੂੰ ਪਤਾ ਨਾ, ਤੁਹਾਨੂੰ ਪਤਾ ਤੁਸੀਂ ਚੈੱਕ ਕਰੋ। ਨਹੀਂ ਤਾਂ ਤੁਹਾਨੂੰ ਪਤਾ ਵਾ ਨਾ। ਮੇਰੀ ਗੱਲ ਸੁਣੋ, ਤੁਸੀਂ ਸ਼ਹਿਰੀ ਕਲਸੀ ਦੇ ਕੀ ਲੱਗਦੇ ਹੋ ਦੱਸੋ ਮੈਨੂੰ। ਤੁਸੀਂ ਦੋਸਤ ਉਹਦੇ, ਮੈਂ ਸਰ ਦੋਸਤ ਹਾਂ, ਤੁਹਾਨੂੰ ਪਤਾ ਨਾ। ਫਿਰ ਤੁਸੀਂ ਨਾ ਕੌਨਫੀਡੈਂਸ ਨਹੀਂ, ਕੌਨਫੀਡੈਂਸ ਨਾਲ ਕਹਿ ਰਹੇ ਹੋ। ਤੁਹਾਨੂੰ ਕਹਿ ਰਹੇ ਹੋ ਪੇਪਰ ਦੇ ਤੁਸੀਂ confident- ਮੈਂ ਆਪਣੀ ਗੱਲ ਕਹਿ ਰਿਹਾ ਸਰ। ਨਹੀਂ, ਮੈਂ ਅੰਦਰ ਕਹਿ ਰਿਹਾ, ਅੰਦਰ ਕੌਣ ਬੈਠਾ? ਸਰ ਮੇਰੀ ਗੱਲ ਮੈਂ ਉਲਝਣਾ ਨਹੀਂ ਚਾਹੁੰਦਾ। ਇਸ਼ੂ ਬਹੁਤ ਵੱਡਾ ਜੀ, ਇਸ਼ੂ ਬਹੁਤ ਵੱਡਾ ਵਾ ਕਿ ਆਹ ਸਕੂਲ ਆ 12ਵੀਂ ਦਾ ਪੇਪਰ ਓਪਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਉੱਥੇ ਸ਼ਹਿਰੀ ਕਲਸੀ ਦਾ ਅੰਦਰ ਪ੍ਰੋਕਸੀ ਫਰਜ਼ੀ ਬੰਦਾ ਬੈਠਾ ਤਾਂ ਉਹਦੀ ਵਾਈਫ ਦਾ ਵੀ ਕੋਈ ਨਾ ਕੋਈ। ਲੇਕਿਨ ਮਾਈਕ ਲਾਓ ਲੱਗ ਗਿਆ। ਇੱਕ ਵਾਰੀ ਮਨੀਸ਼ ਆਪਣਾ ਲੱਗਿਆ ਟਾਈਟਲ, ਹਾਂ ਦੁਬਾਰਾ ਲੈ ਲਾ ਟਾਈਟਲ, ਲਾ ਉਹਦੇ ਤੇ ਜਾ ਕੇ ਜਸਟ ਹੋਲਡ ਔਨ, ਕੋਈ ਗੱਲ ਨਹੀਂ। ਗੋ ਟੂ ਦਾ ਮੈਸੇਜ, ਉਹਨੂੰ ਕਰ ਲਾ, ਡਿਸਕ੍ਰਿਪਸ਼ਨ ਐਡ ਕਰ ਸਕਦਾ ਕਿ ਨਹੀਂ ਚਲਦੀ ਤੇ। ਆਲ ਰਾਈਟ ਦੋਸਤੋ, ਇੱਕ ਵਾਰ ਮੈਂ ਫਿਰ ਐਕਸਪਲੇਨ ਕਰਨਾ ਚਾਹੁੰਦਾ ਵਾਂ ਕਿ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ
ਜਿਹੜਾ ਹੈ ਅਸੀਂ ਖੜੇ ਆ ਬਾਬਾ ਬਕਾਲਾ। ਇਸ ਜਿਹੜਾ ਸੈਂਟਰ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸੈਂਟਰ ਹੈ, ਇੱਥੇ ਇਮਤਿਹਾਨਾਂ ਦਾ 12ਵੀਂ ਦੇ ਇਮਤਿਹਾਨ ਹੋ ਰਹੇ ਨੇ। ਓਪਨ ਜਿਹੜਾ ਇਮਤਿਹਾਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ, ਉਹਦੇ ਵਿੱਚ ਸ਼ਹਿਰੀ ਕਲਸੀ ਜਿਹੜਾ ਐਮਐਲਏ ਬਟਾਲਾ ਵਾ, ਉਹਨੇ ਫਰਜ਼ੀ ਬੰਦਾ ਬਿਠਾਇਆ ਹੋਇਆ। 3 ਪੇਪਰ ਪਹਿਲਾਂ ਉਹ ਦੇ ਚੁੱਕਾ ਇਸੇ ਹੀ ਸੈਂਟਰ ਦੇ ਵਿੱਚ ਅੰਦਰ। ਉਹਦਾ ਰੋਲ ਨੰਬਰ ਅਗਰ ਤੁਸੀਂ ਦੇਖਣਾ ਚਾਹੁੰਦੇ ਫਿਰ ਦੁਬਾਰਾ ਬੜੇ ਬਰੀਕੀ ਦੇ ਨਾਲ ਦੇਖ ਲਓ। ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ, ਰੋਲ ਨੰਬਰ ਉਹਦਾ ਹੈਗਾ ਜੀ 2023701797, ਮਾਤਾ ਦਾ ਨਾਮ ਬਲਬੀਰ ਕੌਰ। ਵੈਸੇ ਉਹਦੀ ਵਾਈਫ ਵੀ ਪੇਪਰ ਅੰਦਰ ਪ੍ਰੋਕਸੀ ਮੇਰੇ ਖਿਆਲ ਦੇ ਰਹੀ ਹੈਗੀ ਆ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਹੋਈ ਹੈ, ਉਹ ਵੀਡੀਓਗ੍ਰਾਫੀ ਕਰ ਰਹੇ ਨੇ। ਹੁਣ ਦੇਖਣਾ ਹੈ ਕਿ ਸਰਕਾਰ ਕਹਿੰਦੀ ਨਾ ਦਿੱਲੀ ਮਾਡਲ ਐਜੂਕੇਸ਼ਨ ਦਾ, ਦਿੱਲੀ ਮਾਡਲ ਅੱਜ ਦਿੱਲੀ ਮਾਡਲ ਹੀ ਦਿਖਾਉਣ ਆਏ ਆ ਤੁਹਾਨੂੰ। ਤੇ ਅਸੀਂ ਇੰਤਜ਼ਾਰ ਕਰਾਂਗੇ ਕਿ ਅਗਰ ਸ਼ਹਿਰੀ ਕਲਸੀ ਇੱਥੇ ਰੋਲ ਨੰਬਰ ਹੈਗਾ ਵਾ, ਅੰਗਰੇਜ਼ੀ ਦਾ ਪੇਪਰ ਆ, ਉਹ ਤੇ ਉਹਦੀ ਵਾਈਫ ਅੰਦਰ ਹੋਣਗੇ ਤੇ ਫਿਰ ਬਾਹਰ ਵੀ ਆਉਣਗੇ। ਪਰੰਤੂ ਸ਼ਹਿਰੀ ਕਲਸੀ ਇਸ ਵਕਤ ਹੈਗਾ ਵਾ ਚੰਡੀਗੜ੍ਹ ਦੇ ਐਮਐਲਏ ਫਲੈਟ ਨੰਬਰ 34 'ਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਿਆ ਉੱਥੇ ਜਾ ਕੇ, ਔਰ ਉੱਥੇ ਕੰਮਕਾਰ ਕਰਕੇ ਉਹ ਐਮਐਲਏ ਫਲੈਟ 34 ਸੈਕਟਰ 4 ਚੰਡੀਗੜ੍ਹ ਵਿੱਚ ਇਸ ਵੇਲੇ ਉੱਥੇ ਉਹਦੀ ਜਗ੍ਹਾ ਦੇ ਉੱਤੇ ਕੋਈ ਅੰਦਰ ਪ੍ਰੋਕਸੀ। ਉਹਦੀ ਵਾਈਫ ਦਾ ਨਾਮ ਹੈਗਾ ਰਾਜਵੀਰ ਕੌਰ, ਉਹਦਾ ਰੋਲ ਨੰਬਰ ਹੈਗਾ 2023701786। ਉਹਦਾ ਵੀ ਪਿਤਾ ਦਾ ਨਾਮ ਮਨੋਹਰ ਸਿੰਘ ਆ, ਮਾਤਾ ਦਾ ਨਾਮ ਮਨਜੀਤ ਕੌਰ ਹੈ। ਇਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਨ ਤੋਂ ਬਾਅਦ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਜਿਹੜੇ ਚੇਅਰਪਰਸਨ ਨੇ ਮੈਡਮ ਬੇਦੀ, ਪਹਿਲਾਂ ਉਹਨਾਂ ਨੂੰ ਈਮੇਲ ਕੀਤੀ, ਪਹਿਲਾਂ ਸਾਰੀ ਇਨਫੋਰਮੇਸ਼ਨ ਇਕੱਠੀ ਕੀਤੀ, ਉਹਨਾਂ ਨੂੰ ਈਮੇਲ ਕੀਤੀ। ਉਸ ਤੋਂ ਬਾਅਦ ਉਹਨਾਂ ਨੂੰ ਸ਼ਿਕਾਇਤ ਕਰਕੇ ਇੱਕ ਫਲਾਈਂਗ ਸਕੁਆਡ 3 ਮੈਂਬਰਸ ਦੀ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਆ। ਹੁਣ ਸਿਰਫ ਦੇਖਣਾ ਹੈ ਕਿ ਫਲਾਈਂਗ ਸਕੁਆਡ ਪੰਜਾਬ ਸਰਕਾਰ ਦੀ ਜਿਹੜੇ ਨਕਲ ਮਾਰਦੇ ਨੇ, ਫਰਜ਼ੀਵਾੜਾ ਕਰਦੇ ਨੇ, ਝੂਠੇ ਨੇ, ਅਖੌਤੀ ਦਿੱਲੀ ਮਾਡਲ ਪੇਸ਼ ਕਰਦੇ ਨੇ। ਹੁਣ ਦੇਖਣਾ ਇਹ ਆ ਕਿ ਅੱਜ ਇਹਨਾਂ ਦਾ ਦਿੱਲੀ ਮਾਡਲ ਕਿੱਥੇ ਸਾਬਤ ਹੁੰਦਾ ਵਾ। ਥੋੜਾ ਇੰਤਜ਼ਾਰ ਮੈਂ ਸਭ ਨੂੰ ਕਹੂੰਗਾ, ਵਰਲਡ ਵਾਈਡ ਜਿੰਨੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਫੇਸਬੁੱਕ ਲਾਈਵ ਦੇ ਉੱਤੇ, ਕਿਰਪਾ ਕਰਕੇ ਜੁੜੇ ਰਹਿਣਾ। ਇੰਪੋਰਟੈਂਟ ਮਸਲਾ ਵਾ, 3:30 ਦਾ ਟਾਈਮ ਹੈ। ਬੜਾ ਸੋਚ ਵਿਚਾਰ ਕੇ ਅਸੀਂ ਅੰਦਰ ਸਾਰਾ ਚੈਕਿੰਗ ਕਰਵਾਈ ਆ। ਅੰਦਰ ਫਲਾਈਂਗ ਸਕੁਆਡ ਜਿਹੜੀ ਅੰਦਰ ਗਈ ਹੋਈ ਆ, ਹੁਣ ਪਤਾ ਲੱਗ ਜਾਏਗਾ ਫਲਾਈਂਗ ਸਕੁਆਡ ਜਦੋਂ ਬਾਹਰ ਆਉਂਦੀ ਆ। ਕੁਝ ਬੰਦੇ ਇੱਥੇ ਵਿਗਨ ਪਾਉਣ ਵਾਸਤੇ ਆਏ ਸੀਗੇ, ਸ਼ਹਿਰ ਅੰਦਰੋਂ ਨਿਕਲੇ ਨੇ। ਆ ਜਿਹੜਾ ਬੰਦਾ ਇੱਕ ਸਰਦਾਰ ਜੀ ਮੇਰੇ ਨਾਲ ਤੁਹਾਡੇ ਇਸ ਪਿੱਛੇ ਜਾਊਗਾ ਸਕਰੀਨ ਤੇ ਆ, ਇਹ ਹਰਪ੍ਰੀਤ ਸਿੰਘ ਆ। ਇਹ ਬੜਾ ਤਰਲੋ ਮੱਛੀ ਹੋ ਰਿਹਾ ਵਾ ਕਿ ਚੈਕਿੰਗ ਕਰਾ ਲਓ, ਅੰਦਰ ਕੋਈ ਨਹੀਂਗਾ। ਇਹਦਾ ਮਤਲਬ ਕੁਛ ਨਾ ਕੁਛ ਦਾਲ ਵਿੱਚ ਕਾਲਾ ਵਾ। ਆ ਸਾਰੇ ਅਸੀਂ ਇੱਥੇ ਇਸ ਵਕਤ ਗੇਟ ਦੇ ਉੱਤੇ ਤਾਇਨਾਤ ਆ। ਔਰ ਵੀ ਕੈਨ ਡੂ ਲਾਈਵ ਅਗੇਨ ਦੈਨ ਸਡਨਲੀ ਸ਼ੁੱਡ ਵੀ ਡੂ ਦੈਟ। ਉਸੇ ਹੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਜ਼ ਹਾਈ ਸਕੂਲ ਜਿਹੜਾ ਕਿ +2 ਦਾ ਐਗਜ਼ਾਮੀਨੇਸ਼ਨ ਸੈਂਟਰ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਆ ਮੇਰੇ ਕੋਲ 2 ਰੋਲ ਨੰਬਰਸ ਨੇ, ਔਰ ਇਹਨਾਂ ਦੋਨਾਂ ਰੋਲ ਨੰਬਰਸ ਨੂੰ ਮੈਂ ਪਹਿਲਾਂ ਰਿਪੀਟ ਕਰਤਾ। ਇੱਕ ਸ਼ਹਿਰੀ ਕਲਸੀ ਐਮਐਲਏ ਬਟਾਲੇ ਦਾ ਰੋਲ ਨੰਬਰ ਹੈ, ਥੱਲੜੇ ਪਾਸੇ ਇੱਥੇ ਜੀ ਆ ਦੇਖ ਲਓ ਤੁਸੀਂ, ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ, ਸ਼ਾਇਦ ਮਦਰ ਦਾ ਨਾਮ ਵੀ ਆ, ਤੇ ਇੱਕ ਉਹਦੀ ਵਾਈਫ ਦਾ ਨਾਮ ਹੈਗਾ ਇੱਥੇ ਰਾਜਵੀਰ ਕੌਰ। ਇਹ ਦੋਨੋਂ ਰੋਲ ਨੰਬਰਸ ਦੇ ਅੱਜ ਅੰਗਰੇਜ਼ੀ ਦਾ ਪੇਪਰ ਆ। ਇਹ ਅੰਦਰ ਇੱਥੇ ਇਹ ਸੈਂਟਰ ਵਿੱਚ ਇਮਤਿਹਾਨ ਚੱਲ ਰਿਹਾ। ਇੱਥੇ ਇੱਕ ਅਸੀਂ ਫੜਿਆ, ਹੁਣੇ ਸੱਜਣ ਚਲੇ ਗਏ, ਉਹ ਪਰੇ ਖੜੇ ਨੇ ਪਿੱਛੇ। ਇਹਦਾ ਨਾਮ ਹੈਗਾ ਵਾ ਹਰਪ੍ਰੀਤ ਸਿੰਘ। ਇਹ ਜੈਤੋ ਸਰਜਾ ਜਿਹੜਾ ਪਿੰਡ ਹੈ ਉੱਥੋਂ ਦਾ ਸ਼ਾਇਦ ਸਰਕਾਰੀ ਟੀਚਰ ਆ, ਸਰਕਾਰੀ ਟੀਚਰ। ਇਹ ਆਪਣੇ ਮੂੰਹੋਂ ਸਵੀਕਾਰ ਕਰਦਾ ਕਿ ਐਮਐਲਏ ਸਾਹਿਬ ਦੇ ਘਰ ਵਾਲੀ ਅੰਦਰ ਪੇਪਰ ਦੇ ਰਹੀ ਆ ਜੀ। ਅਸੀਂ ਉਹਨਾਂ ਨੂੰ ਪੇਪਰ ਦਿਵਾਉਣਾ ਹੈ। ਸਕੂਲ ਦੇ ਅੰਦਰ ਕੈਂਪਸ ਤੇ ਖੜਿਆ, ਦੇਖੋ ਪਿੱਛੇ ਉਹ ਦੇਖ ਲਓ, ਉਹ ਸਕੂਲ ਦੇ ਅੰਦਰ ਗੱਡੀਆਂ ਇਹਨਾਂ ਦੇ ਅੰਦਰ ਖੜੀਆਂ ਵਾ। ਆ ਵੀ ਸਰਦਾਰ ਸਾਹਿਬ ਨਾਲ ਹੀ ਆ, ਸਰਦਾਰ ਸਾਹਿਬ ਵੀ ਨਾਲ ਹੀ ਆ। ਇਧਰ ਇਹ ਸਾਰੇ ਸਕੂਲ ਦੇ ਅੰਦਰ ਖੜੇ ਨੇ ਔਰ ਆਪਣੇ ਮੂੰਹੋਂ ਮੰਨਿਆ ਇਹਨਾਂ ਨੇ ਕਿ ਅਸੀਂ ਐਮਐਲਏ ਸਾਹਿਬ ਸ਼ਹਿਰੀ ਕਲਸੀ ਦੀ ਘਰ ਵਾਲੀ ਨੂੰ ਪੇਪਰ ਦਿਵਾਉਣਾ। ਸਾਰਾ ਸਟਾਫ ਆਪਣੀ ਮਰਜ਼ੀ ਨਾਲ ਲਵਾਇਆ ਹੋਊਗਾ, ਸਾਰਾ ਐਜੂਕੇਸ਼ਨ ਡਿਪਾਰਟਮੈਂਟ ਮੈਨੂਪਲੇਟ ਹੋਇਆ ਹੋਊਗਾ। ਔਰ ਇਹਦੇ ਪਿੱਛੇ, ਇਹ ਸਾਜ਼ਿਸ਼ ਦੇ ਪਿੱਛੇ ਹਰਜੋਤ ਸਿੰਘ ਬੈਂਸ ਦਾ ਹੱਥ ਆ, ਐਜੂਕੇਸ਼ਨ ਮਿਨਿਸਟਰ ਦਾ ਹੱਥ ਆ, ਜਿਹੜਾ ਕਹਿੰਦਾ ਦਿੱਲੀ ਮਾਡਲ। ਆ ਨਕਲ ਦਾ ਤੇ ਫਰਜ਼ੀਵਾੜੇ ਦਾ ਮਾਡਲ ਦਿੱਲੀ ਦਾ ਸਾਡਾ ਇੱਥੇ ਅੰਦਰ ਚੱਲ ਰਿਹਾ। ਔਰ ਇਹਨਾਂ ਨੇ ਹੁਣ ਇਹ ਤੋਂ, ਕਿਉਂਕਿ ਸਰਕਾਰ ਇਹਨਾਂ ਦੀ ਆ, ਸਟਾਫ ਇਹਨਾਂ ਦਾ ਵਾ, ਜਿਹੜੇ ਸਰਕਾਰੀ ਟੀਚਰ ਆ ਉਹ ਕਹਿੰਦਾ ਇੱਕ ਵਾਰੀ ਫੇਰ ਦਿਖਾਈ ਖੜਾ, ਜਿਹੜਾ ਐਡਾ ਵੱਡਾ ਢੀਠ ਆਦਮੀ ਆ, ਜਿਹੜਾ ਕਹਿੰਦਾ ਮੈਂ ਖੜਾ ਅੰਦਰ ਤੇ ਮੈਂ ਪੇਪਰ ਦਿਵਾਉਣਾ। ਤੁਸੀਂ ਪੇਪਰ ਦਿਵਾਉਣ ਆਏ ਉਹਦੀ ਵਾਈਫ ਨੂੰ? ਨਹੀਂ, ਪਹਿਲਾਂ ਤੂੰ ਕਿਹਾ ਪੇਪਰ ਦਿਵਾਉਣ ਆਏ ਆ। ਗੱਡੀ ਦੇ ਨਾਲ ਹੀ ਨਹੀਂ ਨਾਲ ਲੈ ਕੇ ਆਉਣਾ। ਉਹਦੀ ਵਾਈਫ ਦਾ ਤੁਸੀਂ ਕੀ ਲੱਗਦੇ ਹੋ? ਤੁਸੀਂ ਉਹਦੀ ਵਾਈਫ ਕੀ ਲੱਗਦੇ ਹੋ? ਤੁਸੀਂ ਉਹਦੀ ਵਾਈਫ ਤੇ ਕੀ ਲੱਗਦੇ ਹੋ? ਤੂੰ ਡਰਾਈਵਰ ਹੈ? ਡਰਾਈਵਰ ਨਹੀਂ ਆ ਕਰੀ ਜਿਹੜਾ ਡਰਾਈਵਰ, ਹੁਣ ਡਰਾਈਵਰ ਨਿਕਾ। ਪਹਿਲਾਂ ਮੈਂ ਕਹਿੰਦਾ ਉਹਨਾਂ ਦੇ ਨਾਲ ਆ, ਫਿਰ ਕਹਿੰਦਾ ਮੈਂ ਡਰਾਈਵਰ ਆ। ਇਹ ਅਸਲ ਸਰਕਾਰੀ ਟੀਚਰ ਆ। ਲੈ ਹਰਜੋਤ ਸਿੰਘ ਬੈਂਸ, ਜੇ ਤੇਰੇ ਚ ਜਾਨ ਆ, ਵਾਟ ਇਜ਼ ਦਿਸ ਗਵਰਨਮੈਂਟ ਟੀਚਰ ਡੂਇੰਗ ਵਿਦ ਇਨ ਦ ਸਕੂਲ ਪ੍ਰੈਮਿਸਿਸ? ਗੱਡੀ ਅੰਦਰ ਲੱਗੀ ਹੋਈ ਆ,
ਐਮਐਲਏ ਦੀ ਵਾਈਫ ਨੂੰ, ਇਹਦਾ ਮਤਲਬ ਹੈ ਕਿ ਐਮਐਲਏ ਦੀ ਵਾਈਫ ਨੂੰ ਪੇਪਰ ਦਿਵਾਉਣ ਲਈ ਪੂਰਾ ਫੈਸਿਲਿਟੀ, ਆ ਵੀ ਇੱਕ ਟੀਚਰ ਆ ਨਾਲ ਹੀ ਆਏ ਇੱਧਰ। ਤੁਹਾਡਾ ਨਾਂ ਕੀ ਸਰਦਾਰ ਸਾਹਿਬ, ਦੱਸੋ ਜਰਾ, ਬੋਲੋ ਬੋਲੋ। ਨਵਦੀਪ ਸਿੰਘ ਆ ਨਵਦੀਪ ਸਿੰਘ, ਕਿੱਥੇ ਪੜਾਉਨੇ ਤੁਸੀਂ? ਸਰ ਮੈਂ ਪ੍ਰਾਈਵੇਟ ਹੀ ਆ, ਮੈਂ ਉੱਥੇ ਕਿੱਥੇ ਪੜਾਉਨੇ? ਪ੍ਰਾਈਵੇਟ ਬੋਲੋ। ਸਰ ਮੈਂ ਬਟਾਲੇ ਹੀ ਆ ਜੀ। ਬਟਾਲੇ, ਇਹ ਬਟਾਲੇ ਪ੍ਰਾਈਵੇਟ ਸਕੂਲ ਦਾ ਟੀਚਰ ਆ ਔਰ ਅੰਦਰੋਂ ਨਿਕਲਿਆ। ਹੁਣ ਜੇ ਇਹਨਾਂ ਨੇ ਜਿਹੜਾ ਪ੍ਰੋਕਸੀ ਬੰਦਾ ਅਗਰ ਭਜਾਇਆ, ਇਹਦਾ ਮਤਲਬ ਇਹ ਸਾਰੇ ਜ਼ਿੰਮੇਵਾਰ ਨੇ, ਸਰਕਾਰ ਜ਼ਿੰਮੇਵਾਰ ਆ, ਸਰਕਾਰ ਨਾਲ ਆ, ਐਜੂਕੇਸ਼ਨ ਡਿਪਾਰਟਮੈਂਟ ਨਾਲ ਆ, ਫਲਾਈਂਗ ਸਕੁਆਡ ਅੰਦਰ ਭੇਜੀ ਹੋਈ ਆ। ਅਸੀਂ ਆਪਣੇ ਵੱਲੋਂ ਪੂਰਾ ਪ੍ਰੂਫ ਸਾਰੇ ਵੇਰਵਾ ਇਕੱਠਾ ਕਰਨ ਤੋਂ ਬਾਅਦ ਸਕੂਲ ਨੂੰ ਰੇਡ ਕੀਤਾ ਔਰ ਸਕੂਲ ਦੇ ਬਾਹਰ ਖੜੇ ਆ। ਅਸੀਂ ਸਕੂਲ ਦੇ ਪ੍ਰੈਮਿਸਿਸ ਅੰਦਰ ਨਹੀਂ ਗਏ ਬਿਕੋਜ਼ ਆਈ ਡੂ ਨਾਟ ਵਾਂਟ ਟੂ ਬ੍ਰੇਕ ਦ ਲਾਅ। ਆਹ ਲਾਅ ਬ੍ਰੇਕਰਸ ਖੜੇ ਨੇ। ਸਰਕਾਰੀ ਟੀਚਰ ਹੁੰਦਿਆਂ ਜੈਤੋ ਸਰਜਾ ਪਿੰਡ ਦੇ ਵਿੱਚ ਇੱਕ ਪ੍ਰਾਈਵੇਟ ਟੀਚਰ ਸਕੂਲ ਦਾ, ਇਹਦਾ ਇਹ ਇੱਥੇ ਕੀ ਕਰਦੇ ਨੇ ਪੁੱਛਿਆ ਜਾਵੇ ਇਹਨਾਂ ਨੂੰ। ਇਹ ਸਿਰਫ ਤੇ ਸਿਰਫ ਉਹ ਦੋਨਾਂ ਦੇ ਸ਼ਹਿਰੀ ਕਲਸੀ 10ਵੀਂ ਪਾਸ ਆ, ਉਹਦਾ ਇਲੈਕਸ਼ਨ ਐਫੀਡੇਵਿਟ ਵੀ ਕੱਢ ਲਿਆ ਹੋਇਆ ਵਾ ਸੀ। ਸ਼ਹਿਰੀ ਕਲਸੀ ਇਸ ਵੇਲੇ ਚੰਡੀਗੜ੍ਹ ਆ। ਇਹਨਾਂ ਨੇ ਜਿਹੜਾ ਅੰਦਰ ਪ੍ਰੋਕਸੀ ਬਿਠਾਇਆ ਹੋਊਗਾ ਉਹਦੇ ਨਕਲ ਮਰਵਾਉਣ ਵਾਸਤੇ, ਉਹਨੂੰ ਇਹਨਾਂ ਨੇ ਜਾਂ ਤਾਂ ਹੁਣ ਮੈਨੂਪਲੇਟ ਕਰਨਗੇ ਜਾਂ ਉਹਨੂੰ ਭਜਾਉਣਗੇ ਜਾਂ ਕੋਈ ਵੱਡੀ ਗੱਲ ਨਹੀਂ। ਆ ਜਿਹੜਾ ਹਰਪ੍ਰੀਤ ਸਿੰਘ ਆ, ਇਹੀ ਅੰਦਰੋਂ ਉੱਠ ਕੇ ਆ ਗਿਆ ਹੋਵੇ ਜਦੋਂ ਗਈ ਫਲਾਈਂਗ ਸਕੁਆਡ ਅੰਦਰ। ਉਹਨਾਂ ਨੇ ਜਦੋਂ ਇਸ਼ਾਰਾ ਕੀਤਾ ਹੋਣਾ, ਇਹ ਭੱਜ ਗਿਆ ਹੋਣਾ ਬਾਹਰ, ਤੇ ਬਾਹਰ ਆਣ ਕੇ ਅਸੀਂ ਇਹਨੂੰ ਘੇਰ ਲਿਆ ਹੋਇਆ ਵਾ। ਹਰਪ੍ਰੀਤ ਸਿੰਘ ਜੈਤੋ ਸਰਜਾ ਦਾ ਜਿਹੜਾ ਸਰਕਾਰੀ ਟੀਚਰ, ਉਹਦਾ ਮਤਲਬ ਕੀ ਆ? ਇੱਕ ਐਜੂਕੇਸ਼ਨ ਡਿਪਾਰਟਮੈਂਟ ਦੇ ਸਰਕਾਰੀ ਸੈਂਟਰ ਦੇ ਅੰਦਰ ਜਿੱਥੇ ਇਮਤਿਹਾਨ ਹੋ ਰਹੇ ਨੇ 12ਵੀਂ ਜਮਾਤ ਦੇ ਬੱਚਿਆਂ ਦੇ, 3 ਪੇਪਰ ਆਲਰੇਡੀ ਹੋ ਚੁੱਕੇ ਨੇ। ਹੁਣ ਸਰਕਾਰ ਜਿੰਨਾ ਮਰਜ਼ੀ ਝੂਠ ਬੋਲੀ ਜਾਵੇ, ਅਸਲ ਕਹਾਣੀ ਇਹ ਆ ਕਿ ਪ੍ਰੋਕਸੀ ਪੇਪਰਸ ਹੋ ਰਹੇ ਸੀਗੇ। ਇਹ ਸ਼ਹਿਰੀ ਦੀ ਵਾਈਫ ਅਤੇ ਐਮਐਲਏ ਸ਼ਹਿਰੀ ਨੂੰ 12ਵੀਂ ਜਮਾਤ ਪਾਸ ਕਰਾਉਣ ਵਾਸਤੇ ਇਹ ਸਾਰਾ ਡਰਾਮਾ ਰਚਿਆ ਗਿਆ ਵਾ। ਇਹ ਐਜੂਕੇਸ਼ਨ ਡਿਪਾਰਟਮੈਂਟ ਦੀ ਤੇ ਐਜੂਕੇਸ਼ਨ ਮਿਨਿਸਟਰ ਦੀ ਮਰਜ਼ੀ ਤੋਂ ਬਗੈਰ ਹਰਗਿਜ਼ ਨਹੀਂ ਹੋ ਸਕਦਾ। ਇਹ ਸਰਾਸਰ ਮਿਲੀਭੁਗਤ ਦੇ ਨਾਲ ਆ। ਅਸੀਂ ਆਪਣੇ ਇਲਜ਼ਾਮ ਤੇ ਕਾਇਮ ਆ। ਅਸੀਂ ਆ ਸਾਰਾ ਉਹਨਾਂ ਦਾ ਰੋਲ ਅਖੇ ਜੀ ਕਹਿੰਦੇ ਹੁਣ ਸ਼ਹਿਰੀ ਕਲਸੀ ਅੰਦਰ ਨਹੀਂਗਾ। ਮੈਂ ਪੁੱਛਣਾ ਚਾਹੁੰਦਾ, ਜੇ ਸ਼ਹਿਰੀ ਕਲਸੀ ਅੰਦਰ ਨਹੀਂਗਾ ਤਾਂ ਉਹਨੇ ਅਪਲਾਈ ਕਾਹਦੇ ਲਈ ਕੀਤਾ ਇਮਤਿਹਾਨ ਲਈ? ਆ ਉਹਦਾ ਰੋਲ ਨੰਬਰ ਤੇ ਉਹਦਾ ਅਪਲਾਈ, ਉਹਦਾ ਨਾਮ ਕਿਉਂ ਆ ਰਿਹਾ ਇੱਥੇ? 3 ਪੇਪਰ ਕਿਹਨੇ ਦਿੱਤੇ ਨੇ? ਮੈਨੂੰ ਪਤਾ ਨਹੀਂਗਾ ਇਹਨਾਂ ਦੀ ਵਾਈਫ ਦਾ ਕੌਣ ਨੇ, ਉਹ ਕਿੱਥੋਂ ਆਏ ਨੇ। ਔਰ ਪਰਟੀਕੁਲਰਲੀ ਥੋੜਾ ਮੈਂ ਔਰਤਾਂ ਤੋਂ ਲੜਕੀਆਂ ਦੇ ਖਿਲਾਫ ਕਹਿਣ ਤੇ ਗੁਰੇਜ਼ ਵੀ ਕਰ ਰਿਹਾ, ਪਰ ਸ਼ਹਿਰੀ ਕਲਸੀ ਦੱਸੇ ਕਿ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਉਸਨੇ। ਆਹ ਰੋਲ ਨੰਬਰ ਦਿਖਾ ਦਿਓ ਇਹਨਾਂ ਨੂੰ। ਆ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਇਸਨੇ? ਅਕਸਰ ਕੁਛ ਤਾਂ ਕਾਰਨ ਹੋਊਗਾ। 10ਵੀਂ ਪਾਸ ਆ, 12ਵੀਂ ਕਰਨਾ ਚਾਹੁੰਦਾ ਹੋਣਾ, ਕਹਿੰਦਾ ਹੋਣਾ ਸਾਡੀ ਸਰਕਾਰ ਹੈ ਵਿੱਚੇ BA ਵੀ ਕਰ ਲੂੰਗਾ, ਫਿਰ ਸ਼ਾਇਦ ਮੈਂ PhD ਵੀ ਕਰ ਲੂੰਗਾ। ਤੇ ਆਪਣੀ ਘਰਵਾਲੀ ਨੂੰ 10ਵੀਂ ਪਾਸ ਸੀਗੀ, ਉਹਨੂੰ ਕਹਿੰਦਾ ਹੋਣਾ 12ਵੀਂ ਪੜ੍ਹਾ ਕੇ ਕੋਈ ਸਰਕਾਰੀ ਜੌਬ ਲੈ ਲੂੰਗਾ। ਇਹ ਸਾਰੀ ਕਹਾਣੀ ਇੱਥੇ ਫਰਜ਼ੀਵਾੜਾ ਚੱਲ ਰਿਹਾ। ਇੱਕ ਵਾਰ ਮੈਂ ਫਿਰ ਇੱਥੇ ਕੱਟਣ ਲੱਗਿਆ ਲਾਈਵ, ਪਰ ਅਸੀਂ ਕਹਿਣਾ ਚਾਹੁੰਦੇ ਆ ਕਿ ਸਰਾਸਰ ਇੱਥੇ ਅੰਦਰ ਫਰਜ਼ੀਵਾੜਾ ਚੱਲਿਆ ਵਾ। ਬੇਈਮਾਨੀ ਹੋਈ ਆ, ਠੱਗੀ ਠੋਰੀ ਹੋਈ ਆ, ਨਕਲੋ ਨਕਲੀ ਹੋਈ ਆ। ਜਿਹੜਾ ਕਹਿੰਦਾ ਹਰਜੋਤ ਬੈਂਸ ਕੇ ਦਿੱਲੀ ਮਾਡਲ, ਆਹ ਤੁਹਾਡਾ ਦਿੱਲੀ ਮਾਡਲ ਅਸੀਂ ਅੱਜ ਨੰਗਾ ਕਰ ਦਿੱਤਾ। ਬਾਬੇ ਬਕਾਲੇ ਦੇ ਮਾਤਾ ਗੰਗਾ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਵਿੱਚੋਂ। ਹੁਣ ਭਾਵੇਂ ਤੁਸੀਂ ਸ਼ਹਿਰੀ ਨੂੰ ਲੁਕੋ ਲਓ, ਉਹਦਾ ਪ੍ਰੋਕਸੀ ਨੂੰ, ਉਹਦੇ ਫਰਜ਼ੀ ਬੰਦੇ ਨੂੰ, ਹੁਣ ਭਾਵੇਂ ਉਹਨੂੰ ਭਜਾ ਲਓ, ਭਾਵੇਂ ਉਹਨੂੰ ਬਚਾ ਲਓ। ਜੱਗ ਜ਼ਾਹਰ ਕਰ ਦਿੱਤੀ ਗੱਲ ਤੁਹਾਡੀ ਕਿ ਤੁਸੀਂ ਸਾਰੇ ਨਕਲਚੀ ਬੰਦੇ ਹੋ, ਫਰਾਡ ਬੰਦੇ ਹੋ, ਦੋਗਲੇ ਬੰਦੇ ਹੋ ਔਰ ਤੁਸੀਂ ਐਡਾ ਪੇਪਰ ਦਵਾਉਂਦੇ ਹੋ। ਹੁਣ ਕੀ ਕ੍ਰੈਡੀਬਿਲਿਟੀ ਰਹੇਗੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ? ਦੱਸੋ ਮੈਨੂੰ ਜ਼ਰਾ। ਪ੍ਰੋਕਸੀ ਗੈਪ ਕਰਕੇ ਉਹਨੂੰ ਐਬਸੈਂਟ ਕਰ ਸਕਦੇ ਆ ਇਸ ਪ੍ਰੋਕਸੀ ਨੂੰ ਹੁਣ, ਕਿਉਂਕਿ ਸਰਕਾਰ ਹੁਣ ਜਾਗੀ ਹੋਣੀ ਜਦ ਤੱਕ ਅਸੀਂ ਸਾਰੀਆਂ ਗੱਲਾਂ ਕੀਤੀਆਂ, ਹੁਣ ਇਹ ਪ੍ਰੋਕਸੀ ਨੂੰ ਗੈਪ ਵੀ ਕਰ ਸਕਦੇ ਨੇ। ਅੰਡਰਸਟੂਡ ਆ, ਡਸਨਟ ਮੈਟਰ। ਪਰ ਅਸੀਂ ਇੱਕ ਗੱਲ ਸਾਬਤ ਕਰ ਦਿੱਤੀ ਆ, ਅਗਰ ਉਹ ਪ੍ਰੋਕਸੀ ਨਹੀਂ ਕੋਈ ਹੈ ਅੰਦਰ ਤੇ ਫਿਰ ਸ਼ਹਿਰੀ ਕਲਸੀ ਨੇ ਰੋਲ ਨੰਬਰ ਕਾਹਦੇ ਲਈ ਲਿਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਇਮਤਿਹਾਨ ਦੇਣ ਵਾਸਤੇ? 12ਵੀਂ 2023701797। ਚਲੋ ਉਹਦੀ ਘਰ ਵਾਲੀ ਦਾ ਆਪਾਂ ਗੱਲ ਹੀ ਨਹੀਂ ਕਰਦੇ, ਛੱਡ ਦਿੰਨੇ ਆ। ਐਮਐਲਏ ਕਿੱਥੇ ਆ? ਜੇ ਰੋਲ ਨੰਬਰ ਲਿਆ ਤੇ ਇਮਤਿਹਾਨ ਦੇਣ ਵਾਸਤੇ ਲਿਆ ਨਾ, ਐਮਐਲਏ ਕਿੱਥੇ ਆ? ਐਮਐਲਏ ਬੈਠਾ ਚੰਡੀਗੜ੍ਹ ਸੈਕਟਰ, ਐਮਐਲਏ ਫਲੈਟ ਨੰਬਰ 34 ਸੈਕਟਰ 4 ਦੇ ਵਿੱਚ ਬੈਠਾ ਵਾ। ਆਪ ਦੋਸਤੋ, ਭੈਣੋ ਤੇ ਭਰਾਓ, ਤੁਹਾਡੇ ਬੱਚਿਆਂ ਨੂੰ ਕਿੱਥੋਂ ਜੌਬਸ ਮਿਲ ਜਾਣਗੇ ਦੱਸੋ ਜ਼ਰਾ। ਆ ਪਹਿਲਾਂ ਨਾਇਬ ਤਹਿਸੀਲਦਾਰਾਂ ਦੀ ਠੱਗੀ ਤੁਹਾਡੇ ਸਾਹਮਣੇ ਲੈ ਕੇ ਆਏ। ਜਿਹੜੇ ਪਟਵਾਰੀ ਫੇਲ ਹੋਏ ਉਹ ਨਾਇਬ ਤਹਿਸੀਲਦਾਰਾਂ ਵਿੱਚ ਟੌਪਰ, ਸਾਰਾ ਕੁਝ ਜਿਹੜਾ ਸਾਹਮਣੇ ਜੱਗ ਜ਼ਾਹਰ ਕਰ ਦਿੱਤਾ ਅਸੀਂ। ਉਸ ਤੋਂ ਬਾਅਦ ਜਿੰਨੇ ਇਮਤਿਹਾਨ ਹੋਏ ਟੈਟ ਪਾਸ ਟੀਚਰਸ ਦੇ, ਉਹਦੇ ਵਿੱਚ ਠੱਗੀ। ਆ ਹੁਣ ਤੁਹਾਨੂੰ ਦਿਖਾਤਾ ਵਾ ਕਿ ਸ਼ਹਿਰੀ ਕਲਸੀ ਰੋਲ ਨੰਬਰ ਲਿਆ ਹੋਇਆ ਵਾ, ਪਰੰਤੂ ਅਗਰ ਪੇਪਰ ਅੰਦਰ ਨਹੀਂ ਦੇ ਰਿਹਾ ਤੇ ਕਿਉਂ ਰੋਲ ਨੰਬਰ ਲਿਆ ਵਾ? ਤੇ ਜੇ ਦੇ ਰਿਹਾ ਵਾ ਤੇ ਪ੍ਰੋਕਸੀ ਭਜਾ ਰਹੇ ਨੇ, ਕਿਉਂਕਿ ਹੁਣ ਅਸੀਂ ਇਹ ਪ੍ਰੋਕਸੀ ਨੂੰ ਪਛਾਣ ਨਹੀਂ ਸਕਦੇ ਕਿ ਪ੍ਰੋਕਸੀ ਕੌਣ ਹੈ। ਬਟ देयर इज डेफिनेटली, ਔਰ 3 ਪੇਪਰ ਪਹਿਲਾਂ ਹੋ ਚੁੱਕੇ ਨੇ। ਹੁਣ ਦੇਖਣਾ ਹੋਊਗਾ ਕਿ ਹਰਜੋਤ ਬੈਂਸ ਦੇ ਵਿੱਚ ਕਿੰਨੀ ਕੁ ਜਾਨ ਆ। ਚੇਅਰਮੈਨ ਸਾਹਿਬ ਜਿਹੜੇ ਐਜੂਕੇਸ਼ਨ ਬੋਰਡ ਦੇ ਕਿੰਨੀ ਪਾਰਦਰਸ਼ਤਾ ਨਾਲ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਨੇ। ਉਹ 3 ਪੇਪਰ ਜੇ ਕਢਾਏ ਜਾਣ,
ਉਹਨਾਂ ਦੇ ਸਿਗਨੇਚਰਸ ਕਿਹਦੇ ਨਾਲ ਨੇ, ਕੀ ਸ਼ੈਰੀ ਕਲਸੀ ਦੇ ਨਾਲ ਪੇਪਰ ਮਿਲਦੇ, ਸਿਗਨੇਚਰ ਮਿਲਦੇ ਨੇ? ਚੈੱਕ ਕਰਾਓ ਜੀ ਸਾਰਾ। ਉਹਦੀ ਰਾਈਟਿੰਗ ਤੁਸੀਂ ਚੈੱਕ ਕਰਾਓ ਕਿ ਇਹਦਾ ਮਤਲਬ ਤੁਸੀਂ ਪੱਕੇ ਕਰਾਏ ਆ। ਹਲੋ ਇਹਦਾ ਜਿਹੜਾ ਰਵਈਆ ਆ ਨਾ, ਉਹ ਆਪਣੇ ਆਪ ਦੱਸਦਾ ਵਾ ਕਿ ਸ਼ੈਰੀ ਕਲਸੀ ਨੇ ਇੱਥੇ ਮੈਨੂਪੂਲੇਟ ਕੀਤਾ ਹੋਇਆ ਸਾਰਾ ਸਿਸਟਮ। ਸਭ ਕੁਝ ਮੈਨੂਪੂਲੇਟ ਹੋ ਸਕਦਾ ਆਨਸਰ ਸ਼ੀਟਸ ਪਹਿਲਾਂ ਪ੍ਰੋਕਸੀ ਦੇਵੇ, ਬਾਅਦ ਚ ਆਨਸਰ ਸ਼ੀਟ ਦੇ ਉੱਤੇ ਸਿਗਨੇਚਰ ਜਿਹੜੇ ਨੇ ਉਹ ਲੈ ਲਵੇ, ਸ਼ੈਰੀ ਕਲਸੀ ਦੇ ਲੈ ਲੈਣ। ਸਭ ਕੁਝ ਠੱਗੀ ਠੋਰੀ ਹੋ ਸਕਦੀ ਆ। ਸੋ ਸਾਡਾ ਕੰਮ ਸੀਗਾ ਦਿਖਾਉਣਾ, ਉਹਨੂੰ ਬੁਲਾ ਲਓ ਇੱਥੇ। ਆਹ ਲੜ ਰਹੇ ਨੇ ਹੁਣ, ਝੂਠੇ ਬੰਦੇ ਹਮੇਸ਼ਾ ਲੜਦੇ ਨੇ। ਇਹ ਚਾਹਣਗੇ ਲੜੀਏ, ਕੋਈ ਪੁਲਿਸ ਸੱਦੀਏ, ਕੋਈ ਕਾਰਵਾਈ ਕਰਾਈਏ, ਆਹੀ ਇਹਨਾਂ ਦੀ ਕਰਤੂਤ ਹੈ ਸਾਰਿਆਂ ਦੀ। ਲੇਕਿਨ ਮੇਰਾ ਜੋ ਫਰਜ਼ ਸੀਗਾ ਤੁਹਾਨੂੰ ਦੱਸਣਾ, ਇੱਥੇ ਅਸੀਂ ਲਾਈਵ ਬੰਦ ਕਰਦੇ, ਜੋ ਲੋੜ ਪਈ ਤੁਹਾਨੂੰ ਫਿਰ ਕਰਾਂਗੇ। ਇੱਕ ਵਾਰ ਸਾਡਾ ਫਿਰ ਜੁੰਡਾ ਫਰਜ਼ੀਵਾੜਾ ਆਮ ਆਦਮੀ ਪਾਰਟੀ ਦਾ ਬੋਗਸ ਦਿੱਲੀ ਮਾਡਲ ਬੇਨਕਾਬ ਜਿਹੜਾ ਸਕੂਲ ਹੈ ਸ਼੍ਰੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਸ ਹਾਈ ਸਕੂਲ, ਜਿੱਥੇ ਸ਼ੈਰੀ ਕਲਸੀ ਤੇ ਉਹਦੀ ਘਰਵਾਲੀ ਇੱਥੇ ਪੇਪਰ ਦੇ ਰਹੇ 12ਵੀਂ ਦਾ। 10ਵੀਂ ਪਾਸ ਸੀਗਾ ਸ਼ੈਰੀ, 12ਵੀਂ ਬਣ ਜਾਣਾ, ਫਿਰ ਇੱਥੇ ਵਿੱਚੇ ਕੇਜਰੀਵਾਲ ਦੇ ਹੁੰਦਿਆਂ BA ਕਰ ਜਾਣੀ, ਮੁੜ ਕੇ ਵਿੱਚੇ PhD ਕਰ ਜਾਣੀ, ਫਿਰ ਮੁੜ ਕੇ ਕਿਤੇ ਨਾ ਕਿਤੇ ਵੱਡਾ ਜੌਬ ਲੈ ਜਾਣਾ। MLA ਤਾਂ ਇਹਨਾਂ ਨੇ ਬਣਨਾ ਨਹੀਂ ਮੁੜ ਕੇ ਅਗਲੀ ਵਾਰੀ, ਤੇ ਕਿਤੇ ਨਾ ਕਿਤੇ ਲੋਕਾਂ ਔਰ ਆਪਣੀ ਵਾਈਫ ਨੂੰ ਵੀ ਜੌਬ ਦਿਵਾਉਣ ਦੀ ਕਾਰਨ ਉਹਨਾਂ ਨੇ ਹੁਣ ਹੌਲੀ ਹੌਲੀ ਇਹਨਾਂ ਦੇ ਜਿਹੜੇ ਹੋਣਗੇ ਚੇਲੇ ਬਾਲ ਕੇ ਉਹ ਇੱਥੇ ਇਕੱਠੇ ਹੋਣਗੇ। ਫਰਾਡ ਮੈਂ ਉਜਾਗਰ ਕਰ ਦਿੱਤਾ ਐਂਡ ਆਈ ਵਿਲ ਸੀ ਯੂ ਨੈਕਸਟ ਇਨ ਦ ਲਾਈਫ ਇਫ ਨੀਡ ਬੀ, ਬਟ ਅਦਰਵਾਈਜ਼ ਹੁਣ ਜਿੰਨਾ ਮਰਜ਼ੀ ਭੱਜ ਲੈਣ, ਲੁਕ ਜਾਣ, ਭਜਾ ਲੈਣ, ਦੇ ਹੈਵ ਬੀਨ ਕੌਟ ਰੈਡ ਹੈਂਡਡ। ਥੈਂਕ ਯੂ। ਸੋ ਹੁਣ ਅਸੀਂ ਫਾਈਨਲੀ ਤੁਹਾਨੂੰ ਸਾਰੀ ਕਹਾਣੀ ਦੱਸਣਾ ਚਾਹੁੰਦੇ ਹਾਂ ਕਿ ਇਸ ਵਕਤ ਅਸੀਂ ਫਿਰ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਬਾਹਰ ਆ। ਜਿਹੜਾ ਰੋਲ ਨੰਬਰਸ ਦਾ ਚਾਰਟ ਆ, ਇਸ ਵਿੱਚ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਿਹੜਾ MLA ਆ, ਉਹਨੇ ਆਪਣਾ ਰੋਲ ਨੰਬਰ ਭਰਿਆ 12ਵੀਂ ਦੇ ਓਪਨ ਵਿੱਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਪੇਪਰ ਦੇਣ ਵਾਸਤੇ। ਇੱਥੇ ਆ ਸੈਂਟਰ ਸੀਗਾ, ਚੌਥਾ ਪੇਪਰ ਹੈ ਅੰਗਰੇਜ਼ੀ ਦਾ। ਇੱਕ ਉਹਦੀ ਵਾਈਫ ਤੇ ਨੇ, ਵਾਈਫ ਦੀ ਗੱਲ ਆਪਾਂ ਛੱਡ ਦਿੰਨੇ ਆ। ਆ ਜਿਹੜਾ ਸਰਦਾਰ ਸਾਡੇ ਨਾਲ ਲਾਈਵ ਦੇ ਵਿੱਚ ਪਹਿਲਾਂ ਸਭ ਤੋਂ ਆ ਰਿਹਾ, ਅਗਰ ਤੁਸੀਂ ਦੇਖੋਗੇ, ਇਹਦਾ ਨਾਮ ਹਰਪ੍ਰੀਤ ਸਿੰਘ ਆ। ਇਹ ਪ੍ਰੋਬੇਬਲੀ ਸ਼ੈਰੀ ਕਲਸੀ ਦਾ ਹੈ, ਸਰਕਾਰੀ ਟੀਚਰ ਹੈ, ਜੈਤੋ ਸਰਜਾ ਪਿੰਡ ਚ ਪੜਾਉਂਦਾ। ਅੱਜ ਇਹਦੀ ਉੱਥੇ ਹਾਜ਼ਰੀ ਲੱਗੀ ਹੋਵੇਗੀ। ਇਹ ਜਿਹੜਾ ਇਹੀ ਉਲਝ ਰਿਹਾ ਸਾਰਿਆਂ ਦੇ ਨਾਲ। ਇਹ ਜਦੋਂ ਅਸੀਂ ਆਏ ਆ, ਜਦੋਂ ਫਲਾਈਂਗ ਸਕੁਆਡ ਅੰਦਰ ਵਾੜੀ ਆ, ਇਹ ਅੰਦਰੋਂ ਬਾਹਰ ਨਿਕਲਿਆ ਵਾ, ਇਹਦੀ ਗੱਡੀ ਅੰਦਰ ਖੜੀ ਆ। ਇਹਨੂੰ ਜਦੋਂ ਪੁੱਛਦੇ, ਕਦੀ ਕਹਿੰਦਾ ਮੈਂ MLA ਸਾਹਿਬ ਦਾ ਡਰਾਈਵਰ ਆ, ਕਦੀ ਕਹਿੰਦਾ ਮੈਂ ਉਹਨਾਂ ਦੇ ਨਾਲ ਹੈਲਪਰ ਆ ਜੀ, ਕਦੀ ਮੈਂ ਉਹਦੀ ਵਾਈਫ ਦੇ ਨਾਲ ਆ। ਅਸਲ ਵਿੱਚ ਇਹ PA ਕੰਮ ਸਰਕਾਰੀ ਟੀਚਰ ਆ, ਜੈਤੋ ਸਰਜਾ ਪਿੰਡ ਵਿੱਚ, ਇੱਥੇ ਬਟਾਲੇ ਵਿੱਚ ਹੀ ਹੋਣਾ ਹੈ ਸਰਕਾਰੀ ਸਕੂਲ। ਔਰ ਇਹ ਸਾਰੀ ਮਿਲੀ ਭੁਗਤ ਦੇ ਨਾਲ ਪੇਪਰ ਦਿਵਾਉਣ ਆਏ ਨੇ ਪ੍ਰੋਕਸੀ। ਹੁਣ ਸਾਰਾ ਕੁਝ ਮੈਨੂਪੂਲੇਟ ਕਰੂਗੀ ਸਰਕਾਰ, ਕਿਉਂਕਿ ਹਰਜੋਤ ਬੈਂਸ ਦਾ ਦਿੱਲੀ ਮਾਡਲ ਅਸੀਂ ਅੱਜ ਉਹਦਾ ਖੁਲਾਸਾ ਕਰ ਦਿੱਤਾ ਵਾ, ਉਹਨੂੰ ਐ ਨੰਗਾ ਕਰ ਦਿੱਤਾ ਰੱਖ ਕੇ ਕਿ ਕਿਹੜਾ ਦਿੱਲੀ ਮਾਡਲ ਆ। ਇਦਾਂ ਇਹ ਪੇਪਰ ਦਿਵਾਉਂਦੇ ਨੇ ਆਪਣੇ ਚਹੇਤਿਆਂ ਦੇ, ਆਪਣੀ ਘਰ ਵਾਲੀਆਂ ਦੇ, ਆਪਣੇ MLAਆਂ ਦੇ, ਤਾਂ ਕਿ ਘਰ ਵਾਲੀ 12ਵੀਂ ਪੜ੍ਹ ਜਾਏ, ਸਰਕਾਰੀ ਨੌਕਰੀ ਮਿਲ ਜਾਵੇ। MLA ਇਸੇ ਕੇਜਰੀਵਾਲ ਦੇ ਸਰਕਾਰ ਵਿੱਚ ਪਹਿਲਾਂ 12ਵੀਂ ਕਰਾ ਦਿਓ, ਮੁੜ ਕੇ BA ਕਰਾ ਦਿੰਦੇ ਆ, ਤੇ ਮੁੜ ਕੇ PhD ਕਰਾ ਦਿੰਦੇ, ਤੇ ਮੁੜ ਕੇ MLA ਦਾ ਬਣਨਾ ਨਹੀਂ, ਮੁੜ ਕੇ ਪ੍ਰੋਫੈਸਰ ਬਣਾ ਦੇਣਗੇ। ਇਦਾਂ ਦੀ ਕੋਈ ਇਹਨਾਂ ਦੀ ਪਲੈਨਿੰਗ ਹੋਊਗੀ। ਦੋਨਾਂ ਨੇ ਆਪਣੇ ਨੰਬਰ ਭਰੇ ਹੋਏ ਨੇ। ਔਰ ਇਹ ਜਿਹੜਾ ਸਰਦਾਰ ਹੈਗਾ ਵਾ, ਉਹ ਮੈਂ ਤੁਹਾਨੂੰ ਅੱਛੀ ਤਰ੍ਹਾਂ ਦਿਖਾਤਾ। ਸਾਡਾ ਕੰਮ ਵਿਸਲ ਬਲੋਅਰਸ ਦਾ ਇੰਨਾ ਸੀਗਾ ਕਿ ਅਸੀਂ ਇੱਕ ਸਰਕਾਰੀ ਸੈਂਟਰ ਵਿੱਚ ਬਕਾਇਦਾ ਵਿਦ ਪ੍ਰੂਫ ਜਿਹੜਾ MLA ਨੇ ਭਰੇ ਨੇ, ਰੋਲ ਨੰਬਰ ਭਰਿਆ ਵਾ, 12ਵੀਂ ਦੇ ਇਮਤਿਹਾਨ ਦੇਣ ਵਾਸਤੇ ਸੈਂਟਰ ਚੁਣਿਆ ਗਿਆ। ਇੱਕ ਪਹਿਲਾਂ ਇੱਕ ਸਕੂਲ ਮਹਿਤੇ ਦੇ ਲਾਗੇ, ਉੱਥੇ ਐਡਮਿਸ਼ਨ ਕਰਾਈ ਆ। ਇਹ ਪੂਰੀ ਇੱਕ ਕਨਸਪੀਰੇਸੀ, ਪੂਰੇ ਜਾਲ ਦੇ ਤਹਿਤ ਇਹ ਸਾਰਾ ਕੰਮ ਘਟਨਾਕ੍ਰਮ ਵਾਪਰਿਆ ਵਾ। ਔਰ ਹੁਣ ਉਹ ਅੰਦਰ ਫਲਾਈਂਗ ਸਕੁਆਡ, ਸਰਕਾਰੀ ਤੰਤਰ, DO ਵੀ ਇਹਨਾਂ ਦਾ, ਸਰਕਾਰ ਵੀ ਇਹਨਾਂ ਦੀ, ਐਜੂਕੇਸ਼ਨ ਮਿਨਿਸਟਰ ਵੀ ਇਹਨਾਂ ਦਾ, MLA ਵੀ ਇਹਨਾਂ ਦਾ। ਇਹ ਹੁਣ ਜੋ ਮਰਜ਼ੀ ਦਿਖਾਈ ਜਾਣ, ਪਰ ਤੁਹਾਨੂੰ ਮੈਂ ਇੱਕ ਵਾਰੀ ਇਹਨਾਂ ਦਾ ਪਰਦਾਫਾਸ਼ ਕਰਨਾ ਸੀਗਾ, ਇਹਨਾਂ ਦਾ ਚਿਹਰਾ ਬੇਨਕਾਬ ਕਰਨਾ ਸੀਗਾ। ਆ ਫਰਜੀ ਜਿਹੜੇ ਰੋਜ਼ ਮਾਰਦੇ ਨੇ ਛਾਲਾਂ ਬੋਕਰ ਵਾਲੇ ਕਿ ਸਾਡਾ ਦਿੱਲੀ ਮਾਡਲ ਹੈ, ਦਿੱਲੀ ਮਾਡਲ, ਬਸ ਉਹਦਾ ਪਰਦਾਫਾਸ਼ ਕਰਨਾ ਸੀਗਾ। ਹੁਣ ਦੇਖਦੇ ਆ ਕਿ ਹਰਜੋਤ ਬੈਂਸ ਜਿਹੜਾ ਨਿੱਕੀ ਨਿੱਕੀ ਗੱਲ ਦੇ ਉੱਤੇ ਟੋਕਦਾ ਦੂਜਿਆਂ ਨੂੰ ਵਿਧਾਨ ਸਭਾ ਦੇ ਵਿੱਚ, ਕਿਆ ਤੁਸੀਂ ਮਾਫੀ ਮੰਗੋ ਜੀ, ਤੁਸੀਂ ਮਾਫੀ ਮੰਗੋ, ਕੀ ਉਹ ਲੋਕਾਂ ਦੇ ਸਾਹਮਣੇ ਆਣ ਕੇ ਤੱਥ ਪੇਸ਼ ਕਰੂਗਾ ਕਿ ਉਹਦੇ MLA ਨੇ ਰੋਲ ਨੰਬਰ ਕਿਉਂ ਲਿਆ, ਉਹਦੀ ਵਾਈਫ ਨੇ ਰੋਲ ਨੰਬਰ ਕਿਉਂ ਲਿਆ, ਕੀ ਉਹ ਪੇਪਰ ਇੱਥੇ ਦਿੱਤੇ ਕਿ ਨਹੀਂ ਦਿੱਤੇ, ਕੀ ਉਹਨਾਂ ਨੇ ਮੈਨੂਪੂਲੇਟ ਕੀਤਾ ਵਾ, ਕੀ ਉਹਨਾਂ ਨੇ ਫਲਾਈਂਗ ਸਕੁਆਡ, ਉਹਨਾਂ ਨੇ ਸਰਕਾਰੀ ਤੰਤਰ ਨੂੰ ਇਸਤੇਮਾਲ ਕਰਕੇ ਇੱਥੋਂ ਭਜਾਤਾ। ਕਿ ਇਹੀ ਜਿਹੜਾ ਹਰਪ੍ਰੀਤ ਸਿੰਘ ਜਿਹਦੀ ਫੋਟੋ ਦਿਖਾ ਰਿਹਾ ਤੁਹਾਨੂੰ ਮੈਂ, ਇਹੀ ਤਾਂ ਨਹੀਂ ਸੀ ਅੰਦਰ ਪ੍ਰੋਕਸੀ, ਇਹੀ ਤਾਂ ਨਹੀਂ ਅੰਦਰ ਪੇਪਰ ਦੇ ਕੇ ਨਿਕਲ ਰਿਹਾ। ਕਿਉਂਕਿ ਜਦੋਂ ਅਸੀਂ ਐਂਟਰ ਕਰ ਰਹੇ ਆ, ਜਦੋਂ ਫਲਾਈਂਗ ਸਕੁਆਡ ਚਲੀ ਗਈ ਆ, ਇਹ ਤੁਰੰਤ ਬਾਹਰ ਆ ਗਿਆ। ਇਹਦਾ ਮਤਲਬ देयर इज समथिंग एब्सोल्युटली wrong in this entire education system of ਪੰਜਾਬ। ਇਹੀ ਬਸ ਤੁਹਾਡੇ ਸਾਰਿਆਂ ਦੇ ਲੋਕਾਂ ਦੇ ਅੱਗੇ ਲੈ ਕੇ ਆਉਣਾ ਸੀ। ਅਸੀਂ ਕੋਈ ਲੜਾਈ ਨਹੀਂ ਕਰਨਾ ਹੈ। ਹੁਣ ਟੈਸਟ ਚ ਆਉਂਦੇ ਫਿਰਦੇ ਨੇ, ਕਮਲੇ ਹੋਏ ਫਿਰਦੇ ਨੇ, ਬੁਖਲਾਇਆ ਬੰਦਾ ਲੜਦਾ ਹੁੰਦਾ। ਅਸੀਂ ਨਾਲ ਲੜਨਾ, ਸਿਰਫ ਤੁਹਾਨੂੰ ਦੱਸਣਾ ਸੀਗਾ ਕਿ ਆਹ ਬੋਕਰ ਪਾਰਟੀ ਦਾ ਦਿੱਲੀ ਦਾ ਮਾਡਲ ਤੁਸੀਂ ਦੇਖ ਲਿਆ। ਤੁਹਾਡਾ ਸਾਰਿਆਂ ਦਾ ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਤੁਸੀਂ ਅੰਦਰ ਨਹੀਂ ਜਾ ਸਕਦੇ। ਡਿਸਕ੍ਰਿਪਸ਼ਨ ਆਈ ਮੁਨੀਸ਼, ਨਾਲ ਦੇ ਮੁਨੀਸ਼ ਡਿਸਕ੍ਰਿਪਸ਼ਨ ਆਈ ਨਹੀਂ।
ਔਰ ਕੋਈ ਵੀ ਬੰਦਾ ਅੰਦਰ ਨਹੀਂ ਜਾ ਸਕਦਾ। ਪੇਪਰ ਥੋੜਾ ਦੇ ਰਿਹਾ ਮੈਂ, ਤੁਸੀਂ ਚੈੱਕ ਅੰਦਰ ਕੀ ਕਰ ਰਹੇ ਹੋ ਤੁਸੀਂ? ਚੈੱਕ ਕਰੋ ਸਰ। ਅੰਦਰ ਕਰਨਾ ਨਹੀਂ ਅੰਦਰੋਂ ਅੰਦਰੋਂ ਆਏ ਤੁਸੀਂ ਦੋਸਤੋ ਇਸ ਤਰ੍ਹਾਂ ਵਾ, ਇਸ ਵੇਲੇ ਅਸੀਂ ਤੁਹਾਡੀ ਵੀਡੀਓ ਬਣੀ ਕਿਤੇ ਜਾਣਾ ਦੋਸਤੋ, ਇਸ ਵਕਤ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਬਾਬੇ ਬਕਾਲੇ ਵਿਖੇ ਖੜੇ ਆ ਜੀ। ਔਰ ਸਾਨੂੰ ਇਹ ਇਨਫੋਰਮੇਸ਼ਨ, ਪੁਖਤਾ ਇਨਫੋਰਮੇਸ਼ਨ, ਉਹ ਚਾਰਟ ਲਿਆਓ ਕਿੱਥੇ ਆ, ਉਹ ਮੇਰਾ ਚਾਰਟ ਲੈ ਕੇ ਆਓ ਕਿੱਥੇ ਆ। ਇਸ ਸੈਂਟਰ ਦੇ ਅੰਦਰ ਜਿਹੜਾ ਸ਼ਹਿਰੀ ਕਲਸੀ ਹੈ ਐਮਐਲਏ ਬਟਾਲੇ ਦਾ, ਉਹ ਇੱਥੇ ਆਪਣੇ ਨਾਮ ਦੇ ਹੇਠ ਇੱਕ ਫਰਜ਼ੀ ਬੰਦੇ ਨੂੰ ਅੰਦਰ ਪੇਪਰ ਦਵਾ ਰਿਹਾ ਵਾ। ਅਸੀਂ ਅੰਦਰੋਂ ਫਲਾਈਂਗ ਸਕੁਆਡ ਬੁਲਾ ਲਈ ਆ, ਚੰਡੀਗੜ੍ਹ ਤੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਫਲਾਈਂਗ ਸਕੁਆਡ ਆ ਚੁੱਕੀ ਹੈ ਔਰ ਸਾਡੇ ਕੋਲ ਪੂਰੀ ਪੁਖਤਾ ਇਨਫੋਰਮੇਸ਼ਨ ਆ। ਤਾਈਓ ਅਸੀਂ ਇਹਨਾਂ ਨੂੰ ਰੋਕਿਆ, ਬਟਾਲੇ ਦੇ ਨਿਕਲੇ ਨੇ, ਅੰਦਰੋਂ ਆਏ ਨੇ। ਇਹ ਕਹਿੰਦੇ ਨੇ ਮੈਂ ਹਰਪ੍ਰੀਤ ਸਿੰਘ ਆ ਸਾਡੇ ਕੋਲ ਪੂਰੀ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪ੍ਰੋਪਰ ਇਨਫੋਰਮੇਸ਼ਨ ਹੈ, ਜਿਸ ਹਿਸਾਬ ਦੇ ਨਾਲ ਜਿਹੜਾ ਅਮਨ ਸ਼ੇਰ ਸਿੰਘ ਉਰਫ ਸ਼ਹਿਰੀ ਕਲਸੀ ਐਮਐਲਏ ਬਟਾਲਾ ਪੁੱਤਰ ਮਨੋਹਰ ਸਿੰਘ ਮਾਤਾ ਬਲਬੀਰ ਕੌਰ, ਇਹਦਾ ਰੋਲ ਨੰਬਰ ਅੱਜ ਦੇ ਸੈਂਟਰ ਅੰਗਰੇਜ਼ੀ ਦਾ ਟੈਸਟ ਹੈ ਇੱਥੇ 2023 7019 701797। ਮੈਂ ਦੁਬਾਰਾ ਰਿਪੀਟ ਕਰ ਦਿੰਦਾ 2023 701797। ਬਲਕਿ ਐਕਚੁਅਲੀ ਇਹਦੀ ਵਾਈਫ ਵੀ ਪੇਪਰ ਦੇ ਰਹੀ ਅੰਦਰ, ਕਿਉਂਕਿ ਉਹ ਲੇਡੀ ਆ, ਲੜਕੀ ਆ। ਮੈਂ ਉਹਦੇ ਬਾਰੇ ਬਹੁਤ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਪਰ ਫਿਰ ਵੀ ਉਹਦਾ ਰੋਲ ਨੰਬਰ ਹੈਗਾ ਵਾ 2023 701786। ਰਾਜਵੀਰ ਕੌਰ ਡਾਟਰ ਆਫ ਮਨੋਹਰ ਸਿੰਘ, ਮਦਰ ਉਹਦੀ ਦਾ ਨਾਮ ਹੈਗਾ ਮਨਜੀਤ ਕੌਰ। ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਹੈ ਇਨਫੋਰਮੇਸ਼ਨ, ਇਹ ਰੋਲ ਨੰਬਰਸ ਉਹਨਾਂ ਨੂੰ ਇਸ਼ੂ ਹੋਏ ਨੇ, ਪਰੰਤੂ ਪੇਪਰ ਕੋਈ ਹੋਰ ਅੰਦਰ ਦੇ ਰਿਹਾ ਵਾ। ਇਹ ਬਹੁਤ ਵੱਡਾ ਇੱਕ ਡੇਂਜਰਸ ਇਸ਼ੂ ਆ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਜਿਹੜੀ ਆ ਉਹ ਪਹੁੰਚ ਚੁੱਕੀ ਆ। ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਉਹਦੀ ਜਿਹੜਾ ਨੇ ਚੈਕਿੰਗ ਕਰਨੀ ਉਹ ਅੰਦਰ ਜਾ ਚੁੱਕੇ ਆ। ਹੁਣ ਸਿਰਫ ਰੌਲਾ ਇਹ ਆ ਕਿ ਦੇਖਣਾ ਵਾ ਕਿ ਅਗਰ ਸ਼ਹਿਰੀ ਕਲਸੀ ਐਮਐਲਏ ਹੈਗਾ ਪੇਪਰ ਦੇ ਰਿਹਾ ਤੇ ਉਹ ਇੱਥੋਂ ਗੇਟ ਤੋਂ ਨਿਕਲੂਗਾ ਨਾ, ਅਸੀਂ ਰਵਾਂਗੇ ਇੱਥੇ। ਇੱਕ ਮਿੰਟ ਜੀ, ਇਸ ਵੇਲੇ ਸ਼ਹਿਰੀ ਕਲਸੀ ਜਿਹੜਾ ਵਾ ਉਹ ਬਟਾਲੇ ਦੇ ਐਮਐਲਏ ਫਲੈਟ ਨੰਬਰ 34 ਦੇ ਵਿੱਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਣ ਗਿਆ ਸੀਗਾ ਔਰ ਸੈਕਟਰ 4 ਦਾ ਐਮਐਲਏ ਐਮਐਲਏ ਗਿਆ ਹੋਇਆ ਅੰਦਰ ਟੀਮ ਗਈ ਆ, ਅੰਦਰ ਟੀਮ ਗਈ ਹੋਈ ਆ। ਇਹ ਡਿਸਟਰਬ ਕਰ ਰਹੇ ਦੈਟ ਮੀਨਸ ਇਨ ਟਰਸਟਡ ਪਾਰਟੀ। ਅਸਲ ਵਿੱਚ ਸ਼ਹਿਰੀ ਕਲਸੀ ਚੰਡੀਗੜ੍ਹ ਹੈ ਇਸ ਵੇਲੇ। ਹੁਣ ਦੇਖਣਾ ਹੈ ਕਿ ਸ਼ਹਿਰੀ ਕਲਸੀ ਦੀ ਜਗ੍ਹਾ ਤੇ ਕੌਣ ਪੇਪਰ ਦੇ ਰਿਹਾ, ਇਹਦੀ ਪੂਰੀ ਚੈਕਿੰਗ ਕਰਨ ਲਈ ਪਿਛਲੇ ਤਿੰਨ ਪੇਪਰ ਪਿਛਲੇ ਤਿੰਨ ਪੇਪਰ ਚੁੱਕ ਕਰੋ ਸਰ। ਪਿਛਲੇ ਤਿੰਨ ਮੇਰਾ ਮਾਈਕ ਲੈ ਕੇ ਆਇਓ, ਤੁਸੀਂ ਕਰਦੇ ਚੈੱਕ। ਆ ਇੱਕ ਮੇਰਾ ਮਾਈਕ ਲੈ ਕੇ ਆਓ। ਇਹ ਪਿਛਲੇ 3 ਪੇਪਰ ਸ਼ਹਿਰੀ ਕਲਸੀ ਐਮਐਲਏ ਜਿਹੜਾ ਉਹ ਆਪਣੇ ਪ੍ਰੋਕਸੀ ਤੋਂ ਦਵਾ ਚੁੱਕਾ ਵਾ। ਤੇ ਚੌਥਾ ਪੇਪਰ ਅੰਗਰੇਜ਼ੀ ਦਾ ਚੱਲ ਰਿਹਾ ਵਾ। ਇਹ ਤੁਹਾਡਾ ਭਲੇਖਾ ਜੀ, ਚੈੱਕ ਕਰੋ ਸਰ। ਤੁਹਾਨੂੰ ਪਤਾ ਨਾ, ਇਹਦਾ ਤੁਹਾਨੂੰ ਪਤਾ ਤੁਸੀਂ ਚੈੱਕ ਕਰੋ। ਇਹਦਾ ਮਤਲਬ ਤੁਹਾਨੂੰ ਪਤਾ ਨਾ। ਮੇਰੀ ਗੱਲ ਸੁਣੋ, ਤੁਸੀਂ ਸ਼ਹਿਰੀ ਕਲਸੀ ਦੇ ਕੀ ਲੱਗਦੇ ਹੋ ਦੱਸੋ ਮੈਨੂੰ। ਤੁਸੀਂ ਦੋਸਤ ਹੋ ਉਹਦੇ? ਮੈਂ ਸਰ ਦੋਸਤ ਹਾਂ, ਤੁਹਾਨੂੰ ਪਤਾ ਨਾ। ਫਿਰ ਤੁਸੀਂ ਨਾ ਕੌਨਫੀਡੈਂਸ ਨਹੀਂ, ਕੌਨਫੀਡੈਂਸ ਨਾਲ ਕਹਿ ਰਹੇ ਹੋ। ਤੁਹਾਨੂੰ ਕਹਿ ਰਹੇ ਹੋ ਪੇਪਰ ਦੇ ਤੁਸੀਂ confidence- ਮੈਂ ਆਪਣੀ ਗੱਲ ਕਹਿ ਰਿਹਾ ਸਰ। ਨਹੀਂ, ਮੈਂ ਅੰਦਰ ਕਹਿ ਰਿਹਾ, ਅੰਦਰ ਕੌਣ ਬੈਠਾ? ਸਰ ਮੇਰੀ ਗੱਲ ਮੈਂ ਉਲਝਣਾ ਨਹੀਂ ਚਾਹੁੰਦਾ। ਇਸ਼ੂ ਬਹੁਤ ਵੱਡਾ ਜੀ, ਇਸ਼ੂ ਬਹੁਤ ਵੱਡਾ ਵਾ ਕਿ ਆਹ ਸਕੂਲ ਆ 12ਵੀਂ ਦਾ ਪੇਪਰ ਓਪਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਉੱਥੇ ਸ਼ਹਿਰੀ ਕਲਸੀ ਦਾ ਅੰਦਰ ਪ੍ਰੋਕਸੀ ਫਰਜ਼ੀ ਬੰਦਾ ਬੈਠਾ ਤਾਂ ਉਹਦੀ ਵਾਈਫ ਦਾ ਵੀ ਕੋਈ ਨਾ ਕੋਈ। ਲੇਕਿਨ ਮਾਈਕ ਲਾਓ ਇੱਕ ਵਾਰੀ ਮਨੀਸ਼ ਆਪਣਾ ਲੱਗਿਆ ਹੋਇਆ ਟਾਈਟਲ, ਹਾਂ ਦੁਬਾਰਾ ਲੈ ਲਾ ਟਾਈਟਲ, ਲਾ ਉਹਦੇ ਤੇ ਜਾ ਕੇ ਜਸਟ ਹੋਲਡ ਔਨ, ਕੋਈ ਗੱਲ ਨਹੀਂ। ਗੋ ਟੂ ਦਾ ਮੈਸੇਜ, ਉਹਨੂੰ ਕਰ ਲਾ, ਡਿਸਕ੍ਰਿਪਸ਼ਨ ਐਡ ਕਰ ਸਕਦਾ ਕਿ ਨਹੀਂ ਚਲਦੀ ਤੇ। ਆਲ ਰਾਈਟ ਦੋਸਤੋ, ਇੱਕ ਵਾਰ ਮੈਂ ਫਿਰ ਐਕਸਪਲੇਨ ਕਰਨਾ ਚਾਹੁੰਦਾ ਵਾਂ ਕਿ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈ, ਅਸੀਂ ਖੜੇ ਆ ਬਾਬਾ ਬਕਾਲਾ। ਇਸ ਜਿਹੜਾ ਸੈਂਟਰ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸੈਂਟਰ ਹੈ, ਇੱਥੇ ਇਮਤਿਹਾਨਾਂ ਦਾ 12ਵੀਂ ਦੇ ਇਮਤਿਹਾਨ ਹੋ ਰਹੇ ਨੇ। ਓਪਨ ਜਿਹੜਾ ਇਮਤਿਹਾਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ, ਉਹਦੇ ਵਿੱਚ ਸ਼ਹਿਰੀ ਕਲਸੀ ਜਿਹੜਾ ਐਮਐਲਏ ਬਟਾਲਾ ਵਾ, ਉਹਨੇ ਫਰਜ਼ੀ ਬੰਦਾ ਬਿਠਾਇਆ ਹੋਇਆ। 3 ਪੇਪਰ ਪਹਿਲਾਂ ਉਹ ਦੇ ਚੁੱਕਾ ਇਸੇ ਹੀ ਸੈਂਟਰ ਦੇ ਵਿੱਚ ਅੰਦਰ। ਉਹਦਾ ਰੋਲ ਨੰਬਰ ਅਗਰ ਤੁਸੀਂ ਦੇਖਣਾ ਚਾਹੁੰਦੇ ਫਿਰ ਦੁਬਾਰਾ ਬੜੇ ਬਰੀਕੀ ਦੇ ਨਾਲ ਦੇਖ ਲਓ। ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ, ਰੋਲ ਨੰਬਰ ਉਹਦਾ ਹੈਗਾ ਜੀ 2023 701797। ਮਾਤਾ ਦਾ ਨਾਮ ਬਲਬੀਰ ਕੌਰ।
ਵੈਸੇ ਉਹਦੀ ਵਾਈਫ ਵੀ ਪੇਪਰ ਅੰਦਰ ਪ੍ਰੋਕਸੀ ਮੇਰੇ ਖਿਆਲ ਦੇ ਰਹੀ ਹੈਗੀ ਆ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਹੋਈ ਹੈ, ਉਹ ਵੀਡੀਓਗ੍ਰਾਫੀ ਕਰ ਰਹੇ ਨੇ। ਹੁਣ ਦੇਖਣਾ ਹੈ ਕਿ ਸਰਕਾਰ ਕਹਿੰਦੀ ਨਾ ਦਿੱਲੀ ਮਾਡਲ ਐਜੂਕੇਸ਼ਨ ਦਾ, ਦਿੱਲੀ ਮਾਡਲ ਅੱਜ ਦਿੱਲੀ ਮਾਡਲ ਹੀ ਦਿਖਾਉਣ ਆਏ ਆ ਤੁਹਾਨੂੰ। ਤੇ ਅਸੀਂ ਇੰਤਜ਼ਾਰ ਕਰਾਂਗੇ ਕਿ ਅਗਰ ਸ਼ਹਿਰੀ ਕਲਸੀ ਇੱਥੇ ਰੋਲ ਨੰਬਰ ਹੈਗਾ ਵਾ, ਅੰਗਰੇਜ਼ੀ ਦਾ ਪੇਪਰ ਆ, ਉਹ ਤੇ ਉਹਦੀ ਵਾਈਫ ਅੰਦਰ ਹੋਣਗੇ ਤੇ ਫਿਰ ਬਾਹਰ ਵੀ ਆਉਣਗੇ। ਪਰੰਤੂ ਸ਼ਹਿਰੀ ਕਲਸੀ ਇਸ ਵਕਤ ਹੈਗਾ ਵਾ ਚੰਡੀਗੜ੍ਹ ਦੇ MLA ਫਲੈਟ ਨੰਬਰ 34 'ਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਿਆ ਉੱਥੇ ਜਾ ਕੇ ਔਰ ਉੱਥੇ ਕੰਮਕਾਰ ਕਰਕੇ ਉਹ MLA ਫਲੈਟ 34 ਸੈਕਟਰ 4 ਚੰਡੀਗੜ੍ਹ ਵਿੱਚ ਇਸ ਵੇਲੇ ਉੱਥੇ ਉਹਦੀ ਜਗ੍ਹਾ ਦੇ ਉੱਤੇ ਕੋਈ ਅੰਦਰ ਪ੍ਰੋਕਸੀ, ਉਹਦੀ ਵਾਈਫ ਦਾ ਨਾਮ ਹੈਗਾ ਰਾਜਵੀਰ ਕੌਰ, ਉਹਦਾ ਰੋਲ ਨੰਬਰ ਹੈਗਾ 2023701786। ਉਹਦਾ ਵੀ ਪਿਤਾ ਦਾ ਨਾਮ ਮਨੋਹਰ ਸਿੰਘ ਆ, ਮਾਤਾ ਦਾ ਨਾਮ ਮਨਜੀਤ ਕੌਰ ਹੈ। ਇਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਨ ਤੋਂ ਬਾਅਦ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਚੇਅਰਪਰਸਨ ਨੇ ਮੈਡਮ ਬੇਦੀ, ਪਹਿਲਾਂ ਉਹਨਾਂ ਨੂੰ ਈਮੇਲ ਕੀਤੀ, ਪਹਿਲਾਂ ਸਾਰੀ ਇਨਫੋਰਮੇਸ਼ਨ ਇਕੱਠੀ ਕੀਤੀ, ਉਹਨਾਂ ਨੂੰ ਈਮੇਲ ਕੀਤੀ। ਉਸ ਤੋਂ ਬਾਅਦ ਉਹਨਾਂ ਨੂੰ ਸ਼ਿਕਾਇਤ ਕਰਕੇ ਇੱਕ ਫਲਾਈਂਗ ਸਕੁਆਡ 3 ਮੈਂਬਰਸ ਦੀ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਆ। ਹੁਣ ਸਿਰਫ ਦੇਖਣਾ ਹੈ ਕਿ ਫਲਾਈਂਗ ਸਕੁਆਡ ਪੰਜਾਬ ਸਰਕਾਰ ਦੀ ਜਿਹੜੇ ਨਕਲ ਮਾਰਦੇ ਨੇ, ਫਰਜ਼ੀਵਾੜਾ ਕਰਦੇ ਨੇ, ਝੂਠੇ ਨੇ, ਅਖੌਤੀ ਦਿੱਲੀ ਮਾਡਲ ਪੇਸ਼ ਕਰਦੇ ਨੇ। ਹੁਣ ਦੇਖਣਾ ਇਹ ਆ ਕਿ ਅੱਜ ਇਹਨਾਂ ਦਾ ਦਿੱਲੀ ਮਾਡਲ ਕਿੱਥੇ ਸਾਬਤ ਹੁੰਦਾ ਵਾ। ਥੋੜਾ ਇੰਤਜ਼ਾਰ ਮੈਂ ਸਭ ਨੂੰ ਕਹੂੰਗਾ, ਵਰਲਡ ਵਾਈਡ ਜਿੰਨੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਫੇਸਬੁੱਕ ਲਾਈਵ ਦੇ ਉੱਤੇ, ਕਿਰਪਾ ਕਰਕੇ ਜੁੜੇ ਰਹਿਣਾ। ਇੰਪੋਰਟੈਂਟ ਮਸਲਾ ਵਾ, 3:30 ਦਾ ਟਾਈਮ ਹੈ, ਬੜਾ ਸੋਚ ਵਿਚਾਰ ਕੇ ਅਸੀਂ ਅੰਦਰ ਸਾਰਾ ਚੈਕਿੰਗ ਕਰਵਾਈ ਆ। ਅੰਦਰ ਫਲਾਈਂਗ ਸਕੁਆਡ ਜਿਹੜੀ ਅੰਦਰ ਗਈ ਹੋਈ ਆ, ਹੁਣ ਪਤਾ ਲੱਗ ਜਾਏਗਾ ਫਲਾਈਂਗ ਸਕੁਆਡ ਜਦੋਂ ਬਾਹਰ ਆਉਂਦੀ ਆ। ਕੁਝ ਬੰਦੇ ਇੱਥੇ ਵਿਗਨ ਪਾਉਣ ਵਾਸਤੇ ਆਏ ਸੀਗੇ, ਸ਼ਹਿਰੀ ਅੰਦਰੋਂ ਨਿਕਲੇ ਨੇ। ਆ ਜਿਹੜਾ ਬੰਦਾ ਇੱਕ ਸਰਦਾਰ ਜੀ ਮੇਰੇ ਨਾਲ ਤੁਹਾਡੇ ਇਸ ਪਿੱਛੇ ਜਾਊਗਾ ਸਕਰੀਨ ਤੇ ਆ, ਇਹ ਹਰਪ੍ਰੀਤ ਸਿੰਘ ਆ। ਇਹ ਬੜਾ ਤਰਲੋ ਮੱਛੀ ਹੋ ਰਿਹਾ ਵਾ ਕਿ ਚੈਕਿੰਗ ਕਰਾ ਲਓ, ਅੰਦਰ ਕੋਈ ਨਹੀਂਗਾ। ਇਹਦਾ ਮਤਲਬ ਕੁਛ ਨਾ ਕੁਛ ਦਾਲ ਵਿੱਚ ਕਾਲਾ ਵਾ। ਆ ਸਾਰੇ ਅਸੀਂ ਇੱਥੇ ਇਸ ਵਕਤ ਗੇਟ ਦੇ ਉੱਤੇ ਤਾਇਨਾਤ ਆ ਔਰ ਮੈਂ ਵੀ ਕੈਨ ਡੂ ਲਾਈਵ ਅਗੇਨ ਦੈਨ ਸਡਨਲੀ ਸ਼ੁੱਡ ਵੀ ਡੂ ਦੈਟ। ਉਸੇ ਹੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਜ਼ ਹਾਈ ਸਕੂਲ ਜਿਹੜਾ ਕਿ +2 ਦਾ ਐਗਜ਼ਾਮੀਨੇਸ਼ਨ ਸੈਂਟਰ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਆ ਮੇਰੇ ਕੋਲ 2 ਰੋਲ ਨੰਬਰਸ ਨੇ ਔਰ ਇਹਨਾਂ ਦੋਨਾਂ ਰੋਲ ਨੰਬਰਸ ਨੂੰ ਮੈਂ ਪਹਿਲਾਂ ਰਿਪੀਟ ਕਰਤਾ। ਇੱਕ ਸ਼ਹਿਰੀ ਕਲਸੀ MLA ਬਟਾਲੇ ਦਾ ਰੋਲ ਨੰਬਰ ਹੈ, ਥੱਲੜੇ ਪਾਸੇ ਇੱਥੇ ਜੀ ਆ ਦੇਖ ਲਓ ਤੁਸੀਂ, ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ, ਸ਼ਾਇਦ ਮਦਰ ਦਾ ਨਾਮ ਵੀ ਆ, ਤੇ ਇੱਕ ਉਹਦੀ ਵਾਈਫ ਦਾ ਨਾਮ ਹੈਗਾ ਇੱਥੇ ਰਾਜਵੀਰ ਕੌਰ। ਇਹ ਦੋਨੋਂ ਰੋਲ ਨੰਬਰਸ ਦੇ ਅੱਜ ਅੰਗਰੇਜ਼ੀ ਦਾ ਪੇਪਰ ਆ। ਇਹ ਅੰਦਰ ਇੱਥੇ ਇਹ ਸੈਂਟਰ ਵਿੱਚ ਇਮਤਿਹਾਨ ਚੱਲ ਰਿਹਾ। ਇੱਥੇ ਇੱਕ ਅਸੀਂ ਫੜਿਆ ਹੁਣੇ ਸੱਜਣ ਚਲੇ ਗਏ, ਉਹ ਪਰੇ ਖੜੇ ਨੇ ਪਿੱਛੇ। ਇਹਦਾ ਨਾਮ ਹੈਗਾ ਵਾ ਹਰਪ੍ਰੀਤ ਸਿੰਘ। ਇਹ ਜੈਤੋ ਸਰਜਾ ਜਿਹੜਾ ਪਿੰਡ ਹੈ ਉੱਥੋਂ ਦਾ ਸ਼ਾਇਦ ਸਰਕਾਰੀ ਟੀਚਰ ਆ, ਸਰਕਾਰੀ ਟੀਚਰ। ਇਹ ਆਪਣੇ ਮੂੰਹੋਂ ਸਵੀਕਾਰ ਕਰਦਾ ਕਿ MLA ਸਾਹਿਬ ਦੇ ਘਰ ਵਾਲੀ ਅੰਦਰ ਪੇਪਰ ਦੇ ਰਹੀ ਆ ਜੀ। ਅਸੀਂ ਉਹਨਾਂ ਨੂੰ ਪੇਪਰ ਦਿਵਾਉਣਾ ਹੈ। ਸਕੂਲ ਦੇ ਅੰਦਰ ਕੈਂਪਸ ਤੇ ਖੜਿਆ, ਦੇਖੋ ਪਿੱਛੇ ਉਹ ਦੇਖ ਲਓ, ਉਹ ਸਕੂਲ ਦੇ ਅੰਦਰ ਗੱਡੀਆਂ ਇਹਨਾਂ ਦੇ ਅੰਦਰ ਖੜੀਆਂ ਵਾ। ਆ ਵੀ ਸਰਦਾਰ ਸਾਹਿਬ ਨਾਲ ਹੀ ਆ, ਸਰਦਾਰ ਸਾਹਿਬ ਵੀ ਨਾਲ ਹੀ ਆ। ਇਧਰ ਇਹ ਸਾਰੇ ਸਕੂਲ ਦੇ ਅੰਦਰ ਖੜੇ ਨੇ ਔਰ ਆਪਣੇ ਮੂੰਹੋਂ ਮੰਨਿਆ ਇਹਨਾਂ ਨੇ ਕਿ ਅਸੀਂ MLA ਸਾਹਿਬ ਸ਼ਹਿਰੀ ਕਲਸੀ ਦੀ ਘਰ ਵਾਲੀ ਨੂੰ ਪੇਪਰ ਦਿਵਾਉਣਾ। ਸਾਰਾ ਸਟਾਫ ਆਪਣੀ ਮਰਜ਼ੀ ਨਾਲ ਲਵਾਇਆ ਹੋਊਗਾ, ਸਾਰਾ ਐਜੂਕੇਸ਼ਨ ਡਿਪਾਰਟਮੈਂਟ ਮੈਨੂਪਲੇਟ ਹੋਇਆ ਹੋਊਗਾ ਔਰ ਇਹਦੇ ਪਿੱਛੇ, ਇਹ ਸਾਜ਼ਿਸ਼ ਦੇ ਪਿੱਛੇ ਹਰਜੋਤ ਸਿੰਘ ਬੈਂਸ ਦਾ ਹੱਥ ਆ, ਐਜੂਕੇਸ਼ਨ ਮਿਨਿਸਟਰ ਦਾ ਹੱਥ ਆ, ਜਿਹੜਾ ਕਹਿੰਦਾ ਦਿੱਲੀ ਮਾਡਲ। ਆ ਨਕਲ ਦਾ ਤੇ ਫਰਜ਼ੀਵਾੜੇ ਦਾ ਮਾਡਲ ਦਿੱਲੀ ਦਾ ਸਾਡਾ ਇੱਥੇ ਅੰਦਰ ਚੱਲ ਰਿਹਾ। ਔਰ ਇਹਨਾਂ ਨੇ ਹੁਣ ਇਹ ਤੋਂ, ਕਿਉਂਕਿ ਸਰਕਾਰ ਇਹਨਾਂ ਦੀ ਆ, ਸਟਾਫ ਇਹਨਾਂ ਦਾ ਵਾ, ਜਿਹੜੇ ਸਰਕਾਰੀ ਟੀਚਰ ਆ ਉਹ ਕਹਿੰਦਾ ਇੱਕ ਵਾਰੀ ਫੇਰ ਦਿਖਾਈ ਖੜਾ, ਜਿਹੜਾ ਐਡਾ ਵੱਡਾ ਢੀਠ ਆਦਮੀ ਆ, ਜਿਹੜਾ ਕਹਿੰਦਾ ਮੈਂ ਖੜਾ ਅੰਦਰ ਤੇ ਮੈਂ ਪੇਪਰ ਦਿਵਾਉਣਾ। ਤੁਸੀਂ ਪੇਪਰ ਦਿਵਾਉਣ ਆਏ ਉਹਦੀ ਵਾਈਫ ਨੂੰ? ਨਹੀਂ ਪਹਿਲਾਂ ਤੂੰ ਕਿਹਾ ਪੇਪਰ ਦਿਵਾਉਣ ਆਏ ਆ, ਗੱਡੀ ਦੇ ਨਾਲ ਹੀ ਨਹੀਂ ਨਾਲ ਲੈ ਕੇ ਆਉਣਾ। ਉਹਦੀ ਵਾਈਫ ਦਾ ਤੁਸੀਂ ਕੀ ਲੱਗਦੇ ਹੋ? ਤੁਸੀਂ ਉਹਦੀ ਵਾਈਫ ਕੀ ਲੱਗਦੇ ਹੋ? ਤੁਸੀਂ ਉਹਦੀ ਵਾਈਫ ਦੇ ਕੀ ਲੱਗਦੇ ਹੋ? ਮੈਂ ਡਰਾਈਵਰ ਆ, ਡਰਾਈਵਰ ਨਹੀਂ ਆ ਕਰੀ ਜਿਹੜਾ ਡਰਾਈਵਰ, ਹੁਣ ਡਰਾਈਵਰ ਨਿਕਾ। ਪਹਿਲਾਂ ਮੈਂ ਕਹਿੰਦਾ ਉਹਨਾਂ ਦੇ ਨਾਲ ਆ, ਫੇਰ ਕਹਿੰਦਾ ਮੈਂ ਡਰਾਈਵਰ ਆ। ਇਹ ਅਸਲ ਸਰਕਾਰੀ ਟੀਚਰ ਆ। ਲੈ ਹਰਜੋਤ ਸਿੰਘ ਬੈਂਸ, ਜੇ ਤੇਰੇ ਚ ਜਾਨ ਆ, ਵਾਟ ਇਜ਼ ਦਿਸ ਗਵਰਨਮੈਂਟ ਟੀਚਰ ਡੂਇੰਗ ਵਿਦਨ ਦ ਸਕੂਲ ਪ੍ਰੈਮਿਸਿਸ? ਗੱਡੀ ਅੰਦਰ ਲੱਗੀ ਹੋਈ ਆ। MLA ਦੀ ਵਾਈਫ ਨੂੰ, ਇਹਦਾ ਮਤਲਬ ਹੈ ਕਿ MLA ਦੀ ਵਾਈਫ ਨੂੰ ਪੇਪਰ ਦਿਵਾਉਣ ਲਈ ਪੂਰਾ ਫੈਸਿਲਿਟੀ। ਆ ਵੀ ਇੱਕ ਟੀਚਰ ਆ, ਨਾਲ ਹੀ ਆਏ ਇੱਧਰ। ਤੁਹਾਡਾ ਨਾਂ ਕੀ ਸਰਦਾਰ ਸਾਹਿਬ, ਦੱਸੋ ਜਰਾ, ਬੋਲੋ। ਨਵਦੀਪ ਸਿੰਘ ਆ। ਨਵਦੀਪ ਸਿੰਘ, ਕਿੱਥੇ ਪੜਾਉਨੇ ਤੁਸੀਂ? ਸਰ ਮੈਂ ਪ੍ਰਾਈਵੇਟ ਹੀ ਆ, ਮੈਂ ਉੱਥੇ। ਕਿੱਥੇ ਪੜਾਉਨੇ ਪ੍ਰਾਈਵੇਟ? ਬੋਲੋ। ਸਰ ਮੈਂ ਬਟਾਲੇ ਹੀ ਆ ਜੀ। ਬਟਾਲੇ। ਇਹ ਬਟਾਲੇ ਪ੍ਰਾਈਵੇਟ ਸਕੂਲ ਦਾ ਟੀਚਰ ਆ ਔਰ ਅੰਦਰੋਂ ਨਿਕਲਿਆ। ਹੁਣ ਜੇ ਇਹਨਾਂ ਨੇ ਜਿਹੜਾ ਪ੍ਰੋਕਸੀ ਬੰਦਾ ਅਗਰ ਭਜਾਇਆ, ਇਹਦਾ ਮਤਲਬ ਇਹ ਸਾਰੇ ਜ਼ਿੰਮੇਵਾਰ ਨੇ, ਸਰਕਾਰ ਜ਼ਿੰਮੇਵਾਰ ਆ, ਸਰਕਾਰ ਨਾਲ ਆ, ਐਜੂਕੇਸ਼ਨ ਡਿਪਾਰਟਮੈਂਟ ਨਾਲ ਆ, ਫਲਾਈਂਗ ਸਕੁਆਡ ਅੰਦਰ ਭੇਜੀ ਹੋਈ ਆ। ਅਸੀਂ ਆਪਣੇ ਵੱਲੋਂ ਪੂਰਾ ਪ੍ਰੂਫ ਸਾਰੇ ਵੇਰਵਾ ਇਕੱਠਾ ਕਰਨ ਤੋਂ ਬਾਅਦ ਸਕੂਲ ਨੂੰ ਰੇਡ ਕੀਤਾ ਔਰ ਸਕੂਲ ਦੇ ਬਾਹਰ ਖੜੇ ਆ। ਅਸੀਂ ਸਕੂਲ ਦੇ ਪ੍ਰੈਮਿਸਿਸ ਅੰਦਰ ਨਹੀਂ ਗਏ ਬਿਕੋਜ਼ ਆਈ ਡੂ ਨਾਟ ਵਾਂਟ ਟੂ ਬ੍ਰੇਕ ਦ ਲਾਅ। ਆ ਲਾਅ ਬ੍ਰੇਕਰਸ ਖੜੇ ਨੇ
ਸਰਕਾਰੀ ਟੀਚਰ ਹੁੰਦਿਆਂ ਜੈਤੋ ਸਰਜਾ ਪਿੰਡ ਦੇ ਵਿੱਚ ਇੱਕ ਪ੍ਰਾਈਵੇਟ ਟੀਚਰ ਸਕੂਲ ਦਾ ਇਹਦਾ ਇਹ ਇੱਥੇ ਕੀ ਕਰਦੇ ਨੇ ਪੁੱਛਿਆ ਜਾਵੇ ਇਹਨਾਂ ਨੂੰ। ਇਹ ਸਿਰਫ ਤੇ ਸਿਰਫ ਉਹ ਦੋਨਾਂ ਦੇ ਸ਼ਹਿਰੀ ਕਲਸੀ 10ਵੀਂ ਪਾਸ ਆ, ਉਹਦਾ ਇਲੈਕਸ਼ਨ ਐਫੀਡੇਵਿਟ ਵੀ ਕੱਢ ਲਿਆ ਹੋਇਆ ਵਾ ਸੀ। ਸ਼ਹਿਰੀ ਕਲਸੀ ਇਸ ਵੇਲੇ ਚੰਡੀਗੜ੍ਹ ਆ। ਇਹਨਾਂ ਨੇ ਜਿਹੜਾ ਅੰਦਰ ਪ੍ਰੋਕਸੀ ਬਿਠਾਇਆ ਹੋਊਗਾ ਉਹਦੇ ਨਕਲ ਮਰਵਾਉਣ ਵਾਸਤੇ, ਉਹਨੂੰ ਇਹਨਾਂ ਨੇ ਜਾਂ ਤਾਂ ਹੁਣ ਮੈਨੂਪਲੇਟ ਕਰਨਗੇ ਜਾਂ ਉਹਨੂੰ ਭਜਾਉਣਗੇ ਜਾਂ ਕੋਈ ਵੱਡੀ ਗੱਲ ਨਹੀਂ। ਆ ਜਿਹੜਾ ਹਰਪ੍ਰੀਤ ਸਿੰਘ ਆ ਇਹੀ ਅੰਦਰੋਂ ਉੱਠ ਕੇ ਆ ਗਿਆ ਹੋਵੇ ਜਦੋਂ ਗਈ ਫਲਾਈਂਗ ਸਕੁਆਡ ਅੰਦਰ, ਉਹਨਾਂ ਨੇ ਜਦੋਂ ਇਸ਼ਾਰਾ ਕੀਤਾ ਹੋਣਾ ਇਹ ਭੱਜ ਗਿਆ ਹੋਣਾ ਬਾਹਰ, ਤੇ ਬਾਹਰ ਆਣ ਕੇ ਅਸੀਂ ਇਹਨੂੰ ਘੇਰ ਲਿਆ ਹੋਇਆ ਵਾ। ਹਰਪ੍ਰੀਤ ਸਿੰਘ ਜੈਤੋ ਸਰਜਾ ਦਾ ਜਿਹੜਾ ਸਰਕਾਰੀ ਟੀਚਰ, ਉਹਦਾ ਮਤਲਬ ਕੀ ਆ? ਇੱਕ ਐਜੂਕੇਸ਼ਨ ਡਿਪਾਰਟਮੈਂਟ ਦੇ ਸਰਕਾਰੀ ਸੈਂਟਰ ਦੇ ਅੰਦਰ ਜਿੱਥੇ ਇਮਤਿਹਾਨ ਹੋ ਰਹੇ ਨੇ 12ਵੀਂ ਜਮਾਤ ਦੇ ਬੱਚਿਆਂ ਦੇ 3 ਪੇਪਰ ਆਲਰੇਡੀ ਹੋ ਚੁੱਕੇ ਨੇ। ਹੁਣ ਸਰਕਾਰ ਜਿੰਨਾ ਮਰਜ਼ੀ ਝੂਠ ਬੋਲੀ ਜਾਵੇ, ਅਸਲ ਕਹਾਣੀ ਇਹ ਆ ਕਿ ਪ੍ਰੋਕਸੀ ਪੇਪਰਸ ਹੋ ਰਹੇ ਸੀਗੇ। ਇਹ ਸ਼ਹਿਰੀ ਦੀ ਵਾਈਫ ਅਤੇ ਐਮਐਲਏ ਸ਼ਹਿਰੀ ਨੂੰ 12ਵੀਂ ਜਮਾਤ ਪਾਸ ਕਰਾਉਣ ਵਾਸਤੇ ਇਹ ਸਾਰਾ ਡਰਾਮਾ ਰਚਿਆ ਗਿਆ ਵਾ। ਇਹ ਐਜੂਕੇਸ਼ਨ ਡਿਪਾਰਟਮੈਂਟ ਦੀ ਤੇ ਐਜੂਕੇਸ਼ਨ ਮਿਨਿਸਟਰ ਦੀ ਮਰਜ਼ੀ ਤੋਂ ਬਗੈਰ ਹਰਗਿਜ਼ ਨਹੀਂ ਹੋ ਸਕਦਾ। ਇਹ ਸਰਾਸਰ ਮਿਲੀਭੁਗਤ ਦੇ ਨਾਲ ਅਸੀਂ ਆਪਣੇ ਇਲਜ਼ਾਮ ਤੇ ਕਾਇਮ ਆ। ਅਸੀਂ ਆ ਸਾਰਾ ਉਹਨਾਂ ਦਾ ਰੋਲ ਅਖੇ ਜੀ ਕਹਿੰਦੇ ਹੁਣ ਸ਼ਹਿਰੀ ਕਲਸੀ ਅੰਦਰ ਨਹੀਂਗਾ। ਮੈਂ ਪੁੱਛਣਾ ਚਾਹੁੰਦਾ ਜੇ ਸ਼ਹਿਰੀ ਕਲਸੀ ਅੰਦਰ ਨਹੀਂਗਾ ਤਾਂ ਉਹਨੇ ਅਪਲਾਈ ਕਾਹਦੇ ਲਈ ਕੀਤਾ ਇਮਤਿਹਾਨ ਲਈ? ਆ ਉਹਦਾ ਰੋਲ ਨੰਬਰ ਤੇ ਉਹਦਾ ਅਪਲਾਈ, ਉਹਦਾ ਨਾਮ ਕਿਉਂ ਆ ਰਿਹਾ ਇੱਥੇ? 3 ਪੇਪਰ ਕਿਹਨੇ ਦਿੱਤੇ ਨੇ ਮੈਨੂੰ ਪਤਾ ਨਹੀਂਗਾ। ਇਹਨਾਂ ਦੀ ਵਾਈਫ ਦਾ ਕੌਣ ਨੇ, ਉਹ ਕਿੱਥੋਂ ਆਏ ਨੇ? ਔਰ ਪਾਰਟਿਕੂਲਰਲੀ ਥੋੜਾ ਮੈਂ ਔਰਤਾਂ ਤੋਂ ਲੜਕੀਆਂ ਦੇ ਖਿਲਾਫ ਕਹਿਣ ਤੇ ਗੁਰੇਜ਼ ਵੀ ਕਰ ਰਿਹਾ, ਪਰ ਸ਼ਹਿਰੀ ਕਲਸੀ ਦੱਸੇ ਕਿ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਉਸਨੇ? ਆ ਰੋਲ ਨੰਬਰ ਦਿਖਾ ਦਿਓ ਇਹਨਾਂ ਨੂੰ। ਆ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਇਸਨੇ? ਅਕਸਰ ਕੁਛ ਤਾਂ ਕਾਰਨ ਹੋਊਗਾ। 10ਵੀਂ ਪਾਸ ਆ, 12ਵੀਂ ਕਰਨਾ ਚਾਹੁੰਦਾ ਹੋਣਾ, ਕਹਿੰਦਾ ਹੋਣਾ ਸਾਡੀ ਸਰਕਾਰ ਹੈ ਵਿੱਚੇ BA ਵੀ ਕਰ ਲੂੰਗਾ, ਫਿਰ ਸ਼ਾਇਦ ਮੈਂ PhD ਵੀ ਕਰ ਲੂੰਗਾ। ਤੇ ਆਪਣੀ ਘਰਵਾਲੀ ਨੂੰ 10ਵੀਂ ਪਾਸ ਸੀਗੀ, ਉਹਨੂੰ ਕਹਿੰਦਾ ਹੋਣਾ 12ਵੀਂ ਪੜ੍ਹਾ ਕੇ ਕੋਈ ਸਰਕਾਰੀ ਜੌਬ ਲੈ ਲੂੰਗਾ। ਇਹ ਸਾਰੀ ਕਹਾਣੀ ਇੱਥੇ ਫਰਜ਼ੀਵਾੜਾ ਚੱਲ ਰਿਹਾ। ਇੱਕ ਵਾਰ ਮੈਂ ਫਿਰ ਇੱਥੇ ਕੱਟਣ ਲੱਗਿਆ ਲਾਈਵ, ਪਰ ਅਸੀਂ ਕਹਿਣਾ ਚਾਹੁੰਦੇ ਆ ਕਿ ਸਰਾਸਰ ਇੱਥੇ ਅੰਦਰ ਫਰਜ਼ੀਵਾੜਾ ਚੱਲਿਆ ਵਾ, ਬੇਈਮਾਨੀ ਹੋਈ ਆ, ਠੱਗੀ ਠੋਰੀ ਹੋਈ ਆ, ਨਕਲੋ ਨਕਲੀ ਹੋਈ ਆ। ਜਿਹੜਾ ਕਹਿੰਦਾ ਹਰਜੋਤ ਬੈਂਸ ਕੇ ਦਿੱਲੀ ਮਾਡਲ, ਦਿੱਲੀ ਮਾਡਲ, ਆ ਤੁਹਾਡਾ ਦਿੱਲੀ ਮਾਡਲ ਅਸੀਂ ਅੱਜ ਨੰਗਾ ਕਰ ਦਿੱਤਾ। ਬਾਬੇ ਬਕਾਲੇ ਦੇ ਮਾਤਾ ਗੰਗਾ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਵਿੱਚੋਂ ਹੁਣ ਭਾਵੇਂ ਤੁਸੀਂ ਸ਼ਹਿਰੀ ਨੂੰ ਲੁਕੋ ਲਓ, ਉਹਦਾ ਪ੍ਰੋਕਸੀ ਨੂੰ, ਉਹਦੇ ਫਰਜ਼ੀ ਬੰਦੇ ਨੂੰ, ਹੁਣ ਭਾਵੇਂ ਉਹਨੂੰ ਭਜਾ ਲਓ, ਭਾਵੇਂ ਉਹਨੂੰ ਬਚਾ ਲਓ। ਜੱਗ ਜ਼ਾਹਰ ਕਰ ਦਿੱਤੀ ਗੱਲ ਤੁਹਾਡੀ ਕਿ ਤੁਸੀਂ ਸਾਰੇ ਨਕਲਚੀ ਬੰਦੇ ਹੋ, ਫਰਾਡ ਬੰਦੇ ਹੋ, ਦੋਗਲੇ ਬੰਦੇ ਹੋ, ਔਰ ਤੁਸੀਂ ਐਡਾ ਪੇਪਰ ਦਵਾਉਂਦੇ ਹੋ। ਹੁਣ ਕੀ ਕ੍ਰੈਡੀਬਿਲਿਟੀ ਰਹੇਗੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ? ਦੱਸੋ ਮੈਨੂੰ ਜ਼ਰਾ। ਪ੍ਰੋਕਸੀ ਗੈਪ ਕਰਕੇ ਉਹਨੂੰ ਐਬਸੈਂਟ ਕਰ ਸਕਦੇ ਆ ਇਸ ਪ੍ਰੋਕਸੀ ਨੂੰ ਹੁਣ, ਕਿਉਂਕਿ ਸਰਕਾਰ ਹੁਣ ਜਾਗੀ ਹੋਣੀ ਜਦ ਤੱਕ ਅਸੀਂ ਸਾਰੀਆਂ ਗੱਲਾਂ ਕੀਤੀਆਂ, ਹੁਣ ਇਹ ਪ੍ਰੋਕਸੀ ਨੂੰ ਗੈਪ ਵੀ ਕਰ ਸਕਦੇ ਨੇ। ਅੰਡਰਸਟੂਡ ਆ, ਡਸਨਟ ਮੈਟਰ। ਪਰ ਅਸੀਂ ਇੱਕ ਗੱਲ ਸਾਬਤ ਕਰ ਦਿੱਤੀ ਆ, ਅਗਰ ਉਹ ਪ੍ਰੋਕਸੀ ਨਹੀਂ ਕੋਈ ਹੈ ਅੰਦਰ ਤੇ ਫਿਰ ਸ਼ਹਿਰੀ ਕਲਸੀ ਨੇ ਰੋਲ ਨੰਬਰ ਕਾਹਦੇ ਲਈ ਲਿਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਇਮਤਿਹਾਨ ਦੇਣ ਵਾਸਤੇ? 12ਵੀਂ 2023701797। ਚਲੋ ਉਹਦੀ ਘਰ ਵਾਲੀ ਦਾ ਆਪਾਂ ਗੱਲ ਹੀ ਨਹੀਂ ਕਰਦੇ, ਛੱਡ ਦਿੰਨੇ ਆ। ਐਮਐਲਏ ਕਿੱਥੇ ਆ? ਜੇ ਰੋਲ ਨੰਬਰ ਲਿਆ ਤੇ ਇਮਤਿਹਾਨ ਦੇਣ ਵਾਸਤੇ ਲਿਆ ਨਾ। ਐਮਐਲਏ ਕਿੱਥੇ ਆ? ਐਮਐਲਏ ਬੈਠਾ ਚੰਡੀਗੜ੍ਹ ਸੈਕਟਰ, ਐਮਐਲਏ ਫਲੈਟ ਨੰਬਰ 34 ਸੈਕਟਰ 4 ਦੇ ਵਿੱਚ ਬੈਠਾ ਵਾ। ਆਪ ਦੋਸਤੋ, ਭੈਣੋ ਤੇ ਭਰਾਓ, ਤੁਹਾਡੇ ਬੱਚਿਆਂ ਨੂੰ ਕਿੱਥੋਂ ਜੌਬਸ ਮਿਲ ਜਾਣਗੇ ਦੱਸੋ ਜ਼ਰਾ। ਆ ਪਹਿਲਾਂ ਨਾਇਬ ਤਹਿਸੀਲਦਾਰਾਂ ਦੀ ਠੱਗੀ ਤੁਹਾਡੇ ਸਾਹਮਣੇ ਲੈ ਕੇ ਆਏ। ਜਿਹੜੇ ਪਟਵਾਰੀ ਫੇਲ ਹੋਏ ਉਹ ਨਾਇਬ ਤਹਿਸੀਲਦਾਰਾਂ ਵਿੱਚ ਟੌਪਰ, ਸਾਰਾ ਕੁਝ ਜਿਹੜਾ ਸਾਹਮਣੇ ਜੱਗ ਜ਼ਾਹਰ ਕਰ ਦਿੱਤਾ ਅਸੀਂ। ਉਸ ਤੋਂ ਬਾਅਦ ਜਿੰਨੇ ਇਮਤਿਹਾਨ ਹੋਏ ਟੈਟ ਪਾਸ ਟੀਚਰਸ ਦੇ, ਉਹਦੇ ਵਿੱਚ ਠੱਗੀ। ਆ ਹੁਣ ਤੁਹਾਨੂੰ ਦਿਖਾਤਾ ਵਾ ਕਿ ਸ਼ਹਿਰੀ ਕਲਸੀ ਰੋਲ ਨੰਬਰ ਲਿਆ ਹੋਇਆ ਵਾ, ਪਰੰਤੂ ਅਗਰ ਪੇਪਰ ਅੰਦਰ ਨਹੀਂ ਦੇ ਰਿਹਾ ਤੇ ਕਿਉਂ ਰੋਲ ਨੰਬਰ ਲਿਆ ਵਾ? ਤੇ ਜੇ ਦੇ ਰਿਹਾ ਵਾ ਤੇ ਪ੍ਰੋਕਸੀ ਭਜਾ ਰਹੇ ਨੇ, ਕਿਉਂਕਿ ਹੁਣ ਅਸੀਂ ਇਹ ਪ੍ਰੋਕਸੀ ਨੂੰ ਪਛਾਣ ਨਹੀਂ ਸਕਦੇ ਕਿ ਪ੍ਰੋਕਸੀ ਕੌਣ ਹੈ। ਬਟ देयर इज डेफिनेटली, ਔਰ 3 ਪੇਪਰ ਪਹਿਲਾਂ ਹੋ ਚੁੱਕੇ ਨੇ। ਹੁਣ ਦੇਖਣਾ ਹੋਊਗਾ ਕਿ ਹਰਜੋਤ ਬੈਂਸ ਦੇ ਵਿੱਚ ਕਿੰਨੀ ਕੁ ਜਾਨ ਆ। ਚੇਅਰਮੈਨ ਸਾਹਿਬ ਜਿਹੜੇ ਐਜੂਕੇਸ਼ਨ ਬੋਰਡ ਦੇ ਕਿੰਨੀ ਪਾਰਦਰਸ਼ਤਾ ਨਾਲ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਨੇ। ਉਹ 3 ਪੇਪਰ ਜੇ ਕਢਾਏ ਜਾਣ, ਉਹਨਾਂ ਦੇ ਸਿਗਨੇਚਰਸ ਕਿਹਦੇ ਨਾਲ ਨੇ? ਕੀ ਸ਼ਹਿਰੀ ਕਲਸੀ ਦੇ ਨਾਲ ਪੇਪਰ ਮਿਲਦੇ, ਸਿਗਨੇਚਰ ਮਿਲਦੇ ਨੇ? ਚੈੱਕ ਕਰਾਓ ਜੀ ਸਾਰਾ। ਉਹਦੀ ਰਾਈਟਿੰਗ ਤੁਸੀਂ ਚੈੱਕ ਕਰਾਓ ਕਿ ਇਹਦਾ ਮਤਲਬ ਤੁਸੀਂ ਪੱਕੇ ਕਰਾਏ ਆ। ਹਲੋ, ਇਹਦਾ ਜਿਹੜਾ ਰਵੱਈਆ ਨਾ, ਉਹ ਆਪਣੇ ਆਪ ਦੱਸਦਾ ਵਾ ਕਿ ਸ਼ਹਿਰੀ ਕਲਸੀ ਨੇ ਇੱਥੇ ਮੈਨੂਪੂਲੇਟ ਕੀਤਾ ਸਾਰਾ ਸਿਸਟਮ। ਸਭ ਕੁਝ ਮੈਨੂਪੂਲੇਟ ਹੋ ਸਕਦਾ। ਆਨਸਰ ਸ਼ੀਟਸ ਪਹਿਲਾਂ ਪ੍ਰੋਕਸੀ ਦੇਵੇ, ਬਾਅਦ ਚ ਆਨਸਰ ਸ਼ੀਟ ਦੇ ਉੱਤੇ ਸਿਗਨੇਚਰ ਜਿਹੜੇ ਨੇ ਉਹ ਲੈ ਲਵੇ, ਸ਼ਹਿਰੀ ਕਲਸੀ ਦੇ ਲੈ ਲੈਣ। ਸਭ ਕੁਝ ਠੱਗੀ ਠੋਰੀ ਹੋ ਸਕਦੀ ਆ। ਸੋ ਅਸੀਂ, ਸਾਡਾ ਕੰਮ ਸੀਗਾ ਦਿਖਾਉਣਾ, ਉਹਨੂੰ ਬੁਲਾ ਲਓ ਇੱਥੇ। ਆਹ ਲੜ ਰਹੇ ਨੇ ਹੁਣ, ਝੂਠੇ ਬੰਦੇ ਹਮੇਸ਼ਾ ਲੜਦੇ ਨੇ। ਇਹ ਚਾਹਣਗੇ ਲੜੀਏ, ਕੋਈ ਪੁਲਿਸ ਸੱਦੀਏ, ਕੋਈ ਕਾਰਵਾਈ ਕਰਾਈਏ। ਆਹੀ ਇਹਨਾਂ ਦੀ ਕਰਤੂਤ ਆ ਸਾਰਿਆਂ ਦੀ। ਲੇਕਿਨ ਮੇਰਾ ਜੋ ਫਰਜ਼ ਸੀਗਾ ਤੁਹਾਨੂੰ ਦੱਸਣਾ, ਇੱਥੇ ਅਸੀਂ ਲਾਈਵ ਬੰਦ ਕਰਦੇ, ਜੋ ਲੋੜ ਪਈ ਤੁਹਾਨੂੰ ਫਿਰ ਕਰਾਂਗੇ। ਇੱਕ ਵਾਰ ਸਾਡਾ ਫਿਰ ਜੁੜਨਾ।
ਫਰਜ਼ੀਵਾੜਾ ਆਮ ਆਦਮੀ ਪਾਰਟੀ ਦਾ ਬੋਗਸ ਦਿੱਲੀ ਮਾਡਲ ਬੇਨਕਾਬ ਜਿਹੜਾ ਸਕੂਲ ਹੈ ਸ਼੍ਰੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਜ਼ ਹਾਈ ਸਕੂਲ, ਜਿੱਥੇ ਸ਼ਹਿਰੀ ਕਲਸੀ ਤੇ ਉਹਦੀ ਘਰਵਾਲੀ ਇੱਥੇ ਪੇਪਰ ਦੇ ਰਹੇ 12ਵੀਂ ਦਾ, 10ਵੀਂ ਪਾਸ ਸੀਗਾ ਸ਼ਹਿਰੀ, 12ਵੀਂ ਬਣ ਜਾਣਾ, ਫਿਰ ਇੱਥੇ ਵਿੱਚੇ ਕੇਜਰੀਵਾਲ ਦੇ ਹੁੰਦੇ ਆ BA ਕਰ ਜਾਣੀ, ਮੁੜ ਕੇ ਵਿੱਚੇ PhD ਕਰ ਜਾਣੀ, ਫਿਰ ਮੁੜ ਕੇ ਕਿਤੇ ਨਾ ਕਿਤੇ ਵੱਡਾ ਜੌਬ ਲੈ ਜਾਣਾ। MLA ਤਾਂ ਇਹਨਾਂ ਨੇ ਬਣਨਾ ਨਹੀਂ ਮੁੜ ਕੇ ਅਗਲੀ ਵਾਰੀ, ਤੇ ਕਿਤੇ ਨਾ ਕਿਤੇ ਲੋਕਾਂ ਔਰ ਆਪਣੀ ਵਾਈਫ ਨੂੰ ਵੀ ਜੌਬ ਦਿਵਾਉਣ ਦੀ ਕਾਰਨ ਉਹਨਾਂ ਨੇ ਹੁਣ ਹੌਲੀ ਹੌਲੀ ਇਹਨਾਂ ਦੇ ਜਿਹੜੇ ਹੋਣਗੇ ਚੇਲੇ ਬਾਲ ਕੇ ਉਹ ਇੱਥੇ ਇਕੱਠੇ ਹੋਣਗੇ। ਫਰਾਡ ਮੈਂ ਉਜਾਗਰ ਕਰ ਦਿੱਤਾ ਐਂਡ ਆਈ ਵਿਲ ਸੀ ਯੂ ਨੈਕਸਟ ਇਨ ਦ ਲਾਈਫ ਇਫ ਨੀਡ ਬੀ, ਬਟ ਅਦਰਵਾਈਜ਼ ਹੁਣ ਜਿੰਨਾ ਮਰਜ਼ੀ ਭੱਜ ਲੈਣ, ਲੁਕ ਜਾਣ, ਭਜਾ ਲੈਣ, ਦੇ ਹੈਵ ਬੀਨ ਕੌਟ ਰੈਡ ਹੈਂਡਡ। ਥੈਂਕ ਯੂ। ਸੋ ਹੁਣ ਅਸੀਂ ਫਾਈਨਲੀ ਤੁਹਾਨੂੰ ਸਾਰੀ ਕਹਾਣੀ ਦੱਸਣਾ ਚਾਹੁੰਦੇ ਹਾਂ ਕਿ ਇਸ ਵਕਤ ਅਸੀਂ ਫਿਰ ਮਾਤਾ ਗੰਗਾ ਗਰਲਜ਼ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਬਾਹਰ ਆ। ਆ ਜਿਹੜਾ ਰੋਲ ਨੰਬਰਸ ਦਾ ਚਾਰਟ ਆ, ਇਸ ਵਿੱਚ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜਿਹੜਾ MLA ਆ, ਉਹਨੇ ਆਪਣਾ ਰੋਲ ਨੰਬਰ ਭਰਿਆ 12ਵੀਂ ਦੇ ਓਪਨ ਵਿੱਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਪੇਪਰ ਦੇਣ ਵਾਸਤੇ। ਇੱਥੇ ਆ ਸੈਂਟਰ ਸੀਗਾ, ਚੌਥਾ ਪੇਪਰ ਹੈ ਅੰਗਰੇਜ਼ੀ ਦਾ, ਇੱਕ ਉਹਦੀ ਵਾਈਫ ਦੇ ਨੇ। ਵਾਈਫ ਦੀ ਗੱਲ ਆਪਾਂ ਛੱਡ ਦਿੰਨੇ ਆ। ਆ ਜਿਹੜਾ ਸਰਦਾਰ ਸਾਡੇ ਨਾਲ ਲਾਈਵ ਦੇ ਵਿੱਚ ਪਹਿਲਾਂ ਸਭ ਤੋਂ ਆ ਰਿਹਾ, ਅਗਰ ਤੁਸੀਂ ਦੇਖੋਗੇ, ਇਹਦਾ ਨਾਮ ਹਰਪ੍ਰੀਤ ਸਿੰਘ ਆ। ਇਹ ਪ੍ਰੋਬੇਬਲੀ ਸ਼ਹਿਰੀ ਕਲਸੀ ਦਾ ਹੈ, ਸਰਕਾਰੀ ਟੀਚਰ ਹੈ, ਜੈਤੋ ਸਰਜਾ ਪਿੰਡ 'ਚ ਪੜਾਉਂਦਾ। ਅੱਜ ਇਹਦੀ ਉੱਥੇ ਹਾਜ਼ਰੀ ਲੱਗੀ ਹੋਵੇਗੀ। ਇਹ ਜਿਹੜਾ ਇਹੀ ਉਲਝ ਰਿਹਾ ਸਾਰਿਆਂ ਦੇ ਨਾਲ। ਇਹ ਜਦੋਂ ਅਸੀਂ ਆਏ ਆ, ਜਦੋਂ ਫਲਾਈਂਗ ਸਕੁਆਡ ਅੰਦਰ ਵਾੜੀ ਆ, ਇਹ ਅੰਦਰੋਂ ਬਾਹਰ ਨਿਕਲਿਆ ਵਾ, ਇਹਦੀ ਗੱਡੀ ਅੰਦਰ ਖੜੀ ਆ। ਇਹਨੂੰ ਜਦੋਂ ਪੁੱਛਦੇ, ਕਦੀ ਕਹਿੰਦਾ ਮੈਂ MLA ਸਾਹਿਬ ਦਾ ਡਰਾਈਵਰ ਆ, ਕਦੀ ਕਹਿੰਦਾ ਮੈਂ ਉਹਨਾਂ ਦੇ ਨਾਲ ਹੈਲਪਰ ਆ ਜੀ, ਕਦੀ ਮੈਂ ਉਹਦੀ ਵਾਈਫ ਦੇ ਨਾਲ ਆ। ਅਸਲ ਵਿੱਚ ਇਹ PA ਕੰਮ ਸਰਕਾਰੀ ਟੀਚਰ ਆ, ਜੈਤੋ ਸਰਜਾ ਪਿੰਡ ਵਿੱਚ, ਇੱਥੇ ਬਟਾਲੇ ਵਿੱਚ ਹੀ ਹੋਣਾ ਹੈ ਸਰਕਾਰੀ ਸਕੂਲ। ਔਰ ਇਹ ਸਾਰੀ ਮਿਲੀ ਭੁਗਤ ਦੇ ਨਾਲ ਪੇਪਰ ਦਵਾਉਣ ਆਏ ਨੇ ਪ੍ਰੋਕਸੀ। ਹੁਣ ਸਾਰਾ ਕੁਝ ਮੈਨੂਪਲੇਟ ਕਰੂਗੀ ਸਰਕਾਰ, ਕਿਉਂਕਿ ਹਰਜੋਤ ਬੈਂਸ ਦਾ ਦਿੱਲੀ ਮਾਡਲ ਅਸੀਂ ਅੱਜ ਉਹਦਾ ਖੁਲਾਸਾ ਕਰ ਦਿੱਤਾ ਵਾ, ਉਹਨੂੰ ਐ ਨੰਗਾ ਕਰ ਦਿੱਤਾ ਰੱਖ ਕੇ ਕਿ ਕਿਹੜਾ ਦਿੱਲੀ ਮਾਡਲ ਆ। ਇਦਾਂ ਇਹ ਪੇਪਰ ਦਵਾਉਂਦੇ ਨੇ ਆਪਣੇ ਚਹੇਤਿਆਂ ਦੇ, ਆਪਣੀ ਘਰ ਵਾਲੀਆਂ ਦੇ, ਆਪਣੇ MLAਆਂ ਦੇ, ਤਾਂ ਕਿ ਘਰ ਵਾਲੀ 12ਵੀਂ ਪੜ੍ਹ ਜਾਏ, ਸਰਕਾਰੀ ਨੌਕਰੀ ਮਿਲ ਜਾਵੇ। MLA ਇਸੇ ਹੀ ਕੇਜਰੀਵਾਲ ਦੇ ਸਰਕਾਰ ਵਿੱਚ ਪਹਿਲਾਂ 12ਵੀਂ ਕਰਾ ਦਿਓ, ਮੁੜ ਕੇ BA ਕਰਾ ਦਿੰਦੇ ਆ, ਤੇ ਮੁੜ ਕੇ PhD ਕਰਾ ਦਿੰਦੇ, ਤੇ ਮੁੜ ਕੇ MLA ਤਾਂ ਬਣਨਾ ਨਹੀਂ, ਮੁੜ ਕੇ ਪ੍ਰੋਫੈਸਰ ਬਣਾ ਦੇਣਗੇ। ਇਦਾਂ ਦੀ ਕੋਈ ਇਹਨਾਂ ਦੀ ਪਲੈਨਿੰਗ ਹੋਊਗੀ। ਦੋਨਾਂ ਨੇ ਆਪਣੇ ਨੰਬਰ ਭਰੇ ਹੋਏ ਨੇ। ਔਰ ਇਹ ਜਿਹੜਾ ਸਰਦਾਰ ਹੈਗਾ ਵਾ, ਉਹ ਮੈਂ ਤੁਹਾਨੂੰ ਅੱਛੀ ਤਰ੍ਹਾਂ ਦਿਖਾਤਾ। ਸਾਡਾ ਕੰਮ ਵਿਸਲ ਬਲੋਅਰਸ ਦਾ ਇੰਨਾ ਸੀਗਾ ਕਿ ਅਸੀਂ ਇੱਕ ਸਰਕਾਰੀ ਸੈਂਟਰ ਵਿੱਚ ਬਕਾਇਦਾ ਵਿਦ ਪ੍ਰੂਫ ਜਿਹੜਾ MLA ਨੇ ਭਰੇ ਨੇ, ਰੋਲ ਨੰਬਰ ਭਰਿਆ ਵਾ, 12ਵੀਂ ਦੇ ਇਮਤਿਹਾਨ ਦੇਣ ਵਾਸਤੇ ਸੈਂਟਰ ਚੁਣਿਆ ਗਿਆ। ਪਹਿਲਾਂ ਇੱਕ ਸਕੂਲ ਮਹਿਤੇ ਦੇ ਲਾਗੇ ਉੱਥੇ ਐਡਮਿਸ਼ਨ ਕਰਾਈ ਆ। ਇਹ ਪੂਰੀ ਇੱਕ ਕਨਸਪੀਰੇਸੀ, ਪੂਰੇ ਜਾਲ ਦੇ ਤਹਿਤ ਇਹ ਸਾਰਾ ਕੰਮ ਘਟਨਾਕ੍ਰਮ ਵਾਪਰਿਆ ਵਾ। ਔਰ ਹੁਣ ਉਹ ਅੰਦਰ ਫਲਾਈਂਗ ਸਕੁਆਡ, ਸਰਕਾਰੀ ਤੰਤਰ, DO ਵੀ ਇਹਨਾਂ ਦਾ, ਸਰਕਾਰ ਵੀ ਇਹਨਾਂ ਦੀ, ਐਜੂਕੇਸ਼ਨ ਮਿਨਿਸਟਰ ਵੀ ਇਹਨਾਂ ਦਾ, MLA ਵੀ ਇਹਨਾਂ ਦਾ। ਇਹ ਹੁਣ ਜੋ ਮਰਜ਼ੀ ਦਿਖਾਈ ਜਾਣ, ਪਰ ਤੁਹਾਨੂੰ ਮੈਂ ਇੱਕ ਵਾਰੀ ਇਹਨਾਂ ਦਾ ਪਰਦਾਫਾਸ਼ ਕਰਨਾ ਸੀਗਾ, ਇਹਨਾਂ ਦਾ ਚਿਹਰਾ ਬੇਨਕਾਬ ਕਰਨਾ ਸੀਗਾ। ਆਹ ਫਰਜੀ ਜਿਹੜੇ ਰੋਜ਼ ਮਾਰਦੇ ਨੇ ਛਾਲਾਂ ਬੋਕਰ ਵਾਲੇ ਕਿ ਸਾਡਾ ਦਿੱਲੀ ਮਾਡਲ ਹੈ, ਦਿੱਲੀ ਮਾਡਲ, ਬਸ ਉਹਦਾ ਪਰਦਾਫਾਸ਼ ਕਰਨਾ ਸੀਗਾ। ਹੁਣ ਦੇਖਦੇ ਆ ਕਿ ਹਰਜੋਤ ਬੈਂਸ ਜਿਹੜਾ ਨਿੱਕੀ ਨਿੱਕੀ ਗੱਲ ਦੇ ਉੱਤੇ ਟੋਕਦਾ ਦੂਜਿਆਂ ਨੂੰ ਵਿਧਾਨ ਸਭਾ ਦੇ ਵਿੱਚ, ਕਿਆ ਤੁਸੀਂ ਮਾਫੀ ਮੰਗੋ ਜੀ, ਤੁਸੀਂ ਮਾਫੀ ਮੰਗੋ, ਕੀ ਉਹ ਲੋਕਾਂ ਦੇ ਸਾਹਮਣੇ ਆਣ ਕੇ ਤੱਥ ਪੇਸ਼ ਕਰੂਗਾ ਕਿ ਉਹਦੇ MLA ਨੇ ਰੋਲ ਨੰਬਰ ਕਿਉਂ ਲਿਆ, ਉਹਦੀ ਵਾਈਫ ਨੇ ਰੋਲ ਨੰਬਰ ਕਿਉਂ ਲਿਆ, ਕੀ ਉਹ ਪੇਪਰ ਇੱਥੇ ਦਿੱਤੇ ਕਿ ਨਹੀਂ ਦਿੱਤੇ, ਕੀ ਉਹਨਾਂ ਨੇ ਮੈਨੂਪਲੇਟ ਕੀਤਾ ਵਾ, ਕੀ ਉਹਨਾਂ ਨੇ ਫਲਾਈਂਗ ਸਕੁਆਡ, ਉਹਨਾਂ ਨੇ ਸਰਕਾਰੀ ਤੰਤਰ ਨੂੰ ਇਸਤੇਮਾਲ ਕਰਕੇ ਇੱਥੋਂ ਭਜਾਤਾ। ਕਿ ਇਹੀ ਜਿਹੜਾ ਹਰਪ੍ਰੀਤ ਸਿੰਘ ਜਿਹਦੀ ਫੋਟੋ ਦਿਖਾ ਰਿਹਾ ਤੁਹਾਨੂੰ ਮੈਂ, ਇਹੀ ਤਾਂ ਨਹੀਂ ਸੀ ਅੰਦਰ ਪ੍ਰੋਕਸੀ, ਇਹੀ ਤਾਂ ਨਹੀਂ ਅੰਦਰ ਪੇਪਰ ਦੇ ਕੇ ਨਿਕਲ ਰਿਹਾ। ਕਿਉਂਕਿ ਜਦੋਂ ਅਸੀਂ ਐਂਟਰ ਕਰ ਰਹੇ ਆ, ਜਦੋਂ ਫਲਾਈਂਗ ਸਕੁਆਡ ਚਲੀ ਗਈ ਆ, ਇਹ ਤੁਰੰਤ ਬਾਹਰ ਆ ਗਿਆ। ਇਹਦਾ ਮਤਲਬ ਦੇयर इज ਸਮਥਿੰਗ ਐਬਸੋਲੂਟਲੀ ਰੋਂਗ ਇਨ ਦਿਸ ਇੰਟਾਇਰ ਐਜੂਕੇਸ਼ਨ ਸਿਸਟਮ ਆਫ ਪੰਜਾਬ। ਇਹੀ ਬਸ ਤੁਹਾਡੇ ਸਾਰਿਆਂ ਦੇ ਲੋਕਾਂ ਦੇ ਅੱਗੇ ਲੈ ਕੇ ਆਉਣਾ ਸੀ। ਅਸੀਂ ਕੋਈ ਲੜਾਈ ਨਹੀਂ ਕਰਨ ਆਏ। ਹੁਣ ਤੈਸ਼ ਚਾਉਂਦੇ ਫਿਰਦੇ ਨੇ, ਕਮਲੇ ਹੋਏ ਫਿਰਦੇ ਨੇ, ਬੁਖਲਾਇਆ ਬੰਦਾ ਲੜਦਾ ਹੁੰਦਾ। ਅਸੀਂ ਨਾਲ ਲੜਨਾ, ਸਿਰਫ ਤੁਹਾਨੂੰ ਦੱਸਣਾ ਸੀਗਾ ਕਿ ਆਹ ਬੋਕਰ ਪਾਰਟੀ ਦਾ ਦਿੱਲੀ ਦਾ ਮਾਡਲ ਤੁਸੀਂ ਦੇਖ ਲਿਆ। ਤੁਹਾਡਾ ਸਾਰਿਆਂ ਦਾ ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਤੁਸੀਂ ਅੰਦਰ ਨਹੀਂ ਜਾ ਸਕਦੇ। ਡਿਸਕ੍ਰਿਪਸ਼ਨ ਆਈ ਮੁਨੀਸ਼, ਨਾਲ ਦੇ ਐਗਜ਼ਾਮੀਨੇਸ਼ਨ ਮੁਨੀਸ਼ ਡਿਸਕ੍ਰਿਪਸ਼ਨ ਆਈ ਨਹੀਂ, ਔਰ ਕੋਈ ਵੀ ਬੰਦਾ ਅੰਦਰ ਨਹੀਂ ਜਾ ਸਕਦਾ। ਪੇਪਰ ਥੋੜਾ ਦੇ ਰਿਹਾ ਮੈਂ, ਤੁਸੀਂ ਚੈੱਕ ਅੰਦਰ ਕੀ ਕਰ ਰਹੇ ਹੋ ਤੁਸੀਂ? ਚੈੱਕ ਕਰੋ ਸਰ, ਅੰਦਰ ਕਰਨਾ ਨਹੀਂ ਅੰਦਰੋਂ ਆਏ ਤੁਸੀਂ। ਦੋਸਤੋ ਇਸ ਤਰ੍ਹਾਂ ਵਾ, ਇਸ ਵੇਲੇ ਅਸੀਂ ਤੁਹਾਡੀ ਵੀਡੀਓ ਬਣੀ ਹੋਈ। ਦੋਸਤੋ ਇਸ ਵਕਤ ਅਸੀਂ ਮਾਤਾ ਗੰਗਾ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਬਾਬੇ ਬਕਾਲੇ ਵਿਖੇ ਖੜੇ ਆ ਜੀ। ਔਰ ਸਾਨੂੰ ਇਹ ਇਨਫੋਰਮੇਸ਼ਨ, ਪੁਖਤਾ ਇਨਫੋਰਮੇਸ਼ਨ, ਉਹ ਚਾਰਟ ਲਿਆਓ ਕਿੱਥੇ ਆ, ਉਹ ਮੇਰਾ ਚਾਰਟ ਲੈ ਕੇ ਆਓ ਕਿੱਥੇ ਆ। ਇਸ ਸੈਂਟਰ ਦੇ ਅੰਦਰ ਜਿਹੜਾ ਸ਼ਹਿਰੀ ਕਲਸੀ ਹੈ MLA ਬਟਾਲੇ ਦਾ, ਉਹ ਇੱਥੇ ਆਪਣੇ ਨਾਮ ਦੇ ਹੇਠ ਇੱਕ ਫਰਜੀ ਬੰਦੇ ਨੂੰ ਅੰਦਰ ਪੇਪਰ ਦਵਾ ਰਿਹਾ ਵਾ। ਅਸੀਂ ਅੰਦਰੋਂ ਫਲਾਈਂਗ ਸਕੁਆਡ ਬੁਲਾ ਲਈ ਆ। ਚੰਡੀਗੜ੍ਹ ਤੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਫਲਾਈਂਗ ਸਕੁਆਡ ਆ ਚੁੱਕੀ ਹੈ।
ਔਰ ਸਾਡੇ ਕੋਲ ਪੂਰੀ ਪੁਖਤਾ ਇਨਫੋਰਮੇਸ਼ਨ ਆ ਐਂਡ ਤਾਈਓ ਅਸੀਂ ਇਹਨਾਂ ਨੂੰ ਰੋਕਿਆ। ਬਟਾਲੇ ਦੇ ਨਿਕਲੇ ਨੇ, ਅੰਦਰੋਂ ਆਏ ਨੇ। ਇਹ ਕਹਿੰਦੇ ਨੇ ਮੈਂ ਹਰਪ੍ਰੀਤ ਸਿੰਘ ਆ ਸਾਡੇ ਕੋਲ ਪੂਰੀ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪ੍ਰੋਪਰ ਇਨਫੋਰਮੇਸ਼ਨ ਹੈ, ਜਿਸ ਹਿਸਾਬ ਦੇ ਨਾਲ ਜਿਹੜਾ ਅਮਨ ਸ਼ੇਰ ਸਿੰਘ ਉਰਫ ਸ਼ਹਿਰੀ ਕਲਸੀ MLA ਬਟਾਲਾ, ਪੁੱਤਰ ਮਨੋਹਰ ਸਿੰਘ, ਮਾਤਾ ਬਲਬੀਰ ਕੌਰ, ਇਹਦਾ ਰੋਲ ਨੰਬਰ ਅੱਜ ਦੇ ਸੈਂਟਰ ਅੰਗਰੇਜ਼ੀ ਦਾ ਟੈਸਟ ਹੈ ਇੱਥੇ 20237019 701797। ਮੈਂ ਦੁਬਾਰਾ ਰਿਪੀਟ ਕਰ ਦਿੰਦਾ 2023701797। ਬਲਕਿ ਐਕਚੁਅਲੀ ਇਹਦੀ ਵਾਈਫ ਵੀ ਪੇਪਰ ਦੇ ਰਹੀ ਹੈ ਅੰਦਰ, ਕਿਉਂਕਿ ਉਹ ਲੇਡੀ ਆ, ਲੜਕੀ ਆ। ਮੈਂ ਉਹਦੇ ਬਾਰੇ ਬਹੁਤ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਪਰ ਫਿਰ ਵੀ ਉਹਦਾ ਰੋਲ ਨੰਬਰ ਹੈਗਾ ਵਾ 2023701786। ਰਾਜਵੀਰ ਕੌਰ ਡਾਟਰ ਆਫ ਮਨੋਹਰ ਸਿੰਘ, ਮਦਰ ਉਹਦੀ ਦਾ ਨਾਮ ਹੈਗਾ ਮਨਜੀਤ ਕੌਰ। ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਹੈ ਇਨਫੋਰਮੇਸ਼ਨ, ਇਹ ਰੋਲ ਨੰਬਰਸ ਉਹਨਾਂ ਨੂੰ ਇਸ਼ੂ ਹੋਏ ਨੇ, ਪਰੰਤੂ ਪੇਪਰ ਕੋਈ ਹੋਰ ਅੰਦਰ ਦੇ ਰਿਹਾ ਵਾ। ਇਹ ਬਹੁਤ ਵੱਡਾ ਇੱਕ ਡੇਂਜਰਸ ਇਸ਼ੂ ਆ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਜਿਹੜੀ ਆ ਉਹ ਪਹੁੰਚ ਚੁੱਕੀ ਆ। ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਉਹਦੀ ਜਿਹੜਾ ਨੇ ਚੈਕਿੰਗ ਕਰਨੀ ਉਹ ਅੰਦਰ ਜਾ ਚੁੱਕੇ ਆ। ਹੁਣ ਸਿਰਫ ਰੌਲਾ ਇਹ ਆ ਕਿ ਦੇਖਣਾ ਵਾ ਕਿ ਅਗਰ ਸ਼ਹਿਰੀ ਕਲਸੀ MLA ਹੈਗਾ ਪੇਪਰ ਦੇ ਰਿਹਾ ਤੇ ਉਹ ਇੱਥੋਂ ਗੇਟ ਤੋਂ ਨਿਕਲੂਗਾ ਨਾ, ਅਸੀਂ ਰਵਾਂਗੇ ਇੱਥੇ। ਇੱਕ ਮਿੰਟ ਜੀ, ਇਸ ਵੇਲੇ ਸ਼ਹਿਰੀ ਕਲਸੀ ਜਿਹੜਾ ਵਾ ਉਹ ਬਟਾਲੇ ਦੇ MLA ਫਲੈਟ ਨੰਬਰ 34 ਦੇ ਵਿੱਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਣ ਗਿਆ ਸੀਗਾ ਔਰ ਸੈਕਟਰ 4 ਦਾ MLA ਗਿਆ ਹੋਇਆ ਅੰਦਰ ਟੀਮ ਗਈ ਆ, ਅੰਦਰ ਟੀਮ ਗਈ ਹੋਈ ਆ। ਇਹ ਡਿਸਟਰਬ ਕਰ ਰਹੇ ਦੈਟ ਮੀਨਸ ਇਨ ਇੰਟਰਸਟਡ ਪਾਰਟੀ। ਅਸਲ ਵਿੱਚ ਸ਼ਹਿਰੀ ਕਲਸੀ ਚੰਡੀਗੜ੍ਹ ਇਸ ਵੇਲੇ। ਹੁਣ ਦੇਖਣਾ ਹੈ ਕਿ ਸ਼ਹਿਰੀ ਕਲਸੀ ਦੀ ਜਗ੍ਹਾ ਤੇ ਕੌਣ ਪੇਪਰ ਦੇ ਰਿਹਾ, ਇਹਦੀ ਪੂਰੀ ਚੈਕਿੰਗ ਕਰਨ ਲਈ ਪਿਛਲੇ ਤਿੰਨ ਪੇਪਰ ਪਿਛਲੇ ਤਿੰਨ ਪੇਪਰ ਚੁੱਪ ਕਰੋ। ਪਿਛਲੇ ਤਿੰਨ ਮੇਰਾ ਮਾਈਕ ਲੈ ਕੇ ਆਇਓ, ਤੁਸੀਂ ਕਰਦੇ ਚੈੱਕ। ਇੱਕ ਮੇਰਾ ਮਾਈਕ ਲੈ ਕੇ ਇਹ ਪਿਛਲੇ ਤਿੰਨ ਪੇਪਰ ਸ਼ਹਿਰੀ ਕਲਸੀ MLA ਜਿਹੜਾ ਉਹ ਆਪਣੇ ਪ੍ਰੋਕਸੀ ਤੋਂ ਦਵਾ ਚੁੱਕਾ ਵਾ। ਤੇ ਚੌਥਾ ਪੇਪਰ ਅੰਗਰੇਜ਼ੀ ਦਾ ਚੱਲ ਰਿਹਾ ਵਾ। ਇਹ ਤੁਹਾਡਾ ਭਲੇਖਾ ਜੀ, ਚੈੱਕ ਕਰੋ। ਤੁਹਾਨੂੰ ਪਤਾ ਨਾ, ਚੈੱਕ ਕਰੋ। ਤੁਹਾਨੂੰ ਪਤਾ ਤੁਸੀਂ ਚੈੱਕ ਕਰੋ। ਨਹੀਂ ਪਤਾ, ਤੁਹਾਨੂੰ ਪਤਾ ਵਾ ਨਾ। ਮੇਰੀ ਗੱਲ ਸੁਣੋ, ਤੁਸੀਂ ਸ਼ਹਿਰੀ ਕਲਸੀ ਦੇ ਕੀ ਲੱਗਦੇ ਹੋ ਦੱਸੋ ਮੈਨੂੰ। ਤੁਸੀਂ ਦੋਸਤ ਉਹਦੇ, ਮੈਂ ਸਰ ਦੋਸਤ ਹਾਂ, ਤੁਹਾਨੂੰ ਪਤਾ ਨਾ। ਫਿਰ ਤੁਸੀਂ ਨਾ ਕੌਨਫੀਡੈਂਸ ਨਹੀਂ ਨਾਲ ਕਹਿ ਰਹੇ ਹੋ। ਤੁਹਾਨੂੰ ਕਹਿ ਰਹੇ ਹੋ ਪੇਪਰ ਦੇ ਰਹੇ। ਮੈਂ ਆਪਣੀ ਗੱਲ ਕਹਿ ਰਿਹਾ ਸਰ। ਨਹੀਂ ਮੈਂ ਅੰਦਰ ਕਹਿ ਰਿਹਾ, ਅੰਦਰ ਕੌਣ ਬੈਠਾ? ਸਰ ਮੇਰੀ ਗੱਲ ਸੁਣੋ, ਮੈਂ ਉਲਝਣਾ ਨਹੀਂ ਚਾਹੁੰਦਾ। ਇਸ਼ੂ ਬਹੁਤ ਵੱਡਾ ਜੀ, ਇਸ਼ੂ ਬਹੁਤ ਵੱਡਾ ਵਾ ਕਿ ਆਹ ਸਕੂਲ ਆ 12ਵੀਂ ਦਾ ਪੇਪਰ ਓਪਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਉੱਥੇ ਸ਼ਹਿਰੀ ਕਲਸੀ ਦਾ ਅੰਦਰ ਪ੍ਰੋਕਸੀ ਫਰਜ਼ੀ ਬੰਦਾ ਬੈਠਾ ਤਾਂ ਉਹਦੀ ਵਾਈਫ ਦਾ ਵੀ ਕੋਈ ਨਾ ਕੋਈ। ਲੇਕਿਨ ਮਾਈਕ ਲਾ ਦਿਓ। ਲੱਗ ਗਿਆ ਇੱਕ ਵਾਰੀ ਮਨੀਸ਼ ਆਪਣਾ ਲੱਗਿਆ ਟਾਈਟਲ ਹਾਂ ਦੁਬਾਰਾ ਲੈ ਲਾ, ਟਾਈਟਲ ਲਾ ਉਹਦੇ ਤੇ ਜਾ ਕੇ। ਜਸਟ ਹੋਲਡ ਔਨ, ਕੋਈ ਗੱਲ ਨਹੀਂ। ਗੋ ਟੂ ਦਾ ਮੈਸੇਜ, ਉਹਨੂੰ ਕਰ ਲਾ। ਡਿਸਕ੍ਰਿਪਸ਼ਨ ਐਡ ਕਰ ਸਕਦਾ ਕਿ ਨਹੀਂ ਚਲਦੀ ਤੇ? ਆਲ ਰਾਈਟ ਦੋਸਤੋ, ਇੱਕ ਵਾਰ ਮੈਂ ਫਿਰ ਐਕਸਪਲੇਨ ਕਰਨਾ ਚਾਹੁੰਦਾ ਵਾਂ ਕਿ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈ, ਅਸੀਂ ਖੜੇ ਆ ਬਾਬਾ ਬਕਾਲਾ। ਇਸ ਜਿਹੜਾ ਸੈਂਟਰ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸੈਂਟਰ ਹੈ। ਇੱਥੇ ਇਮਤਿਹਾਨਾਂ ਦਾ 12ਵੀਂ ਦੇ ਇਮਤਿਹਾਨ ਹੋ ਰਹੇ ਨੇ। ਓਪਨ ਜਿਹੜਾ ਇਮਤਿਹਾਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ, ਉਹਦੇ ਵਿੱਚ ਸ਼ਹਿਰੀ ਕਲਸੀ ਜਿਹੜਾ MLA ਬਟਾਲਾ ਵਾ, ਉਹਨੇ ਫਰਜ਼ੀ ਬੰਦਾ ਬਿਠਾਇਆ ਹੋਇਆ। 3 ਪੇਪਰ ਪਹਿਲਾਂ ਉਹ ਦੇ ਚੁੱਕਾ ਇਸੇ ਹੀ ਸੈਂਟਰ ਦੇ ਵਿੱਚ ਅੰਦਰ। ਉਹਦਾ ਰੋਲ ਨੰਬਰ ਅਗਰ ਤੁਸੀਂ ਦੇਖਣਾ ਚਾਹੁੰਦੇ ਫਿਰ ਦੁਬਾਰਾ ਬੜੇ ਬਰੀਕੀ ਦੇ ਨਾਲ ਦੇਖ ਲਓ। ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ, ਰੋਲ ਨੰਬਰ ਉਹਦਾ ਹੈਗਾ ਜੀ 2023701797। ਮਾਤਾ ਦਾ ਨਾਮ ਬਲਬੀਰ ਕੌਰ। ਵੈਸੇ ਉਹਦੀ ਵਾਈਫ ਵੀ ਪੇਪਰ ਅੰਦਰ ਪ੍ਰੋਕਸੀ ਮੇਰੇ ਖਿਆਲ ਦੇ ਰਹੀ ਹੈਗੀ ਆ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਹੋਈ ਹੈ, ਉਹ ਵੀਡੀਓਗ੍ਰਾਫੀ ਕਰ ਰਹੇ ਨੇ। ਹੁਣ ਦੇਖਣਾ ਹੈ ਕਿ ਸਰਕਾਰ ਕਹਿੰਦੀ ਨਾ ਦਿੱਲੀ ਮਾਡਲ ਐਜੂਕੇਸ਼ਨ ਦਾ, ਦਿੱਲੀ ਮਾਡਲ ਅੱਜ ਦਿੱਲੀ ਮਾਡਲ ਹੀ ਦਿਖਾਉਣ ਆਏ ਆ ਤੁਹਾਨੂੰ। ਤੇ ਅਸੀਂ ਇੰਤਜ਼ਾਰ ਕਰਾਂਗੇ ਕਿ ਅਗਰ ਸ਼ਹਿਰੀ ਕਲਸੀ ਇੱਥੇ ਰੋਲ ਨੰਬਰ ਹੈਗਾ ਵਾ, ਅੰਗਰੇਜ਼ੀ ਦਾ ਪੇਪਰ ਆ, ਉਹ ਤੇ ਉਹਦੀ ਵਾਈਫ ਅੰਦਰ ਹੋਣਗੇ ਤੇ ਫਿਰ ਬਾਹਰ ਵੀ ਆਉਣਗੇ। ਪਰੰਤੂ ਸ਼ਹਿਰੀ ਕਲਸੀ ਇਸ ਵਕਤ ਹੈਗਾ ਵਾ ਚੰਡੀਗੜ੍ਹ ਦੇ MLA ਫਲੈਟ ਨੰਬਰ 34 'ਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਿਆ ਉੱਥੇ ਜਾ ਕੇ ਔਰ ਉੱਥੇ ਕੰਮਕਾਰ ਕਰਕੇ ਉਹ MLA ਫਲੈਟ 34 ਸੈਕਟਰ 4 ਚੰਡੀਗੜ੍ਹ ਵਿੱਚ ਇਸ ਵੇਲੇ ਉੱਥੇ ਉਹਦੀ ਜਗ੍ਹਾ ਦੇ ਉੱਤੇ ਕੋਈ ਅੰਦਰ ਪ੍ਰੋਕਸੀ। ਉਹਦੀ ਵਾਈਫ ਦਾ ਨਾਮ ਹੈਗਾ ਰਾਜਵੀਰ ਕੌਰ, ਉਹਦਾ ਰੋਲ ਨੰਬਰ ਹੈਗਾ 2023701786। ਉਹਦਾ ਵੀ ਪਿਤਾ ਦਾ ਨਾਮ ਮਨੋਹਰ ਸਿੰਘ ਆ, ਮਾਤਾ ਦਾ ਨਾਮ ਮਨਜੀਤ ਕੌਰ ਹੈ।
ਇਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਨ ਤੋਂ ਬਾਅਦ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਜਿਹੜੇ ਚੇਅਰਪਰਸਨ ਨੇ ਮੈਡਮ ਬੇਦੀ, ਪਹਿਲਾਂ ਉਹਨਾਂ ਨੂੰ ਈਮੇਲ ਕੀਤੀ, ਪਹਿਲਾਂ ਸਾਰੀ ਇਨਫੋਰਮੇਸ਼ਨ ਇਕੱਠੀ ਕੀਤੀ, ਉਹਨਾਂ ਨੂੰ ਈਮੇਲ ਕੀਤੀ, ਉਸ ਤੋਂ ਬਾਅਦ ਉਹਨਾਂ ਨੂੰ ਸ਼ਿਕਾਇਤ ਕਰਕੇ ਇੱਕ ਫਲਾਈਂਗ ਸਕੁਆਡ 3 ਮੈਂਬਰਸ ਦੀ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਆ। ਹੁਣ ਸਿਰਫ ਦੇਖਣਾ ਹੈ ਕਿ ਫਲਾਈਂਗ ਸਕੁਆਡ ਪੰਜਾਬ ਸਰਕਾਰ ਦੀ ਜਿਹੜੇ ਨਕਲ ਮਾਰਦੇ ਨੇ, ਫਰਜ਼ੀਵਾੜਾ ਕਰਦੇ ਨੇ, ਝੂਠੇ ਨੇ, ਅਖੌਤੀ ਦਿੱਲੀ ਮਾਡਲ ਪੇਸ਼ ਕਰਦੇ ਨੇ। ਹੁਣ ਦੇਖਣਾ ਇਹ ਆ ਕਿ ਅੱਜ ਇਹਨਾਂ ਦਾ ਦਿੱਲੀ ਮਾਡਲ ਕਿੱਥੇ ਸਾਬਤ ਹੁੰਦਾ ਵਾ। ਥੋੜਾ ਇੰਤਜ਼ਾਰ ਮੈਂ ਸਭ ਨੂੰ ਕਹੂੰਗਾ, ਵਰਲਡ ਵਾਈਡ ਜਿੰਨੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਫੇਸਬੁੱਕ ਲਾਈਵ ਦੇ ਉੱਤੇ, ਕਿਰਪਾ ਕਰਕੇ ਜੁੜੇ ਰਹਿਣਾ। ਇੰਪੋਰਟੈਂਟ ਮਸਲਾ ਵਾ, 3.5 ਦਾ ਟਾਈਮ ਹੈ, ਬੜਾ ਸੋਚ ਵਿਚਾਰ ਕੇ ਅਸੀਂ ਅੰਦਰ ਸਾਰਾ ਚੈਕਿੰਗ ਕਰਵਾਈ ਆ। ਅੰਦਰ ਫਲਾਈਂਗ ਸਕੁਆਡ ਜਿਹੜੀ ਅੰਦਰ ਗਈ ਹੋਈ ਆ, ਹੁਣ ਪਤਾ ਲੱਗ ਜਾਏਗਾ ਫਲਾਈਂਗ ਸਕੁਆਡ ਜਦੋਂ ਬਾਹਰ ਆਉਂਦੀ ਆ। ਕੁਝ ਬੰਦੇ ਇੱਥੇ ਵਿਗਨ ਪਾਉਣ ਵਾਸਤੇ ਆਏ ਸੀਗੇ, ਸ਼ਹਿਰੀ ਅੰਦਰੋਂ ਨਿਕਲੇ ਨੇ। ਆ ਜਿਹੜਾ ਬੰਦਾ ਇੱਕ ਸਰਦਾਰ ਜੀ ਮੇਰੇ ਨਾਲ ਤੁਹਾਡੇ ਇਸ ਪਿੱਛੇ ਜਾਊਗਾ ਸਕਰੀਨ ਤੇ ਆ, ਇਹ ਹਰਪ੍ਰੀਤ ਸਿੰਘ ਆ। ਇਹ ਬੜਾ ਤਰਲੋ ਮੱਛੀ ਹੋ ਰਿਹਾ ਵਾ ਕਿ ਚੈਕਿੰਗ ਕਰਾ ਲਓ, ਅੰਦਰ ਕੋਈ ਨਹੀਂਗਾ। ਇਹਦਾ ਮਤਲਬ ਕੁਛ ਨਾ ਕੁਛ ਦਾਲ ਵਿੱਚ ਕਾਲਾ ਵਾ। ਆ ਸਾਰੇ ਅਸੀਂ ਇੱਥੇ ਇਸ ਵਕਤ ਗੇਟ ਦੇ ਉੱਤੇ ਤਾਇਨਾਤ ਆ ਔਰ ਮੈਂ ਵੀ ਕੈਨ ਡੂ ਲਾਈਵ ਅਗੇਨ ਦੈਨ ਸਡਨਲੀ ਸ਼ੁੱਡ ਵੀ ਡੂ ਦੈਟ। ਉਸੇ ਹੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਜ਼ ਹਾਈ ਸਕੂਲ ਜਿਹੜਾ ਕਿ +2 ਦਾ ਐਗਜ਼ਾਮੀਨੇਸ਼ਨ ਸੈਂਟਰ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਆ ਮੇਰੇ ਕੋਲ 2 ਰੋਲ ਨੰਬਰਸ ਨੇ ਔਰ ਇਹਨਾਂ ਦੋਨਾਂ ਰੋਲ ਨੰਬਰਸ ਨੂੰ ਮੈਂ ਪਹਿਲਾਂ ਰਿਪੀਟ ਕਰਤਾ। ਇੱਕ ਸ਼ਹਿਰੀ ਕਲਸੀ MLA ਬਟਾਲੇ ਦਾ ਰੋਲ ਨੰਬਰ ਹੈ, ਥੱਲੜੇ ਪਾਸੇ ਇੱਥੇ ਜੀ ਆ ਦੇਖ ਲਓ ਤੁਸੀਂ, ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ, ਸ਼ਾਇਦ ਮਦਰ ਦਾ ਨਾਮ ਵੀ ਆ, ਤੇ ਇੱਕ ਉਹਦੀ ਵਾਈਫ ਦਾ ਨਾਮ ਹੈਗਾ ਇੱਥੇ ਰਾਜਵੀਰ ਕੌਰ। ਇਹ ਦੋਨੋਂ ਰੋਲ ਨੰਬਰਸ ਦੇ ਅੱਜ ਅੰਗਰੇਜ਼ੀ ਦਾ ਪੇਪਰ ਆ। ਇਹ ਅੰਦਰ ਇੱਥੇ ਇਹ ਸੈਂਟਰ ਵਿੱਚ ਇਮਤਿਹਾਨ ਚੱਲ ਰਿਹਾ। ਇੱਥੇ ਇੱਕ ਅਸੀਂ ਫੜਿਆ, ਹੁਣੇ ਸੱਜਣ ਚਲੇ ਗਏ, ਉਹ ਪਰੇ ਖੜੇ ਨੇ ਪਿੱਛੇ। ਇਹਦਾ ਨਾਮ ਹੈਗਾ ਵਾ ਹਰਪ੍ਰੀਤ ਸਿੰਘ। ਇਹ ਜੈਤੋ ਸਰਜਾ ਜਿਹੜਾ ਪਿੰਡ ਹੈ ਉੱਥੋਂ ਦਾ ਸ਼ਾਇਦ ਸਰਕਾਰੀ ਟੀਚਰ ਆ, ਸਰਕਾਰੀ ਟੀਚਰ। ਇਹ ਆਪਣੇ ਮੂੰਹੋਂ ਸਵੀਕਾਰ ਕਰਦਾ ਕਿ MLA ਸਾਹਿਬ ਦੇ ਘਰ ਵਾਲੀ ਅੰਦਰ ਪੇਪਰ ਦੇ ਰਹੀ ਆ ਜੀ। ਅਸੀਂ ਉਹਨਾਂ ਨੂੰ ਪੇਪਰ ਦਿਵਾਉਣਾ ਹੈ। ਸਕੂਲ ਦੇ ਅੰਦਰ ਕੈਂਪਸ ਤੇ ਖੜਿਆ, ਦੇਖੋ ਪਿੱਛੇ ਉਹ ਦੇਖ ਲਓ, ਉਹ ਸਕੂਲ ਦੇ ਅੰਦਰ ਗੱਡੀਆਂ ਇਹਨਾਂ ਦੀ ਅੰਦਰ ਖੜੀਆਂ ਵਾ। ਆ ਵੀ ਸਰਦਾਰ ਸਾਹਿਬ ਨਾਲ ਹੀ ਆ, ਸਰਦਾਰ ਸਾਹਿਬ ਵੀ ਨਾਲ ਹੀ ਆ। ਇਧਰ ਆ ਇਹ ਸਾਰੇ ਸਕੂਲ ਦੇ ਅੰਦਰ ਖੜੇ ਨੇ ਔਰ ਆਪਣੇ ਮੂੰਹੋਂ ਮੰਨਿਆ ਇਹਨਾਂ ਨੇ ਕਿ ਅਸੀਂ MLA ਸਾਹਿਬ ਸ਼ਹਿਰੀ ਕਲਸੀ ਦੀ ਘਰ ਵਾਲੀ ਨੂੰ ਪੇਪਰ ਦਿਵਾਉਣਾ। ਸਾਰਾ ਸਟਾਫ ਆਪਣੀ ਮਰਜ਼ੀ ਨਾਲ ਲਵਾਇਆ ਹੋਊਗਾ, ਸਾਰਾ ਐਜੂਕੇਸ਼ਨ ਡਿਪਾਰਟਮੈਂਟ ਮੈਨੂਪਲੇਟ ਹੋਇਆ ਹੋਊਗਾ ਔਰ ਇਹਦੇ ਪਿੱਛੇ, ਇਹ ਸਾਜ਼ਿਸ਼ ਦੇ ਪਿੱਛੇ ਹਰਜੋਤ ਸਿੰਘ ਬੈਂਸ ਦਾ ਹੱਥ ਆ, ਐਜੂਕੇਸ਼ਨ ਮਿਨਿਸਟਰ ਦਾ ਹੱਥ ਆ, ਜਿਹੜਾ ਕਹਿੰਦਾ ਦਿੱਲੀ ਮਾਡਲ। ਆ ਨਕਲ ਦਾ ਤੇ ਫਰਜ਼ੀਵਾੜੇ ਦਾ ਮਾਡਲ ਦਿੱਲੀ ਦਾ ਸਾਡਾ ਇੱਥੇ ਅੰਦਰ ਚੱਲ ਰਿਹਾ। ਔਰ ਇਹਨਾਂ ਨੇ ਹੁਣ ਇਹ ਤੋਂ, ਕਿਉਂਕਿ ਸਰਕਾਰ ਇਹਨਾਂ ਦੀ ਆ, ਸਟਾਫ ਇਹਨਾਂ ਦਾ ਵਾ, ਜਿਹੜੇ ਸਰਕਾਰੀ ਟੀਚਰ ਆ ਉਹ ਕਹਿੰਦਾ ਇੱਕ ਵਾਰੀ ਫੇਰ ਦਿਖਾਈ ਖੜਾ, ਜਿਹੜਾ ਐਡਾ ਵੱਡਾ ਢੀਠ ਆਦਮੀ ਆ, ਜਿਹੜਾ ਕਹਿੰਦਾ ਮੈਂ ਖੜਾ ਅੰਦਰ ਤੇ ਮੈਂ ਪੇਪਰ ਦਿਵਾਉਣਾ। ਤੁਸੀਂ ਪੇਪਰ ਦਿਵਾਉਣ ਆਏ ਉਹਦੀ ਵਾਈਫ ਨੂੰ? ਨਹੀਂ ਪਹਿਲਾਂ ਤੂੰ ਕਿਹਾ ਪੇਪਰ ਦਿਵਾਉਣ ਆਏ ਆ। ਗੱਡੀ ਦੇ ਨਾਲ ਹੀ ਨਹੀਂ ਨਾਲ ਲੈ ਕੇ ਉਹਦੀ ਵਾਈਫ ਦਾ ਤੁਸੀਂ ਕੀ ਲੱਗਦੇ ਹੋ? ਤੁਸੀਂ ਉਹਦੀ ਵਾਈਫ ਕੀ ਲੱਗਦੇ ਹੋ? ਤੁਸੀਂ ਉਹਦੀ ਵਾਈਫ ਦੇ ਕੀ ਲੱਗਦੇ ਹੋ? ਮੈਂ ਡਰਾਈਵਰ ਹੈ? ਡਰਾਈਵਰ ਨਹੀਂ ਆ ਕਰੀ ਜਿਹੜਾ ਡਰਾਈਵਰ, ਹੁਣ ਡਰਾਈਵਰ ਨਿਕਾ। ਪਹਿਲਾਂ ਮੈਂ ਕਹਿੰਦਾ ਉਹਨਾਂ ਦੇ ਨਾਲ ਆ, ਫੇਰ ਕਹਿੰਦਾ ਮੈਂ ਡਰਾਈਵਰ ਆ। ਇਹ ਅਸਲ ਸਰਕਾਰੀ ਟੀਚਰ ਆ। ਲੈ ਹਰਜੋਤ ਸਿੰਘ ਬੈਂਸ, ਜੇ ਤੇਰੇ ਚ ਜਾਨ ਆ, ਵਾਟ ਇਜ਼ ਦਿਸ ਗਵਰਨਮੈਂਟ ਟੀਚਰ ਡੂਇੰਗ ਵਿਦ ਇਨ ਦ ਸਕੂਲ ਪ੍ਰੈਮਿਸਿਸ? ਗੱਡੀ ਅੰਦਰ ਲੱਗੀ ਹੋਈ ਆ MLA ਦੀ ਵਾਈਫ ਨੂੰ। ਇਹਦਾ ਮਤਲਬ ਹੈ ਕਿ MLA ਦੀ ਵਾਈਫ ਨੂੰ ਪੇਪਰ ਦਿਵਾਉਣ ਲਈ ਪੂਰਾ ਫੈਸਿਲਿਟੀ। ਆ ਵੀ ਇੱਕ ਟੀਚਰ ਆ, ਨਾਲ ਹੀ ਆਏ ਇੱਧਰ। ਤੁਹਾਡਾ ਨਾਂ ਕੀ ਸਰਦਾਰ ਸਾਹਿਬ, ਦੱਸੋ ਜਰਾ, ਬੋਲੋ। ਨਵਦੀਪ ਸਿੰਘ ਆ। ਨਵਦੀਪ ਸਿੰਘ, ਕਿੱਥੇ ਪੜਾਉਣੇ ਤੁਸੀਂ? ਸਰ ਮੈਂ ਪ੍ਰਾਈਵੇਟ ਹੀ ਆ, ਮੈਂ ਉੱਥੇ। ਕਿੱਥੇ ਪੜਾਉਣੇ ਪ੍ਰਾਈਵੇਟ? ਬੋਲੋ। ਸਰ ਮੈਂ ਬਟਾਲੇ ਹੀ ਆ ਜੀ। ਬਟਾਲੇ। ਇਹ ਬਟਾਲੇ ਪ੍ਰਾਈਵੇਟ ਸਕੂਲ ਦਾ ਟੀਚਰ ਆ ਔਰ ਅੰਦਰੋਂ ਨਿਕਲਿਆ। ਹੁਣ ਜੇ ਇਹਨਾਂ ਨੇ ਜਿਹੜਾ ਪ੍ਰੋਕਸੀ ਬੰਦਾ ਅਗਰ ਭਜਾਇਆ, ਇਹਦਾ ਮਤਲਬ ਇਹ ਸਾਰੇ ਜ਼ਿੰਮੇਵਾਰ ਨੇ, ਸਰਕਾਰ ਜ਼ਿੰਮੇਵਾਰ ਆ, ਸਰਕਾਰ ਨਾਲ ਆ, ਐਜੂਕੇਸ਼ਨ ਡਿਪਾਰਟਮੈਂਟ ਨਾਲ ਆ, ਫਲਾਈਂਗ ਸਕੁਆਡ ਅੰਦਰ ਭੇਜੀ ਹੋਈ ਆ। ਅਸੀਂ ਆਪਣੇ ਵੱਲੋਂ ਪੂਰਾ ਪ੍ਰੂਫ ਸਾਰੇ ਵੇਰਵਾ ਇਕੱਠਾ ਕਰਨ ਤੋਂ ਬਾਅਦ ਸਕੂਲ ਨੂੰ ਰੇਡ ਕੀਤਾ ਔਰ ਸਕੂਲ ਦੇ ਬਾਹਰ ਖੜੇ। ਅਸੀਂ ਸਕੂਲ ਦੇ ਪ੍ਰੈਮਿਸਿਸ ਅੰਦਰ ਨਹੀਂ ਗਏ ਬਿਕੋਜ਼ ਆਈ ਡੂ ਨਾਟ ਵਾਂਟ ਟੂ ਬ੍ਰੇਕ ਦ ਲਾਅ। ਆ ਲਾਅ ਬ੍ਰੇਕਰਸ ਖੜੇ ਨੇ। ਸਰਕਾਰੀ ਟੀਚਰ ਹੁੰਦਿਆਂ ਜੈਤੋ ਸਰਜਾ ਪਿੰਡ ਦੇ ਵਿੱਚ ਇੱਕ ਪ੍ਰਾਈਵੇਟ ਟੀਚਰ ਸਕੂਲ ਦਾ, ਇਹਦਾ ਇਹ ਇੱਥੇ ਕੀ ਕਰਦੇ ਨੇ ਪੁੱਛਿਆ ਜਾਵੇ ਇਹਨਾਂ ਨੂੰ। ਇਹ ਸਿਰਫ ਤੇ ਸਿਰਫ ਉਹ ਦੋਨਾਂ ਦੇ, ਸ਼ਹਿਰੀ ਕਲਸੀ 10ਵੀਂ ਪਾਸ ਆ, ਉਹਦਾ ਇਲੈਕਸ਼ਨ ਐਫੀਡੇਵਿਟ ਵੀ ਕੱਢ ਲਿਆ ਹੋਇਆ ਵਾ ਸੀ। ਸ਼ਹਿਰੀ ਕਲਸੀ ਇਸ ਵੇਲੇ ਚੰਡੀਗੜ੍ਹ ਆ। ਇਹਨਾਂ ਨੇ ਜਿਹੜਾ ਅੰਦਰ ਪ੍ਰੋਕਸੀ ਬਿਠਾਇਆ ਹੋਊਗਾ ਉਹਦੇ ਨਕਲ ਮਰਵਾਉਣ ਵਾਸਤੇ, ਉਹਨੂੰ ਇਹਨਾਂ ਨੇ ਜਾਂ ਤਾਂ ਹੁਣ ਮੈਨੂਪਲੇਟ ਕਰਨਗੇ ਜਾਂ ਉਹਨੂੰ ਭਜਾਉਣਗੇ ਜਾਂ ਕੋਈ ਵੱਡੀ ਗੱਲ ਨਹੀਂ। ਆ ਜਿਹੜਾ ਹਰਪ੍ਰੀਤ ਸਿੰਘ ਆ, ਇਹੀ ਅੰਦਰੋਂ ਉੱਠ ਕੇ ਆ ਗਿਆ ਹੋਵੇ ਜਦੋਂ ਗਈ ਫਲਾਈਂਗ ਸਕੁਆਡ ਅੰਦਰ। ਉਹਨਾਂ ਨੇ ਜਦੋਂ ਇਸ਼ਾਰਾ ਕੀਤਾ ਹੋਣਾ, ਇਹ ਭੱਜ ਗਿਆ ਹੋਣਾ ਬਾਹਰ, ਤੇ ਬਾਹਰ ਆਣ ਕੇ ਅਸੀਂ ਇਹਨੂੰ ਘੇਰ ਲਿਆ ਹੋਇਆ ਵਾ। ਹਰਪ੍ਰੀਤ ਸਿੰਘ ਜੈਤੋ ਸਰਜਾ ਦਾ ਜਿਹੜਾ ਸਰਕਾਰੀ ਟੀਚਰ, ਉਹਦਾ ਮਤਲਬ ਕੀ ਆ? ਇੱਕ ਐਜੂਕੇਸ਼ਨ ਡਿਪਾਰਟਮੈਂਟ ਦੇ ਸਰਕਾਰੀ ਸੈਂਟਰ ਦੇ ਅੰਦਰ ਜਿੱਥੇ ਇਮਤਿਹਾਨ ਹੋ ਰਹੇ ਨੇ 12ਵੀਂ ਜਮਾਤ ਦੇ ਬੱਚਿਆਂ ਦੇ,
3 ਪੇਪਰ ਆਲਰੇਡੀ ਹੋ ਚੁੱਕੇ ਨੇ। ਹੁਣ ਸਰਕਾਰ ਜਿੰਨਾ ਮਰਜ਼ੀ ਝੂਠ ਬੋਲੀ ਜਾਵੇ, ਅਸਲ ਕਹਾਣੀ ਇਹ ਆ ਕਿ ਪ੍ਰੋਕਸੀ ਪੇਪਰਸ ਹੋ ਰਹੇ ਸੀਗੇ। ਇਹ ਸ਼ਹਿਰੀ ਦੀ ਵਾਈਫ ਅਤੇ ਐਮਐਲਏ ਸ਼ਹਿਰੀ ਨੂੰ 12ਵੀਂ ਜਮਾਤ ਪਾਸ ਕਰਾਉਣ ਵਾਸਤੇ ਇਹ ਸਾਰਾ ਡਰਾਮਾ ਰਚਿਆ ਗਿਆ ਵਾ। ਇਹ ਐਜੂਕੇਸ਼ਨ ਡਿਪਾਰਟਮੈਂਟ ਦੀ ਤੇ ਐਜੂਕੇਸ਼ਨ ਮਿਨਿਸਟਰ ਦੀ ਮਰਜ਼ੀ ਤੋਂ ਬਗੈਰ ਹਰਗਿਜ਼ ਨਹੀਂ ਹੋ ਸਕਦਾ। ਇਹ ਸਰਾਸਰ ਮਿਲੀਭੁਗਤ ਦੇ ਨਾਲ ਆ। ਅਸੀਂ ਆਪਣੇ ਇਲਜ਼ਾਮ ਤੇ ਕਾਇਮ ਆ। ਅਸੀਂ ਆ ਸਾਰਾ ਉਹਨਾਂ ਦਾ ਰੋਲ ਅਖੇ ਜੀ ਕਹਿੰਦੇ ਹੁਣ ਸ਼ਹਿਰੀ ਕਲਸੀ ਅੰਦਰ ਨਹੀਂਗਾ। ਮੈਂ ਪੁੱਛਣਾ ਚਾਹੁੰਦਾ ਜੇ ਸ਼ਹਿਰੀ ਕਲਸੀ ਅੰਦਰ ਨਹੀਂਗਾ ਤਾਂ ਉਹਨੇ ਅਪਲਾਈ ਕਾਹਦੇ ਲਈ ਕੀਤਾ ਇਮਤਿਹਾਨ ਲਈ? ਆ ਉਹਦਾ ਰੋਲ ਨੰਬਰ ਤੇ ਉਹਦਾ ਅਪਲਾਈ, ਉਹਦਾ ਨਾਮ ਕਿਉਂ ਆ ਰਿਹਾ ਇੱਥੇ? 3 ਪੇਪਰ ਕਿਹਨੇ ਦਿੱਤੇ ਨੇ? ਮੈਨੂੰ ਪਤਾ ਨਹੀਂਗਾ ਇਹਨਾਂ ਦੀ ਵਾਈਫ ਦਾ ਕੌਣ ਨੇ, ਉਹ ਕਿੱਥੋਂ ਆਏ ਨੇ। ਔਰ ਪਰਟੀਕੁਲਰਲੀ ਥੋੜਾ ਮੈਂ ਔਰਤਾਂ ਤੋਂ ਲੜਕੀਆਂ ਦੇ ਖਿਲਾਫ ਕਹਿਣ ਤੇ ਗੁਰੇਜ਼ ਵੀ ਕਰ ਰਿਹਾ, ਪਰ ਸ਼ਹਿਰੀ ਕਲਸੀ ਦੱਸੇ ਕਿ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਉਸਨੇ? ਆ ਰੋਲ ਨੰਬਰ ਦਿਖਾ ਦਿਓ ਇਹਨਾਂ ਨੂੰ। ਆ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਇਸਨੇ? ਅਕਸਰ ਕੁਛ ਤਾਂ ਕਾਰਨ ਹੋਊਗਾ। 10ਵੀਂ ਪਾਸ ਆ, 12ਵੀਂ ਕਰਨਾ ਚਾਹੁੰਦਾ ਹੋਣਾ, ਕਹਿੰਦਾ ਹੋਣਾ ਸਾਡੀ ਸਰਕਾਰ ਹੈ ਵਿੱਚੇ BA ਵੀ ਕਰ ਲੂੰਗਾ, ਫਿਰ ਸ਼ਾਇਦ ਮੈਂ PhD ਵੀ ਕਰ ਲੂੰਗਾ। ਤੇ ਆਪਣੀ ਘਰਵਾਲੀ ਨੂੰ 10ਵੀਂ ਪਾਸ ਸੀਗੀ, ਉਹਨੂੰ ਕਹਿੰਦਾ ਹੋਣਾ 12ਵੀਂ ਪੜ੍ਹਾ ਕੇ ਕੋਈ ਸਰਕਾਰੀ ਜੌਬ ਲੈ ਲੂੰਗਾ। ਇਹ ਸਾਰੀ ਕਹਾਣੀ ਇੱਥੇ ਫਰਜ਼ੀਵਾੜਾ ਚੱਲ ਰਿਹਾ। ਇੱਕ ਵਾਰ ਮੈਂ ਫਿਰ ਇੱਥੇ ਕੱਟਣ ਲੱਗਿਆ ਲਾਈਵ, ਪਰ ਅਸੀਂ ਕਹਿਣਾ ਚਾਹੁੰਦੇ ਆ ਕਿ ਸਰਾਸਰ ਇੱਥੇ ਅੰਦਰ ਫਰਜ਼ੀਵਾੜਾ ਚੱਲਿਆ ਵਾ। ਬੇਈਮਾਨੀ ਹੋਈ ਆ, ਠੱਗੀ ਠੋਰੀ ਹੋਈ ਆ, ਨਕਲੋ ਨਕਲੀ ਹੋਈ ਆ। ਜਿਹੜਾ ਕਹਿੰਦਾ ਹਰਜੋਤ ਬੈਂਸ ਕੇ ਦਿੱਲੀ ਮਾਡਲ, ਆ ਤੁਹਾਡਾ ਦਿੱਲੀ ਮਾਡਲ ਅਸੀਂ ਅੱਜ ਨੰਗਾ ਕਰ ਦਿੱਤਾ। ਬਾਬੇ ਬਕਾਲੇ ਦੇ ਮਾਤਾ ਗੰਗਾ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਵਿੱਚੋਂ ਹੁਣ ਭਾਵੇਂ ਤੁਸੀਂ ਸ਼ਹਿਰੀ ਨੂੰ ਲੁਕੋ ਲਓ, ਉਹਦਾ ਪ੍ਰੋਕਸੀ ਨੂੰ, ਉਹਦੇ ਫਰਜ਼ੀ ਬੰਦੇ ਨੂੰ, ਹੁਣ ਭਾਵੇਂ ਉਹਨੂੰ ਭਜਾ ਲਓ, ਭਾਵੇਂ ਉਹਨੂੰ ਬਚਾ ਲਓ। ਜੱਗ ਜ਼ਾਹਰ ਕਰ ਦਿੱਤੀ ਗੱਲ ਤੁਹਾਡੀ ਕਿ ਤੁਸੀਂ ਸਾਰੇ ਨਕਲਚੀ ਬੰਦੇ ਹੋ, ਫਰਾਡ ਬੰਦੇ ਹੋ, ਦੋਗਲੇ ਬੰਦੇ ਹੋ, ਔਰ ਤੁਸੀਂ ਇਦਾਂ ਪੇਪਰ ਦਵਾਉਂਦੇ ਹੋ। ਹੁਣ ਕੀ ਕ੍ਰੈਡੀਬਿਲਿਟੀ ਰਹੇਗੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ? ਦੱਸੋ ਮੈਨੂੰ ਜ਼ਰਾ। ਪ੍ਰੋਕਸੀ ਗੈਪ ਕਰਕੇ ਉਹਨੂੰ ਐਬਸੈਂਟ ਕਰ ਸਕਦੇ ਆ ਇਸ ਪ੍ਰੋਕਸੀ ਨੂੰ ਹੁਣ, ਕਿਉਂਕਿ ਸਰਕਾਰ ਹੁਣ ਜਾਗੀ ਹੋਣੀ ਜਦ ਤੱਕ ਅਸੀਂ ਸਾਰੀਆਂ ਗੱਲਾਂ ਕੀਤੀਆਂ, ਹੁਣ ਇਹ ਪ੍ਰੋਕਸੀ ਨੂੰ ਗੈਪ ਵੀ ਕਰ ਸਕਦੇ ਨੇ। ਅੰਡਰਸਟੂਡ ਆ, ਡਸਨਟ ਮੈਟਰ। ਪਰ ਅਸੀਂ ਇੱਕ ਗੱਲ ਸਾਬਤ ਕਰ ਦਿੱਤੀ ਆ, ਅਗਰ ਉਹ ਪ੍ਰੋਕਸੀ ਨਹੀਂ ਕੋਈ ਹੈ ਅੰਦਰ ਤੇ ਫਿਰ ਸ਼ਹਿਰੀ ਕਲਸੀ ਨੇ ਰੋਲ ਨੰਬਰ ਕਾਹਦੇ ਲਈ ਲਿਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਇਮਤਿਹਾਨ ਦੇਣ ਵਾਸਤੇ? 12ਵੀਂ 2023701797। ਚਲੋ ਉਹਦੀ ਘਰ ਵਾਲੀ ਦਾ ਆਪਾਂ ਗੱਲ ਹੀ ਨਹੀਂ ਕਰਦੇ, ਛੱਡ ਦਿੰਨੇ ਆ। MLA ਕਿੱਥੇ ਆ? ਜੇ ਰੋਲ ਨੰਬਰ ਲਿਆ ਤੇ ਇਮਤਿਹਾਨ ਦੇਣ ਵਾਸਤੇ ਲਿਆ ਨਾ। MLA ਕਿੱਥੇ ਆ? MLA ਬੈਠਾ ਚੰਡੀਗੜ੍ਹ ਸੈਕਟਰ, MLA ਫਲੈਟ ਨੰਬਰ 34 ਸੈਕਟਰ 4 ਦੇ ਵਿੱਚ ਬੈਠਾ ਵਾ। ਆਪ ਦੋਸਤੋ, ਭੈਣੋ ਤੇ ਭਰਾਓ, ਤੁਹਾਡੇ ਬੱਚਿਆਂ ਨੂੰ ਕਿੱਥੋਂ ਜੌਬਸ ਮਿਲ ਜਾਣਗੇ ਦੱਸੋ ਜ਼ਰਾ। ਪਹਿਲਾਂ ਨਾਇਬ ਤਹਿਸੀਲਦਾਰਾਂ ਦੀ ਠੱਗੀ ਤੁਹਾਡੇ ਸਾਹਮਣੇ ਲੈ ਕੇ ਆਏ। ਜਿਹੜੇ ਪਟਵਾਰੀ ਫੇਲ ਹੋਏ ਉਹ ਨਾਇਬ ਤਹਿਸੀਲਦਾਰਾਂ ਵਿੱਚ ਟੌਪਰ, ਸਾਰਾ ਕੁਝ ਜਿਹੜਾ ਸਾਹਮਣੇ ਜੱਗ ਜ਼ਾਹਰ ਕਰ ਦਿੱਤਾ ਅਸੀਂ। ਉਸ ਤੋਂ ਬਾਅਦ ਜਿੰਨੇ ਇਮਤਿਹਾਨ ਹੋਏ ਟੈਟ ਪਾਸ ਟੀਚਰਸ ਦੇ, ਉਹਦੇ ਵਿੱਚ ਠੱਗੀ। ਹੁਣ ਤੁਹਾਨੂੰ ਦਿਖਾਤਾ ਵਾ ਕਿ ਸ਼ਹਿਰੀ ਕਲਸੀ ਰੋਲ ਨੰਬਰ ਲਿਆ ਹੋਇਆ ਵਾ, ਪਰੰਤੂ ਅਗਰ ਪੇਪਰ ਅੰਦਰ ਨਹੀਂ ਦੇ ਰਿਹਾ ਤੇ ਕਿਉਂ ਰੋਲ ਨੰਬਰ ਲਿਆ ਵਾ? ਤੇ ਜੇ ਦੇ ਰਿਹਾ ਵਾ ਤੇ ਪ੍ਰੋਕਸੀ ਭਜਾ ਰਹੇ ਨੇ, ਕਿਉਂਕਿ ਹੁਣ ਅਸੀਂ ਇਹ ਪ੍ਰੋਕਸੀ ਨੂੰ ਪਛਾਣ ਨਹੀਂ ਸਕਦੇ ਕਿ ਪ੍ਰੋਕਸੀ ਕੌਣ ਹੈ। ਬਟ देयर इज डेफिनेटली, ਔਰ 3 ਪੇਪਰ ਪਹਿਲਾਂ ਹੋ ਚੁੱਕੇ ਨੇ। ਹੁਣ ਦੇਖਣਾ ਹੋਊਗਾ ਕਿ ਹਰਜੋਤ ਬੈਂਸ ਦੇ ਵਿੱਚ ਕਿੰਨੀ ਕੁ ਜਾਨ ਆ। ਚੇਅਰਮੈਨ ਸਾਹਿਬ ਜਿਹੜੇ ਐਜੂਕੇਸ਼ਨ ਬੋਰਡ ਦੇ ਕਿੰਨੀ ਪਾਰਦਰਸ਼ਤਾ ਨਾਲ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਨੇ। ਉਹ 3 ਪੇਪਰ ਜੇ ਕਢਾਏ ਜਾਣ, ਉਹਨਾਂ ਦੇ ਸਿਗਨੇਚਰਸ ਕਿਹਦੇ ਨਾਲ ਨੇ? ਕੀ ਸ਼ਹਿਰੀ ਕਲਸੀ ਦੇ ਨਾਲ ਪੇਪਰ ਮਿਲਦੇ, ਸਿਗਨੇਚਰ ਮਿਲਦੇ ਨੇ? ਚੈੱਕ ਕਰਾਓ ਜੀ ਸਾਰਾ। ਉਹਦੀ ਰਾਈਟਿੰਗ ਤੁਸੀਂ ਚੈੱਕ ਕਰਾਓ ਕਿ ਇਹਦਾ ਮਤਲਬ ਤੁਸੀਂ ਪੱਕੇ ਕਰਾਏ ਆ। ਹਲੋ, ਇਹਦਾ ਜਿਹੜਾ ਰਵਈਆ ਆ ਨਾ, ਉਹ ਆਪਣੇ ਆਪ ਦੱਸਦਾ ਵਾ ਕਿ ਸ਼ਹਿਰੀ ਕਲਸੀ ਨੇ ਇੱਥੇ ਮੈਨੂਪੂਲੇਟ ਕੀਤਾ ਸਾਰਾ ਸਿਸਟਮ। ਸਭ ਕੁਝ ਮੈਨੂਪੂਲੇਟ ਹੋ ਸਕਦਾ। ਆਨਸਰ ਸ਼ੀਟਸ ਪਹਿਲਾਂ ਪ੍ਰੋਕਸੀ ਦੇਵੇ, ਬਾਅਦ ਚ ਆਨਸਰ ਸ਼ੀਟ ਦੇ ਉੱਤੇ ਸਿਗਨੇਚਰ ਜਿਹੜੇ ਨੇ ਉਹ ਲੈ ਲਵੇ, ਸ਼ਹਿਰੀ ਕਲਸੀ ਦੇ ਲੈ ਲੈਣ। ਸਭ ਕੁਝ ਠੱਗੀ ਠੋਰੀ ਹੋ ਸਕਦੀ ਆ। ਸੋ ਅਸੀਂ ਸਾਡਾ ਕੰਮ ਸੀਗਾ ਦਿਖਾਉਣਾ, ਉਹਨੂੰ ਬੁਲਾ ਲਓ ਇੱਥੇ। ਲੜ ਰਹੇ ਨੇ ਹੁਣ, ਝੂਠੇ ਬੰਦੇ ਹਮੇਸ਼ਾ ਲੜਦੇ ਨੇ। ਇਹ ਚਾਹਣਗੇ ਲੜੀਏ, ਕੋਈ ਪੁਲਿਸ ਸੱਦੀਏ, ਕੋਈ ਕਾਰਵਾਈ ਕਰਾਈਏ। ਆਹੀ ਇਹਨਾਂ ਦੀ ਕਰਤੂਤ ਆ ਸਾਰਿਆਂ ਦੀ। ਲੇਕਿਨ ਮੇਰਾ ਜੋ ਫਰਜ਼ ਸੀਗਾ ਤੁਹਾਨੂੰ ਦੱਸਣਾ, ਇੱਥੇ ਅਸੀਂ ਲਾਈਵ ਬੰਦ ਕਰਦੇ, ਜੋ ਲੋੜ ਪਈ ਤੁਹਾਨੂੰ ਫਿਰ ਕਰਾਂਗੇ। ਇੱਕ ਵਾਰ ਸਾਡਾ ਫਿਰ ਜੁੜਨਾ। ਫਰਜ਼ੀਵਾੜਾ ਆਮ ਆਦਮੀ ਪਾਰਟੀ ਦਾ ਬੋਗਸ ਦਿੱਲੀ ਮਾਡਲ ਬੇਨਕਾਬ ਜਿਹੜਾ ਸਕੂਲ ਹੈ ਸ਼੍ਰੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਜ਼ ਹਾਈ ਸਕੂਲ, ਜਿੱਥੇ ਸ਼ਹਿਰੀ ਕਲਸੀ ਤੇ ਉਹਦੀ ਘਰਵਾਲੀ ਇੱਥੇ ਪੇਪਰ ਦੇ ਰਹੇ 12ਵੀਂ ਦਾ। 10ਵੀਂ ਪਾਸ ਸੀਗਾ ਸ਼ਹਿਰੀ, 12ਵੀਂ ਬਣ ਜਾਣਾ, ਫਿਰ ਇੱਥੇ ਵਿੱਚੇ ਕੇਜਰੀਵਾਲ ਦੇ ਹੁੰਦਿਆਂ BA ਕਰ ਜਾਣੀ, ਮੁੜ ਕੇ ਵਿੱਚੇ PhD ਕਰ ਜਾਣੀ, ਫਿਰ ਮੁੜ ਕੇ ਕਿਤੇ ਨਾ ਕਿਤੇ ਵੱਡਾ ਜੌਬ ਲੈ ਜਾਣਾ। MLA ਤਾਂ ਇਹਨਾਂ ਨੇ ਬਣਨਾ ਨਹੀਂ ਮੁੜ ਕੇ ਅਗਲੀ ਵਾਰੀ, ਤੇ ਕਿਤੇ ਨਾ ਕਿਤੇ ਲੋਕਾਂ ਔਰ ਆਪਣੀ ਵਾਈਫ ਨੂੰ ਵੀ ਜੌਬ ਦਿਵਾਉਣ ਦੀ ਕਾਰਨ ਉਹਨਾਂ ਨੇ। ਹੁਣ ਹੌਲੀ ਹੌਲੀ ਇਹਨਾਂ ਦੇ ਜਿਹੜੇ ਹੋਣਗੇ ਚੇਲੇ ਬਾਲ ਕੇ, ਉਹ ਇੱਥੇ ਇਕੱਠੇ ਹੋਣਗੇ। ਫਰਾਡ ਮੈਂ ਉਜਾਗਰ ਕਰ ਦਿੱਤਾ। ਐਂਡ ਆਈ ਵਿਲ ਸੀ ਯੂ ਨੈਕਸਟ ਇਨ ਦ ਲਾਈਵ ਇਫ ਨੀਡ ਬੀ। ਬਟ ਅਦਰਵਾਈਜ਼ ਹੁਣ ਜਿੰਨਾ ਮਰਜ਼ੀ ਭੱਜ ਲੈਣ, ਲੁਕ ਜਾਣ, ਭਜਾ ਲੈਣ, ਦੇ ਹੈਵ ਬੀਨ ਕੌਟ ਰੈਡ ਹੈਂਡਡ। ਥੈਂਕ ਯੂ। ਸੋ ਹੁਣ ਅਸੀਂ ਫਾਈਨਲੀ ਤੁਹਾਨੂੰ ਸਾਰੀ ਕਹਾਣੀ ਦੱਸਣਾ ਚਾਹੁੰਦੇ ਹਾਂ ਕਿ ਇਸ ਵਕਤ ਅਸੀਂ ਫਿਰ ਮਾਤਾ ਗੰਗਾ ਗਰਲਜ਼ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਬਾਹਰ ਹਾਂ।
ਆ ਜਿਹੜਾ ਰੋਲ ਨੰਬਰਸ ਦਾ ਚਾਰਟ ਆ, ਇਸ ਵਿੱਚ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜਿਹੜਾ ਐਮਐਲਏ ਆ, ਉਹਨੇ ਆਪਣਾ ਰੋਲ ਨੰਬਰ ਭਰਿਆ 12ਵੀਂ ਦੇ ਓਪਨ ਵਿੱਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਪੇਪਰ ਦੇਣ ਵਾਸਤੇ। ਇੱਥੇ ਆ ਸੈਂਟਰ ਸੀਗਾ, ਚੌਥਾ ਪੇਪਰ ਹੈ ਅੰਗਰੇਜ਼ੀ ਦਾ, ਇੱਕ ਉਹਦੀ ਵਾਈਫ ਤੇ ਨੇ, ਤੇ ਵਾਈਫ ਦੀ ਗੱਲ ਆਪਾਂ ਛੱਡ ਦਿੰਨੇ ਆ। ਆ ਜਿਹੜਾ ਸਰਦਾਰ ਸਾਡੇ ਨਾਲ ਲਾਈਵ ਦੇ ਵਿੱਚ ਪਹਿਲਾਂ ਸਭ ਤੋਂ ਆ ਰਿਹਾ, ਅਗਰ ਤੁਸੀਂ ਦੇਖੋਗੇ, ਇਹਦਾ ਨਾਮ ਹਰਪ੍ਰੀਤ ਸਿੰਘ ਆ। ਇਹ ਪ੍ਰੋਬੇਬਲੀ ਸ਼ਹਿਰੀ ਕਲਸੀ ਦਾ ਹੈ, ਸਰਕਾਰੀ ਟੀਚਰ ਹੈ, ਜੈਤੋ ਸਰਜਾ ਪਿੰਡ ਚ ਪੜਾਉਂਦਾ। ਅੱਜ ਇਹਦੀ ਉੱਥੇ ਹਾਜ਼ਰੀ ਲੱਗੀ ਹੋਵੇਗੀ। ਇਹ ਜਿਹੜਾ ਇਹੀ ਉਲਝ ਰਿਹਾ ਸਾਰਿਆਂ ਦੇ ਨਾਲ। ਇਹ ਜਦੋਂ ਅਸੀਂ ਆਏ ਆ, ਜਦੋਂ ਫਲਾਈਂਗ ਸਕੁਆਡ ਅੰਦਰ ਵਾੜੀ ਆ, ਇਹ ਅੰਦਰੋਂ ਬਾਹਰ ਨਿਕਲਿਆ ਵਾ, ਇਹਦੀ ਗੱਡੀ ਅੰਦਰ ਖੜੀ ਆ। ਇਹਨੂੰ ਜਦੋਂ ਪੁੱਛਦੇ, ਕਦੀ ਕਹਿੰਦਾ ਮੈਂ ਐਮਐਲਏ ਸਾਹਿਬ ਦਾ ਡਰਾਈਵਰ ਆ, ਕਦੀ ਕਹਿੰਦਾ ਮੈਂ ਉਹਨਾਂ ਦੇ ਨਾਲ ਹੈਲਪਰ ਆ ਜੀ, ਕਦੀ ਮੈਂ ਉਹਦੀ ਵਾਈਫ ਦੇ ਨਾਲ ਆ। ਅਸਲ ਵਿੱਚ ਇਹ ਪੀਏ ਕੰਮ ਸਰਕਾਰੀ ਟੀਚਰ ਆ, ਜੈਤੋ ਸਰਜਾ ਪਿੰਡ ਵਿੱਚ, ਇੱਥੇ ਬਟਾਲੇ ਵਿੱਚ ਹੀ ਹੋਣਾ ਹੈ ਸਰਕਾਰੀ ਸਕੂਲ। ਔਰ ਇਹ ਸਾਰੀ ਮਿਲੀ ਭੁਗਤ ਦੇ ਨਾਲ ਪੇਪਰ ਦਵਾਉਣ ਆਏ ਨੇ ਪ੍ਰੋਕਸੀ। ਹੁਣ ਸਾਰਾ ਕੁਝ ਮੈਨੂਪਲੇਟ ਕਰੂਗੀ ਸਰਕਾਰ, ਕਿਉਂਕਿ ਹਰਜੋਤ ਬੈਂਸ ਦਾ ਦਿੱਲੀ ਮਾਡਲ ਅਸੀਂ ਅੱਜ ਉਹਦਾ ਖੁਲਾਸਾ ਕਰ ਦਿੱਤਾ ਵਾ, ਉਹਨੂੰ ਐ ਨੰਗਾ ਕਰ ਦਿੱਤਾ ਰੱਖ ਕੇ ਕਿ ਕਿਹੜਾ ਦਿੱਲੀ ਮਾਡਲ ਆ। ਇਦਾਂ ਇਹ ਪੇਪਰ ਦਵਾਉਂਦੇ ਨੇ ਆਪਣੇ ਚਹੇਤਿਆਂ ਦੇ, ਆਪਣੀ ਘਰ ਵਾਲੀਆਂ ਦੇ, ਆਪਣੇ ਐਮਐਲਏਆਂ ਦੇ, ਤਾਂ ਕਿ ਘਰ ਵਾਲੀ 12ਵੀਂ ਪੜ੍ਹ ਜਾਏ, ਸਰਕਾਰੀ ਨੌਕਰੀ ਮਿਲ ਜਾਵੇ। ਐਮਐਲਏ ਇਸੇ ਕੇਜਰੀਵਾਲ ਦੇ ਸਰਕਾਰ ਵਿੱਚ ਪਹਿਲਾਂ 12ਵੀਂ ਕਰਾ ਦਿਓ, ਮੁੜ ਕੇ ਬੀਏ ਕਰਾ ਦਿੰਦੇ ਆ, ਤੇ ਮੁੜ ਕੇ ਪੀਐਚਡੀ ਕਰਾ ਦਿੰਦੇ, ਤੇ ਮੁੜ ਕੇ ਐਮਐਲਏ ਤਾਂ ਬਣਨਾ ਨਹੀਂ, ਮੁੜ ਕੇ ਪ੍ਰੋਫੈਸਰ ਬਣਾ ਦੇਣਗੇ। ਇਦਾਂ ਦੀ ਕੋਈ ਇਹਨਾਂ ਦੀ ਪਲੈਨਿੰਗ ਹੋਊਗੀ। ਦੋਨਾਂ ਨੇ ਆਪਣੇ ਨੰਬਰ ਭਰੇ ਹੋਏ ਨੇ। ਔਰ ਇਹ ਜਿਹੜਾ ਸਰਦਾਰ ਹੈਗਾ ਵਾ, ਉਹ ਮੈਂ ਤੁਹਾਨੂੰ ਅੱਛੀ ਤਰ੍ਹਾਂ ਦਿਖਾਤਾ। ਸਾਡਾ ਕੰਮ ਵਿਸਲ ਬਲੋਅਰਸ ਦਾ ਇੰਨਾ ਸੀਗਾ ਕਿ ਅਸੀਂ ਇੱਕ ਸਰਕਾਰੀ ਸੈਂਟਰ ਵਿੱਚ ਬਕਾਇਦਾ ਵਿਦ ਪ੍ਰੂਫ ਜਿਹੜਾ ਐਮਐਲਏ ਨੇ ਭਰੇ ਨੇ, ਰੋਲ ਨੰਬਰ ਭਰਿਆ ਵਾ, 12ਵੀਂ ਦੇ ਇਮਤਿਹਾਨ ਦੇਣ ਵਾਸਤੇ ਸੈਂਟਰ ਚੁਣਿਆ ਗਿਆ। ਇੱਕ ਪਹਿਲਾਂ ਇੱਕ ਸਕੂਲ ਮਹਿਤੇ ਦੇ ਲਾਗੇ, ਉੱਥੇ ਐਡਮਿਸ਼ਨ ਕਰਾਈ ਆ। ਇਹ ਪੂਰੀ ਇੱਕ ਕਨਸਪੀਰੇਸੀ, ਪੂਰੇ ਜਾਲ ਦੇ ਤਹਿਤ ਇਹ ਸਾਰਾ ਕੰਮ ਘਟਨਾਕ੍ਰਮ ਵਾਪਰਿਆ ਵਾ। ਔਰ ਹੁਣ ਉਹ ਅੰਦਰ ਫਲਾਈਂਗ ਸਕੁਆਡ, ਸਰਕਾਰੀ ਤੰਤਰ, ਡੀਓ ਵੀ ਇਹਨਾਂ ਦਾ, ਸਰਕਾਰ ਵੀ ਇਹਨਾਂ ਦੀ, ਐਜੂਕੇਸ਼ਨ ਮਿਨਿਸਟਰ ਵੀ ਇਹਨਾਂ ਦਾ, ਐਮਐਲਏ ਵੀ ਇਹਨਾਂ ਦਾ। ਇਹ ਹੁਣ ਜੋ ਮਰਜ਼ੀ ਦਿਖਾਈ ਜਾਣ, ਪਰ ਤੁਹਾਨੂੰ ਮੈਂ ਇੱਕ ਵਾਰੀ ਇਹਨਾਂ ਦਾ ਪਰਦਾਫਾਸ਼ ਕਰਨਾ ਸੀਗਾ, ਇਹਨਾਂ ਦਾ ਚਿਹਰਾ ਬੇਨਕਾਬ ਕਰਨਾ ਸੀਗਾ। ਆਹ ਫਰਜੀ ਜਿਹੜੇ ਰੋਜ਼ ਮਾਰਦੇ ਨੇ ਛਾਲਾਂ ਬੋਕਰ ਵਾਲੇ ਕਿ ਸਾਡਾ ਦਿੱਲੀ ਮਾਡਲ ਹੈ, ਦਿੱਲੀ ਮਾਡਲ, ਬਸ ਉਹਦਾ ਪਰਦਾਫਾਸ਼ ਕਰਨਾ ਸੀਗਾ। ਹੁਣ ਦੇਖਦੇ ਆ ਕਿ ਹਰਜੋਤ ਬੈਂਸ ਜਿਹੜਾ ਨਿੱਕੀ ਨਿੱਕੀ ਗੱਲ ਦੇ ਉੱਤੇ ਟੋਕਦਾ ਦੂਜਿਆਂ ਨੂੰ ਵਿਧਾਨ ਸਭਾ ਦੇ ਵਿੱਚ, ਕਿਆ ਤੁਸੀਂ ਮਾਫੀ ਮੰਗੋ ਜੀ, ਤੁਸੀਂ ਮਾਫੀ ਮੰਗੋ, ਕੀ ਉਹ ਲੋਕਾਂ ਦੇ ਸਾਹਮਣੇ ਆਣ ਕੇ ਤੱਥ ਪੇਸ਼ ਕਰੂਗਾ ਕਿ ਉਹਦੇ ਐਮਐਲਏ ਨੇ ਰੋਲ ਨੰਬਰ ਕਿਉਂ ਲਿਆ, ਉਹਦੀ ਵਾਈਫ ਨੇ ਰੋਲ ਨੰਬਰ ਕਿਉਂ ਲਿਆ, ਕੀ ਉਹ ਪੇਪਰ ਇੱਥੇ ਦਿੱਤੇ ਕਿ ਨਹੀਂ ਦਿੱਤੇ, ਕੀ ਉਹਨਾਂ ਨੇ ਮੈਨੂਪਲੇਟ ਕੀਤਾ ਵਾ, ਕੀ ਉਹਨਾਂ ਨੇ ਫਲਾਈਂਗ ਸਕੁਆਡ, ਉਹਨਾਂ ਨੇ ਸਰਕਾਰੀ ਤੰਤਰ ਨੂੰ ਇਸਤੇਮਾਲ ਕਰਕੇ ਇੱਥੋਂ ਭਜਾਤਾ ਕਿ ਇਹੀ ਜਿਹੜਾ ਹਰਪ੍ਰੀਤ ਸਿੰਘ ਜਿਹਦੀ ਫੋਟੋ ਦਿਖਾ ਰਿਹਾ ਤੁਹਾਨੂੰ ਮੈਂ, ਇਹੀ ਤਾਂ ਨਹੀਂ ਸੀ ਅੰਦਰ ਪ੍ਰੋਕਸੀ, ਇਹੀ ਤਾਂ ਨਹੀਂ ਅੰਦਰ ਪੇਪਰ ਦੇ ਕੇ ਨਿਕਲ ਰਿਹਾ। ਕਿਉਂਕਿ ਜਦੋਂ ਅਸੀਂ ਐਂਟਰ ਕਰ ਰਹੇ ਆ, ਜਦੋਂ ਫਲਾਈਂਗ ਸਕੁਆਡ ਚਲੀ ਗਈ ਆ, ਇਹ ਤੁਰੰਤ ਬਾਹਰ ਆ ਗਿਆ। ਇਹਦਾ ਮਤਲਬ ਦੇयर इज ਸਮਥਿੰਗ ਐਬਸੋਲੂਟਲੀ ਰੋਂਗ ਇਨ ਦਿਸ ਇੰਟਾਇਰ ਐਜੂਕੇਸ਼ਨ ਸਿਸਟਮ ਆਫ ਪੰਜਾਬ। ਇਹੀ ਬਸ ਤੁਹਾਡੇ ਸਾਰਿਆਂ ਦੇ ਲੋਕਾਂ ਦੇ ਅੱਗੇ ਲੈ ਕੇ ਆਉਣਾ ਸੀ। ਅਸੀਂ ਕੋਈ ਲੜਾਈ ਨਹੀਂ ਕਰਨ ਆਏ। ਹੁਣ ਤੈਸ਼ ਚਾਉਂਦੇ ਫਿਰਦੇ ਨੇ, ਕਮਲੇ ਹੋਏ ਫਿਰਦੇ ਨੇ, ਬੁਖਲਾਇਆ ਬੰਦਾ ਲੜਦਾ ਹੁੰਦਾ। ਅਸੀਂ ਨਾਲ ਲੜਨਾ, ਸਿਰਫ ਤੁਹਾਨੂੰ ਦੱਸਣਾ ਸੀਗਾ ਕਿ ਆਹ ਬੋਕਰ ਪਾਰਟੀ ਦਾ ਦਿੱਲੀ ਦਾ ਮਾਡਲ ਤੁਸੀਂ ਦੇਖ ਲਿਆ। ਤੁਹਾਡਾ ਸਾਰਿਆਂ ਦਾ ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੰਦਰ ਨਹੀਂ ਜਾ ਸਕਦੇ। ਡਿਸਕ੍ਰਿਪਸ਼ਨ ਆਈ ਮੁਨੀਸ਼, ਨਾਲ ਦੇ ਐਗਜ਼ਾਮੀਨੇਸ਼ਨ ਮੁਨੀਸ਼ ਡਿਸਕ੍ਰਿਪਸ਼ਨ ਆਈ ਨਹੀਂ, ਔਰ ਕੋਈ ਵੀ ਬੰਦਾ ਅੰਦਰ ਨਹੀਂ ਜਾ ਸਕਦਾ। ਪੇਪਰ ਥੋੜਾ ਦੇ ਰਿਹਾ ਮੈਂ, ਤੁਸੀਂ ਚੈੱਕ ਅੰਦਰ ਕੀ ਕਰ ਰਹੇ ਹੋ ਤੁਸੀਂ? ਚੈੱਕ ਕਰੋ ਸਰ। ਅੰਦਰ ਕਰਨੇ ਨਹੀਂ ਅੰਦਰੋਂ ਆਏ ਤੁਸੀਂ। ਦੋਸਤੋ ਇਸ ਤਰ੍ਹਾਂ ਵਾ, ਇਸ ਵੇਲੇ ਅਸੀਂ ਤੁਹਾਡੀ ਵੀਡੀਓ ਬਣੀ ਹੋਈ। ਕਿਤੇ ਨਹੀਂ ਜਾਣਾ। ਦੋਸਤੋ ਇਸ ਵਕਤ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਬਾਬੇ ਬਕਾਲੇ ਵਿਖੇ ਖੜੇ ਹਾਂ ਜੀ। ਔਰ ਸਾਨੂੰ ਇਹ ਇਨਫੋਰਮੇਸ਼ਨ, ਪੁਖਤਾ ਇਨਫੋਰਮੇਸ਼ਨ, ਉਹ ਚਾਰਟ ਲਿਆਓ ਕਿੱਥੇ ਆ, ਉਹ ਮੇਰਾ ਚਾਰਟ ਲੈ ਕੇ ਆਓ ਕਿੱਥੇ ਆ। ਇਹ ਸੈਂਟਰ ਦੇ ਅੰਦਰ ਜਿਹੜਾ ਸ਼ਹਿਰੀ ਕਲਸੀ ਹੈ ਐਮਐਲਏ ਬਟਾਲੇ ਦਾ, ਉਹ ਇੱਥੇ ਆਪਣੇ ਨਾਮ ਦੇ ਹੇਠ ਇੱਕ ਫਰਜੀ ਬੰਦੇ ਨੂੰ ਅੰਦਰ ਪੇਪਰ ਦਵਾ ਰਿਹਾ ਵਾ। ਅਸੀਂ ਅੰਦਰੋਂ ਫਲਾਈਂਗ ਸਕੁਆਡ ਬੁਲਾ ਲਈ ਆ, ਚੰਡੀਗੜ੍ਹ ਤੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਫਲਾਈਂਗ ਸਕੁਆਡ ਆ ਚੁੱਕੀ ਹੈ। ਔਰ ਸਾਡੇ ਕੋਲ ਪੂਰੀ ਪੁਖਤਾ ਇਨਫੋਰਮੇਸ਼ਨ ਆ। ਤਾਈਓ ਅਸੀਂ ਇਹਨਾਂ ਨੂੰ ਰੋਕਿਆ। ਬਟਾਲੇ ਦੇ ਨਿਕਲੇ ਨੇ, ਅੰਦਰੋਂ ਆਏ ਨੇ। ਇਹ ਕਹਿੰਦੇ ਨੇ ਮੈਂ ਹਰਪ੍ਰੀਤ ਸਿੰਘ ਆ। ਸਾਡੇ ਕੋਲ ਪੂਰੀ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪ੍ਰੋਪਰ ਇਨਫੋਰਮੇਸ਼ਨ ਹੈ, ਜਿਸ ਹਿਸਾਬ ਦੇ ਨਾਲ ਜਿਹੜਾ ਅਮਨ ਸ਼ੇਰ ਸਿੰਘ ਉਰਫ ਸ਼ਹਿਰੀ ਕਲਸੀ, ਐਮਐਲਏ ਬਟਾਲਾ, ਪੁੱਤਰ ਮਨੋਹਰ ਸਿੰਘ, ਮਾਤਾ ਬਲਬੀਰ ਕੌਰ, ਇਹਦਾ ਰੋਲ ਨੰਬਰ ਅੱਜ ਦੇ ਸੈਂਟਰ ਅੰਗਰੇਜ਼ੀ ਦਾ ਟੈਸਟ ਹੈ ਇੱਥੇ 2023 7019 701797। ਮੈਂ ਦੁਬਾਰਾ ਰਿਪੀਟ ਕਰ ਦਿੰਦਾ 2023 701797। ਬਲਕਿ ਐਕਚੁਅਲੀ ਇਹਦੀ ਵਾਈਫ ਵੀ ਪੇਪਰ ਦੇ ਰਹੀ ਅੰਦਰ, ਕਿਉਂਕਿ ਉਹ ਲੇਡੀ ਆ, ਲੜਕੀ ਆ। ਮੈਂ ਉਹਦੇ ਬਾਰੇ ਬਹੁਤ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਪਰ ਫਿਰ ਵੀ ਉਹਦਾ ਰੋਲ ਨੰਬਰ ਹੈਗਾ ਵਾ 2023
701786 ਰਾਜਵੀਰ ਕੌਰ ਡਾਟਰ ਆਫ ਮਨੋਹਰ ਸਿੰਘ, ਮਦਰ ਉਹਦੀ ਦਾ ਨਾਮ ਹੈਗਾ ਮਨਜੀਤ ਕੌਰ। ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਹੈ ਇਨਫੋਰਮੇਸ਼ਨ, ਇਹ ਰੋਲ ਨੰਬਰਸ ਉਹਨਾਂ ਨੂੰ ਇਸ਼ੂ ਹੋਏ ਨੇ, ਪਰੰਤੂ ਪੇਪਰ ਕੋਈ ਹੋਰ ਅੰਦਰ ਦੇ ਰਿਹਾ ਵਾ। ਇਹ ਬਹੁਤ ਵੱਡਾ ਇੱਕ ਡੇਂਜਰਸ ਇਸ਼ੂ ਆ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਜਿਹੜੀ ਆ ਉਹ ਪਹੁੰਚ ਚੁੱਕੀ ਆ। ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਉਹਦੀ ਜਿਹੜਾ ਨੇ ਚੈਕਿੰਗ ਕਰਨੀ ਉਹ ਅੰਦਰ ਜਾ ਚੁੱਕੇ ਆ। ਹੁਣ ਸਿਰਫ ਰੌਲਾ ਇਹ ਆ ਕਿ ਦੇਖਣਾ ਵਾ ਕਿ ਅਗਰ ਸ਼ਹਿਰੀ ਕਲਸੀ ਐਮਐਲਏ ਹੈਗਾ ਪੇਪਰ ਦੇ ਰਿਹਾ ਤੇ ਉਹ ਇੱਥੋਂ ਗੇਟ ਤੋਂ ਨਿਕਲੂਗਾ ਨਾ, ਅਸੀਂ ਰਵਾਂਗੇ ਇੱਥੇ। ਇੱਕ ਮਿੰਟ ਜੀ, ਇਸ ਵੇਲੇ ਸ਼ਹਿਰੀ ਕਲਸੀ ਜਿਹੜਾ ਵਾ ਉਹ ਬਟਾਲੇ ਦੇ ਐਮਐਲਏ ਫਲੈਟ ਨੰਬਰ 34 ਦੇ ਵਿੱਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਣ ਗਿਆ ਸੀਗਾ ਔਰ ਸੈਕਟਰ 4 ਦਾ ਐਮਐਲਏ ਐਮਐਲਏ ਗਿਆ ਹੋਇਆ ਅੰਦਰ ਟੀਮ ਗਈ ਆ, ਅੰਦਰ ਟੀਮ ਗਈ ਹੋਈ ਆ। ਇਹ ਡਿਸਟਰਬ ਕਰ ਰਹੇ ਦੈਟ ਮੀਨਸ ਇਨ ਇੰਟਰਸਟਡ ਪਾਰਟੀ। ਅਸਲ ਵਿੱਚ ਸ਼ਹਿਰੀ ਕਲਸੀ ਚੰਡੀਗੜ੍ਹ ਹੈ ਇਸ ਵੇਲੇ। ਹੁਣ ਦੇਖਣਾ ਹੈ ਕਿ ਸ਼ਹਿਰੀ ਕਲਸੀ ਦੀ ਜਗ੍ਹਾ ਤੇ ਕੌਣ ਪੇਪਰ ਦੇ ਰਿਹਾ, ਇਹਦੀ ਪੂਰੀ ਚੈਕਿੰਗ ਕਰਨ ਲਈ ਪਿਛਲੇ ਤਿੰਨ ਪੇਪਰ ਪਿਛਲੇ ਤਿੰਨ ਪੇਪਰ ਰਿਕਾਰਡ ਚੁੱਕ ਕਰੋ। ਪਿਛਲੇ ਤਿੰਨ ਆ ਮੇਰਾ ਮਾਈਕ ਲੈ ਕੇ ਆਇਓ, ਤੁਸੀਂ ਕਰਦੇ ਚੈੱਕ। ਆ ਇੱਕ ਮੇਰਾ ਮਾਈਕ ਲੈ ਕੇ ਆਓ। ਇਹ ਪਿਛਲੇ ਤਿੰਨ ਪੇਪਰ ਸ਼ਹਿਰੀ ਕਲਸੀ ਐਮਐਲਏ ਜਿਹੜਾ ਉਹ ਆਪਣੇ ਪ੍ਰੋਕਸੀ ਤੋਂ ਦਵਾ ਚੁੱਕਾ ਵਾ। ਤੇ ਚੌਥਾ ਪੇਪਰ ਅੰਗਰੇਜ਼ੀ ਦਾ ਚੱਲ ਰਿਹਾ ਵਾ। ਇਹ ਤੁਹਾਡਾ ਭਲੇਖਾ ਜੀ, ਚੈੱਕ ਕਰੋ। ਤੁਹਾਨੂੰ ਪਤਾ ਨਾ, ਇਹਦਾ ਤੁਹਾਨੂੰ ਪਤਾ ਤੁਸੀਂ ਚੈੱਕ ਕਰੋ। ਨਹੀਂ ਤਾਂ ਤੁਹਾਨੂੰ ਪਤਾ ਵਾ ਨਾ। ਮੇਰੀ ਗੱਲ ਸੁਣੋ, ਤੁਸੀਂ ਸ਼ਹਿਰੀ ਕਲਸੀ ਦੇ ਕੀ ਲੱਗਦੇ ਹੋ ਦੱਸੋ ਮੈਨੂੰ। ਤੁਸੀਂ ਦੋਸਤ ਹੋ ਉਹਦੇ, ਮੈਂ ਸਰ ਦੋਸਤ ਹਾਂ। ਤੁਹਾਨੂੰ ਪਤਾ ਨਾ ਫਿਰ ਤੁਸੀਂ ਨਾ ਕੌਨਫੀਡੈਂਸ ਨਹੀਂ, ਕੌਨਫੀਡੈਂਸ ਨਾਲ ਕਹਿ ਰਹੇ ਹੋ। ਤੁਹਾਨੂੰ ਕਹਿ ਰਹੇ ਹੋ ਪੇਪਰ ਦੇ ਰਹੇ, ਮੈਂ ਆਪਣੀ ਗੱਲ ਕਹਿ ਰਿਹਾ ਸਰ। ਨਹੀਂ ਮੈਂ ਅੰਦਰ ਕਹਿ ਰਿਹਾ, ਅੰਦਰ ਕੌਣ ਬੈਠਾ? ਸਰ ਮੇਰੀ ਗੱਲ ਦੇਖੋ ਮੈਂ ਉਲਝਣਾ ਨਹੀਂ ਚਾਹੁੰਦਾ। ਇਸ਼ੂ ਬਹੁਤ ਵੱਡਾ ਜੀ, ਇਸ਼ੂ ਬਹੁਤ ਵੱਡਾ ਵਾ ਕਿ ਆਹ ਸਕੂਲ ਆ 12ਵੀਂ ਦਾ ਪੇਪਰ ਓਪਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਉੱਥੇ ਸ਼ਹਿਰੀ ਕਲਸੀ ਦਾ ਅੰਦਰ ਪ੍ਰੋਕਸੀ ਫਰਜ਼ੀ ਬੰਦਾ ਬੈਠਾ ਤਾਂ ਉਹਦੀ ਵਾਈਫ ਦਾ ਵੀ ਕੋਈ ਨਾ ਕੋਈ, ਲੇਕਿਨ ਮਾਈਕ ਲਾਓ। ਲੱਗ ਗਿਆ ਇੱਕ ਵਾਰੀ ਮਨੀਸ਼ ਆਪਣਾ ਲੱਗਿਆ ਟਾਈਟਲ, ਹਾਂ ਦੁਬਾਰਾ ਲੈ ਲਾ ਟਾਈਟਲ ਲਾ ਉਹਦੇ ਤੇ ਜਾ ਕੇ, ਜਸਟ ਹੋਲਡ ਔਨ, ਕੋਈ ਗੱਲ ਨਹੀਂ। ਗੋ ਟੂ ਦਾ ਮੈਸੇਜ ਉਹਨੂੰ ਕਰ ਲਾ, ਡਿਸਕ੍ਰਿਪਸ਼ਨ ਐਡ ਕਰ ਸਕਦਾ ਕਿ ਨਹੀਂ ਚਲਦੀ ਤੇ। ਆਲ ਰਾਈਟ ਦੋਸਤੋ, ਇੱਕ ਵਾਰ ਮੈਂ ਫਿਰ ਐਕਸਪਲੇਨ ਕਰਨਾ ਚਾਹੁੰਦਾ ਵਾਂ ਕਿ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈ, ਅਸੀਂ ਖੜੇ ਆ ਬਾਬਾ ਬਕਾਲਾ। ਇਸ ਜਿਹੜਾ ਸੈਂਟਰ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸੈਂਟਰ ਹੈ, ਇੱਥੇ ਇਮਤਿਹਾਨਾਂ ਦਾ 12ਵੀਂ ਦੇ ਇਮਤਿਹਾਨ ਹੋ ਰਹੇ ਨੇ। ਓਪਨ ਜਿਹੜਾ ਇਮਤਿਹਾਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ, ਉਹਦੇ ਵਿੱਚ ਸ਼ਹਿਰੀ ਕਲਸੀ ਜਿਹੜਾ ਐਮਐਲਏ ਬਟਾਲਾ ਵਾ, ਉਹਨੇ ਫਰਜ਼ੀ ਬੰਦਾ ਬਿਠਾਇਆ ਹੋਇਆ। 3 ਪੇਪਰ ਪਹਿਲਾਂ ਉਹ ਦੇ ਚੁੱਕਾ ਇਸੇ ਹੀ ਸੈਂਟਰ ਦੇ ਵਿੱਚ ਅੰਦਰ। ਉਹਦਾ ਰੋਲ ਨੰਬਰ ਅਗਰ ਤੁਸੀਂ ਦੇਖਣਾ ਚਾਹੁੰਦੇ ਫਿਰ ਦੁਬਾਰਾ ਬੜੇ ਬਰੀਕੀ ਦੇ ਨਾਲ ਦੇਖ ਲਓ। ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ, ਰੋਲ ਨੰਬਰ ਉਹਦਾ ਹੈਗਾ ਜੀ 2023701797, ਮਾਤਾ ਦਾ ਨਾਮ ਬਲਬੀਰ ਕੌਰ। ਵੈਸੇ ਉਹਦੀ ਵਾਈਫ ਵੀ ਪੇਪਰ ਅੰਦਰ ਪ੍ਰੋਕਸੀ ਮੇਰੇ ਖਿਆਲ ਦੇ ਰਹੀ ਹੈਗੀ ਆ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਹੋਈ ਹੈ, ਉਹ ਵੀਡੀਓਗ੍ਰਾਫੀ ਕਰ ਰਹੇ ਨੇ। ਹੁਣ ਦੇਖਣਾ ਹੈ ਕਿ ਸਰਕਾਰ ਕਹਿੰਦੀ ਨਾ ਦਿੱਲੀ ਮਾਡਲ ਐਜੂਕੇਸ਼ਨ ਦਾ, ਦਿੱਲੀ ਮਾਡਲ ਅੱਜ ਦਿੱਲੀ ਮਾਡਲ ਹੀ ਦਿਖਾਉਣ ਆਏ ਆ ਤੁਹਾਨੂੰ। ਤੇ ਅਸੀਂ ਇੰਤਜ਼ਾਰ ਕਰਾਂਗੇ ਕਿ ਅਗਰ ਸ਼ਹਿਰੀ ਕਲਸੀ ਇੱਥੇ ਰੋਲ ਨੰਬਰ ਹੈਗਾ ਵਾ, ਅੰਗਰੇਜ਼ੀ ਦਾ ਪੇਪਰ ਆ, ਉਹ ਤੇ ਉਹਦੀ ਵਾਈਫ ਅੰਦਰ ਹੋਣਗੇ ਤੇ ਫਿਰ ਬਾਹਰ ਵੀ ਆਉਣਗੇ। ਪਰੰਤੂ ਸ਼ਹਿਰੀ ਕਲਸੀ ਇਸ ਵਕਤ ਹੈਗਾ ਵਾ ਚੰਡੀਗੜ੍ਹ ਦੇ ਐਮਐਲਏ ਫਲੈਟ ਨੰਬਰ 34 'ਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਿਆ ਉੱਥੇ ਜਾ ਕੇ ਔਰ ਉੱਥੇ ਕੰਮਕਾਰ ਕਰਕੇ ਉਹ ਐਮਐਲਏ ਫਲੈਟ 34 ਸੈਕਟਰ 4 ਚੰਡੀਗੜ੍ਹ ਵਿੱਚ ਇਸ ਵੇਲੇ ਉੱਥੇ ਉਹਦੀ ਜਗ੍ਹਾ ਦੇ ਉੱਤੇ ਕੋਈ ਅੰਦਰ ਪ੍ਰੋਕਸੀ, ਉਹਦੀ ਵਾਈਫ ਦਾ ਨਾਮ ਹੈਗਾ ਰਾਜਵੀਰ ਕੌਰ, ਉਹਦਾ ਰੋਲ ਨੰਬਰ ਹੈਗਾ 2023701786। ਉਹਦਾ ਵੀ ਪਿਤਾ ਦਾ ਨਾਮ ਮਨੋਹਰ ਸਿੰਘ ਆ, ਮਾਤਾ ਦਾ ਨਾਮ ਮਨਜੀਤ ਕੌਰ ਹੈ। ਇਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਨ ਤੋਂ ਬਾਅਦ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਜਿਹੜੇ ਚੇਅਰਪਰਸਨ ਨੇ ਮੈਡਮ ਬੇਦੀ, ਪਹਿਲਾਂ ਉਹਨਾਂ ਨੂੰ ਈਮੇਲ ਕੀਤੀ, ਪਹਿਲਾਂ ਸਾਰੀ ਇਨਫੋਰਮੇਸ਼ਨ ਇਕੱਠੀ ਕੀਤੀ, ਉਹਨਾਂ ਨੂੰ ਈਮੇਲ ਕੀਤੀ। ਉਸ ਤੋਂ ਬਾਅਦ ਉਹਨਾਂ ਨੂੰ ਸ਼ਿਕਾਇਤ ਕਰਕੇ ਇੱਕ ਫਲਾਈਂਗ ਸਕੁਆਡ 3 ਮੈਂਬਰਸ ਦੀ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਆ। ਹੁਣ ਸਿਰਫ ਦੇਖਣਾ ਹੈ ਕਿ ਫਲਾਈਂਗ ਸਕੁਆਡ ਪੰਜਾਬ ਸਰਕਾਰ ਦੀ ਜਿਹੜੇ ਨਕਲ ਮਾਰਦੇ ਨੇ, ਫਰਜ਼ੀਵਾੜਾ ਕਰਦੇ ਨੇ, ਝੂਠੇ ਨੇ, ਅਖੌਤੀ ਦਿੱਲੀ ਮਾਡਲ ਪੇਸ਼ ਕਰਦੇ ਨੇ। ਹੁਣ ਦੇਖਣਾ ਇਹ ਆ ਕਿ ਅੱਜ ਇਹਨਾਂ ਦਾ ਦਿੱਲੀ ਮਾਡਲ ਕਿੱਥੇ ਸਾਬਤ ਹੁੰਦਾ ਵਾ। ਥੋੜਾ ਇੰਤਜ਼ਾਰ ਮੈਂ ਸਭ ਨੂੰ ਕਹੂੰਗਾ, ਵਰਲਡ ਵਾਈਡ ਜਿੰਨੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਫੇਸਬੁੱਕ ਲਾਈਵ ਦੇ ਉੱਤੇ, ਕਿਰਪਾ ਕਰਕੇ ਜੁੜੇ ਰਹਿਣਾ। ਇੰਪੋਰਟੈਂਟ ਮਸਲਾ ਵਾ, 3:30 ਦਾ ਟਾਈਮ ਹੈ, ਬੜਾ ਸੋਚ ਵਿਚਾਰ ਕੇ ਅਸੀਂ ਅੰਦਰ ਸਾਰਾ ਚੈਕਿੰਗ ਕਰਵਾਈ ਆ। ਅੰਦਰ ਫਲਾਈਂਗ ਸਕੁਆਡ ਜਿਹੜੀ ਅੰਦਰ ਗਈ ਹੋਈ ਆ, ਹੁਣ ਪਤਾ ਲੱਗ ਜਾਏਗਾ ਫਲਾਈਂਗ ਸਕੁਆਡ ਜਦੋਂ ਬਾਹਰ ਆਉਂਦੀ ਆ। ਕੁਝ ਬੰਦੇ ਇੱਥੇ ਵਿਘਨ ਪਾਉਣ ਵਾਸਤੇ ਆਏ ਸੀਗੇ,
ਸ਼ਹਿਰੀ ਅੰਦਰੋਂ ਨਿਕਲੇ ਨੇ। ਆ ਜਿਹੜਾ ਬੰਦਾ ਇੱਕ ਸਰਦਾਰ ਜੀ ਮੇਰੇ ਨਾਲ ਤੁਹਾਡੇ ਇਸ ਪਿੱਛੇ ਜਾਊਗਾ ਸਕਰੀਨ ਤੇ ਆ, ਇਹ ਹਰਪ੍ਰੀਤ ਸਿੰਘ ਆ। ਇਹ ਬੜਾ ਤਰਲੋ ਮੱਛੀ ਹੋ ਰਿਹਾ ਵਾ ਕਿ ਚੈਕਿੰਗ ਕਰਾ ਲਓ, ਅੰਦਰ ਕੋਈ ਨਹੀਂਗਾ। ਇਹਦਾ ਮਤਲਬ ਕੁਛ ਨਾ ਕੁਛ ਦਾਲ ਵਿੱਚ ਕਾਲਾ ਵਾ। ਆ ਸਾਰੇ ਅਸੀਂ ਇੱਥੇ ਆ ਇਸ ਵਕਤ ਗੇਟ ਦੇ ਉੱਤੇ ਤਾਇਨਾਤ ਆ ਔਰ ਮੈਂ ਵੀ ਕੈਨ ਡੂ ਲਾਈਵ ਅਗੇਨ ਦੈਨ ਸਡਨਲੀ ਸ਼ੁੱਡ ਵੀ ਡੂ ਦੈਟ। ਉਸੇ ਹੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਜ਼ ਹਾਈ ਸਕੂਲ ਜਿਹੜਾ ਕਿ +2 ਦਾ ਐਗਜ਼ਾਮੀਨੇਸ਼ਨ ਸੈਂਟਰ ਹੈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਆ ਮੇਰੇ ਕੋਲ 2 ਰੋਲ ਨੰਬਰਸ ਨੇ ਔਰ ਇਹਨਾਂ ਦੋਨਾਂ ਰੋਲ ਨੰਬਰਸ ਨੂੰ ਮੈਂ ਪਹਿਲਾਂ ਰਿਪੀਟ ਕਰਤਾ। ਇੱਕ ਸ਼ਹਿਰੀ ਕਲਸੀ ਐਮਐਲਏ ਬਟਾਲੇ ਦਾ ਰੋਲ ਨੰਬਰ ਹੈ ਥੱਲੜੇ ਪਾਸੇ ਇੱਥੇ ਜੀ, ਆ ਦੇਖ ਲਓ ਤੁਸੀਂ। ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ, ਸ਼ਾਇਦ ਮਦਰ ਦਾ ਨਾਮ ਵੀ ਆ, ਤੇ ਇੱਕ ਉਹਦੀ ਵਾਈਫ ਦਾ ਨਾਮ ਹੈਗਾ ਇੱਥੇ ਰਾਜਵੀਰ ਕੌਰ। ਇਹ ਦੋਨੋਂ ਰੋਲ ਨੰਬਰਸ ਦੇ ਅੱਜ ਅੰਗਰੇਜ਼ੀ ਦਾ ਪੇਪਰ ਆ। ਇਹ ਅੰਦਰ ਇੱਥੇ ਇਹ ਸੈਂਟਰ ਵਿੱਚ ਇਮਤਿਹਾਨ ਚੱਲ ਰਿਹਾ। ਇੱਥੇ ਇੱਕ ਅਸੀਂ ਫੜਿਆ ਹੁਣੇ ਸੱਜਣ ਚਲੇ ਗਏ, ਉਹ ਪਰੇ ਖੜੇ ਨੇ ਪਿੱਛੇ। ਇਹਦਾ ਨਾਮ ਹੈਗਾ ਵਾ ਹਰਪ੍ਰੀਤ ਸਿੰਘ। ਇਹ ਜੈਤੋ ਸਰਜਾ ਜਿਹੜਾ ਪਿੰਡ ਹੈ ਉੱਥੋਂ ਦਾ ਸ਼ਾਇਦ ਸਰਕਾਰੀ ਟੀਚਰ ਆ, ਸਰਕਾਰੀ ਟੀਚਰ। ਇਹ ਆਪਣੇ ਮੂੰਹੋਂ ਸਵੀਕਾਰ ਕਰਦਾ ਕਿ ਐਮਐਲਏ ਸਾਹਿਬ ਦੇ ਘਰ ਵਾਲੀ ਅੰਦਰ ਪੇਪਰ ਦੇ ਰਹੀ ਆ ਜੀ। ਅਸੀਂ ਉਹਨਾਂ ਨੂੰ ਪੇਪਰ ਦਿਵਾਉਣਾ ਹੈ। ਸਕੂਲ ਦੇ ਅੰਦਰ ਕੈਂਪਸ ਤੇ ਖੜਿਆ, ਦੇਖੋ ਪਿੱਛੇ ਉਹ ਦੇਖ ਲਓ। ਉਹ ਸਕੂਲ ਦੇ ਅੰਦਰ ਗੱਡੀਆਂ ਇਹਨਾਂ ਦੇ ਅੰਦਰ ਖੜੀਆਂ ਵਾ। ਆ ਵੀ ਸਰਦਾਰ ਸਾਹਿਬ ਨਾਲ ਹੀ ਆ, ਸਰਦਾਰ ਸਾਹਿਬ ਵੀ ਨਾਲ ਹੀ ਆ। ਇਧਰ ਇਹ ਸਾਰੇ ਇਹ ਸਕੂਲ ਦੇ ਅੰਦਰ ਖੜੇ ਨੇ ਔਰ ਆਪਣੇ ਮੂੰਹੋਂ ਮੰਨਿਆ ਇਹਨਾਂ ਨੇ ਕਿ ਅਸੀਂ ਐਮਐਲਏ ਸਾਹਿਬ ਸ਼ਹਿਰੀ ਕਲਸੀ ਦੀ ਘਰ ਵਾਲੀ ਨੂੰ ਪੇਪਰ ਦਿਵਾਉਣਾ। ਸਾਰਾ ਸਟਾਫ ਆਪਣੀ ਮਰਜ਼ੀ ਨਾਲ ਲਵਾਇਆ ਹੋਊਗਾ, ਸਾਰਾ ਐਜੂਕੇਸ਼ਨ ਡਿਪਾਰਟਮੈਂਟ ਮੈਨੂਪਲੇਟ ਹੋਇਆ ਹੋਊਗਾ ਔਰ ਇਹਦੇ ਪਿੱਛੇ, ਇਹ ਸਾਜ਼ਿਸ਼ ਦੇ ਪਿੱਛੇ ਹਰਜੋਤ ਸਿੰਘ ਬੈਂਸ ਦਾ ਹੱਥ ਆ, ਐਜੂਕੇਸ਼ਨ ਮਿਨਿਸਟਰ ਦਾ ਹੱਥ ਆ, ਜਿਹੜਾ ਕਹਿੰਦਾ ਦਿੱਲੀ ਮਾਡਲ। ਆ ਨਕਲ ਦਾ ਤੇ ਫਰਜ਼ੀਵਾੜੇ ਦਾ ਮਾਡਲ ਦਿੱਲੀ ਦਾ ਸਾਡਾ ਇੱਥੇ ਅੰਦਰ ਚੱਲ ਰਿਹਾ। ਔਰ ਇਹਨਾਂ ਨੇ ਹੁਣ ਇਹ ਤੋਂ, ਕਿਉਂਕਿ ਸਰਕਾਰ ਇਹਨਾਂ ਦੀ ਆ, ਸਟਾਫ ਇਹਨਾਂ ਦਾ ਵਾ। ਜਿਹੜੇ ਸਰਕਾਰੀ ਟੀਚਰ ਆ ਉਹ ਕਹਿੰਦਾ, ਇੱਕ ਵਾਰੀ ਫੇਰ ਦਿਖਾਈ ਖੜਾ, ਜਿਹੜਾ ਐਡਾ ਵੱਡਾ ਢੀਠ ਆਦਮੀ ਆ, ਜਿਹੜਾ ਕਹਿੰਦਾ ਮੈਂ ਖੜਾ ਅੰਦਰ ਤੇ ਮੈਂ ਪੇਪਰ ਦਿਵਾਉਣਾ। ਤੁਸੀਂ ਪੇਪਰ ਦਿਵਾਉਣ ਆਏ ਉਹਦੀ ਵਾਈਫ ਨੂੰ? ਨਹੀਂ ਪਹਿਲਾਂ ਤੂੰ ਕਿਹਾ ਪੇਪਰ ਦਿਵਾਉਣ ਆਏ ਆ। ਗੱਡੀ ਦੇ ਨਾਲ ਹੀ ਨਹੀਂ ਨਾਲ ਲੈ ਕੇ ਆਉਣਾ। ਉਹਦੀ ਵਾਈਫ ਦਾ ਤੁਸੀਂ ਕੀ ਲੱਗਦੇ ਹੋ? ਤੁਸੀਂ ਵੀਡੀਓ ਜੋ ਮਰਜ਼ੀ ਬਣਾਏ, ਤੁਸੀਂ ਉਹਦੀ ਵਾਈਫ ਕੀ ਲੱਗਦੇ ਹੋ? ਤੁਸੀਂ ਉਹਦੀ ਵਾਈਫ ਤੇ ਕੀ ਲੱਗਦੇ ਹੋ? ਅਸੀਂ ਮੈਂ ਡਰਾਈਵਰ ਹੈ? ਡਰਾਈਵਰ ਨਹੀਂ ਆ ਕਰੀ ਜਿਹੜਾ ਡਰਾਈਵਰ, ਹੁਣ ਡਰਾਈਵਰ ਨਿਕਾ। ਪਹਿਲਾਂ ਮੈਂ ਕਹਿੰਦਾ ਉਹਨਾਂ ਦੇ ਨਾਲ ਆ, ਫੇਰ ਕਹਿੰਦਾ ਮੈਂ ਡਰਾਈਵਰ ਆ। ਇਹ ਅਸਲ ਸਰਕਾਰੀ ਟੀਚਰ ਆ। ਲੈ ਹਰਜੋਤ ਸਿੰਘ ਬੈਂਸ, ਜੇ ਤੇਰੇ ਚ ਜਾਨ ਹੈ, ਵਾਟ ਇਜ਼ ਦਿਸ ਗਵਰਨਮੈਂਟ ਟੀਚਰ ਡੂਇੰਗ ਵਿਦ ਇਨ ਦ ਸਕੂਲ ਪ੍ਰੈਮਿਸਿਸ? ਗੱਡੀ ਅੰਦਰ ਲੱਗੀ ਹੋਈ ਆ ਐਮਐਲਏ ਦੀ ਵਾਈਫ ਨੂੰ। ਇਹਦਾ ਮਤਲਬ ਹੈ ਕਿ ਐਮਐਲਏ ਦੀ ਵਾਈਫ ਨੂੰ ਪੇਪਰ ਦਿਵਾਉਣ ਲਈ ਪੂਰਾ ਫੈਸਿਲਿਟੀ। ਆ ਵੀ ਇੱਕ ਟੀਚਰ ਆ, ਨਾਲ ਹੀ ਆਏ ਇੱਧਰ। ਤੁਹਾਡਾ ਨਾਂ ਕੀ ਸਰਦਾਰ ਸਾਹਿਬ, ਦੱਸੋ ਜਰਾ, ਬੋਲੋ। ਨਵਦੀਪ ਸਿੰਘ ਆ। ਨਵਦੀਪ ਸਿੰਘ, ਕਿੱਥੇ ਪੜਾਉਣੇ ਤੁਸੀਂ? ਸਰ ਮੈਂ ਪ੍ਰਾਈਵੇਟ ਹੀ ਆ। ਮੈਂ ਉੱਥੇ ਕਿੱਥੇ ਪੜਾਉਣੇ? ਪ੍ਰਾਈਵੇਟ ਬੋਲੋ। ਸਰ ਮੈਂ ਬਟਾਲਾ ਹੀ ਆ ਜੀ। ਬਟਾਲੇ। ਇਹ ਬਟਾਲੇ ਪ੍ਰਾਈਵੇਟ ਸਕੂਲ ਦਾ ਟੀਚਰ ਆ ਔਰ ਅੰਦਰੋਂ ਨਿਕਲਿਆ। ਹੁਣ ਜੇ ਇਹਨਾਂ ਨੇ ਜਿਹੜਾ ਪ੍ਰੋਕਸੀ ਬੰਦਾ ਅਗਰ ਭਜਾਇਆ, ਇਹਦਾ ਮਤਲਬ ਇਹ ਸਾਰੇ ਜ਼ਿੰਮੇਵਾਰ ਨੇ, ਸਰਕਾਰ ਜ਼ਿੰਮੇਵਾਰ ਆ, ਸਰਕਾਰ ਨਾਲ ਆ, ਐਜੂਕੇਸ਼ਨ ਡਿਪਾਰਟਮੈਂਟ ਨਾਲ ਆ, ਫਲਾਈਂਗ ਸਕੁਆਡ ਅੰਦਰ ਭੇਜੀ ਹੋਈ ਆ। ਅਸੀਂ ਆਪਣੇ ਵੱਲੋਂ ਪੂਰਾ ਪ੍ਰੂਫ ਸਾਰੇ ਵੇਰਵਾ ਇਕੱਠਾ ਕਰਨ ਤੋਂ ਬਾਅਦ ਸਕੂਲ ਨੂੰ ਰੇਡ ਕੀਤਾ ਔਰ ਸਕੂਲ ਦੇ ਬਾਹਰ ਖੜੇ ਆ। ਅਸੀਂ ਸਕੂਲ ਦੇ ਪ੍ਰੈਮਿਸਿਸ ਅੰਦਰ ਨਹੀਂ ਗਏ ਬਿਕੋਜ਼ ਆਈ ਡੂ ਨਾਟ ਵਾਂਟ ਟੂ ਬ੍ਰੇਕ ਦ ਲਾਅ। ਆ ਲਾਅ ਬ੍ਰੇਕਰਸ ਖੜੇ ਨੇ। ਸਰਕਾਰੀ ਟੀਚਰ ਹੁੰਦਿਆਂ ਜੈਤੋ ਸਰਜਾ ਪਿੰਡ ਦੇ ਵਿੱਚ ਇੱਕ ਪ੍ਰਾਈਵੇਟ ਟੀਚਰ ਸਕੂਲ ਦਾ, ਇਹਦਾ ਇਹ ਇੱਥੇ ਕੀ ਕਰਦੇ ਨੇ ਪੁੱਛਿਆ ਜਾਵੇ ਇਹਨਾਂ ਨੂੰ। ਇਹ ਸਿਰਫ ਤੇ ਸਿਰਫ ਉਹ ਦੋਨਾਂ ਦੇ, ਸ਼ਹਿਰੀ ਕਲਸੀ 10ਵੀਂ ਪਾਸ ਆ, ਉਹਦਾ ਇਲੈਕਸ਼ਨ ਐਫੀਡੇਵਿਟ ਵੀ ਕੱਢ ਲਿਆ ਹੋਇਆ ਵਾ ਸੀ। ਸ਼ਹਿਰੀ ਕਲਸੀ ਇਸ ਵੇਲੇ ਚੰਡੀਗੜ੍ਹ ਆ। ਇਹਨਾਂ ਨੇ ਜਿਹੜਾ ਅੰਦਰ ਪ੍ਰੋਕਸੀ ਬਿਠਾਇਆ ਹੋਊਗਾ ਉਹਦੇ ਨਕਲ ਮਰਵਾਉਣ ਵਾਸਤੇ, ਉਹਨੂੰ ਇਹਨਾਂ ਨੇ ਜਾਂ ਤਾਂ ਹੁਣ ਮੈਨੂਪਲੇਟ ਕਰਨਗੇ ਜਾਂ ਉਹਨੂੰ ਭਜਾਉਣਗੇ ਜਾਂ ਕੋਈ ਵੱਡੀ ਗੱਲ ਨਹੀਂ। ਆ ਜਿਹੜਾ ਹਰਪ੍ਰੀਤ ਸਿੰਘ ਆ, ਇਹੀ ਅੰਦਰੋਂ ਉੱਠ ਕੇ ਆ ਗਿਆ ਹੋਵੇ ਜਦੋਂ ਗਈ ਫਲਾਈਂਗ ਸਕੁਆਡ ਅੰਦਰ। ਉਹਨਾਂ ਨੇ ਜਦੋਂ ਇਸ਼ਾਰਾ ਕੀਤਾ ਹੋਣਾ, ਇਹ ਭੱਜ ਗਿਆ ਹੋਣਾ ਬਾਹਰ, ਤੇ ਬਾਹਰ ਆਣ ਕੇ ਅਸੀਂ ਇਹਨੂੰ ਘੇਰ ਲਿਆ ਹੋਇਆ ਵਾ। ਹਰਪ੍ਰੀਤ ਸਿੰਘ ਜੈਤੋ ਸਰਜਾ ਦਾ ਜਿਹੜਾ ਸਰਕਾਰੀ ਟੀਚਰ, ਉਹਦਾ ਮਤਲਬ ਕੀ ਆ? ਇੱਕ ਐਜੂਕੇਸ਼ਨ ਡਿਪਾਰਟਮੈਂਟ ਦੇ ਸਰਕਾਰੀ ਸੈਂਟਰ ਦੇ ਅੰਦਰ ਜਿੱਥੇ ਇਮਤਿਹਾਨ ਹੋ ਰਹੇ ਨੇ 12ਵੀਂ ਜਮਾਤ ਦੇ ਬੱਚਿਆਂ ਦੇ, 3 ਪੇਪਰ ਆਲਰੇਡੀ ਹੋ ਚੁੱਕੇ ਨੇ। ਹੁਣ ਸਰਕਾਰ ਜਿੰਨਾ ਮਰਜ਼ੀ ਝੂਠ ਬੋਲੀ ਜਾਵੇ, ਅਸਲ ਕਹਾਣੀ ਇਹ ਆ ਕਿ ਪ੍ਰੋਕਸੀ ਪੇਪਰਸ ਹੋ ਰਹੇ ਸੀਗੇ। ਇਹ ਸ਼ਹਿਰੀ ਦੀ ਵਾਈਫ ਅਤੇ ਐਮਐਲਏ ਸ਼ਹਿਰੀ ਨੂੰ 12ਵੀਂ ਜਮਾਤ ਪਾਸ ਕਰਾਉਣ ਵਾਸਤੇ ਇਹ ਸਾਰਾ ਡਰਾਮਾ ਰਚਿਆ ਗਿਆ ਵਾ। ਇਹ ਐਜੂਕੇਸ਼ਨ ਡਿਪਾਰਟਮੈਂਟ ਦੀ ਤੇ ਐਜੂਕੇਸ਼ਨ ਮਿਨਿਸਟਰ ਦੀ ਮਰਜ਼ੀ ਤੋਂ ਬਗੈਰ ਹਰਗਿਜ਼ ਨਹੀਂ ਹੋ ਸਕਦਾ। ਇਹ ਸਰਾਸਰ ਮਿਲੀਭੁਗਤ ਦੇ ਨਾਲ ਆ। ਅਸੀਂ ਆਪਣੇ ਇਲਜ਼ਾਮ ਤੇ ਕਾਇਮ ਆ। ਅਸੀਂ ਆ ਸਾਰਾ ਉਹਨਾਂ ਦਾ ਰੋਲ। ਅਖੇ ਜੀ ਕਹਿੰਦੇ ਹੁਣ ਸ਼ਹਿਰੀ ਕਲਸੀ ਅੰਦਰ ਨਹੀਂਗਾ। ਮੈਂ ਪੁੱਛਣਾ ਚਾਹੁੰਦਾ, ਜੇ ਸ਼ਹਿਰੀ ਕਲਸੀ ਅੰਦਰ ਨਹੀਂਗਾ ਤਾਂ ਉਹਨੇ ਅਪਲਾਈ ਕਾਹਦੇ ਲਈ ਕੀਤਾ ਇਮਤਿਹਾਨ ਲਈ? ਆ ਉਹਦਾ ਰੋਲ ਨੰਬਰ ਤੇ ਉਹਦਾ ਅਪਲਾਈ, ਉਹਦਾ ਨਾਮ ਕਿਉਂ ਆ ਰਿਹਾ ਇੱਥੇ? 3 ਪੇਪਰ ਕਿਹਨੇ ਦਿੱਤੇ ਨੇ? ਮੈਨੂੰ ਪਤਾ ਨਹੀਂਗਾ। ਇਹਨਾਂ ਦੀ ਵਾਈਫ ਦਾ ਕੌਣ ਨੇ, ਉਹ ਕਿੱਥੋਂ ਆਏ ਨੇ? ਔਰ ਪਰਟੀਕੁਲਰਲੀ ਥੋੜਾ ਮੈਂ ਔਰਤਾਂ ਤੋਂ, ਲੜਕੀਆਂ ਦੇ ਖਿਲਾਫ ਕਹਿਣ ਤੇ ਗੁਰੇਜ਼ ਵੀ ਕਰ ਰਿਹਾ। ਪਰ ਸ਼ਹਿਰੀ ਕਲਸੀ ਦੱਸੇ ਕਿ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਉਸਨੇ? ਆ ਰੋਲ ਨੰਬਰ ਦਿਖਾ ਦਿਓ ਇਹਨਾਂ ਨੂੰ।
ਆ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਇਸਨੇ? ਅਕਸਰ ਕੁਛ ਤਾਂ ਕਾਰਨ ਹੋਊਗਾ। 10ਵੀਂ ਪਾਸ ਆ, 12ਵੀਂ ਕਰਨਾ ਚਾਹੁੰਦਾ ਹੋਣਾ, ਕਹਿੰਦਾ ਹੋਣਾ ਸਾਡੀ ਸਰਕਾਰ ਹੈ ਵਿੱਚੇ BA ਵੀ ਕਰ ਲੂੰਗਾ, ਫਿਰ ਸ਼ਾਇਦ ਮੈਂ PhD ਵੀ ਕਰ ਲੂੰਗਾ। ਤੇ ਆਪਣੀ ਘਰਵਾਲੀ ਨੂੰ 10ਵੀਂ ਪਾਸ ਸੀਗੀ, ਉਹਨੂੰ ਕਹਿੰਦਾ ਹੋਣਾ 12ਵੀਂ ਪੜ੍ਹਾ ਕੇ ਕੋਈ ਸਰਕਾਰੀ ਜੌਬ ਲੈ ਲੂੰਗਾ। ਇਹ ਸਾਰੀ ਕਹਾਣੀ ਇੱਥੇ ਫਰਜ਼ੀਵਾੜਾ ਚੱਲ ਰਿਹਾ। ਇੱਕ ਵਾਰ ਮੈਂ ਫਿਰ ਇੱਥੇ ਕੱਟਣ ਲੱਗਿਆ ਲਾਈਵ, ਪਰ ਅਸੀਂ ਕਹਿਣਾ ਚਾਹੁੰਦੇ ਆ ਕਿ ਸਰਾਸਰ ਇੱਥੇ ਅੰਦਰ ਫਰਜ਼ੀਵਾੜਾ ਚੱਲਿਆ ਵਾ, ਬੇਈਮਾਨੀ ਹੋਈ ਆ, ਠੱਗੀ ਠੋਰੀ ਹੋਈ ਆ, ਨਕਲੋ ਨਕਲੀ ਹੋਈ ਆ। ਜਿਹੜਾ ਕਹਿੰਦਾ ਹਰਜੋਤ ਬੈਂਸ ਕੇ ਦਿੱਲੀ ਮਾਡਲ, ਆ ਤੁਹਾਡਾ ਦਿੱਲੀ ਮਾਡਲ ਅਸੀਂ ਅੱਜ ਨੰਗਾ ਕਰ ਦਿੱਤਾ। ਬਾਬੇ ਬਕਾਲੇ ਦੇ ਮਾਤਾ ਗੰਗਾ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਵਿੱਚੋਂ ਹੁਣ ਭਾਵੇਂ ਤੁਸੀਂ ਸ਼ਹਿਰੀ ਨੂੰ ਲੁਕੋ ਲਓ, ਉਹਦਾ ਪ੍ਰੋਕਸੀ ਨੂੰ, ਉਹਦੇ ਫਰਜ਼ੀ ਬੰਦੇ ਨੂੰ, ਹੁਣ ਭਾਵੇਂ ਉਹਨੂੰ ਭਜਾ ਲਓ, ਭਾਵੇਂ ਉਹਨੂੰ ਬਚਾ ਲਓ। ਜੱਗ ਜ਼ਾਹਰ ਕਰ ਦਿੱਤੀ ਗੱਲ ਤੁਹਾਡੀ ਕਿ ਤੁਸੀਂ ਸਾਰੇ ਨਕਲਚੀ ਬੰਦੇ ਹੋ, ਫਰਾਡ ਬੰਦੇ ਹੋ, ਦੋਗਲੇ ਬੰਦੇ ਹੋ, ਔਰ ਤੁਸੀਂ ਐਡਾ ਪੇਪਰ ਦਵਾਉਂਦੇ ਹੋ। ਹੁਣ ਕੀ ਕ੍ਰੈਡੀਬਿਲਿਟੀ ਰਹੇਗੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ? ਦੱਸੋ ਮੈਨੂੰ ਜ਼ਰਾ। ਪ੍ਰੋਕਸੀ ਗੈਪ ਕਰਕੇ ਉਹਨੂੰ ਐਬਸੈਂਟ ਕਰ ਸਕਦੇ ਆ ਇਸ ਪ੍ਰੋਕਸੀ ਨੂੰ ਹੁਣ, ਕਿਉਂਕਿ ਸਰਕਾਰ ਹੁਣ ਜਾਗੀ ਹੋਣੀ ਜਦ ਤੱਕ ਅਸੀਂ ਸਾਰੀਆਂ ਗੱਲਾਂ ਕੀਤੀਆਂ, ਹੁਣ ਇਹ ਪ੍ਰੋਕਸੀ ਨੂੰ ਗੈਪ ਵੀ ਕਰ ਸਕਦੇ ਨੇ। ਅੰਡਰਸਟੂਡ ਆ, ਡਸਨਟ ਮੈਟਰ। ਪਰ ਅਸੀਂ ਇੱਕ ਗੱਲ ਸਾਬਤ ਕਰ ਦਿੱਤੀ ਆ, ਅਗਰ ਉਹ ਪ੍ਰੋਕਸੀ ਨਹੀਂ ਕੋਈ ਹੈ ਅੰਦਰ, ਤੇ ਫਿਰ ਸ਼ਹਿਰੀ ਕਲਸੀ ਨੇ ਰੋਲ ਨੰਬਰ ਕਾਦੇ ਲਈ ਲਿਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਇਮਤਿਹਾਨ ਦੇਣ ਵਾਸਤੇ? 12ਵੀਂ 2023701797। ਚਲੋ ਉਹਦੀ ਘਰ ਵਾਲੀ ਦਾ ਆਪਾਂ ਗੱਲ ਹੀ ਨਹੀਂ ਕਰਦੇ, ਛੱਡ ਦਿੰਨੇ ਆ। MLA ਕਿੱਥੇ ਆ? ਜੇ ਰੋਲ ਨੰਬਰ ਲਿਆ ਤੇ ਇਮਤਿਹਾਨ ਦੇਣ ਵਾਸਤੇ ਲਿਆ ਨਾ, MLA ਕਿੱਥੇ ਆ? MLA ਬੈਠਾ ਚੰਡੀਗੜ੍ਹ ਸੈਕਟਰ, MLA ਫਲੈਟ ਨੰਬਰ 34 ਸੈਕਟਰ 4 ਦੇ ਵਿੱਚ ਬੈਠਾ ਵਾ। ਆਪ ਦੋਸਤੋ, ਭੈਣੋ ਤੇ ਭਰਾਓ, ਤੁਹਾਡੇ ਬੱਚਿਆਂ ਨੂੰ ਕਿੱਥੋਂ ਜੌਬਸ ਮਿਲ ਜਾਣਗੇ? ਦੱਸੋ ਜ਼ਰਾ। ਪਹਿਲਾਂ ਨਾਇਬ ਤਹਿਸੀਲਦਾਰਾਂ ਦੀ ਠੱਗੀ ਤੁਹਾਡੇ ਸਾਹਮਣੇ ਲੈ ਕੇ ਆਏ। ਜਿਹੜੇ ਪਟਵਾਰੀ ਫੇਲ ਹੋਏ ਉਹ ਨਾਇਬ ਤਹਿਸੀਲਦਾਰਾਂ ਵਿੱਚ ਟੌਪਰ, ਸਾਰਾ ਕੁਝ ਜਿਹੜਾ ਸਾਹਮਣੇ ਜੱਗ ਜ਼ਾਹਰ ਕਰ ਦਿੱਤਾ ਅਸੀਂ। ਉਸ ਤੋਂ ਬਾਅਦ ਜਿੰਨੇ ਇਮਤਿਹਾਨ ਹੋਏ ਟੈਟ ਪਾਸ ਟੀਚਰਸ ਦੇ, ਉਹਦੇ ਵਿੱਚ ਠੱਗੀ। ਹੁਣ ਤੁਹਾਨੂੰ ਦਿਖਾਤਾ ਵਾ ਕਿ ਸ਼ਹਿਰੀ ਕਲਸੀ ਰੋਲ ਨੰਬਰ ਲਿਆ ਹੋਇਆ ਵਾ, ਪਰੰਤੂ ਅਗਰ ਪੇਪਰ ਅੰਦਰ ਨਹੀਂ ਦੇ ਰਿਹਾ ਤੇ ਕਿਉਂ ਰੋਲ ਨੰਬਰ ਲਿਆ ਵਾ? ਤੇ ਜੇ ਦੇ ਰਿਹਾ ਵਾ ਤੇ ਪ੍ਰੋਕਸੀ ਭਜਾ ਰਹੇ ਨੇ, ਕਿਉਂਕਿ ਹੁਣ ਅਸੀਂ ਇਹ ਪ੍ਰੋਕਸੀ ਨੂੰ ਪਛਾਣ ਨਹੀਂ ਸਕਦੇ ਕਿ ਪ੍ਰੋਕਸੀ ਕੌਣ ਹੈ। ਬਟ देयर इज डेफिनेटली, ਔਰ 3 ਪੇਪਰ ਪਹਿਲਾਂ ਹੋ ਚੁੱਕੇ ਨੇ। ਹੁਣ ਦੇਖਣਾ ਹੋਊਗਾ ਕਿ ਹਰਜੋਤ ਬੈਂਸ ਦੇ ਵਿੱਚ ਕਿੰਨੀ ਕੁ ਜਾਨ ਆ। ਚੇਅਰਮੈਨ ਸਾਹਿਬ ਜਿਹੜੇ ਐਜੂਕੇਸ਼ਨ ਬੋਰਡ ਦੇ ਕਿੰਨੀ ਪਾਰਦਰਸ਼ਤਾ ਨਾਲ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਨੇ। ਉਹ 3 ਪੇਪਰ ਜੇ ਕਢਾਏ ਜਾਣ, ਉਹਨਾਂ ਦੇ ਸਿਗਨੇਚਰਸ ਕਿਹਦੇ ਨਾਲ ਨੇ? ਕੀ ਸ਼ਹਿਰੀ ਕਲਸੀ ਦੇ ਨਾਲ ਪੇਪਰ ਮਿਲਦੇ, ਸਿਗਨੇਚਰ ਮਿਲਦੇ ਨੇ? ਚੈੱਕ ਕਰਾਓ ਜੀ ਸਾਰਾ। ਉਹਦੀ ਰਾਈਟਿੰਗ ਤੁਸੀਂ ਚੈੱਕ ਕਰਾਓ ਕਿ ਇਹਦਾ ਮਤਲਬ ਤੁਸੀਂ ਪੱਕੇ ਕਰਾਏ ਆ। ਹਲੋ, ਇਹਦਾ ਜਿਹੜਾ ਰਵਈਆ ਆ ਨਾ, ਉਹ ਆਪਣੇ ਆਪ ਦੱਸਦਾ ਵਾ ਕਿ ਸ਼ਹਿਰੀ ਕਲਸੀ ਨੇ ਇੱਥੇ ਮੈਨੂਪੂਲੇਟ ਕੀਤਾ ਹੋਇਆ ਸਾਰਾ ਸਿਸਟਮ। ਸਭ ਕੁਝ ਮੈਨੂਪੂਲੇਟ ਹੋ ਸਕਦਾ। ਆਨਸਰ ਸ਼ੀਟਸ ਪਹਿਲਾਂ ਪ੍ਰੋਕਸੀ ਦੇਵੇ, ਬਾਅਦ ਚ ਆਨਸਰ ਸ਼ੀਟ ਦੇ ਉੱਤੇ ਸਿਗਨੇਚਰ ਜਿਹੜੇ ਨੇ ਉਹ ਲੈ ਲਵੇ, ਸ਼ਹਿਰੀ ਕਲਸੀ ਦੇ ਲੈ ਲੈਣ। ਸਭ ਕੁਝ ਠੱਗੀ ਠੋਰੀ ਹੋ ਸਕਦੀ ਆ। ਸੋ ਅਸੀਂ, ਸਾਡਾ ਕੰਮ ਸੀਗਾ ਦਿਖਾਉਣਾ, ਉਹਨੂੰ ਬੁਲਾ ਲਓ ਇੱਥੇ। ਲੜ ਰਹੇ ਨੇ ਹੁਣ, ਝੂਠੇ ਬੰਦੇ ਹਮੇਸ਼ਾ ਲੜਦੇ ਨੇ। ਇਹ ਚਾਹਣਗੇ ਲੜੀਏ, ਕੋਈ ਪੁਲਿਸ ਸੱਦੀਏ, ਕੋਈ ਕਾਰਵਾਈ ਕਰਾਈਏ, ਆਹੀ ਇਹਨਾਂ ਦੀ ਕਰਤੂਤ ਆ ਸਾਰਿਆਂ ਦੀ। ਲੇਕਿਨ ਮੇਰਾ ਜੋ ਫਰਜ਼ ਸੀਗਾ ਤੁਹਾਨੂੰ ਦੱਸਣਾ, ਇੱਥੇ ਅਸੀਂ ਲਾਈਵ ਬੰਦ ਕਰਦੇ, ਜੋ ਲੋੜ ਪਈ ਤੁਹਾਨੂੰ ਫਿਰ ਕਰਾਂਗੇ। ਇੱਕ ਵਾਰ ਸਾਡਾ ਫਿਰ ਜੁੜਨਾ। ਫਰਜ਼ੀਵਾੜਾ ਆਮ ਆਦਮੀ ਪਾਰਟੀ ਦਾ ਬੋਗਸ ਦਿੱਲੀ ਮਾਡਲ ਬੇਨਕਾਬ ਜਿਹੜਾ ਸਕੂਲ ਹੈ ਸ਼੍ਰੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਸ ਹਾਈ ਸਕੂਲ, ਜਿੱਥੇ ਸ਼ਹਿਰੀ ਕਲਸੀ ਤੇ ਉਹਦੀ ਘਰਵਾਲੀ ਇੱਥੇ ਪੇਪਰ ਦੇ ਰਹੇ 12ਵੀਂ ਦਾ। 10ਵੀਂ ਪਾਸ ਸੀਗਾ ਸ਼ਹਿਰੀ, 12ਵੀਂ ਬਣ ਜਾਣਾ, ਫਿਰ ਇੱਥੇ ਵਿੱਚੇ ਕੇਜਰੀਵਾਲ ਦੇ ਹੁੰਦਿਆਂ BA ਕਰ ਜਾਣੀ, ਮੁੜ ਕੇ ਵਿੱਚੇ PhD ਕਰ ਜਾਣੀ, ਫਿਰ ਮੁੜ ਕੇ ਕਿਤੇ ਨਾ ਕਿਤੇ ਵੱਡਾ ਜੌਬ ਲੈ ਜਾਣਾ। MLA ਤਾਂ ਇਹਨਾਂ ਨੇ ਬਣਨਾ ਨਹੀਂ ਮੁੜ ਕੇ ਅਗਲੀ ਵਾਰੀ, ਤੇ ਕਿਤੇ ਨਾ ਕਿਤੇ ਲੋਕਾਂ ਔਰ ਆਪਣੀ ਵਾਈਫ ਨੂੰ ਵੀ ਜੌਬ ਦਿਵਾਉਣ ਦੀ ਕਾਰਨ ਉਹਨਾਂ ਨੇ। ਹੁਣ ਹੌਲੀ ਹੌਲੀ ਇਹਨਾਂ ਦੇ ਜਿਹੜੇ ਹੋਣਗੇ ਚੇਲੇ ਬਾਲ ਕੇ, ਉਹ ਇੱਥੇ ਇਕੱਠੇ ਹੋਣਗੇ। ਫਰਾਡ ਮੈਂ ਉਜਾਗਰ ਕਰ ਦਿੱਤਾ। ਐਂਡ ਆਈ ਵਿਲ ਸੀ ਯੂ ਨੈਕਸਟ ਇਨ ਦ ਲਾਈਫ ਇਫ ਨੀਡ ਬੀ। ਬਟ ਅਦਰਵਾਈਜ਼ ਹੁਣ ਜਿੰਨਾ ਮਰਜ਼ੀ ਭੱਜ ਲੈਣ, ਲੁਕ ਜਾਣ, ਭਜਾ ਲੈਣ, ਦੇ ਹੈਵ ਬੀਨ ਕੌਟ ਰੈਡ ਹੈਂਡਡ। ਥੈਂਕ ਯੂ। ਸੋ ਹੁਣ ਅਸੀਂ ਫਾਈਨਲੀ ਤੁਹਾਨੂੰ ਸਾਰੀ ਕਹਾਣੀ ਦੱਸਣਾ ਚਾਹੁੰਦੇ ਹਾਂ ਕਿ ਇਸ ਵਕਤ ਅਸੀਂ ਫਿਰ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਬਾਹਰ ਆ। ਜਿਹੜਾ ਰੋਲ ਨੰਬਰਸ ਦਾ ਚਾਰਟ ਆ, ਇਸ ਵਿੱਚ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜਿਹੜਾ MLA ਆ, ਉਹਨੇ ਆਪਣਾ ਰੋਲ ਨੰਬਰ ਭਰਿਆ 12ਵੀਂ ਦੇ ਓਪਨ ਵਿੱਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਪੇਪਰ ਦੇਣ ਵਾਸਤੇ। ਇੱਥੇ ਸੈਂਟਰ ਸੀਗਾ, ਚੌਥਾ ਪੇਪਰ ਹੈ ਅੰਗਰੇਜ਼ੀ ਦਾ। ਇੱਕ ਉਹਦੀ ਵਾਈਫ ਤੇ ਨੇ, ਵਾਈਫ ਦੀ ਗੱਲ ਆਪਾਂ ਛੱਡ ਦਿੰਨੇ ਆ। ਜਿਹੜਾ ਸਰਦਾਰ ਸਾਡੇ ਨਾਲ ਲਾਈਵ ਦੇ ਵਿੱਚ ਪਹਿਲਾਂ ਸਭ ਤੋਂ ਆ ਰਿਹਾ, ਅਗਰ ਤੁਸੀਂ ਦੇਖੋਗੇ, ਇਹਦਾ ਨਾਮ ਹਰਪ੍ਰੀਤ ਸਿੰਘ ਆ। ਇਹ ਪ੍ਰੋਬੇਬਲੀ ਸ਼ਹਿਰੀ ਕਲਸੀ ਦਾ ਹੈ, ਸਰਕਾਰੀ ਟੀਚਰ ਹੈ, ਜੈਤੋ ਸਰਜਾ ਪਿੰਡ 'ਚ ਪੜਾਉਂਦਾ। ਅੱਜ ਇਹਦੀ ਉੱਥੇ ਹਾਜ਼ਰੀ ਲੱਗੀ ਹੋਵੇਗੀ। ਇਹ ਜਿਹੜਾ ਇਹੀ ਉਲਝ ਰਿਹਾ ਸਾਰਿਆਂ ਦੇ ਨਾਲ। ਇਹ ਜਦੋਂ ਅਸੀਂ ਆਏ ਆ, ਜਦੋਂ ਫਲਾਈਂਗ ਸਕੁਆਡ ਅੰਦਰ ਵਾੜੀ ਆ, ਇਹ ਅੰਦਰੋਂ ਬਾਹਰ ਨਿਕਲਿਆ ਵਾ, ਇਹਦੀ ਗੱਡੀ ਅੰਦਰ ਖੜੀ ਆ। ਇਹਨੂੰ ਜਦੋਂ ਪੁੱਛਦੇ, ਕਦੀ ਕਹਿੰਦਾ ਮੈਂ MLA ਸਾਹਿਬ ਦਾ ਡਰਾਈਵਰ ਆ, ਕਦੀ ਕਹਿੰਦਾ ਮੈਂ ਉਹਨਾਂ ਦੇ ਨਾਲ ਹੈਲਪਰ ਆ ਜੀ, ਕਦੀ ਮੈਂ ਉਹਦੀ ਵਾਈਫ ਦੇ ਨਾਲ ਆ। ਅਸਲ ਵਿੱਚ ਇਹ PA ਕੰਮ
ਸਰਕਾਰੀ ਟੀਚਰ ਆ ਜੈਤੋ ਸਰਜਾ ਪਿੰਡ ਵਿੱਚ, ਇੱਥੇ ਬਟਾਲੇ ਵਿੱਚ ਹੀ ਹੋਣਾ ਹੈ ਸਰਕਾਰੀ ਸਕੂਲ। ਔਰ ਇਹ ਸਾਰੀ ਮਿਲੀ ਭੁਗਤ ਦੇ ਨਾਲ ਪੇਪਰ ਦਵਾਉਣ ਆਏ ਨੇ ਪ੍ਰੋਕਸੀ। ਹੁਣ ਸਾਰਾ ਕੁਝ ਮੈਨੂਪਲੇਟ ਕਰੂਗੀ ਸਰਕਾਰ, ਕਿਉਂਕਿ ਹਰਜੋਤ ਬੈਂਸ ਦਾ ਦਿੱਲੀ ਮਾਡਲ ਅਸੀਂ ਅੱਜ ਉਹਦਾ ਖੁਲਾਸਾ ਕਰ ਦਿੱਤਾ ਵਾ, ਉਹਨੂੰ ਐ ਨੰਗਾ ਕਰ ਦਿੱਤਾ ਰੱਖ ਕੇ ਕਿ ਕਿਹੜਾ ਦਿੱਲੀ ਮਾਡਲ ਆ। ਇਦਾਂ ਇਹ ਪੇਪਰ ਦਵਾਉਂਦੇ ਨੇ ਆਪਣੇ ਚਹੇਤਿਆਂ ਦੇ, ਆਪਣੀ ਘਰ ਵਾਲੀਆਂ ਦੇ, ਆਪਣੇ ਐਮਐਲਏਆਂ ਦੇ, ਤਾਂ ਕਿ ਘਰ ਵਾਲੀ 12ਵੀਂ ਪੜ੍ਹ ਜਾਏ, ਸਰਕਾਰੀ ਨੌਕਰੀ ਮਿਲ ਜਾਵੇ। ਐਮਐਲਏ ਇਸੇ ਹੀ ਕੇਜਰੀਵਾਲ ਦੇ ਸਰਕਾਰ ਵਿੱਚ ਪਹਿਲਾਂ 12ਵੀਂ ਕਰਾ ਦਿਓ, ਮੁੜ ਕੇ ਬੀਏ ਕਰਾ ਦਿੰਦੇ ਆ, ਤੇ ਮੁੜ ਕੇ ਪੀਐਚਡੀ ਕਰਾ ਦਿੰਦੇ, ਤੇ ਮੁੜ ਕੇ ਐਮਐਲਏ ਤਾਂ ਬਣਨਾ ਨਹੀਂ, ਮੁੜ ਕੇ ਪ੍ਰੋਫੈਸਰ ਬਣਾ ਦੇਣਗੇ। ਇਦਾਂ ਦੀ ਕੋਈ ਇਹਨਾਂ ਦੀ ਪਲੈਨਿੰਗ ਹੋਊਗੀ। ਦੋਨਾਂ ਨੇ ਆਪਣੇ ਨੰਬਰ ਭਰੇ ਹੋਏ ਨੇ। ਔਰ ਇਹ ਜਿਹੜਾ ਸਰਦਾਰ ਹੈਗਾ ਵਾ, ਉਹ ਮੈਂ ਤੁਹਾਨੂੰ ਅੱਛੀ ਤਰ੍ਹਾਂ ਦਿਖਾਤਾ। ਸਾਡਾ ਕੰਮ ਵਿਸਲ ਬਲੋਅਰਸ ਦਾ ਇੰਨਾ ਸੀਗਾ ਕਿ ਅਸੀਂ ਇੱਕ ਸਰਕਾਰੀ ਸੈਂਟਰ ਵਿੱਚ ਬਕਾਇਦਾ ਵਿਦ ਪ੍ਰੂਫ ਜਿਹੜਾ ਐਮਐਲਏ ਨੇ ਭਰੇ ਨੇ, ਰੋਲ ਨੰਬਰ ਭਰਿਆ ਵਾ, 12ਵੀਂ ਦੇ ਇਮਤਿਹਾਨ ਦੇਣ ਵਾਸਤੇ ਸੈਂਟਰ ਚੁਣਿਆ ਗਿਆ। ਇੱਕ ਪਹਿਲਾਂ ਇੱਕ ਸਕੂਲ ਮਹਿਤੇ ਦੇ ਲਾਗੇ ਉੱਥੇ ਐਡਮਿਸ਼ਨ ਕਰਾਈ ਆ। ਇਹ ਪੂਰੀ ਇੱਕ ਕਨਸਪੀਰੇਸੀ, ਪੂਰੇ ਜਾਲ ਦੇ ਤਹਿਤ ਇਹ ਸਾਰਾ ਕੰਮ ਘਟਨਾਕ੍ਰਮ ਵਾਪਰਿਆ ਵਾ। ਔਰ ਹੁਣ ਉਹ ਅੰਦਰ ਫਲਾਈਂਗ ਸਕੁਆਡ, ਸਰਕਾਰੀ ਤੰਤਰ, ਡੀਓ ਵੀ ਇਹਨਾਂ ਦਾ, ਸਰਕਾਰ ਵੀ ਇਹਨਾਂ ਦੀ, ਐਜੂਕੇਸ਼ਨ ਮਿਨਿਸਟਰ ਵੀ ਇਹਨਾਂ ਦਾ, ਐਮਐਲਏ ਵੀ ਇਹਨਾਂ ਦਾ। ਇਹ ਹੁਣ ਜੋ ਮਰਜ਼ੀ ਦਿਖਾਈ ਜਾਣ, ਪਰ ਤੁਹਾਨੂੰ ਮੈਂ ਇੱਕ ਵਾਰੀ ਇਹਨਾਂ ਦਾ ਪਰਦਾਫਾਸ਼ ਕਰਨਾ ਸੀਗਾ, ਇਹਨਾਂ ਦਾ ਚਿਹਰਾ ਬੇਨਕਾਬ ਕਰਨਾ ਸੀਗਾ। ਆਹ ਫਰਜੀ ਜਿਹੜੇ ਰੋਜ਼ ਮਾਰਦੇ ਨੇ ਛਾਲਾਂ ਬੋਕਰ ਵਾਲੇ ਕਿ ਸਾਡਾ ਦਿੱਲੀ ਮਾਡਲ ਹੈ, ਦਿੱਲੀ ਮਾਡਲ, ਬਸ ਉਹਦਾ ਪਰਦਾਫਾਸ਼ ਕਰਨਾ ਸੀਗਾ। ਹੁਣ ਦੇਖਦੇ ਆ ਕਿ ਹਰਜੋਤ ਬੈਂਸ ਜਿਹੜਾ ਨਿੱਕੀ ਨਿੱਕੀ ਗੱਲ ਦੇ ਉੱਤੇ ਟੋਕਦਾ ਦੂਜਿਆਂ ਨੂੰ ਵਿਧਾਨ ਸਭਾ ਦੇ ਵਿੱਚ, ਕਿਆ ਤੁਸੀਂ ਮਾਫੀ ਮੰਗੋ ਜੀ, ਤੁਸੀਂ ਮਾਫੀ ਮੰਗੋ, ਕੀ ਉਹ ਲੋਕਾਂ ਦੇ ਸਾਹਮਣੇ ਆਣ ਕੇ ਤੱਥ ਪੇਸ਼ ਕਰੂਗਾ ਕਿ ਉਹਦੇ ਐਮਐਲਏ ਨੇ ਰੋਲ ਨੰਬਰ ਕਿਉਂ ਲਿਆ, ਉਹਦੀ ਵਾਈਫ ਨੇ ਰੋਲ ਨੰਬਰ ਕਿਉਂ ਲਿਆ, ਕੀ ਉਹ ਪੇਪਰ ਇੱਥੇ ਦਿੱਤੇ ਕਿ ਨਹੀਂ ਦਿੱਤੇ, ਕੀ ਉਹਨਾਂ ਨੇ ਮੈਨੂਪਲੇਟ ਕੀਤਾ ਵਾ, ਕੀ ਉਹਨਾਂ ਨੇ ਫਲਾਈਂਗ ਸਕੁਆਡ, ਉਹਨਾਂ ਨੇ ਸਰਕਾਰੀ ਤੰਤਰ ਨੂੰ ਇਸਤੇਮਾਲ ਕਰਕੇ ਇੱਥੋਂ ਭਜਾਤਾ। ਕਿ ਇਹੀ ਜਿਹੜਾ ਹਰਪ੍ਰੀਤ ਸਿੰਘ ਜਿਹਦੀ ਫੋਟੋ ਦਿਖਾ ਰਿਹਾ ਤੁਹਾਨੂੰ ਮੈਂ, ਇਹੀ ਤਾਂ ਨਹੀਂ ਸੀ ਅੰਦਰ ਪ੍ਰੋਕਸੀ, ਇਹੀ ਤਾਂ ਨਹੀਂ ਅੰਦਰ ਪੇਪਰ ਦੇ ਕੇ ਨਿਕਲ ਰਿਹਾ। ਕਿਉਂਕਿ ਜਦੋਂ ਅਸੀਂ ਐਂਟਰ ਕਰ ਰਹੇ ਆ, ਜਦੋਂ ਫਲਾਈਂਗ ਸਕੁਆਡ ਚਲੀ ਗਈ ਆ, ਇਹ ਤੁਰੰਤ ਬਾਹਰ ਆ ਗਿਆ। ਇਹਦਾ ਮਤਲਬ देयर इज समथिंग एब्सोल्युटली wrong in this entire education system of ਪੰਜਾਬ। ਇਹੀ ਬਸ ਤੁਹਾਡੇ ਸਾਰਿਆਂ ਦੇ ਲੋਕਾਂ ਦੇ ਅੱਗੇ ਲੈ ਕੇ ਆਉਣਾ ਸੀ। ਅਸੀਂ ਕੋਈ ਲੜਾਈ ਨਹੀਂ ਕਰਨਾ ਹੈ। ਹੁਣ ਤੈਸ਼ ਚ ਆਉਂਦੇ ਫਿਰਦੇ ਨੇ, ਕਮਲੇ ਹੋਏ ਫਿਰਦੇ ਨੇ, ਬੁਖਲਾਇਆ ਬੰਦਾ ਲੜਦਾ ਹੁੰਦਾ। ਅਸੀਂ ਨਾਲ ਲੜਨਾ, ਸਿਰਫ ਤੁਹਾਨੂੰ ਦੱਸਣਾ ਸੀਗਾ ਕਿ ਆਹ ਬੌਕਰ ਪਾਰਟੀ ਦਾ ਦਿੱਲੀ ਦਾ ਮਾਡਲ ਤੁਸੀਂ ਦੇਖ ਲਿਆ। ਤੁਹਾਡਾ ਸਾਰਿਆਂ ਦਾ ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਤੁਸੀਂ ਅੰਦਰ ਨਹੀਂ ਜਾ ਸਕਦੇ। डिस्क्रिप्शन आई मुनीश, एग्जामिनेशन मुनीश डिस्क्रिप्शन आई नहीं। और कोई भी बंदा अंदर नहीं जा सकता। ਪੇਪਰ ਥੋੜਾ ਦੇ ਰਿਹਾ ਮੈਂ, ਤੁਸੀਂ ਚੈੱਕ अंदर की कर रहे हैं ਤੁਸੀਂ? ਚੈੱਕ ਕਰੋ ਸਰ। अंदर करने नहीं ਅੰਦਰੋਂ ਆਏ ਤੁਸੀਂ? ਦੋਸਤੋ ਇਸ ਤਰ੍ਹਾਂ ਵਾ, ਇਸ ਵੇਲੇ ਅਸੀਂ ਤੁਹਾਡੀ ਵੀਡੀਓ ਬਣੀ ਹੋਈ ਕਿਤੇ ਜਾਣਾ। ਦੋਸਤੋ ਇਸ ਵਕਤ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਬਾਬੇ ਬਕਾਲੇ ਵਿਖੇ ਖੜੇ ਹਾਂ ਜੀ। ਔਰ ਸਾਨੂੰ ਇਹ ਇਨਫੋਰਮੇਸ਼ਨ, ਪੁਖਤਾ ਇਨਫੋਰਮੇਸ਼ਨ, ਉਹ ਚਾਰਟ ਲਿਆਓ ਕਿੱਥੇ ਆ, ਉਹ ਮੇਰਾ ਚਾਰਟ ਲੈ ਕੇ ਆਓ ਕਿੱਥੇ ਆ। ਇਸ ਸੈਂਟਰ ਦੇ ਅੰਦਰ ਜਿਹੜਾ ਸ਼ਹਿਰੀ ਕਲਸੀ ਹੈ ਐਮਐਲਏ ਬਟਾਲੇ ਦਾ, ਉਹ ਇੱਥੇ ਆਪਣੇ ਨਾਮ ਦੇ ਹੇਠ ਇੱਕ ਫਰਜੀ ਬੰਦੇ ਨੂੰ ਅੰਦਰ ਪੇਪਰ ਦਵਾ ਰਿਹਾ ਵਾ। ਅਸੀਂ ਅੰਦਰੋਂ ਫਲਾਈਂਗ ਸਕੁਆਡ ਬੁਲਾ ਲਈ ਆ। ਚੰਡੀਗੜ੍ਹ ਤੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਫਲਾਈਂਗ ਸਕੁਆਡ ਆ ਚੁੱਕੀ ਹੈ। ਔਰ ਸਾਡੇ ਕੋਲ ਪੂਰੀ ਪੁਖਤਾ ਇਨਫੋਰਮੇਸ਼ਨ ਆ। ਤਾਈਓ ਅਸੀਂ ਇਹਨਾਂ ਨੂੰ ਰੋਕਿਆ। ਬਟਾਲੇ ਦੇ ਨਿਕਲੇ ਨੇ, ਅੰਦਰੋਂ ਆਏ ਨੇ। ਇਹ ਕਹਿੰਦੇ ਨੇ ਮੈਂ ਹਰਪ੍ਰੀਤ ਸਿੰਘ ਆ। ਸਾਡੇ ਕੋਲ ਪੂਰੀ ਜਿਹੜੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਪ੍ਰੋਪਰ ਇਨਫੋਰਮੇਸ਼ਨ ਹੈ, ਜਿਸ ਹਿਸਾਬ ਦੇ ਨਾਲ ਜਿਹੜਾ ਅਮਨ ਸ਼ੇਰ ਸਿੰਘ ਉਰਫ ਸ਼ਹਿਰੀ ਕਲਸੀ, ਐਮਐਲਏ ਬਟਾਲਾ, ਪੁੱਤਰ ਮਨੋਹਰ ਸਿੰਘ, ਮਾਤਾ ਬਲਬੀਰ ਕੌਰ, ਇਹਦਾ ਰੋਲ ਨੰਬਰ ਅੱਜ ਦੇ ਸੈਂਟਰ ਅੰਗਰੇਜ਼ੀ ਦਾ ਟੈਸਟ ਹੈ ਇੱਥੇ 2023 7019 701797। ਮੈਂ ਦੁਬਾਰਾ ਰਿਪੀਟ ਕਰ ਦਿੰਦਾ 2023 701797। ਬਲਕਿ ਐਕਚੁਅਲੀ ਇਹਦੀ ਵਾਈਫ ਵੀ ਪੇਪਰ ਦੇ ਰਹੀ ਅੰਦਰ, ਕਿਉਂਕਿ ਉਹ ਲੇਡੀ ਆ, ਲੜਕੀ ਆ। ਮੈਂ ਉਹਦੇ ਬਾਰੇ ਬਹੁਤ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਪਰ ਫਿਰ ਵੀ ਉਹਦਾ ਰੋਲ ਨੰਬਰ ਹੈਗਾ ਵਾ 2023 701786। ਰਾਜਵੀਰ ਕੌਰ ਡਾਟਰ ਆਫ ਮਨੋਹਰ ਸਿੰਘ, ਮਦਰ ਉਹਦੀ ਦਾ ਨਾਮ ਹੈਗਾ ਮਨਜੀਤ ਕੌਰ। ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਹੈ ਇਨਫੋਰਮੇਸ਼ਨ, ਇਹ ਰੋਲ ਨੰਬਰਸ ਉਹਨਾਂ ਨੂੰ ਇਸ਼ੂ ਹੋਏ ਨੇ, ਪਰੰਤੂ ਪੇਪਰ ਕੋਈ ਹੋਰ ਅੰਦਰ ਦੇ ਰਿਹਾ ਵਾ। ਇਹ ਬਹੁਤ ਵੱਡਾ ਇੱਕ ਡੇਂਜਰਸ ਇਸ਼ੂ ਆ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਜਿਹੜੀ ਆ ਉਹ ਪਹੁੰਚ ਚੁੱਕੀ ਆ। ਚੰਡੀਗੜ੍ਹ ਤੋਂ ਫਲਾਈਂਗ ਸਕੁਆਡ ਉਹਦੀ ਜਿਹੜਾ ਨੇ ਚੈਕਿੰਗ ਕਰਨੀ ਉਹ ਅੰਦਰ ਜਾ ਚੁੱਕੇ ਆ। ਹੁਣ ਸਿਰਫ ਰੌਲਾ ਇਹ ਆ ਕਿ ਦੇਖਣਾ ਵਾ ਕਿ ਅਗਰ ਸ਼ਹਿਰੀ ਕਲਸੀ ਐਮਐਲਏ ਹੈਗਾ ਪੇਪਰ ਦੇ ਰਿਹਾ ਤੇ ਉਹ ਇੱਥੋਂ ਗੇਟ ਤੋਂ ਨਿਕਲੂਗਾ ਨਾ, ਅਸੀਂ ਰਵਾਂਗੇ ਇੱਥੇ। ਇੱਕ ਮਿੰਟ ਜੀ, ਇਸ ਵੇਲੇ ਸ਼ਹਿਰੀ ਕਲਸੀ ਜਿਹੜਾ ਵਾ ਉਹ ਬਟਾਲੇ ਦੇ
ਐਮਐਲਏ ਫਲੈਟ ਨੰਬਰ 34 ਦੇ ਵਿੱਚ ਬੈਠਾ ਵਾ, ਕੁਝ ਮਿਨਿਸਟਰਸ ਨੂੰ ਮਿਲਣ ਗਿਆ ਸੀਗਾ ਔਰ ਸੈਕਟਰ 4 ਦਾ ਐਮਐਲਏ ਐਮਐਲਏ ਗਿਆ ਹੋਇਆ ਅੰਦਰ ਟੀਮ ਗਈ ਆ, ਅੰਦਰ ਟੀਮ ਗਈ ਹੋਈ ਆ, ਇਹ ਡਿਸਟਰਬ ਕਰ ਰਹੇ ਦੈਟ ਮੀਨਸ ਇਨ ਇੰਟਰਸਟਡ ਪਾਰਟੀ। ਅਸਲ ਵਿੱਚ ਸ਼ਹਿਰੀ ਕਲਸੀ ਚੰਡੀਗੜ੍ਹ ਹੈ ਇਸ ਵੇਲੇ। ਹੁਣ ਦੇਖਣਾ ਹੈ ਕਿ ਸ਼ਹਿਰੀ ਕਲਸੀ ਦੀ ਜਗ੍ਹਾ ਤੇ ਕੌਣ ਪੇਪਰ ਦੇ ਰਿਹਾ, ਇਹਦੀ ਪੂਰੀ ਚੈਕਿੰਗ ਕਰਨ ਲਈ ਪਿਛਲੇ 3 ਪੇਪਰ ਪਿਛਲੇ ਤਿੰਨ ਪੇਪਰ ਰਿਕਾਰਡ ਚੁੱਕ ਕਰੋ। ਪਿਛਲੇ 3 ਆ ਮੇਰਾ ਮਾਈਕ ਲੈ ਕੇ ਆਇਓ, ਤੁਸੀਂ ਕਰਦੇ ਚੈੱਕ। ਆ ਇੱਕ ਮੇਰਾ ਮਾਈਕ ਲੈ ਕੇ ਆਓ। ਇਹ ਪਿਛਲੇ 3 ਪੇਪਰ ਸ਼ਹਿਰੀ ਕਲਸੀ ਐਮਐਲਏ ਜਿਹੜਾ ਉਹ ਆਪਣੇ ਪ੍ਰੋਕਸੀ ਤੋਂ ਦਵਾ ਚੁੱਕਾ ਵਾ। ਤੇ ਚੌਥਾ ਪੇਪਰ ਅੰਗਰੇਜ਼ੀ ਦਾ ਚੱਲ ਰਿਹਾ ਵਾ। ਇਹ ਤੁਹਾਡਾ ਭਲੇਖਾ ਜੀ, ਚੈੱਕ ਕਰੋ ਸਰ। ਤੁਹਾਨੂੰ ਪਤਾ ਨਾ ਇਹਦਾ ਤੁਹਾਨੂੰ ਪਤਾ ਤੁਸੀਂ ਚੈੱਕ ਕਰੋ। ਇਹਦਾ ਮਤਲਬ ਤੁਹਾਨੂੰ ਪਤਾ ਵਾ ਨਾ। ਮੇਰੀ ਗੱਲ ਸੁਣੋ, ਤੁਸੀਂ ਸ਼ਹਿਰੀ ਕਲਸੀ ਦੇ ਕੀ ਲੱਗਦੇ ਹੋ ਦੱਸੋ ਮੈਨੂੰ। ਤੁਸੀਂ ਦੋਸਤ ਹੋ ਉਹਦੇ, ਮੈਂ ਸਰ ਦੋਸਤ ਹਾਂ, ਤੁਹਾਨੂੰ ਪਤਾ ਨਾ ਫਿਰ ਤੁਸੀਂ ਨਾ ਕੌਨਫੀਡੈਂਸ ਨਹੀਂ, ਕੌਨਫੀਡੈਂਸ ਨਾਲ ਕਹਿ ਰਹੇ ਹੋ। ਤੁਹਾਨੂੰ ਕਹਿ ਰਹੇ ਹੋ ਪੇਪਰ ਦੇ ਰਹੇ, ਮੈਂ ਆਪਣੀ ਗੱਲ ਕਹਿ ਰਿਹਾ ਸਰ। ਨਹੀਂ ਮੈਂ ਅੰਦਰ ਕਹਿ ਰਿਹਾ, ਅੰਦਰ ਕੌਣ ਬੈਠਾ? ਸਰ ਮੇਰੀ ਗੱਲ ਮੈਂ ਉਲਝਣਾ ਨਹੀਂ ਚਾਹੁੰਦਾ। ਇਸ਼ੂ ਬਹੁਤ ਵੱਡਾ ਜੀ, ਇਸ਼ੂ ਬਹੁਤ ਵੱਡਾ ਵਾ ਕਿ ਆਹ ਸਕੂਲ ਆ 12ਵੀਂ ਦਾ ਪੇਪਰ ਓਪਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਉੱਥੇ ਸ਼ਹਿਰੀ ਕਲਸੀ ਦਾ ਅੰਦਰ ਪ੍ਰੋਕਸੀ ਫਰਜ਼ੀ ਬੰਦਾ ਬੈਠਾ ਤਾਂ ਉਹਦੀ ਵਾਈਫ ਦਾ ਵੀ ਕੋਈ ਨਾ ਕੋਈ, ਲੇਕਿਨ ਮਾਈਕ ਲਾਓ ਲੱਗ ਗਿਆ। ਇੱਕ ਵਾਰੀ ਮਨੀਸ਼ ਆਪਣਾ ਲੱਗਿਆ ਹੋਇਆ ਟਾਈਟਲ, ਹਾਂ ਦੁਬਾਰਾ ਲੈ ਲਾ ਟਾਈਟਲ, ਲਾ ਉਹਦੇ ਤੇ ਜਾ ਕੇ ਜਸਟ ਹੋਲਡ ਔਨ, ਕੋਈ ਗੱਲ ਨਹੀਂ। ਗੋ ਟੂ ਦਾ ਮੈਸੇਜ, ਉਹਨੂੰ ਕਰ ਲਾ, ਡਿਸਕ੍ਰਿਪਸ਼ਨ ਐਡ ਕਰ ਸਕਦਾ ਕਿ ਨਹੀਂ ਚਲਦੀ ਤੇ। ਆਲ ਰਾਈਟ ਦੋਸਤੋ, ਇੱਕ ਵਾਰ ਮੈਂ ਫਿਰ ਐਕਸਪਲੇਨ ਕਰਨਾ ਚਾਹੁੰਦਾ ਵਾਂ ਕਿ ਅਸੀਂ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈ, ਅਸੀਂ ਖੜੇ ਆ ਬਾਬਾ ਬਕਾਲਾ। ਇਸ ਜਿਹੜਾ ਸੈਂਟਰ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸੈਂਟਰ ਹੈ, ਇੱਥੇ ਇਮਤਿਹਾਨਾਂ ਦਾ 12ਵੀਂ ਦੇ ਇਮਤਿਹਾਨ ਹੋ ਰਹੇ ਨੇ। ਓਪਨ ਜਿਹੜਾ ਇਮਤਿਹਾਨ ਹੋ ਰਿਹਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ, ਉਹਦੇ ਵਿੱਚ ਸ਼ਹਿਰੀ ਕਲਸੀ ਜਿਹੜਾ ਐਮਐਲਏ ਬਟਾਲਾ ਵਾ, ਉਹਨੇ ਫਰਜ਼ੀ ਬੰਦਾ ਬਿਠਾਇਆ ਹੋਇਆ। 3 ਪੇਪਰ ਪਹਿਲਾਂ ਉਹ ਦੇ ਚੁੱਕਾ ਇਸੇ ਹੀ ਸੈਂਟਰ ਦੇ ਵਿੱਚ ਅੰਦਰ। ਉਹਦਾ ਰੋਲ ਨੰਬਰ ਅਗਰ ਤੁਸੀਂ ਦੇਖਣਾ ਚਾਹੁੰਦੇ ਫਿਰ ਦੁਬਾਰਾ ਬੜੇ ਬਰੀਕੀ ਦੇ ਨਾਲ ਦੇਖ ਲਓ। ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ, ਰੋਲ ਨੰਬਰ ਉਹਦਾ ਹੈਗਾ ਜੀ 2023701797, ਮਾਤਾ ਦਾ ਨਾਮ ਬਲਬੀਰ ਕੌਰ। ਵੈਸੇ ਉਹਦੀ ਵਾਈਫ ਵੀ ਪੇਪਰ ਅੰਦਰ ਪ੍ਰੋਕਸੀ ਮੇਰੇ ਖਿਆਲ ਦੇ ਰਹੀ ਹੈਗੀ। ਅਸੀਂ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਹੋਈ ਹੈ, ਉਹ ਵੀਡੀਓਗ੍ਰਾਫੀ ਕਰ ਰਹੇ ਨੇ। ਹੁਣ ਦੇਖਣਾ ਹੈ ਕਿ ਸਰਕਾਰ ਕਹਿੰਦੀ ਨਾ ਦਿੱਲੀ ਮਾਡਲ ਐਜੂਕੇਸ਼ਨ ਦਾ, ਦਿੱਲੀ ਮਾਡਲ ਅੱਜ ਦਿੱਲੀ ਮਾਡਲ ਹੀ ਦਿਖਾਉਣ ਆਏ ਆ ਤੁਹਾਨੂੰ। ਤੇ ਅਸੀਂ ਇੰਤਜ਼ਾਰ ਕਰਾਂਗੇ ਕਿ ਅਗਰ ਸ਼ਹਿਰੀ ਕਲਸੀ ਇੱਥੇ ਰੋਲ ਨੰਬਰ ਹੈਗਾ ਵਾ, ਅੰਗਰੇਜ਼ੀ ਦਾ ਪੇਪਰ ਆ, ਉਹ ਤੇ ਉਹਦੀ ਵਾਈਫ ਅੰਦਰ ਹੋਣਗੇ ਤੇ ਫਿਰ ਬਾਹਰ ਵੀ ਆਉਣਗੇ। ਪਰੰਤੂ ਸ਼ਹਿਰੀ ਕਲਸੀ ਇਸ ਵਕਤ ਹੈਗਾ ਵਾ ਚੰਡੀਗੜ੍ਹ ਦੇ ਐਮਐਲਏ ਫਲੈਟ ਨੰਬਰ 34 'ਚ ਬੈਠਾ ਵਾ। ਕੁਝ ਮਿਨਿਸਟਰਸ ਨੂੰ ਮਿਲਿਆ ਉੱਥੇ ਜਾ ਕੇ ਔਰ ਉੱਥੇ ਕੰਮਕਾਰ ਕਰਕੇ ਉਹ ਐਮਐਲਏ ਫਲੈਟ 34 ਸੈਕਟਰ 4 ਚੰਡੀਗੜ੍ਹ ਵਿੱਚ ਇਸ ਵੇਲੇ ਉੱਥੇ ਉਹਦੀ ਜਗ੍ਹਾ ਦੇ ਉੱਤੇ ਕੋਈ ਅੰਦਰ ਪ੍ਰੋਕਸੀ, ਉਹਦੀ ਵਾਈਫ ਦਾ ਨਾਮ ਹੈਗਾ ਰਾਜਵੀਰ ਕੌਰ, ਉਹਦਾ ਰੋਲ ਨੰਬਰ ਹੈਗਾ 2023701786। ਉਹਦਾ ਵੀ ਪਿਤਾ ਦਾ ਨਾਮ ਮਨੋਹਰ ਸਿੰਘ ਆ, ਮਾਤਾ ਦਾ ਨਾਮ ਮਨਜੀਤ ਕੌਰ ਹੈ। ਇਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਨ ਤੋਂ ਬਾਅਦ ਅਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਜਿਹੜੇ ਚੇਅਰਪਰਸਨ ਨੇ ਮੈਡਮ ਬੇਦੀ, ਪਹਿਲਾਂ ਉਹਨਾਂ ਨੂੰ ਈਮੇਲ ਕੀਤੀ, ਪਹਿਲਾਂ ਸਾਰੀ ਇਨਫੋਰਮੇਸ਼ਨ ਇਕੱਠੀ ਕੀਤੀ, ਉਹਨਾਂ ਨੂੰ ਈਮੇਲ ਕੀਤੀ। ਉਸ ਤੋਂ ਬਾਅਦ ਉਹਨਾਂ ਨੂੰ ਸ਼ਿਕਾਇਤ ਕਰਕੇ ਇੱਕ ਫਲਾਈਂਗ ਸਕੁਆਡ 3 ਮੈਂਬਰਸ ਦੀ ਫਲਾਈਂਗ ਸਕੁਆਡ ਚੰਡੀਗੜ੍ਹ ਤੋਂ ਆਈ ਆ। ਹੁਣ ਸਿਰਫ ਦੇਖਣਾ ਹੈ ਕਿ ਫਲਾਈਂਗ ਸਕੁਆਡ ਪੰਜਾਬ ਸਰਕਾਰ ਦੀ ਜਿਹੜੇ ਨਕਲ ਮਾਰਦੇ ਨੇ, ਫਰਜ਼ੀਵਾੜਾ ਕਰਦੇ ਨੇ, ਝੂਠੇ ਨੇ, ਅਖੌਤੀ ਦਿੱਲੀ ਮਾਡਲ ਪੇਸ਼ ਕਰਦੇ ਨੇ। ਹੁਣ ਦੇਖਣਾ ਇਹ ਆ ਕਿ ਅੱਜ ਇਹਨਾਂ ਦਾ ਦਿੱਲੀ ਮਾਡਲ ਕਿੱਥੇ ਸਾਬਤ ਹੁੰਦਾ ਵਾ। ਥੋੜਾ ਇੰਤਜ਼ਾਰ ਮੈਂ ਸਭ ਨੂੰ ਕਹੂੰਗਾ, ਵਰਲਡ ਵਾਈਡ ਜਿੰਨੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ ਫੇਸਬੁੱਕ ਲਾਈਵ ਦੇ ਉੱਤੇ, ਕਿਰਪਾ ਕਰਕੇ ਜੁੜੇ ਰਹਿਣਾ। ਇੰਪੋਰਟੈਂਟ ਮਸਲਾ ਵਾ, 3:30 ਦਾ ਟਾਈਮ ਹੈ, ਬੜਾ ਸੋਚ ਵਿਚਾਰ ਕੇ ਅਸੀਂ ਅੰਦਰ ਸਾਰਾ ਚੈਕਿੰਗ ਕਰਵਾਈ ਆ। ਅੰਦਰ ਫਲਾਈਂਗ ਸਕੁਆਡ ਜਿਹੜੀ ਅੰਦਰ ਗਈ ਹੋਈ ਆ, ਹੁਣ ਪਤਾ ਲੱਗ ਜਾਏਗਾ ਫਲਾਈਂਗ ਸਕੁਆਡ ਜਦੋਂ ਬਾਹਰ ਆਉਂਦੀ ਆ। ਕੁਝ ਬੰਦੇ ਇੱਥੇ ਵਿਗਨ ਪਾਉਣ ਵਾਸਤੇ ਆਏ ਸੀਗੇ, ਸ਼ਹਿਰੀ ਅੰਦਰੋਂ ਨਿਕਲੇ ਨੇ। ਆ ਜਿਹੜਾ ਬੰਦਾ ਇੱਕ ਸਰਦਾਰ ਜੀ ਮੇਰੇ ਨਾਲ ਤੁਹਾਡੇ ਇਸ ਪਿੱਛੇ ਜਾਊਗਾ ਸਕਰੀਨ ਤੇ ਆ, ਇਹ ਹਰਪ੍ਰੀਤ ਸਿੰਘ ਆ। ਇਹ ਬੜਾ ਤਰਲੋ ਮੱਛੀ ਹੋ ਰਿਹਾ ਵਾ ਕਿ ਚੈਕਿੰਗ ਕਰਾ ਲਓ, ਅੰਦਰ ਕੋਈ ਨਹੀਂਗਾ। ਇਹਦਾ ਮਤਲਬ ਕੁਛ ਨਾ ਕੁਛ ਦਾਲ ਵਿੱਚ ਕਾਲਾ ਵਾ। ਆ ਸਾਰੇ ਅਸੀਂ ਇੱਥੇ ਇਸ ਵਕਤ ਗੇਟ ਦੇ ਉੱਤੇ ਤਾਇਨਾਤ ਆ ਔਰ ਵੀ ਕੈਨ ਡੂ ਲਾਈਵ ਅਗੇਨ ਦੈਨ ਸਡਨਲੀ ਸ਼ੁੱਡ ਵੀ ਡੂ ਦੈਟ। ਉਸੇ ਹੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਜ਼ ਹਾਈ ਸਕੂਲ ਜਿਹੜਾ ਕਿ +2 ਦਾ ਐਗਜ਼ਾਮੀਨੇਸ਼ਨ ਸੈਂਟਰ ਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਆ ਮੇਰੇ ਕੋਲ 2 ਰੋਲ ਨੰਬਰਸ ਨੇ ਔਰ ਇਹਨਾਂ ਦੋਨਾਂ ਰੋਲ ਨੰਬਰਸ ਨੂੰ ਮੈਂ ਪਹਿਲਾਂ ਰਿਪੀਟ ਕਰਤਾ। ਇੱਕ ਸ਼ਹਿਰੀ ਕਲਸੀ ਐਮਐਲਏ ਬਟਾਲੇ ਦਾ ਰੋਲ ਨੰਬਰ ਹੈ, ਥੱਲੇ ਪਾਸੇ ਇੱਥੇ ਜੀ ਆ ਦੇਖ ਲਓ ਤੁਸੀਂ, ਅਮਨ ਸ਼ੇਰ ਸਿੰਘ ਪੁੱਤਰ ਮਨੋਹਰ ਸਿੰਘ, ਸ਼ਾਇਦ ਮਦਰ ਦਾ ਨਾਮ ਵੀ ਆ, ਤੇ ਇੱਕ ਉਹਦੀ ਵਾਈਫ ਦਾ ਨਾਮ ਹੈਗਾ ਇੱਥੇ ਰਾਜਵੀਰ ਕੌਰ।
ਇਹ ਦੋਨੋਂ ਰੋਲ ਨੰਬਰਸ ਦੇ ਅੱਜ ਅੰਗਰੇਜ਼ੀ ਦਾ ਪੇਪਰ ਆ। ਇਹ ਅੰਦਰ ਇੱਥੇ ਇਹ ਸੈਂਟਰ ਵਿੱਚ ਇਮਤਿਹਾਨ ਚੱਲ ਰਿਹਾ। ਇੱਥੇ ਇੱਕ ਅਸੀਂ ਫੜਿਆ ਹੁਣੇ ਸੱਜਣ ਚਲੇ ਗਏ, ਉਹ ਪਰੇ ਖੜੇ ਨੇ ਪਿੱਛੇ। ਇਹਦਾ ਨਾਮ ਹੈਗਾ ਵਾ ਹਰਪ੍ਰੀਤ ਸਿੰਘ। ਇਹ ਜੈਤੋ ਸਰਜਾ ਜਿਹੜਾ ਪਿੰਡ ਹੈ ਉੱਥੋਂ ਦਾ ਸ਼ਾਇਦ ਸਰਕਾਰੀ ਟੀਚਰ ਆ, ਸਰਕਾਰੀ ਟੀਚਰ। ਇਹ ਆਪਣੇ ਮੂੰਹੋਂ ਸਵੀਕਾਰ ਕਰਦਾ ਕਿ ਐਮਐਲਏ ਸਾਹਿਬ ਦੇ ਘਰ ਵਾਲੀ ਅੰਦਰ ਪੇਪਰ ਦੇ ਰਹੀ ਆ ਜੀ। ਅਸੀਂ ਉਹਨਾਂ ਨੂੰ ਪੇਪਰ ਦਿਵਾਉਣਾ ਹੈ। ਸਕੂਲ ਦੇ ਅੰਦਰ ਕੈਂਪਸ ਤੇ ਖੜਿਆ, ਦੇਖੋ ਪਿੱਛੇ ਉਹ ਦੇਖ ਲਓ, ਉਹ ਸਕੂਲ ਦੇ ਅੰਦਰ ਗੱਡੀਆਂ ਇਹਨਾਂ ਦੇ ਅੰਦਰ ਖੜੀਆਂ ਵਾ। ਆ ਵੀ ਸਰਦਾਰ ਸਾਹਿਬ ਨਾਲ ਹੀ ਆ, ਸਰਦਾਰ ਸਾਹਿਬ ਵੀ ਨਾਲ ਹੀ ਆ। ਇਧਰ ਆ ਇਹ ਸਾਰੇ ਇਹ ਸਕੂਲ ਦੇ ਅੰਦਰ ਖੜੇ ਨੇ ਔਰ ਆਪਣੇ ਮੂੰਹੋਂ ਮੰਨਿਆ ਇਹਨਾਂ ਨੇ ਕਿ ਅਸੀਂ ਐਮਐਲਏ ਸਾਹਿਬ ਸ਼ਹਿਰੀ ਕਲਸੀ ਦੀ ਘਰ ਵਾਲੀ ਨੂੰ ਪੇਪਰ ਦਿਵਾਉਣਾ। ਸਾਰਾ ਸਟਾਫ ਆਪਣੀ ਮਰਜ਼ੀ ਨਾਲ ਲਵਾਇਆ ਹੋਊਗਾ, ਸਾਰਾ ਐਜੂਕੇਸ਼ਨ ਡਿਪਾਰਟਮੈਂਟ ਮੈਨੂਪਲੇਟ ਹੋਇਆ ਹੋਊਗਾ ਔਰ ਇਹਦੇ ਪਿੱਛੇ, ਇਹ ਸਾਜ਼ਿਸ਼ ਦੇ ਪਿੱਛੇ ਹਰਜੋਤ ਸਿੰਘ ਬੈਂਸ ਦਾ ਹੱਥ ਆ, ਐਜੂਕੇਸ਼ਨ ਮਿਨਿਸਟਰ ਦਾ ਹੱਥ ਆ, ਜਿਹੜਾ ਕਹਿੰਦਾ ਦਿੱਲੀ ਮਾਡਲ ਆ ਨਕਲ ਦਾ ਤੇ ਫਰਜ਼ੀਵਾੜੇ ਦਾ ਮਾਡਲ ਦਿੱਲੀ ਦਾ ਸਾਡਾ ਇੱਥੇ ਅੰਦਰ ਚੱਲ ਰਿਹਾ। ਔਰ ਇਹਨਾਂ ਨੇ ਹੁਣ ਇਹ ਤੋਂ, ਕਿਉਂਕਿ ਸਰਕਾਰ ਇਹਨਾਂ ਦੀ ਆ, ਸਟਾਫ ਇਹਨਾਂ ਦਾ ਵਾ, ਜਿਹੜੇ ਸਰਕਾਰੀ ਟੀਚਰ ਆ ਉਹ ਕਹਿੰਦਾ ਇੱਕ ਵਾਰੀ ਫੇਰ ਦਿਖਾਈ ਖੜਾ, ਜਿਹੜਾ ਐਡਾ ਵੱਡਾ ਢੀਠ ਆਦਮੀ ਆ ਜਿਹੜਾ ਕਹਿੰਦਾ ਮੈਂ ਖੜਾ ਅੰਦਰ ਤੇ ਮੈਂ ਪੇਪਰ ਦਿਵਾਉਣਾ। ਤੁਸੀਂ ਪੇਪਰ ਦਿਵਾਉਣ ਆਏ ਉਹਦੀ ਵਾਈਫ ਨੂੰ? ਨਹੀਂ ਪਹਿਲਾਂ ਤੂੰ ਕਿਹਾ ਪੇਪਰ ਦਿਵਾਉਣ ਆਏ ਆ। ਗੱਡੀ ਦੇ ਨਾਲ ਹੀ ਨਹੀਂ ਨਾਲ ਲੈ ਕੇ ਆਉਣਾ। ਉਹਦੀ ਵਾਈਫ ਦਾ ਤੁਸੀਂ ਕੀ ਲੱਗਦੇ ਹੋ? ਤੁਸੀਂ ਵੀਡੀਓ ਜੋ ਮਰਜ਼ੀ ਬਣਾਈ, ਤੁਸੀਂ ਉਹਦੀ ਵਾਈਫ ਕੀ ਲੱਗਦੇ ਹੋ? ਤੁਸੀਂ ਉਹਦੀ ਵਾਈਫ ਦੇ ਕੀ ਲੱਗਦੇ ਹੋ? ਅਸੀਂ ਮੈਂ ਡਰਾਈਵਰ ਆ? ਡਰਾਈਵਰ ਨਹੀਂ ਆ ਕਰੀ ਜਿਹੜਾ ਡਰਾਈਵਰ, ਹੁਣ ਡਰਾਈਵਰ ਨਿਕਾ। ਪਹਿਲਾਂ ਮੈਂ ਕਹਿੰਦਾ ਉਹਨਾਂ ਦੇ ਨਾਲ ਆ, ਫੇਰ ਕਹਿੰਦਾ ਮੈਂ ਡਰਾਈਵਰ ਆ। ਇਹ ਅਸਲ ਸਰਕਾਰੀ ਟੀਚਰ ਆ। ਲੈ ਹਰਜੋਤ ਸਿੰਘ ਬੈਂਸ, ਜੇ ਤੇਰੇ ਚ ਜਾਨ ਆ, ਵਾਟ ਇਜ਼ ਦਿਸ ਗਵਰਨਮੈਂਟ ਟੀਚਰ ਡੂਇੰਗ ਵਿਦ ਇਨ ਦ ਸਕੂਲ ਪ੍ਰੈਮਿਸਿਸ? ਗੱਡੀ ਅੰਦਰ ਲੱਗੀ ਹੋਈ ਆ ਐਮਐਲਏ ਦੀ ਵਾਈਫ ਨੂੰ। ਇਹਦਾ ਮਤਲਬ ਹੈ ਕਿ ਐਮਐਲਏ ਦੀ ਵਾਈਫ ਨੂੰ ਪੇਪਰ ਦਿਵਾਉਣ ਲਈ ਪੂਰਾ ਫੈਸਿਲਿਟੀ। ਆ ਵੀ ਇੱਕ ਟੀਚਰ ਆ, ਨਾਲ ਹੀ ਆਏ ਇੱਧਰ। ਤੁਹਾਡਾ ਨਾਂ ਕੀ ਸਰਦਾਰ ਸਾਹਿਬ, ਦੱਸੋ ਜਰਾ, ਬੋਲੋ। ਨਵਦੀਪ ਸਿੰਘ ਆ। ਨਵਦੀਪ ਸਿੰਘ, ਕਿੱਥੇ ਪੜਾਉਨੇ ਤੁਸੀਂ? ਸਰ ਮੈਂ ਪ੍ਰਾਈਵੇਟ ਹੀ ਆ, ਮੈਂ ਉੱਥੇ। ਕਿੱਥੇ ਪੜਾਉਨੇ ਪ੍ਰਾਈਵੇਟ? ਬੋਲੋ। ਸਰ ਮੈਂ ਬਟਾਲਾ ਹੀ ਆ ਜੀ। ਬਟਾਲੇ। ਇਹ ਬਟਾਲੇ ਪ੍ਰਾਈਵੇਟ ਸਕੂਲ ਦਾ ਟੀਚਰ ਆ ਔਰ ਅੰਦਰੋਂ ਨਿਕਲਿਆ। ਹੁਣ ਜੇ ਇਹਨਾਂ ਨੇ ਜਿਹੜਾ ਪ੍ਰੋਕਸੀ ਬੰਦਾ ਅਗਰ ਭਜਾਇਆ, ਇਹਦਾ ਮਤਲਬ ਇਹ ਸਾਰੇ ਜ਼ਿੰਮੇਵਾਰ ਨੇ, ਸਰਕਾਰ ਜ਼ਿੰਮੇਵਾਰ ਆ, ਸਰਕਾਰ ਨਾਲ ਆ, ਐਜੂਕੇਸ਼ਨ ਡਿਪਾਰਟਮੈਂਟ ਨਾਲ ਆ, ਫਲਾਈਂਗ ਸਕੁਆਡ ਅੰਦਰ ਭੇਜੀ ਹੋਈ ਆ। ਅਸੀਂ ਆਪਣੇ ਵੱਲੋਂ ਪੂਰਾ ਪ੍ਰੂਫ ਸਾਰੇ ਵੇਰਵਾ ਇਕੱਠਾ ਕਰਨ ਤੋਂ ਬਾਅਦ ਸਕੂਲ ਨੂੰ ਰੇਡ ਕੀਤਾ ਔਰ ਸਕੂਲ ਦੇ ਬਾਹਰ ਖੜੇ ਆ। ਅਸੀਂ ਸਕੂਲ ਦੇ ਪ੍ਰੈਮਿਸਿਸ ਅੰਦਰ ਨਹੀਂ ਗਏ ਬਿਕੋਜ਼ ਆਈ ਡੂ ਨਾਟ ਵਾਂਟ ਟੂ ਬ੍ਰੇਕ ਦ ਲਾਅ। ਆ ਲਾਅ ਬ੍ਰੇਕਰਸ ਖੜੇ ਨੇ। ਸਰਕਾਰੀ ਟੀਚਰ ਹੁੰਦਿਆਂ ਜੈਤੋ ਸਰਜਾ ਪਿੰਡ ਦੇ ਵਿੱਚ ਇੱਕ ਪ੍ਰਾਈਵੇਟ ਟੀਚਰ ਸਕੂਲ ਦਾ, ਇਹਦਾ ਇਹ ਇੱਥੇ ਕੀ ਕਰਦੇ ਨੇ ਪੁੱਛਿਆ ਜਾਵੇ ਇਹਨਾਂ ਨੂੰ। ਇਹ ਸਿਰਫ ਤੇ ਸਿਰਫ ਉਹ ਦੋਨਾਂ ਦੇ ਸ਼ਹਿਰੀ ਕਲਸੀ 10ਵੀਂ ਪਾਸ ਆ, ਉਹਦਾ ਇਲੈਕਸ਼ਨ ਐਫੀਡੇਵਿਟ ਵੀ ਕੱਢ ਲਿਆ ਹੋਇਆ ਵਾ ਸੀ। ਸ਼ਹਿਰੀ ਕਲਸੀ ਇਸ ਵੇਲੇ ਚੰਡੀਗੜ੍ਹ ਆ। ਇਹਨਾਂ ਨੇ ਜਿਹੜਾ ਅੰਦਰ ਪ੍ਰੋਕਸੀ ਬਿਠਾਇਆ ਹੋਊਗਾ ਉਹਦੇ ਨਕਲ ਮਰਵਾਉਣ ਵਾਸਤੇ, ਉਹਨੂੰ ਇਹਨਾਂ ਨੇ ਜਾਂ ਤਾਂ ਹੁਣ ਮੈਨੂਪਲੇਟ ਕਰਨਗੇ ਜਾਂ ਉਹਨੂੰ ਭਜਾਉਣਗੇ ਜਾਂ ਕੋਈ ਵੱਡੀ ਗੱਲ ਨਹੀਂ। ਆ ਜਿਹੜਾ ਹਰਪ੍ਰੀਤ ਸਿੰਘ ਆ, ਇਹੀ ਅੰਦਰੋਂ ਉੱਠ ਕੇ ਆ ਗਿਆ ਹੋਵੇ ਜਦੋਂ ਗਈ ਫਲਾਈਂਗ ਸਕੁਆਡ ਅੰਦਰ। ਉਹਨਾਂ ਨੇ ਜਦੋਂ ਇਸ਼ਾਰਾ ਕੀਤਾ ਹੋਣਾ, ਇਹ ਭੱਜ ਗਿਆ ਹੋਣਾ ਬਾਹਰ, ਤੇ ਬਾਹਰ ਆਣ ਕੇ ਅਸੀਂ ਇਹਨੂੰ ਘੇਰ ਲਿਆ ਹੋਇਆ ਵਾ। ਹਰਪ੍ਰੀਤ ਸਿੰਘ ਜੈਤੋ ਸਰਜਾ ਦਾ ਜਿਹੜਾ ਸਰਕਾਰੀ ਟੀਚਰ, ਉਹਦਾ ਮਤਲਬ ਕੀ ਆ? ਇੱਕ ਐਜੂਕੇਸ਼ਨ ਡਿਪਾਰਟਮੈਂਟ ਦੇ ਸਰਕਾਰੀ ਸੈਂਟਰ ਦੇ ਅੰਦਰ ਜਿੱਥੇ ਇਮਤਿਹਾਨ ਹੋ ਰਹੇ ਨੇ 12ਵੀਂ ਜਮਾਤ ਦੇ ਬੱਚਿਆਂ ਦੇ, 3 ਪੇਪਰ ਆਲਰੇਡੀ ਹੋ ਚੁੱਕੇ ਨੇ। ਹੁਣ ਸਰਕਾਰ ਜਿੰਨਾ ਮਰਜ਼ੀ ਝੂਠ ਬੋਲੀ ਜਾਵੇ, ਅਸਲ ਕਹਾਣੀ ਇਹ ਆ ਕਿ ਪ੍ਰੋਕਸੀ ਪੇਪਰਸ ਹੋ ਰਹੇ ਸੀਗੇ। ਇਹ ਸ਼ਹਿਰੀ ਦੀ ਵਾਈਫ ਅਤੇ ਐਮਐਲਏ ਸ਼ਹਿਰੀ ਨੂੰ 12ਵੀਂ ਜਮਾਤ ਪਾਸ ਕਰਾਉਣ ਵਾਸਤੇ ਇਹ ਸਾਰਾ ਡਰਾਮਾ ਰਚਿਆ ਗਿਆ ਵਾ। ਇਹ ਐਜੂਕੇਸ਼ਨ ਡਿਪਾਰਟਮੈਂਟ ਦੀ ਤੇ ਐਜੂਕੇਸ਼ਨ ਮਿਨਿਸਟਰ ਦੀ ਮਰਜ਼ੀ ਤੋਂ ਬਗੈਰ ਹਰਗਿਜ਼ ਨਹੀਂ ਹੋ ਸਕਦਾ। ਇਹ ਸਰਾਸਰ ਮਿਲੀਭੁਗਤ ਦੇ ਨਾਲ ਆ। ਅਸੀਂ ਆਪਣੇ ਇਲਜ਼ਾਮ ਤੇ ਕਾਇਮ ਆ। ਅਸੀਂ ਆ ਸਾਰਾ ਉਹਨਾਂ ਦਾ ਰੋਲ ਅਖੇ ਜੀ ਕਹਿੰਦੇ ਹੁਣ ਸ਼ਹਿਰੀ ਕਲਸੀ ਅੰਦਰ ਨਹੀਂਗਾ। ਮੈਂ ਪੁੱਛਣਾ ਚਾਹੁੰਦਾ, ਜੇ ਸ਼ਹਿਰੀ ਕਲਸੀ ਅੰਦਰ ਨਹੀਂਗਾ ਤਾਂ ਉਹਨੇ ਅਪਲਾਈ ਕਾਹਦੇ ਲਈ ਕੀਤਾ ਇਮਤਿਹਾਨ ਲਈ? ਆ ਉਹਦਾ ਰੋਲ ਨੰਬਰ ਤੇ ਉਹਦਾ ਅਪਲਾਈ, ਉਹਦਾ ਨਾਮ ਕਿਉਂ ਆ ਰਿਹਾ ਇੱਥੇ? 3 ਪੇਪਰ ਕਿਹਨੇ ਦਿੱਤੇ ਨੇ? ਮੈਨੂੰ ਪਤਾ ਨਹੀਂਗਾ ਇਹਨਾਂ ਦੀ ਵਾਈਫ ਦਾ ਕੌਣ ਨੇ, ਉਹ ਕਿੱਥੋਂ ਆਏ ਨੇ। ਔਰ ਪਾਰਟਿਕੂਲਰਲੀ ਥੋੜਾ ਮੈਂ ਔਰਤਾਂ ਤੋਂ ਲੜਕੀਆਂ ਦੇ ਖਿਲਾਫ ਕਹਿਣ ਤੇ ਗੁਰੇਜ਼ ਵੀ ਕਰ ਰਿਹਾ। ਪਰ ਸ਼ਹਿਰੀ ਕਲਸੀ ਦੱਸੇ ਕਿ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਉਸਨੇ? ਆ ਰੋਲ ਨੰਬਰ ਦਿਖਾ ਦਿਓ ਇਹਨਾਂ ਨੂੰ। ਆ 12ਵੀਂ ਦਾ ਰੋਲ ਨੰਬਰ ਕਿਉਂ ਲਿਆ ਇਸਨੇ? ਅਕਸਰ ਕੁਛ ਤਾਂ ਕਾਰਨ ਹੋਊਗਾ। 10ਵੀਂ ਪਾਸ ਆ, 12ਵੀਂ ਕਰਨਾ ਚਾਹੁੰਦਾ ਹੋਣਾ, ਕਹਿੰਦਾ ਹੋਣਾ ਸਾਡੀ ਸਰਕਾਰ ਹੈ ਵਿੱਚੇ BA ਵੀ ਕਰ ਲੂੰਗਾ, ਫਿਰ ਸ਼ਾਇਦ ਮੈਂ PhD ਵੀ ਕਰ ਲੂੰਗਾ। ਤੇ ਆਪਣੀ ਘਰ ਵਾਲੀ ਨੂੰ 10ਵੀਂ ਪਾਸ ਸੀਗੀ, ਉਹਨੂੰ ਕਹਿੰਦਾ ਹੋਣਾ 12ਵੀਂ ਪੜ੍ਹਾ ਕੇ ਕੋਈ ਸਰਕਾਰੀ ਜੌਬ ਲੈ ਲੂੰਗਾ। ਇਹ ਸਾਰੀ ਕਹਾਣੀ ਇੱਥੇ ਫਰਜ਼ੀਵਾੜਾ ਚੱਲ ਰਿਹਾ। ਇੱਕ ਵਾਰ ਮੈਂ ਫਿਰ ਇੱਥੇ ਕੱਟਣ ਲੱਗਿਆ ਲਾਈਵ, ਪਰ ਅਸੀਂ ਕਹਿਣਾ ਚਾਹੁੰਦੇ ਆ ਕਿ ਸਰਾਸਰ ਇੱਥੇ ਅੰਦਰ ਫਰਜ਼ੀਵਾੜਾ ਚੱਲਿਆ ਵਾ, ਬੇਈਮਾਨੀ ਹੋਈ ਆ, ਠੱਗੀ ਠੋਰੀ ਹੋਈ ਆ, ਨਕਲੋ ਨਕਲੀ ਹੋਈ ਆ। ਜਿਹੜਾ ਕਹਿੰਦਾ ਹਰਜੋਤ ਬੈਂਸ ਕੇ ਦਿੱਲੀ ਮਾਡਲ, ਆ ਤੁਹਾਡਾ ਦਿੱਲੀ ਮਾਡਲ ਅਸੀਂ ਅੱਜ ਨੰਗਾ ਕਰ ਦਿੱਤਾ। ਬਾਬੇ ਬਕਾਲੇ ਦੇ ਮਾਤਾ ਗੰਗਾ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਵਿੱਚੋਂ। ਹੁਣ ਭਾਵੇਂ ਤੁਸੀਂ ਸ਼ਹਿਰੀ ਨੂੰ ਲੁਕੋ ਲਓ,
ਉਹਦਾ ਪ੍ਰੋਕਸੀ ਨੂੰ, ਉਹਦੇ ਫਰਜ਼ੀ ਬੰਦੇ ਨੂੰ। ਹੁਣ ਭਾਵੇਂ ਉਹਨੂੰ ਭਜਾ ਲਓ, ਭਾਵੇਂ ਉਹਨੂੰ ਬਚਾ ਲਓ, ਜੱਗ ਜ਼ਾਹਰ ਕਰ ਦਿੱਤੀ ਗੱਲ ਤੁਹਾਡੀ ਕਿ ਤੁਸੀਂ ਸਾਰੇ ਨਕਲਚੀ ਬੰਦੇ ਹੋ, ਫਰਾਡ ਬੰਦੇ ਹੋ, ਦੋਗਲੇ ਬੰਦੇ ਹੋ ਔਰ ਤੁਸੀਂ ਐਦਾਂ ਪੇਪਰ ਦਵਾਉਂਦੇ ਹੋ। ਹੁਣ ਕੀ ਕ੍ਰੈਡੀਬਿਲਿਟੀ ਰਹੇਗੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ, ਦੱਸੋ ਮੈਨੂੰ ਜ਼ਰਾ। ਪ੍ਰੋਕਸੀ ਗੈਪ ਕਰਕੇ ਉਹਨੂੰ ਐਬਸੈਂਟ ਕਰ ਸਕਦੇ ਆ ਇਸ ਪ੍ਰੋਕਸੀ ਨੂੰ ਹੁਣ, ਕਿਉਂਕਿ ਸਰਕਾਰ ਹੁਣ ਜਾਗੀ ਹੋਣੀ ਜਦ ਤੱਕ ਅਸੀਂ ਸਾਰੀਆਂ ਗੱਲਾਂ ਕੀਤੀਆਂ, ਹੁਣ ਇਹ ਪ੍ਰੋਕਸੀ ਨੂੰ ਗੈਪ ਵੀ ਕਰ ਸਕਦੇ ਨੇ। ਅੰਡਰਸਟੂਡ ਆ, ਡਸਨਟ ਮੈਟਰ। ਪਰ ਅਸੀਂ ਇੱਕ ਗੱਲ ਸਾਬਤ ਕਰ ਦਿੱਤੀ ਆ, ਅਗਰ ਉਹ ਪ੍ਰੋਕਸੀ ਨਹੀਂ ਕੋਈ ਹੈ ਅੰਦਰ ਤੇ ਫਿਰ ਸ਼ਹਿਰੀ ਕਲਸੀ ਨੇ ਰੋਲ ਨੰਬਰ ਕਾਦੇ ਲਈ ਲਿਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਇਮਤਿਹਾਨ ਦੇਣ ਵਾਸਤੇ 12ਵੀਂ 2023701797। ਚਲੋ ਉਹਦੀ ਘਰ ਵਾਲੀ ਦਾ ਆਪਾਂ ਗੱਲ ਹੀ ਨਹੀਂ ਕਰਦੇ, ਛੱਡ ਦਿੰਨੇ ਆ। ਐਮਐਲਏ ਕਿੱਥੇ ਆ? ਜੇ ਰੋਲ ਨੰਬਰ ਲਿਆ ਤੇ ਇਮਤਿਹਾਨ ਦੇਣ ਵਾਸਤੇ ਲਿਆ ਨਾ, ਐਮਐਲਏ ਕਿੱਥੇ ਆ? ਐਮਐਲਏ ਬੈਠਾ ਚੰਡੀਗੜ੍ਹ ਸੈਕਟਰ, ਐਮਐਲਏ ਫਲੈਟ ਨੰਬਰ 34 ਸੈਕਟਰ 4 ਦੇ ਵਿੱਚ ਬੈਠਾ ਵਾ। ਆਪ ਦੋਸਤੋ, ਭੈਣੋ ਤੇ ਭਰਾਓ, ਤੁਹਾਡੇ ਬੱਚਿਆਂ ਨੂੰ ਕਿੱਥੋਂ ਜੌਬਸ ਮਿਲ ਜਾਣਗੇ ਦੱਸੋ ਜ਼ਰਾ। ਪਹਿਲਾਂ ਨਾਇਬ ਤਹਿਸੀਲਦਾਰਾਂ ਦੀ ਠੱਗੀ ਤੁਹਾਡੇ ਸਾਹਮਣੇ ਲੈ ਕੇ ਆਏ, ਜਿਹੜੇ ਪਟਵਾਰੀ ਫੇਲ ਹੋਏ ਉਹ ਨਾਇਬ ਤਹਿਸੀਲਦਾਰਾਂ ਵਿੱਚ ਟੌਪਰ, ਸਾਰਾ ਕੁਝ ਜਿਹੜਾ ਸਾਹਮਣੇ ਜੱਗ ਜ਼ਾਹਰ ਕਰ ਦਿੱਤਾ ਅਸੀਂ। ਉਸ ਤੋਂ ਬਾਅਦ ਜਿੰਨੇ ਇਮਤਿਹਾਨ ਹੋਏ ਟੈਟ ਪਾਸ ਟੀਚਰਸ ਦੇ, ਉਹਦੇ ਵਿੱਚ ਠੱਗੀ। ਹੁਣ ਤੁਹਾਨੂੰ ਦਿਖਾਤਾ ਵਾ ਕਿ ਸ਼ਹਿਰੀ ਕਲਸੀ ਰੋਲ ਨੰਬਰ ਲਿਆ ਹੋਇਆ ਵਾ, ਪਰੰਤੂ ਅਗਰ ਪੇਪਰ ਅੰਦਰ ਨਹੀਂ ਦੇ ਰਿਹਾ ਤੇ ਕਿਉਂ ਰੋਲ ਨੰਬਰ ਲਿਆ ਵਾ, ਤੇ ਜੇ ਦੇ ਰਿਹਾ ਵਾ ਤੇ ਪ੍ਰੋਕਸੀ ਭਜਾ ਰਹੇ ਨੇ, ਕਿਉਂਕਿ ਹੁਣ ਅਸੀਂ ਇਹ ਪ੍ਰੋਕਸੀ ਨੂੰ ਪਛਾਣ ਨਹੀਂ ਸਕਦੇ ਕਿ ਪ੍ਰੋਕਸੀ ਕੌਣ ਹੈ। ਬਟ देयर इज डेफिनेटली, ਔਰ 3 ਪੇਪਰ ਪਹਿਲਾਂ ਹੋ ਚੁੱਕੇ ਨੇ। ਹੁਣ ਦੇਖਣਾ ਹੋਊਗਾ ਕਿ ਹਰਜੋਤ ਬੈਂਸ ਦੇ ਵਿੱਚ ਕਿੰਨੀ ਕੁ ਜਾਨ ਆ। ਚੇਅਰਮੈਨ ਸਾਹਿਬ ਜਿਹੜੇ ਐਜੂਕੇਸ਼ਨ ਬੋਰਡ ਦੇ ਕਿੰਨੀ ਪਾਰਦਰਸ਼ਤਾ ਨਾਲ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਨੇ। ਉਹ 3 ਪੇਪਰ ਜੇ ਕਢਾਏ ਜਾਣ, ਉਹਨਾਂ ਦੇ ਸਿਗਨੇਚਰਸ ਕਿਹਦੇ ਨਾਲ ਨੇ? ਕੀ ਸ਼ਹਿਰੀ ਕਲਸੀ ਦੇ ਨਾਲ ਪੇਪਰ ਮਿਲਦੇ, ਸਿਗਨੇਚਰ ਮਿਲਦੇ ਨੇ? ਚੈੱਕ ਕਰਾਓ ਜੀ ਸਾਰਾ। ਉਹਦੀ ਰਾਈਟਿੰਗ ਤੁਸੀਂ ਚੈੱਕ ਕਰਾਓ ਕਿ ਇਹਦਾ ਮਤਲਬ ਤੁਸੀਂ ਪੱਕੇ ਕਰਾਏ ਆ। ਹਲੋ, ਇਹਦਾ ਜਿਹੜਾ ਰਵੱਈਆ ਨਾ, ਉਹ ਆਪਣੇ ਆਪ ਦੱਸਦਾ ਵਾ ਕਿ ਸ਼ਹਿਰੀ ਕਲਸੀ ਨੇ ਇੱਥੇ ਮੈਨੂਪੂਲੇਟ ਕੀਤਾ ਸਾਰਾ ਸਿਸਟਮ। ਸਭ ਕੁਝ ਮੈਨੂਪੂਲੇਟ ਹੋ ਸਕਦਾ। ਆਨਸਰ ਸ਼ੀਟਸ ਪਹਿਲਾਂ ਪ੍ਰੋਕਸੀ ਦੇਵੇ, ਬਾਅਦ ਚ ਆਨਸਰ ਸ਼ੀਟ ਦੇ ਉੱਤੇ ਸਿਗਨੇਚਰ ਜਿਹੜੇ ਨੇ ਉਹ ਲੈ ਲਵੇ, ਸ਼ਹਿਰੀ ਕਲਸੀ ਦੇ ਲੈ ਲੈਣ। ਸਭ ਕੁਝ ਠੱਗੀ ਠੋਰੀ ਹੋ ਸਕਦੀ ਆ। ਸੋ ਸਾਡਾ ਕੰਮ ਸੀਗਾ ਦਿਖਾਉਣਾ, ਉਹਨੂੰ ਬੁਲਾ ਲਓ ਇੱਥੇ। ਲੜ ਰਹੇ ਨੇ ਹੁਣ, ਝੂਠੇ ਬੰਦੇ ਹਮੇਸ਼ਾ ਲੜਦੇ ਨੇ। ਇਹ ਚਾਹਣਗੇ ਲੜੀਏ, ਕੋਈ ਪੁਲਿਸ ਸੱਦੀਏ, ਕੋਈ ਕਾਰਵਾਈ ਕਰਾਈਏ, ਆਹੀ ਇਹਨਾਂ ਦੀ ਕਰਤੂਤ ਆ ਸਾਰਿਆਂ ਦੀ। ਲੇਕਿਨ ਮੇਰਾ ਜੋ ਫਰਜ਼ ਸੀਗਾ ਤੁਹਾਨੂੰ ਦੱਸਣਾ, ਇੱਥੇ ਅਸੀਂ ਲਾਈਵ ਬੰਦ ਕਰਦੇ, ਜੋ ਲੋੜ ਪਈ ਤੁਹਾਨੂੰ ਫਿਰ ਕਰਾਂਗੇ। ਇੱਕ ਵਾਰ ਸਾਡਾ ਫਿਰ ਜੁੰਡਾ ਫਰਜ਼ੀਵਾੜਾ ਆਮ ਆਦਮੀ ਪਾਰਟੀ ਦਾ ਬੋਗਸ ਦਿੱਲੀ ਮਾਡਲ ਬੇਨਕਾਬ ਜਿਹੜਾ ਸਕੂਲ ਹੈ ਸ਼੍ਰੀ ਮਾਤਾ ਗੰਗਾ ਸੀਨੀਅਰ ਸੈਕੰਡਰੀ ਗਰਲਸ ਹਾਈ ਸਕੂਲ, ਜਿੱਥੇ ਸ਼ਹਿਰੀ ਕਲਸੀ ਤੇ ਉਹਦੀ ਘਰ ਵਾਲੀ ਇੱਥੇ ਪੇਪਰ ਦੇ ਰਹੇ 12ਵੀਂ ਦਾ। 10ਵੀਂ ਪਾਸ ਸੀਗਾ ਸ਼ਹਿਰੀ, 12ਵੀਂ ਬਣ ਜਾਣਾ, ਫਿਰ ਇੱਥੇ ਵਿੱਚੇ ਕੇਜਰੀਵਾਲ ਦੇ ਹੁੰਦੇ ਆ BA ਕਰ ਜਾਣੀ, ਮੁੜ ਕੇ ਵਿੱਚੇ PhD ਕਰ ਜਾਣੀ, ਫਿਰ ਮੁੜ ਕੇ ਕਿਤੇ ਨਾ ਕਿਤੇ ਵੱਡਾ ਜੌਬ ਲੈ ਜਾਣਾ। ਐਮਐਲਏ ਤਾਂ ਇਹਨਾਂ ਨੇ ਬਣਨਾ ਨਹੀਂ ਮੁੜ ਕੇ ਅਗਲੀ ਵਾਰੀ, ਤੇ ਕਿਤੇ ਨਾ ਕਿਤੇ ਲੋਕਾਂ ਔਰ ਆਪਣੀ ਵਾਈਫ ਨੂੰ ਵੀ ਜੌਬ ਦਿਵਾਉਣ ਦੀ ਕਾਰਨ ਉਹਨਾਂ ਨੇ। ਹੁਣ ਹੌਲੀ ਹੌਲੀ ਇਹਨਾਂ ਦੇ ਜਿਹੜੇ ਹੋਣਗੇ ਚੇਲੇ ਬਾਲ ਕੇ ਉਹ ਇੱਥੇ ਇਕੱਠੇ ਹੋਣਗੇ। ਫਰਾਡ ਮੈਂ ਉਜਾਗਰ ਕਰ ਦਿੱਤਾ, ਐਂਡ ਆਈ ਵਿਲ ਸੀ ਯੂ ਨੈਕਸਟ ਇਨ ਦ ਲਾਈਫ ਇਫ ਨੀਡ ਬੀ। ਬਟ ਅਦਰਵਾਈਜ਼ ਹੁਣ ਜਿੰਨਾ ਮਰਜ਼ੀ ਭੱਜ ਲੈਣ, ਲੁਕ ਜਾਣ, ਭਜਾ ਲੈਣ, ਦੇ ਹੈਵ ਬੀਨ ਕੌਟ ਰੈਡ ਹੈਂਡਡ। ਥੈਂਕ ਯੂ। ਸੋ ਹੁਣ ਅਸੀਂ ਫਾਈਨਲੀ ਤੁਹਾਨੂੰ ਸਾਰੀ ਕਹਾਣੀ ਦੱਸਣਾ ਚਾਹੁੰਦੇ ਹਾਂ ਕਿ ਇਸ ਵਕਤ ਅਸੀਂ ਫਿਰ ਮਾਤਾ ਗੰਗਾ ਗਰਲਸ ਸੀਨੀਅਰ ਸੈਕੰਡਰੀ ਹਾਈ ਸਕੂਲ ਦੇ ਬਾਹਰ ਆ। ਜਿਹੜਾ ਰੋਲ ਨੰਬਰਸ ਦਾ ਚਾਰਟ ਆ, ਇਸ ਵਿੱਚ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜਿਹੜਾ MLA ਆ, ਉਹਨੇ ਆਪਣਾ ਰੋਲ ਨੰਬਰ ਭਰਿਆ 12ਵੀਂ ਦੇ ਓਪਨ ਵਿੱਚ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਪੇਪਰ ਦੇਣ ਵਾਸਤੇ। ਇੱਥੇ ਸੈਂਟਰ ਸੀਗਾ, ਚੌਥਾ ਪੇਪਰ ਹੈ ਅੰਗਰੇਜ਼ੀ ਦਾ। ਇੱਕ ਉਹਦੀ ਵਾਈਫ ਦੇ ਨੇ, ਤੇ ਵਾਈਫ ਦੀ ਗੱਲ ਆਪਾਂ ਛੱਡ ਦਿੰਨੇ ਆ। ਜਿਹੜਾ ਸਰਦਾਰ ਸਾਡੇ ਨਾਲ ਲਾਈਵ ਦੇ ਵਿੱਚ ਪਹਿਲਾਂ ਸਭ ਤੋਂ ਆ ਰਿਹਾ, ਅਗਰ ਤੁਸੀਂ ਦੇਖੋਗੇ, ਇਹਦਾ ਨਾਮ ਹਰਪ੍ਰੀਤ ਸਿੰਘ ਆ। ਇਹ ਪ੍ਰੋਬੇਬਲੀ ਸ਼ਹਿਰੀ ਕਲਸੀ ਦਾ ਹੈ, ਸਰਕਾਰੀ ਟੀਚਰ ਹੈ, ਜੈਤੋ ਸਰਜਾ ਪਿੰਡ 'ਚ ਪੜਾਉਂਦਾ। ਅੱਜ ਇਹਦੀ ਉੱਥੇ ਹਾਜ਼ਰੀ ਲੱਗੀ ਹੋਵੇਗੀ। ਇਹ ਜਿਹੜਾ ਇਹੀ ਉਲਝ ਰਿਹਾ ਸਾਰਿਆਂ ਦੇ ਨਾਲ। ਇਹ ਜਦੋਂ ਅਸੀਂ ਆਏ ਆ, ਜਦੋਂ ਫਲਾਈਂਗ ਸਕੁਆਡ ਅੰਦਰ ਵਾੜੀ ਆ, ਇਹ ਅੰਦਰੋਂ ਬਾਹਰ ਨਿਕਲਿਆ ਵਾ, ਇਹਦੀ ਗੱਡੀ ਅੰਦਰ ਖੜੀ ਆ। ਇਹਨੂੰ ਜਦੋਂ ਪੁੱਛਦੇ, ਕਦੀ ਕਹਿੰਦਾ ਮੈਂ MLA ਸਾਹਿਬ ਦਾ ਡਰਾਈਵਰ ਆ, ਕਦੀ ਕਹਿੰਦਾ ਮੈਂ ਉਹਨਾਂ ਦੇ ਨਾਲ ਹੈਲਪਰ ਆ ਜੀ, ਕਦੀ ਮੈਂ ਉਹਦੀ ਵਾਈਫ ਦੇ ਨਾਲ ਆ। ਅਸਲ ਵਿੱਚ ਇਹ PA ਕੰਮ ਸਰਕਾਰੀ ਟੀਚਰ ਆ, ਜੈਤੋ ਸਰਜਾ ਪਿੰਡ ਵਿੱਚ, ਇੱਥੇ ਬਟਾਲੇ ਵਿੱਚ ਹੀ ਹੋਣਾ ਹੈ ਸਰਕਾਰੀ ਸਕੂਲ। ਔਰ ਇਹ ਸਾਰੀ ਮਿਲੀ ਭੁਗਤ ਦੇ ਨਾਲ ਪੇਪਰ ਦਿਵਾਉਣ ਆਏ ਨੇ ਪ੍ਰੋਕਸੀ। ਹੁਣ ਸਾਰਾ ਕੁਝ ਮੈਨੂਪੂਲੇਟ ਕਰੂਗੀ ਸਰਕਾਰ, ਕਿਉਂਕਿ ਹਰਜੋਤ ਬੈਂਸ ਦਾ ਦਿੱਲੀ ਮਾਡਲ ਅਸੀਂ ਅੱਜ ਉਹਦਾ ਖੁਲਾਸਾ ਕਰ ਦਿੱਤਾ ਵਾ। ਉਹਨੂੰ ਐ ਨੰਗਾ ਕਰ ਦਿੱਤਾ ਰੱਖ ਕੇ ਕਿ ਕਿਹੜਾ ਦਿੱਲੀ ਮਾਡਲ ਆ। ਇਦਾਂ ਇਹ ਪੇਪਰ ਦਿਵਾਉਂਦੇ ਨੇ ਆਪਣੇ ਚਹੇਤਿਆਂ ਦੇ, ਆਪਣੀ ਘਰ ਵਾਲੀਆਂ ਦੇ, ਆਪਣੇ MLAਆਂ ਦੇ, ਤਾਂ ਕਿ ਘਰ ਵਾਲੀ 12ਵੀਂ ਪੜ੍ਹ ਜਾਏ, ਸਰਕਾਰੀ ਨੌਕਰੀ ਮਿਲ ਜਾਵੇ। MLA ਇਸੇ ਹੀ ਕੇਜਰੀਵਾਲ ਦੇ ਸਰਕਾਰ ਵਿੱਚ ਪਹਿਲਾਂ 12ਵੀਂ ਕਰਾ ਦਿਓ, ਮੁੜ ਕੇ BA ਕਰਾ ਦਿੰਦੇ ਆ, ਤੇ ਮੁੜ ਕੇ PhD ਕਰਾ ਦਿੰਦੇ, ਤੇ ਮੁੜ ਕੇ MLA ਤਾਂ ਬਣਨਾ ਨਹੀਂ, ਮੁੜ ਕੇ ਪ੍ਰੋਫੈਸਰ ਬਣਾ ਦੇਣਗੇ। ਇਦਾਂ ਦੀ ਕੋਈ ਇਹਨਾਂ ਦੀ ਪਲੈਨਿੰਗ ਹੋਊਗੀ। ਦੋਨਾਂ ਨੇ ਆਪਣੇ ਨੰਬਰ ਭਰੇ ਹੋਏ ਨੇ। ਔਰ ਇਹ ਜਿਹੜਾ ਸਰਦਾਰ ਹੈਗਾ ਵਾ, ਉਹ ਮੈਂ ਤੁਹਾਨੂੰ ਅੱਛੀ ਤਰ੍ਹਾਂ ਦਿਖਾਤਾ। ਸਾਡਾ ਕੰਮ ਵਿਸਲ ਬਲੋਅਰਸ ਦਾ,
ਇੰਨਾ ਸੀਗਾ ਕਿ ਅਸੀਂ ਇੱਕ ਸਰਕਾਰੀ ਸੈਂਟਰ ਵਿੱਚ ਬਕਾਇਦਾ ਵਿਦ ਪ੍ਰੂਫ ਜਿਹੜਾ ਐਮਐਲਏ ਨੇ ਭਰੇ ਨੇ, ਰੋਲ ਨੰਬਰ ਭਰਿਆ ਵਾ, 12ਵੀਂ ਦੇ ਇਮਤਿਹਾਨ ਦੇਣ ਵਾਸਤੇ ਸੈਂਟਰ ਚੁਣਿਆ ਗਿਆ। ਇੱਕ ਪਹਿਲਾਂ ਇੱਕ ਸਕੂਲ ਮਹਿਤੇ ਦੇ ਲਾਗੇ ਉੱਥੇ ਐਡਮਿਸ਼ਨ ਕਰਾਈ ਆ। ਇਹ ਪੂਰੀ ਇੱਕ ਕਨਸਪੀਰੇਸੀ, ਪੂਰੇ ਜਾਲ ਦੇ ਤਹਿਤ ਇਹ ਸਾਰਾ ਕੰਮ ਘਟਨਾਕ੍ਰਮ ਵਾਪਰਿਆ ਵਾ। ਔਰ ਹੁਣ ਉਹ ਅੰਦਰ ਫਲਾਈਂਗ ਸਕੁਆਡ, ਸਰਕਾਰੀ ਤੰਤਰ, ਡੀਓ ਵੀ ਇਹਨਾਂ ਦਾ, ਸਰਕਾਰ ਵੀ ਇਹਨਾਂ ਦੀ, ਐਜੂਕੇਸ਼ਨ ਮਿਨਿਸਟਰ ਵੀ ਇਹਨਾਂ ਦਾ, ਐਮਐਲਏ ਵੀ ਇਹਨਾਂ ਦਾ। ਇਹ ਹੁਣ ਜੋ ਮਰਜ਼ੀ ਦਿਖਾਈ ਜਾਣ, ਪਰ ਤੁਹਾਨੂੰ ਮੈਂ ਇੱਕ ਵਾਰੀ ਇਹਨਾਂ ਦਾ ਪਰਦਾਫਾਸ਼ ਕਰਨਾ ਸੀਗਾ, ਇਹਨਾਂ ਦਾ ਚਿਹਰਾ ਬੇਨਕਾਬ ਕਰਨਾ ਸੀਗਾ। ਆਹ ਫਰਜੀ ਜਿਹੜੇ ਰੋਜ਼ ਮਾਰਦੇ ਨੇ ਛਾਲਾਂ ਬੋਕਰ ਵਾਲੇ ਕਿ ਸਾਡਾ ਦਿੱਲੀ ਮਾਡਲ ਹੈ, ਦਿੱਲੀ ਮਾਡਲ, ਬਸ ਉਹਦਾ ਪਰਦਾਫਾਸ਼ ਕਰਨਾ ਸੀਗਾ। ਹੁਣ ਦੇਖਦੇ ਆ ਕਿ ਹਰਜੋਤ ਬੈਂਸ ਜਿਹੜਾ ਨਿੱਕੀ ਗੱਲ ਦੇ ਉੱਤੇ ਟੋਕਦਾ ਦੂਜਿਆਂ ਨੂੰ ਵਿਧਾਨ ਸਭਾ ਦੇ ਵਿੱਚ, ਕਿਆ ਤੁਸੀਂ ਮਾਫੀ ਮੰਗੋ ਜੀ, ਤੁਸੀਂ ਮਾਫੀ ਮੰਗੋ, ਕੀ ਉਹ ਲੋਕਾਂ ਦੇ ਸਾਹਮਣੇ ਆਣ ਕੇ ਤੱਥ ਪੇਸ਼ ਕਰੂਗਾ ਕਿ ਉਹਦੇ ਐਮਐਲਏ ਨੇ ਰੋਲ ਨੰਬਰ ਕਿਉਂ ਲਿਆ, ਉਹਦੀ ਵਾਈਫ ਨੇ ਰੋਲ ਨੰਬਰ ਕਿਉਂ ਲਿਆ, ਕੀ ਉਹ ਪੇਪਰ ਇੱਥੇ ਦਿੱਤੇ ਕਿ ਨਹੀਂ ਦਿੱਤੇ, ਕੀ ਉਹਨਾਂ ਨੇ ਮੈਨੂਪੂਲੇਟ ਕੀਤਾ ਵਾ, ਕੀ ਉਹਨਾਂ ਨੇ ਫਲਾਈਂਗ ਸਕੁਆਡ, ਉਹਨਾਂ ਨੇ ਸਰਕਾਰੀ ਤੰਤਰ ਨੂੰ ਇਸਤੇਮਾਲ ਕਰਕੇ ਇੱਥੋਂ ਭਜਾਤਾ ਕਿ ਇਹੀ ਜਿਹੜਾ ਹਰਪ੍ਰੀਤ ਸਿੰਘ ਜਿਹਦੀ ਫੋਟੋ ਦਿਖਾ ਰਿਹਾ ਤੁਹਾਨੂੰ ਮੈਂ, ਇਹੀ ਤਾਂ ਨਹੀਂ ਸੀ ਅੰਦਰ ਪ੍ਰੋਕਸੀ, ਇਹੀ ਤਾਂ ਨਹੀਂ ਅੰਦਰ ਪੇਪਰ ਦੇ ਕੇ ਨਿਕਲ ਰਿਹਾ। ਕਿਉਂਕਿ ਜਦੋਂ ਅਸੀਂ ਐਂਟਰ ਕਰ ਰਹੇ ਆ, ਜਦੋਂ ਫਲਾਈਂਗ ਸਕੁਆਡ ਚਲੀ ਗਈ ਆ, ਇਹ ਤੁਰੰਤ ਬਾਹਰ ਆ ਗਿਆ। ਇਹਦਾ ਮਤਲਬ there is something absolutely wrong in this entire education system of ਪੰਜਾਬ। ਇਹੀ ਬਸ ਤੁਹਾਡੇ ਸਾਰਿਆਂ ਦੇ ਲੋਕਾਂ ਦੇ ਅੱਗੇ ਲੈ ਕੇ ਆਉਣਾ ਸੀ। ਅਸੀਂ ਕੋਈ ਲੜਾਈ ਨਹੀਂ ਕਰਨ ਆਏ। ਹੁਣ ਤੈਸ਼ ਚ ਆਉਂਦੇ ਫਿਰਦੇ ਨੇ, ਕਮਲੇ ਹੋਏ ਫਿਰਦੇ ਨੇ, ਬੁਖਲਾਇਆ ਬੰਦਾ ਲੜਦਾ ਹੁੰਦਾ। ਅਸੀਂ ਨਾਲ ਲੜਨਾ, ਸਿਰਫ ਤੁਹਾਨੂੰ ਦੱਸਣਾ ਸੀਗਾ ਕਿ ਆਹ ਬੋਕਰ ਪਾਰਟੀ ਦਾ ਦਿੱਲੀ ਦਾ ਮਾਡਲ ਤੁਸੀਂ ਦੇਖ ਲਿਆ। ਤੁਹਾਡਾ ਸਾਰਿਆਂ ਦਾ ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਿਹਾ ਨਾ, ਤੁਸੀਂ ਅੰਦਰ ਨਹੀਂ ਜਾ ਸਕਦੇ। ਡਿਸਕ੍ਰਿਪਸ਼ਨ ਆਈ